इंसाफ तो चलो हुकूमतां ने देना नहीं, क्योंकि हुकूमत आप बेदबी कराउंदियां ने, पर फिर भी सिखां नूं ये अपील है कि जिथे जिथे गुरु साहब का कोई नरादर हुंदा है उत्थे किसी की लीक ना करिया करो, आप पहुँच के आप इंसाफ करिया करो। क्योंकि हुकूमतां नूं 7 साल अज नौजवानों नूं जिहड़े सिख साडे शहीद कीते सी उन्हां नूं हो गए आ। एक इल्जाम लगता है कि मूवमेंट जी एक नवी छिड़ गई हैगी आ, भावें लखा सिधाना हो अमृतपाल सिंह हो तत्ते बोलते हैं तो उस तो बाद नौजवान जोड़े ने यह मरवा देंगे, इदा के इल्जाम जो लगते ਜਿਹੜੇ नौजवान नशिਆਂ ਨਾਲ मर रहे हो कौन मरवा रहा? ਜਿਹੜੇ नौजवान पहला गोलियां ਨਾਲ मारे ने किन्ने मारे ने? मारन वाले ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ, ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। तो ਜਿਹੜੇ मर रहे हैं नौजवान उन्होंने ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ ਕਾਨੂੰਨ ਪੁਲਿਸ ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ ਹੁਣ ਅਸੀਂ ਕਰਨ ਲੱਗੇ ਆ ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਕਿ ਉਹ ਹੁਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ। इस वक्त की तस्वीर आ जी इंडोज टीवी तो तुहाडे नाल असीं सांझी कर रहे हैं। तो भाई अमृतपाल सिंह पहुंचे ने, तो तुसीं देख सकते हो तस्वीरां ने जिहड़ियां ये तुहाडे नाल असीं सांझियां कर रहे हैं। तो ये तस्वीर दे विच बहमल कलां दी धरती ते अज जिहड़ा कि इंसाफ दे मोर्चे दे लई, बेअदबी दे इंसाफ दे मोर्चे दे लई जिहड़ी गल होनी आ, तो असीं गलबात करन दी कोशिश करांगे भाई साहब भाई अमृतपाल सिंह दे नाल। ਇੱਥੇ ਸਮਾਗਮ ਸੀ ਗੁਰਦੁਆਰਾ ਟਿੱਬੀ ਸਾਹਿਬ ਵਿਖੇ, ਉੱਥੇ ਅਰਦਾਸ ਬੇਨਤੀ ਹੋਈ ਹੈ, ਇੱਥੇ ਹਾਜ਼ਰੀ ਭਰ ਰਹੇ ਹਾਂ। इंसाफ तो चलो हुकूमतां ने देना नहीं, क्योंकि हुकूमत आप बेदबी कराउंदियां ने, पर फिर भी सिखां नूं ये अपील है कि जिथे जिथे गुरु साहब का कोई नरादर हुंदा है उत्थे किसी की लीक ना करिया करो, आप पहुँच के आप इंसाफ करिया करो। क्योंकि हुकूमतां नूं 7 साल अज नौजवानों नूं जिहड़े सिख साडे शहीद कीते सी उन्हां नूं हो गए आ, उन्हां दा असीं कोई इंसाफ नहीं मंगदे, क्योंकि शहीदां दा इंसाफ नहीं मंगीदा। उन्हां ने अपनी जान गुरु दे लेखे लाई है, जिवें उन्हां सतगुरु सच्चे पातशाह नूं प्रेम कीता है। हर एक सिख नूं अपील है कि वो गुरु नूं इन्ना प्रेम करन भी जो गुरु के उत्ते उंगल चुकदा है उस मौके के उत्ते फिर तुसीं नहीं वेखना भी कौन है कौन नहीं हैगा, उस मौके ते इंसाफ हक खालसे ने आप लेना। एक इल्जाम लगते तुहाडे कि मूवमेंट जी एक नवी छिड़ गई हैगी आ, भावें लखा सिधाना हो अमृतपाल सिंह हो तत्ते बोलते हैं तो उस तो बाद नौजवान जोड़े ने यह मरवा देंगे, इदा के इल्जाम जो तुहाडे लगते सिंह साहब? ਜਿਹੜੇ नौजवान नशिਆਂ ਨਾਲ मर रहे हो कौन मरवा रहा? ਜਿਹੜੇ नौजवान पहला गोलियां ਨਾਲ मारे ने किन्ने मारे ने? मारन वाले ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ, ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ ਕਾਨੂੰਨ ਪੁਲਿਸ ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ ਹੁਣ ਅਸੀਂ ਕਰਨ ਲੱਗੇ ਆ ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਕਿ ਉਹ ਹੁਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ ਕੇ। ਵਿਜੇ ਪ੍ਰਤਾਪ ਅੰਦਰ ਬੈਠੇ ਹੋਏ ਆ, ਕੋਈ ਸਵਾਲ ਨਹੀਂ ਕਰੋਗੇ? ਨਹੀਂ ਦੇਖੋ, ਆਪਾਂ ਕਿਸੇ ਪ੍ਰਸ਼ਾਸਨ ਦੇ ਬੰਦੇ ਨਾਲ ਸਾਡਾ ਕੋਈ ਸਵਾਲ ਨਹੀਂ ਹੈਗਾ। ਅਸੀਂ ਤਾਂ ਸਿੱਧੀ ਗੱਲ ਹੈ ਸਿੱਖਾਂ ਨੂੰ ਇਹ ਕਹਿੰਦੇ ਆ ਵੀ ਮੋਰਚਿਆਂ 'ਚ ਕੁਝ ਨਿਕਲੇ ਨਾ ਨਿਕਲੇ, ਕੌਮ ਲਾਮਬੰਦ ਹੋਵੇ, ਆਪਣੇ ਹੱਕ ਆਪ ਲੈਣੇ ਸਿੱਖੀ। ਇੱਕ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਕਿਉਂਕਿ ਮੈਨੂੰ ਇੱਦਾਂ ਲੱਗਦਾ ਹੈਗਾ ਜਾਂ ਮੈਨੂੰ ਕੀ ਬਾਕੀ ਸਾਰੇ ਪੱਤਰਕਾਰਾਂ ਨੂੰ ਵੀ ਇਹ ਲੱਗਦਾ ਹੈਗਾ ਕਿ ਤੁਹਾਡੇ ਨਾਂ ਦੇ ਉੱਤੇ 2 ਧਿਰਾਂ ਬਣ ਗਈਆਂ ਨੇ, ਵੰਡੇ ਗਏ ਨੇ। ਨਹੀਂ, ਮੈਂ ਸ਼ਾਂਤੀ ਦੀ ਅਪੀਲ ਤਾਂ ਕਰਾਂ ਜੇ ਮਹਾਰਾਜ ਦੀ ਬੇਅਦਬੀ ਨਾ ਹੋਈ ਹੋਵੇ, ਜੇ ਸਾਡੇ ਨੌਜਵਾਨ ਨਾ ਮਰਨ, ਮੈਂ ਸੱਚ ਬੋਲਣੋਂ ਹਟ ਜਾਵਾਂ। ਜੇ ਤੁਸੀਂ ਚਾਹੁੰਦੇ ਜੇ ਮੈਂ ਸੱਚ ਨਾ ਬੋਲਾਂ ਤੇ ਸ਼ਾਂਤੀ ਦੀ ਅਪੀਲ ਤੇ ਉੱਥੇ ਹੋ ਸਕਦੀ ਹੈ। ਤੇ ਜਿੱਥੇ ਸ਼ਾਂਤੀ ਹੋਵੇ ਨਾ ਉੱਥੇ ਮੈਂ ਸ਼ਾਂਤੀ ਦੀਆਂ ਅਪੀਲਾਂ ਕਰੀ ਜਾਵਾਂ। ਮੈਂ ਨਹੀਂ ਇਹ ਕੰਮ ਕਰ ਸਕਦਾ, ਝੂਠ ਮੇਰੇ ਕੋਲ ਬੋਲਣੀ ਆਉਂਦਾ। ਇਸ ਤੋਂ ਅਗਰ ਗੁਰੂ ਦੀ ਬੇਅਦਬੀ ਜਿਹੜੀ ਹੋਈ ਹੈ 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਤੁਸੀਂ ਹੁਣ ਫਲੈਸ਼ ਹੋ ਕੇ ਸਾਹਮਣੇ ਆ ਰਹੇ ਗੁਰੂ ਦੀ ਸੇਵਾ ਸਿੱਖ ਕੌਮ ਵਾਸਤੇ, ਤੁਸੀਂ ਕੀ ਐਫਰਟਸ ਕਰੋਗੇ? ਦੇਖੋ, ਅਸੀਂ ਤੇ ਇਹ ਕਿਹਾ ਵਾ ਵੀ ਬੇਅਦਬੀ ਜਿੱਥੇ ਹੁੰਦੀ ਹੈ ਸਿੱਖਾਂ ਨੂੰ ਪਹੁੰਚ ਕੇ ਆਪ ਹੱਕ ਲੈਣਾ ਪੈਣਾ, ਕਿਸੇ ਦੇ ਉੱਤੇ ਓਟ ਨਹੀਂ ਰੱਖਣ ਦੀ ਲੋੜ, ਨਾ ਪ੍ਰਸ਼ਾਸਨ ਤੇ ਨਾ ਕਿਸੇ। 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਇਹਦੇ ਵਾਸਤੇ ਕੀ ਐਫਰਟਸ ਹੈ ਤੁਹਾਡੇ? ਉਹੀ ਦੱਸ ਰਹੇ ਆ ਬਾਰ-ਬਾਰ ਵੀ ਇੱਥੇ ਆਏ ਆ, ਸਟੇਜ ਤੋਂ ਦੱਸਾਂਗੇ ਕੀ ਹੈ। ਇਸ ਤੋਂ ਬਾਅਦ ਤੁਹਾਡਾ ਕੀ ਸੰਘਰਸ਼ ਹੋਊਗਾ? ਸਟੇਜ ਤੋਂ ਦੱਸ ਦਿਆਂਗੇ ਸਰ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰ ਆ ਜਿਹੜੀ ਭਾਈ ਅਮਰਤਪਾਲ ਸਿੰਘ ਜਾਂਦੇ ਨਜ਼ਰ ਆ ਰਹੇ ਨੇ। ਤਾਂ ਇਸ ਦੇ ਵਿੱਚ ਅਮਰਤਪਾਲ ਸਿੰਘ ਨੂੰ ਪੁੱਛਿਆ ਗਿਆ ਕਿ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਪਰ ਅਮਰਤਪਾਲ ਸਿੰਘ ਦਾ ਕਹਿਣਾ ਸੀ ਕਿ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਜੇਕਰ ਸਾਡੇ ਪਿਓ ਦੀ ਪੱਗ ਆ ਜਿਹੜੀ ਉਹ ਗਲੀਆਂ ਦੇ ਵਿੱਚ ਨਾ ਰੋਲੀ ਗਈ ਹੋਵੇ। ਤਾਂ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਕਿ ਪਿਛਲੇ 7 ਸਾਲਾਂ ਤੋਂ ਬਹਿਮਲ ਕਲਾਂ ਦੀ ਧਰਤੀ ਤੇ ਜਿਹੜਾ ਮੋਰਚਾ ਲਗਾਇਆ ਗਿਆ ਉਸ ਦਾ ਇਨਸਾਫ ਜੇਕਰ ਦੇ ਦਿੱਤਾ ਜਾਂਦਾ। ਤਾਂ ਇਸ ਵਕਤ ਦੀ ਜਿਹੜੀ ਇਹ ਗੱਲਬਾਤ ਅਸੀਂ ਤੁਹਾਡੇ ਨਾਲ ਸਾਂਝੀ ਕਰੀ ਆ। ਭਾਈ ਸਾਹਿਬ ਭਾਈ ਅਮਰਤਪਾਲ ਸਿੰਘ ਬਹਿਮਲ ਕਲਾਂ ਦੀ ਧਰਤੀ ਤੇ ਪਹੁੰਚਿਆ, ਤਾਂ ਉਹਨਾਂ ਦੇ ਨਾਲ ਜਦੋਂ ਮੁਲਾਕਾਤ ਹੋਈ ਤਾਂ ਭਾਈ ਸਾਹਿਬ ਭਾਈ ਅਮਰਤਪਾਲ ਸਿੰਘ ਨੇ ਪੰਜਾਬ ਦੀ ਨੌਜਵਾਨੀ ਨੂੰ ਫੇਰ ਪੰਜਾਬ ਵੱਲ ਮੁੜਨ ਦੇ ਲਈ ਕਿਹਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਅੱਜ ਪੂਰੇ ਦਿਨ ਦੇ ਲਈ ਬਹਿਮਲ ਕਲਾਂ ਦੀ ਧਰਤੀ ਤੋਂ ਦਿਖਾਉਂਦੇ ਰਵਾਂਗੇ।
ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ ਜਾਂ ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ, ਹੁਣ ਅਸੀਂ ਕਰਨ ਲੱਗੇ ਆ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ। ਇਸ ਵਕਤ ਦੀ ਤਸਵੀਰ ਆ ਜਿਹੜੀ ਇੰਡੋਜ਼ ਟੀਵੀ ਤੋਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਭਾਈ ਅਮਰਤਪਾਲ ਸਿੰਘ ਪਹੁੰਚੇ ਨੇ, ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੇ ਜਿਹੜੀਆਂ ਇਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਤਸਵੀਰ ਦੇ ਵਿੱਚ ਬਹਿਮਲ ਕਲਾਂ ਦੀ ਧਰਤੀ ਤੇ ਅੱਜ ਜਿਹੜਾ ਕਿ ਇਨਸਾਫ ਦੇ ਮੋਰਚੇ ਦੇ ਲਈ, ਬੇਅਦਬੀ ਦੇ ਇਨਸਾਫ ਦੇ ਮੋਰਚੇ ਦੇ ਲਈ ਜਿਹੜੀ ਗੱਲ ਹੋਣੀ ਆ, ਤਾਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਭਾਈ ਸਾਹਿਬ, ਭਾਈ ਅਮਰਤਪਾਲ ਸਿੰਘ ਦੇ ਨਾਲ। ਇੱਥੇ ਸਮਾਗਮ ਸੀ ਗੁਰਦੁਆਰਾ ਟਿੱਬੀ ਸਾਹਿਬ ਵਿਖੇ, ਉੱਥੇ ਅਰਦਾਸ ਬੇਨਤੀ ਹੋਈ ਹੈ, ਤਾਂ ਇੱਥੇ ਹਾਜ਼ਰੀ ਭਰ ਰਹੇ ਹਾਂ। ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਉਹਨਾਂ ਦਾ ਅਸੀਂ ਕੋਈ ਇਨਸਾਫ ਨਹੀਂ ਮੰਗਦੇ, ਕਿਉਂਕਿ ਸ਼ਹੀਦਾਂ ਦਾ ਇਨਸਾਫ ਨਹੀਂ ਮੰਗੀਦਾ। ਉਹਨਾਂ ਨੇ ਆਪਣੀ ਜਾਨ ਗੁਰੂ ਦੇ ਲੇਖੇ ਲਾਈ ਹੈ। ਜਿਵੇਂ ਉਹਨਾਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਪ੍ਰੇਮ ਕੀਤਾ, ਹਰ ਇੱਕ ਸਿੱਖ ਨੂੰ ਇਹ ਅਪੀਲ ਹੈ ਕਿ ਉਹ ਗੁਰੂ ਨੂੰ ਇੰਨਾ ਪ੍ਰੇਮ ਕਰਨ ਵੀ ਜਦੋਂ ਗੁਰੂ ਦੇ ਉੱਤੇ ਕੋਈ ਉਂਗਲ ਚੁੱਕਦਾ ਹੈ ਉਸ ਮੌਕੇ ਦੇ ਉੱਤੇ ਫਿਰ ਤੁਸੀਂ ਨਹੀਂ ਵੇਖਣਾ ਵੀ ਕੌਣ ਹੈ ਕੌਣ ਨਹੀਂ ਹੈਗਾ। ਉਸ ਮੌਕੇ ਤੇ ਇਨਸਾਫ ਹੱਕ ਖਾਲਸੇ ਨੇ ਆਪ ਲੈਣਾ। ਇੱਕ ਇਲਜ਼ਾਮ ਲੱਗਦੇ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ ਜਾਂ ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ ਸਿੰਘ ਸਾਹਿਬ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ, ਹੁਣ ਅਸੀਂ ਕਰਨ ਲੱਗੇ ਆ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ ਕੇ। ਕੁੰਵਰ ਵਿਜੇ ਪ੍ਰਤਾਪ ਅੰਦਰ ਬੈਠੇ ਹੋਏ ਆ, ਕੋਈ ਸਵਾਲ ਨਹੀਂ ਕਰੋਗੇ? ਨਹੀਂ, ਦੇਖੋ ਆਪਾਂ ਕਿਸੇ ਪ੍ਰਸ਼ਾਸਨ ਦੇ ਬੰਦੇ ਨਾਲ ਸਾਡਾ ਕੋਈ ਸਵਾਲ ਨਹੀਂ ਹੈਗਾ। ਅਸੀਂ ਤਾਂ ਸਿੱਧੀ ਗੱਲ ਹੈ, ਸਿੱਖਾਂ ਨੂੰ ਇਹ ਕਹਿੰਦੇ ਆ ਵੀ ਮੋਰਚਿਆਂ 'ਚ ਕੁਝ ਨਿਕਲੇ ਨਾ ਨਿਕਲੇ, ਕੌਮ ਮਲਾਮਬੰਦ ਹੋਵੇ, ਆਪਣੇ ਹੱਕ ਆਪ ਲੈਣੇ ਸਿੱਖੀ। ਇੱਕ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਕਿਉਂਕਿ ਮੈਨੂੰ ਇਦਾਂ ਲੱਗਦਾ ਹੈਗਾ, ਜਾਂ ਮੈਨੂੰ ਕੀ ਬਾਕੀ ਸਾਰੇ ਪੱਤਰਕਾਰਾਂ ਨੂੰ ਵੀ ਇਹ ਲੱਗਦਾ ਹੈਗਾ ਕਿ ਤੁਹਾਡੇ ਨਾਂ ਦੇ ਉੱਤੇ 2 ਧਿਰਾਂ ਬਣ ਗਈਆਂ ਨੇ, ਵੰਡੇ ਗਏ ਨੇ ਲੋਕ। ਨਹੀਂ, ਮੈਂ ਸ਼ਾਂਤੀ ਦੀ ਅਪੀਲ ਤਾਂ ਕਰਾਂ ਜੇ ਮਹਾਰਾਜ ਦੀ ਬੇਅਦਬੀ ਨਾ ਹੋਈ ਹੋਵੇ, ਜੇ ਸਾਡੇ ਨੌਜਵਾਨ ਨਾ ਮਰਨ, ਮੈਂ ਸੱਚ ਬੋਲਣੋਂ ਹਟ ਜਾਵਾਂ। ਜੇ ਤੁਸੀਂ ਚਾਹੁੰਦੇ ਜੇ ਮੈਂ ਸੱਚ ਨਾ ਬੋਲਾਂ ਤੇ ਸ਼ਾਂਤੀ ਦੀ ਅਪੀਲ ਤੇ ਉੱਥੇ ਹੋ ਸਕਦੀ ਹੈ। ਤੇ ਜਿੱਥੇ ਸ਼ਾਂਤੀ ਹੋਵੇ ਨਾ, ਉੱਥੇ ਮੈਂ ਸ਼ਾਂਤੀ ਦੀਆਂ ਅਪੀਲਾਂ ਕਰੀ ਜਾਵਾਂ। ਮੈਂ ਨਹੀਂ ਇਹ ਕੰਮ ਕਰ ਸਕਦਾ, ਝੂਠ ਮੇਰੇ ਕੋਲ ਬੋਲਣਾ ਨਹੀਂ ਆਉਂਦਾ। ਇਸ ਤੋਂ ਅਗਰ ਗੁਰੂ ਦੀ ਬੇਅਦਬੀ ਜਿਹੜੀ ਹੋਈ ਹੈ, 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਤੁਸੀਂ ਹੁਣ ਫਲੈਸ਼ ਹੋ ਕੇ ਸਾਹਮਣੇ ਆ ਰਹੇ ਗੁਰੂ ਦੀ ਸੇਵਾ 'ਚ ਸਿੱਖ ਕੌਮ ਵਾਸਤੇ, ਤੁਸੀਂ ਕੀ ਐਫਰਟਸ ਕਰੋਗੇ? ਦੇਖੋ, ਅਸੀਂ ਤੇ ਇਹ ਕਿਹਾ ਵਾ ਵੀ ਬੇਅਦਬੀ ਜਿੱਥੇ ਹੁੰਦੀ ਹੈ ਸਿੱਖਾਂ ਨੂੰ ਪਹੁੰਚ ਕੇ ਆਪ ਹੱਕ ਲੈਣਾ ਪੈਣਾ ਹੈ। ਕਿਸੇ ਦੇ ਉੱਤੇ ਓਟ ਨਹੀਂ ਰੱਖਣ ਦੀ ਲੋੜ, ਨਾ ਪ੍ਰਸ਼ਾਸਨ ਤੇ ਨਾ। 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਇਹਦੇ ਵਾਸਤੇ ਕੀ ਐਫਰਟਸ ਹੈ ਤੁਹਾਡੇ? ਉਹੀ ਦੱਸ ਰਹੇ ਆ ਬਾਰ-ਬਾਰ ਵੀ ਇੱਥੇ ਆਏ ਆ, ਸਟੇਜ ਤੋਂ ਦੱਸਾਂਗੇ ਕੀ ਹੈ। ਇਸ ਤੋਂ ਬਾਅਦ ਤੁਹਾਡਾ ਕੀ ਸੰਘਰਸ਼ ਹੋਊਗਾ? ਸਟੇਜ ਤੋਂ ਦੱਸ ਦਿਆਂਗੇ ਸਰ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰ ਆ ਜਿਹੜੀ ਭਾਈ ਅਮਰਤਪਾਲ ਸਿੰਘ ਜਾਂਦੇ ਨਜ਼ਰ ਆ ਰਹੇ ਨੇ। ਤਾਂ ਇਸ ਦੇ ਵਿੱਚ ਅਮਰਤਪਾਲ ਸਿੰਘ ਨੂੰ ਪੁੱਛਿਆ ਗਿਆ ਕਿ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਪਰ ਅਮਰਤਪਾਲ ਸਿੰਘ ਦਾ ਕਹਿਣਾ ਸੀ ਕਿ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਜੇਕਰ ਸਾਡੇ ਪਿਓ ਦੀ ਪੱਗ ਆ ਜਿਹੜੀ ਉਹ ਗਲੀਆਂ ਦੇ ਵਿੱਚ ਨਾ ਰੋਲੀ ਗਈ ਹੋਵੇ। ਤਾਂ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਕਿ ਪਿਛਲੇ 7 ਸਾਲਾਂ ਤੋਂ ਬਹਿਮਲ ਕਲਾਂ ਦੀ ਧਰਤੀ ਤੇ ਜਿਹੜਾ ਮੋਰਚਾ ਲਗਾਇਆ ਗਿਆ ਉਸ ਦਾ ਇਨਸਾਫ ਜੇਕਰ ਦੇ ਦਿੱਤਾ ਜਾਂਦਾ। ਤਾਂ ਇਸ ਵਕਤ ਦੀ ਜਿਹੜੀ ਇਹ ਗੱਲਬਾਤ ਅਸੀਂ ਤੁਹਾਡੇ ਨਾਲ ਸਾਂਝੀ ਕਰੀ ਆ। ਭਾਈ ਅਮਰਤਪਾਲ ਸਿੰਘ ਬਹਿਮਲ ਕਲਾਂ ਦੀ ਧਰਤੀ ਤੇ ਪਹੁੰਚਿਆ, ਤਾਂ ਉਹਨਾਂ ਦੇ ਨਾਲ ਜਦੋਂ ਮੁਲਾਕਾਤ ਹੋਈ ਤਾਂ ਭਾਈ ਅਮਰਤਪਾਲ ਸਿੰਘ ਨੇ ਪੰਜਾਬ ਦੀ ਨੌਜਵਾਨੀ ਨੂੰ ਫੇਰ ਪੰਜਾਬ ਵੱਲ ਮੁੜਨ ਦੇ ਲਈ ਕਿਹਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅੱਜ ਪੂਰੇ ਦਿਨ ਦੇ ਲਈ ਬਹਿਮਲ ਕਲਾਂ ਦੀ ਧਰਤੀ ਤੋਂ ਦਿਖਾਉਂਦੇ ਰਵਾਂਗੇ।
ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ, ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ, ਹੁਣ ਅਸੀਂ ਕਰਨ ਲੱਗੇ ਆ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ। ਇਸ ਵਕਤ ਦੀ ਤਸਵੀਰ ਆ ਜਿਹੜੀ ਇੰਡੋਜ਼ ਟੀਵੀ ਤੋਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਭਾਈ ਅਮਰਤਪਾਲ ਸਿੰਘ ਪਹੁੰਚੇ ਨੇ, ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੇ ਜਿਹੜੀਆਂ ਇਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਤਸਵੀਰ ਦੇ ਵਿੱਚ ਬਹਿਮਲ ਕਲਾਂ ਦੀ ਧਰਤੀ ਤੇ ਅੱਜ ਜਿਹੜਾ ਕਿ ਇਨਸਾਫ ਦੇ ਮੋਰਚੇ ਦੇ ਲਈ, ਬੇਅਦਬੀ ਦੇ ਇਨਸਾਫ ਦੇ ਮੋਰਚੇ ਦੇ ਲਈ ਜਿਹੜੀ ਗੱਲ ਹੋਣੀ ਆ, ਤਾਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਭਾਈ ਸਾਹਿਬ, ਭਾਈ ਅਮਰਤਪਾਲ ਸਿੰਘ ਦੇ ਨਾਲ। ਇੱਥੇ ਸਮਾਗਮ ਸੀ ਗੁਰਦੁਆਰਾ ਟਿੱਬੀ ਸਾਹਿਬ ਵਿਖੇ, ਉੱਥੇ ਅਰਦਾਸ ਬੇਨਤੀ ਹੋਈ ਹੈ, ਤਾਂ ਇੱਥੇ ਹਾਜ਼ਰੀ ਭਰ ਰਹੇ ਹਾਂ। ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਉਹਨਾਂ ਦਾ ਅਸੀਂ ਕੋਈ ਇਨਸਾਫ ਨਹੀਂ ਮੰਗਦੇ, ਕਿਉਂਕਿ ਸ਼ਹੀਦਾਂ ਦਾ ਇਨਸਾਫ ਨਹੀਂ ਮੰਗੀਦਾ। ਉਹਨਾਂ ਨੇ ਆਪਣੀ ਜਾਨ ਗੁਰੂ ਦੇ ਲੇਖੇ ਲਾਈ ਹੈ। ਜਿਵੇਂ ਉਹਨਾਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਪ੍ਰੇਮ ਕੀਤਾ, ਹਰ ਇੱਕ ਸਿੱਖ ਨੂੰ ਇਹ ਅਪੀਲ ਹੈ ਕਿ ਉਹ ਗੁਰੂ ਨੂੰ ਇੰਨਾ ਪ੍ਰੇਮ ਕਰਨ ਵੀ ਜਦੋਂ ਗੁਰੂ ਦੇ ਉੱਤੇ ਕੋਈ ਉਂਗਲ ਚੁੱਕਦਾ ਹੈ ਉਸ ਮੌਕੇ ਦੇ ਉੱਤੇ ਫਿਰ ਤੁਸੀਂ ਨਹੀਂ ਵੇਖਣਾ ਵੀ ਕੌਣ ਹੈ ਕੌਣ ਨਹੀਂ ਹੈਗਾ। ਉਸ ਮੌਕੇ ਤੇ ਇਨਸਾਫ ਹੱਕ ਖਾਲਸੇ ਨੇ ਆਪ ਲੈਣਾ। ਇੱਕ ਇਲਜ਼ਾਮ ਲੱਗਦੇ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ, ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ ਸਿੰਘ ਸਾਹਿਬ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ, ਹੁਣ ਅਸੀਂ ਕਰਨ ਲੱਗੇ ਆ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ ਕੇ। ਕੁੰਵਰ ਵਿਜੇ ਪ੍ਰਤਾਪ ਅੰਦਰ ਬੈਠੇ ਹੋਏ ਆ, ਕੋਈ ਸਵਾਲ ਨਹੀਂ ਕਰੋਗੇ? ਨਹੀਂ, ਦੇਖੋ ਆਪਾਂ ਕਿਸੇ ਪ੍ਰਸ਼ਾਸਨ ਦੇ ਬੰਦੇ ਨਾਲ ਸਾਡਾ ਕੋਈ ਸਵਾਲ ਨਹੀਂ ਹੈਗਾ। ਅਸੀਂ ਤਾਂ ਸਿੱਧੀ ਗੱਲ ਹੈ, ਸਿੱਖਾਂ ਨੂੰ ਇਹ ਕਹਿੰਦੇ ਆ ਵੀ ਮੋਰਚਿਆਂ 'ਚ ਕੁਝ ਨਿਕਲੇ ਨਾ ਨਿਕਲੇ, ਕੌਮ ਮਲਾਮਬੰਦ ਹੋਵੇ, ਆਪਣੇ ਹੱਕ ਆਪ ਲੈਣੇ ਸਿੱਖੀ। ਇੱਕ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਕਿਉਂਕਿ ਮੈਨੂੰ ਇਦਾਂ ਲੱਗਦਾ ਹੈਗਾ, ਜਾਂ ਮੈਨੂੰ ਕੀ ਬਾਕੀ ਸਾਰੇ ਪੱਤਰਕਾਰਾਂ ਨੂੰ ਵੀ ਇਹ ਲੱਗਦਾ ਹੈਗਾ ਕਿ ਤੁਹਾਡੇ ਨਾਂ ਦੇ ਉੱਤੇ 2 ਧਿਰਾਂ ਬਣ ਗਈਆਂ ਨੇ, ਵੰਡੇ ਗਏ ਨੇ ਲੋਕ। ਨਹੀਂ, ਮੈਂ ਸ਼ਾਂਤੀ ਦੀ ਅਪੀਲ ਤਾਂ ਕਰਾਂ ਜੇ ਮਹਾਰਾਜ ਦੀ ਬੇਅਦਬੀ ਨਾ ਹੋਈ ਹੋਵੇ, ਜੇ ਸਾਡੇ ਨੌਜਵਾਨ ਨਾ ਮਰਨ, ਮੈਂ ਸੱਚ ਬੋਲਣੋਂ ਹਟ ਜਾਵਾਂ। ਜੇ ਤੁਸੀਂ ਚਾਹੁੰਦੇ ਜੇ ਮੈਂ ਸੱਚ ਨਾ ਬੋਲਾਂ ਤੇ ਸ਼ਾਂਤੀ ਦੀ ਅਪੀਲ ਤੇ ਉੱਥੇ ਹੋ ਸਕਦੀ ਹੈ। ਤੇ ਜਿੱਥੇ ਸ਼ਾਂਤੀ ਹੋਵੇ ਨਾ, ਉੱਥੇ ਮੈਂ ਸ਼ਾਂਤੀ ਦੀਆਂ ਅਪੀਲਾਂ ਕਰੀ ਜਾਵਾਂ। ਮੈਂ ਨਹੀਂ ਇਹ ਕੰਮ ਕਰ ਸਕਦਾ, ਝੂਠ ਮੇਰੇ ਕੋਲ ਬੋਲਣ ਨਹੀਂ ਆਉਂਦਾ। ਇਸ ਤੋਂ ਅਗਰ ਗੁਰੂ ਦੀ ਬੇਅਦਬੀ ਜਿਹੜੀ ਹੋਈ ਹੈ, 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਤੁਸੀਂ ਹੁਣ ਫਲੈਸ਼ ਹੋ ਕੇ ਸਾਹਮਣੇ ਆ ਰਹੇ ਗੁਰੂ ਦੀ ਸੇਵਾ 'ਚ ਸਿੱਖ ਕੌਮ ਵਾਸਤੇ, ਤੁਸੀਂ ਕੀ ਐਫਰਟਸ ਕਰੋਗੇ? ਦੇਖੋ, ਅਸੀਂ ਤੇ ਇਹ ਕਿਹਾ ਵਾ ਵੀ ਬੇਅਦਬੀ ਜਿੱਥੇ ਹੁੰਦੀ ਹੈ ਸਿੱਖਾਂ ਨੂੰ ਪਹੁੰਚ ਕੇ ਆਪ ਹੱਕ ਲੈਣਾ ਪੈਣਾ ਹੈ। ਕਿਸੇ ਦੇ ਉੱਤੇ ਓਟ ਨਹੀਂ ਰੱਖਣ ਦੀ ਲੋੜ, ਨਾ ਪ੍ਰਸ਼ਾਸਨ ਤੇ ਨਾ। 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਇਹਦੇ ਵਾਸਤੇ ਕੀ ਐਫਰਟਸ ਹੈ ਤੁਹਾਡੇ? ਉਹੀ ਦੱਸ ਰਹੇ ਆ ਬਾਰ-ਬਾਰ ਵੀ ਇੱਥੇ ਆਏ ਆ, ਸਟੇਜ ਤੋਂ ਦੱਸਾਂਗੇ ਕੀ ਹੈ। ਇਸ ਤੋਂ ਬਾਅਦ ਤੁਹਾਡਾ ਕੀ ਸੰਘਰਸ਼ ਹੋਊਗਾ? ਸਟੇਜ ਤੋਂ ਦੱਸ ਦਿਆਂਗੇ ਸਰ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰ ਆ ਜਿਹੜੀ ਭਾਈ ਅਮਰਤਪਾਲ ਸਿੰਘ ਜਾਂਦੇ ਨਜ਼ਰ ਆ ਰਹੇ ਨੇ। ਤਾਂ ਇਸ ਦੇ ਵਿੱਚ ਅਮਰਤਪਾਲ ਸਿੰਘ ਨੂੰ ਪੁੱਛਿਆ ਗਿਆ ਕਿ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਪਰ ਅਮਰਤਪਾਲ ਸਿੰਘ ਦਾ ਕਹਿਣਾ ਸੀ ਕਿ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਜੇਕਰ ਸਾਡੇ ਪਿਓ ਦੀ ਪੱਗ ਆ ਜਿਹੜੀ ਉਹ ਗਲੀਆਂ ਦੇ ਵਿੱਚ ਨਾ ਰੋਲੀ ਗਈ ਹੋਵੇ। ਤਾਂ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਕਿ ਪਿਛਲੇ 7 ਸਾਲਾਂ ਤੋਂ ਬਹਿਮਲ ਕਲਾਂ ਦੀ ਧਰਤੀ ਤੇ ਜਿਹੜਾ ਮੋਰਚਾ ਲਗਾਇਆ ਗਿਆ ਉਸ ਦਾ ਇਨਸਾਫ ਜੇਕਰ ਦੇ ਦਿੱਤਾ ਜਾਂਦਾ। ਤਾਂ ਇਸ ਵਕਤ ਦੀ ਜਿਹੜੀ ਇਹ ਗੱਲਬਾਤ ਅਸੀਂ ਤੁਹਾਡੇ ਨਾਲ ਸਾਂਝੀ ਕਰੀ ਆ। ਭਾਈ ਅਮਰਤਪਾਲ ਸਿੰਘ ਬਹਿਮਲ ਕਲਾਂ ਦੀ ਧਰਤੀ ਤੇ ਪਹੁੰਚਿਆ, ਤਾਂ ਉਹਨਾਂ ਦੇ ਨਾਲ ਜਦੋਂ ਮੁਲਾਕਾਤ ਹੋਈ ਤਾਂ ਭਾਈ ਅਮਰਤਪਾਲ ਸਿੰਘ ਨੇ ਪੰਜਾਬ ਦੀ ਨੌਜਵਾਨੀ ਨੂੰ ਫੇਰ ਪੰਜਾਬ ਵੱਲ ਮੁੜਨ ਦੇ ਲਈ ਕਿਹਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅੱਜ ਪੂਰੇ ਦਿਨ ਦੇ ਲਈ ਬਹਿਮਲ ਕਲਾਂ ਦੀ ਧਰਤੀ ਤੋਂ ਦਿਖਾਉਂਦੇ ਰਵਾਂਗੇ।
ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ, ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ, ਹੁਣ ਅਸੀਂ ਕਰਨ ਲੱਗੇ ਆ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ। ਇਸ ਵਕਤ ਦੀ ਤਸਵੀਰ ਆ ਜਿਹੜੀ ਇੰਡੋਜ਼ ਟੀਵੀ ਤੋਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਭਾਈ ਅੰਮ੍ਰਿਤਪਾਲ ਸਿੰਘ ਪਹੁੰਚੇ ਨੇ, ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੇ ਜਿਹੜੀਆਂ ਇਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਤਸਵੀਰ ਦੇ ਵਿੱਚ ਬਹਿਮਲ ਕਲਾਂ ਦੀ ਧਰਤੀ ਤੇ ਅੱਜ ਜਿਹੜਾ ਕਿ ਇਨਸਾਫ ਦੇ ਮੋਰਚੇ ਦੇ ਲਈ, ਬੇਅਦਬੀ ਦੇ ਇਨਸਾਫ ਦੇ ਮੋਰਚੇ ਦੇ ਲਈ ਜਿਹੜੀ ਗੱਲ ਹੋਣੀ ਆ, ਤਾਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਭਾਈ ਸਾਹਿਬ, ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ। ਇੱਥੇ ਸਮਾਗਮ ਸੀ ਗੁਰਦੁਆਰਾ ਟਿੱਬੀ ਸਾਹਿਬ ਵਿਖੇ, ਉੱਥੇ ਅਰਦਾਸ ਬੇਨਤੀ ਹੋਈ ਹੈ, ਤਾਂ ਇੱਥੇ ਹਾਜ਼ਰੀ ਭਰ ਰਹੇ ਹਾਂ। ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਉਹਨਾਂ ਦਾ ਅਸੀਂ ਕੋਈ ਇਨਸਾਫ ਨਹੀਂ ਮੰਗਦੇ, ਕਿਉਂਕਿ ਸ਼ਹੀਦਾਂ ਦਾ ਇਨਸਾਫ ਨਹੀਂ ਮੰਗੀਦਾ। ਉਹਨਾਂ ਨੇ ਆਪਣੀ ਜਾਨ ਗੁਰੂ ਦੇ ਲੇਖੇ ਲਾਈ ਹੈ। ਜਿਵੇਂ ਉਹਨਾਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਪ੍ਰੇਮ ਕੀਤਾ, ਹਰ ਇੱਕ ਸਿੱਖ ਨੂੰ ਇਹ ਅਪੀਲ ਹੈ ਕਿ ਉਹ ਗੁਰੂ ਨੂੰ ਇੰਨਾ ਪ੍ਰੇਮ ਕਰਨ ਵੀ ਜਦੋਂ ਗੁਰੂ ਦੇ ਉੱਤੇ ਕੋਈ ਉਂਗਲ ਚੁੱਕਦਾ ਹੈ ਉਸ ਮੌਕੇ ਦੇ ਉੱਤੇ ਫਿਰ ਤੁਸੀਂ ਨਹੀਂ ਵੇਖਣਾ ਵੀ ਕੌਣ ਹੈ ਕੌਣ ਨਹੀਂ ਹੈਗਾ। ਉਸ ਮੌਕੇ ਤੇ ਇਨਸਾਫ ਹੱਕ ਖਾਲਸੇ ਨੇ ਆਪ ਲੈਣਾ। ਇੱਕ ਇਲਜ਼ਾਮ ਲੱਗਦੇ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ, ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ ਸਿੰਘ ਸਾਹਿਬ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ, ਹੁਣ ਅਸੀਂ ਕਰਨ ਲੱਗੇ ਆ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ ਕੇ। ਕੁੰਵਰ ਵਿਜੇ ਪ੍ਰਤਾਪ ਅੰਦਰ ਬੈਠੇ ਹੋਏ ਆ, ਕੋਈ ਸਵਾਲ ਨਹੀਂ ਕਰੋਗੇ? ਨਹੀਂ, ਦੇਖੋ ਆਪਾਂ ਕਿਸੇ ਪ੍ਰਸ਼ਾਸਨ ਦੇ ਬੰਦੇ ਨਾਲ ਸਾਡਾ ਕੋਈ ਸਵਾਲ ਨਹੀਂ ਹੈਗਾ। ਅਸੀਂ ਤਾਂ ਸਿੱਧੀ ਗੱਲ ਹੈ, ਸਿੱਖਾਂ ਨੂੰ ਇਹ ਕਹਿੰਦੇ ਆ ਵੀ ਮੋਰਚਿਆਂ 'ਚ ਕੁਝ ਨਿਕਲੇ ਨਾ ਨਿਕਲੇ, ਕੌਮ ਮਲਾਮਬੰਦ ਹੋਵੇ, ਆਪਣੇ ਹੱਕ ਆਪ ਲੈਣੇ ਸਿੱਖੀ। ਇੱਕ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਕਿਉਂਕਿ ਮੈਨੂੰ ਇਦਾਂ ਲੱਗਦਾ ਹੈਗਾ, ਜਾਂ ਮੈਨੂੰ ਕੀ ਬਾਕੀ ਸਾਰੇ ਪੱਤਰਕਾਰਾਂ ਨੂੰ ਵੀ ਇਹ ਲੱਗਦਾ ਹੈਗਾ ਕਿ ਤੁਹਾਡੇ ਨਾਂ ਦੇ ਉੱਤੇ 2 ਧਿਰਾਂ ਬਣ ਗਈਆਂ ਨੇ, ਵੰਡੇ ਗਏ ਨੇ ਲੋਕ। ਨਹੀਂ, ਮੈਂ ਸ਼ਾਂਤੀ ਦੀ ਅਪੀਲ ਤਾਂ ਕਰਾਂ ਜੇ ਮਹਾਰਾਜ ਦੀ ਬੇਅਦਬੀ ਨਾ ਹੋਈ ਹੋਵੇ, ਜੇ ਸਾਡੇ ਨੌਜਵਾਨ ਨਾ ਮਰਨ, ਮੈਂ ਸੱਚ ਬੋਲਣੋਂ ਹਟ ਜਾਵਾਂ। ਜੇ ਤੁਸੀਂ ਚਾਹੁੰਦੇ ਜੇ ਮੈਂ ਸੱਚ ਨਾ ਬੋਲਾਂ ਤੇ ਸ਼ਾਂਤੀ ਦੀ ਅਪੀਲ ਤੇ ਉੱਥੇ ਹੋ ਸਕਦੀ ਹੈ। ਤੇ ਜਿੱਥੇ ਸ਼ਾਂਤੀ ਹੋਵੇ ਨਾ ਉੱਥੇ ਮੈਂ ਸ਼ਾਂਤੀ ਦੀਆਂ ਅਪੀਲਾਂ ਕਰੀ ਜਾਵਾਂ। ਮੈਂ ਨਹੀਂ ਇਹ ਕੰਮ ਕਰ ਸਕਦਾ, ਝੂਠ ਮੇਰੇ ਕੋਲ ਬੋਲਣ ਨਹੀਂ ਆਉਂਦਾ। ਇਸ ਤੋਂ ਅਗਰ ਗੁਰੂ ਦੀ ਬੇਅਦਬੀ ਜਿਹੜੀ ਹੋਈ ਹੈ, 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਤੁਸੀਂ ਹੁਣ ਫਲੈਸ਼ ਹੋ ਕੇ ਸਾਹਮਣੇ ਆ ਰਹੇ ਗੁਰੂ ਦੀ ਸੇਵਾ 'ਚ ਸਿੱਖ ਕੌਮ ਵਾਸਤੇ, ਤੁਸੀਂ ਕੀ ਐਫਰਟਸ ਕਰੋਗੇ? ਦੇਖੋ, ਅਸੀਂ ਤੇ ਇਹ ਕਿਹਾ ਵਾ ਵੀ ਬੇਅਦਬੀ ਜਿੱਥੇ ਹੁੰਦੀ ਹੈ ਸਿੱਖਾਂ ਨੂੰ ਪਹੁੰਚ ਕੇ ਆਪ ਹੱਕ ਲੈਣਾ ਪੈਣਾ ਹੈ। ਕਿਸੇ ਦੇ ਉੱਤੇ ਓਟ ਨਹੀਂ ਰੱਖਣ ਦੀ ਲੋੜ, ਨਾ ਪ੍ਰਸ਼ਾਸਨ ਤੇ ਨਾ। 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਇਹਦੇ ਵਾਸਤੇ ਕੀ ਐਫਰਟਸ ਹੈ ਤੁਹਾਡੇ? ਉਹੀ ਦੱਸ ਰਹੇ ਆ ਬਾਰ-ਬਾਰ ਵੀ ਇੱਥੇ ਆਏ ਆ, ਸਟੇਜ ਤੋਂ ਦੱਸਾਂਗੇ ਕੀ ਹੈ। ਇਸ ਤੋਂ ਬਾਅਦ ਤੁਹਾਡਾ ਕੀ ਸੰਘਰਸ਼ ਹੋਊਗਾ? ਸਟੇਜ ਤੋਂ ਦੱਸ ਦਿਆਂਗੇ ਸਰ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰ ਆ ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਜਾਂਦੇ ਨਜ਼ਰ ਆ ਰਹੇ ਨੇ। ਤਾਂ ਇਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਨੂੰ ਪੁੱਛਿਆ ਗਿਆ ਕਿ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਪਰ ਅੰਮ੍ਰਿਤਪਾਲ ਸਿੰਘ ਦਾ ਕਹਿਣਾ ਸੀ ਕਿ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਜੇਕਰ ਸਾਡੇ ਪਿਓ ਦੀ ਪੱਗ ਆ ਜਿਹੜੀ ਉਹ ਗਲੀਆਂ ਦੇ ਵਿੱਚ ਨਾ ਰੋਲੀ ਗਈ ਹੋਵੇ। ਤਾਂ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਕਿ ਪਿਛਲੇ 7 ਸਾਲਾਂ ਤੋਂ ਬਹਿਮਲ ਕਲਾਂ ਦੀ ਧਰਤੀ ਤੇ ਜਿਹੜਾ ਮੋਰਚਾ ਲਗਾਇਆ ਗਿਆ ਉਸ ਦਾ ਇਨਸਾਫ ਜੇਕਰ ਦੇ ਦਿੱਤਾ ਜਾਂਦਾ। ਤਾਂ ਇਸ ਵਕਤ ਦੀ ਜਿਹੜੀ ਇਹ ਗੱਲਬਾਤ ਅਸੀਂ ਤੁਹਾਡੇ ਨਾਲ ਸਾਂਝੀ ਕਰੀ ਆ। ਭਾਈ ਅੰਮ੍ਰਿਤਪਾਲ ਸਿੰਘ ਬਹਿਮਲ ਕਲਾਂ ਦੀ ਧਰਤੀ ਤੇ ਪਹੁੰਚਿਆ, ਤਾਂ ਉਹਨਾਂ ਦੇ ਨਾਲ ਜਦੋਂ ਮੁਲਾਕਾਤ ਹੋਈ ਤਾਂ ਭਾਈ ਅੰਮ੍ਰਿਤਪਾਲ ਸਿੰਘ ਨੇ ਪੰਜਾਬ ਦੀ ਨੌਜਵਾਨੀ ਨੂੰ ਫੇਰ ਪੰਜਾਬ ਵੱਲ ਮੁੜਨ ਦੇ ਲਈ ਕਿਹਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅੱਜ ਪੂਰੇ ਦਿਨ ਦੇ ਲਈ ਬਹਿਮਲ ਕਲਾਂ ਦੀ ਧਰਤੀ ਤੋਂ ਦਿਖਾਉਂਦੇ ਰਵਾਂਗੇ।
ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ, ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ, ਹੁਣ ਅਸੀਂ ਕਰਨ ਲੱਗੇ ਆ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ। ਇਸ ਵਕਤ ਦੀ ਤਸਵੀਰ ਆ ਜਿਹੜੀ ਇੰਡੋਜ਼ ਟੀਵੀ ਤੋਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਭਾਈ ਅਮਰਤਪਾਲ ਸਿੰਘ ਪਹੁੰਚੇ ਨੇ, ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੇ ਜਿਹੜੀਆਂ ਇਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਤਸਵੀਰ ਦੇ ਵਿੱਚ ਬਹਿਮਲ ਕਲਾਂ ਦੀ ਧਰਤੀ ਤੇ ਅੱਜ ਜਿਹੜਾ ਕਿ ਇਨਸਾਫ ਦੇ ਮੋਰਚੇ ਦੇ ਲਈ, ਬੇਅਦਬੀ ਦੇ ਇਨਸਾਫ ਦੇ ਮੋਰਚੇ ਦੇ ਲਈ ਜਿਹੜੀ ਗੱਲ ਹੋਣੀ ਆ, ਤਾਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਭਾਈ ਸਾਹਿਬ, ਭਾਈ ਅਮਰਤਪਾਲ ਸਿੰਘ ਦੇ ਨਾਲ। ਇੱਥੇ ਸਮਾਗਮ ਸੀ ਗੁਰਦੁਆਰਾ ਟਿੱਬੀ ਸਾਹਿਬ ਵਿਖੇ, ਉੱਥੇ ਅਰਦਾਸ ਬੇਨਤੀ ਹੋਈ ਹੈ, ਤਾਂ ਇੱਥੇ ਹਾਜ਼ਰੀ ਭਰ ਰਹੇ ਹਾਂ। ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਉਹਨਾਂ ਦਾ ਅਸੀਂ ਕੋਈ ਇਨਸਾਫ ਨਹੀਂ ਮੰਗਦੇ, ਕਿਉਂਕਿ ਸ਼ਹੀਦਾਂ ਦਾ ਇਨਸਾਫ ਨਹੀਂ ਮੰਗੀਦਾ। ਉਹਨਾਂ ਨੇ ਆਪਣੀ ਜਾਨ ਗੁਰੂ ਦੇ ਲੇਖੇ ਲਾਈ ਹੈ। ਜਿਵੇਂ ਉਹਨਾਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਪ੍ਰੇਮ ਕੀਤਾ, ਹਰ ਇੱਕ ਸਿੱਖ ਨੂੰ ਇਹ ਅਪੀਲ ਹੈ ਕਿ ਉਹ ਗੁਰੂ ਨੂੰ ਇੰਨਾ ਪ੍ਰੇਮ ਕਰਨ ਵੀ ਜਦੋਂ ਗੁਰੂ ਦੇ ਉੱਤੇ ਕੋਈ ਉਂਗਲ ਚੁੱਕਦਾ ਹੈ ਉਸ ਮੌਕੇ ਦੇ ਉੱਤੇ ਫਿਰ ਤੁਸੀਂ ਨਹੀਂ ਵੇਖਣਾ ਵੀ ਕੌਣ ਹੈ ਕੌਣ ਨਹੀਂ ਹੈਗਾ। ਉਸ ਮੌਕੇ ਤੇ ਇਨਸਾਫ ਹੱਕ ਖਾਲਸੇ ਨੇ ਆਪ ਲੈਣਾ। ਇੱਕ ਇਲਜ਼ਾਮ ਲੱਗਦੇ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ, ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ ਸਿੰਘ ਸਾਹਿਬ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ, ਹੁਣ ਅਸੀਂ ਕਰਨ ਲੱਗੇ ਆ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ ਕੇ। ਕੁੰਵਰ ਵਿਜੇ ਪ੍ਰਤਾਪ ਅੰਦਰ ਬੈਠੇ ਹੋਏ ਆ, ਕੋਈ ਸਵਾਲ ਨਹੀਂ ਕਰੋਗੇ? ਨਹੀਂ, ਦੇਖੋ ਆਪਾਂ ਕਿਸੇ ਪ੍ਰਸ਼ਾਸਨ ਦੇ ਬੰਦੇ ਨਾਲ ਸਾਡਾ ਕੋਈ ਸਵਾਲ ਨਹੀਂ ਹੈਗਾ। ਅਸੀਂ ਤੇ ਸਿੱਧੀ ਗੱਲ ਹੈ, ਸਿੱਖਾਂ ਨੂੰ ਇਹ ਕਹਿੰਦੇ ਆ ਵੀ ਮੋਰਚਿਆਂ 'ਚ ਕੁਝ ਨਿਕਲੇ ਨਾ ਨਿਕਲੇ, ਕੌਮ ਲਾਮਬੰਦ ਹੋਵੇ, ਆਪਣੇ ਹੱਕ ਆਪ ਲੈਣੇ ਸਿੱਖੀ। ਇੱਕ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਕਿਉਂਕਿ ਮੈਨੂੰ ਇਦਾਂ ਲੱਗਦਾ ਹੈਗਾ, ਜਾਂ ਮੈਨੂੰ ਕੀ ਬਾਕੀ ਸਾਰੇ ਪੱਤਰਕਾਰਾਂ ਨੂੰ ਵੀ ਇਹ ਲੱਗਦਾ ਹੈਗਾ ਕਿ ਤੁਹਾਡੇ ਨਾਂ ਦੇ ਉੱਤੇ 2 ਧਿਰਾਂ ਬਣ ਗਈਆਂ ਨੇ, ਵੰਡੇ ਗਏ ਨੇ ਲੋਕ। ਨਹੀਂ, ਮੈਂ ਸ਼ਾਂਤੀ ਦੀ ਅਪੀਲ ਤਾਂ ਕਰਾਂ ਜੇ ਮਹਾਰਾਜ ਦੀ ਬੇਅਦਬੀ ਨਾ ਹੋਈ ਹੋਵੇ, ਜੇ ਸਾਡੇ ਨੌਜਵਾਨ ਨਾ ਮਰਨ, ਮੈਂ ਸੱਚ ਬੋਲਣੋਂ ਹਟ ਜਾਵਾਂ। ਜੇ ਤੁਸੀਂ ਚਾਹੁੰਦੇ ਜੇ ਮੈਂ ਸੱਚ ਨਾ ਬੋਲਾਂ ਤੇ ਸ਼ਾਂਤੀ ਦੀ ਅਪੀਲ ਤੇ ਉੱਥੇ ਹੋ ਸਕਦੀ ਹੈ। ਤੇ ਜਿੱਥੇ ਸ਼ਾਂਤੀ ਹੋਵੇ ਨਾ ਉੱਥੇ ਮੈਂ ਸ਼ਾਂਤੀ ਦੀਆਂ ਅਪੀਲਾਂ ਕਰੀ ਜਾਵਾਂ। ਮੈਂ ਨਹੀਂ ਇਹ ਕੰਮ ਕਰ ਸਕਦਾ, ਝੂਠ ਮੇਰੇ ਕੋਲ ਬੋਲਣਾ ਨਹੀਂ ਆਉਂਦਾ। ਇਸ ਤੋਂ ਅਗਰ ਗੁਰੂ ਦੀ ਬੇਅਦਬੀ ਜਿਹੜੀ ਹੋਈ ਹੈ, 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਤੁਸੀਂ ਹੁਣ ਫਲੈਸ਼ ਹੋ ਕੇ ਸਾਹਮਣੇ ਆ ਰਹੇ ਗੁਰੂ ਦੀ ਸੇਵਾ 'ਚ ਸਿੱਖ ਕੌਮ ਵਾਸਤੇ, ਤੁਸੀਂ ਕੀ ਐਫਰਟਸ ਕਰੋਗੇ? ਦੇਖੋ, ਅਸੀਂ ਤੇ ਇਹ ਕਿਹਾ ਵਾ ਵੀ ਬੇਅਦਬੀ ਜਿੱਥੇ ਹੁੰਦੀ ਹੈ ਸਿੱਖਾਂ ਨੂੰ ਪਹੁੰਚ ਕੇ ਆਪ ਹੱਕ ਲੈਣਾ ਪੈਣਾ ਹੈ। ਕਿਸੇ ਦੇ ਉੱਤੇ ਓਟ ਨਹੀਂ ਰੱਖਣ ਦੀ ਲੋੜ, ਨਾ ਪ੍ਰਸ਼ਾਸਨ ਤੇ ਨਾ ਕਿਸੇ। 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਇਹਦੇ ਵਾਸਤੇ ਕੀ ਐਫਰਟਸ ਹੈ ਤੁਹਾਡੇ? ਉਹੀ ਦੱਸ ਰਹੇ ਹਾਂ ਬਾਰ-ਬਾਰ ਵੀ ਇੱਥੇ ਆਏ ਆ, ਸਟੇਜ ਤੋਂ ਦੱਸਾਂਗੇ ਕੀ ਹੈ। ਇਸ ਤੋਂ ਬਾਅਦ ਤੁਹਾਡਾ ਕੀ ਸੰਘਰਸ਼ ਹੋਊਗਾ? ਸਟੇਜ ਤੋਂ ਦੱਸ ਦਿਆਂਗੇ ਸਰ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰ ਆ ਜਿਹੜੀ ਭਾਈ ਅਮਰਤਪਾਲ ਸਿੰਘ ਜਾਂਦੇ ਨਜ਼ਰ ਆ ਰਹੇ ਨੇ। ਤਾਂ ਇਸ ਦੇ ਵਿੱਚ ਅਮਰਤਪਾਲ ਸਿੰਘ ਨੂੰ ਪੁੱਛਿਆ ਗਿਆ ਕਿ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਪਰ ਅਮਰਤਪਾਲ ਸਿੰਘ ਦਾ ਕਹਿਣਾ ਸੀ ਕਿ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਜੇਕਰ ਸਾਡੇ ਪਿਓ ਦੀ ਪੱਗ ਆ ਜਿਹੜੀ ਉਹ ਗਲੀਆਂ ਦੇ ਵਿੱਚ ਨਾ ਰੋਲੀ ਗਈ ਹੋਵੇ। ਤਾਂ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਕਿ ਪਿਛਲੇ 7 ਸਾਲਾਂ ਤੋਂ ਬਹਿਮਲ ਕਲਾਂ ਦੀ ਧਰਤੀ ਤੇ ਜਿਹੜਾ ਮੋਰਚਾ ਲਗਾਇਆ ਗਿਆ ਉਸ ਦਾ ਇਨਸਾਫ ਜੇਕਰ ਦੇ ਦਿੱਤਾ ਜਾਂਦਾ। ਤਾਂ ਇਸ ਵਕਤ ਦੀ ਜਿਹੜੀ ਇਹ ਗੱਲਬਾਤ ਅਸੀਂ ਤੁਹਾਡੇ ਨਾਲ ਸਾਂਝੀ ਕਰੀ ਆ। ਭਾਈ ਅਮਰਤਪਾਲ ਸਿੰਘ ਬਹਿਮਲ ਕਲਾਂ ਦੀ ਧਰਤੀ ਤੇ ਪਹੁੰਚਿਆ, ਤਾਂ ਉਹਨਾਂ ਦੇ ਨਾਲ ਜਦੋਂ ਮੁਲਾਕਾਤ ਹੋਈ ਤਾਂ ਭਾਈ ਅਮਰਤਪਾਲ ਸਿੰਘ ਨੇ ਪੰਜਾਬ ਦੀ ਨੌਜਵਾਨੀ ਨੂੰ ਫੇਰ ਪੰਜਾਬ ਵੱਲ ਮੁੜਨ ਦੇ ਲਈ ਕਿਹਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅੱਜ ਪੂਰੇ ਦਿਨ ਦੇ ਲਈ ਬਹਿਮਲ ਕਲਾਂ ਦੀ ਧਰਤੀ ਤੋਂ ਦਿਖਾਉਂਦੇ ਰਵਾਂਗੇ।
ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ, ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ ਹੁਣ ਅਸੀਂ ਕਰਨ ਲੱਗੇ ਆ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ। ਇਸ ਵਕਤ ਦੀ ਤਸਵੀਰ ਆ ਜਿਹੜੀ ਇੰਡੋਜ਼ ਟੀਵੀ ਤੋਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਭਾਈ ਅੰਮ੍ਰਿਤਪਾਲ ਸਿੰਘ ਪਹੁੰਚੇ ਨੇ, ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੇ ਜਿਹੜੀਆਂ ਇਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਤਸਵੀਰ ਦੇ ਵਿੱਚ ਬਹਿਮਲ ਕਲਾਂ ਦੀ ਧਰਤੀ ਤੇ ਅੱਜ ਜਿਹੜਾ ਕਿ ਇਨਸਾਫ ਦੇ ਮੋਰਚੇ ਦੇ ਲਈ, ਬੇਅਦਬੀ ਦੇ ਇਨਸਾਫ ਦੇ ਮੋਰਚੇ ਦੇ ਲਈ ਜਿਹੜੀ ਗੱਲ ਹੋਣੀ ਆ, ਤਾਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਭਾਈ ਸਾਹਿਬ, ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ। ਇੱਥੇ ਸਮਾਗਮ ਸੀ ਗੁਰਦੁਆਰਾ ਟਿੱਬੀ ਸਾਹਿਬ ਵਿਖੇ, ਉੱਥੇ ਅਰਦਾਸ ਬੇਨਤੀ ਹੋਈ ਹੈ, ਤਾਂ ਇੱਥੇ ਹਾਜ਼ਰੀ ਭਰ ਰਹੇ ਹਾਂ। ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਉਹਨਾਂ ਦਾ ਅਸੀਂ ਕੋਈ ਇਨਸਾਫ ਨਹੀਂ ਮੰਗਦੇ, ਕਿਉਂਕਿ ਸ਼ਹੀਦਾਂ ਦਾ ਇਨਸਾਫ ਨਹੀਂ ਮੰਗੀਦਾ। ਉਹਨਾਂ ਨੇ ਆਪਣੀ ਜਾਨ ਗੁਰੂ ਦੇ ਲੇਖੇ ਲਾਈ ਹੈ। ਜਿਵੇਂ ਉਹਨਾਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਪ੍ਰੇਮ ਕੀਤਾ, ਹਰ ਇੱਕ ਸਿੱਖ ਨੂੰ ਇਹ ਅਪੀਲ ਹੈ ਕਿ ਉਹ ਗੁਰੂ ਨੂੰ ਇੰਨਾ ਪ੍ਰੇਮ ਕਰਨ ਵੀ ਜਦੋਂ ਗੁਰੂ ਦੇ ਉੱਤੇ ਕੋਈ ਉਂਗਲ ਚੁੱਕਦਾ ਹੈ ਉਸ ਮੌਕੇ ਦੇ ਉੱਤੇ ਫਿਰ ਤੁਸੀਂ ਨਹੀਂ ਵੇਖਣਾ ਵੀ ਕੌਣ ਹੈ ਕੌਣ ਨਹੀਂ ਹੈਗਾ। ਉਸ ਮੌਕੇ ਤੇ ਇਨਸਾਫ ਹੱਕ ਖਾਲਸੇ ਨੇ ਆਪ ਲੈਣਾ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ, ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ ਸਿੰਘ ਸਾਹਿਬ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ ਹੁਣ ਅਸੀਂ ਕਰਨ ਲੱਗੇ ਆ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ ਕੇ। ਕੁੰਵਰ ਵਿਜੇ ਪ੍ਰਤਾਪ ਅੰਦਰ ਬੈਠੇ ਹੋਏ ਆ, ਕੋਈ ਸਵਾਲ ਨਹੀਂ ਕਰੋਗੇ? ਨਹੀਂ, ਦੇਖੋ ਆਪਾਂ ਕਿਸੇ ਪ੍ਰਸ਼ਾਸਨ ਦੇ ਬੰਦੇ ਨਾਲ ਸਾਡਾ ਕੋਈ ਸਵਾਲ ਨਹੀਂ ਹੈਗਾ। ਅਸੀਂ ਤਾਂ ਸਿੱਧੀ ਗੱਲ ਹੈ ਸਿੱਖਾਂ ਨੂੰ ਇਹ ਕਹਿੰਦੇ ਆ ਵੀ ਮੋਰਚਿਆਂ 'ਚ ਕੁਝ ਨਿਕਲੇ ਨਾ ਨਿਕਲੇ, ਕੌਮ ਮਲਾਮਬੰਦ ਹੋਵੇ, ਆਪਣੇ ਹੱਕ ਆਪ ਲੈਣੇ ਸਿੱਖੀ। ਇੱਕ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਕਿਉਂਕਿ ਮੈਨੂੰ ਇਦਾਂ ਲੱਗਦਾ ਹੈਗਾ, ਜਾਂ ਮੈਨੂੰ ਕੀ ਬਾਕੀ ਸਾਰੇ ਪੱਤਰਕਾਰਾਂ ਨੂੰ ਇਹ ਲੱਗਦਾ ਹੈਗਾ ਕਿ ਤੁਹਾਡੇ ਨਾਂ ਦੇ ਉੱਤੇ 2 ਧਿਰਾਂ ਬਣ ਗਈਆਂ ਨੇ, ਵੰਡੇ ਗਏ ਨੇ ਲੋਕ। ਨਹੀਂ, ਮੈਂ ਸ਼ਾਂਤੀ ਦੀ ਅਪੀਲ ਤਾਂ ਕਰਾਂ ਜੇ ਮਹਾਰਾਜ ਦੀ ਬੇਅਦਬੀ ਨਾ ਹੋਈ ਹੋਵੇ, ਜੇ ਸਾਡੇ ਨੌਜਵਾਨ ਨਾ ਮਰਨ, ਮੈਂ ਸੱਚ ਬੋਲਣੋਂ ਹਟ ਜਾਵਾਂ। ਜੇ ਤੁਸੀਂ ਚਾਹੁੰਦੇ ਜੇ ਮੈਂ ਸੱਚ ਨਾ ਬੋਲਾਂ ਤੇ ਸ਼ਾਂਤੀ ਦੀ ਅਪੀਲ ਤੇ ਉੱਥੇ ਹੋ ਸਕਦੀ ਹੈ। ਤੇ ਜਿੱਥੇ ਸ਼ਾਂਤੀ ਹੋਵੇ ਨਾ ਉੱਥੇ ਮੈਂ ਸ਼ਾਂਤੀ ਦੀਆਂ ਅਪੀਲਾਂ ਕਰੀ ਜਾਵਾਂ। ਮੈਂ ਨਹੀਂ ਇਹ ਕੰਮ ਕਰ ਸਕਦਾ, ਝੂਠ ਮੇਰੇ ਕੋਲ ਬੋਲਣ ਨਹੀਂ ਆਉਂਦਾ। ਇਸ ਤੋਂ ਅਗਰ ਗੁਰੂ ਦੀ ਬੇਅਦਬੀ ਜਿਹੜੀ ਹੋਈ ਹੈ, 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਤੁਸੀਂ ਹੁਣ ਫਲੈਸ਼ ਹੋ ਕੇ ਸਾਹਮਣੇ ਆ ਰਹੇ ਗੁਰੂ ਦੀ ਸੇਵਾ 'ਚ ਸਿੱਖ ਕੌਮ ਵਾਸਤੇ, ਤੁਸੀਂ ਕੀ ਐਫਰਟਸ ਕਰੋਗੇ? ਦੇਖੋ, ਅਸੀਂ ਤੇ ਇਹ ਕਿਹਾ ਵਾ ਵੀ ਬੇਅਦਬੀ ਜਿੱਥੇ ਹੁੰਦੀ ਹੈ ਸਿੱਖਾਂ ਨੂੰ ਪਹੁੰਚ ਕੇ ਆਪ ਹੱਕ ਲੈਣਾ ਪੈਣਾ ਹੈ। ਕਿਸੇ ਦੇ ਉੱਤੇ ਓਟ ਨਹੀਂ ਰੱਖਣ ਦੀ ਲੋੜ, ਨਾ ਪ੍ਰਸ਼ਾਸਨ ਤੇ ਨਾ ਕਿਸੇ। 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਇਹਦੇ ਵਾਸਤੇ ਕੀ ਐਫਰਟਸ ਹੈ ਤੁਹਾਡੇ? ਉਹੀ ਦੱਸ ਰਹੇ ਆ ਬਾਰ-ਬਾਰ ਵੀ ਇੱਥੇ ਆਏ ਆ, ਸਟੇਜ ਤੋਂ ਦੱਸਾਂਗੇ ਕੀ ਹੈ। ਇਸ ਤੋਂ ਬਾਅਦ ਤੁਹਾਡਾ ਕੀ ਸੰਘਰਸ਼ ਹੋਊਗਾ? ਸਟੇਜ ਤੋਂ ਦੱਸ ਦਿਆਂਗੇ ਸਰ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰ ਆ ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਜਾਂਦੇ ਨਜ਼ਰ ਆ ਰਹੇ ਨੇ। ਤਾਂ ਇਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਨੂੰ ਪੁੱਛਿਆ ਗਿਆ ਕਿ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਪਰ ਅੰਮ੍ਰਿਤਪਾਲ ਸਿੰਘ ਦਾ ਕਹਿਣਾ ਸੀ ਕਿ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਜੇਕਰ ਸਾਡੇ ਪਿਓ ਦੀ ਪੱਗ ਆ ਜਿਹੜੀ ਉਹ ਗਲੀਆਂ ਦੇ ਵਿੱਚ ਨਾ ਰੋਲੀ ਗਈ ਹੋਵੇ। ਤਾਂ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਕਿ ਪਿਛਲੇ 7 ਸਾਲਾਂ ਤੋਂ ਬਹਿਮਲ ਕਲਾਂ ਦੀ ਧਰਤੀ ਤੇ ਜਿਹੜਾ ਮੋਰਚਾ ਲਗਾਇਆ ਗਿਆ ਉਸ ਦਾ ਇਨਸਾਫ ਜੇਕਰ ਦੇ ਦਿੱਤਾ ਜਾਂਦਾ। ਤਾਂ ਇਸ ਵਕਤ ਦੀ ਜਿਹੜੀ ਇਹ ਗੱਲਬਾਤ ਅਸੀਂ ਤੁਹਾਡੇ ਨਾਲ ਸਾਂਝੀ ਕਰੀ ਆ। ਭਾਈ ਅੰਮ੍ਰਿਤਪਾਲ ਸਿੰਘ ਬਹਿਮਲ ਕਲਾਂ ਦੀ ਧਰਤੀ ਤੇ ਪਹੁੰਚਿਆ, ਤਾਂ ਉਹਨਾਂ ਦੇ ਨਾਲ ਜਦੋਂ ਮੁਲਾਕਾਤ ਹੋਈ ਤਾਂ ਭਾਈ ਅੰਮ੍ਰਿਤਪਾਲ ਸਿੰਘ ਨੇ ਪੰਜਾਬ ਦੀ ਨੌਜਵਾਨੀ ਨੂੰ ਫੇਰ ਪੰਜਾਬ ਵੱਲ ਮੁੜਨ ਦੇ ਲਈ ਕਿਹਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅੱਜ ਪੂਰੇ ਦਿਨ ਦੇ ਲਈ ਬਹਿਮਲ ਕਲਾਂ ਦੀ ਧਰਤੀ ਤੋਂ ਦਿਖਾਉਂਦੇ ਰਵਾਂਗੇ।
ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ, ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ। ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ, ਹੁਣ ਅਸੀਂ ਕਰਨ ਲੱਗੇ ਆ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਕਿ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ। ਇਸ ਵਕਤ ਦੀ ਤਸਵੀਰ ਆ ਜਿਹੜੀ ਇੰਡੋਜ਼ ਟੀਵੀ ਤੋਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਭਾਈ ਅਮਰਤਪਾਲ ਸਿੰਘ ਪਹੁੰਚੇ ਨੇ, ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੇ ਜਿਹੜੀਆਂ ਇਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਤਸਵੀਰ ਦੇ ਵਿੱਚ ਬਹਿਮਲ ਕਲਾਂ ਦੀ ਧਰਤੀ ਤੇ ਅੱਜ ਜਿਹੜਾ ਕਿ ਇਨਸਾਫ ਦੇ ਮੋਰਚੇ ਦੇ ਲਈ, ਬੇਅਦਬੀ ਦੇ ਇਨਸਾਫ ਦੇ ਮੋਰਚੇ ਦੇ ਲਈ ਜਿਹੜੀ ਗੱਲ ਹੋਣੀ ਆ, ਤਾਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਭਾਈ ਸਾਹਿਬ, ਭਾਈ ਅਮਰਤਪਾਲ ਸਿੰਘ ਦੇ ਨਾਲ। ਇੱਥੇ ਸਮਾਗਮ ਸੀ ਗੁਰਦੁਆਰਾ ਟਿੱਬੀ ਸਾਹਿਬ ਵਿਖੇ, ਉੱਥੇ ਅਰਦਾਸ ਬੇਨਤੀ ਹੋਈ ਹੈ, ਤਾਂ ਇੱਥੇ ਹਾਜ਼ਰੀ ਭਰ ਰਹੇ ਹਾਂ। ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਉਹਨਾਂ ਦਾ ਅਸੀਂ ਕੋਈ ਇਨਸਾਫ ਨਹੀਂ ਮੰਗਦੇ, ਕਿਉਂਕਿ ਸ਼ਹੀਦਾਂ ਦਾ ਇਨਸਾਫ ਨਹੀਂ ਮੰਗੀਦਾ। ਉਹਨਾਂ ਨੇ ਆਪਣੀ ਜਾਨ ਗੁਰੂ ਦੇ ਲੇਖੇ ਲਾਈ ਹੈ। ਜਿਵੇਂ ਉਹਨਾਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਪ੍ਰੇਮ ਕੀਤਾ, ਹਰ ਇੱਕ ਸਿੱਖ ਨੂੰ ਇਹ ਅਪੀਲ ਹੈ ਕਿ ਉਹ ਗੁਰੂ ਨੂੰ ਇੰਨਾ ਪ੍ਰੇਮ ਕਰਨ ਵੀ ਜਦੋਂ ਗੁਰੂ ਦੇ ਉੱਤੇ ਕੋਈ ਉਂਗਲ ਚੁੱਕਦਾ ਉਸ ਮੌਕੇ ਦੇ ਉੱਤੇ ਫਿਰ ਤੁਸੀਂ ਨਹੀਂ ਵੇਖਣਾ ਵੀ ਕੌਣ ਹੈ ਕੌਣ ਨਹੀਂ ਹੈਗਾ। ਉਸ ਮੌਕੇ ਤੇ ਇਨਸਾਫ ਹੱਕ ਖਾਲਸੇ ਨੇ ਆਪ ਲੈਣਾ। ਇੱਕ ਇਲਜ਼ਾਮ ਲੱਗਦੇ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ, ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ ਸਿੰਘ ਸਾਹਿਬ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ। ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ, ਹੁਣ ਅਸੀਂ ਕਰਨ ਲੱਗੇ ਆ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ ਕੇ। ਕੁੰਵਰ ਵਿਜੇ ਪ੍ਰਤਾਪ ਅੰਦਰ ਬੈਠੇ ਹੋਏ ਆ, ਕੋਈ ਸਵਾਲ ਨਹੀਂ ਕਰੋਗੇ? ਨਹੀਂ, ਦੇਖੋ ਆਪਾਂ ਕਿਸੇ ਪ੍ਰਸ਼ਾਸਨ ਦੇ ਬੰਦੇ ਨਾਲ ਸਾਡਾ ਕੋਈ ਸਵਾਲ ਨਹੀਂ ਹੈਗਾ। ਅਸੀਂ ਤਾਂ ਸਿੱਧੀ ਗੱਲ ਹੈ, ਸਿੱਖਾਂ ਨੂੰ ਇਹ ਕਹਿੰਦੇ ਆ ਵੀ ਮੋਰਚਿਆਂ 'ਚ ਕੁਝ ਨਿਕਲੇ ਨਾ ਨਿਕਲੇ, ਕੌਮ ਮਲਾਮਬੰਦ ਹੋਵੇ, ਆਪਣੇ ਹੱਕ ਆਪ ਲੈਣੇ ਸਿੱਖੀ। ਇੱਕ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਕਿਉਂਕਿ ਮੈਨੂੰ ਇਦਾਂ ਲੱਗਦਾ ਹੈਗਾ, ਜਾਂ ਮੈਨੂੰ ਕੀ ਬਾਕੀ ਸਾਰੇ ਪੱਤਰਕਾਰਾਂ ਨੂੰ ਇਹ ਲੱਗਦਾ ਹੈਗਾ ਕਿ ਤੁਹਾਡੇ ਨਾਂ ਦੇ ਉੱਤੇ 2 ਧਿਰਾਂ ਬਣ ਗਈਆਂ ਨੇ, ਵੰਡੇ ਗਏ ਨੇ ਲੋਕ। ਨਹੀਂ, ਮੈਂ ਸ਼ਾਂਤੀ ਦੀ ਅਪੀਲ ਤਾਂ ਕਰਾਂ ਜੇ ਮਹਾਰਾਜ ਦੀ ਬੇਅਦਬੀ ਨਾ ਹੋਈ ਹੋਵੇ, ਜੇ ਸਾਡੇ ਨੌਜਵਾਨ ਨਾ ਮਰਨ, ਮੈਂ ਸੱਚ ਬੋਲਣੋਂ ਹਟ ਜਾਵਾਂ। ਜੇ ਤੁਸੀਂ ਚਾਹੁੰਦੇ ਜੇ ਮੈਂ ਸੱਚ ਨਾ ਬੋਲਾਂ ਤੇ ਸ਼ਾਂਤੀ ਦੀ ਅਪੀਲ ਤੇ ਉੱਥੇ ਹੋ ਸਕਦੀ ਹੈ। ਤੇ ਜਿੱਥੇ ਸ਼ਾਂਤੀ ਹੋਵੇ ਨਾ, ਉੱਥੇ ਮੈਂ ਸ਼ਾਂਤੀ ਦੀਆਂ ਅਪੀਲਾਂ ਕਰੀ ਜਾਵਾਂ। ਮੈਂ ਨਹੀਂ ਇਹ ਕੰਮ ਕਰ ਸਕਦਾ, ਝੂਠ ਮੇਰੇ ਕੋਲ ਬੋਲਣ ਨਹੀਂ ਆਉਂਦਾ। ਇਸ ਤੋਂ ਅਗਰ ਗੁਰੂ ਦੀ ਬੇਅਦਬੀ ਜਿਹੜੀ ਹੋਈ ਹੈ, 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਤੁਸੀਂ ਹੁਣ ਫਲੈਸ਼ ਹੋ ਕੇ ਸਾਹਮਣੇ ਆ ਰਹੇ ਗੁਰੂ ਦੀ ਸੇਵਾ 'ਚ ਸਿੱਖ ਕੌਮ ਵਾਸਤੇ, ਤੁਸੀਂ ਕੀ ਐਫਰਟਸ ਕਰੋਗੇ? ਦੇਖੋ, ਅਸੀਂ ਤੇ ਇਹ ਕਿਹਾ ਵਾ ਵੀ ਬੇਅਦਬੀ ਜਿੱਥੇ ਹੁੰਦੀ ਹੈ ਸਿੱਖਾਂ ਨੂੰ ਪਹੁੰਚ ਕੇ ਆਪ ਹੱਕ ਲੈਣਾ ਪੈਣਾ ਹੈ। ਕਿਸੇ ਦੇ ਉੱਤੇ ਓਟ ਨਹੀਂ ਰੱਖਣ ਦੀ ਲੋੜ, ਨਾ ਪ੍ਰਸ਼ਾਸਨ ਤੇ ਨਾ। 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਇਹਦੇ ਵਾਸਤੇ ਕੀ ਐਫਰਟਸ ਹੈ ਤੁਹਾਡੇ? ਉਹੀ ਦੱਸ ਰਹੇ ਹਾਂ ਬਾਰ-ਬਾਰ ਵੀ ਇੱਥੇ ਆਏ ਆ, ਸਟੇਜ ਤੋਂ ਦੱਸਾਂਗੇ ਕੀ ਹੈ। ਇਸ ਤੋਂ ਬਾਅਦ ਤੁਹਾਡਾ ਕੀ ਸੰਘਰਸ਼ ਹੋਊਗਾ? ਸਟੇਜ ਤੋਂ ਦੱਸ ਦਿਆਂਗੇ ਸਰ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰ ਆ ਜਿਹੜੀ ਭਾਈ ਅਮਰਤਪਾਲ ਸਿੰਘ ਜਾਂਦੇ ਨਜ਼ਰ ਆ ਰਹੇ ਨੇ। ਤਾਂ ਇਸ ਦੇ ਵਿੱਚ ਅਮਰਤਪਾਲ ਸਿੰਘ ਨੂੰ ਪੁੱਛਿਆ ਗਿਆ ਕਿ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਪਰ ਅਮਰਤਪਾਲ ਸਿੰਘ ਦਾ ਕਹਿਣਾ ਸੀ ਕਿ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਜੇਕਰ ਸਾਡੇ ਪਿਓ ਦੀ ਪੱਗ ਆ ਜਿਹੜੀ ਉਹ ਗਲੀਆਂ ਦੇ ਵਿੱਚ ਨਾ ਰੋਲੀ ਗਈ ਹੋਵੇ। ਤਾਂ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਕਿ ਪਿਛਲੇ 7 ਸਾਲਾਂ ਤੋਂ ਬਹਿਮਲ ਕਲਾਂ ਦੀ ਧਰਤੀ ਤੇ ਜਿਹੜਾ ਮੋਰਚਾ ਲਗਾਇਆ ਗਿਆ ਉਸ ਦਾ ਇਨਸਾਫ ਜੇਕਰ ਦੇ ਦਿੱਤਾ ਜਾਂਦਾ। ਤਾਂ ਇਸ ਵਕਤ ਦੀ ਜਿਹੜੀ ਇਹ ਗੱਲਬਾਤ ਅਸੀਂ ਤੁਹਾਡੇ ਨਾਲ ਸਾਂਝੀ ਕਰੀ ਆ। ਭਾਈ ਅਮਰਤਪਾਲ ਸਿੰਘ ਬਹਿਮਲ ਕਲਾਂ ਦੀ ਧਰਤੀ ਤੇ ਪਹੁੰਚਿਆ, ਤਾਂ ਉਹਨਾਂ ਦੇ ਨਾਲ ਜਦੋਂ ਮੁਲਾਕਾਤ ਹੋਈ ਤਾਂ ਭਾਈ ਅਮਰਤਪਾਲ ਸਿੰਘ ਨੇ ਪੰਜਾਬ ਦੀ ਨੌਜਵਾਨੀ ਨੂੰ ਫੇਰ ਪੰਜਾਬ ਵੱਲ ਮੁੜਨ ਦੇ ਲਈ ਕਿਹਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅੱਜ ਪੂਰੇ ਦਿਨ ਦੇ ਲਈ ਬਹਿਮਲ ਕਲਾਂ ਦੀ ਧਰਤੀ ਤੋਂ ਦਿਖਾਉਂਦੇ ਰਵਾਂਗੇ।
ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ, ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗ ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ, ਹੁਣ ਅਸੀਂ ਕਰਨ ਲੱਗੇ ਆ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ। ਇਸ ਵਕਤ ਦੀ ਤਸਵੀਰ ਆ ਜਿਹੜੀ ਇੰਡੋਜ਼ ਟੀਵੀ ਤੋਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਭਾਈ ਅਮਰਤਪਾਲ ਸਿੰਘ ਪਹੁੰਚੇ ਨੇ, ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੇ ਜਿਹੜੀਆਂ ਇਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਤਸਵੀਰ ਦੇ ਵਿੱਚ ਬਹਿਮਲ ਕਲਾਂ ਦੀ ਧਰਤੀ ਤੇ ਅੱਜ ਜਿਹੜਾ ਕਿ ਇਨਸਾਫ ਦੇ ਮੋਰਚੇ ਦੇ ਲਈ, ਬੇਅਦਬੀ ਦੇ ਇਨਸਾਫ ਦੇ ਮੋਰਚੇ ਦੇ ਲਈ ਜਿਹੜੀ ਗੱਲ ਹੋਣੀ ਆ, ਤਾਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਭਾਈ ਸਾਹਿਬ, ਭਾਈ ਅਮਰਤਪਾਲ ਸਿੰਘ ਦੇ ਨਾਲ। ਇੱਥੇ ਸਮਾਗਮ ਸੀ ਗੁਰਦੁਆਰਾ ਟਿੱਬੀ ਸਾਹਿਬ ਵਿਖੇ, ਉੱਥੇ ਅਰਦਾਸ ਬੇਨਤੀ ਹੋਈ ਹੈ, ਤਾਂ ਇੱਥੇ ਹਾਜ਼ਰੀ ਭਰ ਰਹੇ ਹਾਂ। ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਉਹਨਾਂ ਦਾ ਅਸੀਂ ਕੋਈ ਇਨਸਾਫ ਨਹੀਂ ਮੰਗਦੇ, ਕਿਉਂਕਿ ਸ਼ਹੀਦਾਂ ਦਾ ਇਨਸਾਫ ਨਹੀਂ ਮੰਗੀਦਾ। ਉਹਨਾਂ ਨੇ ਆਪਣੀ ਜਾਨ ਗੁਰੂ ਦੇ ਲੇਖੇ ਲਾਈ ਹੈ। ਜਿਵੇਂ ਉਹਨਾਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਪ੍ਰੇਮ ਕੀਤਾ, ਹਰ ਇੱਕ ਸਿੱਖ ਨੂੰ ਇਹ ਅਪੀਲ ਹੈ ਕਿ ਉਹ ਗੁਰੂ ਨੂੰ ਇੰਨਾ ਪ੍ਰੇਮ ਕਰਨ ਵੀ ਜਦੋਂ ਗੁਰੂ ਦੇ ਉੱਤੇ ਕੋਈ ਉਂਗਲ ਚੁੱਕਦਾ ਉਸ ਮੌਕੇ ਦੇ ਉੱਤੇ ਫਿਰ ਤੁਸੀਂ ਨਹੀਂ ਵੇਖਣਾ ਵੀ ਕੌਣ ਹੈ ਕੌਣ ਨਹੀਂ ਹੈਗਾ। ਉਸ ਮੌਕੇ ਤੇ ਇਨਸਾਫ ਹੱਕ ਖਾਲਸੇ ਨੇ ਆਪ ਲੈਣਾ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ, ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ ਸਿੰਘ ਸਾਹਿਬ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ, ਹੁਣ ਅਸੀਂ ਕਰਨ ਲੱਗੇ ਆ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ ਕੇ। ਕੁੰਵਰ ਵਿਜੇ ਪ੍ਰਤਾਪ ਅੰਦਰ ਬੈਠੇ ਹੋਏ ਆ, ਕੋਈ ਸਵਾਲ ਨਹੀਂ ਕਰੋਗੇ? ਨਹੀਂ, ਦੇਖੋ ਆਪਾਂ ਕਿਸੇ ਪ੍ਰਸ਼ਾਸਨ ਦੇ ਬੰਦੇ ਨਾਲ ਸਾਡਾ ਕੋਈ ਸਵਾਲ ਨਹੀਂ ਹੈਗਾ। ਅਸੀਂ ਤਾਂ ਸਿੱਧੀ ਗੱਲ ਹੈ, ਸਿੱਖਾਂ ਨੂੰ ਇਹ ਕਹਿੰਦੇ ਆ ਵੀ ਮੋਰਚਿਆਂ 'ਚ ਕੁਝ ਨਿਕਲੇ ਨਾ ਨਿਕਲੇ, ਕੌਮ ਮਲਾਮਬੰਦ ਹੋਵੇ, ਆਪਣੇ ਹੱਕ ਆਪ ਲੈਣੇ ਸਿੱਖੀ। ਇੱਕ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਕਿਉਂਕਿ ਮੈਨੂੰ ਇਦਾਂ ਲੱਗਦਾ ਹੈਗਾ, ਜਾਂ ਮੈਨੂੰ ਕੀ ਬਾਕੀ ਸਾਰੇ ਪੱਤਰਕਾਰਾਂ ਨੂੰ ਇਹ ਲੱਗਦਾ ਹੈਗਾ ਕਿ ਤੁਹਾਡੇ ਨਾਂ ਦੇ ਉੱਤੇ 2 ਧਿਰਾਂ ਬਣ ਗਈਆਂ ਨੇ, ਵੰਡੇ ਗਏ ਨੇ ਲੋਕ। ਨਹੀਂ, ਮੈਂ ਸ਼ਾਂਤੀ ਦੀ ਅਪੀਲ ਤਾਂ ਕਰਾਂ ਜੇ ਮਹਾਰਾਜ ਦੀ ਬੇਅਦਬੀ ਨਾ ਹੋਈ ਹੋਵੇ, ਜੇ ਸਾਡੇ ਨੌਜਵਾਨ ਨਾ ਮਰਨ, ਮੈਂ ਸੱਚ ਬੋਲਣੋਂ ਹਟ ਜਾਵਾਂ। ਜੇ ਤੁਸੀਂ ਚਾਹੁੰਦੇ ਜੇ ਮੈਂ ਸੱਚ ਨਾ ਬੋਲਾਂ ਤੇ ਸ਼ਾਂਤੀ ਦੀ ਅਪੀਲ ਤੇ ਉੱਥੇ ਹੋ ਸਕਦੀ ਹੈ। ਤੇ ਜਿੱਥੇ ਸ਼ਾਂਤੀ ਹੋਵੇ ਨਾ, ਉੱਥੇ ਮੈਂ ਸ਼ਾਂਤੀ ਦੀਆਂ ਅਪੀਲਾਂ ਕਰੀ ਜਾਵਾਂ। ਮੈਂ ਨਹੀਂ ਇਹ ਕੰਮ ਕਰ ਸਕਦਾ, ਝੂਠ ਮੇਰੇ ਕੋਲ ਬੋਲਣ ਨਹੀਂ ਆਉਂਦਾ। ਇਸ ਤੋਂ ਅਗਰ ਗੁਰੂ ਦੀ ਬੇਅਦਬੀ ਜਿਹੜੀ ਹੋਈ ਹੈ, 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਤੁਸੀਂ ਹੁਣ ਫਲੈਸ਼ ਹੋ ਕੇ ਸਾਹਮਣੇ ਆ ਰਹੇ ਗੁਰੂ ਦੀ ਸੇਵਾ 'ਚ ਸਿੱਖ ਕੌਮ ਵਾਸਤੇ, ਤੁਸੀਂ ਕੀ ਐਫਰਟਸ ਕਰੋਗੇ? ਦੇਖੋ, ਅਸੀਂ ਤੇ ਇਹ ਕਿਹਾ ਵਾ ਵੀ ਬੇਅਦਬੀ ਜਿੱਥੇ ਹੁੰਦੀ ਹੈ ਸਿੱਖਾਂ ਨੂੰ ਪਹੁੰਚ ਕੇ ਆਪ ਹੱਕ ਲੈਣਾ ਪੈਣਾ ਹੈ। ਕਿਸੇ ਦੇ ਉੱਤੇ ਓਟ ਨਹੀਂ ਰੱਖਣ ਦੀ ਲੋੜ, ਨਾ ਪ੍ਰਸ਼ਾਸਨ ਤੇ ਨਾ। 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਇਹਦੇ ਵਾਸਤੇ ਕੀ ਐਫਰਟਸ ਹੈ ਤੁਹਾਡੇ? ਉਹੀ ਦੱਸ ਰਹੇ ਹਾਂ ਬਾਰ-ਬਾਰ ਵੀ ਇੱਥੇ ਆਏ ਆ, ਸਟੇਜ ਤੋਂ ਦੱਸਾਂਗੇ ਕੀ ਹੈ। ਇਸ ਤੋਂ ਬਾਅਦ ਤੁਹਾਡਾ ਕੀ ਸੰਘਰਸ਼ ਹੋਊਗਾ? ਸਟੇਜ ਤੋਂ ਦੱਸ ਦਿਆਂਗੇ ਸਰ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰ ਆ ਜਿਹੜੀ ਭਾਈ ਅਮਰਤਪਾਲ ਸਿੰਘ ਜਾਂਦੇ ਨਜ਼ਰ ਆ ਰਹੇ ਨੇ। ਤਾਂ ਇਸ ਦੇ ਵਿੱਚ ਅਮਰਤਪਾਲ ਸਿੰਘ ਨੂੰ ਪੁੱਛਿਆ ਗਿਆ ਕਿ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਪਰ ਅਮਰਤਪਾਲ ਸਿੰਘ ਦਾ ਕਹਿਣਾ ਸੀ ਕਿ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਜੇਕਰ ਸਾਡੇ ਪਿਓ ਦੀ ਪੱਗ ਆ ਜਿਹੜੀ ਉਹ ਗਲੀਆਂ ਦੇ ਵਿੱਚ ਨਾ ਰੋਲੀ ਗਈ ਹੋਵੇ। ਤਾਂ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਕਿ ਪਿਛਲੇ 7 ਸਾਲਾਂ ਤੋਂ ਬਹਿਮਲ ਕਲਾਂ ਦੀ ਧਰਤੀ ਤੇ ਜਿਹੜਾ ਮੋਰਚਾ ਲਗਾਇਆ ਗਿਆ ਉਸ ਦਾ ਇਨਸਾਫ ਜੇਕਰ ਦੇ ਦਿੱਤਾ ਜਾਂਦਾ। ਤਾਂ ਇਸ ਵਕਤ ਦੀ ਜਿਹੜੀ ਇਹ ਗੱਲਬਾਤ ਅਸੀਂ ਤੁਹਾਡੇ ਨਾਲ ਸਾਂਝੀ ਕਰੀ ਆ। ਭਾਈ ਅਮਰਤਪਾਲ ਸਿੰਘ ਬਹਿਮਲ ਕਲਾਂ ਦੀ ਧਰਤੀ ਤੇ ਪਹੁੰਚਿਆ, ਤਾਂ ਉਹਨਾਂ ਦੇ ਨਾਲ ਜਦੋਂ ਮੁਲਾਕਾਤ ਹੋਈ ਤਾਂ ਭਾਈ ਅਮਰਤਪਾਲ ਸਿੰਘ ਨੇ ਪੰਜਾਬ ਦੀ ਨੌਜਵਾਨੀ ਨੂੰ ਫੇਰ ਪੰਜਾਬ ਵੱਲ ਮੁੜਨ ਦੇ ਲਈ ਕਿਹਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅੱਜ ਪੂਰੇ ਦਿਨ ਦੇ ਲਈ ਬਹਿਮਲ ਕਲਾਂ ਦੀ ਧਰਤੀ ਤੋਂ ਦਿਖਾਉਂਦੇ ਰਵਾਂਗੇ।
ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ, ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗ ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਕਿ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ, ਹੁਣ ਅਸੀਂ ਕਰਨ ਲੱਗੇ ਆ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਕਿ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ। ਇਸ ਵਕਤ ਦੀ ਤਸਵੀਰ ਆ ਜਿਹੜੀ ਇੰਡੋਜ਼ ਟੀਵੀ ਤੋਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਭਾਈ ਅੰਮ੍ਰਿਤਪਾਲ ਸਿੰਘ ਪਹੁੰਚੇ ਨੇ, ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੇ ਜਿਹੜੀਆਂ ਇਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਤਸਵੀਰ ਦੇ ਵਿੱਚ ਬਹਿਮਲ ਕਲਾਂ ਦੀ ਧਰਤੀ ਤੇ ਅੱਜ ਜਿਹੜਾ ਕਿ ਇਨਸਾਫ ਦੇ ਮੋਰਚੇ ਦੇ ਲਈ, ਬੇਅਦਬੀ ਦੇ ਇਨਸਾਫ ਦੇ ਮੋਰਚੇ ਦੇ ਲਈ ਜਿਹੜੀ ਗੱਲ ਹੋਣੀ ਆ, ਤਾਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਭਾਈ ਸਾਹਿਬ, ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ। ਇੱਥੇ ਸਮਾਗਮ ਸੀ ਗੁਰਦੁਆਰਾ ਟਿੱਬੀ ਸਾਹਿਬ ਵਿਖੇ, ਉੱਥੇ ਅਰਦਾਸ ਬੇਨਤੀ ਹੋਈ ਹੈ, ਤਾਂ ਇੱਥੇ ਹਾਜ਼ਰੀ ਭਰ ਰਹੇ ਹਾਂ। ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਉਹਨਾਂ ਦਾ ਅਸੀਂ ਕੋਈ ਇਨਸਾਫ ਨਹੀਂ ਮੰਗਦੇ, ਕਿਉਂਕਿ ਸ਼ਹੀਦਾਂ ਦਾ ਇਨਸਾਫ ਨਹੀਂ ਮੰਗੀਦਾ। ਉਹਨਾਂ ਨੇ ਆਪਣੀ ਜਾਨ ਗੁਰੂ ਦੇ ਲੇਖੇ ਲਾਈ ਹੈ। ਜਿਵੇਂ ਉਹਨਾਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਪ੍ਰੇਮ ਕੀਤਾ, ਹਰ ਇੱਕ ਸਿੱਖ ਨੂੰ ਇਹ ਅਪੀਲ ਹੈ ਕਿ ਉਹ ਗੁਰੂ ਨੂੰ ਇੰਨਾ ਪ੍ਰੇਮ ਕਰਨ ਵੀ ਜਦੋਂ ਗੁਰੂ ਦੇ ਉੱਤੇ ਕੋਈ ਉਂਗਲ ਚੁੱਕਦਾ ਉਸ ਮੌਕੇ ਦੇ ਉੱਤੇ ਫਿਰ ਤੁਸੀਂ ਨਹੀਂ ਵੇਖਣਾ ਵੀ ਕੌਣ ਹੈ ਕੌਣ ਨਹੀਂ ਹੈਗਾ। ਉਸ ਮੌਕੇ ਤੇ ਇਨਸਾਫ ਹੱਕ ਖਾਲਸੇ ਨੇ ਆਪ ਲੈਣਾ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ, ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ ਸਿੰਘ ਸਾਹਿਬ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ, ਹੁਣ ਅਸੀਂ ਕਰਨ ਲੱਗੇ ਆ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਕਿ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ ਕੇ। ਕੁੰਵਰ ਵਿਜੇ ਪ੍ਰਤਾਪ ਅੰਦਰ ਬੈਠੇ ਹੋਏ ਆ, ਕੋਈ ਸਵਾਲ ਨਹੀਂ ਕਰੋਗੇ? ਨਹੀਂ, ਦੇਖੋ ਆਪਾਂ ਕਿਸੇ ਪ੍ਰਸ਼ਾਸਨ ਦੇ ਬੰਦੇ ਨਾਲ ਸਾਡਾ ਕੋਈ ਸਵਾਲ ਨਹੀਂ ਹੈਗਾ। ਅਸੀਂ ਤਾਂ ਸਿੱਧੀ ਗੱਲ ਹੈ, ਸਿੱਖਾਂ ਨੂੰ ਇਹ ਕਹਿੰਦੇ ਆ ਵੀ ਮੋਰਚਿਆਂ 'ਚ ਕੁਝ ਨਿਕਲੇ ਨਾ ਨਿਕਲੇ, ਕੌਮ ਮਲਾਮਬੰਦ ਹੋਵੇ, ਆਪਣੇ ਹੱਕ ਆਪ ਲੈਣੇ ਸਿੱਖੀ। ਇੱਕ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਕਿਉਂਕਿ ਮੈਨੂੰ ਇਦਾਂ ਲੱਗਦਾ ਹੈਗਾ, ਜਾਂ ਮੈਨੂੰ ਕੀ ਬਾਕੀ ਸਾਰੇ ਪੱਤਰਕਾਰਾਂ ਨੂੰ ਇਹ ਲੱਗਦਾ ਹੈਗਾ ਕਿ ਤੁਹਾਡੇ ਨਾਂ ਦੇ ਉੱਤੇ 2 ਧਿਰਾਂ ਬਣ ਗਈਆਂ ਨੇ, ਵੰਡੇ ਗਏ ਨੇ ਲੋਕ। ਨਹੀਂ, ਮੈਂ ਸ਼ਾਂਤੀ ਦੀ ਅਪੀਲ ਤਾਂ ਕਰਾਂ ਜੇ ਮਹਾਰਾਜ ਦੀ ਬੇਅਦਬੀ ਨਾ ਹੋਈ ਹੋਵੇ, ਜੇ ਸਾਡੇ ਨੌਜਵਾਨ ਨਾ ਮਰਨ, ਮੈਂ ਸੱਚ ਬੋਲਣੋਂ ਹਟ ਜਾਵਾਂ। ਜੇ ਤੁਸੀਂ ਚਾਹੁੰਦੇ ਜੇ ਮੈਂ ਸੱਚ ਨਾ ਬੋਲਾਂ, ਤੇ ਸ਼ਾਂਤੀ ਦੀ ਅਪੀਲ ਤੇ ਉੱਥੇ ਹੋ ਸਕਦੀ ਹੈ ਤੇ ਜਿੱਥੇ ਸ਼ਾਂਤੀ ਹੋਵੇ ਨਾ, ਉੱਥੇ ਮੈਂ ਸ਼ਾਂਤੀ ਦੀਆਂ ਅਪੀਲਾਂ ਕਰੀ ਜਾਵਾਂ। ਮੈਂ ਨਹੀਂ ਇਹ ਕੰਮ ਕਰ ਸਕਦਾ, ਝੂਠ ਮੇਰੇ ਕੋਲ ਬੋਲਣ ਨਹੀਂ ਆਉਂਦਾ। ਇਸ ਤੋਂ ਅਗਰ ਗੁਰੂ ਦੀ ਬੇਅਦਬੀ ਜਿਹੜੀ ਹੋਈ ਹੈ, 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਤੁਸੀਂ ਹੁਣ ਫਲੈਸ਼ ਹੋ ਕੇ ਸਾਹਮਣੇ ਆ ਰਹੇ ਗੁਰੂ ਦੀ ਸੇਵਾ 'ਚ ਸਿੱਖ ਕੌਮ ਵਾਸਤੇ, ਤੁਸੀਂ ਕੀ ਐਫਰਟਸ ਕਰੋਗੇ? ਦੇਖੋ, ਅਸੀਂ ਤੇ ਇਹ ਕਿਹਾ ਵਾ ਵੀ ਬੇਅਦਬੀ ਜਿੱਥੇ ਹੁੰਦੀ ਹੈ ਸਿੱਖਾਂ ਨੂੰ ਪਹੁੰਚ ਕੇ ਆਪ ਹੱਕ ਲੈਣਾ ਪੈਣਾ ਹੈ। ਕਿਸੇ ਦੇ ਉੱਤੇ ਓਟ ਨਹੀਂ ਰੱਖਣ ਦੀ ਲੋੜ, ਨਾ ਪ੍ਰਸ਼ਾਸਨ ਤੇ ਨਾ। 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਇਹਦੇ ਵਾਸਤੇ ਕੀ ਐਫਰਟਸ ਹੈ ਤੁਹਾਡੇ? ਉਹੀ ਦੱਸ ਰਹੇ ਹਾਂ ਬਾਰ-ਬਾਰ ਵੀ ਇੱਥੇ ਆਏ ਆ, ਸਟੇਜ ਤੋਂ ਦੱਸਾਂਗੇ ਕੀ ਹੈ। ਇਸ ਤੋਂ ਬਾਅਦ ਤੁਹਾਡਾ ਕੀ ਸੰਘਰਸ਼ ਹੋਊਗਾ? ਸਟੇਜ ਤੋਂ ਦੱਸ ਦਿਆਂਗੇ ਸਰ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰ ਆ ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਜਾਂਦੇ ਨਜ਼ਰ ਆ ਰਹੇ ਨੇ। ਤਾਂ ਇਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਨੂੰ ਪੁੱਛਿਆ ਗਿਆ ਕਿ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਪਰ ਅੰਮ੍ਰਿਤਪਾਲ ਸਿੰਘ ਦਾ ਕਹਿਣਾ ਸੀ ਕਿ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਜੇਕਰ ਸਾਡੇ ਪਿਓ ਦੀ ਪੱਗ ਆ ਜਿਹੜੀ ਉਹ ਗਲੀਆਂ ਦੇ ਵਿੱਚ ਨਾ ਰੋਲੀ ਗਈ ਹੋਵੇ। ਤਾਂ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਕਿ ਪਿਛਲੇ 7 ਸਾਲਾਂ ਤੋਂ ਬਹਿਮਲ ਕਲਾਂ ਦੀ ਧਰਤੀ ਤੇ ਜਿਹੜਾ ਮੋਰਚਾ ਲਗਾਇਆ ਗਿਆ, ਉਸ ਦਾ ਇਨਸਾਫ ਜੇਕਰ ਦੇ ਦਿੱਤਾ ਜਾਂਦਾ। ਤਾਂ ਇਸ ਵਕਤ ਦੀ ਜਿਹੜੀ ਇਹ ਗੱਲਬਾਤ ਅਸੀਂ ਤੁਹਾਡੇ ਨਾਲ ਸਾਂਝੀ ਕਰੀ ਆ। ਭਾਈ ਅੰਮ੍ਰਿਤਪਾਲ ਸਿੰਘ ਬਹਿਮਲ ਕਲਾਂ ਦੀ ਧਰਤੀ ਤੇ ਪਹੁੰਚਿਆ, ਤਾਂ ਉਹਨਾਂ ਦੇ ਨਾਲ ਜਦੋਂ ਮੁਲਾਕਾਤ ਹੋਈ ਤਾਂ ਭਾਈ ਅੰਮ੍ਰਿਤਪਾਲ ਸਿੰਘ ਨੇ ਪੰਜਾਬ ਦੀ ਨੌਜਵਾਨੀ ਨੂੰ ਫੇਰ ਪੰਜਾਬ ਵੱਲ ਮੁੜਨ ਦੇ ਲਈ ਕਿਹਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅੱਜ ਪੂਰੇ ਦਿਨ ਦੇ ਲਈ ਬਹਿਮਲ ਕਲਾਂ ਦੀ ਧਰਤੀ ਤੋਂ ਦਿਖਾਉਂਦੇ ਰਵਾਂਗੇ।
ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ ਜਾਂ ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ ਹੁਣ ਅਸੀਂ ਕਰਨ ਲੱਗੇ ਆ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ। ਇਸ ਵਕਤ ਦੀ ਤਸਵੀਰ ਆ ਜਿਹੜੀ ਇੰਡੋਜ਼ ਟੀਵੀ ਤੋਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਭਾਈ ਅਮਰਤਪਾਲ ਸਿੰਘ ਪਹੁੰਚੇ ਨੇ, ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੇ ਜਿਹੜੀਆਂ ਇਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਤਸਵੀਰ ਦੇ ਵਿੱਚ ਬਹਿਮਲ ਕਲਾਂ ਦੀ ਧਰਤੀ ਤੇ ਅੱਜ ਜਿਹੜਾ ਕਿ ਇਨਸਾਫ ਦੇ ਮੋਰਚੇ ਦੇ ਲਈ, ਬੇਅਦਬੀ ਦੇ ਇਨਸਾਫ ਦੇ ਮੋਰਚੇ ਦੇ ਲਈ ਜਿਹੜੀ ਗੱਲ ਹੋਣੀ ਆ, ਤਾਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਭਾਈ ਸਾਹਿਬ, ਭਾਈ ਅਮਰਤਪਾਲ ਸਿੰਘ ਦੇ ਨਾਲ। ਇੱਥੇ ਸਮਾਗਮ ਸੀ ਗੁਰਦੁਆਰਾ ਟਿੱਬੀ ਸਾਹਿਬ ਵਿਖੇ, ਉੱਥੇ ਅਰਦਾਸ ਬੇਨਤੀ ਹੋਈ ਹੈ, ਤਾਂ ਇੱਥੇ ਹਾਜ਼ਰੀ ਭਰ ਰਹੇ ਹਾਂ। ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਉਹਨਾਂ ਦਾ ਅਸੀਂ ਕੋਈ ਇਨਸਾਫ ਨਹੀਂ ਮੰਗਦੇ, ਕਿਉਂਕਿ ਸ਼ਹੀਦਾਂ ਦਾ ਇਨਸਾਫ ਨਹੀਂ ਮੰਗੀਦਾ। ਉਹਨਾਂ ਨੇ ਆਪਣੀ ਜਾਨ ਗੁਰੂ ਦੇ ਲੇਖੇ ਲਾਈ ਹੈ। ਜਿਵੇਂ ਉਹਨਾਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਪ੍ਰੇਮ ਕੀਤਾ, ਹਰ ਇੱਕ ਸਿੱਖ ਨੂੰ ਇਹ ਅਪੀਲ ਹੈ ਕਿ ਉਹ ਗੁਰੂ ਨੂੰ ਇੰਨਾ ਪ੍ਰੇਮ ਕਰਨ ਵੀ ਜਦੋਂ ਗੁਰੂ ਦੇ ਉੱਤੇ ਕੋਈ ਉਂਗਲ ਚੁੱਕਦਾ ਉਸ ਮੌਕੇ ਦੇ ਉੱਤੇ ਫਿਰ ਤੁਸੀਂ ਨਹੀਂ ਵੇਖਣਾ ਵੀ ਕੌਣ ਹੈ ਕੌਣ ਨਹੀਂ ਹੈਗਾ। ਉਸ ਮੌਕੇ ਤੇ ਇਨਸਾਫ ਹੱਕ ਖਾਲਸੇ ਨੇ ਆਪ ਲੈਣਾ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ ਜਾਂ ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ ਸਿੰਘ ਸਾਹਿਬ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ ਹੁਣ ਅਸੀਂ ਕਰਨ ਲੱਗੇ ਆ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ ਕੁੰਵਰ ਵਿਜੇ ਪ੍ਰਤਾਪ ਅੰਦਰ ਬੈਠੇ ਹੋਏ ਆ, ਕੋਈ ਸਵਾਲ ਨਹੀਂ ਕਰੋਗੇ? ਨਹੀਂ, ਦੇਖੋ ਆਪਾਂ ਕਿਸੇ ਪ੍ਰਸ਼ਾਸਨ ਦੇ ਬੰਦੇ ਨਾਲ ਸਾਡਾ ਕੋਈ ਸਵਾਲ ਨਹੀਂ ਹੈਗਾ। ਅਸੀਂ ਤਾਂ ਸਿੱਧੀ ਗੱਲ ਹੈ ਸਿੱਖਾਂ ਨੂੰ ਇਹ ਕਹਿੰਦੇ ਆ ਵੀ ਮੋਰਚਿਆਂ 'ਚ ਕੁਝ ਨਿਕਲੇ ਨਾ ਨਿਕਲੇ, ਕੌਮ ਲਾਮਬੰਦ ਹੋਵੇ, ਆਪਣੇ ਹੱਕ ਆਪ ਲੈਣੇ ਸਿੱਖੀ। ਇੱਕ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਕਿਉਂਕਿ ਮੈਨੂੰ ਇਦਾਂ ਲੱਗਦਾ ਹੈਗਾ, ਜਾਂ ਮੈਨੂੰ ਕੀ ਬਾਕੀ ਸਾਰੇ ਪੱਤਰਕਾਰਾਂ ਨੂੰ ਵੀ ਇਹ ਲੱਗਦਾ ਹੈਗਾ ਕਿ ਤੁਹਾਡੇ ਨਾਂ ਦੇ ਉੱਤੇ 2 ਧਿਰਾਂ ਬਣ ਗਈਆਂ ਨੇ, ਵੰਡੇ ਗਏ ਨੇ। ਨਹੀਂ, ਮੈਂ ਸ਼ਾਂਤੀ ਦੀ ਅਪੀਲ ਤਾਂ ਕਰਾਂ ਜੇ ਮਹਾਰਾਜ ਦੀ ਬੇਅਦਬੀ ਨਾ ਹੋਈ ਹੋਵੇ, ਜੇ ਸਾਡੇ ਨੌਜਵਾਨ ਨਾ ਮਰਨ, ਮੈਂ ਸੱਚ ਬੋਲਣੋਂ ਹਟ ਜਾਵਾਂ। ਜੇ ਤੁਸੀਂ ਚਾਹੁੰਦੇ ਜੇ ਮੈਂ ਸੱਚ ਨਾ ਬੋਲਾਂ ਤੇ ਸ਼ਾਂਤੀ ਦੀ ਅਪੀਲ ਤੇ ਉੱਥੇ ਹੋ ਸਕਦੀ ਹੈ। ਤੇ ਜਿੱਥੇ ਸ਼ਾਂਤੀ ਹੋਵੇ ਨਾ ਉੱਥੇ ਮੈਂ ਵੀ ਸ਼ਾਂਤੀ ਦੀਆਂ ਅਪੀਲਾਂ ਕਰੀ ਜਾਵਾਂ। ਮੈਂ ਨਹੀਂ ਇਹ ਕੰਮ ਕਰ ਸਕਦਾ, ਝੂਠ ਮੇਰੇ ਕੋਲ ਬੋਲਣੀ ਆਉਂਦਾ। ਇਸ ਤੋਂ ਅਗਲਾ ਗੁਰੂ ਦੀ ਬੇਅਦਬੀ ਜਿਹੜੀ ਹੋਈ ਹੈ, 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ। ਤੁਸੀਂ ਹੁਣ ਫਲੈਸ਼ ਹੋ ਕੇ ਸਾਹਮਣੇ ਆ ਰਹੇ ਗੁਰੂ ਦੀ ਸੇਵਾ 'ਚ ਸਿੱਖ ਕੌਮ ਵਾਸਤੇ, ਤੁਸੀਂ ਕੀ ਐਫਰਟਸ ਕਰੋਗੇ? ਦੇਖੋ, ਅਸੀਂ ਤੇ ਇਹ ਕਿਹਾ ਵਾ ਵੀ ਬੇਅਦਬੀ ਜਿੱਥੇ ਹੁੰਦੀ ਹੈ ਸਿੱਖਾਂ ਨੂੰ ਪਹੁੰਚ ਕੇ ਆਪ ਹੱਕ ਲੈਣਾ ਪੈਣਾ। ਕਿਸੇ ਦੇ ਉੱਤੇ ਓਟ ਨਹੀਂ ਰੱਖਣ ਦੀ ਲੋੜ, ਨਾ ਪ੍ਰਸ਼ਾਸਨ ਤੇ ਨਾ ਕਿਸੇ। 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਇਹਦੇ ਵਾਸਤੇ ਕੀ ਐਫਰਟਸ ਹੈ ਤੁਹਾਡੇ? ਉਹੀ ਦੱਸ ਰਹੇ ਆ ਬਾਰ-ਬਾਰ ਵੀ ਇੱਥੇ ਆਏ ਆ, ਸਟੇਜ ਤੋਂ ਦੱਸਾਂਗੇ ਕੀ ਹੈ। ਇਸ ਤੋਂ ਬਾਅਦ ਤੁਹਾਡਾ ਕੀ ਸੰਘਰਸ਼ ਹੋਊਗਾ? ਸਟੇਜ ਤੋਂ ਦੱਸ ਦਿਆਂਗੇ ਸਰ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰ ਆ ਜਿਹੜੀ ਭਾਈ ਅਮਰਤਪਾਲ ਸਿੰਘ ਜਾਂਦੇ ਨਜ਼ਰ ਆ ਰਹੇ ਨੇ। ਤਾਂ ਇਸ ਦੇ ਵਿੱਚ ਅਮਰਤਪਾਲ ਸਿੰਘ ਨੂੰ ਪੁੱਛਿਆ ਗਿਆ ਕਿ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਪਰ ਅਮਰਤਪਾਲ ਸਿੰਘ ਦਾ ਕਹਿਣਾ ਸੀ ਕਿ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਜੇਕਰ ਸਾਡੇ ਪਿਓ ਦੀ ਪੱਗ ਆ ਜਿਹੜੀ ਉਹ ਗਲੀਆਂ ਦੇ ਵਿੱਚ ਨਾ ਰੋਲੀ ਗਈ ਹੋਵੇ। ਤਾਂ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਕਿ ਪਿਛਲੇ 7 ਸਾਲਾਂ ਤੋਂ ਬਹਿਮਲ ਕਲਾਂ ਦੀ ਧਰਤੀ ਤੇ ਜਿਹੜਾ ਮੋਰਚਾ ਲਗਾਇਆ ਗਿਆ ਉਸ ਦਾ ਇਨਸਾਫ ਜੇਕਰ ਦੇ ਦਿੱਤਾ ਜਾਂਦਾ। ਤਾਂ ਇਸ ਵਕਤ ਦੀ ਜਿਹੜੀ ਇਹ ਗੱਲਬਾਤ ਅਸੀਂ ਤੁਹਾਡੇ ਨਾਲ ਸਾਂਝੀ ਕਰੀ ਆ। ਭਾਈ ਅਮਰਤਪਾਲ ਸਿੰਘ ਬਹਿਮਲ ਕਲਾਂ ਦੀ ਧਰਤੀ ਤੇ ਪਹੁੰਚਿਆ, ਤਾਂ ਉਹਨਾਂ ਦੇ ਨਾਲ ਜਦੋਂ ਮੁਲਾਕਾਤ ਹੋਈ ਤਾਂ ਭਾਈ ਅਮਰਤਪਾਲ ਸਿੰਘ ਨੇ ਪੰਜਾਬ ਦੀ ਨੌਜਵਾਨੀ ਨੂੰ ਫੇਰ ਪੰਜਾਬ ਵੱਲ ਮੁੜਨ ਦੇ ਲਈ ਕਿਹਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅੱਜ ਪੂਰੇ ਦਿਨ ਦੇ ਲਈ ਬਹਿਮਲ ਕਲਾਂ ਦੀ ਧਰਤੀ ਤੋਂ ਦਿਖਾਉਂਦੇ ਰਵਾਂਗੇ।
ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ ਜਾਂ ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ ਹੁਣ ਅਸੀਂ ਕਰਨ ਲੱਗੇ ਆ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ। ਇਸ ਵਕਤ ਦੀ ਤਸਵੀਰ ਆ ਜਿਹੜੀ ਇੰਡੋਜ਼ ਟੀਵੀ ਤੋਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਭਾਈ ਅਮਰਤਪਾਲ ਸਿੰਘ ਪਹੁੰਚੇ ਨੇ, ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੇ ਜਿਹੜੀਆਂ ਇਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਤਸਵੀਰ ਦੇ ਵਿੱਚ ਬਹਿਮਲ ਕਲਾਂ ਦੀ ਧਰਤੀ ਤੇ ਅੱਜ ਜਿਹੜਾ ਕਿ ਇਨਸਾਫ ਦੇ ਮੋਰਚੇ ਦੇ ਲਈ, ਬੇਅਦਬੀ ਦੇ ਇਨਸਾਫ ਦੇ ਮੋਰਚੇ ਦੇ ਲਈ ਜਿਹੜੀ ਗੱਲ ਹੋਣੀ ਆ, ਤਾਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਭਾਈ ਸਾਹਿਬ, ਭਾਈ ਅਮਰਤਪਾਲ ਸਿੰਘ ਦੇ ਨਾਲ। ਇੱਥੇ ਸਮਾਗਮ ਸੀ ਗੁਰਦੁਆਰਾ ਟਿੱਬੀ ਸਾਹਿਬ ਵਿਖੇ, ਉੱਥੇ ਅਰਦਾਸ ਬੇਨਤੀ ਹੋਈ ਹੈ, ਤਾਂ ਇੱਥੇ ਹਾਜ਼ਰੀ ਭਰ ਰਹੇ ਹਾਂ। ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਉਹਨਾਂ ਦਾ ਅਸੀਂ ਕੋਈ ਇਨਸਾਫ ਨਹੀਂ ਮੰਗਦੇ, ਕਿਉਂਕਿ ਸ਼ਹੀਦਾਂ ਦਾ ਇਨਸਾਫ ਨਹੀਂ ਮੰਗੀਦਾ। ਉਹਨਾਂ ਨੇ ਆਪਣੀ ਜਾਨ ਗੁਰੂ ਦੇ ਲੇਖੇ ਲਾਈ ਹੈ। ਜਿਵੇਂ ਉਹਨਾਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਪ੍ਰੇਮ ਕੀਤਾ, ਹਰ ਇੱਕ ਸਿੱਖ ਨੂੰ ਇਹ ਅਪੀਲ ਹੈ ਕਿ ਉਹ ਗੁਰੂ ਨੂੰ ਇੰਨਾ ਪ੍ਰੇਮ ਕਰਨ ਵੀ ਜਦੋਂ ਗੁਰੂ ਦੇ ਉੱਤੇ ਕੋਈ ਉਂਗਲ ਚੁੱਕਦਾ ਉਸ ਮੌਕੇ ਦੇ ਉੱਤੇ ਫਿਰ ਤੁਸੀਂ ਨਹੀਂ ਵੇਖਣਾ ਵੀ ਕੌਣ ਹੈ ਕੌਣ ਨਹੀਂ ਹੈਗਾ। ਉਸ ਮੌਕੇ ਤੇ ਇਨਸਾਫ ਹੱਕ ਖਾਲਸੇ ਨੇ ਆਪ ਲੈਣਾ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ ਜਾਂ ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ ਸਿੰਘ ਸਾਹਿਬ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ ਹੁਣ ਅਸੀਂ ਕਰਨ ਲੱਗੇ ਆ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ ਕੁੰਵਰ ਵਿਜੇ ਪ੍ਰਤਾਪ ਅੰਦਰ ਬੈਠੇ ਹੋਏ ਆ, ਕੋਈ ਸਵਾਲ ਨਹੀਂ ਕਰੋਗੇ? ਨਹੀਂ, ਦੇਖੋ ਆਪਾਂ ਕਿਸੇ ਪ੍ਰਸ਼ਾਸਨ ਦੇ ਬੰਦੇ ਨਾਲ ਸਾਡਾ ਕੋਈ ਸਵਾਲ ਨਹੀਂ ਹੈਗਾ। ਅਸੀਂ ਤਾਂ ਸਿੱਧੀ ਗੱਲ ਹੈ ਸਿੱਖਾਂ ਨੂੰ ਇਹ ਕਹਿੰਦੇ ਆ ਵੀ ਮੋਰਚਿਆਂ 'ਚ ਕੁਝ ਨਿਕਲੇ ਨਾ ਨਿਕਲੇ, ਕੌਮ ਲਾਮਬੰਦ ਹੋਵੇ, ਆਪਣੇ ਹੱਕ ਆਪ ਲੈਣੇ ਸਿੱਖੀ। ਇੱਕ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਕਿਉਂਕਿ ਮੈਨੂੰ ਇਦਾਂ ਲੱਗਦਾ ਹੈਗਾ, ਜਾਂ ਮੈਨੂੰ ਕੀ ਬਾਕੀ ਸਾਰੇ ਪੱਤਰਕਾਰਾਂ ਨੂੰ ਵੀ ਇਹ ਲੱਗਦਾ ਹੈਗਾ ਕਿ ਤੁਹਾਡੇ ਨਾਂ ਦੇ ਉੱਤੇ 2 ਧਿਰਾਂ ਬਣ ਗਈਆਂ ਨੇ, ਵੰਡੇ ਗਏ ਨੇ ਲੋਕ। ਨਹੀਂ, ਮੈਂ ਸ਼ਾਂਤੀ ਦੀ ਅਪੀਲ ਤਾਂ ਕਰਾਂ ਜੇ ਮਹਾਰਾਜ ਦੀ ਬੇਅਦਬੀ ਨਾ ਹੋਈ ਹੋਵੇ, ਜੇ ਸਾਡੇ ਨੌਜਵਾਨ ਨਾ ਮਰਨ, ਮੈਂ ਸੱਚ ਬੋਲਣੋਂ ਹਟ ਜਾਵਾਂ। ਜੇ ਤੁਸੀਂ ਚਾਹੁੰਦੇ ਜੇ ਮੈਂ ਸੱਚ ਨਾ ਬੋਲਾਂ ਤੇ ਸ਼ਾਂਤੀ ਦੀ ਅਪੀਲ ਤੇ ਉੱਥੇ ਹੋ ਸਕਦੀ ਹੈ। ਤੇ ਜਿੱਥੇ ਸ਼ਾਂਤੀ ਹੋਵੇ ਨਾ ਉੱਥੇ ਮੈਂ ਵੀ ਸ਼ਾਂਤੀ ਦੀਆਂ ਅਪੀਲਾਂ ਕਰੀ ਜਾਵਾਂ। ਮੈਂ ਨਹੀਂ ਇਹ ਕੰਮ ਕਰ ਸਕਦਾ, ਝੂਠ ਮੇਰੇ ਕੋਲ ਬੋਲਣੀ ਆਉਂਦਾ। ਇਸ ਤੋਂ ਅਗਲਾ ਗੁਰੂ ਦੀ ਬੇਅਦਬੀ ਜਿਹੜੀ ਹੋਈ ਹੈ, 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ। ਤੁਸੀਂ ਹੁਣ ਫਲੈਸ਼ ਹੋ ਕੇ ਸਾਹਮਣੇ ਆ ਰਹੇ ਗੁਰੂ ਦੀ ਸੇਵਾ 'ਚ ਸਿੱਖ ਕੌਮ ਵਾਸਤੇ, ਤੁਸੀਂ ਕੀ ਐਫਰਟਸ ਕਰੋਗੇ? ਦੇਖੋ, ਅਸੀਂ ਤੇ ਇਹ ਕਿਹਾ ਵਾ ਵੀ ਬੇਅਦਬੀ ਜਿੱਥੇ ਹੁੰਦੀ ਹੈ ਸਿੱਖਾਂ ਨੂੰ ਪਹੁੰਚ ਕੇ ਆਪ ਹੱਕ ਲੈਣਾ ਪੈਣਾ। ਕਿਸੇ ਦੇ ਉੱਤੇ ਓਟ ਨਹੀਂ ਰੱਖਣ ਦੀ ਲੋੜ, ਨਾ ਪ੍ਰਸ਼ਾਸਨ ਤੇ ਨਾ ਕਿਸੇ। 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਇਹਦੇ ਵਾਸਤੇ ਕੀ ਐਫਰਟਸ ਹੈ ਤੁਹਾਡੇ? ਉਹੀ ਦੱਸ ਰਹੇ ਆ ਬਾਰ-ਬਾਰ ਵੀ ਇੱਥੇ ਆਏ ਆ, ਸਟੇਜ ਤੋਂ ਦੱਸਾਂਗੇ ਕੀ ਹੈ। ਇਸ ਤੋਂ ਬਾਅਦ ਤੁਹਾਡਾ ਕੀ ਸੰਘਰਸ਼ ਹੋਊਗਾ? ਸਟੇਜ ਤੋਂ ਦੱਸ ਦਿਆਂਗੇ ਸਰ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰ ਆ ਜਿਹੜੀ ਭਾਈ ਅਮਰਤਪਾਲ ਸਿੰਘ ਜਾਂਦੇ ਨਜ਼ਰ ਆ ਰਹੇ ਨੇ। ਤਾਂ ਇਸ ਦੇ ਵਿੱਚ ਅਮਰਤਪਾਲ ਸਿੰਘ ਨੂੰ ਪੁੱਛਿਆ ਗਿਆ ਕਿ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਪਰ ਅਮਰਤਪਾਲ ਸਿੰਘ ਦਾ ਕਹਿਣਾ ਸੀ ਕਿ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਜੇਕਰ ਸਾਡੇ ਪਿਓ ਦੀ ਪੱਗ ਆ ਜਿਹੜੀ ਉਹ ਗਲੀਆਂ ਦੇ ਵਿੱਚ ਨਾ ਰੋਲੀ ਗਈ ਹੋਵੇ। ਤਾਂ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਕਿ ਪਿਛਲੇ 7 ਸਾਲਾਂ ਤੋਂ ਬਹਿਮਲ ਕਲਾਂ ਦੀ ਧਰਤੀ ਤੇ ਜਿਹੜਾ ਮੋਰਚਾ ਲਗਾਇਆ ਗਿਆ ਉਸ ਦਾ ਇਨਸਾਫ ਜੇਕਰ ਦੇ ਦਿੱਤਾ ਜਾਂਦਾ। ਤਾਂ ਇਸ ਵਕਤ ਦੀ ਜਿਹੜੀ ਇਹ ਗੱਲਬਾਤ ਅਸੀਂ ਤੁਹਾਡੇ ਨਾਲ ਸਾਂਝੀ ਕਰੀ ਆ। ਭਾਈ ਅਮਰਤਪਾਲ ਸਿੰਘ ਬਹਿਮਲ ਕਲਾਂ ਦੀ ਧਰਤੀ ਤੇ ਪਹੁੰਚਿਆ, ਤਾਂ ਉਹਨਾਂ ਦੇ ਨਾਲ ਜਦੋਂ ਮੁਲਾਕਾਤ ਹੋਈ ਤਾਂ ਭਾਈ ਅਮਰਤਪਾਲ ਸਿੰਘ ਨੇ ਪੰਜਾਬ ਦੀ ਨੌਜਵਾਨੀ ਨੂੰ ਫੇਰ ਪੰਜਾਬ ਵੱਲ ਮੁੜਨ ਦੇ ਲਈ ਕਿਹਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅੱਜ ਪੂਰੇ ਦਿਨ ਦੇ ਲਈ ਬਹਿਮਲ ਕਲਾਂ ਦੀ ਧਰਤੀ ਤੋਂ ਦਿਖਾਉਂਦੇ ਰਵਾਂਗੇ।
ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ ਜਾਂ ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ, ਹੁਣ ਅਸੀਂ ਕਰਨ ਲੱਗੇ ਆ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ। ਇਸ ਵਕਤ ਦੀ ਤਸਵੀਰ ਆ ਜਿਹੜੀ ਇੰਡੋਜ਼ ਟੀਵੀ ਤੋਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਭਾਈ ਅਮਰਤਪਾਲ ਸਿੰਘ ਪਹੁੰਚੇ ਨੇ, ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੇ ਜਿਹੜੀਆਂ ਇਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਤਸਵੀਰ ਦੇ ਵਿੱਚ ਬਹਿਮਲ ਕਲਾਂ ਦੀ ਧਰਤੀ ਤੇ ਅੱਜ ਜਿਹੜਾ ਕਿ ਇਨਸਾਫ ਦੇ ਮੋਰਚੇ ਦੇ ਲਈ, ਬੇਅਦਬੀ ਦੇ ਇਨਸਾਫ ਦੇ ਮੋਰਚੇ ਦੇ ਲਈ ਜਿਹੜੀ ਗੱਲ ਹੋਣੀ ਆ, ਤਾਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਭਾਈ ਸਾਹਿਬ, ਭਾਈ ਅਮਰਤਪਾਲ ਸਿੰਘ ਦੇ ਨਾਲ। ਇੱਥੇ ਸਮਾਗਮ ਸੀ ਗੁਰਦੁਆਰਾ ਟਿੱਬੀ ਸਾਹਿਬ ਵਿਖੇ, ਉੱਥੇ ਅਰਦਾਸ ਬੇਨਤੀ ਹੋਈ ਹੈ, ਤਾਂ ਇੱਥੇ ਹਾਜ਼ਰੀ ਭਰ ਰਹੇ ਹਾਂ। ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਉਹਨਾਂ ਦਾ ਅਸੀਂ ਕੋਈ ਇਨਸਾਫ ਨਹੀਂ ਮੰਗਦੇ, ਕਿਉਂਕਿ ਸ਼ਹੀਦਾਂ ਦਾ ਇਨਸਾਫ ਨਹੀਂ ਮੰਗੀਦਾ। ਉਹਨਾਂ ਨੇ ਆਪਣੀ ਜਾਨ ਗੁਰੂ ਦੇ ਲੇਖੇ ਲਾਈ ਹੈ। ਜਿਵੇਂ ਉਹਨਾਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਪ੍ਰੇਮ ਕੀਤਾ, ਹਰ ਇੱਕ ਸਿੱਖ ਨੂੰ ਇਹ ਅਪੀਲ ਹੈ ਕਿ ਉਹ ਗੁਰੂ ਨੂੰ ਇੰਨਾ ਪ੍ਰੇਮ ਕਰਨ ਵੀ ਜਦੋਂ ਗੁਰੂ ਦੇ ਉੱਤੇ ਕੋਈ ਉਂਗਲ ਚੁੱਕਦਾ ਉਸ ਮੌਕੇ ਦੇ ਉੱਤੇ ਫਿਰ ਤੁਸੀਂ ਨਹੀਂ ਵੇਖਣਾ ਵੀ ਕੌਣ ਹੈ ਕੌਣ ਨਹੀਂ ਹੈਗਾ। ਉਸ ਮੌਕੇ ਤੇ ਇਨਸਾਫ ਹੱਕ ਖਾਲਸੇ ਨੇ ਆਪ ਲੈਣਾ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ ਜਾਂ ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ ਸਿੰਘ ਸਾਹਿਬ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ, ਹੁਣ ਅਸੀਂ ਕਰਨ ਲੱਗੇ ਆ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ ਕੁੰਵਰ ਵਿਜੇ ਪ੍ਰਤਾਪ ਅੰਦਰ ਬੈਠੇ ਹੋਏ ਆ, ਕੋਈ ਸਵਾਲ ਨਹੀਂ ਕਰੋਗੇ? ਨਹੀਂ, ਦੇਖੋ ਆਪਾਂ ਕਿਸੇ ਪ੍ਰਸ਼ਾਸਨ ਦੇ ਬੰਦੇ ਨਾਲ ਸਾਡਾ ਕੋਈ ਸਵਾਲ ਨਹੀਂ ਹੈਗਾ। ਅਸੀਂ ਤਾਂ ਸਿੱਧੀ ਗੱਲ ਹੈ, ਸਿੱਖਾਂ ਨੂੰ ਇਹ ਕਹਿੰਦੇ ਆ ਵੀ ਮੋਰਚਿਆਂ 'ਚ ਕੁਝ ਨਿਕਲੇ ਨਾ ਨਿਕਲੇ, ਕੌਮ ਲਾਮਬੰਦ ਹੋਵੇ, ਆਪਣੇ ਹੱਕ ਆਪ ਲੈਣੇ ਸਿੱਖੀ। ਇੱਕ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਕਿਉਂਕਿ ਮੈਨੂੰ ਇਦਾਂ ਲੱਗਦਾ ਹੈਗਾ, ਜਾਂ ਮੈਨੂੰ ਕੀ ਬਾਕੀ ਸਾਰੇ ਪੱਤਰਕਾਰਾਂ ਨੂੰ ਵੀ ਇਹ ਲੱਗਦਾ ਹੈਗਾ ਕਿ ਤੁਹਾਡੇ ਨਾਂ ਦੇ ਉੱਤੇ 2 ਧਿਰਾਂ ਬਣ ਗਈਆਂ ਨੇ, ਵੰਡੇ ਗਏ ਨੇ ਲੋਕ। ਨਹੀਂ, ਮੈਂ ਸ਼ਾਂਤੀ ਦੀ ਅਪੀਲ ਤਾਂ ਕਰਾਂ ਜੇ ਮਹਾਰਾਜ ਦੀ ਬੇਅਦਬੀ ਨਾ ਹੋਈ ਹੋਵੇ, ਜੇ ਸਾਡੇ ਨੌਜਵਾਨ ਨਾ ਮਰਨ, ਮੈਂ ਸੱਚ ਬੋਲਣੋਂ ਹਟ ਜਾਵਾਂ। ਜੇ ਤੁਸੀਂ ਚਾਹੁੰਦੇ ਜੇ ਮੈਂ ਸੱਚ ਨਾ ਬੋਲਾਂ ਤੇ ਸ਼ਾਂਤੀ ਦੀ ਅਪੀਲ ਤੇ ਉੱਥੇ ਹੋ ਸਕਦੀ ਹੈ। ਤੇ ਜਿੱਥੇ ਸ਼ਾਂਤੀ ਹੋਵੇ ਨਾ, ਉੱਥੇ ਮੈਂ ਵੀ ਸ਼ਾਂਤੀ ਦੀਆਂ ਅਪੀਲਾਂ ਕਰੀ ਜਾਵਾਂ। ਮੈਂ ਨਹੀਂ ਇਹ ਕੰਮ ਕਰ ਸਕਦਾ, ਝੂਠ ਮੇਰੇ ਕੋਲ ਬੋਲਣਾ ਨਹੀਂ ਆਉਂਦਾ। ਇਸ ਤੋਂ ਅਗਰ ਗੁਰੂ ਦੀ ਬੇਅਦਬੀ ਜਿਹੜੀ ਹੋਈ ਹੈ, 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਤੁਸੀਂ ਹੁਣ ਫਲੈਸ਼ ਹੋ ਕੇ ਸਾਹਮਣੇ ਆ ਰਹੇ ਗੁਰੂ ਦੀ ਸੇਵਾ 'ਚ ਸਿੱਖ ਕੌਮ ਵਾਸਤੇ, ਤੁਸੀਂ ਕੀ ਐਫਰਟਸ ਕਰੋਗੇ? ਦੇਖੋ, ਅਸੀਂ ਤੇ ਇਹ ਕਿਹਾ ਵਾ ਵੀ ਬੇਅਦਬੀ ਜਿੱਥੇ ਹੁੰਦੀ ਹੈ ਸਿੱਖਾਂ ਨੂੰ ਪਹੁੰਚ ਕੇ ਆਪ ਹੱਕ ਲੈਣਾ ਪੈਣਾ ਹੈ। ਕਿਸੇ ਦੇ ਉੱਤੇ ਓਟ ਨਹੀਂ ਰੱਖਣ ਦੀ ਲੋੜ, ਨਾ ਪ੍ਰਸ਼ਾਸਨ ਤੇ ਨਾ ਕਿਸੇ। 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਇਹਦੇ ਵਾਸਤੇ ਕੀ ਐਫਰਟਸ ਹੈ ਤੁਹਾਡੇ? ਉਹੀ ਦੱਸ ਰਹੇ ਆ ਬਾਰ-ਬਾਰ ਵੀ ਇੱਥੇ ਆਏ ਆ, ਸਟੇਜ ਤੋਂ ਦੱਸਾਂਗੇ ਕੀ ਹੈ। ਇਸ ਤੋਂ ਬਾਅਦ ਤੁਹਾਡਾ ਕੀ ਸੰਘਰਸ਼ ਹੋਊਗਾ? ਸਟੇਜ ਤੋਂ ਦੱਸ ਦਿਆਂਗੇ ਸਰ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰ ਆ ਜਿਹੜੀ ਭਾਈ ਅਮਰਤਪਾਲ ਸਿੰਘ ਜਾਂਦੇ ਨਜ਼ਰ ਆ ਰਹੇ ਨੇ। ਤਾਂ ਇਸ ਦੇ ਵਿੱਚ ਅਮਰਤਪਾਲ ਸਿੰਘ ਨੂੰ ਪੁੱਛਿਆ ਗਿਆ ਕਿ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਪਰ ਅਮਰਤਪਾਲ ਸਿੰਘ ਦਾ ਕਹਿਣਾ ਸੀ ਕਿ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਜੇਕਰ ਸਾਡੇ ਪਿਓ ਦੀ ਪੱਗ ਆ ਜਿਹੜੀ ਉਹ ਗਲੀਆਂ ਦੇ ਵਿੱਚ ਨਾ ਰੋਲੀ ਗਈ ਹੋਵੇ। ਤਾਂ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਕਿ ਪਿਛਲੇ 7 ਸਾਲਾਂ ਤੋਂ ਬਹਿਮਲ ਕਲਾਂ ਦੀ ਧਰਤੀ ਤੇ ਜਿਹੜਾ ਮੋਰਚਾ ਲਗਾਇਆ ਗਿਆ ਉਸ ਦਾ ਇਨਸਾਫ ਜੇਕਰ ਦੇ ਦਿੱਤਾ ਜਾਂਦਾ। ਤਾਂ ਇਸ ਵਕਤ ਦੀ ਜਿਹੜੀ ਇਹ ਗੱਲਬਾਤ ਅਸੀਂ ਤੁਹਾਡੇ ਨਾਲ ਸਾਂਝੀ ਕਰੀ ਆ। ਭਾਈ ਅਮਰਤਪਾਲ ਸਿੰਘ ਬਹਿਮਲ ਕਲਾਂ ਦੀ ਧਰਤੀ ਤੇ ਪਹੁੰਚਿਆ, ਤਾਂ ਉਹਨਾਂ ਦੇ ਨਾਲ ਜਦੋਂ ਮੁਲਾਕਾਤ ਹੋਈ ਤਾਂ ਭਾਈ ਅਮਰਤਪਾਲ ਸਿੰਘ ਨੇ ਪੰਜਾਬ ਦੀ ਨੌਜਵਾਨੀ ਨੂੰ ਫੇਰ ਪੰਜਾਬ ਵੱਲ ਮੁੜਨ ਦੇ ਲਈ ਕਿਹਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅੱਜ ਪੂਰੇ ਦਿਨ ਦੇ ਲਈ ਬਹਿਮਲ ਕਲਾਂ ਦੀ ਧਰਤੀ ਤੋਂ ਦਿਖਾਉਂਦੇ ਰਵਾਂਗੇ।
ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ ਜਾਂ ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ, ਹੁਣ ਅਸੀਂ ਕਰਨ ਲੱਗੇ ਆ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ। ਇਸ ਵਕਤ ਦੀ ਤਸਵੀਰ ਆ ਜਿਹੜੀ ਇੰਡੋਜ਼ ਟੀਵੀ ਤੋਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਭਾਈ ਅਮਰਤਪਾਲ ਸਿੰਘ ਪਹੁੰਚੇ ਨੇ, ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੇ ਜਿਹੜੀਆਂ ਇਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਤਸਵੀਰ ਦੇ ਵਿੱਚ ਬਹਿਮਲ ਕਲਾਂ ਦੀ ਧਰਤੀ ਤੇ ਅੱਜ ਜਿਹੜਾ ਕਿ ਇਨਸਾਫ ਦੇ ਮੋਰਚੇ ਦੇ ਲਈ, ਬੇਅਦਬੀ ਦੇ ਇਨਸਾਫ ਦੇ ਮੋਰਚੇ ਦੇ ਲਈ ਜਿਹੜੀ ਗੱਲ ਹੋਣੀ ਆ, ਤਾਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਭਾਈ ਸਾਹਿਬ, ਭਾਈ ਅਮਰਤਪਾਲ ਸਿੰਘ ਦੇ ਨਾਲ। ਇੱਥੇ ਸਮਾਗਮ ਸੀ ਗੁਰਦੁਆਰਾ ਟਿੱਬੀ ਸਾਹਿਬ ਵਿਖੇ, ਉੱਥੇ ਅਰਦਾਸ ਬੇਨਤੀ ਹੋਈ ਹੈ, ਤਾਂ ਇੱਥੇ ਹਾਜ਼ਰੀ ਭਰ ਰਹੇ ਹਾਂ। ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਉਹਨਾਂ ਦਾ ਅਸੀਂ ਕੋਈ ਇਨਸਾਫ ਨਹੀਂ ਮੰਗਦੇ, ਕਿਉਂਕਿ ਸ਼ਹੀਦਾਂ ਦਾ ਇਨਸਾਫ ਨਹੀਂ ਮੰਗੀਦਾ। ਉਹਨਾਂ ਨੇ ਆਪਣੀ ਜਾਨ ਗੁਰੂ ਦੇ ਲੇਖੇ ਲਾਈ ਹੈ। ਜਿਵੇਂ ਉਹਨਾਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਪ੍ਰੇਮ ਕੀਤਾ, ਹਰ ਇੱਕ ਸਿੱਖ ਨੂੰ ਇਹ ਅਪੀਲ ਹੈ ਕਿ ਉਹ ਗੁਰੂ ਨੂੰ ਇੰਨਾ ਪ੍ਰੇਮ ਕਰਨ ਵੀ ਜਦੋਂ ਗੁਰੂ ਦੇ ਉੱਤੇ ਕੋਈ ਉਂਗਲ ਚੁੱਕਦਾ ਹੈ ਉਸ ਮੌਕੇ ਦੇ ਉੱਤੇ ਫਿਰ ਤੁਸੀਂ ਨਹੀਂ ਵੇਖਣਾ ਵੀ ਕੌਣ ਹੈ ਕੌਣ ਨਹੀਂ ਹੈਗਾ। ਉਸ ਮੌਕੇ ਤੇ ਇਨਸਾਫ ਹੱਕ ਖਾਲਸੇ ਨੇ ਆਪ ਲੈਣਾ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ ਜਾਂ ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ ਸਿੰਘ ਸਾਹਿਬ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ, ਹੁਣ ਅਸੀਂ ਕਰਨ ਲੱਗੇ ਆ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ ਕੁੰਵਰ ਵਿਜੇ ਪ੍ਰਤਾਪ ਅੰਦਰ ਬੈਠੇ ਹੋਏ ਆ, ਕੋਈ ਸਵਾਲ ਨਹੀਂ ਕਰੋਗੇ? ਨਹੀਂ, ਦੇਖੋ ਆਪਾਂ ਕਿਸੇ ਪ੍ਰਸ਼ਾਸਨ ਦੇ ਬੰਦੇ ਨਾਲ ਸਾਡਾ ਕੋਈ ਸਵਾਲ ਨਹੀਂ ਹੈਗਾ। ਅਸੀਂ ਤਾਂ ਸਿੱਧੀ ਗੱਲ ਹੈ, ਸਿੱਖਾਂ ਨੂੰ ਇਹ ਕਹਿੰਦੇ ਆ ਵੀ ਮੋਰਚਿਆਂ 'ਚ ਕੁਝ ਨਿਕਲੇ ਨਾ ਨਿਕਲੇ, ਕੌਮ ਲਾਮਬੰਦ ਹੋਵੇ, ਆਪਣੇ ਹੱਕ ਆਪ ਲੈਣੇ ਸਿੱਖੀ। ਇੱਕ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਕਿਉਂਕਿ ਮੈਨੂੰ ਇਦਾਂ ਲੱਗਦਾ ਹੈਗਾ, ਜਾਂ ਮੈਨੂੰ ਕੀ ਬਾਕੀ ਸਾਰੇ ਪੱਤਰਕਾਰਾਂ ਨੂੰ ਵੀ ਇਹ ਲੱਗਦਾ ਹੈਗਾ ਕਿ ਤੁਹਾਡੇ ਨਾਂ ਦੇ ਉੱਤੇ 2 ਧਿਰਾਂ ਬਣ ਗਈਆਂ ਨੇ, ਵੰਡੇ ਗਏ ਨੇ ਲੋਕ। ਨਹੀਂ, ਮੈਂ ਸ਼ਾਂਤੀ ਦੀ ਅਪੀਲ ਤਾਂ ਕਰਾਂ ਜੇ ਮਹਾਰਾਜ ਦੀ ਬੇਅਦਬੀ ਨਾ ਹੋਈ ਹੋਵੇ, ਜੇ ਸਾਡੇ ਨੌਜਵਾਨ ਨਾ ਮਰਨ, ਮੈਂ ਸੱਚ ਬੋਲਣੋਂ ਹਟ ਜਾਵਾਂ। ਜੇ ਤੁਸੀਂ ਚਾਹੁੰਦੇ ਜੇ ਮੈਂ ਸੱਚ ਨਾ ਬੋਲਾਂ ਤੇ ਸ਼ਾਂਤੀ ਦੀ ਅਪੀਲ ਤੇ ਉੱਥੇ ਹੋ ਸਕਦੀ ਹੈ। ਤੇ ਜਿੱਥੇ ਸ਼ਾਂਤੀ ਹੋਵੇ ਨਾ, ਉੱਥੇ ਮੈਂ ਸ਼ਾਂਤੀ ਦੀਆਂ ਅਪੀਲਾਂ ਕਰੀ ਜਾਵਾਂ। ਮੈਂ ਨਹੀਂ ਇਹ ਕੰਮ ਕਰ ਸਕਦਾ, ਝੂਠ ਮੇਰੇ ਕੋਲ ਬੋਲਣੀ ਆਉਂਦਾ। ਇਸ ਤੋਂ ਅਗਰ ਗੁਰੂ ਦੀ ਬੇਅਦਬੀ ਜਿਹੜੀ ਹੋਈ ਹੈ, 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਤੁਸੀਂ ਹੁਣ ਫਲੈਸ਼ ਹੋ ਕੇ ਸਾਹਮਣੇ ਆ ਰਹੇ ਗੁਰੂ ਦੀ ਸੇਵਾ 'ਚ ਸਿੱਖ ਕੌਮ ਵਾਸਤੇ, ਤੁਸੀਂ ਕੀ ਐਫਰਟਸ ਕਰੋਗੇ? ਦੇਖੋ, ਅਸੀਂ ਤੇ ਇਹ ਕਿਹਾ ਵਾ ਵੀ ਬੇਅਦਬੀ ਜਿੱਥੇ ਹੁੰਦੀ ਹੈ ਸਿੱਖਾਂ ਨੂੰ ਪਹੁੰਚ ਕੇ ਆਪ ਹੱਕ ਲੈਣਾ ਪੈਣਾ। ਕਿਸੇ ਦੇ ਉੱਤੇ ਓਟ ਨਹੀਂ ਰੱਖਣ ਦੀ ਲੋੜ, ਨਾ ਪ੍ਰਸ਼ਾਸਨ ਤੇ ਨਾ ਕਿਸੇ। 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਇਹਦੇ ਵਾਸਤੇ ਕੀ ਐਫਰਟਸ ਹੈ ਤੁਹਾਡੇ? ਉਹੀ ਦੱਸ ਰਹੇ ਆ ਬਾਰ-ਬਾਰ ਵੀ ਇੱਥੇ ਆਏ ਆ, ਸਟੇਜ ਤੋਂ ਦੱਸਾਂਗੇ ਕੀ ਹੈ। ਇਸ ਤੋਂ ਬਾਅਦ ਤੁਹਾਡਾ ਕੀ ਸੰਘਰਸ਼ ਹੋਊਗਾ? ਸਟੇਜ ਤੋਂ ਦੱਸ ਦਿਆਂਗੇ ਸਰ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰ ਆ ਜਿਹੜੀ ਭਾਈ ਅਮਰਤਪਾਲ ਸਿੰਘ ਜਾਂਦੇ ਨਜ਼ਰ ਆ ਰਹੇ ਨੇ। ਤਾਂ ਇਸ ਦੇ ਵਿੱਚ ਅਮਰਤਪਾਲ ਸਿੰਘ ਨੂੰ ਪੁੱਛਿਆ ਗਿਆ ਕਿ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਪਰ ਅਮਰਤਪਾਲ ਸਿੰਘ ਦਾ ਕਹਿਣਾ ਸੀ ਕਿ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਜੇਕਰ ਸਾਡੇ ਪਿਓ ਦੀ ਪੱਗ ਆ ਜਿਹੜੀ ਉਹ ਗਲੀਆਂ ਦੇ ਵਿੱਚ ਨਾ ਰੋਲੀ ਗਈ ਹੋਵੇ। ਤਾਂ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਕਿ ਪਿਛਲੇ 7 ਸਾਲਾਂ ਤੋਂ ਬਹਿਮਲ ਕਲਾਂ ਦੀ ਧਰਤੀ ਤੇ ਜਿਹੜਾ ਮੋਰਚਾ ਲਗਾਇਆ ਗਿਆ ਉਸ ਦਾ ਇਨਸਾਫ ਜੇਕਰ ਦੇ ਦਿੱਤਾ ਜਾਂਦਾ। ਤਾਂ ਇਸ ਵਕਤ ਦੀ ਜਿਹੜੀ ਇਹ ਗੱਲਬਾਤ ਅਸੀਂ ਤੁਹਾਡੇ ਨਾਲ ਸਾਂਝੀ ਕਰੀ ਆ। ਭਾਈ ਅਮਰਤਪਾਲ ਸਿੰਘ ਬਹਿਮਲ ਕਲਾਂ ਦੀ ਧਰਤੀ ਤੇ ਪਹੁੰਚਿਆ, ਤਾਂ ਉਹਨਾਂ ਦੇ ਨਾਲ ਜਦੋਂ ਮੁਲਾਕਾਤ ਹੋਈ ਤਾਂ ਭਾਈ ਅਮਰਤਪਾਲ ਸਿੰਘ ਨੇ ਪੰਜਾਬ ਦੀ ਨੌਜਵਾਨੀ ਨੂੰ ਫੇਰ ਪੰਜਾਬ ਵੱਲ ਮੁੜਨ ਦੇ ਲਈ ਕਿਹਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅੱਜ ਪੂਰੇ ਦਿਨ ਦੇ ਲਈ ਬਹਿਮਲ ਕਲਾਂ ਦੀ ਧਰਤੀ ਤੋਂ ਦਿਖਾਉਂਦੇ ਰਵਾਂਗੇ।
ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ ਜਾਂ ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ, ਹੁਣ ਅਸੀਂ ਕਰਨ ਲੱਗੇ ਆ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ। ਇਸ ਵਕਤ ਦੀ ਤਸਵੀਰ ਆ ਜਿਹੜੀ ਇੰਡੋਜ਼ ਟੀਵੀ ਤੋਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਭਾਈ ਅਮਰਤਪਾਲ ਸਿੰਘ ਪਹੁੰਚੇ ਨੇ, ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੇ ਜਿਹੜੀਆਂ ਇਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਤਸਵੀਰ ਦੇ ਵਿੱਚ ਬਹਿਮਲ ਕਲਾਂ ਦੀ ਧਰਤੀ ਤੇ ਅੱਜ ਜਿਹੜਾ ਕਿ ਇਨਸਾਫ ਦੇ ਮੋਰਚੇ ਦੇ ਲਈ, ਬੇਅਦਬੀ ਦੇ ਇਨਸਾਫ ਦੇ ਮੋਰਚੇ ਦੇ ਲਈ ਜਿਹੜੀ ਗੱਲ ਹੋਣੀ ਆ, ਤਾਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਭਾਈ ਸਾਹਿਬ, ਭਾਈ ਅਮਰਤਪਾਲ ਸਿੰਘ ਦੇ ਨਾਲ। ਇੱਥੇ ਸਮਾਗਮ ਸੀ ਗੁਰਦੁਆਰਾ ਟਿੱਬੀ ਸਾਹਿਬ ਵਿਖੇ, ਉੱਥੇ ਅਰਦਾਸ ਬੇਨਤੀ ਹੋਈ ਹੈ, ਤਾਂ ਇੱਥੇ ਹਾਜ਼ਰੀ ਭਰ ਰਹੇ ਹਾਂ। ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਉਹਨਾਂ ਦਾ ਅਸੀਂ ਕੋਈ ਇਨਸਾਫ ਨਹੀਂ ਮੰਗਦੇ, ਕਿਉਂਕਿ ਸ਼ਹੀਦਾਂ ਦਾ ਇਨਸਾਫ ਨਹੀਂ ਮੰਗੀਦਾ। ਉਹਨਾਂ ਨੇ ਆਪਣੀ ਜਾਨ ਗੁਰੂ ਦੇ ਲੇਖੇ ਲਾਈ ਹੈ। ਜਿਵੇਂ ਉਹਨਾਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਪ੍ਰੇਮ ਕੀਤਾ, ਹਰ ਇੱਕ ਸਿੱਖ ਨੂੰ ਇਹ ਅਪੀਲ ਹੈ ਕਿ ਉਹ ਗੁਰੂ ਨੂੰ ਇੰਨਾ ਪ੍ਰੇਮ ਕਰਨ ਵੀ ਜਦੋਂ ਗੁਰੂ ਦੇ ਉੱਤੇ ਕੋਈ ਉਂਗਲ ਚੁੱਕਦਾ ਉਸ ਮੌਕੇ ਦੇ ਉੱਤੇ ਫਿਰ ਤੁਸੀਂ ਨਹੀਂ ਵੇਖਣਾ ਵੀ ਕੌਣ ਹੈ ਕੌਣ ਨਹੀਂ ਹੈਗਾ। ਉਸ ਮੌਕੇ ਤੇ ਇਨਸਾਫ ਹੱਕ ਖਾਲਸੇ ਨੇ ਆਪ ਲੈਣਾ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ ਜਾਂ ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ ਸਿੰਘ ਸਾਹਿਬ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ, ਹੁਣ ਅਸੀਂ ਕਰਨ ਲੱਗੇ ਆ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ ਕੁੰਵਰ ਵਿਜੇ ਪ੍ਰਤਾਪ ਅੰਦਰ ਬੈਠੇ ਹੋਏ ਆ, ਕੋਈ ਸਵਾਲ ਨਹੀਂ ਕਰੋਗੇ? ਨਹੀਂ, ਦੇਖੋ ਆਪਾਂ ਕਿਸੇ ਪ੍ਰਸ਼ਾਸਨ ਦੇ ਬੰਦੇ ਨਾਲ ਸਾਡਾ ਕੋਈ ਸਵਾਲ ਨਹੀਂ ਹੈਗਾ। ਅਸੀਂ ਤਾਂ ਸਿੱਧੀ ਗੱਲ ਹੈ, ਸਿੱਖਾਂ ਨੂੰ ਇਹ ਕਹਿੰਦੇ ਆ ਵੀ ਮੋਰਚਿਆਂ 'ਚ ਕੁਝ ਨਿਕਲੇ ਨਾ ਨਿਕਲੇ, ਕੌਮ ਲਾਮਬੰਦ ਹੋਵੇ, ਆਪਣੇ ਹੱਕ ਆਪ ਲੈਣੇ ਸਿੱਖੀ। ਇੱਕ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਕਿਉਂਕਿ ਮੈਨੂੰ ਇਦਾਂ ਲੱਗਦਾ ਹੈਗਾ, ਜਾਂ ਮੈਨੂੰ ਕੀ ਬਾਕੀ ਸਾਰੇ ਪੱਤਰਕਾਰਾਂ ਨੂੰ ਇਹ ਲੱਗਦਾ ਹੈਗਾ ਕਿ ਤੁਹਾਡੇ ਨਾਂ ਦੇ ਉੱਤੇ 2 ਧਿਰਾਂ ਬਣ ਗਈਆਂ ਨੇ, ਵੰਡੇ ਗਏ ਨੇ। ਨਹੀਂ, ਮੈਂ ਸ਼ਾਂਤੀ ਦੀ ਅਪੀਲ ਤਾਂ ਕਰਾਂ ਜੇ ਮਹਾਰਾਜ ਦੀ ਬੇਅਦਬੀ ਨਾ ਹੋਈ ਹੋਵੇ, ਜੇ ਸਾਡੇ ਨੌਜਵਾਨ ਨਾ ਮਰਨ, ਮੈਂ ਸੱਚ ਬੋਲਣੋਂ ਹਟ ਜਾਵਾਂ। ਜੇ ਤੁਸੀਂ ਚਾਹੁੰਦੇ ਜੇ ਮੈਂ ਸੱਚ ਨਾ ਬੋਲਾਂ ਤੇ ਸ਼ਾਂਤੀ ਦੀ ਅਪੀਲ ਤੇ ਉੱਥੇ ਹੋ ਸਕਦੀ ਹੈ। ਤੇ ਜਿੱਥੇ ਸ਼ਾਂਤੀ ਹੋਵੇ ਨਾ, ਉੱਥੇ ਮੈਂ ਵੀ ਸ਼ਾਂਤੀ ਦੀਆਂ ਅਪੀਲਾਂ ਕਰੀ ਜਾਵਾਂ। ਮੈਂ ਨਹੀਂ ਇਹ ਕੰਮ ਕਰ ਸਕਦਾ, ਝੂਠ ਮੇਰੇ ਕੋਲ ਬੋਲਣਾ ਨਹੀਂ ਆਉਂਦਾ। ਇਸ ਤੋਂ ਅਗਰ ਗੁਰੂ ਦੀ ਬੇਅਦਬੀ ਜਿਹੜੀ ਹੋਈ ਹੈ, 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਤੁਸੀਂ ਹੁਣ ਫਲੈਸ਼ ਹੋ ਕੇ ਸਾਹਮਣੇ ਆ ਰਹੇ ਗੁਰੂ ਦੀ ਸੇਵਾ 'ਚ ਸਿੱਖ ਕੌਮ ਵਾਸਤੇ, ਤੁਸੀਂ ਕੀ ਐਫਰਟਸ ਕਰੋਗੇ? ਦੇਖੋ, ਅਸੀਂ ਤੇ ਇਹ ਕਿਹਾ ਵਾ ਵੀ ਬੇਅਦਬੀ ਜਿੱਥੇ ਹੁੰਦੀ ਹੈ ਸਿੱਖਾਂ ਨੂੰ ਪਹੁੰਚ ਕੇ ਆਪ ਹੱਕ ਲੈਣਾ ਪੈਣਾ ਹੈ। ਕਿਸੇ ਦੇ ਉੱਤੇ ਓਟ ਨਹੀਂ ਰੱਖਣ ਦੀ ਲੋੜ, ਨਾ ਪ੍ਰਸ਼ਾਸਨ ਤੇ ਨਾ ਕਿਸੇ। 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਇਹਦੇ ਵਾਸਤੇ ਕੀ ਐਫਰਟਸ ਹੈ ਤੁਹਾਡੇ? ਉਹੀ ਦੱਸ ਰਹੇ ਆ ਬਾਰ-ਬਾਰ ਵੀ ਇੱਥੇ ਆਏ ਆ, ਸਟੇਜ ਤੋਂ ਦੱਸਾਂਗੇ ਕੀ ਹੈ। ਇਸ ਤੋਂ ਬਾਅਦ ਤੁਹਾਡਾ ਕੀ ਸੰਘਰਸ਼ ਹੋਊਗਾ? ਸਟੇਜ ਤੋਂ ਦੱਸ ਦਿਆਂਗੇ ਸਰ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰ ਆ ਜਿਹੜੀ ਭਾਈ ਅਮਰਤਪਾਲ ਸਿੰਘ ਜਾਂਦੇ ਨਜ਼ਰ ਆ ਰਹੇ ਨੇ। ਤਾਂ ਇਸ ਦੇ ਵਿੱਚ ਅਮਰਤਪਾਲ ਸਿੰਘ ਨੂੰ ਪੁੱਛਿਆ ਗਿਆ ਕਿ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਪਰ ਅਮਰਤਪਾਲ ਸਿੰਘ ਦਾ ਕਹਿਣਾ ਸੀ ਕਿ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਜੇਕਰ ਸਾਡੇ ਪਿਓ ਦੀ ਪੱਗ ਆ ਜਿਹੜੀ ਉਹ ਗਲੀਆਂ ਦੇ ਵਿੱਚ ਨਾ ਰੋਲੀ ਗਈ ਹੋਵੇ। ਤਾਂ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਕਿ ਪਿਛਲੇ 7 ਸਾਲਾਂ ਤੋਂ ਬਹਿਮਲ ਕਲਾਂ ਦੀ ਧਰਤੀ ਤੇ ਜਿਹੜਾ ਮੋਰਚਾ ਲਗਾਇਆ ਗਿਆ ਉਸ ਦਾ ਇਨਸਾਫ ਜੇਕਰ ਦੇ ਦਿੱਤਾ ਜਾਂਦਾ। ਤਾਂ ਇਸ ਵਕਤ ਦੀ ਜਿਹੜੀ ਇਹ ਗੱਲਬਾਤ ਅਸੀਂ ਤੁਹਾਡੇ ਨਾਲ ਸਾਂਝੀ ਕਰੀ ਆ। ਭਾਈ ਸਾਹਿਬ, ਭਾਈ ਅਮਰਤਪਾਲ ਸਿੰਘ ਬਹਿਮਲ ਕਲਾਂ ਦੀ ਧਰਤੀ ਤੇ ਪਹੁੰਚਿਆ, ਤਾਂ ਉਹਨਾਂ ਦੇ ਨਾਲ ਜਦੋਂ ਮੁਲਾਕਾਤ ਹੋਈ ਤਾਂ ਭਾਈ ਸਾਹਿਬ, ਭਾਈ ਅਮਰਤਪਾਲ ਸਿੰਘ ਨੇ ਪੰਜਾਬ ਦੀ ਨੌਜਵਾਨੀ ਨੂੰ ਫੇਰ ਪੰਜਾਬ ਵੱਲ ਮੁੜਨ ਦੇ ਲਈ ਕਿਹਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅੱਜ ਪੂਰੇ ਦਿਨ ਦੇ ਲਈ ਬਹਿਮਲ ਕਲਾਂ ਦੀ ਧਰਤੀ ਤੋਂ ਦਿਖਾਉਂਦੇ ਰਵਾਂਗੇ।
ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ ਜਾਂ ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ, ਹੁਣ ਅਸੀਂ ਕਰਨ ਲੱਗੇ ਆ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ। ਇਸ ਵਕਤ ਦੀ ਤਸਵੀਰ ਆ ਜਿਹੜੀ ਇੰਡੋਜ਼ ਟੀਵੀ ਤੋਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਭਾਈ ਅਮਰਤਪਾਲ ਸਿੰਘ ਪਹੁੰਚੇ ਨੇ, ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੇ ਜਿਹੜੀਆਂ ਇਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਤਸਵੀਰ ਦੇ ਵਿੱਚ ਬਹਿਮਲ ਕਲਾਂ ਦੀ ਧਰਤੀ ਤੇ ਅੱਜ ਜਿਹੜਾ ਕਿ ਇਨਸਾਫ ਦੇ ਮੋਰਚੇ ਦੇ ਲਈ, ਬੇਅਦਬੀ ਦੇ ਇਨਸਾਫ ਦੇ ਮੋਰਚੇ ਦੇ ਲਈ ਜਿਹੜੀ ਗੱਲ ਹੋਣੀ ਆ, ਤਾਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਭਾਈ ਸਾਹਿਬ, ਭਾਈ ਅਮਰਤਪਾਲ ਸਿੰਘ ਦੇ ਨਾਲ। ਇੱਥੇ ਸਮਾਗਮ ਸੀ ਗੁਰਦੁਆਰਾ ਟਿੱਬੀ ਸਾਹਿਬ ਵਿਖੇ, ਉੱਥੇ ਅਰਦਾਸ ਬੇਨਤੀ ਹੋਈ ਹੈ, ਤਾਂ ਇੱਥੇ ਹਾਜ਼ਰੀ ਭਰ ਰਹੇ ਹਾਂ। ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਉਹਨਾਂ ਦਾ ਅਸੀਂ ਕੋਈ ਇਨਸਾਫ ਨਹੀਂ ਮੰਗਦੇ, ਕਿਉਂਕਿ ਸ਼ਹੀਦਾਂ ਦਾ ਇਨਸਾਫ ਨਹੀਂ ਮੰਗੀਦਾ। ਉਹਨਾਂ ਨੇ ਆਪਣੀ ਜਾਨ ਗੁਰੂ ਦੇ ਲੇਖੇ ਲਾਈ ਹੈ। ਜਿਵੇਂ ਉਹਨਾਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਪ੍ਰੇਮ ਕੀਤਾ, ਹਰ ਇੱਕ ਸਿੱਖ ਨੂੰ ਇਹ ਅਪੀਲ ਹੈ ਕਿ ਉਹ ਗੁਰੂ ਨੂੰ ਇੰਨਾ ਪ੍ਰੇਮ ਕਰਨ ਵੀ ਜਦੋਂ ਗੁਰੂ ਦੇ ਉੱਤੇ ਕੋਈ ਉਂਗਲ ਚੁੱਕਦਾ ਹੈ ਉਸ ਮੌਕੇ ਦੇ ਉੱਤੇ ਫਿਰ ਤੁਸੀਂ ਨਹੀਂ ਵੇਖਣਾ ਵੀ ਕੌਣ ਹੈ ਕੌਣ ਨਹੀਂ ਹੈਗਾ। ਉਸ ਮੌਕੇ ਤੇ ਇਨਸਾਫ ਹੱਕ ਖਾਲਸੇ ਨੇ ਆਪ ਲੈਣਾ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ ਜਾਂ ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ ਸਿੰਘ ਸਾਹਿਬ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ, ਹੁਣ ਅਸੀਂ ਕਰਨ ਲੱਗੇ ਆ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ ਕੁੰਵਰ ਵਿਜੇ ਪ੍ਰਤਾਪ ਅੰਦਰ ਬੈਠੇ ਹੋਏ ਆ, ਕੋਈ ਸਵਾਲ ਨਹੀਂ ਕਰੋਗੇ? ਨਹੀਂ, ਦੇਖੋ ਆਪਾਂ ਕਿਸੇ ਪ੍ਰਸ਼ਾਸਨ ਦੇ ਬੰਦੇ ਨਾਲ ਸਾਡਾ ਕੋਈ ਸਵਾਲ ਨਹੀਂ ਹੈਗਾ। ਅਸੀਂ ਤਾਂ ਸਿੱਧੀ ਗੱਲ ਹੈ, ਸਿੱਖਾਂ ਨੂੰ ਇਹ ਕਹਿੰਦੇ ਆ ਵੀ ਮੋਰਚਿਆਂ 'ਚ ਕੁਝ ਨਿਕਲੇ ਨਾ ਨਿਕਲੇ, ਕੌਮ ਲਾਮਬੰਦ ਹੋਵੇ, ਆਪਣੇ ਹੱਕ ਆਪ ਲੈਣੇ ਸਿੱਖੀ। ਇੱਕ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਕਿਉਂਕਿ ਮੈਨੂੰ ਇਦਾਂ ਲੱਗਦਾ ਹੈਗਾ, ਜਾਂ ਮੈਨੂੰ ਕੀ ਬਾਕੀ ਸਾਰੇ ਪੱਤਰਕਾਰਾਂ ਨੂੰ ਵੀ ਇਹ ਲੱਗਦਾ ਹੈਗਾ ਕਿ ਤੁਹਾਡੇ ਨਾਂ ਦੇ ਉੱਤੇ 2 ਧਿਰਾਂ ਬਣ ਗਈਆਂ ਨੇ, ਵੰਡੇ ਗਏ ਨੇ। ਨਹੀਂ, ਮੈਂ ਸ਼ਾਂਤੀ ਦੀ ਅਪੀਲ ਤਾਂ ਕਰਾਂ ਜੇ ਮਹਾਰਾਜ ਦੀ ਬੇਅਦਬੀ ਨਾ ਹੋਈ ਹੋਵੇ, ਜੇ ਸਾਡੇ ਨੌਜਵਾਨ ਨਾ ਮਰਨ, ਮੈਂ ਸੱਚ ਬੋਲਣੋਂ ਹਟ ਜਾਵਾਂ। ਜੇ ਤੁਸੀਂ ਚਾਹੁੰਦੇ ਜੇ ਮੈਂ ਸੱਚ ਨਾ ਬੋਲਾਂ ਤੇ ਸ਼ਾਂਤੀ ਦੀ ਅਪੀਲ ਤੇ ਉੱਥੇ ਹੋ ਸਕਦੀ ਹੈ। ਤੇ ਜਿੱਥੇ ਸ਼ਾਂਤੀ ਹੋਵੇ ਨਾ, ਉੱਥੇ ਮੈਂ ਵੀ ਸ਼ਾਂਤੀ ਦੀਆਂ ਅਪੀਲਾਂ ਕਰੀ ਜਾਵਾਂ। ਮੈਂ ਨਹੀਂ ਇਹ ਕੰਮ ਕਰ ਸਕਦਾ, ਝੂਠ ਮੇਰੇ ਕੋਲ ਬੋਲਣਾ ਨਹੀਂ ਆਉਂਦਾ। ਇਸ ਤੋਂ ਅਗਲਾ ਗੁਰੂ ਦੀ ਬੇਅਦਬੀ ਜਿਹੜੀ ਹੋਈ ਹੈ, 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ। ਤੁਸੀਂ ਹੁਣ ਫਲੈਸ਼ ਹੋ ਕੇ ਸਾਹਮਣੇ ਆ ਰਹੇ ਗੁਰੂ ਦੀ ਸੇਵਾ 'ਚ ਸਿੱਖ ਕੌਮ ਵਾਸਤੇ, ਤੁਸੀਂ ਕੀ ਐਫਰਟਸ ਕਰੋਗੇ? ਦੇਖੋ, ਅਸੀਂ ਤੇ ਇਹ ਕਿਹਾ ਵਾ ਵੀ ਬੇਅਦਬੀ ਜਿੱਥੇ ਹੁੰਦੀ ਹੈ ਸਿੱਖਾਂ ਨੂੰ ਪਹੁੰਚ ਕੇ ਆਪ ਹੱਕ ਲੈਣਾ ਪੈਣਾ। ਕਿਸੇ ਦੇ ਉੱਤੇ ਓਟ ਨਹੀਂ ਰੱਖਣ ਦੀ ਲੋੜ, ਨਾ ਪ੍ਰਸ਼ਾਸਨ ਤੇ ਨਾ ਕਿਸੇ। 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਇਹਦੇ ਵਾਸਤੇ ਕੀ ਐਫਰਟਸ ਹੈ ਤੁਹਾਡੇ? ਉਹੀ ਦੱਸ ਰਹੇ ਆ ਬਾਰ-ਬਾਰ ਵੀ ਇੱਥੇ ਆਏ ਆ, ਸਟੇਜ ਤੋਂ ਦੱਸਾਂਗੇ ਕੀ ਹੈ। ਇਸ ਤੋਂ ਬਾਅਦ ਤੁਹਾਡਾ ਕੀ ਸੰਘਰਸ਼ ਹੋਊਗਾ? ਸਟੇਜ ਤੋਂ ਦੱਸ ਦਿਆਂਗੇ ਸਰ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰ ਆ ਜਿਹੜੀ ਭਾਈ ਅਮਰਤਪਾਲ ਸਿੰਘ ਜਾਂਦੇ ਨਜ਼ਰ ਆ ਰਹੇ ਨੇ। ਤਾਂ ਇਸ ਦੇ ਵਿੱਚ ਅਮਰਤਪਾਲ ਸਿੰਘ ਨੂੰ ਪੁੱਛਿਆ ਗਿਆ ਕਿ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਪਰ ਅਮਰਤਪਾਲ ਸਿੰਘ ਦਾ ਕਹਿਣਾ ਸੀ ਕਿ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਜੇਕਰ ਸਾਡੇ ਪਿਓ ਦੀ ਪੱਗ ਆ ਜਿਹੜੀ ਉਹ ਗਲੀਆਂ ਦੇ ਵਿੱਚ ਨਾ ਰੋਲੀ ਗਈ ਹੋਵੇ। ਤਾਂ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਕਿ ਪਿਛਲੇ 7 ਸਾਲਾਂ ਤੋਂ ਬਹਿਮਲ ਕਲਾਂ ਦੀ ਧਰਤੀ ਤੇ ਜਿਹੜਾ ਮੋਰਚਾ ਲਗਾਇਆ ਗਿਆ ਉਸ ਦਾ ਇਨਸਾਫ ਜੇਕਰ ਦੇ ਦਿੱਤਾ ਜਾਂਦਾ। ਤਾਂ ਇਸ ਵਕਤ ਦੀ ਜਿਹੜੀ ਇਹ ਗੱਲਬਾਤ ਅਸੀਂ ਤੁਹਾਡੇ ਨਾਲ ਸਾਂਝੀ ਕਰੀ ਆ। ਭਾਈ ਅਮਰਤਪਾਲ ਸਿੰਘ ਬਹਿਮਲ ਕਲਾਂ ਦੀ ਧਰਤੀ ਤੇ ਪਹੁੰਚਿਆ, ਤਾਂ ਉਹਨਾਂ ਦੇ ਨਾਲ ਜਦੋਂ ਮੁਲਾਕਾਤ ਹੋਈ ਤਾਂ ਭਾਈ ਅਮਰਤਪਾਲ ਸਿੰਘ ਨੇ ਪੰਜਾਬ ਦੀ ਨੌਜਵਾਨੀ ਨੂੰ ਫੇਰ ਪੰਜਾਬ ਵੱਲ ਮੁੜਨ ਦੇ ਲਈ ਕਿਹਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅੱਜ ਪੂਰੇ ਦਿਨ ਦੇ ਲਈ ਬਹਿਮਲ ਕਲਾਂ ਦੀ ਧਰਤੀ ਤੋਂ ਦਿਖਾਉਂਦੇ ਰਵਾਂਗੇ।
ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ ਜਾਂ ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ, ਹੁਣ ਅਸੀਂ ਕਰਨ ਲੱਗੇ ਆ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ। ਇਸ ਵਕਤ ਦੀ ਤਸਵੀਰ ਆ ਜਿਹੜੀ ਇੰਡੋਜ਼ ਟੀਵੀ ਤੋਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਭਾਈ ਅਮਰਤਪਾਲ ਸਿੰਘ ਪਹੁੰਚੇ ਨੇ, ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੇ ਜਿਹੜੀਆਂ ਇਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਤਸਵੀਰ ਦੇ ਵਿੱਚ ਬਹਿਮਲ ਕਲਾਂ ਦੀ ਧਰਤੀ ਤੇ ਅੱਜ ਜਿਹੜਾ ਕਿ ਇਨਸਾਫ ਦੇ ਮੋਰਚੇ ਦੇ ਲਈ, ਬੇਅਦਬੀ ਦੇ ਇਨਸਾਫ ਦੇ ਮੋਰਚੇ ਦੇ ਲਈ ਜਿਹੜੀ ਗੱਲ ਹੋਣੀ ਆ, ਤਾਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਭਾਈ ਸਾਹਿਬ, ਭਾਈ ਅਮਰਤਪਾਲ ਸਿੰਘ ਦੇ ਨਾਲ। ਇੱਥੇ ਸਮਾਗਮ ਸੀ ਗੁਰਦੁਆਰਾ ਟਿੱਬੀ ਸਾਹਿਬ ਵਿਖੇ, ਉੱਥੇ ਅਰਦਾਸ ਬੇਨਤੀ ਹੋਈ ਹੈ, ਤਾਂ ਇੱਥੇ ਹਾਜ਼ਰੀ ਭਰ ਰਹੇ ਹਾਂ। ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਉਹਨਾਂ ਦਾ ਅਸੀਂ ਕੋਈ ਇਨਸਾਫ ਨਹੀਂ ਮੰਗਦੇ, ਕਿਉਂਕਿ ਸ਼ਹੀਦਾਂ ਦਾ ਇਨਸਾਫ ਨਹੀਂ ਮੰਗੀਦਾ। ਉਹਨਾਂ ਨੇ ਆਪਣੀ ਜਾਨ ਗੁਰੂ ਦੇ ਲੇਖੇ ਲਾਈ ਹੈ। ਜਿਵੇਂ ਉਹਨਾਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਪ੍ਰੇਮ ਕੀਤਾ, ਹਰ ਇੱਕ ਸਿੱਖ ਨੂੰ ਇਹ ਅਪੀਲ ਹੈ ਕਿ ਉਹ ਗੁਰੂ ਨੂੰ ਇੰਨਾ ਪ੍ਰੇਮ ਕਰਨ ਵੀ ਜਦੋਂ ਗੁਰੂ ਦੇ ਉੱਤੇ ਕੋਈ ਉਂਗਲ ਚੁੱਕਦਾ ਹੈ ਉਸ ਮੌਕੇ ਦੇ ਉੱਤੇ ਫਿਰ ਤੁਸੀਂ ਨਹੀਂ ਵੇਖਣਾ ਵੀ ਕੌਣ ਹੈ ਕੌਣ ਨਹੀਂ ਹੈਗਾ। ਉਸ ਮੌਕੇ ਤੇ ਇਨਸਾਫ ਹੱਕ ਖਾਲਸੇ ਨੇ ਆਪ ਲੈਣਾ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ ਜਾਂ ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ ਸਿੰਘ ਸਾਹਿਬ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ, ਹੁਣ ਅਸੀਂ ਕਰਨ ਲੱਗੇ ਆ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ ਕੁੰਵਰ ਵਿਜੇ ਪ੍ਰਤਾਪ ਅੰਦਰ ਬੈਠੇ ਹੋਏ ਆ, ਕੋਈ ਸਵਾਲ ਨਹੀਂ ਕਰੋਗੇ? ਨਹੀਂ, ਦੇਖੋ ਆਪਾਂ ਕਿਸੇ ਪ੍ਰਸ਼ਾਸਨ ਦੇ ਬੰਦੇ ਨਾਲ ਸਾਡਾ ਕੋਈ ਸਵਾਲ ਨਹੀਂ ਹੈਗਾ। ਅਸੀਂ ਤਾਂ ਸਿੱਧੀ ਗੱਲ ਹੈ, ਸਿੱਖਾਂ ਨੂੰ ਇਹ ਕਹਿੰਦੇ ਆ ਵੀ ਮੋਰਚਿਆਂ 'ਚ ਕੁਝ ਨਿਕਲੇ ਨਾ ਨਿਕਲੇ, ਕੌਮ ਲਾਮਬੰਦ ਹੋਵੇ, ਆਪਣੇ ਹੱਕ ਆਪ ਲੈਣੇ ਸਿੱਖੀ। ਇੱਕ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਕਿਉਂਕਿ ਮੈਨੂੰ ਇਦਾਂ ਲੱਗਦਾ ਹੈਗਾ, ਜਾਂ ਮੈਨੂੰ ਕੀ ਬਾਕੀ ਸਾਰੇ ਪੱਤਰਕਾਰਾਂ ਨੂੰ ਵੀ ਇਹ ਲੱਗਦਾ ਹੈਗਾ ਕਿ ਤੁਹਾਡੇ ਨਾਂ ਦੇ ਉੱਤੇ 2 ਧਿਰਾਂ ਬਣ ਗਈਆਂ ਨੇ, ਵੰਡੇ ਗਏ ਨੇ ਲੋਕ। ਨਹੀਂ, ਮੈਂ ਸ਼ਾਂਤੀ ਦੀ ਅਪੀਲ ਤਾਂ ਕਰਾਂ ਜੇ ਮਹਾਰਾਜ ਦੀ ਬੇਅਦਬੀ ਨਾ ਹੋਈ ਹੋਵੇ, ਜੇ ਸਾਡੇ ਨੌਜਵਾਨ ਨਾ ਮਰਨ, ਮੈਂ ਸੱਚ ਬੋਲਣੋਂ ਹਟ ਜਾਵਾਂ। ਜੇ ਤੁਸੀਂ ਚਾਹੁੰਦੇ ਜੇ ਮੈਂ ਸੱਚ ਨਾ ਬੋਲਾਂ ਤੇ ਸ਼ਾਂਤੀ ਦੀ ਅਪੀਲ ਤੇ ਉੱਥੇ ਹੋ ਸਕਦੀ ਹੈ। ਤੇ ਜਿੱਥੇ ਸ਼ਾਂਤੀ ਹੋਵੇ ਨਾ, ਉੱਥੇ ਮੈਂ ਵੀ ਸ਼ਾਂਤੀ ਦੀਆਂ ਅਪੀਲਾਂ ਕਰੀ ਜਾਵਾਂ। ਮੈਂ ਨਹੀਂ ਇਹ ਕੰਮ ਕਰ ਸਕਦਾ, ਝੂਠ ਮੇਰੇ ਕੋਲ ਬੋਲਣ ਨਹੀਂ ਆਉਂਦਾ। ਇਸ ਤੋਂ ਅਗਰ ਗੁਰੂ ਦੀ ਬੇਅਦਬੀ ਜਿਹੜੀ ਹੋਈ ਹੈ, 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਤੁਸੀਂ ਹੁਣ ਫਲੈਸ਼ ਹੋ ਕੇ ਸਾਹਮਣੇ ਆ ਰਹੇ ਗੁਰੂ ਦੀ ਸੇਵਾ 'ਚ ਸਿੱਖ ਕੌਮ ਵਾਸਤੇ, ਤੁਸੀਂ ਕੀ ਐਫਰਟਸ ਕਰੋਗੇ? ਦੇਖੋ, ਅਸੀਂ ਤੇ ਇਹ ਕਿਹਾ ਵਾ ਵੀ ਬੇਅਦਬੀ ਜਿੱਥੇ ਹੁੰਦੀ ਹੈ ਸਿੱਖਾਂ ਨੂੰ ਪਹੁੰਚ ਕੇ ਆਪ ਹੱਕ ਲੈਣਾ ਪੈਣਾ ਹੈ। ਕਿਸੇ ਦੇ ਉੱਤੇ ਓਟ ਨਹੀਂ ਰੱਖਣ ਦੀ ਲੋੜ, ਨਾ ਪ੍ਰਸ਼ਾਸਨ ਤੇ ਨਾ ਕਿਸੇ। 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਇਹਦੇ ਵਾਸਤੇ ਕੀ ਐਫਰਟਸ ਹੈ ਤੁਹਾਡੇ? ਉਹੀ ਦੱਸ ਰਹੇ ਆ ਬਾਰ-ਬਾਰ ਵੀ ਇੱਥੇ ਆਏ ਆ, ਸਟੇਜ ਤੋਂ ਦੱਸਾਂਗੇ ਕੀ ਹੈ। ਇਸ ਤੋਂ ਬਾਅਦ ਤੁਹਾਡਾ ਕੀ ਸੰਘਰਸ਼ ਹੋਊਗਾ? ਸਟੇਜ ਤੋਂ ਦੱਸ ਦਿਆਂਗੇ ਸਰ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰ ਆ ਜਿਹੜੀ ਭਾਈ ਅਮਰਤਪਾਲ ਸਿੰਘ ਜਾਂਦੇ ਨਜ਼ਰ ਆ ਰਹੇ ਨੇ। ਤਾਂ ਇਸ ਦੇ ਵਿੱਚ ਅਮਰਤਪਾਲ ਸਿੰਘ ਨੂੰ ਪੁੱਛਿਆ ਗਿਆ ਕਿ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਪਰ ਅਮਰਤਪਾਲ ਸਿੰਘ ਦਾ ਕਹਿਣਾ ਸੀ ਕਿ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਜੇਕਰ ਸਾਡੇ ਪਿਓ ਦੀ ਪੱਗ ਆ ਜਿਹੜੀ ਉਹ ਗਲੀਆਂ ਦੇ ਵਿੱਚ ਨਾ ਰੋਲੀ ਗਈ ਹੋਵੇ। ਤਾਂ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਕਿ ਪਿਛਲੇ 7 ਸਾਲਾਂ ਤੋਂ ਬਹਿਮਲ ਕਲਾਂ ਦੀ ਧਰਤੀ ਤੇ ਜਿਹੜਾ ਮੋਰਚਾ ਲਗਾਇਆ ਗਿਆ ਉਸ ਦਾ ਇਨਸਾਫ ਜੇਕਰ ਦੇ ਦਿੱਤਾ ਜਾਂਦਾ। ਤਾਂ ਇਸ ਵਕਤ ਦੀ ਜਿਹੜੀ ਇਹ ਗੱਲਬਾਤ ਅਸੀਂ ਤੁਹਾਡੇ ਨਾਲ ਸਾਂਝੀ ਕਰੀ ਆ। ਭਾਈ ਅਮਰਤਪਾਲ ਸਿੰਘ ਬਹਿਮਲ ਕਲਾਂ ਦੀ ਧਰਤੀ ਤੇ ਪਹੁੰਚਿਆ, ਤਾਂ ਉਹਨਾਂ ਦੇ ਨਾਲ ਜਦੋਂ ਮੁਲਾਕਾਤ ਹੋਈ ਤਾਂ ਭਾਈ ਅਮਰਤਪਾਲ ਸਿੰਘ ਨੇ ਪੰਜਾਬ ਦੀ ਨੌਜਵਾਨੀ ਨੂੰ ਫੇਰ ਪੰਜਾਬ ਵੱਲ ਮੁੜਨ ਦੇ ਲਈ ਕਿਹਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅੱਜ ਪੂਰੇ ਦਿਨ ਦੇ ਲਈ ਬਹਿਮਲ ਕਲਾਂ ਦੀ ਧਰਤੀ ਤੋਂ ਦਿਖਾਉਂਦੇ ਰਵਾਂਗੇ।
ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ ਜਾਂ ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ, ਹੁਣ ਅਸੀਂ ਕਰਨ ਲੱਗੇ ਆ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ। ਇਸ ਵਕਤ ਦੀ ਤਸਵੀਰ ਆ ਜਿਹੜੀ ਇੰਡੋਜ਼ ਟੀਵੀ ਤੋਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਭਾਈ ਅਮਰਤਪਾਲ ਸਿੰਘ ਪਹੁੰਚੇ ਨੇ, ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੇ ਜਿਹੜੀਆਂ ਇਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਤਸਵੀਰ ਦੇ ਵਿੱਚ ਬਹਿਮਲ ਕਲਾਂ ਦੀ ਧਰਤੀ ਤੇ ਅੱਜ ਜਿਹੜਾ ਕਿ ਇਨਸਾਫ ਦੇ ਮੋਰਚੇ ਦੇ ਲਈ, ਬੇਅਦਬੀ ਦੇ ਇਨਸਾਫ ਦੇ ਮੋਰਚੇ ਦੇ ਲਈ ਜਿਹੜੀ ਗੱਲ ਹੋਣੀ ਆ, ਤਾਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਭਾਈ ਸਾਹਿਬ, ਭਾਈ ਅਮਰਤਪਾਲ ਸਿੰਘ ਦੇ ਨਾਲ। ਇੱਥੇ ਸਮਾਗਮ ਸੀ ਗੁਰਦੁਆਰਾ ਟਿੱਬੀ ਸਾਹਿਬ ਵਿਖੇ, ਉੱਥੇ ਅਰਦਾਸ ਬੇਨਤੀ ਹੋਈ ਹੈ, ਤਾਂ ਇੱਥੇ ਹਾਜ਼ਰੀ ਭਰ ਰਹੇ ਹਾਂ। ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਉਹਨਾਂ ਦਾ ਅਸੀਂ ਕੋਈ ਇਨਸਾਫ ਨਹੀਂ ਮੰਗਦੇ, ਕਿਉਂਕਿ ਸ਼ਹੀਦਾਂ ਦਾ ਇਨਸਾਫ ਨਹੀਂ ਮੰਗੀਦਾ। ਉਹਨਾਂ ਨੇ ਆਪਣੀ ਜਾਨ ਗੁਰੂ ਦੇ ਲੇਖੇ ਲਾਈ ਹੈ। ਜਿਵੇਂ ਉਹਨਾਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਪ੍ਰੇਮ ਕੀਤਾ, ਹਰ ਇੱਕ ਸਿੱਖ ਨੂੰ ਇਹ ਅਪੀਲ ਹੈ ਕਿ ਉਹ ਗੁਰੂ ਨੂੰ ਇੰਨਾ ਪ੍ਰੇਮ ਕਰਨ ਕਿ ਜਦੋਂ ਗੁਰੂ ਦੇ ਉੱਤੇ ਕੋਈ ਉਂਗਲ ਚੁੱਕਦਾ ਹੈ ਉਸ ਮੌਕੇ ਦੇ ਉੱਤੇ ਫਿਰ ਤੁਸੀਂ ਨਹੀਂ ਵੇਖਣਾ ਵੀ ਕੌਣ ਹੈ ਕੌਣ ਨਹੀਂ ਹੈਗਾ। ਉਸ ਮੌਕੇ ਤੇ ਇਨਸਾਫ ਹੱਕ ਖਾਲਸੇ ਨੇ ਆਪ ਲੈਣਾ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ ਜਾਂ ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ ਸਿੰਘ ਸਾਹਿਬ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ, ਹੁਣ ਅਸੀਂ ਕਰਨ ਲੱਗੇ ਆ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ ਕੁੰਵਰ ਵਿਜੇ ਪ੍ਰਤਾਪ ਅੰਦਰ ਬੈਠੇ ਹੋਏ ਆ, ਕੋਈ ਸਵਾਲ ਨਹੀਂ ਕਰੋਗੇ? ਨਹੀਂ, ਦੇਖੋ ਆਪਾਂ ਕਿਸੇ ਪ੍ਰਸ਼ਾਸਨ ਦੇ ਬੰਦੇ ਨਾਲ ਸਾਡਾ ਕੋਈ ਸਵਾਲ ਨਹੀਂ ਹੈਗਾ। ਅਸੀਂ ਤਾਂ ਸਿੱਧੀ ਗੱਲ ਹੈ, ਸਿੱਖਾਂ ਨੂੰ ਇਹ ਕਹਿੰਦੇ ਆ ਵੀ ਮੋਰਚਿਆਂ 'ਚ ਕੁਝ ਨਿਕਲੇ ਨਾ ਨਿਕਲੇ, ਕੌਮ ਲਾਮਬੰਦ ਹੋਵੇ, ਆਪਣੇ ਹੱਕ ਆਪ ਲੈਣੇ ਸਿੱਖੀ। ਇੱਕ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਕਿਉਂਕਿ ਮੈਨੂੰ ਇਦਾਂ ਲੱਗਦਾ ਹੈਗਾ, ਜਾਂ ਮੈਨੂੰ ਕੀ ਬਾਕੀ ਸਾਰੇ ਪੱਤਰਕਾਰਾਂ ਨੂੰ ਵੀ ਇਹ ਲੱਗਦਾ ਹੈਗਾ ਕਿ ਤੁਹਾਡੇ ਨਾਂ ਦੇ ਉੱਤੇ 2 ਧਿਰਾਂ ਬਣ ਗਈਆਂ ਨੇ, ਵੰਡੇ ਗਏ ਨੇ। ਨਹੀਂ, ਮੈਂ ਸ਼ਾਂਤੀ ਦੀ ਅਪੀਲ ਤਾਂ ਕਰਾਂ ਜੇ ਮਹਾਰਾਜ ਦੀ ਬੇਅਦਬੀ ਨਾ ਹੋਈ ਹੋਵੇ, ਜੇ ਸਾਡੇ ਨੌਜਵਾਨ ਨਾ ਮਰਨ, ਮੈਂ ਸੱਚ ਬੋਲਣੋਂ ਹਟ ਜਾਵਾਂ। ਜੇ ਤੁਸੀਂ ਚਾਹੁੰਦੇ ਜੇ ਮੈਂ ਸੱਚ ਨਾ ਬੋਲਾਂ ਤੇ ਸ਼ਾਂਤੀ ਦੀ ਅਪੀਲ ਤੇ ਉੱਥੇ ਹੋ ਸਕਦੀ ਹੈ। ਤੇ ਜਿੱਥੇ ਸ਼ਾਂਤੀ ਹੋਵੇ ਨਾ, ਉੱਥੇ ਮੈਂ ਵੀ ਸ਼ਾਂਤੀ ਦੀਆਂ ਅਪੀਲਾਂ ਕਰੀ ਜਾਵਾਂ। ਮੈਂ ਨਹੀਂ ਇਹ ਕੰਮ ਕਰ ਸਕਦਾ, ਝੂਠ ਮੇਰੇ ਕੋਲ ਬੋਲਣਾ ਨਹੀਂ ਆਉਂਦਾ। ਇਸ ਤੋਂ ਅਗਰ ਗੁਰੂ ਦੀ ਬੇਅਦਬੀ ਜਿਹੜੀ ਹੋਈ ਹੈ, 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਤੁਸੀਂ ਹੁਣ ਫਲੈਸ਼ ਹੋ ਕੇ ਸਾਹਮਣੇ ਆ ਰਹੇ ਗੁਰੂ ਦੀ ਸੇਵਾ 'ਚ ਸਿੱਖ ਕੌਮ ਵਾਸਤੇ, ਤੁਸੀਂ ਕੀ ਐਫਰਟਸ ਕਰੋਗੇ? ਦੇਖੋ, ਅਸੀਂ ਤੇ ਇਹ ਕਿਹਾ ਵਾ ਵੀ ਬੇਅਦਬੀ ਜਿੱਥੇ ਹੁੰਦੀ ਹੈ ਸਿੱਖਾਂ ਨੂੰ ਪਹੁੰਚ ਕੇ ਆਪ ਹੱਕ ਲੈਣਾ ਪੈਣਾ ਹੈ। ਕਿਸੇ ਦੇ ਉੱਤੇ ਓਟ ਨਹੀਂ ਰੱਖਣ ਦੀ ਲੋੜ, ਨਾ ਪ੍ਰਸ਼ਾਸਨ ਤੇ ਨਾ ਕਿਸੇ। 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਇਹਦੇ ਵਾਸਤੇ ਕੀ ਐਫਰਟਸ ਹੈ ਤੁਹਾਡੇ? ਉਹੀ ਦੱਸ ਰਹੇ ਆ ਬਾਰ-ਬਾਰ ਵੀ ਇੱਥੇ ਆਏ ਆ, ਸਟੇਜ ਤੋਂ ਦੱਸਾਂਗੇ ਕੀ ਹੈ। ਇਸ ਤੋਂ ਬਾਅਦ ਤੁਹਾਡਾ ਕੀ ਸੰਘਰਸ਼ ਹੋਊਗਾ? ਸਟੇਜ ਤੋਂ ਦੱਸ ਦਿਆਂਗੇ ਸਰ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰ ਆ ਜਿਹੜੀ ਭਾਈ ਅਮਰਤਪਾਲ ਸਿੰਘ ਜਾਂਦੇ ਨਜ਼ਰ ਆ ਰਹੇ ਨੇ। ਤਾਂ ਇਸ ਦੇ ਵਿੱਚ ਅਮਰਤਪਾਲ ਸਿੰਘ ਨੂੰ ਪੁੱਛਿਆ ਗਿਆ ਕਿ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਪਰ ਅਮਰਤਪਾਲ ਸਿੰਘ ਦਾ ਕਹਿਣਾ ਸੀ ਕਿ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਜੇਕਰ ਸਾਡੇ ਪਿਓ ਦੀ ਪੱਗ ਆ ਜਿਹੜੀ ਉਹ ਗਲੀਆਂ ਦੇ ਵਿੱਚ ਨਾ ਰੋਲੀ ਗਈ ਹੋਵੇ। ਤਾਂ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਕਿ ਪਿਛਲੇ 7 ਸਾਲਾਂ ਤੋਂ ਬਹਿਮਲ ਕਲਾਂ ਦੀ ਧਰਤੀ ਤੇ ਜਿਹੜਾ ਮੋਰਚਾ ਲਗਾਇਆ ਗਿਆ ਉਸ ਦਾ ਇਨਸਾਫ ਜੇਕਰ ਦੇ ਦਿੱਤਾ ਜਾਂਦਾ। ਤਾਂ ਇਸ ਵਕਤ ਦੀ ਜਿਹੜੀ ਇਹ ਗੱਲਬਾਤ ਅਸੀਂ ਤੁਹਾਡੇ ਨਾਲ ਸਾਂਝੀ ਕਰੀ ਆ। ਭਾਈ ਅਮਰਤਪਾਲ ਸਿੰਘ ਬਹਿਮਲ ਕਲਾਂ ਦੀ ਧਰਤੀ ਤੇ ਪਹੁੰਚਿਆ, ਤਾਂ ਉਹਨਾਂ ਦੇ ਨਾਲ ਜਦੋਂ ਮੁਲਾਕਾਤ ਹੋਈ ਤਾਂ ਭਾਈ ਅਮਰਤਪਾਲ ਸਿੰਘ ਨੇ ਪੰਜਾਬ ਦੀ ਨੌਜਵਾਨੀ ਨੂੰ ਫੇਰ ਪੰਜਾਬ ਵੱਲ ਮੁੜਨ ਦੇ ਲਈ ਕਿਹਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅੱਜ ਪੂਰੇ ਦਿਨ ਦੇ ਲਈ ਬਹਿਮਲ ਕਲਾਂ ਦੀ ਧਰਤੀ ਤੋਂ ਦਿਖਾਉਂਦੇ ਰਵਾਂਗੇ।
ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ, ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਹੈ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਤੇ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ ਹੁਣ ਅਸੀਂ ਕਰਨ ਲੱਗੇ ਹਾਂ ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ। ਇਸ ਵਕਤ ਦੀ ਤਸਵੀਰ ਆ ਜਿਹੜੀ ਇੰਡੋਜ਼ ਟੀਵੀ ਤੋਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਭਾਈ ਅਮਰਤਪਾਲ ਸਿੰਘ ਪਹੁੰਚੇ ਨੇ, ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੇ ਜਿਹੜੀਆਂ ਇਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਤਸਵੀਰ ਦੇ ਵਿੱਚ ਬਹਿਮਲ ਕਲਾਂ ਦੀ ਧਰਤੀ ਤੇ ਅੱਜ ਜਿਹੜਾ ਕਿ ਇਨਸਾਫ ਦੇ ਮੋਰਚੇ ਦੇ ਲਈ, ਬੇਅਦਬੀ ਦੇ ਇਨਸਾਫ ਦੇ ਮੋਰਚੇ ਦੇ ਲਈ ਜਿਹੜੀ ਗੱਲ ਹੋਣੀ ਆ, ਤਾਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਭਾਈ ਸਾਹਿਬ, ਭਾਈ ਅਮਰਤਪਾਲ ਸਿੰਘ ਦੇ ਨਾਲ। ਇੱਥੇ ਸਮਾਗਮ ਸੀ ਗੁਰਦੁਆਰਾ ਟਿੱਬੀ ਸਾਹਿਬ ਵਿਖੇ, ਉੱਥੇ ਅਰਦਾਸ ਬੇਨਤੀ ਹੋਈ ਹੈ, ਤਾਂ ਇੱਥੇ ਹਾਜ਼ਰੀ ਭਰ ਰਹੇ ਹਾਂ। ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਉਹਨਾਂ ਦਾ ਅਸੀਂ ਕੋਈ ਇਨਸਾਫ ਨਹੀਂ ਮੰਗਦੇ, ਕਿਉਂਕਿ ਸ਼ਹੀਦਾਂ ਦਾ ਇਨਸਾਫ ਨਹੀਂ ਮੰਗੀਦਾ। ਉਹਨਾਂ ਨੇ ਆਪਣੀ ਜਾਨ ਗੁਰੂ ਦੇ ਲੇਖੇ ਲਾਈ ਹੈ। ਜਿਵੇਂ ਉਹਨਾਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਪ੍ਰੇਮ ਕੀਤਾ, ਹਰ ਇੱਕ ਸਿੱਖ ਨੂੰ ਇਹ ਅਪੀਲ ਹੈ ਕਿ ਉਹ ਗੁਰੂ ਨੂੰ ਇੰਨਾ ਪ੍ਰੇਮ ਕਰਨ ਕਿ ਜਦੋਂ ਗੁਰੂ ਦੇ ਉੱਤੇ ਕੋਈ ਉਂਗਲ ਚੁੱਕਦਾ ਉਸ ਮੌਕੇ ਦੇ ਉੱਤੇ ਫਿਰ ਤੁਸੀਂ ਨਹੀਂ ਵੇਖਣਾ ਵੀ ਕੌਣ ਹੈ ਕੌਣ ਨਹੀਂ ਹੈਗਾ। ਉਸ ਮੌਕੇ ਤੇ ਇਨਸਾਫ ਹੱਕ ਖਾਲਸੇ ਨੇ ਆਪ ਲੈਣਾ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ, ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ ਸਿੰਘ ਸਾਹਿਬ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਹੈ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ ਹੁਣ ਅਸੀਂ ਕਰਨ ਲੱਗੇ ਹਾਂ ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ ਕੇ। ਕੁੰਵਰ ਵਿਜੇ ਪ੍ਰਤਾਪ ਅੰਦਰ ਬੈਠੇ ਹੋਏ ਆ, ਕੋਈ ਸਵਾਲ ਨਹੀਂ ਕਰੋਗੇ? ਨਹੀਂ, ਦੇਖੋ ਆਪਾਂ ਕਿਸੇ ਪ੍ਰਸ਼ਾਸਨ ਦੇ ਬੰਦੇ ਨਾਲ ਸਾਡਾ ਕੋਈ ਸਵਾਲ ਨਹੀਂ ਹੈਗਾ। ਅਸੀਂ ਤਾਂ ਸਿੱਧੀ ਗੱਲ ਹੈ, ਸਿੱਖਾਂ ਨੂੰ ਇਹ ਕਹਿੰਦੇ ਆ ਵੀ ਮੋਰਚਿਆਂ 'ਚ ਕੁਝ ਨਿਕਲੇ ਨਾ ਨਿਕਲੇ, ਕੌਮ ਲਾਮਬੰਦ ਹੋਵੇ, ਆਪਣੇ ਹੱਕ ਆਪ ਲੈਣੇ ਸਿੱਖੀ। ਇੱਕ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਕਿਉਂਕਿ ਮੈਨੂੰ ਇਦਾਂ ਲੱਗਦਾ ਹੈਗਾ, ਜਾਂ ਮੈਨੂੰ ਕੀ ਬਾਕੀ ਸਾਰੇ ਪੱਤਰਕਾਰਾਂ ਨੂੰ ਇਹ ਲੱਗਦਾ ਹੈਗਾ ਕਿ ਤੁਹਾਡੇ ਨਾਂ ਦੇ ਉੱਤੇ 2 ਧਿਰਾਂ ਬਣ ਗਈਆਂ ਨੇ, ਵੰਡੇ ਗਏ ਨੇ। ਨਹੀਂ, ਮੈਂ ਸ਼ਾਂਤੀ ਦੀ ਅਪੀਲ ਤਾਂ ਕਰਾਂ ਜੇ ਮਹਾਰਾਜ ਦੀ ਬੇਅਦਬੀ ਨਾ ਹੋਈ ਹੋਵੇ, ਜੇ ਸਾਡੇ ਨੌਜਵਾਨ ਨਾ ਮਰਨ, ਮੈਂ ਸੱਚ ਬੋਲਣੋਂ ਹਟ ਜਾਵਾਂ। ਜੇ ਤੁਸੀਂ ਚਾਹੁੰਦੇ ਜੇ ਮੈਂ ਸੱਚ ਨਾ ਬੋਲਾਂ ਤੇ ਸ਼ਾਂਤੀ ਦੀ ਅਪੀਲ ਤੇ ਉੱਥੇ ਹੋ ਸਕਦੀ ਹੈ। ਤੇ ਜਿੱਥੇ ਸ਼ਾਂਤੀ ਹੋਵੇ ਨਾ ਉੱਥੇ ਮੈਂ ਵੀ ਸ਼ਾਂਤੀ ਦੀਆਂ ਅਪੀਲਾਂ ਕਰੀ ਜਾਵਾਂ। ਮੈਂ ਨਹੀਂ ਇਹ ਕੰਮ ਕਰ ਸਕਦਾ, ਝੂਠ ਮੇਰੇ ਕੋਲ ਬੋਲਣ ਨਹੀਂ ਆਉਂਦਾ। ਇਸ ਤੋਂ ਅਗਰ ਗੁਰੂ ਦੀ ਬੇਅਦਬੀ ਜਿਹੜੀ ਹੋਈ ਹੈ, 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਤੁਸੀਂ ਹੁਣ ਫਲੈਸ਼ ਹੋ ਕੇ ਸਾਹਮਣੇ ਆ ਰਹੇ ਗੁਰੂ ਦੀ ਸੇਵਾ ਸਿੱਖ ਕੌਮ ਵਾਸਤੇ, ਤੁਸੀਂ ਕੀ ਐਫਰਟਸ ਕਰੋਗੇ? ਦੇਖੋ, ਅਸੀਂ ਤੇ ਇਹ ਕਿਹਾ ਵਾ ਵੀ ਬੇਅਦਬੀ ਜਿੱਥੇ ਹੁੰਦੀ ਹੈ ਸਿੱਖਾਂ ਨੂੰ ਪਹੁੰਚ ਕੇ ਆਪ ਹੱਕ ਲੈਣਾ ਪੈਣਾ ਹੈ। ਕਿਸੇ ਦੇ ਉੱਤੇ ਓਟ ਨਹੀਂ ਰੱਖਣ ਦੀ ਲੋੜ, ਨਾ ਪ੍ਰਸ਼ਾਸਨ ਤੇ ਨਾ ਕਿਸੇ 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਇਹਦੇ ਵਾਸਤੇ ਕੀ ਐਫਰਟਸ ਹੈ ਤੁਹਾਡੇ? ਉਹੀ ਦੱਸ ਰਹੇ ਹਾਂ ਬਾਰ-ਬਾਰ ਵੀ ਇੱਥੇ ਆਏ ਆ, ਸਟੇਜ ਤੋਂ ਦੱਸਾਂਗੇ ਕੀ ਹੈ। ਇਸ ਤੋਂ ਬਾਅਦ ਤੁਹਾਡਾ ਕੀ ਸੰਘਰਸ਼ ਹੋਊਗਾ? ਸਟੇਜ ਤੋਂ ਦੱਸ ਦਿਆਂਗੇ ਸਰ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰ ਆ ਜਿਹੜੀ ਭਾਈ ਅਮਰਤਪਾਲ ਸਿੰਘ ਜਾਂਦੇ ਨਜ਼ਰ ਆ ਰਹੇ ਨੇ। ਤਾਂ ਇਸ ਦੇ ਵਿੱਚ ਅਮਰਤਪਾਲ ਸਿੰਘ ਨੂੰ ਪੁੱਛਿਆ ਗਿਆ ਕਿ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਪਰ ਅਮਰਤਪਾਲ ਸਿੰਘ ਦਾ ਕਹਿਣਾ ਸੀ ਕਿ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਜੇਕਰ ਸਾਡੇ ਪਿਓ ਦੀ ਪੱਗ ਆ ਜਿਹੜੀ ਉਹ ਗਲੀਆਂ ਦੇ ਵਿੱਚ ਨਾ ਰੋਲੀ ਗਈ ਹੋਵੇ। ਤਾਂ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਕਿ ਪਿਛਲੇ 7 ਸਾਲਾਂ ਤੋਂ ਬਹਿਮਲ ਕਲਾਂ ਦੀ ਧਰਤੀ ਤੇ ਜਿਹੜਾ ਮੋਰਚਾ ਲਗਾਇਆ ਗਿਆ ਉਸ ਦਾ ਇਨਸਾਫ ਜੇਕਰ ਦੇ ਦਿੱਤਾ ਜਾਂਦਾ। ਤਾਂ ਇਸ ਵਕਤ ਦੀ ਜਿਹੜੀ ਇਹ ਗੱਲਬਾਤ ਅਸੀਂ ਤੁਹਾਡੇ ਨਾਲ ਸਾਂਝੀ ਕਰੀ ਆ। ਭਾਈ ਅਮਰਤਪਾਲ ਸਿੰਘ ਬਹਿਮਲ ਕਲਾਂ ਦੀ ਧਰਤੀ ਤੇ ਪਹੁੰਚਿਆ, ਤਾਂ ਉਹਨਾਂ ਦੇ ਨਾਲ ਜਦੋਂ ਮੁਲਾਕਾਤ ਹੋਈ ਤਾਂ ਭਾਈ ਅਮਰਤਪਾਲ ਸਿੰਘ ਨੇ ਪੰਜਾਬ ਦੀ ਨੌਜਵਾਨੀ ਨੂੰ ਫੇਰ ਪੰਜਾਬ ਵੱਲ ਮੁੜਨ ਦੇ ਲਈ ਕਿਹਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅੱਜ ਪੂਰੇ ਦਿਨ ਦੇ ਲਈ ਬਹਿਮਲ ਕਲਾਂ ਦੀ ਧਰਤੀ ਤੋਂ ਦਿਖਾਉਂਦੇ ਰਵਾਂਗੇ।
ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ, ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ, ਉਹ ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ, ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ, ਹੁਣ ਅਸੀਂ ਕਰਨ ਲੱਗੇ ਹਾਂ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ। ਇਸ ਵਕਤ ਦੀ ਤਸਵੀਰ ਆ ਜਿਹੜੀ ਇੰਡੋਜ਼ ਟੀਵੀ ਤੋਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਭਾਈ ਅਮਰਤਪਾਲ ਸਿੰਘ ਪਹੁੰਚੇ ਨੇ, ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੇ ਜਿਹੜੀਆਂ ਇਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਤਸਵੀਰ ਦੇ ਵਿੱਚ ਬਹਿਮਲ ਕਲਾਂ ਦੀ ਧਰਤੀ ਤੇ ਅੱਜ ਜਿਹੜਾ ਕਿ ਇਨਸਾਫ ਦੇ ਮੋਰਚੇ ਦੇ ਲਈ, ਬੇਅਦਬੀ ਦੇ ਇਨਸਾਫ ਦੇ ਮੋਰਚੇ ਦੇ ਲਈ ਜਿਹੜੀ ਗੱਲ ਹੋਣੀ ਆ, ਤਾਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਭਾਈ ਸਾਹਿਬ, ਭਾਈ ਅਮਰਤਪਾਲ ਸਿੰਘ ਦੇ ਨਾਲ। ਇੱਥੇ ਸਮਾਗਮ ਸੀ ਗੁਰਦੁਆਰਾ ਟਿੱਬੀ ਸਾਹਿਬ ਵਿਖੇ, ਉੱਥੇ ਅਰਦਾਸ ਬੇਨਤੀ ਹੋਈ ਹੈ, ਤਾਂ ਇੱਥੇ ਹਾਜ਼ਰੀ ਭਰ ਰਹੇ ਹਾਂ। ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਉਹਨਾਂ ਦਾ ਅਸੀਂ ਕੋਈ ਇਨਸਾਫ ਨਹੀਂ ਮੰਗਦੇ, ਕਿਉਂਕਿ ਸ਼ਹੀਦਾਂ ਦਾ ਇਨਸਾਫ ਨਹੀਂ ਮੰਗੀਦਾ। ਉਹਨਾਂ ਨੇ ਆਪਣੀ ਜਾਨ ਗੁਰੂ ਦੇ ਲੇਖੇ ਲਾਈ ਹੈ। ਜਿਵੇਂ ਉਹਨਾਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਪ੍ਰੇਮ ਕੀਤਾ, ਹਰ ਇੱਕ ਸਿੱਖ ਨੂੰ ਇਹ ਅਪੀਲ ਹੈ ਕਿ ਉਹ ਗੁਰੂ ਨੂੰ ਇੰਨਾ ਪ੍ਰੇਮ ਕਰਨ ਕਿ ਜਦੋਂ ਗੁਰੂ ਦੇ ਉੱਤੇ ਕੋਈ ਉਂਗਲ ਚੁੱਕਦਾ ਉਸ ਮੌਕੇ ਦੇ ਉੱਤੇ ਫਿਰ ਤੁਸੀਂ ਨਹੀਂ ਵੇਖਣਾ ਵੀ ਕੌਣ ਹੈ ਕੌਣ ਨਹੀਂ ਹੈਗਾ। ਉਸ ਮੌਕੇ ਤੇ ਇਨਸਾਫ ਹੱਕ ਖਾਲਸੇ ਨੇ ਆਪ ਲੈਣਾ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ, ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ ਸਿੰਘ ਸਾਹਿਬ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ, ਉਹ ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ, ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ, ਹੁਣ ਅਸੀਂ ਕਰਨ ਲੱਗੇ ਹਾਂ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ ਕੇ। ਕੁੰਵਰ ਵਿਜੇ ਪ੍ਰਤਾਪ ਅੰਦਰ ਬੈਠੇ ਹੋਏ ਆ, ਕੋਈ ਸਵਾਲ ਨਹੀਂ ਕਰੋਗੇ? ਨਹੀਂ, ਦੇਖੋ ਆਪਾਂ ਕਿਸੇ ਪ੍ਰਸ਼ਾਸਨ ਦੇ ਬੰਦੇ ਨਾਲ ਸਾਡਾ ਕੋਈ ਸਵਾਲ ਨਹੀਂ ਹੈਗਾ। ਅਸੀਂ ਤਾਂ ਸਿੱਧੀ ਗੱਲ ਹੈ, ਸਿੱਖਾਂ ਨੂੰ ਇਹ ਕਹਿੰਦੇ ਆ ਵੀ ਮੋਰਚਿਆਂ 'ਚ ਕੁਝ ਨਿਕਲੇ ਨਾ ਨਿਕਲੇ, ਕੌਮ ਲਾਮਬੰਦ ਹੋਵੇ, ਆਪਣੇ ਹੱਕ ਆਪ ਲੈਣੇ ਸਿੱਖੀ। ਇੱਕ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਕਿਉਂਕਿ ਮੈਨੂੰ ਇਦਾਂ ਲੱਗਦਾ ਹੈਗਾ, ਜਾਂ ਮੈਨੂੰ ਕੀ ਬਾਕੀ ਸਾਰੇ ਪੱਤਰਕਾਰਾਂ ਨੂੰ ਇਹ ਲੱਗਦਾ ਹੈਗਾ ਕਿ ਤੁਹਾਡੇ ਨਾਂ ਦੇ ਉੱਤੇ 2 ਧਿਰਾਂ ਬਣ ਗਈਆਂ ਨੇ, ਵੰਡੇ ਗਏ ਨੇ। ਨਹੀਂ, ਮੈਂ ਸ਼ਾਂਤੀ ਦੀ ਅਪੀਲ ਤਾਂ ਕਰਾਂ ਜੇ ਮਹਾਰਾਜ ਦੀ ਬੇਅਦਬੀ ਨਾ ਹੋਈ ਹੋਵੇ, ਜੇ ਸਾਡੇ ਨੌਜਵਾਨ ਨਾ ਮਰਨ, ਮੈਂ ਸੱਚ ਬੋਲਣੋਂ ਹਟ ਜਾਵਾਂ। ਜੇ ਤੁਸੀਂ ਚਾਹੁੰਦੇ ਜੇ ਮੈਂ ਸੱਚ ਨਾ ਬੋਲਾਂ, ਤੇ ਸ਼ਾਂਤੀ ਦੀ ਅਪੀਲ ਤੇ ਉੱਥੇ ਹੋ ਸਕਦੀ ਹੈ ਤੇ ਜਿੱਥੇ ਸ਼ਾਂਤੀ ਹੋਵੇ ਨਾ, ਉੱਥੇ ਮੈਂ ਵੀ ਸ਼ਾਂਤੀ ਦੀਆਂ ਅਪੀਲਾਂ ਕਰੀ ਜਾਵਾਂ। ਮੈਂ ਨਹੀਂ ਇਹ ਕੰਮ ਕਰ ਸਕਦਾ, ਝੂਠ ਮੇਰੇ ਕੋਲ ਬੋਲਣ ਨਹੀਂ ਆਉਂਦਾ। ਇਸ ਤੋਂ ਅਗਰ ਗੁਰੂ ਦੀ ਬੇਅਦਬੀ ਜਿਹੜੀ ਹੋਈ ਹੈ, 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਤੁਸੀਂ ਹੁਣ ਫਲੈਸ਼ ਹੋ ਕੇ ਸਾਹਮਣੇ ਆ ਰਹੇ ਗੁਰੂ ਦੀ ਸੇਵਾ ਸਿੱਖ ਕੌਮ ਵਾਸਤੇ, ਤੁਸੀਂ ਕੀ ਐਫਰਟਸ ਕਰੋਗੇ? ਦੇਖੋ, ਅਸੀਂ ਤੇ ਇਹ ਕਿਹਾ ਵਾ ਵੀ ਬੇਅਦਬੀ ਜਿੱਥੇ ਹੁੰਦੀ ਹੈ ਸਿੱਖਾਂ ਨੂੰ ਪਹੁੰਚ ਕੇ ਆਪ ਹੱਕ ਲੈਣਾ ਪੈਣਾ ਹੈ। ਕਿਸੇ ਦੇ ਉੱਤੇ ਓਟ ਨਹੀਂ ਰੱਖਣ ਦੀ ਲੋੜ, ਨਾ ਪ੍ਰਸ਼ਾਸਨ ਤੇ ਨਾ 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਇਹਦੇ ਵਾਸਤੇ ਕੀ ਐਫਰਟਸ ਹੈ ਤੁਹਾਡੇ? ਉਹੀ ਦੱਸ ਰਹੇ ਹਾਂ ਬਾਰ-ਬਾਰ ਵੀ ਇੱਥੇ ਆਏ ਆ, ਸਟੇਜ ਤੋਂ ਦੱਸਾਂਗੇ ਕੀ ਹੈ। ਇਸ ਤੋਂ ਬਾਅਦ ਤੁਹਾਡਾ ਕੀ ਸੰਘਰਸ਼ ਹੋਊਗਾ? ਸਟੇਜ ਤੋਂ ਦੱਸ ਦਿਆਂਗੇ ਸਰ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰ ਆ ਜਿਹੜੀ ਭਾਈ ਅਮਰਤਪਾਲ ਸਿੰਘ ਜਾਂਦੇ ਨਜ਼ਰ ਆ ਰਹੇ ਨੇ। ਤਾਂ ਇਸ ਦੇ ਵਿੱਚ ਅਮਰਤਪਾਲ ਸਿੰਘ ਨੂੰ ਪੁੱਛਿਆ ਗਿਆ ਕਿ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਪਰ ਅਮਰਤਪਾਲ ਸਿੰਘ ਦਾ ਕਹਿਣਾ ਸੀ ਕਿ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਜੇਕਰ ਸਾਡੇ ਪਿਓ ਦੀ ਪੱਗ ਆ ਜਿਹੜੀ ਉਹ ਗਲੀਆਂ ਦੇ ਵਿੱਚ ਨਾ ਰੋਲੀ ਗਈ ਹੋਵੇ। ਤਾਂ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਕਿ ਪਿਛਲੇ 7 ਸਾਲਾਂ ਤੋਂ ਬਹਿਮਲ ਕਲਾਂ ਦੀ ਧਰਤੀ ਤੇ ਜਿਹੜਾ ਮੋਰਚਾ ਲਗਾਇਆ ਗਿਆ, ਉਸ ਦਾ ਇਨਸਾਫ ਜੇਕਰ ਦੇ ਦਿੱਤਾ ਜਾਂਦਾ। ਤਾਂ ਇਸ ਵਕਤ ਦੀ ਜਿਹੜੀ ਇਹ ਗੱਲਬਾਤ ਅਸੀਂ ਤੁਹਾਡੇ ਨਾਲ ਸਾਂਝੀ ਕਰੀ ਆ। ਭਾਈ ਅਮਰਤਪਾਲ ਸਿੰਘ ਬਹਿਮਲ ਕਲਾਂ ਦੀ ਧਰਤੀ ਤੇ ਪਹੁੰਚਿਆ, ਤਾਂ ਉਹਨਾਂ ਦੇ ਨਾਲ ਜਦੋਂ ਮੁਲਾਕਾਤ ਹੋਈ ਤਾਂ ਭਾਈ ਅਮਰਤਪਾਲ ਸਿੰਘ ਨੇ ਪੰਜਾਬ ਦੀ ਨੌਜਵਾਨੀ ਨੂੰ ਫੇਰ ਪੰਜਾਬ ਵੱਲ ਮੁੜਨ ਦੇ ਲਈ ਕਿਹਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅੱਜ ਪੂਰੇ ਦਿਨ ਦੇ ਲਈ ਬਹਿਮਲ ਕਲਾਂ ਦੀ ਧਰਤੀ ਤੋਂ ਦਿਖਾਉਂਦੇ ਰਵਾਂਗੇ।
ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ, ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ, ਉਹ ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ, ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ, ਹੁਣ ਅਸੀਂ ਕਰਨ ਲੱਗੇ ਹਾਂ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ। ਇਸ ਵਕਤ ਦੀ ਤਸਵੀਰ ਆ ਜਿਹੜੀ ਇੰਡੋਜ਼ ਟੀਵੀ ਤੋਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਭਾਈ ਅਮਰਤਪਾਲ ਸਿੰਘ ਪਹੁੰਚੇ ਨੇ, ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੇ ਜਿਹੜੀਆਂ ਇਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਤਸਵੀਰ ਦੇ ਵਿੱਚ ਬਹਿਮਲ ਕਲਾਂ ਦੀ ਧਰਤੀ ਤੇ ਅੱਜ ਜਿਹੜਾ ਕਿ ਇਨਸਾਫ ਦੇ ਮੋਰਚੇ ਦੇ ਲਈ, ਬੇਅਦਬੀ ਦੇ ਇਨਸਾਫ ਦੇ ਮੋਰਚੇ ਦੇ ਲਈ ਜਿਹੜੀ ਗੱਲ ਹੋਣੀ ਆ, ਤਾਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਭਾਈ ਸਾਹਿਬ, ਭਾਈ ਅਮਰਤਪਾਲ ਸਿੰਘ ਦੇ ਨਾਲ। ਇੱਥੇ ਸਮਾਗਮ ਸੀ ਗੁਰਦੁਆਰਾ ਟਿੱਬੀ ਸਾਹਿਬ ਵਿਖੇ, ਉੱਥੇ ਅਰਦਾਸ ਬੇਨਤੀ ਹੋਈ ਹੈ, ਤਾਂ ਇੱਥੇ ਹਾਜ਼ਰੀ ਭਰ ਰਹੇ ਹਾਂ। ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਉਹਨਾਂ ਦਾ ਅਸੀਂ ਕੋਈ ਇਨਸਾਫ ਨਹੀਂ ਮੰਗਦੇ, ਕਿਉਂਕਿ ਸ਼ਹੀਦਾਂ ਦਾ ਇਨਸਾਫ ਨਹੀਂ ਮੰਗੀਦਾ। ਉਹਨਾਂ ਨੇ ਆਪਣੀ ਜਾਨ ਗੁਰੂ ਦੇ ਲੇਖੇ ਲਾਈ ਹੈ। ਜਿਵੇਂ ਉਹਨਾਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਪ੍ਰੇਮ ਕੀਤਾ, ਹਰ ਇੱਕ ਸਿੱਖ ਨੂੰ ਇਹ ਅਪੀਲ ਹੈ ਕਿ ਉਹ ਗੁਰੂ ਨੂੰ ਇੰਨਾ ਪ੍ਰੇਮ ਕਰਨ ਵੀ ਜਦੋਂ ਗੁਰੂ ਦੇ ਉੱਤੇ ਕੋਈ ਉਂਗਲ ਚੁੱਕਦਾ ਹੈ, ਉਸ ਮੌਕੇ ਦੇ ਉੱਤੇ ਫਿਰ ਤੁਸੀਂ ਨਹੀਂ ਵੇਖਣਾ ਵੀ ਕੌਣ ਹੈ ਕੌਣ ਨਹੀਂ ਹੈਗਾ। ਉਸ ਮੌਕੇ ਤੇ ਇਨਸਾਫ ਹੱਕ ਖਾਲਸੇ ਨੇ ਆਪ ਲੈਣਾ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ, ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ ਸਿੰਘ ਸਾਹਿਬ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ, ਉਹ ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ, ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ, ਹੁਣ ਅਸੀਂ ਕਰਨ ਲੱਗੇ ਹਾਂ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ ਕੇ। ਕੁੰਵਰ ਵਿਜੇ ਪ੍ਰਤਾਪ ਅੰਦਰ ਬੈਠੇ ਹੋਏ ਆ, ਕੋਈ ਸਵਾਲ ਨਹੀਂ ਕਰੋਗੇ? ਨਹੀਂ, ਦੇਖੋ ਆਪਾਂ ਕਿਸੇ ਪ੍ਰਸ਼ਾਸਨ ਦੇ ਬੰਦੇ ਨਾਲ ਸਾਡਾ ਕੋਈ ਸਵਾਲ ਨਹੀਂ ਹੈਗਾ। ਅਸੀਂ ਤਾਂ ਸਿੱਧੀ ਗੱਲ ਹੈ, ਸਿੱਖਾਂ ਨੂੰ ਇਹ ਕਹਿੰਦੇ ਆ ਵੀ ਮੋਰਚਿਆਂ 'ਚ ਕੁਝ ਨਿਕਲੇ ਨਾ ਨਿਕਲੇ, ਕੌਮ ਮਲਾਮਬੰਦ ਹੋਵੇ, ਆਪਣੇ ਹੱਕ ਆਪ ਲੈਣੇ ਸਿੱਖੀ। ਇੱਕ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਕਿਉਂਕਿ ਮੈਨੂੰ ਇਦਾਂ ਲੱਗਦਾ ਹੈਗਾ, ਜਾਂ ਮੈਨੂੰ ਕੀ ਬਾਕੀ ਸਾਰੇ ਪੱਤਰਕਾਰਾਂ ਨੂੰ ਇਹ ਲੱਗਦਾ ਹੈਗਾ ਕਿ ਤੁਹਾਡੇ ਨਾਂ ਦੇ ਉੱਤੇ 2 ਧਿਰਾਂ ਬਣ ਗਈਆਂ ਨੇ, ਵੰਡੇ ਗਏ ਨੇ ਲੋਕ। ਨਹੀਂ, ਮੈਂ ਸ਼ਾਂਤੀ ਦੀ ਅਪੀਲ ਤਾਂ ਕਰਾਂ ਜੇ ਮਹਾਰਾਜ ਦੀ ਬੇਅਦਬੀ ਨਾ ਹੋਈ ਹੋਵੇ, ਜੇ ਸਾਡੇ ਨੌਜਵਾਨ ਨਾ ਮਰਨ, ਮੈਂ ਸੱਚ ਬੋਲਣੋਂ ਹਟ ਜਾਵਾਂ। ਜੇ ਤੁਸੀਂ ਚਾਹੁੰਦੇ ਜੇ ਮੈਂ ਸੱਚ ਨਾ ਬੋਲਾਂ, ਤੇ ਸ਼ਾਂਤੀ ਦੀ ਅਪੀਲ ਤੇ ਉੱਥੇ ਹੋ ਸਕਦੀ ਹੈ ਤੇ ਜਿੱਥੇ ਸ਼ਾਂਤੀ ਹੋਵੇ ਨਾ, ਉੱਥੇ ਮੈਂ ਸ਼ਾਂਤੀ ਦੀਆਂ ਅਪੀਲਾਂ ਕਰੀ ਜਾਵਾਂ। ਮੈਂ ਨਹੀਂ ਇਹ ਕੰਮ ਕਰ ਸਕਦਾ, ਝੂਠ ਮੇਰੇ ਕੋਲ ਬੋਲਣ ਨਹੀਂ ਆਉਂਦਾ। ਇਸ ਤੋਂ ਅਗਰ ਗੁਰੂ ਦੀ ਬੇਅਦਬੀ ਜਿਹੜੀ ਹੋਈ ਹੈ, 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਤੁਸੀਂ ਹੁਣ ਫਲੈਸ਼ ਹੋ ਕੇ ਸਾਹਮਣੇ ਆ ਰਹੇ ਗੁਰੂ ਦੀ ਸੇਵਾ 'ਚ ਸਿੱਖ ਕੌਮ ਵਾਸਤੇ, ਤੁਸੀਂ ਕੀ ਐਫਰਟਸ ਕਰੋਗੇ? ਦੇਖੋ, ਅਸੀਂ ਤੇ ਇਹ ਕਿਹਾ ਵਾ ਵੀ ਬੇਅਦਬੀ ਜਿੱਥੇ ਹੁੰਦੀ ਹੈ, ਸਿੱਖਾਂ ਨੂੰ ਪਹੁੰਚ ਕੇ ਆਪ ਹੱਕ ਲੈਣਾ ਪੈਣਾ ਹੈ। ਕਿਸੇ ਦੇ ਉੱਤੇ ਓਟ ਨਹੀਂ ਰੱਖਣ ਦੀ ਲੋੜ, ਨਾ ਪ੍ਰਸ਼ਾਸਨ ਤੇ ਨਾ ਕਿਸੇ। 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਇਹਦੇ ਵਾਸਤੇ ਕੀ ਐਫਰਟਸ ਹੈ ਤੁਹਾਡੇ? ਉਹੀ ਦੱਸ ਰਹੇ ਹਾਂ ਬਾਰ-ਬਾਰ ਵੀ ਇੱਥੇ ਆਏ ਆ, ਸਟੇਜ ਤੋਂ ਦੱਸਾਂਗੇ ਕੀ ਹੈ। ਇਸ ਤੋਂ ਬਾਅਦ ਤੁਹਾਡਾ ਕੀ ਸੰਘਰਸ਼ ਹੋਊਗਾ? ਸਟੇਜ ਤੋਂ ਦੱਸ ਦਿਆਂਗੇ ਸਰ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰ ਆ ਜਿਹੜੀ ਭਾਈ ਅਮਰਤਪਾਲ ਸਿੰਘ ਜਾਂਦੇ ਨਜ਼ਰ ਆ ਰਹੇ ਨੇ। ਤਾਂ ਇਸ ਦੇ ਵਿੱਚ ਅਮਰਤਪਾਲ ਸਿੰਘ ਨੂੰ ਪੁੱਛਿਆ ਗਿਆ ਕਿ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਪਰ ਅਮਰਤਪਾਲ ਸਿੰਘ ਦਾ ਕਹਿਣਾ ਸੀ ਕਿ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਜੇਕਰ ਸਾਡੇ ਪਿਓ ਦੀ ਪੱਗ ਆ ਜਿਹੜੀ ਉਹ ਗਲੀਆਂ ਦੇ ਵਿੱਚ ਨਾ ਰੋਲੀ ਗਈ ਹੋਵੇ। ਤਾਂ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਕਿ ਪਿਛਲੇ 7 ਸਾਲਾਂ ਤੋਂ ਬਹਿਮਲ ਕਲਾਂ ਦੀ ਧਰਤੀ ਤੇ ਜਿਹੜਾ ਮੋਰਚਾ ਲਗਾਇਆ ਗਿਆ, ਉਸ ਦਾ ਇਨਸਾਫ ਜੇਕਰ ਦੇ ਦਿੱਤਾ ਜਾਂਦਾ। ਤਾਂ ਇਸ ਵਕਤ ਦੀ ਜਿਹੜੀ ਇਹ ਗੱਲਬਾਤ ਅਸੀਂ ਤੁਹਾਡੇ ਨਾਲ ਸਾਂਝੀ ਕਰੀ ਆ। ਭਾਈ ਅਮਰਤਪਾਲ ਸਿੰਘ ਬਹਿਮਲ ਕਲਾਂ ਦੀ ਧਰਤੀ ਤੇ ਪਹੁੰਚਿਆ, ਤਾਂ ਉਹਨਾਂ ਦੇ ਨਾਲ ਜਦੋਂ ਮੁਲਾਕਾਤ ਹੋਈ ਤਾਂ ਭਾਈ ਅਮਰਤਪਾਲ ਸਿੰਘ ਨੇ ਪੰਜਾਬ ਦੀ ਨੌਜਵਾਨੀ ਨੂੰ ਫੇਰ ਪੰਜਾਬ ਵੱਲ ਮੁੜਨ ਦੇ ਲਈ ਕਿਹਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅੱਜ ਪੂਰੇ ਦਿਨ ਦੇ ਲਈ ਬਹਿਮਲ ਕਲਾਂ ਦੀ ਧਰਤੀ ਤੋਂ ਦਿਖਾਉਂਦੇ ਰਵਾਂਗੇ।
ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ, ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ ਹੁਣ ਅਸੀਂ ਕਰਨ ਲੱਗੇ ਆ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ। ਇਸ ਵਕਤ ਦੀ ਤਸਵੀਰ ਆ ਜਿਹੜੀ ਇੰਡੋਜ਼ ਟੀਵੀ ਤੋਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਭਾਈ ਅੰਮ੍ਰਿਤਪਾਲ ਸਿੰਘ ਪਹੁੰਚੇ ਨੇ, ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੇ ਜਿਹੜੀਆਂ ਇਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਤਸਵੀਰ ਦੇ ਵਿੱਚ ਬਹਿਮਲ ਕਲਾਂ ਦੀ ਧਰਤੀ ਤੇ ਅੱਜ ਜਿਹੜਾ ਕਿ ਇਨਸਾਫ ਦੇ ਮੋਰਚੇ ਦੇ ਲਈ, ਬੇਅਦਬੀ ਦੇ ਇਨਸਾਫ ਦੇ ਮੋਰਚੇ ਦੇ ਲਈ ਜਿਹੜੀ ਗੱਲ ਹੋਣੀ ਆ, ਤਾਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਭਾਈ ਸਾਹਿਬ, ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ। ਇੱਥੇ ਸਮਾਗਮ ਸੀ ਗੁਰਦੁਆਰਾ ਟਿੱਬੀ ਸਾਹਿਬ ਵਿਖੇ, ਉੱਥੇ ਅਰਦਾਸ ਬੇਨਤੀ ਹੋਈ ਹੈ, ਤਾਂ ਇੱਥੇ ਹਾਜ਼ਰੀ ਭਰ ਰਹੇ ਹਾਂ। ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਉਹਨਾਂ ਦਾ ਅਸੀਂ ਕੋਈ ਇਨਸਾਫ ਨਹੀਂ ਮੰਗਦੇ, ਕਿਉਂਕਿ ਸ਼ਹੀਦਾਂ ਦਾ ਇਨਸਾਫ ਨਹੀਂ ਮੰਗੀਦਾ। ਉਹਨਾਂ ਨੇ ਆਪਣੀ ਜਾਨ ਗੁਰੂ ਦੇ ਲੇਖੇ ਲਾਈ ਹੈ। ਜਿਵੇਂ ਉਹਨਾਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਪ੍ਰੇਮ ਕੀਤਾ, ਹਰ ਇੱਕ ਸਿੱਖ ਨੂੰ ਇਹ ਅਪੀਲ ਹੈ ਕਿ ਉਹ ਗੁਰੂ ਨੂੰ ਇੰਨਾ ਪ੍ਰੇਮ ਕਰਨ ਵੀ ਜਦੋਂ ਗੁਰੂ ਦੇ ਉੱਤੇ ਕੋਈ ਉਂਗਲ ਚੁੱਕਦਾ ਉਸ ਮੌਕੇ ਦੇ ਉੱਤੇ ਫਿਰ ਤੁਸੀਂ ਨਹੀਂ ਵੇਖਣਾ ਵੀ ਕੌਣ ਹੈ ਕੌਣ ਨਹੀਂ ਹੈਗਾ। ਉਸ ਮੌਕੇ ਤੇ ਇਨਸਾਫ ਹੱਕ ਖਾਲਸੇ ਨੇ ਆਪ ਲੈਣਾ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ, ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ ਸਿੰਘ ਸਾਹਿਬ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ ਹੁਣ ਅਸੀਂ ਕਰਨ ਲੱਗੇ ਆ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ ਕੇ। ਕੁੰਵਰ ਵਿਜੇ ਪ੍ਰਤਾਪ ਅੰਦਰ ਬੈਠੇ ਹੋਏ ਆ, ਕੋਈ ਸਵਾਲ ਨਹੀਂ ਕਰੋਗੇ? ਨਹੀਂ, ਦੇਖੋ ਆਪਾਂ ਕਿਸੇ ਪ੍ਰਸ਼ਾਸਨ ਦੇ ਬੰਦੇ ਨਾਲ ਸਾਡਾ ਕੋਈ ਸਵਾਲ ਨਹੀਂ ਹੈਗਾ। ਅਸੀਂ ਤਾਂ ਸਿੱਧੀ ਗੱਲ ਹੈ ਸਿੱਖਾਂ ਨੂੰ ਇਹ ਕਹਿੰਦੇ ਆ ਵੀ ਮੋਰਚਿਆਂ 'ਚ ਕੁਝ ਨਿਕਲੇ ਨਾ ਨਿਕਲੇ, ਕੌਮ ਮਲਾਮਬੰਦ ਹੋਵੇ, ਆਪਣੇ ਹੱਕ ਆਪ ਲੈਣੇ ਸਿੱਖੀ। ਇੱਕ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਕਿਉਂਕਿ ਮੈਨੂੰ ਇਦਾਂ ਲੱਗਦਾ ਹੈਗਾ, ਜਾਂ ਮੈਨੂੰ ਕੀ ਬਾਕੀ ਸਾਰੇ ਪੱਤਰਕਾਰਾਂ ਨੂੰ ਇਹ ਲੱਗਦਾ ਹੈਗਾ ਕਿ ਤੁਹਾਡੇ ਨਾਂ ਦੇ ਉੱਤੇ 2 ਧਿਰਾਂ ਬਣ ਗਈਆਂ ਨੇ, ਵੰਡੇ ਗਏ ਨੇ ਲੋਕ। ਨਹੀਂ, ਮੈਂ ਸ਼ਾਂਤੀ ਦੀ ਅਪੀਲ ਤਾਂ ਕਰਾਂ ਜੇ ਮਹਾਰਾਜ ਦੀ ਬੇਅਦਬੀ ਨਾ ਹੋਈ ਹੋਵੇ, ਜੇ ਸਾਡੇ ਨੌਜਵਾਨ ਨਾ ਮਰਨ, ਮੈਂ ਸੱਚ ਬੋਲਣੋਂ ਹਟ ਜਾਵਾਂ। ਜੇ ਤੁਸੀਂ ਚਾਹੁੰਦੇ ਜੇ ਮੈਂ ਸੱਚ ਨਾ ਬੋਲਾਂ ਤੇ ਸ਼ਾਂਤੀ ਦੀ ਅਪੀਲ ਤੇ ਉੱਥੇ ਹੋ ਸਕਦੀ ਹੈ। ਤੇ ਜਿੱਥੇ ਸ਼ਾਂਤੀ ਹੋਵੇ ਨਾ ਉੱਥੇ ਮੈਂ ਸ਼ਾਂਤੀ ਦੀਆਂ ਅਪੀਲਾਂ ਕਰੀ ਜਾਵਾਂ। ਮੈਂ ਨਹੀਂ ਇਹ ਕੰਮ ਕਰ ਸਕਦਾ, ਝੂਠ ਮੇਰੇ ਕੋਲ ਬੋਲਣ ਨਹੀਂ ਆਉਂਦਾ। ਇਸ ਤੋਂ ਅਗਰ ਗੁਰੂ ਦੀ ਬੇਅਦਬੀ ਜਿਹੜੀ ਹੋਈ ਹੈ, 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਤੁਸੀਂ ਹੁਣ ਫਲੈਸ਼ ਹੋ ਕੇ ਸਾਹਮਣੇ ਆ ਰਹੇ ਗੁਰੂ ਦੀ ਸੇਵਾ 'ਚ ਸਿੱਖ ਕੌਮ ਵਾਸਤੇ, ਤੁਸੀਂ ਕੀ ਐਫਰਟਸ ਕਰੋਗੇ? ਦੇਖੋ, ਅਸੀਂ ਤੇ ਇਹ ਕਿਹਾ ਵਾ ਵੀ ਬੇਅਦਬੀ ਜਿੱਥੇ ਹੁੰਦੀ ਹੈ ਸਿੱਖਾਂ ਨੂੰ ਪਹੁੰਚ ਕੇ ਆਪ ਹੱਕ ਲੈਣਾ ਪੈਣਾ ਹੈ। ਕਿਸੇ ਦੇ ਉੱਤੇ ਓਟ ਨਹੀਂ ਰੱਖਣ ਦੀ ਲੋੜ, ਨਾ ਪ੍ਰਸ਼ਾਸਨ ਤੇ ਨਾ। 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਇਹਦੇ ਵਾਸਤੇ ਕੀ ਐਫਰਟਸ ਹੈ ਤੁਹਾਡੇ? ਉਹੀ ਦੱਸ ਰਹੇ ਹਾਂ ਬਾਰ-ਬਾਰ ਵੀ ਇੱਥੇ ਆਏ ਆ, ਸਟੇਜ ਤੋਂ ਦੱਸਾਂਗੇ ਕੀ ਹੈ। ਇਸ ਤੋਂ ਬਾਅਦ ਤੁਹਾਡਾ ਕੀ ਸੰਘਰਸ਼ ਹੋਊਗਾ? ਸਟੇਜ ਤੋਂ ਦੱਸ ਦਿਆਂਗੇ ਸਰ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰ ਆ ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਜਾਂਦੇ ਨਜ਼ਰ ਆ ਰਹੇ ਨੇ। ਤਾਂ ਇਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਨੂੰ ਪੁੱਛਿਆ ਗਿਆ ਕਿ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਪਰ ਅੰਮ੍ਰਿਤਪਾਲ ਸਿੰਘ ਦਾ ਕਹਿਣਾ ਸੀ ਕਿ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਜੇਕਰ ਸਾਡੇ ਪਿਓ ਦੀ ਪੱਗ ਆ ਜਿਹੜੀ ਉਹ ਗਲੀਆਂ ਦੇ ਵਿੱਚ ਨਾ ਰੋਲੀ ਗਈ ਹੋਵੇ। ਤਾਂ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਕਿ ਪਿਛਲੇ 7 ਸਾਲਾਂ ਤੋਂ ਬਹਿਮਲ ਕਲਾਂ ਦੀ ਧਰਤੀ ਤੇ ਜਿਹੜਾ ਮੋਰਚਾ ਲਗਾਇਆ ਗਿਆ ਉਸ ਦਾ ਇਨਸਾਫ ਜੇਕਰ ਦੇ ਦਿੱਤਾ ਜਾਂਦਾ। ਤਾਂ ਇਸ ਵਕਤ ਦੀ ਜਿਹੜੀ ਇਹ ਗੱਲਬਾਤ ਅਸੀਂ ਤੁਹਾਡੇ ਨਾਲ ਸਾਂਝੀ ਕਰੀ ਆ। ਭਾਈ ਅੰਮ੍ਰਿਤਪਾਲ ਸਿੰਘ ਬਹਿਮਲ ਕਲਾਂ ਦੀ ਧਰਤੀ ਤੇ ਪਹੁੰਚਿਆ, ਤਾਂ ਉਹਨਾਂ ਦੇ ਨਾਲ ਜਦੋਂ ਮੁਲਾਕਾਤ ਹੋਈ ਤਾਂ ਭਾਈ ਅੰਮ੍ਰਿਤਪਾਲ ਸਿੰਘ ਨੇ ਪੰਜਾਬ ਦੀ ਨੌਜਵਾਨੀ ਨੂੰ ਫੇਰ ਪੰਜਾਬ ਵੱਲ ਮੁੜਨ ਦੇ ਲਈ ਕਿਹਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅੱਜ ਪੂਰੇ ਦਿਨ ਦੇ ਲਈ ਬਹਿਮਲ ਕਲਾਂ ਦੀ ਧਰਤੀ ਤੋਂ ਦਿਖਾਉਂਦੇ ਰਵਾਂਗੇ।
ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ, ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਕਿ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ ਹੁਣ ਅਸੀਂ ਕਰਨ ਲੱਗੇ ਆ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਕਿ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ। ਇਸ ਵਕਤ ਦੀ ਤਸਵੀਰ ਆ ਜਿਹੜੀ ਇੰਡੋਜ਼ ਟੀਵੀ ਤੋਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਭਾਈ ਅੰਮ੍ਰਿਤਪਾਲ ਸਿੰਘ ਪਹੁੰਚੇ ਨੇ, ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੇ ਜਿਹੜੀਆਂ ਇਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਤਸਵੀਰ ਦੇ ਵਿੱਚ ਬਹਿਮਲ ਕਲਾਂ ਦੀ ਧਰਤੀ ਤੇ ਅੱਜ ਜਿਹੜਾ ਕਿ ਇਨਸਾਫ ਦੇ ਮੋਰਚੇ ਦੇ ਲਈ, ਬੇਅਦਬੀ ਦੇ ਇਨਸਾਫ ਦੇ ਮੋਰਚੇ ਦੇ ਲਈ ਜਿਹੜੀ ਗੱਲ ਹੋਣੀ ਆ, ਤਾਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਭਾਈ ਸਾਹਿਬ, ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ। ਇੱਥੇ ਸਮਾਗਮ ਸੀ ਗੁਰਦੁਆਰਾ ਟਿੱਬੀ ਸਾਹਿਬ ਵਿਖੇ, ਉੱਥੇ ਅਰਦਾਸ ਬੇਨਤੀ ਹੋਈ ਹੈ, ਤਾਂ ਇੱਥੇ ਹਾਜ਼ਰੀ ਭਰ ਰਹੇ ਹਾਂ। ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਉਹਨਾਂ ਦਾ ਅਸੀਂ ਕੋਈ ਇਨਸਾਫ ਨਹੀਂ ਮੰਗਦੇ, ਕਿਉਂਕਿ ਸ਼ਹੀਦਾਂ ਦਾ ਇਨਸਾਫ ਨਹੀਂ ਮੰਗੀਦਾ। ਉਹਨਾਂ ਨੇ ਆਪਣੀ ਜਾਨ ਗੁਰੂ ਦੇ ਲੇਖੇ ਲਾਈ ਹੈ। ਜਿਵੇਂ ਉਹਨਾਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਪ੍ਰੇਮ ਕੀਤਾ, ਹਰ ਇੱਕ ਸਿੱਖ ਨੂੰ ਇਹ ਅਪੀਲ ਹੈ ਕਿ ਉਹ ਗੁਰੂ ਨੂੰ ਇੰਨਾ ਪ੍ਰੇਮ ਕਰਨ ਵੀ ਜਦੋਂ ਗੁਰੂ ਦੇ ਉੱਤੇ ਕੋਈ ਉਂਗਲ ਚੁੱਕਦਾ ਉਸ ਮੌਕੇ ਦੇ ਉੱਤੇ ਫਿਰ ਤੁਸੀਂ ਨਹੀਂ ਵੇਖਣਾ ਵੀ ਕੌਣ ਹੈ ਕੌਣ ਨਹੀਂ ਹੈਗਾ। ਉਸ ਮੌਕੇ ਤੇ ਇਨਸਾਫ ਹੱਕ ਖਾਲਸੇ ਨੇ ਆਪ ਲੈਣਾ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ, ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ ਸਿੰਘ ਸਾਹਿਬ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ ਹੁਣ ਅਸੀਂ ਕਰਨ ਲੱਗੇ ਆ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਕਿ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ ਕੇ। ਕੁੰਵਰ ਵਿਜੇ ਪ੍ਰਤਾਪ ਅੰਦਰ ਬੈਠੇ ਹੋਏ ਆ, ਕੋਈ ਸਵਾਲ ਨਹੀਂ ਕਰੋਗੇ? ਨਹੀਂ, ਦੇਖੋ ਆਪਾਂ ਕਿਸੇ ਪ੍ਰਸ਼ਾਸਨ ਦੇ ਬੰਦੇ ਨਾਲ ਸਾਡਾ ਕੋਈ ਸਵਾਲ ਨਹੀਂ ਹੈਗਾ। ਅਸੀਂ ਤਾਂ ਸਿੱਧੀ ਗੱਲ ਹੈ ਸਿੱਖਾਂ ਨੂੰ ਇਹ ਕਹਿੰਦੇ ਆ ਵੀ ਮੋਰਚਿਆਂ 'ਚ ਕੁਝ ਨਿਕਲੇ ਨਾ ਨਿਕਲੇ, ਕੌਮ ਮਲਾਮਬੰਦ ਹੋਵੇ, ਆਪਣੇ ਹੱਕ ਆਪ ਲੈਣੇ ਸਿੱਖੀ। ਇੱਕ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਕਿਉਂਕਿ ਮੈਨੂੰ ਇਦਾਂ ਲੱਗਦਾ ਹੈਗਾ, ਜਾਂ ਮੈਨੂੰ ਕੀ ਬਾਕੀ ਸਾਰੇ ਪੱਤਰਕਾਰਾਂ ਨੂੰ ਇਹ ਲੱਗਦਾ ਹੈਗਾ ਕਿ ਤੁਹਾਡੇ ਨਾਂ ਦੇ ਉੱਤੇ 2 ਧਿਰਾਂ ਬਣ ਗਈਆਂ ਨੇ, ਵੰਡੇ ਗਏ ਨੇ ਲੋਕ। ਨਹੀਂ, ਮੈਂ ਸ਼ਾਂਤੀ ਦੀ ਅਪੀਲ ਤਾਂ ਕਰਾਂ ਜੇ ਮਹਾਰਾਜ ਦੀ ਬੇਅਦਬੀ ਨਾ ਹੋਈ ਹੋਵੇ, ਜੇ ਸਾਡੇ ਨੌਜਵਾਨ ਨਾ ਮਰਨ, ਮੈਂ ਸੱਚ ਬੋਲਣੋਂ ਹਟ ਜਾਵਾਂ। ਜੇ ਤੁਸੀਂ ਚਾਹੁੰਦੇ ਜੇ ਮੈਂ ਸੱਚ ਨਾ ਬੋਲਾਂ ਤੇ ਸ਼ਾਂਤੀ ਦੀ ਅਪੀਲ ਤੇ ਉੱਥੇ ਹੋ ਸਕਦੀ ਹੈ। ਤੇ ਜਿੱਥੇ ਸ਼ਾਂਤੀ ਹੋਵੇ ਨਾ ਉੱਥੇ ਮੈਂ ਸ਼ਾਂਤੀ ਦੀਆਂ ਅਪੀਲਾਂ ਕਰੀ ਜਾਵਾਂ। ਮੈਂ ਨਹੀਂ ਇਹ ਕੰਮ ਕਰ ਸਕਦਾ, ਝੂਠ ਮੇਰੇ ਕੋਲ ਬੋਲਣ ਨਹੀਂ ਆਉਂਦਾ। ਇਸ ਤੋਂ ਅਗਰ ਗੁਰੂ ਦੀ ਬੇਅਦਬੀ ਜਿਹੜੀ ਹੋਈ ਹੈ, 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਤੁਸੀਂ ਹੁਣ ਫਲੈਸ਼ ਹੋ ਕੇ ਸਾਹਮਣੇ ਆ ਰਹੇ ਗੁਰੂ ਦੀ ਸੇਵਾ 'ਚ ਸਿੱਖ ਕੌਮ ਵਾਸਤੇ, ਤੁਸੀਂ ਕੀ ਐਫਰਟਸ ਕਰੋਗੇ? ਦੇਖੋ, ਅਸੀਂ ਤੇ ਇਹ ਕਿਹਾ ਵਾ ਵੀ ਬੇਅਦਬੀ ਜਿੱਥੇ ਹੁੰਦੀ ਹੈ ਸਿੱਖਾਂ ਨੂੰ ਪਹੁੰਚ ਕੇ ਆਪ ਹੱਕ ਲੈਣਾ ਪੈਣਾ ਹੈ। ਕਿਸੇ ਦੇ ਉੱਤੇ ਓਟ ਨਹੀਂ ਰੱਖਣ ਦੀ ਲੋੜ, ਨਾ ਪ੍ਰਸ਼ਾਸਨ ਤੇ ਨਾ ਕਿਸੇ। 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਇਹਦੇ ਵਾਸਤੇ ਕੀ ਐਫਰਟਸ ਹੈ ਤੁਹਾਡੇ? ਉਹੀ ਦੱਸ ਰਹੇ ਹਾਂ ਬਾਰ-ਬਾਰ ਵੀ ਇੱਥੇ ਆਏ ਆ, ਸਟੇਜ ਤੋਂ ਦੱਸਾਂਗੇ ਕੀ ਹੈ। ਇਸ ਤੋਂ ਬਾਅਦ ਤੁਹਾਡਾ ਕੀ ਸੰਘਰਸ਼ ਹੋਊਗਾ? ਸਟੇਜ ਤੋਂ ਦੱਸ ਦਿਆਂਗੇ ਸਰ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰ ਆ ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਜਾਂਦੇ ਨਜ਼ਰ ਆ ਰਹੇ ਨੇ। ਤਾਂ ਇਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਨੂੰ ਪੁੱਛਿਆ ਗਿਆ ਕਿ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਪਰ ਅੰਮ੍ਰਿਤਪਾਲ ਸਿੰਘ ਦਾ ਕਹਿਣਾ ਸੀ ਕਿ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਜੇਕਰ ਸਾਡੇ ਪਿਓ ਦੀ ਪੱਗ ਆ ਜਿਹੜੀ ਉਹ ਗਲੀਆਂ ਦੇ ਵਿੱਚ ਨਾ ਰੋਲੀ ਗਈ ਹੋਵੇ। ਤਾਂ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਕਿ ਪਿਛਲੇ 7 ਸਾਲਾਂ ਤੋਂ ਬਹਿਮਲ ਕਲਾਂ ਦੀ ਧਰਤੀ ਤੇ ਜਿਹੜਾ ਮੋਰਚਾ ਲਗਾਇਆ ਗਿਆ ਉਸ ਦਾ ਇਨਸਾਫ ਜੇਕਰ ਦੇ ਦਿੱਤਾ ਜਾਂਦਾ। ਤਾਂ ਇਸ ਵਕਤ ਦੀ ਜਿਹੜੀ ਇਹ ਗੱਲਬਾਤ ਅਸੀਂ ਤੁਹਾਡੇ ਨਾਲ ਸਾਂਝੀ ਕਰੀ ਆ। ਭਾਈ ਅੰਮ੍ਰਿਤਪਾਲ ਸਿੰਘ ਬਹਿਮਲ ਕਲਾਂ ਦੀ ਧਰਤੀ ਤੇ ਪਹੁੰਚਿਆ, ਤਾਂ ਉਹਨਾਂ ਦੇ ਨਾਲ ਜਦੋਂ ਮੁਲਾਕਾਤ ਹੋਈ ਤਾਂ ਭਾਈ ਅੰਮ੍ਰਿਤਪਾਲ ਸਿੰਘ ਨੇ ਪੰਜਾਬ ਦੀ ਨੌਜਵਾਨੀ ਨੂੰ ਫੇਰ ਪੰਜਾਬ ਵੱਲ ਮੁੜਨ ਦੇ ਲਈ ਕਿਹਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅੱਜ ਪੂਰੇ ਦਿਨ ਦੇ ਲਈ ਬਹਿਮਲ ਕਲਾਂ ਦੀ ਧਰਤੀ ਤੋਂ ਦਿਖਾਉਂਦੇ ਰਵਾਂਗੇ।
ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ, ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗ ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ, ਹੁਣ ਅਸੀਂ ਕਰਨ ਲੱਗੇ ਆ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ। ਇਸ ਵਕਤ ਦੀ ਤਸਵੀਰ ਆ ਜਿਹੜੀ ਇੰਡੋਜ਼ ਟੀਵੀ ਤੋਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਭਾਈ ਅੰਮ੍ਰਿਤਪਾਲ ਸਿੰਘ ਪਹੁੰਚੇ ਨੇ, ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੇ ਜਿਹੜੀਆਂ ਇਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਤਸਵੀਰ ਦੇ ਵਿੱਚ ਬਹਿਮਲ ਕਲਾਂ ਦੀ ਧਰਤੀ ਤੇ ਅੱਜ ਜਿਹੜਾ ਕਿ ਇਨਸਾਫ ਦੇ ਮੋਰਚੇ ਦੇ ਲਈ, ਬੇਅਦਬੀ ਦੇ ਇਨਸਾਫ ਦੇ ਮੋਰਚੇ ਦੇ ਲਈ ਜਿਹੜੀ ਗੱਲ ਹੋਣੀ ਆ, ਤਾਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਭਾਈ ਸਾਹਿਬ, ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ। ਇੱਥੇ ਸਮਾਗਮ ਸੀ ਗੁਰਦੁਆਰਾ ਟਿੱਬੀ ਸਾਹਿਬ ਵਿਖੇ, ਉੱਥੇ ਅਰਦਾਸ ਬੇਨਤੀ ਹੋਈ ਹੈ, ਤਾਂ ਇੱਥੇ ਹਾਜ਼ਰੀ ਭਰ ਰਹੇ ਹਾਂ। ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਉਹਨਾਂ ਦਾ ਅਸੀਂ ਕੋਈ ਇਨਸਾਫ ਨਹੀਂ ਮੰਗਦੇ, ਕਿਉਂਕਿ ਸ਼ਹੀਦਾਂ ਦਾ ਇਨਸਾਫ ਨਹੀਂ ਮੰਗੀਦਾ। ਉਹਨਾਂ ਨੇ ਆਪਣੀ ਜਾਨ ਗੁਰੂ ਦੇ ਲੇਖੇ ਲਾਈ ਹੈ। ਜਿਵੇਂ ਉਹਨਾਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਪ੍ਰੇਮ ਕੀਤਾ, ਹਰ ਇੱਕ ਸਿੱਖ ਨੂੰ ਇਹ ਅਪੀਲ ਹੈ ਕਿ ਉਹ ਗੁਰੂ ਨੂੰ ਇੰਨਾ ਪ੍ਰੇਮ ਕਰਨ ਵੀ ਜਦੋਂ ਗੁਰੂ ਦੇ ਉੱਤੇ ਕੋਈ ਉਂਗਲ ਚੁੱਕਦਾ ਉਸ ਮੌਕੇ ਦੇ ਉੱਤੇ ਫਿਰ ਤੁਸੀਂ ਨਹੀਂ ਵੇਖਣਾ ਵੀ ਕੌਣ ਹੈ ਕੌਣ ਨਹੀਂ ਹੈਗਾ। ਉਸ ਮੌਕੇ ਤੇ ਇਨਸਾਫ ਹੱਕ ਖਾਲਸੇ ਨੇ ਆਪ ਲੈਣਾ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ, ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ ਸਿੰਘ ਸਾਹਿਬ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ, ਹੁਣ ਅਸੀਂ ਕਰਨ ਲੱਗੇ ਆ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ ਕੇ। ਕੁੰਵਰ ਵਿਜੇ ਪ੍ਰਤਾਪ ਅੰਦਰ ਬੈਠੇ ਹੋਏ ਆ, ਕੋਈ ਸਵਾਲ ਨਹੀਂ ਕਰੋਗੇ? ਨਹੀਂ, ਦੇਖੋ ਆਪਾਂ ਕਿਸੇ ਪ੍ਰਸ਼ਾਸਨ ਦੇ ਬੰਦੇ ਨਾਲ ਸਾਡਾ ਕੋਈ ਸਵਾਲ ਨਹੀਂ ਹੈਗਾ। ਅਸੀਂ ਤਾਂ ਸਿੱਧੀ ਗੱਲ ਹੈ, ਸਿੱਖਾਂ ਨੂੰ ਇਹ ਕਹਿੰਦੇ ਆ ਵੀ ਮੋਰਚਿਆਂ 'ਚ ਕੁਝ ਨਿਕਲੇ ਨਾ ਨਿਕਲੇ, ਕੌਮ ਮਲਾਮਬੰਦ ਹੋਵੇ, ਆਪਣੇ ਹੱਕ ਆਪ ਲੈਣੇ ਸਿੱਖੀ। ਇੱਕ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਕਿਉਂਕਿ ਮੈਨੂੰ ਇਦਾਂ ਲੱਗਦਾ ਹੈਗਾ, ਜਾਂ ਮੈਨੂੰ ਕੀ ਬਾਕੀ ਸਾਰੇ ਪੱਤਰਕਾਰਾਂ ਨੂੰ ਇਹ ਲੱਗਦਾ ਹੈਗਾ ਕਿ ਤੁਹਾਡੇ ਨਾਂ ਦੇ ਉੱਤੇ 2 ਧਿਰਾਂ ਬਣ ਗਈਆਂ ਨੇ, ਵੰਡੇ ਗਏ ਨੇ ਲੋਕ। ਨਹੀਂ, ਮੈਂ ਸ਼ਾਂਤੀ ਦੀ ਅਪੀਲ ਤਾਂ ਕਰਾਂ ਜੇ ਮਹਾਰਾਜ ਦੀ ਬੇਅਦਬੀ ਨਾ ਹੋਈ ਹੋਵੇ, ਜੇ ਸਾਡੇ ਨੌਜਵਾਨ ਨਾ ਮਰਨ, ਮੈਂ ਸੱਚ ਬੋਲਣੋਂ ਹਟ ਜਾਵਾਂ। ਜੇ ਤੁਸੀਂ ਚਾਹੁੰਦੇ ਜੇ ਮੈਂ ਸੱਚ ਨਾ ਬੋਲਾਂ ਤੇ ਸ਼ਾਂਤੀ ਦੀ ਅਪੀਲ ਤੇ ਉੱਥੇ ਹੋ ਸਕਦੀ ਹੈ। ਤੇ ਜਿੱਥੇ ਸ਼ਾਂਤੀ ਹੋਵੇ ਨਾ, ਉੱਥੇ ਮੈਂ ਸ਼ਾਂਤੀ ਦੀਆਂ ਅਪੀਲਾਂ ਕਰੀ ਜਾਵਾਂ। ਮੈਂ ਨਹੀਂ ਇਹ ਕੰਮ ਕਰ ਸਕਦਾ, ਝੂਠ ਮੇਰੇ ਕੋਲ ਬੋਲਣ ਨਹੀਂ ਆਉਂਦਾ। ਇਸ ਤੋਂ ਅਗਰ ਗੁਰੂ ਦੀ ਬੇਅਦਬੀ ਜਿਹੜੀ ਹੋਈ ਹੈ, 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਤੁਸੀਂ ਹੁਣ ਫਲੈਸ਼ ਹੋ ਕੇ ਸਾਹਮਣੇ ਆ ਰਹੇ ਗੁਰੂ ਦੀ ਸੇਵਾ 'ਚ ਸਿੱਖ ਕੌਮ ਵਾਸਤੇ, ਤੁਸੀਂ ਕੀ ਐਫਰਟਸ ਕਰੋਗੇ? ਦੇਖੋ, ਅਸੀਂ ਤੇ ਇਹ ਕਿਹਾ ਵਾ ਵੀ ਬੇਅਦਬੀ ਜਿੱਥੇ ਹੁੰਦੀ ਹੈ ਸਿੱਖਾਂ ਨੂੰ ਪਹੁੰਚ ਕੇ ਆਪ ਹੱਕ ਲੈਣਾ ਪੈਣਾ ਹੈ। ਕਿਸੇ ਦੇ ਉੱਤੇ ਓਟ ਨਹੀਂ ਰੱਖਣ ਦੀ ਲੋੜ, ਨਾ ਪ੍ਰਸ਼ਾਸਨ ਤੇ ਨਾ। 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਇਹਦੇ ਵਾਸਤੇ ਕੀ ਐਫਰਟਸ ਹੈ ਤੁਹਾਡੇ? ਉਹੀ ਦੱਸ ਰਹੇ ਹਾਂ ਬਾਰ-ਬਾਰ ਵੀ ਇੱਥੇ ਆਏ ਆ, ਸਟੇਜ ਤੋਂ ਦੱਸਾਂਗੇ ਕੀ ਹੈ। ਇਸ ਤੋਂ ਬਾਅਦ ਤੁਹਾਡਾ ਕੀ ਸੰਘਰਸ਼ ਹੋਊਗਾ? ਸਟੇਜ ਤੋਂ ਦੱਸ ਦਿਆਂਗੇ ਸਰ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰ ਆ ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਜਾਂਦੇ ਨਜ਼ਰ ਆ ਰਹੇ ਨੇ। ਤਾਂ ਇਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਨੂੰ ਪੁੱਛਿਆ ਗਿਆ ਕਿ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਪਰ ਅੰਮ੍ਰਿਤਪਾਲ ਸਿੰਘ ਦਾ ਕਹਿਣਾ ਸੀ ਕਿ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਜੇਕਰ ਸਾਡੇ ਪਿਓ ਦੀ ਪੱਗ ਆ ਜਿਹੜੀ ਉਹ ਗਲੀਆਂ ਦੇ ਵਿੱਚ ਨਾ ਰੋਲੀ ਗਈ ਹੋਵੇ। ਤਾਂ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਕਿ ਪਿਛਲੇ 7 ਸਾਲਾਂ ਤੋਂ ਬਹਿਮਲ ਕਲਾਂ ਦੀ ਧਰਤੀ ਤੇ ਜਿਹੜਾ ਮੋਰਚਾ ਲਗਾਇਆ ਗਿਆ ਉਸ ਦਾ ਇਨਸਾਫ ਜੇਕਰ ਦੇ ਦਿੱਤਾ ਜਾਂਦਾ। ਤਾਂ ਇਸ ਵਕਤ ਦੀ ਜਿਹੜੀ ਇਹ ਗੱਲਬਾਤ ਅਸੀਂ ਤੁਹਾਡੇ ਨਾਲ ਸਾਂਝੀ ਕਰੀ ਆ। ਭਾਈ ਅੰਮ੍ਰਿਤਪਾਲ ਸਿੰਘ ਬਹਿਮਲ ਕਲਾਂ ਦੀ ਧਰਤੀ ਤੇ ਪਹੁੰਚਿਆ, ਤਾਂ ਉਹਨਾਂ ਦੇ ਨਾਲ ਜਦੋਂ ਮੁਲਾਕਾਤ ਹੋਈ ਤਾਂ ਭਾਈ ਅੰਮ੍ਰਿਤਪਾਲ ਸਿੰਘ ਨੇ ਪੰਜਾਬ ਦੀ ਨੌਜਵਾਨੀ ਨੂੰ ਫੇਰ ਪੰਜਾਬ ਵੱਲ ਮੁੜਨ ਦੇ ਲਈ ਕਿਹਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅੱਜ ਪੂਰੇ ਦਿਨ ਦੇ ਲਈ ਬਹਿਮਲ ਕਲਾਂ ਦੀ ਧਰਤੀ ਤੋਂ ਦਿਖਾਉਂਦੇ ਰਵਾਂਗੇ।
ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਅਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ ਜਾਂ ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ, ਉਹ ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ, ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ, ਹੁਣ ਅਸੀਂ ਕਰਨ ਲੱਗੇ ਹਾਂ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ। ਇਸ ਵਕਤ ਦੀ ਤਸਵੀਰ ਆ ਜਿਹੜੀ ਇੰਡੋਜ਼ ਟੀਵੀ ਤੋਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਭਾਈ ਅਮਰਤਪਾਲ ਸਿੰਘ ਪਹੁੰਚੇ ਨੇ, ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੇ ਜਿਹੜੀਆਂ ਇਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਤਸਵੀਰ ਦੇ ਵਿੱਚ ਬਹਿਮਲ ਕਲਾਂ ਦੀ ਧਰਤੀ ਤੇ ਅੱਜ ਜਿਹੜਾ ਕਿ ਇਨਸਾਫ ਦੇ ਮੋਰਚੇ ਦੇ ਲਈ, ਬੇਅਦਬੀ ਦੇ ਇਨਸਾਫ ਦੇ ਮੋਰਚੇ ਦੇ ਲਈ ਜਿਹੜੀ ਗੱਲ ਹੋਣੀ ਆ, ਤਾਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਭਾਈ ਸਾਹਿਬ, ਭਾਈ ਅਮਰਤਪਾਲ ਸਿੰਘ ਦੇ ਨਾਲ। ਇੱਥੇ ਸਮਾਗਮ ਸੀ ਗੁਰਦੁਆਰਾ ਟਿੱਬੀ ਸਾਹਿਬ ਵਿਖੇ, ਉੱਥੇ ਅਰਦਾਸ ਬੇਨਤੀ ਹੋਈ ਹੈ, ਤਾਂ ਇੱਥੇ ਹਾਜ਼ਰੀ ਭਰ ਰਹੇ ਹਾਂ। ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਅਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਉਹਨਾਂ ਦਾ ਅਸੀਂ ਕੋਈ ਇਨਸਾਫ ਨਹੀਂ ਮੰਗਦੇ, ਕਿਉਂਕਿ ਸ਼ਹੀਦਾਂ ਦਾ ਇਨਸਾਫ ਨਹੀਂ ਮੰਗੀਦਾ। ਉਹਨਾਂ ਨੇ ਆਪਣੀ ਜਾਨ ਗੁਰੂ ਦੇ ਲੇਖੇ ਲਾਈ ਹੈ। ਜਿਵੇਂ ਉਹਨਾਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਪ੍ਰੇਮ ਕੀਤਾ, ਹਰ ਇੱਕ ਸਿੱਖ ਨੂੰ ਇਹ ਅਪੀਲ ਹੈ ਕਿ ਉਹ ਗੁਰੂ ਨੂੰ ਇੰਨਾ ਪ੍ਰੇਮ ਕਰਨ ਵੀ ਜਦੋਂ ਗੁਰੂ ਦੇ ਉੱਤੇ ਕੋਈ ਉਂਗਲ ਚੁੱਕਦਾ ਹੈ, ਉਸ ਮੌਕੇ ਦੇ ਉੱਤੇ ਫਿਰ ਤੁਸੀਂ ਨਹੀਂ ਵੇਖਣਾ ਵੀ ਕੌਣ ਹੈ ਕੌਣ ਨਹੀਂ ਹੈਗਾ। ਉਸ ਮੌਕੇ ਤੇ ਇਨਸਾਫ ਹੱਕ ਖਾਲਸੇ ਨੇ ਆਪ ਲੈਣਾ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ ਜਾਂ ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ ਸਿੰਘ ਸਾਹਿਬ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ, ਉਹ ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ, ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ, ਹੁਣ ਅਸੀਂ ਕਰਨ ਲੱਗੇ ਹਾਂ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ ਕੁੰਵਰ ਵਿਜੇ ਪ੍ਰਤਾਪ ਅੰਦਰ ਬੈਠੇ ਹੋਏ ਆ, ਕੋਈ ਸਵਾਲ ਨਹੀਂ ਕਰੋਗੇ? ਨਹੀਂ, ਦੇਖੋ ਆਪਾਂ ਕਿਸੇ ਪ੍ਰਸ਼ਾਸਨ ਦੇ ਬੰਦੇ ਨਾਲ ਸਾਡਾ ਕੋਈ ਸਵਾਲ ਨਹੀਂ ਹੈਗਾ। ਅਸੀਂ ਤੇ ਸਿੱਧੀ ਗੱਲ ਹੈ, ਸਿੱਖਾਂ ਨੂੰ ਇਹ ਕਹਿੰਦੇ ਆ ਵੀ ਮੋਰਚਿਆਂ 'ਚ ਕੁਝ ਨਿਕਲੇ ਨਾ ਨਿਕਲੇ, ਕੌਮ ਲਾਮਬੰਦ ਹੋਵੇ, ਆਪਣੇ ਹੱਕ ਆਪ ਲੈਣੇ ਸਿੱਖੀ। ਇੱਕ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਕਿਉਂਕਿ ਮੈਨੂੰ ਇਦਾਂ ਲੱਗਦਾ ਹੈਗਾ, ਜਾਂ ਮੈਨੂੰ ਕੀ ਬਾਕੀ ਸਾਰੇ ਪੱਤਰਕਾਰਾਂ ਨੂੰ ਇਹ ਲੱਗਦਾ ਹੈਗਾ ਕਿ ਤੁਹਾਡੇ ਨਾਂ ਦੇ ਉੱਤੇ 2 ਧਿਰਾਂ ਬਣ ਗਈਆਂ ਨੇ, ਵੰਡੇ ਗਏ ਨੇ ਲੋਕ। ਨਹੀਂ, ਮੈਂ ਸ਼ਾਂਤੀ ਦੀ ਅਪੀਲ ਤਾਂ ਕਰਾਂ ਜੇ ਮਹਾਰਾਜ ਦੀ ਬੇਅਦਬੀ ਨਾ ਹੋਈ ਹੋਵੇ, ਜੇ ਸਾਡੇ ਨੌਜਵਾਨ ਨਾ ਮਰਨ, ਮੈਂ ਸੱਚ ਬੋਲਣੋਂ ਹਟ ਜਾਵਾਂ। ਜੇ ਤੁਸੀਂ ਚਾਹੁੰਦੇ ਜੇ ਮੈਂ ਸੱਚ ਨਾ ਬੋਲਾਂ, ਤੇ ਸ਼ਾਂਤੀ ਦੀ ਅਪੀਲ ਤੇ ਉੱਥੇ ਹੋ ਸਕਦੀ ਹੈ ਤੇ ਜਿੱਥੇ ਸ਼ਾਂਤੀ ਹੋਵੇ ਨਾ, ਉੱਥੇ ਮੈਂ ਵੀ ਸ਼ਾਂਤੀ ਦੀਆਂ ਅਪੀਲਾਂ ਕਰੀ ਜਾਵਾਂ। ਮੈਂ ਨਹੀਂ ਇਹ ਕੰਮ ਕਰ ਸਕਦਾ, ਝੂਠ ਮੇਰੇ ਕੋਲ ਬੋਲਣਾ ਨਹੀਂ ਆਉਂਦਾ। ਇਸ ਤੋਂ ਅਗਲਾ ਗੁਰੂ ਦੀ ਬੇਅਦਬੀ ਜਿਹੜੀ ਹੋਈ ਹੈ, 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ। ਤੁਸੀਂ ਹੁਣ ਫਲੈਸ਼ ਹੋ ਕੇ ਸਾਹਮਣੇ ਆ ਰਹੇ ਗੁਰੂ ਦੀ ਸੇਵਾ ਸਿੱਖ ਕੌਮ ਵਾਸਤੇ, ਤੁਸੀਂ ਕੀ ਐਫਰਟਸ ਕਰੋਗੇ? ਦੇਖੋ, ਅਸੀਂ ਤੇ ਇਹ ਕਿਹਾ ਵਾ ਵੀ ਬੇਅਦਬੀ ਜਿੱਥੇ ਹੁੰਦੀ ਹੈ, ਸਿੱਖਾਂ ਨੂੰ ਪਹੁੰਚ ਕੇ ਆਪ ਹੱਕ ਲੈਣਾ ਪੈਣਾ ਹੈ। ਕਿਸੇ ਦੇ ਉੱਤੇ ਓਟ ਨਹੀਂ ਰੱਖਣ ਦੀ ਲੋੜ, ਨਾ ਪ੍ਰਸ਼ਾਸਨ ਤੇ ਨਾ ਕਿਸੇ। 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਇਹਦੇ ਵਾਸਤੇ ਕੀ ਐਫਰਟਸ ਹੈ ਤੁਹਾਡੇ? ਉਹੀ ਦੱਸ ਰਹੇ ਹਾਂ ਬਾਰ-ਬਾਰ ਵੀ ਇੱਥੇ ਆਏ ਆ, ਸਟੇਜ ਤੋਂ ਦੱਸਾਂਗੇ ਕੀ ਹੈ। ਇਸ ਤੋਂ ਬਾਅਦ ਤੁਹਾਡਾ ਕੀ ਸੰਘਰਸ਼ ਹੋਊਗਾ? ਸਟੇਜ ਤੋਂ ਦੱਸ ਦਿਆਂਗੇ ਸਰ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰ ਆ ਜਿਹੜੀ ਭਾਈ ਅਮਰਤਪਾਲ ਸਿੰਘ ਜਾਂਦੇ ਨਜ਼ਰ ਆ ਰਹੇ ਨੇ। ਤਾਂ ਇਸ ਦੇ ਵਿੱਚ ਅਮਰਤਪਾਲ ਸਿੰਘ ਨੂੰ ਪੁੱਛਿਆ ਗਿਆ ਕਿ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਪਰ ਅਮਰਤਪਾਲ ਸਿੰਘ ਦਾ ਕਹਿਣਾ ਸੀ ਕਿ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਜੇਕਰ ਸਾਡੇ ਪਿਓ ਦੀ ਪੱਗ ਆ ਜਿਹੜੀ ਉਹ ਗਲੀਆਂ ਦੇ ਵਿੱਚ ਨਾ ਰੋਲੀ ਗਈ ਹੋਵੇ। ਤਾਂ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਕਿ ਪਿਛਲੇ 7 ਸਾਲਾਂ ਤੋਂ ਬਹਿਮਲ ਕਲਾਂ ਦੀ ਧਰਤੀ ਤੇ ਜਿਹੜਾ ਮੋਰਚਾ ਲਗਾਇਆ ਗਿਆ, ਉਸ ਦਾ ਇਨਸਾਫ ਜੇਕਰ ਦੇ ਦਿੱਤਾ ਜਾਂਦਾ। ਤਾਂ ਇਸ ਵਕਤ ਦੀ ਜਿਹੜੀ ਇਹ ਗੱਲਬਾਤ ਅਸੀਂ ਤੁਹਾਡੇ ਨਾਲ ਸਾਂਝੀ ਕਰੀ ਆ। ਭਾਈ ਅਮਰਤਪਾਲ ਸਿੰਘ ਬਹਿਮਲ ਕਲਾਂ ਦੀ ਧਰਤੀ ਤੇ ਪਹੁੰਚਿਆ, ਤਾਂ ਉਹਨਾਂ ਦੇ ਨਾਲ ਜਦੋਂ ਮੁਲਾਕਾਤ ਹੋਈ ਤਾਂ ਭਾਈ ਅਮਰਤਪਾਲ ਸਿੰਘ ਨੇ ਪੰਜਾਬ ਦੀ ਨੌਜਵਾਨੀ ਨੂੰ ਫੇਰ ਪੰਜਾਬ ਵੱਲ ਮੁੜਨ ਦੇ ਲਈ ਕਿਹਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅੱਜ ਪੂਰੇ ਦਿਨ ਦੇ ਲਈ ਬਹਿਮਲ ਕਲਾਂ ਦੀ ਧਰਤੀ ਤੋਂ ਦਿਖਾਉਂਦੇ ਰਵਾਂਗੇ।
ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ ਜਾਂ ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ, ਉਹ ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ, ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ, ਹੁਣ ਅਸੀਂ ਕਰਨ ਲੱਗੇ ਹਾਂ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ। ਇਸ ਵਕਤ ਦੀ ਤਸਵੀਰ ਆ ਜਿਹੜੀ ਇੰਡੋਜ਼ ਟੀਵੀ ਤੋਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਭਾਈ ਅਮਰਤਪਾਲ ਸਿੰਘ ਪਹੁੰਚੇ ਨੇ, ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੇ ਜਿਹੜੀਆਂ ਇਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਤਸਵੀਰ ਦੇ ਵਿੱਚ ਬਹਿਮਲ ਕਲਾਂ ਦੀ ਧਰਤੀ ਤੇ ਅੱਜ ਜਿਹੜਾ ਕਿ ਇਨਸਾਫ ਦੇ ਮੋਰਚੇ ਦੇ ਲਈ, ਬੇਅਦਬੀ ਦੇ ਇਨਸਾਫ ਦੇ ਮੋਰਚੇ ਦੇ ਲਈ ਜਿਹੜੀ ਗੱਲ ਹੋਣੀ ਆ, ਤਾਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਭਾਈ ਸਾਹਿਬ, ਭਾਈ ਅਮਰਤਪਾਲ ਸਿੰਘ ਦੇ ਨਾਲ। ਇੱਥੇ ਸਮਾਗਮ ਸੀ ਗੁਰਦੁਆਰਾ ਟਿੱਬੀ ਸਾਹਿਬ ਵਿਖੇ, ਉੱਥੇ ਅਰਦਾਸ ਬੇਨਤੀ ਹੋਈ ਹੈ, ਇੱਥੇ ਹਾਜ਼ਰੀ ਭਰ ਰਹੇ ਹਾਂ। ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਉਹਨਾਂ ਦਾ ਅਸੀਂ ਕੋਈ ਇਨਸਾਫ ਨਹੀਂ ਮੰਗਦੇ, ਕਿਉਂਕਿ ਸ਼ਹੀਦਾਂ ਦਾ ਇਨਸਾਫ ਨਹੀਂ ਮੰਗੀਦਾ। ਉਹਨਾਂ ਨੇ ਆਪਣੀ ਜਾਨ ਗੁਰੂ ਦੇ ਲੇਖੇ ਲਾਈ ਹੈ। ਜਿਵੇਂ ਉਹਨਾਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਪ੍ਰੇਮ ਕੀਤਾ, ਹਰ ਇੱਕ ਸਿੱਖ ਨੂੰ ਇਹ ਅਪੀਲ ਹੈ ਕਿ ਉਹ ਗੁਰੂ ਨੂੰ ਇੰਨਾ ਪ੍ਰੇਮ ਕਰਨ ਵੀ ਜਦੋਂ ਗੁਰੂ ਦੇ ਉੱਤੇ ਕੋਈ ਉਂਗਲ ਚੁੱਕਦਾ ਹੈ, ਉਸ ਮੌਕੇ ਦੇ ਉੱਤੇ ਫਿਰ ਤੁਸੀਂ ਨਹੀਂ ਵੇਖਣਾ ਵੀ ਕੌਣ ਹੈ ਕੌਣ ਨਹੀਂ ਹੈਗਾ। ਉਸ ਮੌਕੇ ਤੇ ਇਨਸਾਫ ਹੱਕ ਖਾਲਸੇ ਨੇ ਆਪ ਲੈਣਾ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ ਜਾਂ ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ ਸਿੰਘ ਸਾਹਿਬ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ, ਉਹ ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ, ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ, ਹੁਣ ਅਸੀਂ ਕਰਨ ਲੱਗੇ ਹਾਂ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ ਕੁੰਵਰ ਵਿਜੇ ਪ੍ਰਤਾਪ ਅੰਦਰ ਬੈਠੇ ਹੋਏ ਆ, ਕੋਈ ਸਵਾਲ ਨਹੀਂ ਕਰੋਗੇ? ਨਹੀਂ, ਦੇਖੋ ਆਪਾਂ ਕਿਸੇ ਪ੍ਰਸ਼ਾਸਨ ਦੇ ਬੰਦੇ ਨਾਲ ਸਾਡਾ ਕੋਈ ਸਵਾਲ ਨਹੀਂ ਹੈਗਾ। ਅਸੀਂ ਤੇ ਸਿੱਧੀ ਗੱਲ ਹੈ, ਸਿੱਖਾਂ ਨੂੰ ਇਹ ਕਹਿੰਦੇ ਆ ਵੀ ਮੋਰਚਿਆਂ 'ਚ ਕੁਝ ਨਿਕਲੇ ਨਾ ਨਿਕਲੇ, ਕੌਮ ਲਾਮਬੰਦ ਹੋਵੇ, ਆਪਣੇ ਹੱਕ ਆਪ ਲੈਣੇ ਸਿੱਖੀ। ਇੱਕ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਕਿਉਂਕਿ ਮੈਨੂੰ ਇਦਾਂ ਲੱਗਦਾ ਹੈਗਾ, ਜਾਂ ਮੈਨੂੰ ਕੀ ਬਾਕੀ ਸਾਰੇ ਪੱਤਰਕਾਰਾਂ ਨੂੰ ਇਹ ਲੱਗਦਾ ਹੈਗਾ ਕਿ ਤੁਹਾਡੇ ਨਾਂ ਦੇ ਉੱਤੇ 2 ਧਿਰਾਂ ਬਣ ਗਈਆਂ ਨੇ, ਵੰਡੇ ਗਏ ਨੇ ਲੋਕ। ਨਹੀਂ, ਮੈਂ ਸ਼ਾਂਤੀ ਦੀ ਅਪੀਲ ਤਾਂ ਕਰਾਂ ਜੇ ਮਹਾਰਾਜ ਦੀ ਬੇਅਦਬੀ ਨਾ ਹੋਈ ਹੋਵੇ, ਜੇ ਸਾਡੇ ਨੌਜਵਾਨ ਨਾ ਮਰਨ, ਮੈਂ ਸੱਚ ਬੋਲਣੋਂ ਹਟ ਜਾਵਾਂ। ਜੇ ਤੁਸੀਂ ਚਾਹੁੰਦੇ ਜੇ ਮੈਂ ਸੱਚ ਨਾ ਬੋਲਾਂ, ਤੇ ਸ਼ਾਂਤੀ ਦੀ ਅਪੀਲ ਤੇ ਉੱਥੇ ਹੋ ਸਕਦੀ ਹੈ ਤੇ ਜਿੱਥੇ ਸ਼ਾਂਤੀ ਹੋਵੇ ਨਾ, ਉੱਥੇ ਮੈਂ ਵੀ ਸ਼ਾਂਤੀ ਦੀਆਂ ਅਪੀਲਾਂ ਕਰੀ ਜਾਵਾਂ। ਮੈਂ ਨਹੀਂ ਇਹ ਕੰਮ ਕਰ ਸਕਦਾ, ਝੂਠ ਮੇਰੇ ਕੋਲ ਬੋਲਣੀ ਆਉਂਦਾ। ਇਸ ਤੋਂ ਅਗਲਾ ਗੁਰੂ ਦੀ ਬੇਅਦਬੀ ਜਿਹੜੀ ਹੋਈ ਹੈ, 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ। ਤੁਸੀਂ ਹੁਣ ਫਲੈਸ਼ ਹੋ ਕੇ ਸਾਹਮਣੇ ਆ ਰਹੇ ਗੁਰੂ ਦੀ ਸੇਵਾ ਸਿੱਖ ਕੌਮ ਵਾਸਤੇ, ਤੁਸੀਂ ਕੀ ਐਫਰਟਸ ਕਰੋਗੇ? ਦੇਖੋ, ਅਸੀਂ ਤੇ ਇਹ ਕਿਹਾ ਵਾ ਵੀ ਬੇਅਦਬੀ ਜਿੱਥੇ ਹੁੰਦੀ ਹੈ, ਸਿੱਖਾਂ ਨੂੰ ਪਹੁੰਚ ਕੇ ਆਪ ਹੱਕ ਲੈਣਾ ਪੈਣਾ ਹੈ। ਕਿਸੇ ਦੇ ਉੱਤੇ ਓਟ ਨਹੀਂ ਰੱਖਣ ਦੀ ਲੋੜ, ਨਾ ਪ੍ਰਸ਼ਾਸਨ ਤੇ ਨਾ ਕਿਸੇ। 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਇਹਦੇ ਵਾਸਤੇ ਕੀ ਐਫਰਟਸ ਹੈ ਤੁਹਾਡੇ? ਉਹੀ ਦੱਸ ਰਹੇ ਹਾਂ ਬਾਰ-ਬਾਰ ਵੀ ਇੱਥੇ ਆਏ ਆ, ਸਟੇਜ ਤੋਂ ਦੱਸਾਂਗੇ ਕੀ ਹੈ। ਇਸ ਤੋਂ ਬਾਅਦ ਤੁਹਾਡਾ ਕੀ ਸੰਘਰਸ਼ ਹੋਊਗਾ? ਸਟੇਜ ਤੋਂ ਦੱਸ ਦਿਆਂਗੇ ਸਰ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰ ਆ ਜਿਹੜੀ ਭਾਈ ਅਮਰਤਪਾਲ ਸਿੰਘ ਜਾਂਦੇ ਨਜ਼ਰ ਆ ਰਹੇ ਨੇ। ਤਾਂ ਇਸ ਦੇ ਵਿੱਚ ਅਮਰਤਪਾਲ ਸਿੰਘ ਨੂੰ ਪੁੱਛਿਆ ਗਿਆ ਕਿ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਪਰ ਅਮਰਤਪਾਲ ਸਿੰਘ ਦਾ ਕਹਿਣਾ ਸੀ ਕਿ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਜੇਕਰ ਸਾਡੇ ਪਿਓ ਦੀ ਪੱਗ ਆ ਜਿਹੜੀ ਉਹ ਗਲੀਆਂ ਦੇ ਵਿੱਚ ਨਾ ਰੋਲੀ ਗਈ ਹੋਵੇ। ਤਾਂ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਕਿ ਪਿਛਲੇ 7 ਸਾਲਾਂ ਤੋਂ ਬਹਿਮਲ ਕਲਾਂ ਦੀ ਧਰਤੀ ਤੇ ਜਿਹੜਾ ਮੋਰਚਾ ਲਗਾਇਆ ਗਿਆ, ਉਸ ਦਾ ਇਨਸਾਫ ਜੇਕਰ ਦੇ ਦਿੱਤਾ ਜਾਂਦਾ। ਤਾਂ ਇਸ ਵਕਤ ਦੀ ਜਿਹੜੀ ਇਹ ਗੱਲਬਾਤ ਅਸੀਂ ਤੁਹਾਡੇ ਨਾਲ ਸਾਂਝੀ ਕਰੀ ਆ। ਭਾਈ ਅਮਰਤਪਾਲ ਸਿੰਘ ਬਹਿਮਲ ਕਲਾਂ ਦੀ ਧਰਤੀ ਤੇ ਪਹੁੰਚਿਆ, ਤਾਂ ਉਹਨਾਂ ਦੇ ਨਾਲ ਜਦੋਂ ਮੁਲਾਕਾਤ ਹੋਈ ਤਾਂ ਭਾਈ ਅਮਰਤਪਾਲ ਸਿੰਘ ਨੇ ਪੰਜਾਬ ਦੀ ਨੌਜਵਾਨੀ ਨੂੰ ਫੇਰ ਪੰਜਾਬ ਵੱਲ ਮੁੜਨ ਦੇ ਲਈ ਕਿਹਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅੱਜ ਪੂਰੇ ਦਿਨ ਦੇ ਲਈ ਬਹਿਮਲ ਕਲਾਂ ਦੀ ਧਰਤੀ ਤੋਂ ਦਿਖਾਉਂਦੇ ਰਵਾਂਗੇ।
ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਇੱਕ ਇਲਜ਼ਾਮ ਲੱਗਦੇ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ ਜਾਂ ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ ਹੁਣ ਅਸੀਂ ਕਰਨ ਲੱਗੇ ਆ ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ। ਇਸ ਵਕਤ ਦੀ ਤਸਵੀਰ ਆ ਜਿਹੜੀ ਇੰਡੋਜ਼ ਟੀਵੀ ਤੋਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਭਾਈ ਅਮਰਤਪਾਲ ਸਿੰਘ ਪਹੁੰਚੇ ਨੇ, ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੇ ਜਿਹੜੀਆਂ ਇਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਤਸਵੀਰ ਦੇ ਵਿੱਚ ਬਹਿਮਲ ਕਲਾਂ ਦੀ ਧਰਤੀ ਤੇ ਅੱਜ ਜਿਹੜਾ ਕਿ ਇਨਸਾਫ ਦੇ ਮੋਰਚੇ ਦੇ ਲਈ, ਬੇਅਦਬੀ ਦੇ ਇਨਸਾਫ ਦੇ ਮੋਰਚੇ ਦੇ ਲਈ ਜਿਹੜੀ ਗੱਲ ਹੋਣੀ ਆ, ਤਾਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਭਾਈ ਸਾਹਿਬ, ਭਾਈ ਅਮਰਤਪਾਲ ਸਿੰਘ ਦੇ ਨਾਲ। ਇੱਥੇ ਸਮਾਗਮ ਸੀ ਗੁਰਦੁਆਰਾ ਟਿੱਬੀ ਸਾਹਿਬ ਵਿਖੇ, ਉੱਥੇ ਅਰਦਾਸ ਬੇਨਤੀ ਹੋਈ ਹੈ, ਇੱਥੇ ਹਾਜ਼ਰੀ ਭਰ ਰਹੇ ਹਾਂ। ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਉਹਨਾਂ ਦਾ ਅਸੀਂ ਕੋਈ ਇਨਸਾਫ ਨਹੀਂ ਮੰਗਦੇ, ਕਿਉਂਕਿ ਸ਼ਹੀਦਾਂ ਦਾ ਇਨਸਾਫ ਨਹੀਂ ਮੰਗੀਦਾ। ਉਹਨਾਂ ਨੇ ਆਪਣੀ ਜਾਨ ਗੁਰੂ ਦੇ ਲੇਖੇ ਲਾਈ ਹੈ। ਜਿਵੇਂ ਉਹਨਾਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਪ੍ਰੇਮ ਕੀਤਾ, ਹਰ ਇੱਕ ਸਿੱਖ ਨੂੰ ਇਹ ਅਪੀਲ ਹੈ ਕਿ ਉਹ ਗੁਰੂ ਨੂੰ ਇੰਨਾ ਪ੍ਰੇਮ ਕਰਨ ਵੀ ਜਦੋਂ ਗੁਰੂ ਦੇ ਉੱਤੇ ਕੋਈ ਉਂਗਲ ਚੁੱਕਦਾ ਹੈ ਉਸ ਮੌਕੇ ਦੇ ਉੱਤੇ ਫਿਰ ਤੁਸੀਂ ਨਹੀਂ ਵੇਖਣਾ ਵੀ ਕੌਣ ਹੈ ਕੌਣ ਨਹੀਂ ਹੈਗਾ। ਉਸ ਮੌਕੇ ਤੇ ਇਨਸਾਫ ਹੱਕ ਖਾਲਸੇ ਨੇ ਆਪ ਲੈਣਾ। ਇੱਕ ਇਲਜ਼ਾਮ ਲੱਗਦੇ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ ਜਾਂ ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ ਸਿੰਘ ਸਾਹਿਬ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ ਹੁਣ ਅਸੀਂ ਕਰਨ ਲੱਗੇ ਆ ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ ਕੁੰਵਰ ਵਿਜੇ ਪ੍ਰਤਾਪ ਅੰਦਰ ਬੈਠੇ ਹੋਏ ਆ, ਕੋਈ ਸਵਾਲ ਨਹੀਂ ਕਰੋਗੇ? ਨਹੀਂ, ਦੇਖੋ ਆਪਾਂ ਕਿਸੇ ਪ੍ਰਸ਼ਾਸਨ ਦੇ ਬੰਦੇ ਨਾਲ ਸਾਡਾ ਕੋਈ ਸਵਾਲ ਨਹੀਂ ਹੈਗਾ। ਅਸੀਂ ਤਾਂ ਸਿੱਧੀ ਗੱਲ ਹੈ, ਸਿੱਖਾਂ ਨੂੰ ਇਹ ਕਹਿੰਦੇ ਆ ਵੀ ਮੋਰਚਿਆਂ 'ਚ ਕੁਝ ਨਿਕਲੇ ਨਾ ਨਿਕਲੇ, ਕੌਮ ਲਾਮਬੰਦ ਹੋਵੇ, ਆਪਣੇ ਹੱਕ ਆਪ ਲੈਣੇ ਸਿੱਖੀ। ਇੱਕ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਕਿਉਂਕਿ ਮੈਨੂੰ ਇਦਾਂ ਲੱਗਦਾ ਹੈਗਾ ਜਾਂ ਮੈਨੂੰ ਕੀ ਬਾਕੀ ਸਾਰੇ ਪੱਤਰਕਾਰਾਂ ਨੂੰ ਇਹ ਲੱਗਦਾ ਹੈਗਾ ਕਿ ਤੁਹਾਡੇ ਨਾਂ ਦੇ ਉੱਤੇ 2 ਧਿਰਾਂ ਬਣ ਗਈਆਂ ਨੇ, ਵੰਡੇ ਗਏ ਨੇ ਲੋਕ। ਨਹੀਂ, ਮੈਂ ਸ਼ਾਂਤੀ ਦੀ ਅਪੀਲ ਤਾਂ ਕਰਾਂ ਜੇ ਮਹਾਰਾਜ ਦੀ ਬੇਅਦਬੀ ਨਾ ਹੋਈ ਹੋਵੇ, ਜੇ ਸਾਡੇ ਨੌਜਵਾਨ ਨਾ ਮਰਨ, ਮੈਂ ਸੱਚ ਬੋਲਣੋਂ ਹਟ ਜਾਵਾਂ। ਜੇ ਤੁਸੀਂ ਚਾਹੁੰਦੇ ਜੇ ਮੈਂ ਸੱਚ ਨਾ ਬੋਲਾਂ ਤੇ ਸ਼ਾਂਤੀ ਦੀ ਅਪੀਲ ਤੇ ਉੱਥੇ ਹੋ ਸਕਦੀ ਹੈ ਤੇ ਜਿੱਥੇ ਸ਼ਾਂਤੀ ਹੋਵੇ ਨਾ ਉੱਥੇ ਮੈਂ ਵੀ ਸ਼ਾਂਤੀ ਦੀਆਂ ਅਪੀਲਾਂ ਕਰੀ ਜਾਵਾਂ। ਮੈਂ ਨਹੀਂ ਇਹ ਕੰਮ ਕਰ ਸਕਦਾ, ਝੂਠ ਮੇਰੇ ਕੋਲ ਬੋਲਣ ਨਹੀਂ ਆਉਂਦਾ। ਇਸ ਤੋਂ ਅਗਲਾ ਗੁਰੂ ਦੀ ਬੇਅਦਬੀ ਜਿਹੜੀ ਹੋਈ ਹੈ, 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ। ਤੁਸੀਂ ਹੁਣ ਫਲੈਸ਼ ਹੋ ਕੇ ਸਾਹਮਣੇ ਆ ਰਹੇ ਗੁਰੂ ਦੀ ਸੇਵਾ 'ਚ ਸਿੱਖ ਕੌਮ ਵਾਸਤੇ, ਤੁਸੀਂ ਕੀ ਐਫਰਟਸ ਕਰੋਗੇ? ਦੇਖੋ, ਅਸੀਂ ਤੇ ਇਹ ਕਿਹਾ ਵਾ ਵੀ ਬੇਅਦਬੀ ਜਿੱਥੇ ਹੁੰਦੀ ਹੈ ਸਿੱਖਾਂ ਨੂੰ ਪਹੁੰਚ ਕੇ ਆਪ ਹੱਕ ਲੈਣਾ ਪੈਣਾ ਹੈ। ਕਿਸੇ ਦੇ ਉੱਤੇ ਓਟ ਨਹੀਂ ਰੱਖਣ ਦੀ ਲੋੜ, ਨਾ ਪ੍ਰਸ਼ਾਸਨ ਤੇ ਨਾ ਕਿਸੇ। 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਇਹਦੇ ਵਾਸਤੇ ਕੀ ਐਫਰਟਸ ਹੈ ਤੁਹਾਡੇ? ਉਹੀ ਦੱਸ ਰਹੇ ਹਾਂ ਬਾਰ-ਬਾਰ ਵੀ ਇੱਥੇ ਆਏ ਆ, ਸਟੇਜ ਤੋਂ ਦੱਸਾਂਗੇ ਕੀ ਹੈ। ਇਸ ਤੋਂ ਬਾਅਦ ਤੁਹਾਡਾ ਕੀ ਸੰਘਰਸ਼ ਹੋਊਗਾ? ਸਟੇਜ ਤੋਂ ਦੱਸ ਦਿਆਂਗੇ ਸਰ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰ ਆ ਜਿਹੜੀ ਭਾਈ ਅਮਰਤਪਾਲ ਸਿੰਘ ਜਾਂਦੇ ਨਜ਼ਰ ਆ ਰਹੇ ਨੇ। ਤਾਂ ਇਸ ਦੇ ਵਿੱਚ ਅਮਰਤਪਾਲ ਸਿੰਘ ਨੂੰ ਪੁੱਛਿਆ ਗਿਆ ਕਿ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਪਰ ਅਮਰਤਪਾਲ ਸਿੰਘ ਦਾ ਕਹਿਣਾ ਸੀ ਕਿ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਜੇਕਰ ਸਾਡੇ ਪਿਓ ਦੀ ਪੱਗ ਆ ਜਿਹੜੀ ਉਹ ਗਲੀਆਂ ਦੇ ਵਿੱਚ ਨਾ ਰੋਲੀ ਗਈ ਹੋਵੇ। ਤਾਂ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਕਿ ਪਿਛਲੇ 7 ਸਾਲਾਂ ਤੋਂ ਬਹਿਮਲ ਕਲਾਂ ਦੀ ਧਰਤੀ ਤੇ ਜਿਹੜਾ ਮੋਰਚਾ ਲਗਾਇਆ ਗਿਆ ਉਸ ਦਾ ਇਨਸਾਫ ਜੇਕਰ ਦੇ ਦਿੱਤਾ ਜਾਂਦਾ। ਤਾਂ ਇਸ ਵਕਤ ਦੀ ਜਿਹੜੀ ਇਹ ਗੱਲਬਾਤ ਅਸੀਂ ਤੁਹਾਡੇ ਨਾਲ ਸਾਂਝੀ ਕਰੀ ਆ। ਭਾਈ ਅਮਰਤਪਾਲ ਸਿੰਘ ਬਹਿਮਲ ਕਲਾਂ ਦੀ ਧਰਤੀ ਤੇ ਪਹੁੰਚਿਆ, ਤਾਂ ਉਹਨਾਂ ਦੇ ਨਾਲ ਜਦੋਂ ਮੁਲਾਕਾਤ ਹੋਈ ਤਾਂ ਭਾਈ ਅਮਰਤਪਾਲ ਸਿੰਘ ਨੇ ਪੰਜਾਬ ਦੀ ਨੌਜਵਾਨੀ ਨੂੰ ਫੇਰ ਪੰਜਾਬ ਵੱਲ ਮੁੜਨ ਦੇ ਲਈ ਕਿਹਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅੱਜ ਪੂਰੇ ਦਿਨ ਦੇ ਲਈ ਬਹਿਮਲ ਕਲਾਂ ਦੀ ਧਰਤੀ ਤੋਂ ਦਿਖਾਉਂਦੇ ਰਵਾਂਗੇ।
ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਅਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ ਜਾਂ ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ ਹੁਣ ਅਸੀਂ ਕਰਨ ਲੱਗੇ ਆ ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ। ਇਸ ਵਕਤ ਦੀ ਤਸਵੀਰ ਆ ਜਿਹੜੀ ਇੰਡੋਜ਼ ਟੀਵੀ ਤੋਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਭਾਈ ਅਮਰਤਪਾਲ ਸਿੰਘ ਪਹੁੰਚੇ ਨੇ, ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੇ ਜਿਹੜੀਆਂ ਇਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਤਸਵੀਰ ਦੇ ਵਿੱਚ ਬਹਿਮਲ ਕਲਾਂ ਦੀ ਧਰਤੀ ਤੇ ਅੱਜ ਜਿਹੜਾ ਕਿ ਇਨਸਾਫ ਦੇ ਮੋਰਚੇ ਦੇ ਲਈ, ਬੇਅਦਬੀ ਦੇ ਇਨਸਾਫ ਦੇ ਮੋਰਚੇ ਦੇ ਲਈ ਜਿਹੜੀ ਗੱਲ ਹੋਣੀ ਆ, ਤਾਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਭਾਈ ਸਾਹਿਬ, ਭਾਈ ਅਮਰਤਪਾਲ ਸਿੰਘ ਦੇ ਨਾਲ। ਇੱਥੇ ਸਮਾਗਮ ਸੀ ਗੁਰਦੁਆਰਾ ਟਿੱਬੀ ਸਾਹਿਬ ਵਿਖੇ, ਉੱਥੇ ਅਰਦਾਸ ਬੇਨਤੀ ਹੋਈ ਹੈ, ਇੱਥੇ ਹਾਜ਼ਰੀ ਭਰ ਰਹੇ ਹਾਂ। ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਅਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਉਹਨਾਂ ਦਾ ਅਸੀਂ ਕੋਈ ਇਨਸਾਫ ਨਹੀਂ ਮੰਗਦੇ, ਕਿਉਂਕਿ ਸ਼ਹੀਦਾਂ ਦਾ ਇਨਸਾਫ ਨਹੀਂ ਮੰਗੀਦਾ। ਉਹਨਾਂ ਨੇ ਆਪਣੀ ਜਾਨ ਗੁਰੂ ਦੇ ਲੇਖੇ ਲਾਈ ਹੈ। ਜਿਵੇਂ ਉਹਨਾਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਪ੍ਰੇਮ ਕੀਤਾ, ਹਰ ਇੱਕ ਸਿੱਖ ਨੂੰ ਇਹ ਅਪੀਲ ਹੈ ਕਿ ਉਹ ਗੁਰੂ ਨੂੰ ਇੰਨਾ ਪ੍ਰੇਮ ਕਰਨ ਵੀ ਜਦੋਂ ਗੁਰੂ ਦੇ ਉੱਤੇ ਕੋਈ ਉਂਗਲ ਚੁੱਕਦਾ ਉਸ ਮੌਕੇ ਦੇ ਉੱਤੇ ਫਿਰ ਤੁਸੀਂ ਨਹੀਂ ਵੇਖਣਾ ਵੀ ਕੌਣ ਹੈ ਕੌਣ ਨਹੀਂ ਹੈਗਾ। ਉਸ ਮੌਕੇ ਤੇ ਇਨਸਾਫ ਹੱਕ ਖਾਲਸੇ ਨੇ ਆਪ ਲੈਣਾ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ ਜਾਂ ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ ਸਿੰਘ ਸਾਹਿਬ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ ਹੁਣ ਅਸੀਂ ਕਰਨ ਲੱਗੇ ਆ ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ ਕੁੰਵਰ ਵਿਜੇ ਪ੍ਰਤਾਪ ਅੰਦਰ ਬੈਠੇ ਹੋਏ ਆ, ਕੋਈ ਸਵਾਲ ਨਹੀਂ ਕਰੋਗੇ? ਨਹੀਂ, ਦੇਖੋ ਆਪਾਂ ਕਿਸੇ ਪ੍ਰਸ਼ਾਸਨ ਦੇ ਬੰਦੇ ਨਾਲ ਸਾਡਾ ਕੋਈ ਸਵਾਲ ਨਹੀਂ ਹੈਗਾ। ਅਸੀਂ ਤੇ ਸਿੱਧੀ ਗੱਲ ਹੈ, ਸਿੱਖਾਂ ਨੂੰ ਇਹ ਕਹਿੰਦੇ ਆ ਵੀ ਮੋਰਚਿਆਂ 'ਚ ਕੁਝ ਨਿਕਲੇ ਨਾ ਨਿਕਲੇ, ਕੌਮ ਲਾਮਬੰਦ ਹੋਵੇ, ਆਪਣੇ ਹੱਕ ਆਪ ਲੈਣੇ ਸਿੱਖੀ। ਇੱਕ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਕਿਉਂਕਿ ਮੈਨੂੰ ਇਦਾਂ ਲੱਗਦਾ ਹੈਗਾ ਜਾਂ ਮੈਨੂੰ ਕੀ ਬਾਕੀ ਸਾਰੇ ਪੱਤਰਕਾਰਾਂ ਨੂੰ ਇਹ ਲੱਗਦਾ ਹੈਗਾ ਕਿ ਤੁਹਾਡੇ ਨਾਂ ਦੇ ਉੱਤੇ 2 ਧਿਰਾਂ ਬਣ ਗਈਆਂ ਨੇ, ਵੰਡੇ ਗਏ ਨੇ ਲੋਕ। ਨਹੀਂ, ਮੈਂ ਸ਼ਾਂਤੀ ਦੀ ਅਪੀਲ ਤਾਂ ਕਰਾਂ ਜੇ ਮਹਾਰਾਜ ਦੀ ਬੇਅਦਬੀ ਨਾ ਹੋਈ ਹੋਵੇ, ਜੇ ਸਾਡੇ ਨੌਜਵਾਨ ਨਾ ਮਰਨ, ਮੈਂ ਸੱਚ ਬੋਲਣੋਂ ਹਟ ਜਾਵਾਂ। ਜੇ ਤੁਸੀਂ ਚਾਹੁੰਦੇ ਜੇ ਮੈਂ ਸੱਚ ਨਾ ਬੋਲਾਂ ਤੇ ਸ਼ਾਂਤੀ ਦੀ ਅਪੀਲ ਤੇ ਉੱਥੇ ਹੋ ਸਕਦੀ ਹੈ ਤੇ ਜਿੱਥੇ ਸ਼ਾਂਤੀ ਹੋਵੇ ਨਾ ਉੱਥੇ ਮੈਂ ਵੀ ਸ਼ਾਂਤੀ ਦੀਆਂ ਅਪੀਲਾਂ ਕਰੀ ਜਾਵਾਂ। ਮੈਂ ਨਹੀਂ ਇਹ ਕੰਮ ਕਰ ਸਕਦਾ, ਝੂਠ ਮੇਰੇ ਕੋਲ ਬੋਲਣ ਨਹੀਂ ਆਉਂਦਾ। ਇਸ ਤੋਂ ਅਗਲਾ ਗੁਰੂ ਦੀ ਬੇਅਦਬੀ ਜਿਹੜੀ ਹੋਈ ਹੈ, 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ। ਤੁਸੀਂ ਹੁਣ ਫਲੈਸ਼ ਹੋ ਕੇ ਸਾਹਮਣੇ ਆ ਰਹੇ ਗੁਰੂ ਦੀ ਸੇਵਾ 'ਚ ਸਿੱਖ ਕੌਮ ਵਾਸਤੇ, ਤੁਸੀਂ ਕੀ ਐਫਰਟਸ ਕਰੋਗੇ? ਦੇਖੋ, ਅਸੀਂ ਤੇ ਇਹ ਕਿਹਾ ਵਾ ਵੀ ਬੇਅਦਬੀ ਜਿੱਥੇ ਹੁੰਦੀ ਹੈ ਸਿੱਖਾਂ ਨੂੰ ਪਹੁੰਚ ਕੇ ਆਪ ਹੱਕ ਲੈਣਾ ਪੈਣਾ। ਕਿਸੇ ਦੇ ਉੱਤੇ ਓਟ ਨਹੀਂ ਰੱਖਣ ਦੀ ਲੋੜ, ਨਾ ਪ੍ਰਸ਼ਾਸਨ ਤੇ ਨਾ ਕਿਸੇ। 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਇਹਦੇ ਵਾਸਤੇ ਕੀ ਐਫਰਟਸ ਹੈ ਤੁਹਾਡੇ? ਉਹੀ ਦੱਸ ਰਹੇ ਆ ਬਾਰ-ਬਾਰ ਵੀ ਇੱਥੇ ਆਏ ਆ, ਸਟੇਜ ਤੋਂ ਦੱਸਾਂਗੇ ਕੀ ਹੈ। ਇਸ ਤੋਂ ਬਾਅਦ ਤੁਹਾਡਾ ਕੀ ਸੰਘਰਸ਼ ਹੋਊਗਾ? ਸਟੇਜ ਤੋਂ ਦੱਸ ਦਿਆਂਗੇ ਸਾਰਾ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰ ਆ ਜਿਹੜੀ ਭਾਈ ਅਮਰਤਪਾਲ ਸਿੰਘ ਜਾਂਦੇ ਨਜ਼ਰ ਆ ਰਹੇ ਨੇ। ਤਾਂ ਇਸ ਦੇ ਵਿੱਚ ਅਮਰਤਪਾਲ ਸਿੰਘ ਨੂੰ ਪੁੱਛਿਆ ਗਿਆ ਕਿ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਪਰ ਅਮਰਤਪਾਲ ਸਿੰਘ ਦਾ ਕਹਿਣਾ ਸੀ ਕਿ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਜੇਕਰ ਸਾਡੇ ਪਿਓ ਦੀ ਪੱਗ ਆ ਜਿਹੜੀ ਉਹ ਗਲੀਆਂ ਦੇ ਵਿੱਚ ਨਾ ਰੋਲੀ ਗਈ ਹੋਵੇ। ਤਾਂ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਕਿ ਪਿਛਲੇ 7 ਸਾਲਾਂ ਤੋਂ ਬਹਿਮਲ ਕਲਾਂ ਦੀ ਧਰਤੀ ਤੇ ਜਿਹੜਾ ਮੋਰਚਾ ਲਗਾਇਆ ਗਿਆ ਉਸ ਦਾ ਇਨਸਾਫ ਜੇਕਰ ਦੇ ਦਿੱਤਾ ਜਾਂਦਾ। ਤਾਂ ਇਸ ਵਕਤ ਦੀ ਜਿਹੜੀ ਇਹ ਗੱਲਬਾਤ ਅਸੀਂ ਤੁਹਾਡੇ ਨਾਲ ਸਾਂਝੀ ਕਰੀ ਆ। ਭਾਈ ਅਮਰਤਪਾਲ ਸਿੰਘ ਬਹਿਮਲ ਕਲਾਂ ਦੀ ਧਰਤੀ ਤੇ ਪਹੁੰਚਿਆ, ਤਾਂ ਉਹਨਾਂ ਦੇ ਨਾਲ ਜਦੋਂ ਮੁਲਾਕਾਤ ਹੋਈ ਤਾਂ ਭਾਈ ਅਮਰਤਪਾਲ ਸਿੰਘ ਨੇ ਪੰਜਾਬ ਦੀ ਨੌਜਵਾਨੀ ਨੂੰ ਫੇਰ ਪੰਜਾਬ ਵੱਲ ਮੁੜਨ ਦੇ ਲਈ ਕਿਹਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅੱਜ ਪੂਰੇ ਦਿਨ ਦੇ ਲਈ ਬਹਿਮਲ ਕਲਾਂ ਦੀ ਧਰਤੀ ਤੋਂ ਦਿਖਾਉਂਦੇ ਰਵਾਂਗੇ।
ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ, ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ ਹੁਣ ਅਸੀਂ ਕਰਨ ਲੱਗੇ ਹਾਂ ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ। ਇਸ ਵਕਤ ਦੀ ਤਸਵੀਰ ਆ ਜਿਹੜੀ ਇੰਡੋਜ਼ ਟੀਵੀ ਤੋਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਭਾਈ ਅੰਮ੍ਰਿਤਪਾਲ ਸਿੰਘ ਪਹੁੰਚੇ ਨੇ, ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੇ ਜਿਹੜੀਆਂ ਇਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਤਸਵੀਰ ਦੇ ਵਿੱਚ ਬਹਿਮਲ ਕਲਾਂ ਦੀ ਧਰਤੀ ਤੇ ਅੱਜ ਜਿਹੜਾ ਕਿ ਇਨਸਾਫ ਦੇ ਮੋਰਚੇ ਦੇ ਲਈ, ਬੇਅਦਬੀ ਦੇ ਇਨਸਾਫ ਦੇ ਮੋਰਚੇ ਦੇ ਲਈ ਜਿਹੜੀ ਗੱਲ ਹੋਣੀ ਆ, ਤਾਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਭਾਈ ਸਾਹਿਬ, ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ। ਇੱਥੇ ਸਮਾਗਮ ਸੀ ਗੁਰਦੁਆਰਾ ਟਿੱਬੀ ਸਾਹਿਬ ਵਿਖੇ, ਉੱਥੇ ਅਰਦਾਸ ਬੇਨਤੀ ਹੋਈ ਹੈ, ਤਾਂ ਇੱਥੇ ਹਾਜ਼ਰੀ ਭਰ ਰਹੇ ਹਾਂ। ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਉਹਨਾਂ ਦਾ ਅਸੀਂ ਕੋਈ ਇਨਸਾਫ ਨਹੀਂ ਮੰਗਦੇ, ਕਿਉਂਕਿ ਸ਼ਹੀਦਾਂ ਦਾ ਇਨਸਾਫ ਨਹੀਂ ਮੰਗੀਦਾ। ਉਹਨਾਂ ਨੇ ਆਪਣੀ ਜਾਨ ਗੁਰੂ ਦੇ ਲੇਖੇ ਲਾਈ ਹੈ। ਜਿਵੇਂ ਉਹਨਾਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਪ੍ਰੇਮ ਕੀਤਾ, ਹਰ ਇੱਕ ਸਿੱਖ ਨੂੰ ਇਹ ਅਪੀਲ ਹੈ ਕਿ ਉਹ ਗੁਰੂ ਨੂੰ ਇੰਨਾ ਪ੍ਰੇਮ ਕਰਨ ਵੀ ਜਦੋਂ ਗੁਰੂ ਦੇ ਉੱਤੇ ਕੋਈ ਉਂਗਲ ਚੁੱਕਦਾ ਹੈ ਉਸ ਮੌਕੇ ਦੇ ਉੱਤੇ ਫਿਰ ਤੁਸੀਂ ਨਹੀਂ ਵੇਖਣਾ ਵੀ ਕੌਣ ਹੈ ਕੌਣ ਨਹੀਂ ਹੈਗਾ। ਉਸ ਮੌਕੇ ਤੇ ਇਨਸਾਫ ਹੱਕ ਖਾਲਸੇ ਨੇ ਆਪ ਲੈਣਾ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ, ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ ਸਿੰਘ ਸਾਹਿਬ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ ਹੁਣ ਅਸੀਂ ਕਰਨ ਲੱਗੇ ਹਾਂ ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ ਕੇ। ਕੁੰਵਰ ਵਿਜੇ ਪ੍ਰਤਾਪ ਅੰਦਰ ਬੈਠੇ ਹੋਏ ਆ, ਕੋਈ ਸਵਾਲ ਨਹੀਂ ਕਰੋਗੇ? ਨਹੀਂ, ਦੇਖੋ ਆਪਾਂ ਕਿਸੇ ਪ੍ਰਸ਼ਾਸਨ ਦੇ ਬੰਦੇ ਨਾਲ ਸਾਡਾ ਕੋਈ ਸਵਾਲ ਨਹੀਂ ਹੈਗਾ। ਅਸੀਂ ਤਾਂ ਸਿੱਧੀ ਗੱਲ ਹੈ ਸਿੱਖਾਂ ਨੂੰ ਇਹ ਕਹਿੰਦੇ ਆ ਵੀ ਮੋਰਚਿਆਂ 'ਚ ਕੁਝ ਨਿਕਲੇ ਨਾ ਨਿਕਲੇ, ਕੌਮ ਲਾਮਬੰਦ ਹੋਵੇ, ਆਪਣੇ ਹੱਕ ਆਪ ਲੈਣੇ ਸਿੱਖੀ। ਇੱਕ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਕਿਉਂਕਿ ਮੈਨੂੰ ਇਦਾਂ ਲੱਗਦਾ ਹੈਗਾ ਜਾਂ ਮੈਨੂੰ ਕੀ ਬਾਕੀ ਸਾਰੇ ਪੱਤਰਕਾਰਾਂ ਨੂੰ ਇਹ ਲੱਗਦਾ ਹੈਗਾ ਕਿ ਤੁਹਾਡੇ ਨਾਂ ਦੇ ਉੱਤੇ 2 ਧਿਰਾਂ ਬਣ ਗਈਆਂ ਨੇ, ਵੰਡੇ ਗਏ ਨੇ ਲੋਕ। ਨਹੀਂ, ਮੈਂ ਸ਼ਾਂਤੀ ਦੀ ਅਪੀਲ ਤਾਂ ਕਰਾਂ ਜੇ ਮਹਾਰਾਜ ਦੀ ਬੇਅਦਬੀ ਨਾ ਹੋਈ ਹੋਵੇ, ਜੇ ਸਾਡੇ ਨੌਜਵਾਨ ਨਾ ਮਰਨ, ਮੈਂ ਸੱਚ ਬੋਲਣੋਂ ਹਟ ਜਾਵਾਂ। ਜੇ ਤੁਸੀਂ ਚਾਹੁੰਦੇ ਜੇ ਮੈਂ ਸੱਚ ਨਾ ਬੋਲਾਂ ਤੇ ਸ਼ਾਂਤੀ ਦੀ ਅਪੀਲ ਤੇ ਉੱਥੇ ਹੋ ਸਕਦੀ ਹੈ ਤੇ ਜਿੱਥੇ ਸ਼ਾਂਤੀ ਹੋਵੇ ਨਾ ਉੱਥੇ ਮੈਂ ਵੀ ਸ਼ਾਂਤੀ ਦੀਆਂ ਅਪੀਲਾਂ ਕਰੀ ਜਾਵਾਂ। ਮੈਂ ਨਹੀਂ ਇਹ ਕੰਮ ਕਰ ਸਕਦਾ, ਝੂਠ ਮੇਰੇ ਕੋਲ ਬੋਲਣ ਨਹੀਂ ਆਉਂਦਾ। ਇਸ ਤੋਂ ਅਗਰ ਗੁਰੂ ਦੀ ਬੇਅਦਬੀ ਜਿਹੜੀ ਹੋਈ ਹੈ, 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਤੁਸੀਂ ਹੁਣ ਫਲੈਸ਼ ਹੋ ਕੇ ਸਾਹਮਣੇ ਆ ਰਹੇ ਗੁਰੂ ਦੀ ਸੇਵਾ ਸਿੱਖ ਕੌਮ ਵਾਸਤੇ, ਤੁਸੀਂ ਕੀ ਐਫਰਟਸ ਕਰੋਗੇ? ਦੇਖੋ, ਅਸੀਂ ਤੇ ਇਹ ਕਿਹਾ ਵਾ ਵੀ ਬੇਅਦਬੀ ਜਿੱਥੇ ਹੁੰਦੀ ਹੈ ਸਿੱਖਾਂ ਨੂੰ ਪਹੁੰਚ ਕੇ ਆਪ ਹੱਕ ਲੈਣਾ ਪੈਣਾ ਹੈ। ਕਿਸੇ ਦੇ ਉੱਤੇ ਓਟ ਨਹੀਂ ਰੱਖਣ ਦੀ ਲੋੜ, ਨਾ ਪ੍ਰਸ਼ਾਸਨ ਤੇ ਨਾ ਕਿਸੇ। 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਇਹਦੇ ਵਾਸਤੇ ਕੀ ਐਫਰਟਸ ਹੈ ਤੁਹਾਡੇ? ਉਹੀ ਦੱਸ ਰਹੇ ਹਾਂ ਬਾਰ-ਬਾਰ ਵੀ ਇੱਥੇ ਆਏ ਆ, ਸਟੇਜ ਤੋਂ ਦੱਸਾਂਗੇ ਕੀ ਹੈ। ਇਸ ਤੋਂ ਬਾਅਦ ਤੁਹਾਡਾ ਕੀ ਸੰਘਰਸ਼ ਹੋਊਗਾ? ਸਟੇਜ ਤੋਂ ਦੱਸ ਦਿਆਂਗੇ ਸਰ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰ ਆ ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਜਾਂਦੇ ਨਜ਼ਰ ਆ ਰਹੇ ਨੇ। ਤਾਂ ਇਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਨੂੰ ਪੁੱਛਿਆ ਗਿਆ ਕਿ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਪਰ ਅੰਮ੍ਰਿਤਪਾਲ ਸਿੰਘ ਦਾ ਕਹਿਣਾ ਸੀ ਕਿ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਜੇਕਰ ਸਾਡੇ ਪਿਓ ਦੀ ਪੱਗ ਆ ਜਿਹੜੀ ਉਹ ਗਲੀਆਂ ਦੇ ਵਿੱਚ ਨਾ ਰੋਲੀ ਗਈ ਹੋਵੇ। ਤਾਂ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਕਿ ਪਿਛਲੇ 7 ਸਾਲਾਂ ਤੋਂ ਬਹਿਮਲ ਕਲਾਂ ਦੀ ਧਰਤੀ ਤੇ ਜਿਹੜਾ ਮੋਰਚਾ ਲਗਾਇਆ ਗਿਆ ਉਸ ਦਾ ਇਨਸਾਫ ਜੇਕਰ ਦੇ ਦਿੱਤਾ ਜਾਂਦਾ। ਤਾਂ ਇਸ ਵਕਤ ਦੀ ਜਿਹੜੀ ਇਹ ਗੱਲਬਾਤ ਅਸੀਂ ਤੁਹਾਡੇ ਨਾਲ ਸਾਂਝੀ ਕਰੀ ਆ। ਭਾਈ ਅੰਮ੍ਰਿਤਪਾਲ ਸਿੰਘ ਬਹਿਮਲ ਕਲਾਂ ਦੀ ਧਰਤੀ ਤੇ ਪਹੁੰਚਿਆ ਤਾਂ ਉਹਨਾਂ ਦੇ ਨਾਲ ਜਦੋਂ ਮੁਲਾਕਾਤ ਹੋਈ ਤਾਂ ਭਾਈ ਅੰਮ੍ਰਿਤਪਾਲ ਸਿੰਘ ਨੇ ਪੰਜਾਬ ਦੀ ਨੌਜਵਾਨੀ ਨੂੰ ਫੇਰ ਪੰਜਾਬ ਵੱਲ ਮੁੜਨ ਦੇ ਲਈ ਕਿਹਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅੱਜ ਪੂਰੇ ਦਿਨ ਦੇ ਲਈ ਬਹਿਮਲ ਕਲਾਂ ਦੀ ਧਰਤੀ ਤੋਂ ਦਿਖਾਉਂਦੇ ਰਵਾਂਗੇ।
ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ ਜਾਂ ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣਾ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ ਹੁਣ ਅਸੀਂ ਕਰਨ ਲੱਗੇ ਹਾਂ ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ। ਇਸ ਵਕਤ ਦੀ ਤਸਵੀਰ ਆ ਜਿਹੜੀ ਇੰਡੋਜ਼ ਟੀਵੀ ਤੋਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਭਾਈ ਅਮਰਤਪਾਲ ਸਿੰਘ ਪਹੁੰਚੇ ਨੇ, ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੇ ਜਿਹੜੀਆਂ ਇਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਤਸਵੀਰ ਦੇ ਵਿੱਚ ਬਹਿਮਲ ਕਲਾਂ ਦੀ ਧਰਤੀ ਤੇ ਅੱਜ ਜਿਹੜਾ ਕਿ ਇਨਸਾਫ ਦੇ ਮੋਰਚੇ ਦੇ ਲਈ, ਬੇਅਦਬੀ ਦੇ ਇਨਸਾਫ ਦੇ ਮੋਰਚੇ ਦੇ ਲਈ ਜਿਹੜੀ ਗੱਲ ਹੋਣੀ ਆ, ਤਾਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਭਾਈ ਸਾਹਿਬ ਭਾਈ ਅਮਰਤਪਾਲ ਸਿੰਘ ਦੇ ਨਾਲ। ਇੱਥੇ ਸਮਾਗਮ ਸੀ ਗੁਰਦੁਆਰਾ ਟਿੱਬੀ ਸਾਹਿਬ ਵਿਖੇ, ਉੱਥੇ ਅਰਦਾਸ ਬੇਨਤੀ ਹੋਈ ਹੈ, ਤਾਂ ਇੱਥੇ ਹਾਜ਼ਰੀ ਭਰ ਰਹੇ ਹਾਂ। ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਉਹਨਾਂ ਦਾ ਅਸੀਂ ਕੋਈ ਇਨਸਾਫ ਨਹੀਂ ਮੰਗਦੇ, ਕਿਉਂਕਿ ਸ਼ਹੀਦਾਂ ਦਾ ਇਨਸਾਫ ਨਹੀਂ ਮੰਗੀਦਾ। ਉਹਨਾਂ ਨੇ ਆਪਣੀ ਜਾਨ ਗੁਰੂ ਦੇ ਲੇਖੇ ਲਾਈ ਹੈ। ਜਿਵੇਂ ਉਹਨਾਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਪ੍ਰੇਮ ਕੀਤਾ, ਹਰ ਇੱਕ ਸਿੱਖ ਨੂੰ ਇਹ ਅਪੀਲ ਹੈ ਕਿ ਉਹ ਗੁਰੂ ਨੂੰ ਇੰਨਾ ਪ੍ਰੇਮ ਕਰਨ ਵੀ ਜਦੋਂ ਗੁਰੂ ਦੇ ਉੱਤੇ ਕੋਈ ਉਂਗਲ ਚੁੱਕਦਾ ਹੈ ਉਸ ਮੌਕੇ ਦੇ ਉੱਤੇ ਫਿਰ ਤੁਸੀਂ ਨਹੀਂ ਵੇਖਣਾ ਵੀ ਕੌਣ ਹੈ ਕੌਣ ਨਹੀਂ ਹੈਗਾ। ਉਸ ਮੌਕੇ ਤੇ ਇਨਸਾਫ ਹੱਕ ਖਾਲਸੇ ਨੇ ਆਪ ਲੈਣਾ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ ਜਾਂ ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ ਸਿੰਘ ਸਾਹਿਬ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣਾ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ ਹੁਣ ਅਸੀਂ ਕਰਨ ਲੱਗੇ ਹਾਂ ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ ਕੇ। ਕੁੰਵਰ ਵਿਜੇ ਪ੍ਰਤਾਪ ਅੰਦਰ ਬੈਠੇ ਹੋਏ ਆ, ਕੋਈ ਸਵਾਲ ਨਹੀਂ ਕਰੋਗੇ? ਨਹੀਂ, ਦੇਖੋ ਆਪਾਂ ਕਿਸੇ ਪ੍ਰਸ਼ਾਸਨ ਦੇ ਬੰਦੇ ਨਾਲ ਸਾਡਾ ਕੋਈ ਸਵਾਲ ਨਹੀਂ ਹੈਗਾ। ਅਸੀਂ ਤਾਂ ਸਿੱਧੀ ਗੱਲ ਹੈ ਸਿੱਖਾਂ ਨੂੰ ਇਹ ਕਹਿੰਦੇ ਆ ਵੀ ਮੋਰਚਿਆਂ 'ਚ ਕੁਝ ਨਿਕਲੇ ਨਾ ਨਿਕਲੇ, ਕੌਮ ਲਾਮਬੰਦ ਹੋਵੇ, ਆਪਣੇ ਹੱਕ ਆਪ ਲੈਣੇ ਸਿੱਖੀ। ਇੱਕ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਕਿਉਂਕਿ ਮੈਨੂੰ ਇਦਾਂ ਲੱਗਦਾ ਹੈਗਾ ਜਾਂ ਮੈਨੂੰ ਕੀ ਬਾਕੀ ਸਾਰੇ ਪੱਤਰਕਾਰਾਂ ਨੂੰ ਇਹ ਲੱਗਦਾ ਹੈਗਾ ਕਿ ਤੁਹਾਡੇ ਨਾਂ ਦੇ ਉੱਤੇ 2 ਧਿਰਾਂ ਬਣ ਗਈਆਂ ਨੇ, ਵੰਡੇ ਗਏ ਨੇ ਲੋਕ। ਨਹੀਂ, ਮੈਂ ਸ਼ਾਂਤੀ ਦੀ ਅਪੀਲ ਤਾਂ ਕਰਾਂ ਜੇ ਮਹਾਰਾਜ ਦੀ ਬੇਅਦਬੀ ਨਾ ਹੋਈ ਹੋਵੇ, ਜੇ ਸਾਡੇ ਨੌਜਵਾਨ ਨਾ ਮਰਨ, ਮੈਂ ਸੱਚ ਬੋਲਣੋਂ ਹਟ ਜਾਵਾਂ। ਜੇ ਤੁਸੀਂ ਚਾਹੁੰਦੇ ਜੇ ਮੈਂ ਸੱਚ ਨਾ ਬੋਲਾਂ ਤੇ ਸ਼ਾਂਤੀ ਦੀ ਅਪੀਲ ਤੇ ਉੱਥੇ ਹੋ ਸਕਦੀ ਹੈ ਤੇ ਜਿੱਥੇ ਸ਼ਾਂਤੀ ਹੋਵੇ ਨਾ ਉੱਥੇ ਮੈਂ ਵੀ ਸ਼ਾਂਤੀ ਦੀਆਂ ਅਪੀਲਾਂ ਕਰੀ ਜਾਵਾਂ। ਮੈਂ ਨਹੀਂ ਇਹ ਕੰਮ ਕਰ ਸਕਦਾ, ਝੂਠ ਮੇਰੇ ਕੋਲ ਬੋਲਣੀ ਆਉਂਦਾ। ਇਸ ਤੋਂ ਅਗਰ ਗੁਰੂ ਦੀ ਬੇਅਦਬੀ ਜਿਹੜੀ ਹੋਈ ਹੈ, 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਤੁਸੀਂ ਹੁਣ ਫਲੈਸ਼ ਹੋ ਕੇ ਸਾਹਮਣੇ ਆ ਰਹੇ ਗੁਰੂ ਦੀ ਸੇਵਾ ਸਿੱਖ ਕੌਮ ਵਾਸਤੇ, ਤੁਸੀਂ ਕੀ ਐਫਰਟਸ ਕਰੋਗੇ? ਦੇਖੋ, ਅਸੀਂ ਤੇ ਇਹ ਕਿਹਾ ਵਾ ਵੀ ਬੇਅਦਬੀ ਜਿੱਥੇ ਹੁੰਦੀ ਹੈ ਸਿੱਖਾਂ ਨੂੰ ਪਹੁੰਚ ਕੇ ਆਪ ਹੱਕ ਲੈਣਾ ਪੈਣਾ ਹੈ। ਕਿਸੇ ਦੇ ਉੱਤੇ ਓਟ ਨਹੀਂ ਰੱਖਣ ਦੀ ਲੋੜ, ਨਾ ਪ੍ਰਸ਼ਾਸਨ ਤੇ ਨਾ ਕਿਸੇ। 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਇਹਦੇ ਵਾਸਤੇ ਕੀ ਐਫਰਟਸ ਹੈ ਤੁਹਾਡੇ? ਉਹੀ ਦੱਸ ਰਹੇ ਹਾਂ ਬਾਰ-ਬਾਰ ਵੀ ਇੱਥੇ ਆਏ ਆ, ਸਟੇਜ ਤੋਂ ਦੱਸਾਂਗੇ ਕੀ ਹੈ। ਇਸ ਤੋਂ ਬਾਅਦ ਤੁਹਾਡਾ ਕੀ ਸੰਘਰਸ਼ ਹੋਊਗਾ? ਸਟੇਜ ਤੋਂ ਦੱਸ ਦਿਆਂਗੇ ਸਰ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰ ਆ ਜਿਹੜੀ ਭਾਈ ਅਮਰਤਪਾਲ ਸਿੰਘ ਜਾਂਦੇ ਨਜ਼ਰ ਆ ਰਹੇ ਨੇ। ਤਾਂ ਇਸ ਦੇ ਵਿੱਚ ਅਮਰਤਪਾਲ ਸਿੰਘ ਨੂੰ ਪੁੱਛਿਆ ਗਿਆ ਕਿ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਪਰ ਅਮਰਤਪਾਲ ਸਿੰਘ ਦਾ ਕਹਿਣਾ ਸੀ ਕਿ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਜੇਕਰ ਸਾਡੇ ਪਿਓ ਦੀ ਪੱਗ ਆ ਜਿਹੜੀ ਉਹ ਗਲੀਆਂ ਦੇ ਵਿੱਚ ਨਾ ਰੋਲੀ ਗਈ ਹੋਵੇ। ਤਾਂ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਕਿ ਪਿਛਲੇ 7 ਸਾਲਾਂ ਤੋਂ ਬਹਿਮਲ ਕਲਾਂ ਦੀ ਧਰਤੀ ਤੇ ਜਿਹੜਾ ਮੋਰਚਾ ਲਗਾਇਆ ਗਿਆ ਉਸ ਦਾ ਇਨਸਾਫ ਜੇਕਰ ਦੇ ਦਿੱਤਾ ਜਾਂਦਾ। ਤਾਂ ਇਸ ਵਕਤ ਦੀ ਜਿਹੜੀ ਇਹ ਗੱਲਬਾਤ ਅਸੀਂ ਤੁਹਾਡੇ ਨਾਲ ਸਾਂਝੀ ਕਰੀ ਆ। ਭਾਈ ਅਮਰਤਪਾਲ ਸਿੰਘ ਬਹਿਮਲ ਕਲਾਂ ਦੀ ਧਰਤੀ ਤੇ ਪਹੁੰਚਿਆ ਤਾਂ ਉਹਨਾਂ ਦੇ ਨਾਲ ਜਦੋਂ ਮੁਲਾਕਾਤ ਹੋਈ ਤਾਂ ਭਾਈ ਅਮਰਤਪਾਲ ਸਿੰਘ ਨੇ ਪੰਜਾਬ ਦੀ ਨੌਜਵਾਨੀ ਨੂੰ ਫੇਰ ਪੰਜਾਬ ਵੱਲ ਮੁੜਨ ਦੇ ਲਈ ਕਿਹਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅੱਜ ਪੂਰੇ ਦਿਨ ਦੇ ਲਈ ਬਹਿਮਲ ਕਲਾਂ ਦੀ ਧਰਤੀ ਤੋਂ ਦਿਖਾਉਂਦੇ ਰਵਾਂਗੇ।
ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ, ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣਾ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ, ਹੁਣ ਅਸੀਂ ਕਰਨ ਲੱਗੇ ਹਾਂ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ। ਇਸ ਵਕਤ ਦੀ ਤਸਵੀਰ ਆ ਜਿਹੜੀ ਇੰਡੋਜ਼ ਟੀਵੀ ਤੋਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਭਾਈ ਅੰਮ੍ਰਿਤਪਾਲ ਸਿੰਘ ਪਹੁੰਚੇ ਨੇ, ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੇ ਜਿਹੜੀਆਂ ਇਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਤਸਵੀਰ ਦੇ ਵਿੱਚ ਬਹਿਮਲ ਕਲਾਂ ਦੀ ਧਰਤੀ ਤੇ ਅੱਜ ਜਿਹੜਾ ਕਿ ਇਨਸਾਫ ਦੇ ਮੋਰਚੇ ਦੇ ਲਈ, ਬੇਅਦਬੀ ਦੇ ਇਨਸਾਫ ਦੇ ਮੋਰਚੇ ਦੇ ਲਈ ਜਿਹੜੀ ਗੱਲ ਹੋਣੀ ਆ, ਤਾਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਭਾਈ ਸਾਹਿਬ, ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ। ਇੱਥੇ ਸਮਾਗਮ ਸੀ ਗੁਰਦੁਆਰਾ ਟਿੱਬੀ ਸਾਹਿਬ ਵਿਖੇ, ਉੱਥੇ ਅਰਦਾਸ ਬੇਨਤੀ ਹੋਈ ਹੈ, ਤਾਂ ਇੱਥੇ ਹਾਜ਼ਰੀ ਭਰ ਰਹੇ ਹਾਂ। ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਉਹਨਾਂ ਦਾ ਅਸੀਂ ਕੋਈ ਇਨਸਾਫ ਨਹੀਂ ਮੰਗਦੇ, ਕਿਉਂਕਿ ਸ਼ਹੀਦਾਂ ਦਾ ਇਨਸਾਫ ਨਹੀਂ ਮੰਗੀਦਾ। ਉਹਨਾਂ ਨੇ ਆਪਣੀ ਜਾਨ ਗੁਰੂ ਦੇ ਲੇਖੇ ਲਾਈ ਹੈ। ਜਿਵੇਂ ਉਹਨਾਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਪ੍ਰੇਮ ਕੀਤਾ, ਹਰ ਇੱਕ ਸਿੱਖ ਨੂੰ ਇਹ ਅਪੀਲ ਹੈ ਕਿ ਉਹ ਗੁਰੂ ਨੂੰ ਇੰਨਾ ਪ੍ਰੇਮ ਕਰਨ ਵੀ ਜਦੋਂ ਗੁਰੂ ਦੇ ਉੱਤੇ ਕੋਈ ਉਂਗਲ ਚੁੱਕਦਾ ਹੈ, ਉਸ ਮੌਕੇ ਦੇ ਉੱਤੇ ਫਿਰ ਤੁਸੀਂ ਨਹੀਂ ਵੇਖਣਾ ਵੀ ਕੌਣ ਹੈ ਕੌਣ ਨਹੀਂ ਹੈਗਾ। ਉਸ ਮੌਕੇ ਤੇ ਇਨਸਾਫ ਹੱਕ ਖਾਲਸੇ ਨੇ ਆਪ ਲੈਣਾ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ, ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ ਸਿੰਘ ਸਾਹਿਬ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣਾ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ, ਹੁਣ ਅਸੀਂ ਕਰਨ ਲੱਗੇ ਹਾਂ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ ਕੇ। ਕੁੰਵਰ ਵਿਜੇ ਪ੍ਰਤਾਪ ਅੰਦਰ ਬੈਠੇ ਹੋਏ ਆ, ਕੋਈ ਸਵਾਲ ਨਹੀਂ ਕਰੋਗੇ? ਨਹੀਂ, ਦੇਖੋ ਆਪਾਂ ਕਿਸੇ ਪ੍ਰਸ਼ਾਸਨ ਦੇ ਬੰਦੇ ਨਾਲ ਸਾਡਾ ਕੋਈ ਸਵਾਲ ਨਹੀਂ ਹੈਗਾ। ਅਸੀਂ ਤਾਂ ਸਿੱਧੀ ਗੱਲ ਹੈ, ਸਿੱਖਾਂ ਨੂੰ ਇਹ ਕਹਿੰਦੇ ਆ ਵੀ ਮੋਰਚਿਆਂ 'ਚ ਕੁਝ ਨਿਕਲੇ ਨਾ ਨਿਕਲੇ, ਕੌਮ ਲਾਮਬੰਦ ਹੋਵੇ, ਆਪਣੇ ਹੱਕ ਆਪ ਲੈਣੇ ਸਿੱਖੀ। ਇੱਕ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਕਿਉਂਕਿ ਮੈਨੂੰ ਇਦਾਂ ਲੱਗਦਾ ਹੈਗਾ, ਜਾਂ ਮੈਨੂੰ ਕੀ ਬਾਕੀ ਸਾਰੇ ਪੱਤਰਕਾਰਾਂ ਨੂੰ ਇਹ ਲੱਗਦਾ ਹੈਗਾ ਕਿ ਤੁਹਾਡੇ ਨਾਂ ਦੇ ਉੱਤੇ 2 ਧਿਰਾਂ ਬਣ ਗਈਆਂ ਨੇ, ਵੰਡੇ ਗਏ ਨੇ ਲੋਕ। ਨਹੀਂ, ਮੈਂ ਸ਼ਾਂਤੀ ਦੀ ਅਪੀਲ ਤਾਂ ਕਰਾਂ ਜੇ ਮਹਾਰਾਜ ਦੀ ਬੇਅਦਬੀ ਨਾ ਹੋਈ ਹੋਵੇ, ਜੇ ਸਾਡੇ ਨੌਜਵਾਨ ਨਾ ਮਰਨ, ਮੈਂ ਸੱਚ ਬੋਲਣੋਂ ਹਟ ਜਾਵਾਂ। ਜੇ ਤੁਸੀਂ ਚਾਹੁੰਦੇ ਜੇ ਮੈਂ ਸੱਚ ਨਾ ਬੋਲਾਂ, ਤੇ ਸ਼ਾਂਤੀ ਦੀ ਅਪੀਲ ਤੇ ਉੱਥੇ ਹੋ ਸਕਦੀ ਹੈ ਤੇ ਜਿੱਥੇ ਸ਼ਾਂਤੀ ਹੋਵੇ ਨਾ, ਉੱਥੇ ਮੈਂ ਵੀ ਸ਼ਾਂਤੀ ਦੀਆਂ ਅਪੀਲਾਂ ਕਰੀ ਜਾਵਾਂ। ਮੈਂ ਨਹੀਂ ਇਹ ਕੰਮ ਕਰ ਸਕਦਾ, ਝੂਠ ਮੇਰੇ ਕੋਲ ਬੋਲਣੀ ਆਉਂਦਾ। ਇਸ ਤੋਂ ਅਗਰ ਗੁਰੂ ਦੀ ਬੇਅਦਬੀ ਜਿਹੜੀ ਹੋਈ ਹੈ, 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਤੁਸੀਂ ਹੁਣ ਫਲੈਸ਼ ਹੋ ਕੇ ਸਾਹਮਣੇ ਆ ਰਹੇ ਗੁਰੂ ਦੀ ਸੇਵਾ ਸਿੱਖ ਕੌਮ ਵਾਸਤੇ, ਤੁਸੀਂ ਕੀ ਐਫਰਟਸ ਕਰੋਗੇ? ਦੇਖੋ, ਅਸੀਂ ਤੇ ਇਹ ਕਿਹਾ ਵਾ ਵੀ ਬੇਅਦਬੀ ਜਿੱਥੇ ਹੁੰਦੀ ਹੈ ਸਿੱਖਾਂ ਨੂੰ ਪਹੁੰਚ ਕੇ ਆਪ ਹੱਕ ਲੈਣਾ ਪੈਣਾ ਹੈ। ਕਿਸੇ ਦੇ ਉੱਤੇ ਓਟ ਨਹੀਂ ਰੱਖਣ ਦੀ ਲੋੜ, ਨਾ ਪ੍ਰਸ਼ਾਸਨ ਤੇ ਨਾ ਕਿਸੇ। 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਇਹਦੇ ਵਾਸਤੇ ਕੀ ਐਫਰਟਸ ਹੈ ਤੁਹਾਡੇ? ਉਹੀ ਦੱਸ ਰਹੇ ਹਾਂ ਬਾਰ-ਬਾਰ ਵੀ ਇੱਥੇ ਆਏ ਆ, ਸਟੇਜ ਤੋਂ ਦੱਸਾਂਗੇ ਕੀ ਹੈ। ਇਸ ਤੋਂ ਬਾਅਦ ਤੁਹਾਡਾ ਕੀ ਸੰਘਰਸ਼ ਹੋਊਗਾ? ਸਟੇਜ ਤੋਂ ਦੱਸ ਦਿਆਂਗੇ ਸਰ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰ ਆ ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਜਾਂਦੇ ਨਜ਼ਰ ਆ ਰਹੇ ਨੇ। ਤਾਂ ਇਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਨੂੰ ਪੁੱਛਿਆ ਗਿਆ ਕਿ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਪਰ ਅੰਮ੍ਰਿਤਪਾਲ ਸਿੰਘ ਦਾ ਕਹਿਣਾ ਸੀ ਕਿ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਜੇਕਰ ਸਾਡੇ ਪਿਓ ਦੀ ਪੱਗ ਆ ਜਿਹੜੀ ਉਹ ਗਲੀਆਂ ਦੇ ਵਿੱਚ ਨਾ ਰੋਲੀ ਗਈ ਹੋਵੇ। ਤਾਂ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਕਿ ਪਿਛਲੇ 7 ਸਾਲਾਂ ਤੋਂ ਬਹਿਮਲ ਕਲਾਂ ਦੀ ਧਰਤੀ ਤੇ ਜਿਹੜਾ ਮੋਰਚਾ ਲਗਾਇਆ ਗਿਆ, ਉਸ ਦਾ ਇਨਸਾਫ ਜੇਕਰ ਦੇ ਦਿੱਤਾ ਜਾਂਦਾ। ਤਾਂ ਇਸ ਵਕਤ ਦੀ ਜਿਹੜੀ ਇਹ ਗੱਲਬਾਤ ਅਸੀਂ ਤੁਹਾਡੇ ਨਾਲ ਸਾਂਝੀ ਕਰੀ ਆ। ਭਾਈ ਅੰਮ੍ਰਿਤਪਾਲ ਸਿੰਘ ਬਹਿਮਲ ਕਲਾਂ ਦੀ ਧਰਤੀ ਤੇ ਪਹੁੰਚਿਆ, ਤਾਂ ਉਹਨਾਂ ਦੇ ਨਾਲ ਜਦੋਂ ਮੁਲਾਕਾਤ ਹੋਈ ਤਾਂ ਭਾਈ ਅੰਮ੍ਰਿਤਪਾਲ ਸਿੰਘ ਨੇ ਪੰਜਾਬ ਦੀ ਨੌਜਵਾਨੀ ਨੂੰ ਫੇਰ ਪੰਜਾਬ ਵੱਲ ਮੁੜਨ ਦੇ ਲਈ ਕਿਹਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅੱਜ ਪੂਰੇ ਦਿਨ ਦੇ ਲਈ ਬਹਿਮਲ ਕਲਾਂ ਦੀ ਧਰਤੀ ਤੋਂ ਦਿਖਾਉਂਦੇ ਰਵਾਂਗੇ।
ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ ਜਾਂ ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ ਹੁਣ ਅਸੀਂ ਕਰਨ ਲੱਗੇ ਹਾਂ ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ। ਇਸ ਵਕਤ ਦੀ ਤਸਵੀਰ ਆ ਜਿਹੜੀ ਇੰਡੋਜ਼ ਟੀਵੀ ਤੋਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਭਾਈ ਅਮਰਤਪਾਲ ਸਿੰਘ ਪਹੁੰਚੇ ਨੇ, ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੇ ਜਿਹੜੀਆਂ ਇਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਤਸਵੀਰ ਦੇ ਵਿੱਚ ਬਹਿਮਲ ਕਲਾਂ ਦੀ ਧਰਤੀ ਤੇ ਅੱਜ ਜਿਹੜਾ ਕਿ ਇਨਸਾਫ ਦੇ ਮੋਰਚੇ ਦੇ ਲਈ, ਬੇਅਦਬੀ ਦੇ ਇਨਸਾਫ ਦੇ ਮੋਰਚੇ ਦੇ ਲਈ ਜਿਹੜੀ ਗੱਲ ਹੋਣੀ ਆ, ਤਾਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਭਾਈ ਸਾਹਿਬ, ਭਾਈ ਅਮਰਤਪਾਲ ਸਿੰਘ ਦੇ ਨਾਲ। ਇੱਥੇ ਸਮਾਗਮ ਸੀ ਗੁਰਦੁਆਰਾ ਟਿੱਬੀ ਸਾਹਿਬ ਵਿਖੇ, ਉੱਥੇ ਅਰਦਾਸ ਬੇਨਤੀ ਹੋਈ ਹੈ, ਤਾਂ ਇੱਥੇ ਹਾਜ਼ਰੀ ਭਰ ਰਹੇ ਹਾਂ। ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਉਹਨਾਂ ਦਾ ਅਸੀਂ ਕੋਈ ਇਨਸਾਫ ਨਹੀਂ ਮੰਗਦੇ, ਕਿਉਂਕਿ ਸ਼ਹੀਦਾਂ ਦਾ ਇਨਸਾਫ ਨਹੀਂ ਮੰਗੀਦਾ। ਉਹਨਾਂ ਨੇ ਆਪਣੀ ਜਾਨ ਗੁਰੂ ਦੇ ਲੇਖੇ ਲਾਈ ਹੈ। ਜਿਵੇਂ ਉਹਨਾਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਪ੍ਰੇਮ ਕੀਤਾ, ਹਰ ਇੱਕ ਸਿੱਖ ਨੂੰ ਇਹ ਅਪੀਲ ਹੈ ਕਿ ਉਹ ਗੁਰੂ ਨੂੰ ਇੰਨਾ ਪ੍ਰੇਮ ਕਰਨ ਵੀ ਜਦੋਂ ਗੁਰੂ ਦੇ ਉੱਤੇ ਕੋਈ ਉਂਗਲ ਚੁੱਕਦਾ ਹੈ ਉਸ ਮੌਕੇ ਦੇ ਉੱਤੇ ਫਿਰ ਤੁਸੀਂ ਨਹੀਂ ਵੇਖਣਾ ਵੀ ਕੌਣ ਹੈ ਕੌਣ ਨਹੀਂ ਹੈਗਾ। ਉਸ ਮੌਕੇ ਤੇ ਇਨਸਾਫ ਹੱਕ ਖਾਲਸੇ ਨੇ ਆਪ ਲੈਣਾ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ ਜਾਂ ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ ਸਿੰਘ ਸਾਹਿਬ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ ਹੁਣ ਅਸੀਂ ਕਰਨ ਲੱਗੇ ਹਾਂ ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ ਕੁੰਵਰ ਵਿਜੇ ਪ੍ਰਤਾਪ ਅੰਦਰ ਬੈਠੇ ਹੋਏ ਆ, ਕੋਈ ਸਵਾਲ ਨਹੀਂ ਕਰੋਗੇ? ਨਹੀਂ, ਦੇਖੋ ਆਪਾਂ ਕਿਸੇ ਪ੍ਰਸ਼ਾਸਨ ਦੇ ਬੰਦੇ ਨਾਲ ਸਾਡਾ ਕੋਈ ਸਵਾਲ ਨਹੀਂ ਹੈਗਾ। ਅਸੀਂ ਤੇ ਸਿੱਧੀ ਗੱਲ ਹੈ ਸਿੱਖਾਂ ਨੂੰ ਇਹ ਕਹਿੰਦੇ ਆ ਵੀ ਮੋਰਚਿਆਂ 'ਚ ਕੁਝ ਨਿਕਲੇ ਨਾ ਨਿਕਲੇ, ਕੌਮ ਲਾਮਬੰਦ ਹੋਵੇ, ਆਪਣੇ ਹੱਕ ਆਪ ਲੈਣੇ ਸਿੱਖੀ। ਇੱਕ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਕਿਉਂਕਿ ਮੈਨੂੰ ਇਦਾਂ ਲੱਗਦਾ ਹੈਗਾ ਜਾਂ ਮੈਨੂੰ ਕੀ ਬਾਕੀ ਸਾਰੇ ਪੱਤਰਕਾਰਾਂ ਨੂੰ ਇਹ ਲੱਗਦਾ ਹੈਗਾ ਕਿ ਤੁਹਾਡੇ ਨਾਂ ਦੇ ਉੱਤੇ 2 ਧਿਰਾਂ ਬਣ ਗਈਆਂ ਨੇ, ਵੰਡੇ ਗਏ ਨੇ। ਨਹੀਂ, ਮੈਂ ਸ਼ਾਂਤੀ ਦੀ ਅਪੀਲ ਤਾਂ ਕਰਾਂ ਜੇ ਮਹਾਰਾਜ ਦੀ ਬੇਅਦਬੀ ਨਾ ਹੋਈ ਹੋਵੇ, ਜੇ ਸਾਡੇ ਨੌਜਵਾਨ ਨਾ ਮਰਨ, ਮੈਂ ਸੱਚ ਬੋਲਣੋਂ ਹਟ ਜਾਵਾਂ। ਜੇ ਤੁਸੀਂ ਚਾਹੁੰਦੇ ਜੇ ਮੈਂ ਸੱਚ ਨਾ ਬੋਲਾਂ ਤੇ ਸ਼ਾਂਤੀ ਦੀ ਅਪੀਲ ਤੇ ਉੱਥੇ ਹੋ ਸਕਦੀ ਹੈ ਤੇ ਜਿੱਥੇ ਸ਼ਾਂਤੀ ਹੋਵੇ ਨਾ ਉੱਥੇ ਮੈਂ ਵੀ ਸ਼ਾਂਤੀ ਦੀਆਂ ਅਪੀਲਾਂ ਕਰੀ ਜਾਵਾਂ। ਮੈਂ ਨਹੀਂ ਇਹ ਕੰਮ ਕਰ ਸਕਦਾ, ਝੂਠ ਮੇਰੇ ਕੋਲ ਬੋਲਣ ਨਹੀਂ ਆਉਂਦਾ। ਇਸ ਤੋਂ ਅਗਰ ਗੁਰੂ ਦੀ ਬੇਅਦਬੀ ਜਿਹੜੀ ਹੋਈ ਹੈ, 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਤੁਸੀਂ ਹੁਣ ਫਲੈਸ਼ ਹੋ ਕੇ ਸਾਹਮਣੇ ਆ ਰਹੇ ਗੁਰੂ ਦੀ ਸੇਵਾ ਸਿੱਖ ਕੌਮ ਵਾਸਤੇ, ਤੁਸੀਂ ਕੀ ਐਫਰਟਸ ਕਰੋਗੇ? ਦੇਖੋ, ਅਸੀਂ ਤੇ ਇਹ ਕਿਹਾ ਵਾ ਵੀ ਬੇਅਦਬੀ ਜਿੱਥੇ ਹੁੰਦੀ ਹੈ ਸਿੱਖਾਂ ਨੂੰ ਪਹੁੰਚ ਕੇ ਆਪ ਹੱਕ ਲੈਣਾ ਪੈਣਾ ਹੈ। ਕਿਸੇ ਦੇ ਉੱਤੇ ਓਟ ਨਹੀਂ ਰੱਖਣ ਦੀ ਲੋੜ, ਨਾ ਪ੍ਰਸ਼ਾਸਨ ਤੇ ਨਾ ਕਿਸੇ। 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਇਹਦੇ ਵਾਸਤੇ ਕੀ ਐਫਰਟਸ ਹੈ ਤੁਹਾਡੇ? ਉਹੀ ਦੱਸ ਰਹੇ ਹਾਂ ਬਾਰ-ਬਾਰ ਵੀ ਇੱਥੇ ਆਏ ਆ, ਸਟੇਜ ਤੋਂ ਦੱਸਾਂਗੇ ਕੀ ਹੈ। ਇਸ ਤੋਂ ਬਾਅਦ ਤੁਹਾਡਾ ਕੀ ਸੰਘਰਸ਼ ਹੋਊਗਾ? ਸਟੇਜ ਤੋਂ ਦੱਸ ਦਿਆਂਗੇ ਸਰ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰ ਆ ਜਿਹੜੀ ਭਾਈ ਅਮਰਤਪਾਲ ਸਿੰਘ ਜਾਂਦੇ ਨਜ਼ਰ ਆ ਰਹੇ ਨੇ। ਤਾਂ ਇਸ ਦੇ ਵਿੱਚ ਅਮਰਤਪਾਲ ਸਿੰਘ ਨੂੰ ਪੁੱਛਿਆ ਗਿਆ ਕਿ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਪਰ ਅਮਰਤਪਾਲ ਸਿੰਘ ਦਾ ਕਹਿਣਾ ਸੀ ਕਿ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਜੇਕਰ ਸਾਡੇ ਪਿਓ ਦੀ ਪੱਗ ਆ ਜਿਹੜੀ ਉਹ ਗਲੀਆਂ ਦੇ ਵਿੱਚ ਨਾ ਰੋਲੀ ਗਈ ਹੋਵੇ। ਤਾਂ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਕਿ ਪਿਛਲੇ 7 ਸਾਲਾਂ ਤੋਂ ਬਹਿਮਲ ਕਲਾਂ ਦੀ ਧਰਤੀ ਤੇ ਜਿਹੜਾ ਮੋਰਚਾ ਲਗਾਇਆ ਗਿਆ ਉਸ ਦਾ ਇਨਸਾਫ ਜੇਕਰ ਦੇ ਦਿੱਤਾ ਜਾਂਦਾ। ਤਾਂ ਇਸ ਵਕਤ ਦੀ ਜਿਹੜੀ ਇਹ ਗੱਲਬਾਤ ਅਸੀਂ ਤੁਹਾਡੇ ਨਾਲ ਸਾਂਝੀ ਕਰੀ ਆ। ਭਾਈ ਅਮਰਤਪਾਲ ਸਿੰਘ ਬਹਿਮਲ ਕਲਾਂ ਦੀ ਧਰਤੀ ਤੇ ਪਹੁੰਚਿਆ ਤਾਂ ਉਹਨਾਂ ਦੇ ਨਾਲ ਜਦੋਂ ਮੁਲਾਕਾਤ ਹੋਈ ਤਾਂ ਭਾਈ ਅਮਰਤਪਾਲ ਸਿੰਘ ਨੇ ਪੰਜਾਬ ਦੀ ਨੌਜਵਾਨੀ ਨੂੰ ਫੇਰ ਪੰਜਾਬ ਵੱਲ ਮੁੜਨ ਦੇ ਲਈ ਕਿਹਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅੱਜ ਪੂਰੇ ਦਿਨ ਦੇ ਲਈ ਬਹਿਮਲ ਕਲਾਂ ਦੀ ਧਰਤੀ ਤੋਂ ਦਿਖਾਉਂਦੇ ਰਵਾਂਗੇ।
ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ, ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਉਹ ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਹੈ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ ਹੁਣ ਅਸੀਂ ਕਰਨ ਲੱਗੇ ਹਾਂ ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ। ਇਸ ਵਕਤ ਦੀ ਤਸਵੀਰ ਆ ਜਿਹੜੀ ਇੰਡੋਜ਼ ਟੀਵੀ ਤੋਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਭਾਈ ਅਮਰਤਪਾਲ ਸਿੰਘ ਪਹੁੰਚੇ ਨੇ, ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੇ ਜਿਹੜੀਆਂ ਇਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਤਸਵੀਰ ਦੇ ਵਿੱਚ ਬਹਿਮਲ ਕਲਾਂ ਦੀ ਧਰਤੀ ਤੇ ਅੱਜ ਜਿਹੜਾ ਕਿ ਇਨਸਾਫ ਦੇ ਮੋਰਚੇ ਦੇ ਲਈ, ਬੇਅਦਬੀ ਦੇ ਇਨਸਾਫ ਦੇ ਮੋਰਚੇ ਦੇ ਲਈ ਜਿਹੜੀ ਗੱਲ ਹੋਣੀ ਆ, ਤਾਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਭਾਈ ਸਾਹਿਬ, ਭਾਈ ਅਮਰਤਪਾਲ ਸਿੰਘ ਦੇ ਨਾਲ। ਇੱਥੇ ਸਮਾਗਮ ਸੀ ਗੁਰਦੁਆਰਾ ਟਿੱਬੀ ਸਾਹਿਬ ਵਿਖੇ, ਉੱਥੇ ਅਰਦਾਸ ਬੇਨਤੀ ਹੋਈ ਹੈ, ਤਾਂ ਇੱਥੇ ਹਾਜ਼ਰੀ ਭਰ ਰਹੇ ਹਾਂ। ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਉਹਨਾਂ ਦਾ ਅਸੀਂ ਕੋਈ ਇਨਸਾਫ ਨਹੀਂ ਮੰਗਦੇ, ਕਿਉਂਕਿ ਸ਼ਹੀਦਾਂ ਦਾ ਇਨਸਾਫ ਨਹੀਂ ਮੰਗੀਦਾ। ਉਹਨਾਂ ਨੇ ਆਪਣੀ ਜਾਨ ਗੁਰੂ ਦੇ ਲੇਖੇ ਲਾਈ ਹੈ। ਜਿਵੇਂ ਉਹਨਾਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਪ੍ਰੇਮ ਕੀਤਾ, ਹਰ ਇੱਕ ਸਿੱਖ ਨੂੰ ਇਹ ਅਪੀਲ ਹੈ ਕਿ ਉਹ ਗੁਰੂ ਨੂੰ ਇੰਨਾ ਪ੍ਰੇਮ ਕਰਨ ਵੀ ਜਦੋਂ ਗੁਰੂ ਦੇ ਉੱਤੇ ਕੋਈ ਉਂਗਲ ਚੁੱਕਦਾ ਉਸ ਮੌਕੇ ਦੇ ਉੱਤੇ ਫਿਰ ਤੁਸੀਂ ਨਹੀਂ ਵੇਖਣਾ ਵੀ ਕੌਣ ਹੈ ਕੌਣ ਨਹੀਂ ਹੈਗਾ। ਉਸ ਮੌਕੇ ਤੇ ਇਨਸਾਫ ਹੱਕ ਖਾਲਸੇ ਨੇ ਆਪ ਲੈਣਾ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ, ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ ਸਿੰਘ ਸਾਹਿਬ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਉਹ ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਹੈ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ ਹੁਣ ਅਸੀਂ ਕਰਨ ਲੱਗੇ ਹਾਂ ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ ਕੇ। ਕੁੰਵਰ ਵਿਜੇ ਪ੍ਰਤਾਪ ਅੰਦਰ ਬੈਠੇ ਹੋਏ ਆ, ਕੋਈ ਸਵਾਲ ਨਹੀਂ ਕਰੋਗੇ? ਨਹੀਂ, ਦੇਖੋ ਆਪਾਂ ਕਿਸੇ ਪ੍ਰਸ਼ਾਸਨ ਦੇ ਬੰਦੇ ਨਾਲ ਸਾਡਾ ਕੋਈ ਸਵਾਲ ਨਹੀਂ ਹੈਗਾ। ਅਸੀਂ ਤਾਂ ਸਿੱਧੀ ਗੱਲ ਹੈ, ਸਿੱਖਾਂ ਨੂੰ ਇਹ ਕਹਿੰਦੇ ਆ ਵੀ ਮੋਰਚਿਆਂ 'ਚ ਕੁਝ ਨਿਕਲੇ ਨਾ ਨਿਕਲੇ, ਕੌਮ ਮਲਾਮਬੰਦ ਹੋਵੇ, ਆਪਣੇ ਹੱਕ ਆਪ ਲੈਣੇ ਸਿੱਖੀ। ਇੱਕ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਕਿਉਂਕਿ ਮੈਨੂੰ ਇਦਾਂ ਲੱਗਦਾ ਹੈਗਾ, ਜਾਂ ਮੈਨੂੰ ਕੀ ਬਾਕੀ ਸਾਰੇ ਪੱਤਰਕਾਰਾਂ ਨੂੰ ਇਹ ਲੱਗਦਾ ਹੈਗਾ ਕਿ ਤੁਹਾਡੇ ਨਾਂ ਦੇ ਉੱਤੇ 2 ਧਿਰਾਂ ਬਣ ਗਈਆਂ ਨੇ, ਵੰਡੇ ਗਏ ਨੇ ਲੋਕ। ਨਹੀਂ, ਮੈਂ ਸ਼ਾਂਤੀ ਦੀ ਅਪੀਲ ਤਾਂ ਕਰਾਂ ਜੇ ਮਹਾਰਾਜ ਦੀ ਬੇਅਦਬੀ ਨਾ ਹੋਈ ਹੋਵੇ, ਜੇ ਸਾਡੇ ਨੌਜਵਾਨ ਨਾ ਮਰਨ, ਮੈਂ ਸੱਚ ਬੋਲਣੋਂ ਹਟ ਜਾਵਾਂ। ਜੇ ਤੁਸੀਂ ਚਾਹੁੰਦੇ ਜੇ ਮੈਂ ਸੱਚ ਨਾ ਬੋਲਾਂ ਤੇ ਸ਼ਾਂਤੀ ਦੀ ਅਪੀਲ ਤੇ ਉੱਥੇ ਹੋ ਸਕਦੀ ਹੈ। ਤੇ ਜਿੱਥੇ ਸ਼ਾਂਤੀ ਹੋਵੇ ਨਾ ਉੱਥੇ ਮੈਂ ਵੀ ਸ਼ਾਂਤੀ ਦੀਆਂ ਅਪੀਲਾਂ ਕਰੀ ਜਾਵਾਂ। ਮੈਂ ਨਹੀਂ ਇਹ ਕੰਮ ਕਰ ਸਕਦਾ, ਝੂਠ ਮੇਰੇ ਕੋਲ ਬੋਲਣ ਨਹੀਂ ਆਉਂਦਾ। ਇਸ ਤੋਂ ਅਗਰ ਗੁਰੂ ਦੀ ਬੇਅਦਬੀ ਜਿਹੜੀ ਹੋਈ ਹੈ, 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਤੁਸੀਂ ਹੁਣ ਫਲੈਸ਼ ਹੋ ਕੇ ਸਾਹਮਣੇ ਆ ਰਹੇ ਗੁਰੂ ਦੀ ਸੇਵਾ ਸਿੱਖ ਕੌਮ ਵਾਸਤੇ, ਤੁਸੀਂ ਕੀ ਐਫਰਟਸ ਕਰੋਗੇ? ਦੇਖੋ, ਅਸੀਂ ਤੇ ਇਹ ਕਿਹਾ ਵਾ ਵੀ ਬੇਅਦਬੀ ਜਿੱਥੇ ਹੁੰਦੀ ਹੈ ਸਿੱਖਾਂ ਨੂੰ ਪਹੁੰਚ ਕੇ ਆਪ ਹੱਕ ਲੈਣਾ ਪੈਣਾ ਹੈ। ਕਿਸੇ ਦੇ ਉੱਤੇ ਓਟ ਨਹੀਂ ਰੱਖਣ ਦੀ ਲੋੜ, ਨਾ ਪ੍ਰਸ਼ਾਸਨ ਤੇ ਨਾ। 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਇਹਦੇ ਵਾਸਤੇ ਕੀ ਐਫਰਟਸ ਹੈ ਤੁਹਾਡੇ? ਉਹੀ ਦੱਸ ਰਹੇ ਹਾਂ ਬਾਰ-ਬਾਰ ਵੀ ਇੱਥੇ ਆਏ ਆ, ਸਟੇਜ ਤੋਂ ਦੱਸਾਂਗੇ ਕੀ ਹੈ। ਇਸ ਤੋਂ ਬਾਅਦ ਤੁਹਾਡਾ ਕੀ ਸੰਘਰਸ਼ ਹੋਊਗਾ? ਸਟੇਜ ਤੋਂ ਦੱਸ ਦਿਆਂਗੇ ਸਰ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰ ਆ ਜਿਹੜੀ ਭਾਈ ਅਮਰਤਪਾਲ ਸਿੰਘ ਜਾਂਦੇ ਨਜ਼ਰ ਆ ਰਹੇ ਨੇ। ਤਾਂ ਇਸ ਦੇ ਵਿੱਚ ਅਮਰਤਪਾਲ ਸਿੰਘ ਨੂੰ ਪੁੱਛਿਆ ਗਿਆ ਕਿ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਪਰ ਅਮਰਤਪਾਲ ਸਿੰਘ ਦਾ ਕਹਿਣਾ ਸੀ ਕਿ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਜੇਕਰ ਸਾਡੇ ਪਿਓ ਦੀ ਪੱਗ ਆ ਜਿਹੜੀ ਉਹ ਗਲੀਆਂ ਦੇ ਵਿੱਚ ਨਾ ਰੋਲੀ ਗਈ ਹੋਵੇ। ਤਾਂ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਕਿ ਪਿਛਲੇ 7 ਸਾਲਾਂ ਤੋਂ ਬਹਿਮਲ ਕਲਾਂ ਦੀ ਧਰਤੀ ਤੇ ਜਿਹੜਾ ਮੋਰਚਾ ਲਗਾਇਆ ਗਿਆ ਉਸ ਦਾ ਇਨਸਾਫ ਜੇਕਰ ਦੇ ਦਿੱਤਾ ਜਾਂਦਾ। ਤਾਂ ਇਸ ਵਕਤ ਦੀ ਜਿਹੜੀ ਇਹ ਗੱਲਬਾਤ ਅਸੀਂ ਤੁਹਾਡੇ ਨਾਲ ਸਾਂਝੀ ਕਰੀ ਆ। ਭਾਈ ਅਮਰਤਪਾਲ ਸਿੰਘ ਬਹਿਮਲ ਕਲਾਂ ਦੀ ਧਰਤੀ ਤੇ ਪਹੁੰਚਿਆ, ਤਾਂ ਉਹਨਾਂ ਦੇ ਨਾਲ ਜਦੋਂ ਮੁਲਾਕਾਤ ਹੋਈ ਤਾਂ ਭਾਈ ਅਮਰਤਪਾਲ ਸਿੰਘ ਨੇ ਪੰਜਾਬ ਦੀ ਨੌਜਵਾਨੀ ਨੂੰ ਫੇਰ ਪੰਜਾਬ ਵੱਲ ਮੁੜਨ ਦੇ ਲਈ ਕਿਹਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅੱਜ ਪੂਰੇ ਦਿਨ ਦੇ ਲਈ ਬਹਿਮਲ ਕਲਾਂ ਦੀ ਧਰਤੀ ਤੋਂ ਦਿਖਾਉਂਦੇ ਰਵਾਂਗੇ।
ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ, ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਉਹ ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਹੈ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ ਹੁਣ ਅਸੀਂ ਕਰਨ ਲੱਗੇ ਹਾਂ ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ। ਇਸ ਵਕਤ ਦੀ ਤਸਵੀਰ ਆ ਜਿਹੜੀ ਇੰਡੋਜ਼ ਟੀਵੀ ਤੋਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਭਾਈ ਅੰਮ੍ਰਿਤਪਾਲ ਸਿੰਘ ਪਹੁੰਚੇ ਨੇ, ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੇ ਜਿਹੜੀਆਂ ਇਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਤਸਵੀਰ ਦੇ ਵਿੱਚ ਬਹਿਮਲ ਕਲਾਂ ਦੀ ਧਰਤੀ ਤੇ ਅੱਜ ਜਿਹੜਾ ਕਿ ਇਨਸਾਫ ਦੇ ਮੋਰਚੇ ਦੇ ਲਈ, ਬੇਅਦਬੀ ਦੇ ਇਨਸਾਫ ਦੇ ਮੋਰਚੇ ਦੇ ਲਈ ਜਿਹੜੀ ਗੱਲ ਹੋਣੀ ਆ, ਤਾਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਭਾਈ ਸਾਹਿਬ, ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ। ਇੱਥੇ ਸਮਾਗਮ ਸੀ ਗੁਰਦੁਆਰਾ ਟਿੱਬੀ ਸਾਹਿਬ ਵਿਖੇ, ਉੱਥੇ ਅਰਦਾਸ ਬੇਨਤੀ ਹੋਈ ਹੈ, ਤਾਂ ਇੱਥੇ ਹਾਜ਼ਰੀ ਭਰ ਰਹੇ ਹਾਂ। ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਉਹਨਾਂ ਦਾ ਅਸੀਂ ਕੋਈ ਇਨਸਾਫ ਨਹੀਂ ਮੰਗਦੇ, ਕਿਉਂਕਿ ਸ਼ਹੀਦਾਂ ਦਾ ਇਨਸਾਫ ਨਹੀਂ ਮੰਗੀਦਾ। ਉਹਨਾਂ ਨੇ ਆਪਣੀ ਜਾਨ ਗੁਰੂ ਦੇ ਲੇਖੇ ਲਾਈ ਹੈ। ਜਿਵੇਂ ਉਹਨਾਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਪ੍ਰੇਮ ਕੀਤਾ, ਹਰ ਇੱਕ ਸਿੱਖ ਨੂੰ ਇਹ ਅਪੀਲ ਹੈ ਕਿ ਉਹ ਗੁਰੂ ਨੂੰ ਇੰਨਾ ਪ੍ਰੇਮ ਕਰਨ ਕਿ ਜਦੋਂ ਗੁਰੂ ਦੇ ਉੱਤੇ ਕੋਈ ਉਂਗਲ ਚੁੱਕਦਾ ਉਸ ਮੌਕੇ ਦੇ ਉੱਤੇ ਫਿਰ ਤੁਸੀਂ ਨਹੀਂ ਵੇਖਣਾ ਵੀ ਕੌਣ ਹੈ ਕੌਣ ਨਹੀਂ ਹੈਗਾ। ਉਸ ਮੌਕੇ ਤੇ ਇਨਸਾਫ ਹੱਕ ਖਾਲਸੇ ਨੇ ਆਪ ਲੈਣਾ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ, ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ ਸਿੰਘ ਸਾਹਿਬ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਉਹ ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਹੈ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ ਹੁਣ ਅਸੀਂ ਕਰਨ ਲੱਗੇ ਹਾਂ ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ ਕੇ। ਕੁੰਵਰ ਵਿਜੇ ਪ੍ਰਤਾਪ ਅੰਦਰ ਬੈਠੇ ਹੋਏ ਆ, ਕੋਈ ਸਵਾਲ ਨਹੀਂ ਕਰੋਗੇ? ਨਹੀਂ, ਦੇਖੋ ਆਪਾਂ ਕਿਸੇ ਪ੍ਰਸ਼ਾਸਨ ਦੇ ਬੰਦੇ ਨਾਲ ਸਾਡਾ ਕੋਈ ਸਵਾਲ ਨਹੀਂ ਹੈਗਾ। ਅਸੀਂ ਤਾਂ ਸਿੱਧੀ ਗੱਲ ਹੈ ਸਿੱਖਾਂ ਨੂੰ ਇਹ ਕਹਿੰਦੇ ਆ ਵੀ ਮੋਰਚਿਆਂ 'ਚ ਕੁਝ ਨਿਕਲੇ ਨਾ ਨਿਕਲੇ, ਕੌਮ ਲਾਮਬੰਦ ਹੋਵੇ, ਆਪਣੇ ਹੱਕ ਆਪ ਲੈਣੇ ਸਿੱਖੀ। ਇੱਕ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਕਿਉਂਕਿ ਮੈਨੂੰ ਇਦਾਂ ਲੱਗਦਾ ਹੈਗਾ ਜਾਂ ਮੈਨੂੰ ਕੀ ਬਾਕੀ ਸਾਰੇ ਪੱਤਰਕਾਰਾਂ ਨੂੰ ਇਹ ਲੱਗਦਾ ਹੈਗਾ ਕਿ ਤੁਹਾਡੇ ਨਾਂ ਦੇ ਉੱਤੇ 2 ਧਿਰਾਂ ਬਣ ਗਈਆਂ ਨੇ, ਵੰਡੇ ਗਏ ਨੇ। ਨਹੀਂ, ਮੈਂ ਸ਼ਾਂਤੀ ਦੀ ਅਪੀਲ ਤਾਂ ਕਰਾਂ ਜੇ ਮਹਾਰਾਜ ਦੀ ਬੇਅਦਬੀ ਨਾ ਹੋਈ ਹੋਵੇ, ਜੇ ਸਾਡੇ ਨੌਜਵਾਨ ਨਾ ਮਰਨ, ਮੈਂ ਸੱਚ ਬੋਲਣੋਂ ਹਟ ਜਾਵਾਂ। ਜੇ ਤੁਸੀਂ ਚਾਹੁੰਦੇ ਜੇ ਮੈਂ ਸੱਚ ਨਾ ਬੋਲਾਂ ਤੇ ਸ਼ਾਂਤੀ ਦੀ ਅਪੀਲ ਤੇ ਉੱਥੇ ਹੋ ਸਕਦੀ ਹੈ। ਤੇ ਜਿੱਥੇ ਸ਼ਾਂਤੀ ਹੋਵੇ ਨਾ ਉੱਥੇ ਮੈਂ ਵੀ ਸ਼ਾਂਤੀ ਦੀਆਂ ਅਪੀਲਾਂ ਕਰੀ ਜਾਵਾਂ। ਮੈਂ ਨਹੀਂ ਇਹ ਕੰਮ ਕਰ ਸਕਦਾ, ਝੂਠ ਮੇਰੇ ਕੋਲ ਬੋਲਣ ਨਹੀਂ ਆਉਂਦਾ। ਇਸ ਤੋਂ ਅਗਰ ਗੁਰੂ ਦੀ ਬੇਅਦਬੀ ਜਿਹੜੀ ਹੋਈ ਹੈ 7 ਸਾਲ ਹੋ ਗਏ, ਇਨਸਾਫ ਨਹੀਂ ਮਿਲਿਆ, ਤੁਸੀਂ ਹੁਣ ਫਲੈਸ਼ ਹੋ ਕੇ ਸਾਹਮਣੇ ਆ ਰਹੇ ਗੁਰੂ ਦੀ ਸੇਵਾ ਸਿੱਖ ਕੌਮ ਵਾਸਤੇ, ਤੁਸੀਂ ਕੀ ਐਫਰਟਸ ਕਰੋਗੇ? ਦੇਖੋ, ਅਸੀਂ ਤੇ ਇਹ ਕਿਹਾ ਵਾ ਵੀ ਬੇਅਦਬੀ ਜਿੱਥੇ ਹੁੰਦੀ ਹੈ ਸਿੱਖਾਂ ਨੂੰ ਪਹੁੰਚ ਕੇ ਆਪ ਹੱਕ ਲੈਣਾ ਪੈਣਾ ਹੈ। ਕਿਸੇ ਦੇ ਉੱਤੇ ਓਟ ਨਹੀਂ ਰੱਖਣ ਦੀ ਲੋੜ, ਨਾ ਪ੍ਰਸ਼ਾਸਨ ਤੇ ਨਾ। 7 ਸਾਲ ਹੋ ਗਏ, ਇਨਸਾਫ ਨਹੀਂ ਮਿਲਿਆ, ਇਹਦੇ ਵਾਸਤੇ ਕੀ ਐਫਰਟਸ ਹੈ ਤੁਹਾਡੇ? ਉਹੀ ਦੱਸ ਰਹੇ ਹਾਂ ਬਾਰ-ਬਾਰ ਵੀ ਇੱਥੇ ਆਏ ਆ, ਸਟੇਜ ਤੋਂ ਦੱਸਾਂਗੇ ਕੀ ਹੈ। ਇਸ ਤੋਂ ਬਾਅਦ ਤੁਹਾਡਾ ਕੀ ਸੰਘਰਸ਼ ਹੋਊਗਾ? ਸਟੇਜ ਤੋਂ ਦੱਸ ਦਿਆਂਗੇ ਸਰ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰ ਆ ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਜਾਂਦੇ ਨਜ਼ਰ ਆ ਰਹੇ ਨੇ। ਤਾਂ ਇਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਨੂੰ ਪੁੱਛਿਆ ਗਿਆ ਕਿ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਪਰ ਅੰਮ੍ਰਿਤਪਾਲ ਸਿੰਘ ਦਾ ਕਹਿਣਾ ਸੀ ਕਿ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਜੇਕਰ ਸਾਡੇ ਪਿਓ ਦੀ ਪੱਗ ਆ ਜਿਹੜੀ ਉਹ ਗਲੀਆਂ ਦੇ ਵਿੱਚ ਨਾ ਰੋਲੀ ਗਈ ਹੋਵੇ। ਤਾਂ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਕਿ ਪਿਛਲੇ 7 ਸਾਲਾਂ ਤੋਂ ਬਹਿਮਲ ਕਲਾਂ ਦੀ ਧਰਤੀ ਤੇ ਜਿਹੜਾ ਮੋਰਚਾ ਲਗਾਇਆ ਗਿਆ ਉਸ ਦਾ ਇਨਸਾਫ ਜੇਕਰ ਦੇ ਦਿੱਤਾ ਜਾਂਦਾ। ਤਾਂ ਇਸ ਵਕਤ ਦੀ ਜਿਹੜੀ ਇਹ ਗੱਲਬਾਤ ਅਸੀਂ ਤੁਹਾਡੇ ਨਾਲ ਸਾਂਝੀ ਕਰੀ ਆ। ਭਾਈ ਅੰਮ੍ਰਿਤਪਾਲ ਸਿੰਘ ਬਹਿਮਲ ਕਲਾਂ ਦੀ ਧਰਤੀ ਤੇ ਪਹੁੰਚਿਆ ਤਾਂ ਉਹਨਾਂ ਦੇ ਨਾਲ ਜਦੋਂ ਮੁਲਾਕਾਤ ਹੋਈ ਤਾਂ ਭਾਈ ਅੰਮ੍ਰਿਤਪਾਲ ਸਿੰਘ ਨੇ ਪੰਜਾਬ ਦੀ ਨੌਜਵਾਨੀ ਨੂੰ ਫੇਰ ਪੰਜਾਬ ਵੱਲ ਮੁੜਨ ਦੇ ਲਈ ਕਿਹਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅੱਜ ਪੂਰੇ ਦਿਨ ਦੇ ਲਈ ਬਹਿਮਲ ਕਲਾਂ ਦੀ ਧਰਤੀ ਤੋਂ ਦਿਖਾਉਂਦੇ ਰਵਾਂਗੇ।
ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ, ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਉਹ ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਹੈ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ ਹੁਣ ਅਸੀਂ ਕਰਨ ਲੱਗੇ ਹਾਂ ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ। ਇਸ ਵਕਤ ਦੀ ਤਸਵੀਰ ਆ ਜਿਹੜੀ ਇੰਡੋਜ਼ ਟੀਵੀ ਤੋਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਭਾਈ ਅੰਮ੍ਰਿਤਪਾਲ ਸਿੰਘ ਪਹੁੰਚੇ ਨੇ, ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੇ ਜਿਹੜੀਆਂ ਇਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਤਸਵੀਰ ਦੇ ਵਿੱਚ ਬਹਿਮਲ ਕਲਾਂ ਦੀ ਧਰਤੀ ਤੇ ਅੱਜ ਜਿਹੜਾ ਕਿ ਇਨਸਾਫ ਦੇ ਮੋਰਚੇ ਦੇ ਲਈ, ਬੇਅਦਬੀ ਦੇ ਇਨਸਾਫ ਦੇ ਮੋਰਚੇ ਦੇ ਲਈ ਜਿਹੜੀ ਗੱਲ ਹੋਣੀ ਆ, ਤਾਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਭਾਈ ਸਾਹਿਬ, ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ। ਇੱਥੇ ਸਮਾਗਮ ਸੀ ਗੁਰਦੁਆਰਾ ਟਿੱਬੀ ਸਾਹਿਬ ਵਿਖੇ, ਉੱਥੇ ਅਰਦਾਸ ਬੇਨਤੀ ਹੋਈ ਹੈ, ਤਾਂ ਇੱਥੇ ਹਾਜ਼ਰੀ ਭਰ ਰਹੇ ਹਾਂ। ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਉਹਨਾਂ ਦਾ ਅਸੀਂ ਕੋਈ ਇਨਸਾਫ ਨਹੀਂ ਮੰਗਦੇ, ਕਿਉਂਕਿ ਸ਼ਹੀਦਾਂ ਦਾ ਇਨਸਾਫ ਨਹੀਂ ਮੰਗੀਦਾ। ਉਹਨਾਂ ਨੇ ਆਪਣੀ ਜਾਨ ਗੁਰੂ ਦੇ ਲੇਖੇ ਲਾਈ ਹੈ। ਜਿਵੇਂ ਉਹਨਾਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਪ੍ਰੇਮ ਕੀਤਾ, ਹਰ ਇੱਕ ਸਿੱਖ ਨੂੰ ਇਹ ਅਪੀਲ ਹੈ ਕਿ ਉਹ ਗੁਰੂ ਨੂੰ ਇੰਨਾ ਪ੍ਰੇਮ ਕਰਨ ਕਿ ਜਦੋਂ ਗੁਰੂ ਦੇ ਉੱਤੇ ਕੋਈ ਉਂਗਲ ਚੁੱਕਦਾ ਉਸ ਮੌਕੇ ਦੇ ਉੱਤੇ ਫਿਰ ਤੁਸੀਂ ਨਹੀਂ ਵੇਖਣਾ ਵੀ ਕੌਣ ਹੈ ਕੌਣ ਨਹੀਂ ਹੈਗਾ। ਉਸ ਮੌਕੇ ਤੇ ਇਨਸਾਫ ਹੱਕ ਖਾਲਸੇ ਨੇ ਆਪ ਲੈਣਾ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ, ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ ਸਿੰਘ ਸਾਹਿਬ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਉਹ ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਹੈ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ ਹੁਣ ਅਸੀਂ ਕਰਨ ਲੱਗੇ ਹਾਂ ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ ਕੇ। ਕੁੰਵਰ ਵਿਜੇ ਪ੍ਰਤਾਪ ਅੰਦਰ ਬੈਠੇ ਹੋਏ ਆ, ਕੋਈ ਸਵਾਲ ਨਹੀਂ ਕਰੋਗੇ? ਨਹੀਂ, ਦੇਖੋ ਆਪਾਂ ਕਿਸੇ ਪ੍ਰਸ਼ਾਸਨ ਦੇ ਬੰਦੇ ਨਾਲ ਸਾਡਾ ਕੋਈ ਸਵਾਲ ਨਹੀਂ ਹੈਗਾ। ਅਸੀਂ ਤਾਂ ਸਿੱਧੀ ਗੱਲ ਹੈ ਸਿੱਖਾਂ ਨੂੰ ਇਹ ਕਹਿੰਦੇ ਆ ਵੀ ਮੋਰਚਿਆਂ 'ਚ ਕੁਝ ਨਿਕਲੇ ਨਾ ਨਿਕਲੇ, ਕੌਮ ਲਾਮਬੰਦ ਹੋਵੇ, ਆਪਣੇ ਹੱਕ ਆਪ ਲੈਣੇ ਸਿੱਖੀ। ਇੱਕ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਕਿਉਂਕਿ ਮੈਨੂੰ ਇਦਾਂ ਲੱਗਦਾ ਹੈਗਾ ਜਾਂ ਮੈਨੂੰ ਕੀ ਬਾਕੀ ਸਾਰੇ ਪੱਤਰਕਾਰਾਂ ਨੂੰ ਇਹ ਲੱਗਦਾ ਹੈਗਾ ਕਿ ਤੁਹਾਡੇ ਨਾਂ ਦੇ ਉੱਤੇ 2 ਧਿਰਾਂ ਬਣ ਗਈਆਂ ਨੇ, ਵੰਡੇ ਗਏ ਨੇ ਲੋਕ। ਨਹੀਂ, ਮੈਂ ਸ਼ਾਂਤੀ ਦੀ ਅਪੀਲ ਤਾਂ ਕਰਾਂ ਜੇ ਮਹਾਰਾਜ ਦੀ ਬੇਅਦਬੀ ਨਾ ਹੋਈ ਹੋਵੇ, ਜੇ ਸਾਡੇ ਨੌਜਵਾਨ ਨਾ ਮਰਨ, ਮੈਂ ਸੱਚ ਬੋਲਣੋਂ ਹਟ ਜਾਵਾਂ। ਜੇ ਤੁਸੀਂ ਚਾਹੁੰਦੇ ਜੇ ਮੈਂ ਸੱਚ ਨਾ ਬੋਲਾਂ ਤੇ ਸ਼ਾਂਤੀ ਦੀ ਅਪੀਲ ਤੇ ਉੱਥੇ ਹੋ ਸਕਦੀ ਹੈ ਤੇ ਜਿੱਥੇ ਸ਼ਾਂਤੀ ਹੋਵੇ ਨਾ ਉੱਥੇ ਮੈਂ ਵੀ ਸ਼ਾਂਤੀ ਦੀਆਂ ਅਪੀਲਾਂ ਕਰੀ ਜਾਵਾਂ। ਮੈਂ ਨਹੀਂ ਇਹ ਕੰਮ ਕਰ ਸਕਦਾ, ਝੂਠ ਮੇਰੇ ਕੋਲ ਬੋਲਣ ਨਹੀਂ ਆਉਂਦਾ। ਇਸ ਤੋਂ ਅਗਰ ਗੁਰੂ ਦੀ ਬੇਅਦਬੀ ਜਿਹੜੀ ਹੋਈ ਹੈ 7 ਸਾਲ ਹੋ ਗਏ, ਇਨਸਾਫ ਨਹੀਂ ਮਿਲਿਆ, ਤੁਸੀਂ ਹੁਣ ਫਲੈਸ਼ ਹੋ ਕੇ ਸਾਹਮਣੇ ਆ ਰਹੇ ਗੁਰੂ ਦੀ ਸੇਵਾ 'ਚ ਸਿੱਖ ਕੌਮ ਵਾਸਤੇ, ਤੁਸੀਂ ਕੀ ਐਫਰਟਸ ਕਰੋਗੇ? ਦੇਖੋ, ਅਸੀਂ ਤੇ ਇਹ ਕਿਹਾ ਵਾ ਵੀ ਬੇਅਦਬੀ ਜਿੱਥੇ ਹੁੰਦੀ ਹੈ ਸਿੱਖਾਂ ਨੂੰ ਪਹੁੰਚ ਕੇ ਆਪ ਹੱਕ ਲੈਣਾ ਪੈਣਾ ਹੈ। ਕਿਸੇ ਦੇ ਉੱਤੇ ਓਟ ਨਹੀਂ ਰੱਖਣ ਦੀ ਲੋੜ, ਨਾ ਪ੍ਰਸ਼ਾਸਨ ਤੇ ਨਾ। 7 ਸਾਲ ਹੋ ਗਏ, ਇਨਸਾਫ ਨਹੀਂ ਮਿਲਿਆ, ਇਹਦੇ ਵਾਸਤੇ ਕੀ ਐਫਰਟਸ ਹੈ ਤੁਹਾਡੇ? ਉਹੀ ਦੱਸ ਰਹੇ ਹਾਂ ਬਾਰ-ਬਾਰ ਵੀ ਇੱਥੇ ਆਏ ਆ, ਸਟੇਜ ਤੋਂ ਦੱਸਾਂਗੇ ਕੀ ਹੈ। ਇਸ ਤੋਂ ਬਾਅਦ ਤੁਹਾਡਾ ਕੀ ਸੰਘਰਸ਼ ਹੋਊਗਾ? ਸਟੇਜ ਤੋਂ ਦੱਸ ਦਿਆਂਗੇ ਸਰ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰ ਆ ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਜਾਂਦੇ ਨਜ਼ਰ ਆ ਰਹੇ ਨੇ। ਤਾਂ ਇਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਨੂੰ ਪੁੱਛਿਆ ਗਿਆ ਕਿ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਪਰ ਅੰਮ੍ਰਿਤਪਾਲ ਸਿੰਘ ਦਾ ਕਹਿਣਾ ਸੀ ਕਿ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਜੇਕਰ ਸਾਡੇ ਪਿਓ ਦੀ ਪੱਗ ਆ ਜਿਹੜੀ ਉਹ ਗਲੀਆਂ ਦੇ ਵਿੱਚ ਨਾ ਰੋਲੀ ਗਈ ਹੋਵੇ। ਤਾਂ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਕਿ ਪਿਛਲੇ 7 ਸਾਲਾਂ ਤੋਂ ਬਹਿਮਲ ਕਲਾਂ ਦੀ ਧਰਤੀ ਤੇ ਜਿਹੜਾ ਮੋਰਚਾ ਲਗਾਇਆ ਗਿਆ ਉਸ ਦਾ ਇਨਸਾਫ ਜੇਕਰ ਦੇ ਦਿੱਤਾ ਜਾਂਦਾ। ਤਾਂ ਇਸ ਵਕਤ ਦੀ ਜਿਹੜੀ ਇਹ ਗੱਲਬਾਤ ਅਸੀਂ ਤੁਹਾਡੇ ਨਾਲ ਸਾਂਝੀ ਕਰੀ ਆ। ਭਾਈ ਅੰਮ੍ਰਿਤਪਾਲ ਸਿੰਘ ਬਹਿਮਲ ਕਲਾਂ ਦੀ ਧਰਤੀ ਤੇ ਪਹੁੰਚਿਆ ਤਾਂ ਉਹਨਾਂ ਦੇ ਨਾਲ ਜਦੋਂ ਮੁਲਾਕਾਤ ਹੋਈ ਤਾਂ ਭਾਈ ਅੰਮ੍ਰਿਤਪਾਲ ਸਿੰਘ ਨੇ ਪੰਜਾਬ ਦੀ ਨੌਜਵਾਨੀ ਨੂੰ ਫੇਰ ਪੰਜਾਬ ਵੱਲ ਮੁੜਨ ਦੇ ਲਈ ਕਿਹਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅੱਜ ਪੂਰੇ ਦਿਨ ਦੇ ਲਈ ਬਹਿਮਲ ਕਲਾਂ ਦੀ ਧਰਤੀ ਤੋਂ ਦਿਖਾਉਂਦੇ ਰਵਾਂਗੇ।
ਇਨਸਾਫ ਤੇ ਚਲੋ ਹੁਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹੁਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹੁਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਿਧਾਣਾ ਹੋਵੇ, ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ, ਉਹ ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਹੈ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ, ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ, ਹੁਣ ਅਸੀਂ ਕਰਨ ਲੱਗੇ ਹਾਂ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹੁਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ। ਇਸ ਵਕਤ ਦੀ ਤਸਵੀਰ ਆ ਜਿਹੜੀ ਇੰਡੋਜ਼ ਟੀਵੀ ਤੋਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਭਾਈ ਅਮਰਤਪਾਲ ਸਿੰਘ ਪਹੁੰਚੇ ਨੇ, ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੇ ਜਿਹੜੀਆਂ ਇਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਤਸਵੀਰ ਦੇ ਵਿੱਚ ਬਹਿਮਲ ਕਲਾਂ ਦੀ ਧਰਤੀ ਤੇ ਅੱਜ ਜਿਹੜਾ ਕਿ ਇਨਸਾਫ ਦੇ ਮੋਰਚੇ ਦੇ ਲਈ, ਬੇਅਦਬੀ ਦੇ ਇਨਸਾਫ ਦੇ ਮੋਰਚੇ ਦੇ ਲਈ ਜਿਹੜੀ ਗੱਲ ਹੋਣੀ ਆ, ਤਾਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਭਾਈ ਸਾਹਿਬ, ਭਾਈ ਅਮਰਤਪਾਲ ਸਿੰਘ ਦੇ ਨਾਲ। ਇੱਥੇ ਸਮਾਗਮ ਸੀ ਗੁਰਦੁਆਰਾ ਟਿੱਬੀ ਸਾਹਿਬ ਵਿਖੇ, ਉੱਥੇ ਅਰਦਾਸ ਬੇਨਤੀ ਹੋਈ ਹੈ, ਤਾਂ ਇੱਥੇ ਹਾਜ਼ਰੀ ਭਰ ਰਹੇ ਹਾਂ। ਇਨਸਾਫ ਤੇ ਚਲੋ ਹੁਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹੁਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹੁਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਉਹਨਾਂ ਦਾ ਅਸੀਂ ਕੋਈ ਇਨਸਾਫ ਨਹੀਂ ਮੰਗਦੇ, ਕਿਉਂਕਿ ਸ਼ਹੀਦਾਂ ਦਾ ਇਨਸਾਫ ਨਹੀਂ ਮੰਗੀਦਾ। ਉਹਨਾਂ ਨੇ ਆਪਣੀ ਜਾਨ ਗੁਰੂ ਦੇ ਲੇਖੇ ਲਾਈ ਹੈ। ਜਿਵੇਂ ਉਹਨਾਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਪ੍ਰੇਮ ਕੀਤਾ, ਹਰ ਇੱਕ ਸਿੱਖ ਨੂੰ ਇਹ ਅਪੀਲ ਹੈ ਕਿ ਉਹ ਗੁਰੂ ਨੂੰ ਇੰਨਾ ਪ੍ਰੇਮ ਕਰਨ ਕਿ ਜਦੋਂ ਗੁਰੂ ਦੇ ਉੱਤੇ ਕੋਈ ਉਂਗਲ ਚੁੱਕਦਾ ਉਸ ਮੌਕੇ ਦੇ ਉੱਤੇ ਫਿਰ ਤੁਸੀਂ ਨਹੀਂ ਵੇਖਣਾ ਵੀ ਕੌਣ ਹੈ ਕੌਣ ਨਹੀਂ ਹੈਗਾ। ਉਸ ਮੌਕੇ ਤੇ ਇਨਸਾਫ ਹੱਕ ਖਾਲਸੇ ਨੇ ਆਪ ਲੈਣਾ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਿਧਾਣਾ ਹੋਵੇ, ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ ਸਿੰਘ ਸਾਹਿਬ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ, ਉਹ ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਹੈ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ, ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ, ਹੁਣ ਅਸੀਂ ਕਰਨ ਲੱਗੇ ਹਾਂ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹੁਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ ਕੇ। ਕੁੰਵਰ ਵਿਜੇ ਪ੍ਰਤਾਪ ਅੰਦਰ ਬੈਠੇ ਹੋਏ ਆ, ਕੋਈ ਸਵਾਲ ਨਹੀਂ ਕਰੋਗੇ? ਨਹੀਂ, ਦੇਖੋ ਆਪਾਂ ਕਿਸੇ ਪ੍ਰਸ਼ਾਸਨ ਦੇ ਬੰਦੇ ਨਾਲ ਸਾਡਾ ਕੋਈ ਸਵਾਲ ਨਹੀਂ ਹੈਗਾ। ਅਸੀਂ ਤਾਂ ਸਿੱਧੀ ਗੱਲ ਹੈ, ਸਿੱਖਾਂ ਨੂੰ ਇਹ ਕਹਿੰਦੇ ਆ ਵੀ ਮੋਰਚਿਆਂ 'ਚ ਕੁਝ ਨਿਕਲੇ ਨਾ ਨਿਕਲੇ, ਕੌਮ ਲਾਮਬੰਦ ਹੋਵੇ, ਆਪਣੇ ਹੱਕ ਆਪ ਲੈਣੇ ਸਿੱਖੀ। ਇੱਕ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਕਿਉਂਕਿ ਮੈਨੂੰ ਇਦਾਂ ਲੱਗਦਾ ਹੈਗਾ, ਜਾਂ ਮੈਨੂੰ ਕੀ ਬਾਕੀ ਸਾਰੇ ਪੱਤਰਕਾਰਾਂ ਨੂੰ ਇਹ ਲੱਗਦਾ ਹੈਗਾ ਕਿ ਤੁਹਾਡੇ ਨਾਂ ਦੇ ਉੱਤੇ 2 ਧਿਰਾਂ ਬਣ ਗਈਆਂ ਨੇ, ਵੰਡੇ ਗਏ ਨੇ ਲੋਕ। ਨਹੀਂ, ਮੈਂ ਸ਼ਾਂਤੀ ਦੀ ਅਪੀਲ ਤਾਂ ਕਰਾਂ ਜੇ ਮਹਾਰਾਜ ਦੀ ਬੇਅਦਬੀ ਨਾ ਹੋਈ ਹੋਵੇ, ਜੇ ਸਾਡੇ ਨੌਜਵਾਨ ਨਾ ਮਰਨ, ਮੈਂ ਸੱਚ ਬੋਲਣੋਂ ਹਟ ਜਾਵਾਂ। ਜੇ ਤੁਸੀਂ ਚਾਹੁੰਦੇ ਜੇ ਮੈਂ ਸੱਚ ਨਾ ਬੋਲਾਂ, ਤੇ ਸ਼ਾਂਤੀ ਦੀ ਅਪੀਲ ਤੇ ਉੱਥੇ ਹੋ ਸਕਦੀ ਹੈ ਤੇ ਜਿੱਥੇ ਸ਼ਾਂਤੀ ਹੋਵੇ ਨਾ, ਉੱਥੇ ਮੈਂ ਵੀ ਸ਼ਾਂਤੀ ਦੀਆਂ ਅਪੀਲਾਂ ਕਰੀ ਜਾਵਾਂ। ਮੈਂ ਨਹੀਂ ਇਹ ਕੰਮ ਕਰ ਸਕਦਾ, ਝੂਠ ਮੇਰੇ ਕੋਲ ਬੋਲਣ ਨਹੀਂ ਆਉਂਦਾ। ਇਸ ਤੋਂ ਅਗਰ ਗੁਰੂ ਦੀ ਬੇਅਦਬੀ ਜਿਹੜੀ ਹੋਈ ਹੈ, 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਤੁਸੀਂ ਹੁਣ ਫਲੈਸ਼ ਹੋ ਕੇ ਸਾਹਮਣੇ ਆ ਰਹੇ ਗੁਰੂ ਦੀ ਸੇਵਾ 'ਚ ਸਿੱਖ ਕੌਮ ਵਾਸਤੇ, ਤੁਸੀਂ ਕੀ ਐਫਰਟਸ ਕਰੋਗੇ? ਦੇਖੋ, ਅਸੀਂ ਤੇ ਇਹ ਕਿਹਾ ਵਾ ਵੀ ਬੇਅਦਬੀ ਜਿੱਥੇ ਹੁੰਦੀ ਹੈ ਸਿੱਖਾਂ ਨੂੰ ਪਹੁੰਚ ਕੇ ਆਪ ਹੱਕ ਲੈਣਾ ਪੈਣਾ ਹੈ। ਕਿਸੇ ਦੇ ਉੱਤੇ ਓਟ ਨਹੀਂ ਰੱਖਣ ਦੀ ਲੋੜ, ਨਾ ਪ੍ਰਸ਼ਾਸਨ ਤੇ ਨਾ। 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਇਹਦੇ ਵਾਸਤੇ ਕੀ ਐਫਰਟਸ ਹੈ ਤੁਹਾਡੇ? ਉਹੀ ਦੱਸ ਰਹੇ ਹਾਂ ਬਾਰ-ਬਾਰ ਵੀ ਇੱਥੇ ਆਏ ਆ, ਸਟੇਜ ਤੋਂ ਦੱਸਾਂਗੇ ਕੀ ਹੈ। ਇਸ ਤੋਂ ਬਾਅਦ ਤੁਹਾਡਾ ਕੀ ਸੰਘਰਸ਼ ਹੋਊਗਾ? ਸਟੇਜ ਤੋਂ ਦੱਸ ਦਿਆਂਗੇ ਸਰ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰ ਆ ਜਿਹੜੀ ਭਾਈ ਅਮਰਤਪਾਲ ਸਿੰਘ ਜਾਂਦੇ ਨਜ਼ਰ ਆ ਰਹੇ ਨੇ। ਤਾਂ ਇਸ ਦੇ ਵਿੱਚ ਅਮਰਤਪਾਲ ਸਿੰਘ ਨੂੰ ਪੁੱਛਿਆ ਗਿਆ ਕਿ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਪਰ ਅਮਰਤਪਾਲ ਸਿੰਘ ਦਾ ਕਹਿਣਾ ਸੀ ਕਿ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਜੇਕਰ ਸਾਡੇ ਪਿਓ ਦੀ ਪੱਗ ਆ ਜਿਹੜੀ ਉਹ ਗਲੀਆਂ ਦੇ ਵਿੱਚ ਨਾ ਰੋਲੀ ਗਈ ਹੋਵੇ। ਤਾਂ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਕਿ ਪਿਛਲੇ 7 ਸਾਲਾਂ ਤੋਂ ਬਹਿਮਲ ਕਲਾਂ ਦੀ ਧਰਤੀ ਤੇ ਜਿਹੜਾ ਮੋਰਚਾ ਲਗਾਇਆ ਗਿਆ, ਉਸ ਦਾ ਇਨਸਾਫ ਜੇਕਰ ਦੇ ਦਿੱਤਾ ਜਾਂਦਾ। ਤਾਂ ਇਸ ਵਕਤ ਦੀ ਜਿਹੜੀ ਇਹ ਗੱਲਬਾਤ ਅਸੀਂ ਤੁਹਾਡੇ ਨਾਲ ਸਾਂਝੀ ਕਰੀ ਆ। ਭਾਈ ਅਮਰਤਪਾਲ ਸਿੰਘ ਬਹਿਮਲ ਕਲਾਂ ਦੀ ਧਰਤੀ ਤੇ ਪਹੁੰਚਿਆ, ਤਾਂ ਉਹਨਾਂ ਦੇ ਨਾਲ ਜਦੋਂ ਮੁਲਾਕਾਤ ਹੋਈ ਤਾਂ ਭਾਈ ਅਮਰਤਪਾਲ ਸਿੰਘ ਨੇ ਪੰਜਾਬ ਦੀ ਨੌਜਵਾਨੀ ਨੂੰ ਫੇਰ ਪੰਜਾਬ ਵੱਲ ਮੁੜਨ ਦੇ ਲਈ ਕਿਹਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅੱਜ ਪੂਰੇ ਦਿਨ ਦੇ ਲਈ ਬਹਿਮਲ ਕਲਾਂ ਦੀ ਧਰਤੀ ਤੋਂ ਦਿਖਾਉਂਦੇ ਰਵਾਂਗੇ।
ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ, ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ, ਉਹ ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਹੈ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ, ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ, ਹੁਣ ਅਸੀਂ ਕਰਨ ਲੱਗੇ ਹਾਂ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ। ਇਸ ਵਕਤ ਦੀ ਤਸਵੀਰ ਆ ਜਿਹੜੀ ਇੰਡੋਜ਼ ਟੀਵੀ ਤੋਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਭਾਈ ਅਮਰਤਪਾਲ ਸਿੰਘ ਪਹੁੰਚੇ ਨੇ, ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੇ ਜਿਹੜੀਆਂ ਇਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਤਸਵੀਰ ਦੇ ਵਿੱਚ ਬਹਿਮਲ ਕਲਾਂ ਦੀ ਧਰਤੀ ਤੇ ਅੱਜ ਜਿਹੜਾ ਕਿ ਇਨਸਾਫ ਦੇ ਮੋਰਚੇ ਦੇ ਲਈ, ਬੇਅਦਬੀ ਦੇ ਇਨਸਾਫ ਦੇ ਮੋਰਚੇ ਦੇ ਲਈ ਜਿਹੜੀ ਗੱਲ ਹੋਣੀ ਆ, ਤਾਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਭਾਈ ਸਾਹਿਬ, ਭਾਈ ਅਮਰਤਪਾਲ ਸਿੰਘ ਦੇ ਨਾਲ। ਇੱਥੇ ਸਮਾਗਮ ਸੀ ਗੁਰਦੁਆਰਾ ਟਿੱਬੀ ਸਾਹਿਬ ਵਿਖੇ, ਉੱਥੇ ਅਰਦਾਸ ਬੇਨਤੀ ਹੋਈ ਹੈ, ਤਾਂ ਇੱਥੇ ਹਾਜ਼ਰੀ ਭਰ ਰਹੇ ਹਾਂ। ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਉਹਨਾਂ ਦਾ ਅਸੀਂ ਕੋਈ ਇਨਸਾਫ ਨਹੀਂ ਮੰਗਦੇ, ਕਿਉਂਕਿ ਸ਼ਹੀਦਾਂ ਦਾ ਇਨਸਾਫ ਨਹੀਂ ਮੰਗੀਦਾ। ਉਹਨਾਂ ਨੇ ਆਪਣੀ ਜਾਨ ਗੁਰੂ ਦੇ ਲੇਖੇ ਲਾਈ ਹੈ। ਜਿਵੇਂ ਉਹਨਾਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਪ੍ਰੇਮ ਕੀਤਾ, ਹਰ ਇੱਕ ਸਿੱਖ ਨੂੰ ਇਹ ਅਪੀਲ ਹੈ ਕਿ ਉਹ ਗੁਰੂ ਨੂੰ ਇੰਨਾ ਪ੍ਰੇਮ ਕਰਨ ਕਿ ਜਦੋਂ ਗੁਰੂ ਦੇ ਉੱਤੇ ਕੋਈ ਉਂਗਲ ਚੁੱਕਦਾ ਉਸ ਮੌਕੇ ਦੇ ਉੱਤੇ ਫਿਰ ਤੁਸੀਂ ਨਹੀਂ ਵੇਖਣਾ ਵੀ ਕੌਣ ਹੈ ਕੌਣ ਨਹੀਂ ਹੈਗਾ। ਉਸ ਮੌਕੇ ਤੇ ਇਨਸਾਫ ਹੱਕ ਖਾਲਸੇ ਨੇ ਆਪ ਲੈਣਾ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ, ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ ਸਿੰਘ ਸਾਹਿਬ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ, ਉਹ ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਹੈ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ, ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ, ਹੁਣ ਅਸੀਂ ਕਰਨ ਲੱਗੇ ਹਾਂ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ ਕੇ। ਕੁੰਵਰ ਵਿਜੇ ਪ੍ਰਤਾਪ ਅੰਦਰ ਬੈਠੇ ਹੋਏ ਆ, ਕੋਈ ਸਵਾਲ ਨਹੀਂ ਕਰੋਗੇ? ਨਹੀਂ, ਦੇਖੋ ਆਪਾਂ ਕਿਸੇ ਪ੍ਰਸ਼ਾਸਨ ਦੇ ਬੰਦੇ ਨਾਲ ਸਾਡਾ ਕੋਈ ਸਵਾਲ ਨਹੀਂ ਹੈਗਾ। ਅਸੀਂ ਤਾਂ ਸਿੱਧੀ ਗੱਲ ਹੈ, ਸਿੱਖਾਂ ਨੂੰ ਇਹ ਕਹਿੰਦੇ ਆ ਵੀ ਮੋਰਚਿਆਂ 'ਚ ਕੁਝ ਨਿਕਲੇ ਨਾ ਨਿਕਲੇ, ਕੌਮ ਲਾਮਬੰਦ ਹੋਵੇ, ਆਪਣੇ ਹੱਕ ਆਪ ਲੈਣੇ ਸਿੱਖੀ। ਇੱਕ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਕਿਉਂਕਿ ਮੈਨੂੰ ਇਦਾਂ ਲੱਗਦਾ ਹੈਗਾ, ਜਾਂ ਮੈਨੂੰ ਕੀ ਬਾਕੀ ਸਾਰੇ ਪੱਤਰਕਾਰਾਂ ਨੂੰ ਇਹ ਲੱਗਦਾ ਹੈਗਾ ਕਿ ਤੁਹਾਡੇ ਨਾਂ ਦੇ ਉੱਤੇ 2 ਧਿਰਾਂ ਬਣ ਗਈਆਂ ਨੇ, ਵੰਡੇ ਗਏ ਨੇ। ਨਹੀਂ, ਮੈਂ ਸ਼ਾਂਤੀ ਦੀ ਅਪੀਲ ਤਾਂ ਕਰਾਂ ਜੇ ਮਹਾਰਾਜ ਦੀ ਬੇਅਦਬੀ ਨਾ ਹੋਈ ਹੋਵੇ, ਜੇ ਸਾਡੇ ਨੌਜਵਾਨ ਨਾ ਮਰਨ, ਮੈਂ ਸੱਚ ਬੋਲਣੋਂ ਹਟ ਜਾਵਾਂ। ਜੇ ਤੁਸੀਂ ਚਾਹੁੰਦੇ ਜੇ ਮੈਂ ਸੱਚ ਨਾ ਬੋਲਾਂ, ਤੇ ਸ਼ਾਂਤੀ ਦੀ ਅਪੀਲ ਤੇ ਉੱਥੇ ਹੋ ਸਕਦੀ ਹੈ ਤੇ ਜਿੱਥੇ ਸ਼ਾਂਤੀ ਹੋਵੇ ਨਾ, ਉੱਥੇ ਮੈਂ ਵੀ ਸ਼ਾਂਤੀ ਦੀਆਂ ਅਪੀਲਾਂ ਕਰੀ ਜਾਵਾਂ। ਮੈਂ ਨਹੀਂ ਇਹ ਕੰਮ ਕਰ ਸਕਦਾ, ਝੂਠ ਮੇਰੇ ਕੋਲ ਬੋਲਣ ਨਹੀਂ ਆਉਂਦਾ। ਇਸ ਤੋਂ ਅਗਰ ਗੁਰੂ ਦੀ ਬੇਅਦਬੀ ਜਿਹੜੀ ਹੋਈ ਹੈ, 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਤੁਸੀਂ ਹੁਣ ਫਲੈਸ਼ ਹੋ ਕੇ ਸਾਹਮਣੇ ਆ ਰਹੇ ਗੁਰੂ ਦੀ ਸੇਵਾ ਸਿੱਖ ਕੌਮ ਵਾਸਤੇ, ਤੁਸੀਂ ਕੀ ਐਫਰਟਸ ਕਰੋਗੇ? ਦੇਖੋ, ਅਸੀਂ ਤੇ ਇਹ ਕਿਹਾ ਵਾ ਵੀ ਬੇਅਦਬੀ ਜਿੱਥੇ ਹੁੰਦੀ ਹੈ ਸਿੱਖਾਂ ਨੂੰ ਪਹੁੰਚ ਕੇ ਆਪ ਹੱਕ ਲੈਣਾ ਪੈਣਾ ਹੈ। ਕਿਸੇ ਦੇ ਉੱਤੇ ਓਟ ਨਹੀਂ ਰੱਖਣ ਦੀ ਲੋੜ, ਨਾ ਪ੍ਰਸ਼ਾਸਨ ਤੇ ਨਾ। 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਇਹਦੇ ਵਾਸਤੇ ਕੀ ਐਫਰਟਸ ਹੈ ਤੁਹਾਡੇ? ਉਹੀ ਦੱਸ ਰਹੇ ਹਾਂ ਬਾਰ-ਬਾਰ ਵੀ ਇੱਥੇ ਆਏ ਆ, ਸਟੇਜ ਤੋਂ ਦੱਸਾਂਗੇ ਕੀ ਹੈ। ਇਸ ਤੋਂ ਬਾਅਦ ਤੁਹਾਡਾ ਕੀ ਸੰਘਰਸ਼ ਹੋਊਗਾ? ਸਟੇਜ ਤੋਂ ਦੱਸ ਦਿਆਂਗੇ ਸਰ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰ ਆ ਜਿਹੜੀ ਭਾਈ ਅਮਰਤਪਾਲ ਸਿੰਘ ਜਾਂਦੇ ਨਜ਼ਰ ਆ ਰਹੇ ਨੇ। ਤਾਂ ਇਸ ਦੇ ਵਿੱਚ ਅਮਰਤਪਾਲ ਸਿੰਘ ਨੂੰ ਪੁੱਛਿਆ ਗਿਆ ਕਿ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਪਰ ਅਮਰਤਪਾਲ ਸਿੰਘ ਦਾ ਕਹਿਣਾ ਸੀ ਕਿ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਜੇਕਰ ਸਾਡੇ ਪਿਓ ਦੀ ਪੱਗ ਆ ਜਿਹੜੀ ਉਹ ਗਲੀਆਂ ਦੇ ਵਿੱਚ ਨਾ ਰੋਲੀ ਗਈ ਹੋਵੇ। ਤਾਂ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਕਿ ਪਿਛਲੇ 7 ਸਾਲਾਂ ਤੋਂ ਬਹਿਮਲ ਕਲਾਂ ਦੀ ਧਰਤੀ ਤੇ ਜਿਹੜਾ ਮੋਰਚਾ ਲਗਾਇਆ ਗਿਆ, ਉਸ ਦਾ ਇਨਸਾਫ ਜੇਕਰ ਦੇ ਦਿੱਤਾ ਜਾਂਦਾ। ਤਾਂ ਇਸ ਵਕਤ ਦੀ ਜਿਹੜੀ ਇਹ ਗੱਲਬਾਤ ਅਸੀਂ ਤੁਹਾਡੇ ਨਾਲ ਸਾਂਝੀ ਕਰੀ ਆ। ਭਾਈ ਅਮਰਤਪਾਲ ਸਿੰਘ ਬਹਿਮਲ ਕਲਾਂ ਦੀ ਧਰਤੀ ਤੇ ਪਹੁੰਚਿਆ, ਤਾਂ ਉਹਨਾਂ ਦੇ ਨਾਲ ਜਦੋਂ ਮੁਲਾਕਾਤ ਹੋਈ ਤਾਂ ਭਾਈ ਅਮਰਤਪਾਲ ਸਿੰਘ ਨੇ ਪੰਜਾਬ ਦੀ ਨੌਜਵਾਨੀ ਨੂੰ ਫੇਰ ਪੰਜਾਬ ਵੱਲ ਮੁੜਨ ਦੇ ਲਈ ਕਿਹਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅੱਜ ਪੂਰੇ ਦਿਨ ਦੇ ਲਈ ਬਹਿਮਲ ਕਲਾਂ ਦੀ ਧਰਤੀ ਤੋਂ ਦਿਖਾਉਂਦੇ ਰਵਾਂਗੇ।
ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ, ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ, ਉਹ ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਹੈ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ, ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ, ਹੁਣ ਅਸੀਂ ਕਰਨ ਲੱਗੇ ਹਾਂ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ। ਇਸ ਵਕਤ ਦੀ ਤਸਵੀਰ ਆ ਜਿਹੜੀ ਇੰਡੋਜ਼ ਟੀਵੀ ਤੋਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਭਾਈ ਅਮਰਤਪਾਲ ਸਿੰਘ ਪਹੁੰਚੇ ਨੇ, ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੇ ਜਿਹੜੀਆਂ ਇਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਤਸਵੀਰ ਦੇ ਵਿੱਚ ਬਹਿਮਲ ਕਲਾਂ ਦੀ ਧਰਤੀ ਤੇ ਅੱਜ ਜਿਹੜਾ ਕਿ ਇਨਸਾਫ ਦੇ ਮੋਰਚੇ ਦੇ ਲਈ, ਬੇਅਦਬੀ ਦੇ ਇਨਸਾਫ ਦੇ ਮੋਰਚੇ ਦੇ ਲਈ ਜਿਹੜੀ ਗੱਲ ਹੋਣੀ ਆ, ਤਾਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਭਾਈ ਸਾਹਿਬ, ਭਾਈ ਅਮਰਤਪਾਲ ਸਿੰਘ ਦੇ ਨਾਲ। ਇੱਥੇ ਸਮਾਗਮ ਸੀ ਗੁਰਦੁਆਰਾ ਟਿੱਬੀ ਸਾਹਿਬ ਵਿਖੇ, ਉੱਥੇ ਅਰਦਾਸ ਬੇਨਤੀ ਹੋਈ ਹੈ, ਤਾਂ ਇੱਥੇ ਹਾਜ਼ਰੀ ਭਰ ਰਹੇ ਹਾਂ। ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਉਹਨਾਂ ਦਾ ਅਸੀਂ ਕੋਈ ਇਨਸਾਫ ਨਹੀਂ ਮੰਗਦੇ, ਕਿਉਂਕਿ ਸ਼ਹੀਦਾਂ ਦਾ ਇਨਸਾਫ ਨਹੀਂ ਮੰਗੀਦਾ। ਉਹਨਾਂ ਨੇ ਆਪਣੀ ਜਾਨ ਗੁਰੂ ਦੇ ਲੇਖੇ ਲਾਈ ਹੈ। ਜਿਵੇਂ ਉਹਨਾਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਪ੍ਰੇਮ ਕੀਤਾ, ਹਰ ਇੱਕ ਸਿੱਖ ਨੂੰ ਇਹ ਅਪੀਲ ਹੈ ਕਿ ਉਹ ਗੁਰੂ ਨੂੰ ਇੰਨਾ ਪ੍ਰੇਮ ਕਰਨ ਕਿ ਜਦੋਂ ਗੁਰੂ ਦੇ ਉੱਤੇ ਕੋਈ ਉਂਗਲ ਚੁੱਕਦਾ ਉਸ ਮੌਕੇ ਦੇ ਉੱਤੇ ਫਿਰ ਤੁਸੀਂ ਨਹੀਂ ਵੇਖਣਾ ਵੀ ਕੌਣ ਹੈ ਕੌਣ ਨਹੀਂ ਹੈਗਾ। ਉਸ ਮੌਕੇ ਤੇ ਇਨਸਾਫ ਹੱਕ ਖਾਲਸੇ ਨੇ ਆਪ ਲੈਣਾ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ, ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ ਸਿੰਘ ਸਾਹਿਬ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ, ਉਹ ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਹੈ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ, ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ, ਹੁਣ ਅਸੀਂ ਕਰਨ ਲੱਗੇ ਹਾਂ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ ਕੇ। ਕੁੰਵਰ ਵਿਜੇ ਪ੍ਰਤਾਪ ਅੰਦਰ ਬੈਠੇ ਹੋਏ ਆ, ਕੋਈ ਸਵਾਲ ਨਹੀਂ ਕਰੋਗੇ? ਨਹੀਂ, ਦੇਖੋ ਆਪਾਂ ਕਿਸੇ ਪ੍ਰਸ਼ਾਸਨ ਦੇ ਬੰਦੇ ਨਾਲ ਸਾਡਾ ਕੋਈ ਸਵਾਲ ਨਹੀਂ ਹੈਗਾ। ਅਸੀਂ ਤਾਂ ਸਿੱਧੀ ਗੱਲ ਹੈ, ਸਿੱਖਾਂ ਨੂੰ ਇਹ ਕਹਿੰਦੇ ਆ ਵੀ ਮੋਰਚਿਆਂ 'ਚ ਕੁਝ ਨਿਕਲੇ ਨਾ ਨਿਕਲੇ, ਕੌਮ ਲਾਮਬੰਦ ਹੋਵੇ, ਆਪਣੇ ਹੱਕ ਆਪ ਲੈਣੇ ਸਿੱਖੀ। ਇੱਕ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਕਿਉਂਕਿ ਮੈਨੂੰ ਇਦਾਂ ਲੱਗਦਾ ਹੈਗਾ, ਜਾਂ ਮੈਨੂੰ ਕੀ ਬਾਕੀ ਸਾਰੇ ਪੱਤਰਕਾਰਾਂ ਨੂੰ ਇਹ ਲੱਗਦਾ ਹੈਗਾ ਕਿ ਤੁਹਾਡੇ ਨਾਂ ਦੇ ਉੱਤੇ 2 ਧਿਰਾਂ ਬਣ ਗਈਆਂ ਨੇ, ਵੰਡੇ ਗਏ ਨੇ। ਨਹੀਂ, ਮੈਂ ਸ਼ਾਂਤੀ ਦੀ ਅਪੀਲ ਤਾਂ ਕਰਾਂ ਜੇ ਮਹਾਰਾਜ ਦੀ ਬੇਅਦਬੀ ਨਾ ਹੋਈ ਹੋਵੇ, ਜੇ ਸਾਡੇ ਨੌਜਵਾਨ ਨਾ ਮਰਨ, ਮੈਂ ਸੱਚ ਬੋਲਣੋਂ ਹਟ ਜਾਵਾਂ। ਜੇ ਤੁਸੀਂ ਚਾਹੁੰਦੇ ਜੇ ਮੈਂ ਸੱਚ ਨਾ ਬੋਲਾਂ, ਤੇ ਸ਼ਾਂਤੀ ਦੀ ਅਪੀਲ ਤੇ ਉੱਥੇ ਹੋ ਸਕਦੀ ਹੈ। ਤੇ ਜਿੱਥੇ ਸ਼ਾਂਤੀ ਹੋਵੇ ਨਾ, ਉੱਥੇ ਮੈਂ ਵੀ ਸ਼ਾਂਤੀ ਦੀਆਂ ਅਪੀਲਾਂ ਕਰੀ ਜਾਵਾਂ। ਮੈਂ ਨਹੀਂ ਇਹ ਕੰਮ ਕਰ ਸਕਦਾ, ਝੂਠ ਮੇਰੇ ਕੋਲ ਬੋਲਣ ਨਹੀਂ ਆਉਂਦਾ। ਇਸ ਤੋਂ ਅਗਰ ਗੁਰੂ ਦੀ ਬੇਅਦਬੀ ਜਿਹੜੀ ਹੋਈ ਹੈ, 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਤੁਸੀਂ ਹੁਣ ਫਲੈਸ਼ ਹੋ ਕੇ ਸਾਹਮਣੇ ਆ ਰਹੇ ਗੁਰੂ ਦੀ ਸੇਵਾ ਸਿੱਖ ਕੌਮ ਵਾਸਤੇ, ਤੁਸੀਂ ਕੀ ਐਫਰਟਸ ਕਰੋਗੇ? ਦੇਖੋ, ਅਸੀਂ ਤੇ ਇਹ ਕਿਹਾ ਵਾ ਵੀ ਬੇਅਦਬੀ ਜਿੱਥੇ ਹੁੰਦੀ ਹੈ, ਸਿੱਖਾਂ ਨੂੰ ਪਹੁੰਚ ਕੇ ਆਪ ਹੱਕ ਲੈਣਾ ਪੈਣਾ ਹੈ। ਕਿਸੇ ਦੇ ਉੱਤੇ ਓਟ ਨਹੀਂ ਰੱਖਣ ਦੀ ਲੋੜ, ਨਾ ਪ੍ਰਸ਼ਾਸਨ ਤੇ ਨਾ 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਇਹਦੇ ਵਾਸਤੇ ਕੀ ਐਫਰਟਸ ਹੈ ਤੁਹਾਡੇ? ਉਹੀ ਦੱਸ ਰਹੇ ਹਾਂ ਬਾਰ-ਬਾਰ ਵੀ ਇੱਥੇ ਆਏ ਆ, ਸਟੇਜ ਤੋਂ ਦੱਸਾਂਗੇ ਕੀ ਹੈ। ਇਸ ਤੋਂ ਬਾਅਦ ਤੁਹਾਡਾ ਕੀ ਸੰਘਰਸ਼ ਹੋਊਗਾ? ਸਟੇਜ ਤੋਂ ਦੱਸ ਦਿਆਂਗੇ ਸਰ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰ ਆ ਜਿਹੜੀ ਭਾਈ ਅਮਰਤਪਾਲ ਸਿੰਘ ਜਾਂਦੇ ਨਜ਼ਰ ਆ ਰਹੇ ਨੇ। ਤਾਂ ਇਸ ਦੇ ਵਿੱਚ ਅਮਰਤਪਾਲ ਸਿੰਘ ਨੂੰ ਪੁੱਛਿਆ ਗਿਆ ਕਿ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਪਰ ਅਮਰਤਪਾਲ ਸਿੰਘ ਦਾ ਕਹਿਣਾ ਸੀ ਕਿ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਜੇਕਰ ਸਾਡੇ ਪਿਓ ਦੀ ਪੱਗ ਆ ਜਿਹੜੀ ਉਹ ਗਲੀਆਂ ਦੇ ਵਿੱਚ ਨਾ ਰੋਲੀ ਗਈ ਹੋਵੇ। ਤਾਂ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਕਿ ਪਿਛਲੇ 7 ਸਾਲਾਂ ਤੋਂ ਬਹਿਮਲ ਕਲਾਂ ਦੀ ਧਰਤੀ ਤੇ ਜਿਹੜਾ ਮੋਰਚਾ ਲਗਾਇਆ ਗਿਆ, ਉਸ ਦਾ ਇਨਸਾਫ ਜੇਕਰ ਦੇ ਦਿੱਤਾ ਜਾਂਦਾ। ਤਾਂ ਇਸ ਵਕਤ ਦੀ ਜਿਹੜੀ ਇਹ ਗੱਲਬਾਤ ਅਸੀਂ ਤੁਹਾਡੇ ਨਾਲ ਸਾਂਝੀ ਕਰੀ ਆ। ਭਾਈ ਅਮਰਤਪਾਲ ਸਿੰਘ ਬਹਿਮਲ ਕਲਾਂ ਦੀ ਧਰਤੀ ਤੇ ਪਹੁੰਚਿਆ, ਤਾਂ ਉਹਨਾਂ ਦੇ ਨਾਲ ਜਦੋਂ ਮੁਲਾਕਾਤ ਹੋਈ ਤਾਂ ਭਾਈ ਅਮਰਤਪਾਲ ਸਿੰਘ ਨੇ ਪੰਜਾਬ ਦੀ ਨੌਜਵਾਨੀ ਨੂੰ ਫੇਰ ਪੰਜਾਬ ਵੱਲ ਮੁੜਨ ਦੇ ਲਈ ਕਿਹਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅੱਜ ਪੂਰੇ ਦਿਨ ਦੇ ਲਈ ਬਹਿਮਲ ਕਲਾਂ ਦੀ ਧਰਤੀ ਤੋਂ ਦਿਖਾਉਂਦੇ ਰਵਾਂਗੇ।
ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ, ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ, ਉਹ ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਹੈ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ, ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ, ਹੁਣ ਅਸੀਂ ਕਰਨ ਲੱਗੇ ਹਾਂ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ। ਇਸ ਵਕਤ ਦੀ ਤਸਵੀਰ ਆ ਜਿਹੜੀ ਇੰਡੋਜ਼ ਟੀਵੀ ਤੋਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਭਾਈ ਅਮਰਤਪਾਲ ਸਿੰਘ ਪਹੁੰਚੇ ਨੇ, ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੇ ਜਿਹੜੀਆਂ ਇਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਤਸਵੀਰ ਦੇ ਵਿੱਚ ਬਹਿਮਲ ਕਲਾਂ ਦੀ ਧਰਤੀ ਤੇ ਅੱਜ ਜਿਹੜਾ ਕਿ ਇਨਸਾਫ ਦੇ ਮੋਰਚੇ ਦੇ ਲਈ, ਬੇਅਦਬੀ ਦੇ ਇਨਸਾਫ ਦੇ ਮੋਰਚੇ ਦੇ ਲਈ ਜਿਹੜੀ ਗੱਲ ਹੋਣੀ ਆ, ਤਾਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਭਾਈ ਸਾਹਿਬ, ਭਾਈ ਅਮਰਤਪਾਲ ਸਿੰਘ ਦੇ ਨਾਲ। ਇੱਥੇ ਸਮਾਗਮ ਸੀ ਗੁਰਦੁਆਰਾ ਟਿੱਬੀ ਸਾਹਿਬ ਵਿਖੇ, ਉੱਥੇ ਅਰਦਾਸ ਬੇਨਤੀ ਹੋਈ ਹੈ, ਤਾਂ ਇੱਥੇ ਹਾਜ਼ਰੀ ਭਰ ਰਹੇ ਹਾਂ। ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਉਹਨਾਂ ਦਾ ਅਸੀਂ ਕੋਈ ਇਨਸਾਫ ਨਹੀਂ ਮੰਗਦੇ, ਕਿਉਂਕਿ ਸ਼ਹੀਦਾਂ ਦਾ ਇਨਸਾਫ ਨਹੀਂ ਮੰਗੀਦਾ। ਉਹਨਾਂ ਨੇ ਆਪਣੀ ਜਾਨ ਗੁਰੂ ਦੇ ਲੇਖੇ ਲਾਈ ਹੈ। ਜਿਵੇਂ ਉਹਨਾਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਪ੍ਰੇਮ ਕੀਤਾ, ਹਰ ਇੱਕ ਸਿੱਖ ਨੂੰ ਇਹ ਅਪੀਲ ਹੈ ਕਿ ਉਹ ਗੁਰੂ ਨੂੰ ਇੰਨਾ ਪ੍ਰੇਮ ਕਰਨ ਕਿ ਜਦੋਂ ਗੁਰੂ ਦੇ ਉੱਤੇ ਕੋਈ ਉਂਗਲ ਚੁੱਕਦਾ ਹੈ ਉਸ ਮੌਕੇ ਦੇ ਉੱਤੇ ਫਿਰ ਤੁਸੀਂ ਨਹੀਂ ਵੇਖਣਾ ਵੀ ਕੌਣ ਹੈ ਕੌਣ ਨਹੀਂ ਹੈਗਾ। ਉਸ ਮੌਕੇ ਤੇ ਇਨਸਾਫ ਹੱਕ ਖਾਲਸੇ ਨੇ ਆਪ ਲੈਣਾ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ, ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ ਸਿੰਘ ਸਾਹਿਬ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ, ਉਹ ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਹੈ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ, ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ, ਹੁਣ ਅਸੀਂ ਕਰਨ ਲੱਗੇ ਹਾਂ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ ਕੇ। ਕੁੰਵਰ ਵਿਜੇ ਪ੍ਰਤਾਪ ਅੰਦਰ ਬੈਠੇ ਹੋਏ ਆ, ਕੋਈ ਸਵਾਲ ਨਹੀਂ ਕਰੋਗੇ? ਨਹੀਂ, ਦੇਖੋ ਆਪਾਂ ਕਿਸੇ ਪ੍ਰਸ਼ਾਸਨ ਦੇ ਬੰਦੇ ਨਾਲ ਸਾਡਾ ਕੋਈ ਸਵਾਲ ਨਹੀਂ ਹੈਗਾ। ਅਸੀਂ ਤਾਂ ਸਿੱਧੀ ਗੱਲ ਹੈ, ਸਿੱਖਾਂ ਨੂੰ ਇਹ ਕਹਿੰਦੇ ਆ ਵੀ ਮੋਰਚਿਆਂ 'ਚ ਕੁਝ ਨਿਕਲੇ ਨਾ ਨਿਕਲੇ, ਕੌਮ ਲਾਮਬੰਦ ਹੋਵੇ, ਆਪਣੇ ਹੱਕ ਆਪ ਲੈਣੇ ਸਿੱਖੀ। ਇੱਕ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਕਿਉਂਕਿ ਮੈਨੂੰ ਇਦਾਂ ਲੱਗਦਾ ਹੈਗਾ, ਜਾਂ ਮੈਨੂੰ ਕੀ ਬਾਕੀ ਸਾਰੇ ਪੱਤਰਕਾਰਾਂ ਨੂੰ ਇਹ ਲੱਗਦਾ ਹੈਗਾ ਕਿ ਤੁਹਾਡੇ ਨਾਂ ਦੇ ਉੱਤੇ 2 ਧਿਰਾਂ ਬਣ ਗਈਆਂ ਨੇ, ਵੰਡੇ ਗਏ ਨੇ। ਨਹੀਂ, ਮੈਂ ਸ਼ਾਂਤੀ ਦੀ ਅਪੀਲ ਤਾਂ ਕਰਾਂ ਜੇ ਮਹਾਰਾਜ ਦੀ ਬੇਅਦਬੀ ਨਾ ਹੋਈ ਹੋਵੇ, ਜੇ ਸਾਡੇ ਨੌਜਵਾਨ ਨਾ ਮਰਨ, ਮੈਂ ਸੱਚ ਬੋਲਣੋਂ ਹਟ ਜਾਵਾਂ। ਜੇ ਤੁਸੀਂ ਚਾਹੁੰਦੇ ਜੇ ਮੈਂ ਸੱਚ ਨਾ ਬੋਲਾਂ, ਤੇ ਸ਼ਾਂਤੀ ਦੀ ਅਪੀਲ ਤੇ ਉੱਥੇ ਹੋ ਸਕਦੀ ਹੈ। ਤੇ ਜਿੱਥੇ ਸ਼ਾਂਤੀ ਹੋਵੇ ਨਾ, ਉੱਥੇ ਮੈਂ ਵੀ ਸ਼ਾਂਤੀ ਦੀਆਂ ਅਪੀਲਾਂ ਕਰੀ ਜਾਵਾਂ। ਮੈਂ ਨਹੀਂ ਇਹ ਕੰਮ ਕਰ ਸਕਦਾ, ਝੂਠ ਮੇਰੇ ਕੋਲ ਬੋਲਣ ਨਹੀਂ ਆਉਂਦਾ। ਇਸ ਤੋਂ ਅਗਰ ਗੁਰੂ ਦੀ ਬੇਅਦਬੀ ਜਿਹੜੀ ਹੋਈ ਹੈ, 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਤੁਸੀਂ ਹੁਣ ਫਲੈਸ਼ ਹੋ ਕੇ ਸਾਹਮਣੇ ਆ ਰਹੇ ਗੁਰੂ ਦੀ ਸੇਵਾ ਸਿੱਖ ਕੌਮ ਵਾਸਤੇ, ਤੁਸੀਂ ਕੀ ਐਫਰਟਸ ਕਰੋਗੇ? ਦੇਖੋ, ਅਸੀਂ ਤੇ ਇਹ ਕਿਹਾ ਵਾ ਵੀ ਬੇਅਦਬੀ ਜਿੱਥੇ ਹੁੰਦੀ ਹੈ ਸਿੱਖਾਂ ਨੂੰ ਪਹੁੰਚ ਕੇ ਆਪ ਹੱਕ ਲੈਣਾ ਪੈਣਾ ਹੈ। ਕਿਸੇ ਦੇ ਉੱਤੇ ਓਟ ਨਹੀਂ ਰੱਖਣ ਦੀ ਲੋੜ, ਨਾ ਪ੍ਰਸ਼ਾਸਨ ਤੇ ਨਾ 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਇਹਦੇ ਵਾਸਤੇ ਕੀ ਐਫਰਟਸ ਹੈ ਤੁਹਾਡੇ? ਉਹੀ ਦੱਸ ਰਹੇ ਹਾਂ ਬਾਰ-ਬਾਰ ਵੀ ਇੱਥੇ ਆਏ ਆ, ਸਟੇਜ ਤੋਂ ਦੱਸਾਂਗੇ ਕੀ ਹੈ। ਇਸ ਤੋਂ ਬਾਅਦ ਤੁਹਾਡਾ ਕੀ ਸੰਘਰਸ਼ ਹੋਊਗਾ? ਸਟੇਜ ਤੋਂ ਦੱਸ ਦਿਆਂਗੇ ਸਰ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰ ਆ ਜਿਹੜੀ ਭਾਈ ਅਮਰਤਪਾਲ ਸਿੰਘ ਜਾਂਦੇ ਨਜ਼ਰ ਆ ਰਹੇ ਨੇ। ਤਾਂ ਇਸ ਦੇ ਵਿੱਚ ਅਮਰਤਪਾਲ ਸਿੰਘ ਨੂੰ ਪੁੱਛਿਆ ਗਿਆ ਕਿ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਪਰ ਅਮਰਤਪਾਲ ਸਿੰਘ ਦਾ ਕਹਿਣਾ ਸੀ ਕਿ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਜੇਕਰ ਸਾਡੇ ਪਿਓ ਦੀ ਪੱਗ ਆ ਜਿਹੜੀ ਉਹ ਗਲੀਆਂ ਦੇ ਵਿੱਚ ਨਾ ਰੋਲੀ ਗਈ ਹੋਵੇ। ਤਾਂ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਕਿ ਪਿਛਲੇ 7 ਸਾਲਾਂ ਤੋਂ ਬਹਿਮਲ ਕਲਾਂ ਦੀ ਧਰਤੀ ਤੇ ਜਿਹੜਾ ਮੋਰਚਾ ਲਗਾਇਆ ਗਿਆ, ਉਸ ਦਾ ਇਨਸਾਫ ਜੇਕਰ ਦੇ ਦਿੱਤਾ ਜਾਂਦਾ। ਤਾਂ ਇਸ ਵਕਤ ਦੀ ਜਿਹੜੀ ਇਹ ਗੱਲਬਾਤ ਅਸੀਂ ਤੁਹਾਡੇ ਨਾਲ ਸਾਂਝੀ ਕਰੀ ਆ। ਭਾਈ ਅਮਰਤਪਾਲ ਸਿੰਘ ਬਹਿਮਲ ਕਲਾਂ ਦੀ ਧਰਤੀ ਤੇ ਪਹੁੰਚਿਆ, ਤਾਂ ਉਹਨਾਂ ਦੇ ਨਾਲ ਜਦੋਂ ਮੁਲਾਕਾਤ ਹੋਈ ਤਾਂ ਭਾਈ ਅਮਰਤਪਾਲ ਸਿੰਘ ਨੇ ਪੰਜਾਬ ਦੀ ਨੌਜਵਾਨੀ ਨੂੰ ਫੇਰ ਪੰਜਾਬ ਵੱਲ ਮੁੜਨ ਦੇ ਲਈ ਕਿਹਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅੱਜ ਪੂਰੇ ਦਿਨ ਦੇ ਲਈ ਬਹਿਮਲ ਕਲਾਂ ਦੀ ਧਰਤੀ ਤੋਂ ਦਿਖਾਉਂਦੇ ਰਵਾਂਗੇ।
ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ ਜਾਂ ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ, ਉਹ ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ, ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ, ਹੁਣ ਅਸੀਂ ਕਰਨ ਲੱਗੇ ਹਾਂ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ। ਇਸ ਵਕਤ ਦੀ ਤਸਵੀਰ ਆ ਜਿਹੜੀ ਇੰਡੋਜ਼ ਟੀਵੀ ਤੋਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਭਾਈ ਅਮਰਤਪਾਲ ਸਿੰਘ ਪਹੁੰਚੇ ਨੇ, ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੇ ਜਿਹੜੀਆਂ ਇਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਤਸਵੀਰ ਦੇ ਵਿੱਚ ਬਹਿਮਲ ਕਲਾਂ ਦੀ ਧਰਤੀ ਤੇ ਅੱਜ ਜਿਹੜਾ ਕਿ ਇਨਸਾਫ ਦੇ ਮੋਰਚੇ ਦੇ ਲਈ, ਬੇਅਦਬੀ ਦੇ ਇਨਸਾਫ ਦੇ ਮੋਰਚੇ ਦੇ ਲਈ ਜਿਹੜੀ ਗੱਲ ਹੋਣੀ ਆ, ਤਾਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਭਾਈ ਸਾਹਿਬ, ਭਾਈ ਅਮਰਤਪਾਲ ਸਿੰਘ ਦੇ ਨਾਲ। ਇੱਥੇ ਸਮਾਗਮ ਸੀ ਗੁਰਦੁਆਰਾ ਟਿੱਬੀ ਸਾਹਿਬ ਵਿਖੇ, ਉੱਥੇ ਅਰਦਾਸ ਬੇਨਤੀ ਹੋਈ ਹੈ, ਤਾਂ ਇੱਥੇ ਹਾਜ਼ਰੀ ਭਰ ਰਹੇ ਹਾਂ। ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਉਹਨਾਂ ਦਾ ਅਸੀਂ ਕੋਈ ਇਨਸਾਫ ਨਹੀਂ ਮੰਗਦੇ, ਕਿਉਂਕਿ ਸ਼ਹੀਦਾਂ ਦਾ ਇਨਸਾਫ ਨਹੀਂ ਮੰਗੀਦਾ। ਉਹਨਾਂ ਨੇ ਆਪਣੀ ਜਾਨ ਗੁਰੂ ਦੇ ਲੇਖੇ ਲਾਈ ਹੈ। ਜਿਵੇਂ ਉਹਨਾਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਪ੍ਰੇਮ ਕੀਤਾ, ਹਰ ਇੱਕ ਸਿੱਖ ਨੂੰ ਇਹ ਅਪੀਲ ਹੈ ਕਿ ਉਹ ਗੁਰੂ ਨੂੰ ਇੰਨਾ ਪ੍ਰੇਮ ਕਰਨ ਕਿ ਜਦੋਂ ਗੁਰੂ ਦੇ ਉੱਤੇ ਕੋਈ ਉਂਗਲ ਚੁੱਕਦਾ ਉਸ ਮੌਕੇ ਦੇ ਉੱਤੇ ਫਿਰ ਤੁਸੀਂ ਨਹੀਂ ਵੇਖਣਾ ਵੀ ਕੌਣ ਹੈ ਕੌਣ ਨਹੀਂ ਹੈਗਾ। ਉਸ ਮੌਕੇ ਤੇ ਇਨਸਾਫ ਹੱਕ ਖਾਲਸੇ ਨੇ ਆਪ ਲੈਣਾ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ ਜਾਂ ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ ਸਿੰਘ ਸਾਹਿਬ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ, ਉਹ ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ, ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ, ਹੁਣ ਅਸੀਂ ਕਰਨ ਲੱਗੇ ਹਾਂ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ ਕੇ। ਕੁੰਵਰ ਵਿਜੇ ਪ੍ਰਤਾਪ ਅੰਦਰ ਬੈਠੇ ਹੋਏ ਆ, ਕੋਈ ਸਵਾਲ ਨਹੀਂ ਕਰੋਗੇ? ਨਹੀਂ, ਦੇਖੋ ਆਪਾਂ ਕਿਸੇ ਪ੍ਰਸ਼ਾਸਨ ਦੇ ਬੰਦੇ ਨਾਲ ਸਾਡਾ ਕੋਈ ਸਵਾਲ ਨਹੀਂ ਹੈਗਾ। ਅਸੀਂ ਤਾਂ ਸਿੱਧੀ ਗੱਲ ਹੈ, ਸਿੱਖਾਂ ਨੂੰ ਇਹ ਕਹਿੰਦੇ ਆ ਵੀ ਮੋਰਚਿਆਂ 'ਚ ਕੁਝ ਨਿਕਲੇ ਨਾ ਨਿਕਲੇ, ਕੌਮ ਮਲਾਮਬੰਦ ਹੋਵੇ, ਆਪਣੇ ਹੱਕ ਆਪ ਲੈਣੇ ਸਿੱਖੀ। ਇੱਕ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਕਿਉਂਕਿ ਮੈਨੂੰ ਇਦਾਂ ਲੱਗਦਾ ਹੈਗਾ, ਜਾਂ ਮੈਨੂੰ ਕੀ ਬਾਕੀ ਸਾਰੇ ਪੱਤਰਕਾਰਾਂ ਨੂੰ ਇਹ ਲੱਗਦਾ ਹੈਗਾ ਕਿ ਤੁਹਾਡੇ ਨਾਂ ਦੇ ਉੱਤੇ 2 ਧਿਰਾਂ ਬਣ ਗਈਆਂ ਨੇ, ਵੰਡੇ ਗਏ ਨੇ। ਨਹੀਂ, ਮੈਂ ਸ਼ਾਂਤੀ ਦੀ ਅਪੀਲ ਤਾਂ ਕਰਾਂ ਜੇ ਮਹਾਰਾਜ ਦੀ ਬੇਅਦਬੀ ਨਾ ਹੋਈ ਹੋਵੇ, ਜੇ ਸਾਡੇ ਨੌਜਵਾਨ ਨਾ ਮਰਨ, ਮੈਂ ਸੱਚ ਬੋਲਣੋਂ ਹਟ ਜਾਵਾਂ। ਜੇ ਤੁਸੀਂ ਚਾਹੁੰਦੇ ਜੇ ਮੈਂ ਸੱਚ ਨਾ ਬੋਲਾਂ, ਤੇ ਸ਼ਾਂਤੀ ਦੀ ਅਪੀਲ ਤੇ ਉੱਥੇ ਹੋ ਸਕਦੀ ਹੈ। ਤੇ ਜਿੱਥੇ ਸ਼ਾਂਤੀ ਹੋਵੇ ਨਾ, ਉੱਥੇ ਮੈਂ ਵੀ ਸ਼ਾਂਤੀ ਦੀਆਂ ਅਪੀਲਾਂ ਕਰੀ ਜਾਵਾਂ। ਮੈਂ ਨਹੀਂ ਇਹ ਕੰਮ ਕਰ ਸਕਦਾ, ਝੂਠ ਮੇਰੇ ਕੋਲ ਬੋਲਣ ਨਹੀਂ ਆਉਂਦਾ। ਇਸ ਤੋਂ ਅਗਰ ਗੁਰੂ ਦੀ ਬੇਅਦਬੀ ਜਿਹੜੀ ਹੋਈ ਹੈ, 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਤੁਸੀਂ ਹੁਣ ਫਲੈਸ਼ ਹੋ ਕੇ ਸਾਹਮਣੇ ਆ ਰਹੇ ਗੁਰੂ ਦੀ ਸੇਵਾ ਸਿੱਖ ਕੌਮ ਵਾਸਤੇ, ਤੁਸੀਂ ਕੀ ਐਫਰਟਸ ਕਰੋਗੇ? ਦੇਖੋ, ਅਸੀਂ ਤੇ ਇਹ ਕਿਹਾ ਵਾ ਵੀ ਬੇਅਦਬੀ ਜਿੱਥੇ ਹੁੰਦੀ ਹੈ, ਸਿੱਖਾਂ ਨੂੰ ਪਹੁੰਚ ਕੇ ਆਪ ਹੱਕ ਲੈਣਾ ਪੈਣਾ ਹੈ। ਕਿਸੇ ਦੇ ਉੱਤੇ ਓਟ ਨਹੀਂ ਰੱਖਣ ਦੀ ਲੋੜ, ਨਾ ਪ੍ਰਸ਼ਾਸਨ ਤੇ ਨਾ। 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਇਹਦੇ ਵਾਸਤੇ ਕੀ ਐਫਰਟਸ ਹੈ ਤੁਹਾਡੇ? ਉਹੀ ਦੱਸ ਰਹੇ ਹਾਂ ਬਾਰ-ਬਾਰ ਵੀ ਇੱਥੇ ਆਏ ਆ, ਸਟੇਜ ਤੋਂ ਦੱਸਾਂਗੇ ਕੀ ਹੈ। ਇਸ ਤੋਂ ਬਾਅਦ ਤੁਹਾਡਾ ਕੀ ਸੰਘਰਸ਼ ਹੋਊਗਾ? ਸਟੇਜ ਤੋਂ ਦੱਸ ਦਿਆਂਗੇ ਸਰ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰ ਆ ਜਿਹੜੀ ਭਾਈ ਅਮਰਤਪਾਲ ਸਿੰਘ ਜਾਂਦੇ ਨਜ਼ਰ ਆ ਰਹੇ ਨੇ। ਤਾਂ ਇਸ ਦੇ ਵਿੱਚ ਅਮਰਤਪਾਲ ਸਿੰਘ ਨੂੰ ਪੁੱਛਿਆ ਗਿਆ ਕਿ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਪਰ ਅਮਰਤਪਾਲ ਸਿੰਘ ਦਾ ਕਹਿਣਾ ਸੀ ਕਿ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਜੇਕਰ ਸਾਡੇ ਪਿਓ ਦੀ ਪੱਗ ਆ ਜਿਹੜੀ ਉਹ ਗਲੀਆਂ ਦੇ ਵਿੱਚ ਨਾ ਰੋਲੀ ਗਈ ਹੋਵੇ। ਤਾਂ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਕਿ ਪਿਛਲੇ 7 ਸਾਲਾਂ ਤੋਂ ਬਹਿਮਲ ਕਲਾਂ ਦੀ ਧਰਤੀ ਤੇ ਜਿਹੜਾ ਮੋਰਚਾ ਲਗਾਇਆ ਗਿਆ, ਉਸ ਦਾ ਇਨਸਾਫ ਜੇਕਰ ਦੇ ਦਿੱਤਾ ਜਾਂਦਾ। ਤਾਂ ਇਸ ਵਕਤ ਦੀ ਜਿਹੜੀ ਇਹ ਗੱਲਬਾਤ ਅਸੀਂ ਤੁਹਾਡੇ ਨਾਲ ਸਾਂਝੀ ਕਰੀ ਆ। ਭਾਈ ਅਮਰਤਪਾਲ ਸਿੰਘ ਬਹਿਮਲ ਕਲਾਂ ਦੀ ਧਰਤੀ ਤੇ ਪਹੁੰਚਿਆ, ਤਾਂ ਉਹਨਾਂ ਦੇ ਨਾਲ ਜਦੋਂ ਮੁਲਾਕਾਤ ਹੋਈ ਤਾਂ ਭਾਈ ਅਮਰਤਪਾਲ ਸਿੰਘ ਨੇ ਪੰਜਾਬ ਦੀ ਨੌਜਵਾਨੀ ਨੂੰ ਫੇਰ ਪੰਜਾਬ ਵੱਲ ਮੁੜਨ ਦੇ ਲਈ ਕਿਹਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅੱਜ ਪੂਰੇ ਦਿਨ ਦੇ ਲਈ ਬਹਿਮਲ ਕਲਾਂ ਦੀ ਧਰਤੀ ਤੋਂ ਦਿਖਾਉਂਦੇ ਰਵਾਂਗੇ।
ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ ਜਾਂ ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ ਹੁਣ ਅਸੀਂ ਕਰਨ ਲੱਗੇ ਆ ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ। ਇਸ ਵਕਤ ਦੀ ਤਸਵੀਰ ਆ ਜਿਹੜੀ ਇੰਡੋਜ਼ ਟੀਵੀ ਤੋਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਭਾਈ ਅਮਰਤਪਾਲ ਸਿੰਘ ਪਹੁੰਚੇ ਨੇ, ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੇ ਜਿਹੜੀਆਂ ਇਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਤਸਵੀਰ ਦੇ ਵਿੱਚ ਬਹਿਮਲ ਕਲਾਂ ਦੀ ਧਰਤੀ ਤੇ ਅੱਜ ਜਿਹੜਾ ਕਿ ਇਨਸਾਫ ਦੇ ਮੋਰਚੇ ਦੇ ਲਈ, ਬੇਅਦਬੀ ਦੇ ਇਨਸਾਫ ਦੇ ਮੋਰਚੇ ਦੇ ਲਈ ਜਿਹੜੀ ਗੱਲ ਹੋਣੀ ਆ, ਤਾਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਭਾਈ ਸਾਹਿਬ, ਭਾਈ ਅਮਰਤਪਾਲ ਸਿੰਘ ਦੇ ਨਾਲ। ਇੱਥੇ ਸਮਾਗਮ ਸੀ ਗੁਰਦੁਆਰਾ ਟਿੱਬੀ ਸਾਹਿਬ ਵਿਖੇ, ਉੱਥੇ ਅਰਦਾਸ ਬੇਨਤੀ ਹੋਈ ਹੈ, ਤਾਂ ਇੱਥੇ ਹਾਜ਼ਰੀ ਭਰ ਰਹੇ ਹਾਂ। ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਉਹਨਾਂ ਦਾ ਅਸੀਂ ਕੋਈ ਇਨਸਾਫ ਨਹੀਂ ਮੰਗਦੇ, ਕਿਉਂਕਿ ਸ਼ਹੀਦਾਂ ਦਾ ਇਨਸਾਫ ਨਹੀਂ ਮੰਗੀਦਾ। ਉਹਨਾਂ ਨੇ ਆਪਣੀ ਜਾਨ ਗੁਰੂ ਦੇ ਲੇਖੇ ਰਾਈ ਹੈ। ਜਿਵੇਂ ਉਹਨਾਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਪ੍ਰੇਮ ਕੀਤਾ, ਹਰ ਇੱਕ ਸਿੱਖ ਨੂੰ ਇਹ ਅਪੀਲ ਹੈ ਕਿ ਉਹ ਗੁਰੂ ਨੂੰ ਇੰਨਾ ਪ੍ਰੇਮ ਕਰਨ ਵੀ ਜਦੋਂ ਗੁਰੂ ਦੇ ਉੱਤੇ ਕੋਈ ਉਂਗਲ ਚੁੱਕਦਾ ਹੈ ਉਸ ਮੌਕੇ ਦੇ ਉੱਤੇ ਫਿਰ ਤੁਸੀਂ ਨਹੀਂ ਵੇਖਣਾ ਵੀ ਕੌਣ ਹੈ ਕੌਣ ਨਹੀਂ ਹੈਗਾ। ਉਸ ਮੌਕੇ ਤੇ ਇਨਸਾਫ ਹੱਕ ਖਾਲਸੇ ਨੇ ਆਪ ਲੈਣਾ। ਇੱਕ ਇਲਜ਼ਾਮ ਲੱਗਦੇ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ ਜਾਂ ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ ਸਿੰਘ ਸਾਹਿਬ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ ਹੁਣ ਅਸੀਂ ਕਰਨ ਲੱਗੇ ਆ ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ ਕੁੰਵਰ ਵਿਜੇ ਪ੍ਰਤਾਪ ਅੰਦਰ ਬੈਠੇ ਹੋਏ ਆ, ਕੋਈ ਸਵਾਲ ਨਹੀਂ ਕਰੋਗੇ? ਨਹੀਂ, ਦੇਖੋ ਆਪਾਂ ਕਿਸੇ ਪ੍ਰਸ਼ਾਸਨ ਦੇ ਬੰਦੇ ਨਾਲ ਸਾਡਾ ਕੋਈ ਸਵਾਲ ਨਹੀਂ ਹੈਗਾ। ਅਸੀਂ ਤਾਂ ਸਿੱਧੀ ਗੱਲ ਹੈ ਸਿੱਖਾਂ ਨੂੰ ਇਹ ਕਹਿੰਦੇ ਆ ਵੀ ਮੋਰਚਿਆਂ 'ਚ ਕੁਝ ਨਿਕਲੇ ਨਾ ਨਿਕਲੇ, ਕੌਮ ਮਲਾਮਬੰਦ ਹੋਵੇ, ਆਪਣੇ ਹੱਕ ਆਪ ਲੈਣੇ ਸਿੱਖੀ। ਇੱਕ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਕਿਉਂਕਿ ਮੈਨੂੰ ਇਦਾਂ ਲੱਗਦਾ ਹੈਗਾ ਜਾਂ ਮੈਨੂੰ ਕੀ ਬਾਕੀ ਸਾਰੇ ਪੱਤਰਕਾਰਾਂ ਨੂੰ ਵੀ ਇਹ ਲੱਗਦਾ ਹੈਗਾ ਕਿ ਤੁਹਾਡੇ ਨਾਂ ਦੇ ਉੱਤੇ 2 ਧਿਰਾਂ ਬਣ ਗਈਆਂ ਨੇ, ਵੰਡੇ ਗਏ ਨੇ ਲੋਕ। ਨਹੀਂ, ਮੈਂ ਸ਼ਾਂਤੀ ਦੀ ਅਪੀਲ ਤਾਂ ਕਰਾਂ ਜੇ ਮਹਾਰਾਜ ਦੀ ਬੇਅਦਬੀ ਨਾ ਹੋਈ ਹੋਵੇ, ਜੇ ਸਾਡੇ ਨੌਜਵਾਨ ਨਾ ਮਰਨ, ਮੈਂ ਸੱਚ ਬੋਲਣੋਂ ਹਟ ਜਾਵਾਂ। ਜੇ ਤੁਸੀਂ ਚਾਹੁੰਦੇ ਜੇ ਮੈਂ ਸੱਚ ਨਾ ਬੋਲਾਂ ਤੇ ਸ਼ਾਂਤੀ ਦੀ ਅਪੀਲ ਤੇ ਉੱਥੇ ਹੋ ਸਕਦੀ ਹੈ। ਤੇ ਜਿੱਥੇ ਸ਼ਾਂਤੀ ਹੋਵੇ ਨਾ ਉੱਥੇ ਮੈਂ ਸ਼ਾਂਤੀ ਦੀਆਂ ਅਪੀਲਾਂ ਕਰੀ ਜਾਵਾਂ। ਮੈਂ ਨਹੀਂ ਇਹ ਕੰਮ ਕਰ ਸਕਦਾ, ਝੂਠ ਮੇਰੇ ਕੋਲ ਬੋਲਣਾ ਨਹੀਂ ਆਉਂਦਾ। ਇਸ ਤੋਂ ਅਗਰ ਗੁਰੂ ਦੀ ਬੇਅਦਬੀ ਜਿਹੜੀ ਹੋਈ ਹੈ 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਤੁਸੀਂ ਹੁਣ ਫਲੈਸ਼ ਹੋ ਕੇ ਸਾਹਮਣੇ ਆ ਰਹੇ ਗੁਰੂ ਦੀ ਸੇਵਾ 'ਚ ਸਿੱਖ ਕੌਮ ਵਾਸਤੇ, ਤੁਸੀਂ ਕੀ ਐਫਰਟਸ ਕਰੋਗੇ? ਦੇਖੋ, ਅਸੀਂ ਤੇ ਇਹ ਕਿਹਾ ਵਾ ਵੀ ਬੇਅਦਬੀ ਜਿੱਥੇ ਹੁੰਦੀ ਹੈ ਸਿੱਖਾਂ ਨੂੰ ਪਹੁੰਚ ਕੇ ਆਪ ਹੱਕ ਲੈਣਾ ਪੈਣਾ ਹੈ। ਕਿਸੇ ਦੇ ਉੱਤੇ ਓਟ ਨਹੀਂ ਰੱਖਣ ਦੀ ਲੋੜ, ਨਾ ਪ੍ਰਸ਼ਾਸਨ ਤੇ ਨਾ ਕਿਸੇ। 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਇਹਦੇ ਵਾਸਤੇ ਕੀ ਐਫਰਟਸ ਹੈ ਤੁਹਾਡੇ? ਉਹੀ ਦੱਸ ਰਹੇ ਹਾਂ ਬਾਰ-ਬਾਰ ਵੀ ਇੱਥੇ ਆਏ ਆ, ਸਟੇਜ ਤੋਂ ਦੱਸਾਂਗੇ ਕੀ ਹੈ। ਇਸ ਤੋਂ ਬਾਅਦ ਤੁਹਾਡਾ ਕੀ ਸੰਘਰਸ਼ ਹੋਊਗਾ? ਸਟੇਜ ਤੋਂ ਦੱਸ ਦਿਆਂਗੇ ਸਰ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰ ਆ ਜਿਹੜੀ ਭਾਈ ਅਮਰਤਪਾਲ ਸਿੰਘ ਜਾਂਦੇ ਨਜ਼ਰ ਆ ਰਹੇ ਨੇ। ਤਾਂ ਇਸ ਦੇ ਵਿੱਚ ਅਮਰਤਪਾਲ ਸਿੰਘ ਨੂੰ ਪੁੱਛਿਆ ਗਿਆ ਕਿ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਪਰ ਅਮਰਤਪਾਲ ਸਿੰਘ ਦਾ ਕਹਿਣਾ ਸੀ ਕਿ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਜੇਕਰ ਸਾਡੇ ਪਿਓ ਦੀ ਪੱਗ ਆ ਜਿਹੜੀ ਉਹ ਗਲੀਆਂ ਦੇ ਵਿੱਚ ਨਾ ਰੋਲੀ ਗਈ ਹੋਵੇ। ਤਾਂ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਕਿ ਪਿਛਲੇ 7 ਸਾਲਾਂ ਤੋਂ ਬਹਿਮਲ ਕਲਾਂ ਦੀ ਧਰਤੀ ਤੇ ਜਿਹੜਾ ਮੋਰਚਾ ਲਗਾਇਆ ਗਿਆ ਉਸ ਦਾ ਇਨਸਾਫ ਜੇਕਰ ਦੇ ਦਿੱਤਾ ਜਾਂਦਾ। ਤਾਂ ਇਸ ਵਕਤ ਦੀ ਜਿਹੜੀ ਇਹ ਗੱਲਬਾਤ ਅਸੀਂ ਤੁਹਾਡੇ ਨਾਲ ਸਾਂਝੀ ਕਰੀ ਆ। ਭਾਈ ਅਮਰਤਪਾਲ ਸਿੰਘ ਬਹਿਮਲ ਕਲਾਂ ਦੀ ਧਰਤੀ ਤੇ ਪਹੁੰਚਿਆ, ਤਾਂ ਉਹਨਾਂ ਦੇ ਨਾਲ ਜਦੋਂ ਮੁਲਾਕਾਤ ਹੋਈ ਤਾਂ ਭਾਈ ਅਮਰਤਪਾਲ ਸਿੰਘ ਨੇ ਪੰਜਾਬ ਦੀ ਨੌਜਵਾਨੀ ਨੂੰ ਫੇਰ ਪੰਜਾਬ ਵੱਲ ਮੁੜਨ ਦੇ ਲਈ ਕਿਹਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅੱਜ ਪੂਰੇ ਦਿਨ ਦੇ ਲਈ ਬਹਿਮਲ ਕਲਾਂ ਦੀ ਧਰਤੀ ਤੋਂ ਦਿਖਾਉਂਦੇ ਰਵਾਂਗੇ।
ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਅਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ ਜਾਂ ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ ਹੁਣ ਅਸੀਂ ਕਰਨ ਲੱਗੇ ਆ ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ। ਇਸ ਵਕਤ ਦੀ ਤਸਵੀਰ ਆ ਜਿਹੜੀ ਇੰਡੋਜ਼ ਟੀਵੀ ਤੋਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਭਾਈ ਅਮਰਤਪਾਲ ਸਿੰਘ ਪਹੁੰਚੇ ਨੇ, ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੇ ਜਿਹੜੀਆਂ ਇਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਤਸਵੀਰ ਦੇ ਵਿੱਚ ਬਹਿਮਲ ਕਲਾਂ ਦੀ ਧਰਤੀ ਤੇ ਅੱਜ ਜਿਹੜਾ ਕਿ ਇਨਸਾਫ ਦੇ ਮੋਰਚੇ ਦੇ ਲਈ, ਬੇਅਦਬੀ ਦੇ ਇਨਸਾਫ ਦੇ ਮੋਰਚੇ ਦੇ ਲਈ ਜਿਹੜੀ ਗੱਲ ਹੋਣੀ ਆ, ਤਾਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਭਾਈ ਸਾਹਿਬ, ਭਾਈ ਅਮਰਤਪਾਲ ਸਿੰਘ ਦੇ ਨਾਲ। ਇੱਥੇ ਸਮਾਗਮ ਸੀ ਗੁਰਦੁਆਰਾ ਟਿੱਬੀ ਸਾਹਿਬ ਵਿਖੇ, ਉੱਥੇ ਅਰਦਾਸ ਬੇਨਤੀ ਹੋਈ ਹੈ, ਤਾਂ ਇੱਥੇ ਹਾਜ਼ਰੀ ਭਰ ਰਹੇ ਹਾਂ। ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਅਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਉਹਨਾਂ ਦਾ ਅਸੀਂ ਕੋਈ ਇਨਸਾਫ ਨਹੀਂ ਮੰਗਦੇ, ਕਿਉਂਕਿ ਸ਼ਹੀਦਾਂ ਦਾ ਇਨਸਾਫ ਨਹੀਂ ਮੰਗੀਦਾ। ਉਹਨਾਂ ਨੇ ਆਪਣੀ ਜਾਨ ਗੁਰੂ ਦੇ ਲੇਖੇ ਰਾਈ ਹੈ। ਜਿਵੇਂ ਉਹਨਾਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਪ੍ਰੇਮ ਕੀਤਾ ਹੈ, ਹਰ ਇੱਕ ਸਿੱਖ ਨੂੰ ਇਹ ਅਪੀਲ ਹੈ ਕਿ ਉਹ ਗੁਰੂ ਨੂੰ ਇੰਨਾ ਪ੍ਰੇਮ ਕਰਨ ਵੀ ਜਦੋਂ ਗੁਰੂ ਦੇ ਉੱਤੇ ਕੋਈ ਉਂਗਲ ਚੁੱਕਦਾ ਹੈ ਉਸ ਮੌਕੇ ਦੇ ਉੱਤੇ ਫਿਰ ਤੁਸੀਂ ਨਹੀਂ ਵੇਖਣਾ ਵੀ ਕੌਣ ਹੈ ਕੌਣ ਨਹੀਂ ਹੈਗਾ। ਉਸ ਮੌਕੇ ਤੇ ਇਨਸਾਫ ਹੱਕ ਖਾਲਸੇ ਨੇ ਆਪ ਲੈਣਾ। ਇੱਕ ਇਲਜ਼ਾਮ ਲੱਗਦੇ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ ਜਾਂ ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ ਸਿੰਘ ਸਾਹਿਬ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ ਹੁਣ ਅਸੀਂ ਕਰਨ ਲੱਗੇ ਆ ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ ਕੁੰਵਰ ਵਿਜੇ ਪ੍ਰਤਾਪ ਅੰਦਰ ਬੈਠੇ ਹੋਏ ਆ, ਕੋਈ ਸਵਾਲ ਨਹੀਂ ਕਰੋਗੇ? ਨਹੀਂ, ਦੇਖੋ ਆਪਾਂ ਕਿਸੇ ਪ੍ਰਸ਼ਾਸਨ ਦੇ ਬੰਦੇ ਨਾਲ ਸਾਡਾ ਕੋਈ ਸਵਾਲ ਨਹੀਂ ਹੈਗਾ। ਅਸੀਂ ਤੇ ਸਿੱਧੀ ਗੱਲ ਹੈ ਸਿੱਖਾਂ ਨੂੰ ਇਹ ਕਹਿੰਦੇ ਆ ਵੀ ਮੋਰਚਿਆਂ 'ਚ ਕੁਝ ਨਿਕਲੇ ਨਾ ਨਿਕਲੇ, ਕੌਮ ਮਲਾਮਬੰਦ ਹੋਵੇ, ਆਪਣੇ ਹੱਕ ਆਪ ਲੈਣੇ ਸਿੱਖੀ। ਇੱਕ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਕਿਉਂਕਿ ਮੈਨੂੰ ਇਦਾਂ ਲੱਗਦਾ ਹੈਗਾ ਜਾਂ ਮੈਨੂੰ ਕੀ ਬਾਕੀ ਸਾਰੇ ਪੱਤਰਕਾਰਾਂ ਨੂੰ ਵੀ ਇਹ ਲੱਗਦਾ ਹੈਗਾ ਕਿ ਤੁਹਾਡੇ ਨਾਂ ਦੇ ਉੱਤੇ 2 ਧਿਰਾਂ ਬਣ ਗਈਆਂ ਨੇ, ਵੰਡੇ ਗਏ ਨੇ ਲੋਕ। ਨਹੀਂ, ਮੈਂ ਸ਼ਾਂਤੀ ਦੀ ਅਪੀਲ ਤਾਂ ਕਰਾਂ ਜੇ ਮਹਾਰਾਜ ਦੀ ਬੇਅਦਬੀ ਨਾ ਹੋਈ ਹੋਵੇ, ਜੇ ਸਾਡੇ ਨੌਜਵਾਨ ਨਾ ਮਰਨ, ਮੈਂ ਸੱਚ ਬੋਲਣੋਂ ਹਟ ਜਾਵਾਂ। ਜੇ ਤੁਸੀਂ ਚਾਹੁੰਦੇ ਜੇ ਮੈਂ ਸੱਚ ਨਾ ਬੋਲਾਂ ਤੇ ਸ਼ਾਂਤੀ ਦੀ ਅਪੀਲ ਤੇ ਉੱਥੇ ਹੋ ਸਕਦੀ ਹੈ। ਤੇ ਜਿੱਥੇ ਸ਼ਾਂਤੀ ਹੋਵੇ ਨਾ ਉੱਥੇ ਮੈਂ ਸ਼ਾਂਤੀ ਦੀਆਂ ਅਪੀਲਾਂ ਕਰੀ ਜਾਵਾਂ। ਮੈਂ ਨਹੀਂ ਇਹ ਕੰਮ ਕਰ ਸਕਦਾ, ਝੂਠ ਮੇਰੇ ਕੋਲ ਬੋਲਣ ਨਹੀਂ ਆਉਂਦਾ। ਇਸ ਤੋਂ ਅਗਰ ਗੁਰੂ ਦੀ ਬੇਅਦਬੀ ਜਿਹੜੀ ਹੋਈ ਹੈ 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਤੁਸੀਂ ਹੁਣ ਫਲੈਸ਼ ਹੋ ਕੇ ਸਾਹਮਣੇ ਆ ਰਹੇ ਗੁਰੂ ਦੀ ਸੇਵਾ 'ਚ ਸਿੱਖ ਕੌਮ ਵਾਸਤੇ, ਤੁਸੀਂ ਕੀ ਐਫਰਟਸ ਕਰੋਗੇ? ਦੇਖੋ, ਅਸੀਂ ਤੇ ਇਹ ਕਿਹਾ ਵਾ ਵੀ ਬੇਅਦਬੀ ਜਿੱਥੇ ਹੁੰਦੀ ਹੈ ਸਿੱਖਾਂ ਨੂੰ ਪਹੁੰਚ ਕੇ ਆਪ ਹੱਕ ਲੈਣਾ ਪੈਣਾ ਹੈ। ਕਿਸੇ ਦੇ ਉੱਤੇ ਓਟ ਨਹੀਂ ਰੱਖਣ ਦੀ ਲੋੜ, ਨਾ ਪ੍ਰਸ਼ਾਸਨ ਤੇ ਨਾ ਕਿਸੇ। 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਇਹਦੇ ਵਾਸਤੇ ਕੀ ਐਫਰਟਸ ਹੈ ਤੁਹਾਡੇ? ਉਹੀ ਦੱਸ ਰਹੇ ਆ ਬਾਰ-ਬਾਰ ਵੀ ਇੱਥੇ ਆਏ ਆ, ਸਟੇਜ ਤੋਂ ਦੱਸਾਂਗੇ ਕੀ ਹੈ। ਇਸ ਤੋਂ ਬਾਅਦ ਤੁਹਾਡਾ ਕੀ ਸੰਘਰਸ਼ ਹੋਊਗਾ? ਸਟੇਜ ਤੋਂ ਦੱਸ ਦਿਆਂਗੇ ਸਰ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰ ਆ ਜਿਹੜੀ ਭਾਈ ਅਮਰਤਪਾਲ ਸਿੰਘ ਜਾਂਦੇ ਨਜ਼ਰ ਆ ਰਹੇ ਨੇ। ਤਾਂ ਇਸ ਦੇ ਵਿੱਚ ਅਮਰਤਪਾਲ ਸਿੰਘ ਨੂੰ ਪੁੱਛਿਆ ਗਿਆ ਕਿ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਪਰ ਅਮਰਤਪਾਲ ਸਿੰਘ ਦਾ ਕਹਿਣਾ ਸੀ ਕਿ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਜੇਕਰ ਸਾਡੇ ਪਿਓ ਦੀ ਪੱਗ ਆ ਜਿਹੜੀ ਉਹ ਗਲੀਆਂ ਦੇ ਵਿੱਚ ਨਾ ਰੋਲੀ ਗਈ ਹੋਵੇ। ਤਾਂ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਕਿ ਪਿਛਲੇ 7 ਸਾਲਾਂ ਤੋਂ ਬਹਿਮਲ ਕਲਾਂ ਦੀ ਧਰਤੀ ਤੇ ਜਿਹੜਾ ਮੋਰਚਾ ਲਗਾਇਆ ਗਿਆ ਉਸ ਦਾ ਇਨਸਾਫ ਜੇਕਰ ਦੇ ਦਿੱਤਾ ਜਾਂਦਾ। ਤਾਂ ਇਸ ਵਕਤ ਦੀ ਜਿਹੜੀ ਇਹ ਗੱਲਬਾਤ ਅਸੀਂ ਤੁਹਾਡੇ ਨਾਲ ਸਾਂਝੀ ਕਰੀ ਆ। ਭਾਈ ਅਮਰਤਪਾਲ ਸਿੰਘ ਬਹਿਮਲ ਕਲਾਂ ਦੀ ਧਰਤੀ ਤੇ ਪਹੁੰਚਿਆ, ਤਾਂ ਉਹਨਾਂ ਦੇ ਨਾਲ ਜਦੋਂ ਮੁਲਾਕਾਤ ਹੋਈ ਤਾਂ ਭਾਈ ਅਮਰਤਪਾਲ ਸਿੰਘ ਨੇ ਪੰਜਾਬ ਦੀ ਨੌਜਵਾਨੀ ਨੂੰ ਫੇਰ ਪੰਜਾਬ ਵੱਲ ਮੁੜਨ ਦੇ ਲਈ ਕਿਹਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅੱਜ ਪੂਰੇ ਦਿਨ ਦੇ ਲਈ ਬਹਿਮਲ ਕਲਾਂ ਦੀ ਧਰਤੀ ਤੋਂ ਦਿਖਾਉਂਦੇ ਰਵਾਂਗੇ।
ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਅਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਇੱਕ ਇਲਜ਼ਾਮ ਲੱਗਦੇ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ ਜਾਂ ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ ਹੁਣ ਅਸੀਂ ਕਰਨ ਲੱਗੇ ਆ ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਕਿ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ। ਇਸ ਵਕਤ ਦੀ ਤਸਵੀਰ ਆ ਜਿਹੜੀ ਇੰਡੋਜ਼ ਟੀਵੀ ਤੋਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਭਾਈ ਅਮਰਤਪਾਲ ਸਿੰਘ ਪਹੁੰਚੇ ਨੇ, ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੇ ਜਿਹੜੀਆਂ ਇਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਤਸਵੀਰ ਦੇ ਵਿੱਚ ਬਹਿਮਲ ਕਲਾਂ ਦੀ ਧਰਤੀ ਤੇ ਅੱਜ ਜਿਹੜਾ ਕਿ ਇਨਸਾਫ ਦੇ ਮੋਰਚੇ ਦੇ ਲਈ, ਬੇਅਦਬੀ ਦੇ ਇਨਸਾਫ ਦੇ ਮੋਰਚੇ ਦੇ ਲਈ ਜਿਹੜੀ ਗੱਲ ਹੋਣੀ ਆ, ਤਾਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਭਾਈ ਸਾਹਿਬ, ਭਾਈ ਅਮਰਤਪਾਲ ਸਿੰਘ ਦੇ ਨਾਲ। ਇੱਥੇ ਸਮਾਗਮ ਸੀ ਗੁਰਦੁਆਰਾ ਟਿੱਬੀ ਸਾਹਿਬ ਵਿਖੇ, ਉੱਥੇ ਅਰਦਾਸ ਬੇਨਤੀ ਹੋਈ ਹੈ, ਤਾਂ ਇੱਥੇ ਹਾਜ਼ਰੀ ਭਰ ਰਹੇ ਹਾਂ। ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਅਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਉਹਨਾਂ ਦਾ ਅਸੀਂ ਕੋਈ ਇਨਸਾਫ ਨਹੀਂ ਮੰਗਦੇ, ਕਿਉਂਕਿ ਸ਼ਹੀਦਾਂ ਦਾ ਇਨਸਾਫ ਨਹੀਂ ਮੰਗੀਦਾ। ਉਹਨਾਂ ਨੇ ਆਪਣੀ ਜਾਨ ਗੁਰੂ ਦੇ ਲੇਖੇ ਰਾਈ ਹੈ। ਜਿਵੇਂ ਉਹਨਾਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਪ੍ਰੇਮ ਕੀਤਾ ਹੈ, ਹਰ ਇੱਕ ਸਿੱਖ ਨੂੰ ਇਹ ਅਪੀਲ ਹੈ ਕਿ ਉਹ ਗੁਰੂ ਨੂੰ ਇੰਨਾ ਪ੍ਰੇਮ ਕਰਨ ਵੀ ਜਦੋਂ ਗੁਰੂ ਦੇ ਉੱਤੇ ਕੋਈ ਉਂਗਲ ਚੁੱਕਦਾ ਹੈ ਉਸ ਮੌਕੇ ਦੇ ਉੱਤੇ ਫਿਰ ਤੁਸੀਂ ਨਹੀਂ ਵੇਖਣਾ ਵੀ ਕੌਣ ਹੈ ਕੌਣ ਨਹੀਂ ਹੈਗਾ। ਉਸ ਮੌਕੇ ਤੇ ਇਨਸਾਫ ਹੱਕ ਖਾਲਸੇ ਨੇ ਆਪ ਲੈਣਾ। ਇੱਕ ਇਲਜ਼ਾਮ ਲੱਗਦੇ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ ਜਾਂ ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ ਸਿੰਘ ਸਾਹਿਬ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ ਹੁਣ ਅਸੀਂ ਕਰਨ ਲੱਗੇ ਆ ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ ਕੁੰਵਰ ਵਿਜੇ ਪ੍ਰਤਾਪ ਅੰਦਰ ਬੈਠੇ ਹੋਏ ਆ, ਕੋਈ ਸਵਾਲ ਨਹੀਂ ਕਰੋਗੇ? ਨਹੀਂ, ਦੇਖੋ ਆਪਾਂ ਕਿਸੇ ਪ੍ਰਸ਼ਾਸਨ ਦੇ ਬੰਦੇ ਨਾਲ ਸਾਡਾ ਕੋਈ ਸਵਾਲ ਨਹੀਂ ਹੈਗਾ। ਅਸੀਂ ਤਾਂ ਸਿੱਧੀ ਗੱਲ ਹੈ ਸਿੱਖਾਂ ਨੂੰ ਇਹ ਕਹਿੰਦੇ ਆ ਵੀ ਮੋਰਚਿਆਂ 'ਚ ਕੁਝ ਨਿਕਲੇ ਨਾ ਨਿਕਲੇ, ਕੌਮ ਮਲਾਮਬੰਦ ਹੋਵੇ, ਆਪਣੇ ਹੱਕ ਆਪ ਲੈਣੇ ਸਿੱਖੀ। ਇੱਕ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਕਿਉਂਕਿ ਮੈਨੂੰ ਇਦਾਂ ਲੱਗਦਾ ਹੈਗਾ ਜਾਂ ਮੈਨੂੰ ਕੀ ਬਾਕੀ ਸਾਰੇ ਪੱਤਰਕਾਰਾਂ ਨੂੰ ਵੀ ਇਹ ਲੱਗਦਾ ਹੈਗਾ ਕਿ ਤੁਹਾਡੇ ਨਾਂ ਦੇ ਉੱਤੇ 2 ਧਿਰਾਂ ਬਣ ਗਈਆਂ ਨੇ, ਵੰਡੇ ਗਏ ਨੇ। ਨਹੀਂ, ਮੈਂ ਸ਼ਾਂਤੀ ਦੀ ਅਪੀਲ ਤਾਂ ਕਰਾਂ ਜੇ ਮਹਾਰਾਜ ਦੀ ਬੇਅਦਬੀ ਨਾ ਹੋਈ ਹੋਵੇ, ਜੇ ਸਾਡੇ ਨੌਜਵਾਨ ਨਾ ਮਰਨ, ਮੈਂ ਸੱਚ ਬੋਲਣੋਂ ਹਟ ਜਾਵਾਂ। ਜੇ ਤੁਸੀਂ ਚਾਹੁੰਦੇ ਜੇ ਮੈਂ ਸੱਚ ਨਾ ਬੋਲਾਂ ਤੇ ਸ਼ਾਂਤੀ ਦੀ ਅਪੀਲ ਤੇ ਉੱਥੇ ਹੋ ਸਕਦੀ ਹੈ। ਤੇ ਜਿੱਥੇ ਸ਼ਾਂਤੀ ਹੋਵੇ ਨਾ ਉੱਥੇ ਮੈਂ ਸ਼ਾਂਤੀ ਦੀਆਂ ਅਪੀਲਾਂ ਕਰੀ ਜਾਵਾਂ। ਮੈਂ ਨਹੀਂ ਇਹ ਕੰਮ ਕਰ ਸਕਦਾ, ਝੂਠ ਮੇਰੇ ਕੋਲ ਬੋਲਣਾ ਨਹੀਂ ਆਉਂਦਾ। ਇਸ ਤੋਂ ਅਗਰ ਗੁਰੂ ਦੀ ਬੇਅਦਬੀ ਜਿਹੜੀ ਹੋਈ ਹੈ 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਤੁਸੀਂ ਹੁਣ ਫਲੈਸ਼ ਹੋ ਕੇ ਸਾਹਮਣੇ ਆ ਰਹੇ ਗੁਰੂ ਦੀ ਸੇਵਾ ਸਿੱਖ ਕੌਮ ਵਾਸਤੇ, ਤੁਸੀਂ ਕੀ ਐਫਰਟਸ ਕਰੋਗੇ? ਦੇਖੋ, ਅਸੀਂ ਤੇ ਇਹ ਕਿਹਾ ਵਾ ਵੀ ਬੇਅਦਬੀ ਜਿੱਥੇ ਹੁੰਦੀ ਹੈ ਸਿੱਖਾਂ ਨੂੰ ਪਹੁੰਚ ਕੇ ਆਪ ਹੱਕ ਲੈਣਾ ਪੈਣਾ ਹੈ। ਕਿਸੇ ਦੇ ਉੱਤੇ ਓਟ ਨਹੀਂ ਰੱਖਣ ਦੀ ਲੋੜ, ਨਾ ਪ੍ਰਸ਼ਾਸਨ ਤੇ ਨਾ। 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਇਹਦੇ ਵਾਸਤੇ ਕੀ ਐਫਰਟਸ ਹੈ ਤੁਹਾਡੇ? ਉਹੀ ਦੱਸ ਰਹੇ ਆ ਬਾਰ-ਬਾਰ ਵੀ ਇੱਥੇ ਆਏ ਆ, ਸਟੇਜ ਤੋਂ ਦੱਸਾਂਗੇ ਕੀ ਹੈ। ਇਸ ਤੋਂ ਬਾਅਦ ਤੁਹਾਡਾ ਕੀ ਸੰਘਰਸ਼ ਹੋਊਗਾ? ਸਟੇਜ ਤੋਂ ਦੱਸ ਦਿਆਂਗੇ ਸਰ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰ ਆ ਜਿਹੜੀ ਭਾਈ ਅਮਰਤਪਾਲ ਸਿੰਘ ਜਾਂਦੇ ਨਜ਼ਰ ਆ ਰਹੇ ਨੇ। ਤਾਂ ਇਸ ਦੇ ਵਿੱਚ ਅਮਰਤਪਾਲ ਸਿੰਘ ਨੂੰ ਪੁੱਛਿਆ ਗਿਆ ਕਿ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਪਰ ਅਮਰਤਪਾਲ ਸਿੰਘ ਦਾ ਕਹਿਣਾ ਸੀ ਕਿ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਜੇਕਰ ਸਾਡੇ ਪਿਓ ਦੀ ਪੱਗ ਆ ਜਿਹੜੀ ਉਹ ਗਲੀਆਂ ਦੇ ਵਿੱਚ ਨਾ ਰੋਲੀ ਗਈ ਹੋਵੇ। ਤਾਂ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਕਿ ਪਿਛਲੇ 7 ਸਾਲਾਂ ਤੋਂ ਬਹਿਮਲ ਕਲਾਂ ਦੀ ਧਰਤੀ ਤੇ ਜਿਹੜਾ ਮੋਰਚਾ ਲਗਾਇਆ ਗਿਆ ਉਸ ਦਾ ਇਨਸਾਫ ਜੇਕਰ ਦੇ ਦਿੱਤਾ ਜਾਂਦਾ। ਤਾਂ ਇਸ ਵਕਤ ਦੀ ਜਿਹੜੀ ਇਹ ਗੱਲਬਾਤ ਅਸੀਂ ਤੁਹਾਡੇ ਨਾਲ ਸਾਂਝੀ ਕਰੀ ਆ। ਭਾਈ ਅਮਰਤਪਾਲ ਸਿੰਘ ਬਹਿਮਲ ਕਲਾਂ ਦੀ ਧਰਤੀ ਤੇ ਪਹੁੰਚਿਆ, ਤਾਂ ਉਹਨਾਂ ਦੇ ਨਾਲ ਜਦੋਂ ਮੁਲਾਕਾਤ ਹੋਈ ਤਾਂ ਭਾਈ ਅਮਰਤਪਾਲ ਸਿੰਘ ਨੇ ਪੰਜਾਬ ਦੀ ਨੌਜਵਾਨੀ ਨੂੰ ਫੇਰ ਪੰਜਾਬ ਵੱਲ ਮੁੜਨ ਦੇ ਲਈ ਕਿਹਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅੱਜ ਪੂਰੇ ਦਿਨ ਦੇ ਲਈ ਬਹਿਮਲ ਕਲਾਂ ਦੀ ਧਰਤੀ ਤੋਂ ਦਿਖਾਉਂਦੇ ਰਵਾਂਗੇ।
ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ, ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ, ਹੁਣ ਅਸੀਂ ਕਰਨ ਲੱਗੇ ਆ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ। ਇਸ ਵਕਤ ਦੀ ਤਸਵੀਰ ਆ ਜਿਹੜੀ ਇੰਡੋਜ਼ ਟੀਵੀ ਤੋਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਭਾਈ ਅਮਰਤਪਾਲ ਸਿੰਘ ਪਹੁੰਚੇ ਨੇ, ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੇ ਜਿਹੜੀਆਂ ਇਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਤਸਵੀਰ ਦੇ ਵਿੱਚ ਬਹਿਮਲ ਕਲਾਂ ਦੀ ਧਰਤੀ ਤੇ ਅੱਜ ਜਿਹੜਾ ਕਿ ਇਨਸਾਫ ਦੇ ਮੋਰਚੇ ਦੇ ਲਈ, ਬੇਅਦਬੀ ਦੇ ਇਨਸਾਫ ਦੇ ਮੋਰਚੇ ਦੇ ਲਈ ਜਿਹੜੀ ਗੱਲ ਹੋਣੀ ਆ, ਤਾਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਭਾਈ ਸਾਹਿਬ, ਭਾਈ ਅਮਰਤਪਾਲ ਸਿੰਘ ਦੇ ਨਾਲ। ਇੱਥੇ ਸਮਾਗਮ ਸੀ ਗੁਰਦੁਆਰਾ ਟਿੱਬੀ ਸਾਹਿਬ ਵਿਖੇ, ਉੱਥੇ ਅਰਦਾਸ ਬੇਨਤੀ ਹੋਈ ਹੈ, ਤਾਂ ਇੱਥੇ ਹਾਜ਼ਰੀ ਭਰ ਰਹੇ ਹਾਂ। ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਉਹਨਾਂ ਦਾ ਅਸੀਂ ਕੋਈ ਇਨਸਾਫ ਨਹੀਂ ਮੰਗਦੇ, ਕਿਉਂਕਿ ਸ਼ਹੀਦਾਂ ਦਾ ਇਨਸਾਫ ਨਹੀਂ ਮੰਗੀਦਾ। ਉਹਨਾਂ ਨੇ ਆਪਣੀ ਜਾਨ ਗੁਰੂ ਦੇ ਲੇਖੇ ਲਾਈ ਹੈ। ਜਿਵੇਂ ਉਹਨਾਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਪ੍ਰੇਮ ਕੀਤਾ ਹੈ, ਹਰ ਇੱਕ ਸਿੱਖ ਨੂੰ ਇਹ ਅਪੀਲ ਹੈ ਕਿ ਉਹ ਗੁਰੂ ਨੂੰ ਇੰਨਾ ਪ੍ਰੇਮ ਕਰਨ ਵੀ ਜਦੋਂ ਗੁਰੂ ਦੇ ਉੱਤੇ ਕੋਈ ਉਂਗਲ ਚੁੱਕਦਾ ਹੈ ਉਸ ਮੌਕੇ ਦੇ ਉੱਤੇ ਫਿਰ ਤੁਸੀਂ ਨਹੀਂ ਵੇਖਣਾ ਵੀ ਕੌਣ ਹੈ ਕੌਣ ਨਹੀਂ ਹੈਗਾ। ਉਸ ਮੌਕੇ ਤੇ ਇਨਸਾਫ ਹੱਕ ਖਾਲਸੇ ਨੇ ਆਪ ਲੈਣਾ। ਇੱਕ ਇਲਜ਼ਾਮ ਲੱਗਦੇ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ, ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ ਸਿੰਘ ਸਾਹਿਬ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ, ਹੁਣ ਅਸੀਂ ਕਰਨ ਲੱਗੇ ਆ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ ਕੁੰਵਰ ਵਿਜੇ ਪ੍ਰਤਾਪ ਅੰਦਰ ਬੈਠੇ ਹੋਏ ਆ, ਕੋਈ ਸਵਾਲ ਨਹੀਂ ਕਰੋਗੇ? ਨਹੀਂ, ਦੇਖੋ ਆਪਾਂ ਕਿਸੇ ਪ੍ਰਸ਼ਾਸਨ ਦੇ ਬੰਦੇ ਨਾਲ ਸਾਡਾ ਕੋਈ ਸਵਾਲ ਨਹੀਂ ਹੈਗਾ। ਅਸੀਂ ਤੇ ਸਿੱਧੀ ਗੱਲ ਹੈ, ਸਿੱਖਾਂ ਨੂੰ ਇਹ ਕਹਿੰਦੇ ਆ ਵੀ ਮੋਰਚਿਆਂ 'ਚ ਕੁਝ ਨਿਕਲੇ ਨਾ ਨਿਕਲੇ, ਕੌਮ ਮਲਾਮਬੰਦ ਹੋਵੇ, ਆਪਣੇ ਹੱਕ ਆਪ ਲੈਣੇ ਸਿੱਖੀ। ਇੱਕ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਕਿਉਂਕਿ ਮੈਨੂੰ ਇਦਾਂ ਲੱਗਦਾ ਹੈਗਾ, ਜਾਂ ਮੈਨੂੰ ਕੀ ਬਾਕੀ ਸਾਰੇ ਪੱਤਰਕਾਰਾਂ ਨੂੰ ਵੀ ਇਹ ਲੱਗਦਾ ਹੈਗਾ ਕਿ ਤੁਹਾਡੇ ਨਾਂ ਦੇ ਉੱਤੇ 2 ਧਿਰਾਂ ਬਣ ਗਈਆਂ ਨੇ, ਵੰਡੇ ਗਏ ਨੇ। ਨਹੀਂ, ਮੈਂ ਸ਼ਾਂਤੀ ਦੀ ਅਪੀਲ ਤਾਂ ਕਰਾਂ ਜੇ ਮਹਾਰਾਜ ਦੀ ਬੇਅਦਬੀ ਨਾ ਹੋਈ ਹੋਵੇ, ਜੇ ਸਾਡੇ ਨੌਜਵਾਨ ਨਾ ਮਰਨ, ਮੈਂ ਸੱਚ ਬੋਲਣੋਂ ਹਟ ਜਾਵਾਂ। ਜੇ ਤੁਸੀਂ ਚਾਹੁੰਦੇ ਜੇ ਮੈਂ ਸੱਚ ਨਾ ਬੋਲਾਂ ਤੇ ਸ਼ਾਂਤੀ ਦੀ ਅਪੀਲ ਤੇ ਉੱਥੇ ਹੋ ਸਕਦੀ ਹੈ। ਤੇ ਜਿੱਥੇ ਸ਼ਾਂਤੀ ਹੋਵੇ ਨਾ, ਉੱਥੇ ਮੈਂ ਸ਼ਾਂਤੀ ਦੀਆਂ ਅਪੀਲਾਂ ਕਰੀ ਜਾਵਾਂ। ਮੈਂ ਨਹੀਂ ਇਹ ਕੰਮ ਕਰ ਸਕਦਾ, ਝੂਠ ਮੇਰੇ ਕੋਲ ਬੋਲਣਾ ਨਹੀਂ ਆਉਂਦਾ। ਇਸ ਤੋਂ ਅਗਰ ਗੁਰੂ ਦੀ ਬੇਅਦਬੀ ਜਿਹੜੀ ਹੋਈ ਹੈ, 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਤੁਸੀਂ ਹੁਣ ਫਲੈਸ਼ ਹੋ ਕੇ ਸਾਹਮਣੇ ਆ ਰਹੇ ਗੁਰੂ ਦੀ ਸੇਵਾ 'ਚ ਸਿੱਖ ਕੌਮ ਵਾਸਤੇ, ਤੁਸੀਂ ਕੀ ਐਫਰਟਸ ਕਰੋਗੇ? ਦੇਖੋ, ਅਸੀਂ ਤੇ ਇਹ ਕਿਹਾ ਵਾ ਵੀ ਬੇਅਦਬੀ ਜਿੱਥੇ ਹੁੰਦੀ ਹੈ ਸਿੱਖਾਂ ਨੂੰ ਪਹੁੰਚ ਕੇ ਆਪ ਹੱਕ ਲੈਣਾ ਪੈਣਾ ਹੈ। ਕਿਸੇ ਦੇ ਉੱਤੇ ਓਟ ਨਹੀਂ ਰੱਖਣ ਦੀ ਲੋੜ, ਨਾ ਪ੍ਰਸ਼ਾਸਨ ਤੇ ਨਾ। 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਇਹਦੇ ਵਾਸਤੇ ਕੀ ਐਫਰਟਸ ਹੈ ਤੁਹਾਡੇ? ਉਹੀ ਦੱਸ ਰਹੇ ਆ ਬਾਰ-ਬਾਰ ਵੀ ਇੱਥੇ ਆਏ ਆ, ਸਟੇਜ ਤੋਂ ਦੱਸਾਂਗੇ ਕੀ ਹੈ। ਇਸ ਤੋਂ ਬਾਅਦ ਤੁਹਾਡਾ ਕੀ ਸੰਘਰਸ਼ ਹੋਊਗਾ? ਸਟੇਜ ਤੋਂ ਦੱਸ ਦਿਆਂਗੇ ਸਰ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰ ਆ ਜਿਹੜੀ ਭਾਈ ਅਮਰਤਪਾਲ ਸਿੰਘ ਜਾਂਦੇ ਨਜ਼ਰ ਆ ਰਹੇ ਨੇ। ਤਾਂ ਇਸ ਦੇ ਵਿੱਚ ਅਮਰਤਪਾਲ ਸਿੰਘ ਨੂੰ ਪੁੱਛਿਆ ਗਿਆ ਕਿ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਪਰ ਅਮਰਤਪਾਲ ਸਿੰਘ ਦਾ ਕਹਿਣਾ ਸੀ ਕਿ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਜੇਕਰ ਸਾਡੇ ਪਿਓ ਦੀ ਪੱਗ ਆ ਜਿਹੜੀ ਉਹ ਗਲੀਆਂ ਦੇ ਵਿੱਚ ਨਾ ਰੋਲੀ ਗਈ ਹੋਵੇ। ਤਾਂ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਕਿ ਪਿਛਲੇ 7 ਸਾਲਾਂ ਤੋਂ ਬਹਿਮਲ ਕਲਾਂ ਦੀ ਧਰਤੀ ਤੇ ਜਿਹੜਾ ਮੋਰਚਾ ਲਗਾਇਆ ਗਿਆ ਉਸ ਦਾ ਇਨਸਾਫ ਜੇਕਰ ਦੇ ਦਿੱਤਾ ਜਾਂਦਾ। ਤਾਂ ਇਸ ਵਕਤ ਦੀ ਜਿਹੜੀ ਇਹ ਗੱਲਬਾਤ ਅਸੀਂ ਤੁਹਾਡੇ ਨਾਲ ਸਾਂਝੀ ਕਰੀ ਆ। ਭਾਈ ਅਮਰਤਪਾਲ ਸਿੰਘ ਬਹਿਮਲ ਕਲਾਂ ਦੀ ਧਰਤੀ ਤੇ ਪਹੁੰਚਿਆ, ਤਾਂ ਉਹਨਾਂ ਦੇ ਨਾਲ ਜਦੋਂ ਮੁਲਾਕਾਤ ਹੋਈ ਤਾਂ ਭਾਈ ਅਮਰਤਪਾਲ ਸਿੰਘ ਨੇ ਪੰਜਾਬ ਦੀ ਨੌਜਵਾਨੀ ਨੂੰ ਫੇਰ ਪੰਜਾਬ ਵੱਲ ਮੁੜਨ ਦੇ ਲਈ ਕਿਹਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅੱਜ ਪੂਰੇ ਦਿਨ ਦੇ ਲਈ ਬਹਿਮਲ ਕਲਾਂ ਦੀ ਧਰਤੀ ਤੋਂ ਦਿਖਾਉਂਦੇ ਰਵਾਂਗੇ।
ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ ਜਾਂ ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ ਹੁਣ ਅਸੀਂ ਕਰਨ ਲੱਗੇ ਆ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ। ਇਸ ਵਕਤ ਦੀ ਤਸਵੀਰ ਆ ਜਿਹੜੀ ਇੰਡੋਜ਼ ਟੀਵੀ ਤੋਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਭਾਈ ਅਮਰਤਪਾਲ ਸਿੰਘ ਪਹੁੰਚੇ ਨੇ, ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੇ ਜਿਹੜੀਆਂ ਇਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਤਸਵੀਰ ਦੇ ਵਿੱਚ ਬਹਿਮਲ ਕਲਾਂ ਦੀ ਧਰਤੀ ਤੇ ਅੱਜ ਜਿਹੜਾ ਕਿ ਇਨਸਾਫ ਦੇ ਮੋਰਚੇ ਦੇ ਲਈ, ਬੇਅਦਬੀ ਦੇ ਇਨਸਾਫ ਦੇ ਮੋਰਚੇ ਦੇ ਲਈ ਜਿਹੜੀ ਗੱਲ ਹੋਣੀ ਆ, ਤਾਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਭਾਈ ਸਾਹਿਬ, ਭਾਈ ਅਮਰਤਪਾਲ ਸਿੰਘ ਦੇ ਨਾਲ। ਇੱਥੇ ਸਮਾਗਮ ਸੀ ਗੁਰਦੁਆਰਾ ਟਿੱਬੀ ਸਾਹਿਬ ਵਿਖੇ, ਉੱਥੇ ਅਰਦਾਸ ਬੇਨਤੀ ਹੋਈ ਹੈ, ਤਾਂ ਇੱਥੇ ਹਾਜ਼ਰੀ ਭਰ ਰਹੇ ਹਾਂ। ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਉਹਨਾਂ ਦਾ ਅਸੀਂ ਕੋਈ ਇਨਸਾਫ ਨਹੀਂ ਮੰਗਦੇ, ਕਿਉਂਕਿ ਸ਼ਹੀਦਾਂ ਦਾ ਇਨਸਾਫ ਨਹੀਂ ਮੰਗੀਦਾ। ਉਹਨਾਂ ਨੇ ਆਪਣੀ ਜਾਨ ਗੁਰੂ ਦੇ ਲੇਖੇ ਲਾਈ ਹੈ। ਜਿਵੇਂ ਉਹਨਾਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਪ੍ਰੇਮ ਕੀਤਾ, ਹਰ ਇੱਕ ਸਿੱਖ ਨੂੰ ਇਹ ਅਪੀਲ ਹੈ ਕਿ ਉਹ ਗੁਰੂ ਨੂੰ ਇੰਨਾ ਪ੍ਰੇਮ ਕਰਨ ਵੀ ਜਦੋਂ ਗੁਰੂ ਦੇ ਉੱਤੇ ਕੋਈ ਉਂਗਲ ਚੁੱਕਦਾ ਉਸ ਮੌਕੇ ਦੇ ਉੱਤੇ ਫਿਰ ਤੁਸੀਂ ਨਹੀਂ ਵੇਖਣਾ ਵੀ ਕੌਣ ਹੈ ਕੌਣ ਨਹੀਂ ਹੈਗਾ। ਉਸ ਮੌਕੇ ਤੇ ਇਨਸਾਫ ਹੱਕ ਖਾਲਸੇ ਨੇ ਆਪ ਲੈਣਾ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ ਜਾਂ ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ ਸਿੰਘ ਸਾਹਿਬ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ ਹੁਣ ਅਸੀਂ ਕਰਨ ਲੱਗੇ ਆ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ ਕੁੰਵਰ ਵਿਜੇ ਪ੍ਰਤਾਪ ਅੰਦਰ ਬੈਠੇ ਹੋਏ ਆ, ਕੋਈ ਸਵਾਲ ਨਹੀਂ ਕਰੋਗੇ? ਨਹੀਂ, ਦੇਖੋ ਆਪਾਂ ਕਿਸੇ ਪ੍ਰਸ਼ਾਸਨ ਦੇ ਬੰਦੇ ਨਾਲ ਸਾਡਾ ਕੋਈ ਸਵਾਲ ਨਹੀਂ ਹੈਗਾ। ਅਸੀਂ ਤਾਂ ਸਿੱਧੀ ਗੱਲ ਹੈ ਸਿੱਖਾਂ ਨੂੰ ਇਹ ਕਹਿੰਦੇ ਆ ਵੀ ਮੋਰਚਿਆਂ 'ਚ ਕੁਝ ਨਿਕਲੇ ਨਾ ਨਿਕਲੇ, ਕੌਮ ਲਾਮਬੰਦ ਹੋਵੇ, ਆਪਣੇ ਹੱਕ ਆਪ ਲੈਣੇ ਸਿੱਖੀ। ਇੱਕ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਕਿਉਂਕਿ ਮੈਨੂੰ ਇਦਾਂ ਲੱਗਦਾ ਹੈਗਾ, ਜਾਂ ਮੈਨੂੰ ਕੀ ਬਾਕੀ ਸਾਰੇ ਪੱਤਰਕਾਰਾਂ ਨੂੰ ਵੀ ਇਹ ਲੱਗਦਾ ਹੈਗਾ ਕਿ ਤੁਹਾਡੇ ਨਾਂ ਦੇ ਉੱਤੇ 2 ਧਿਰਾਂ ਬਣ ਗਈਆਂ ਨੇ, ਵੰਡੇ ਗਏ ਨੇ ਲੋਕ। ਨਹੀਂ, ਮੈਂ ਸ਼ਾਂਤੀ ਦੀ ਅਪੀਲ ਤਾਂ ਕਰਾਂ ਜੇ ਮਹਾਰਾਜ ਦੀ ਬੇਅਦਬੀ ਨਾ ਹੋਈ ਹੋਵੇ, ਜੇ ਸਾਡੇ ਨੌਜਵਾਨ ਨਾ ਮਰਨ, ਮੈਂ ਸੱਚ ਬੋਲਣੋਂ ਹਟ ਜਾਵਾਂ। ਜੇ ਤੁਸੀਂ ਚਾਹੁੰਦੇ ਜੇ ਮੈਂ ਸੱਚ ਨਾ ਬੋਲਾਂ ਤੇ ਸ਼ਾਂਤੀ ਦੀ ਅਪੀਲ ਤੇ ਉੱਥੇ ਹੋ ਸਕਦੀ ਹੈ। ਤੇ ਜਿੱਥੇ ਸ਼ਾਂਤੀ ਹੋਵੇ ਨਾ ਉੱਥੇ ਮੈਂ ਵੀ ਸ਼ਾਂਤੀ ਦੀਆਂ ਅਪੀਲਾਂ ਕਰੀ ਜਾਵਾਂ। ਮੈਂ ਨਹੀਂ ਇਹ ਕੰਮ ਕਰ ਸਕਦਾ, ਝੂਠ ਮੇਰੇ ਕੋਲ ਬੋਲਣੀ ਆਉਂਦਾ। ਇਸ ਤੋਂ ਅਗਲਾ ਗੁਰੂ ਦੀ ਬੇਅਦਬੀ ਜਿਹੜੀ ਹੋਈ ਹੈ, 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ। ਤੁਸੀਂ ਹੁਣ ਫਲੈਸ਼ ਹੋ ਕੇ ਸਾਹਮਣੇ ਆ ਰਹੇ ਗੁਰੂ ਦੀ ਸੇਵਾ 'ਚ ਸਿੱਖ ਕੌਮ ਵਾਸਤੇ, ਤੁਸੀਂ ਕੀ ਐਫਰਟਸ ਕਰੋਗੇ? ਦੇਖੋ, ਅਸੀਂ ਤੇ ਇਹ ਕਿਹਾ ਵਾ ਵੀ ਬੇਅਦਬੀ ਜਿੱਥੇ ਹੁੰਦੀ ਹੈ ਸਿੱਖਾਂ ਨੂੰ ਪਹੁੰਚ ਕੇ ਆਪ ਹੱਕ ਲੈਣਾ ਪੈਣਾ। ਕਿਸੇ ਦੇ ਉੱਤੇ ਓਟ ਨਹੀਂ ਰੱਖਣ ਦੀ ਲੋੜ, ਨਾ ਪ੍ਰਸ਼ਾਸਨ ਤੇ ਨਾ ਕਿਸੇ। 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਇਹਦੇ ਵਾਸਤੇ ਕੀ ਐਫਰਟਸ ਹੈ ਤੁਹਾਡੇ? ਉਹੀ ਦੱਸ ਰਹੇ ਆ ਬਾਰ-ਬਾਰ ਵੀ ਇੱਥੇ ਆਏ ਆ, ਸਟੇਜ ਤੋਂ ਦੱਸਾਂਗੇ ਕੀ ਹੈ। ਇਸ ਤੋਂ ਬਾਅਦ ਤੁਹਾਡਾ ਕੀ ਸੰਘਰਸ਼ ਹੋਊਗਾ? ਸਟੇਜ ਤੋਂ ਦੱਸ ਦਿਆਂਗੇ ਸਰ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰ ਆ ਜਿਹੜੀ ਭਾਈ ਅਮਰਤਪਾਲ ਸਿੰਘ ਜਾਂਦੇ ਨਜ਼ਰ ਆ ਰਹੇ ਨੇ। ਤਾਂ ਇਸ ਦੇ ਵਿੱਚ ਅਮਰਤਪਾਲ ਸਿੰਘ ਨੂੰ ਪੁੱਛਿਆ ਗਿਆ ਕਿ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਪਰ ਅਮਰਤਪਾਲ ਸਿੰਘ ਦਾ ਕਹਿਣਾ ਸੀ ਕਿ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਜੇਕਰ ਸਾਡੇ ਪਿਓ ਦੀ ਪੱਗ ਆ ਜਿਹੜੀ ਉਹ ਗਲੀਆਂ ਦੇ ਵਿੱਚ ਨਾ ਰੋਲੀ ਗਈ ਹੋਵੇ। ਤਾਂ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਕਿ ਪਿਛਲੇ 7 ਸਾਲਾਂ ਤੋਂ ਬਹਿਮਲ ਕਲਾਂ ਦੀ ਧਰਤੀ ਤੇ ਜਿਹੜਾ ਮੋਰਚਾ ਲਗਾਇਆ ਗਿਆ ਉਸ ਦਾ ਇਨਸਾਫ ਜੇਕਰ ਦੇ ਦਿੱਤਾ ਜਾਂਦਾ। ਤਾਂ ਇਸ ਵਕਤ ਦੀ ਜਿਹੜੀ ਇਹ ਗੱਲਬਾਤ ਅਸੀਂ ਤੁਹਾਡੇ ਨਾਲ ਸਾਂਝੀ ਕਰੀ ਆ। ਭਾਈ ਸਾਹਿਬ ਭਾਈ ਅਮਰਤਪਾਲ ਸਿੰਘ ਬਹਿਮਲ ਕਲਾਂ ਦੀ ਧਰਤੀ ਤੇ ਪਹੁੰਚਿਆ, ਤਾਂ ਉਹਨਾਂ ਦੇ ਨਾਲ ਜਦੋਂ ਮੁਲਾਕਾਤ ਹੋਈ ਤਾਂ ਭਾਈ ਸਾਹਿਬ ਭਾਈ ਅਮਰਤਪਾਲ ਸਿੰਘ ਨੇ ਪੰਜਾਬ ਦੀ ਨੌਜਵਾਨੀ ਨੂੰ ਫੇਰ ਪੰਜਾਬ ਵੱਲ ਮੁੜਨ ਦੇ ਲਈ ਕਿਹਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅੱਜ ਪੂਰੇ ਦਿਨ ਦੇ ਲਈ ਬਹਿਮਲ ਕਲਾਂ ਦੀ ਧਰਤੀ ਤੋਂ ਦਿਖਾਉਂਦੇ ਰਵਾਂਗੇ।
ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ ਜਾਂ ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ ਹੁਣ ਅਸੀਂ ਕਰਨ ਲੱਗੇ ਆ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ। ਇਸ ਵਕਤ ਦੀ ਤਸਵੀਰ ਆ ਜਿਹੜੀ ਇੰਡੋਜ਼ ਟੀਵੀ ਤੋਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਭਾਈ ਅਮਰਤਪਾਲ ਸਿੰਘ ਪਹੁੰਚੇ ਨੇ, ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੇ ਜਿਹੜੀਆਂ ਇਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਤਸਵੀਰ ਦੇ ਵਿੱਚ ਬਹਿਮਲ ਕਲਾਂ ਦੀ ਧਰਤੀ ਤੇ ਅੱਜ ਜਿਹੜਾ ਕਿ ਇਨਸਾਫ ਦੇ ਮੋਰਚੇ ਦੇ ਲਈ, ਬੇਅਦਬੀ ਦੇ ਇਨਸਾਫ ਦੇ ਮੋਰਚੇ ਦੇ ਲਈ ਜਿਹੜੀ ਗੱਲ ਹੋਣੀ ਆ, ਤਾਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਭਾਈ ਸਾਹਿਬ, ਭਾਈ ਅਮਰਤਪਾਲ ਸਿੰਘ ਦੇ ਨਾਲ। ਇੱਥੇ ਸਮਾਗਮ ਸੀ ਗੁਰਦੁਆਰਾ ਟਿੱਬੀ ਸਾਹਿਬ ਵਿਖੇ, ਉੱਥੇ ਅਰਦਾਸ ਬੇਨਤੀ ਹੋਈ ਹੈ, ਤਾਂ ਇੱਥੇ ਹਾਜ਼ਰੀ ਭਰ ਰਹੇ ਹਾਂ। ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਉਹਨਾਂ ਦਾ ਅਸੀਂ ਕੋਈ ਇਨਸਾਫ ਨਹੀਂ ਮੰਗਦੇ, ਕਿਉਂਕਿ ਸ਼ਹੀਦਾਂ ਦਾ ਇਨਸਾਫ ਨਹੀਂ ਮੰਗੀਦਾ। ਉਹਨਾਂ ਨੇ ਆਪਣੀ ਜਾਨ ਗੁਰੂ ਦੇ ਲੇਖੇ ਲਾਈ ਹੈ। ਜਿਵੇਂ ਉਹਨਾਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਪ੍ਰੇਮ ਕੀਤਾ, ਹਰ ਇੱਕ ਸਿੱਖ ਨੂੰ ਇਹ ਅਪੀਲ ਹੈ ਕਿ ਉਹ ਗੁਰੂ ਨੂੰ ਇੰਨਾ ਪ੍ਰੇਮ ਕਰਨ ਵੀ ਜਦੋਂ ਗੁਰੂ ਦੇ ਉੱਤੇ ਕੋਈ ਉਂਗਲ ਚੁੱਕਦਾ ਉਸ ਮੌਕੇ ਦੇ ਉੱਤੇ ਫਿਰ ਤੁਸੀਂ ਨਹੀਂ ਵੇਖਣਾ ਵੀ ਕੌਣ ਹੈ ਕੌਣ ਨਹੀਂ ਹੈਗਾ। ਉਸ ਮੌਕੇ ਤੇ ਇਨਸਾਫ ਹੱਕ ਖਾਲਸੇ ਨੇ ਆਪ ਲੈਣਾ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ ਜਾਂ ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ ਸਿੰਘ ਸਾਹਿਬ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ ਹੁਣ ਅਸੀਂ ਕਰਨ ਲੱਗੇ ਆ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ ਕੁੰਵਰ ਵਿਜੇ ਪ੍ਰਤਾਪ ਅੰਦਰ ਬੈਠੇ ਹੋਏ ਆ, ਕੋਈ ਸਵਾਲ ਨਹੀਂ ਕਰੋਗੇ? ਨਹੀਂ, ਦੇਖੋ ਆਪਾਂ ਕਿਸੇ ਪ੍ਰਸ਼ਾਸਨ ਦੇ ਬੰਦੇ ਨਾਲ ਸਾਡਾ ਕੋਈ ਸਵਾਲ ਨਹੀਂ ਹੈਗਾ। ਅਸੀਂ ਤਾਂ ਸਿੱਧੀ ਗੱਲ ਹੈ ਸਿੱਖਾਂ ਨੂੰ ਇਹ ਕਹਿੰਦੇ ਆ ਵੀ ਮੋਰਚਿਆਂ 'ਚ ਕੁਝ ਨਿਕਲੇ ਨਾ ਨਿਕਲੇ, ਕੌਮ ਲਾਮਬੰਦ ਹੋਵੇ, ਆਪਣੇ ਹੱਕ ਆਪ ਲੈਣੇ ਸਿੱਖੀ। ਇੱਕ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਕਿਉਂਕਿ ਮੈਨੂੰ ਇਦਾਂ ਲੱਗਦਾ ਹੈਗਾ, ਜਾਂ ਮੈਨੂੰ ਕੀ ਬਾਕੀ ਸਾਰੇ ਪੱਤਰਕਾਰਾਂ ਨੂੰ ਵੀ ਇਹ ਲੱਗਦਾ ਹੈਗਾ ਕਿ ਤੁਹਾਡੇ ਨਾਂ ਦੇ ਉੱਤੇ 2 ਧਿਰਾਂ ਬਣ ਗਈਆਂ ਨੇ, ਵੰਡੇ ਗਏ ਨੇ ਲੋਕ। ਨਹੀਂ, ਮੈਂ ਸ਼ਾਂਤੀ ਦੀ ਅਪੀਲ ਤਾਂ ਕਰਾਂ ਜੇ ਮਹਾਰਾਜ ਦੀ ਬੇਅਦਬੀ ਨਾ ਹੋਈ ਹੋਵੇ, ਜੇ ਸਾਡੇ ਨੌਜਵਾਨ ਨਾ ਮਰਨ, ਮੈਂ ਸੱਚ ਬੋਲਣੋਂ ਹਟ ਜਾਵਾਂ। ਜੇ ਤੁਸੀਂ ਚਾਹੁੰਦੇ ਜੇ ਮੈਂ ਸੱਚ ਨਾ ਬੋਲਾਂ ਤੇ ਸ਼ਾਂਤੀ ਦੀ ਅਪੀਲ ਤੇ ਉੱਥੇ ਹੋ ਸਕਦੀ ਹੈ। ਤੇ ਜਿੱਥੇ ਸ਼ਾਂਤੀ ਹੋਵੇ ਨਾ ਉੱਥੇ ਮੈਂ ਵੀ ਸ਼ਾਂਤੀ ਦੀਆਂ ਅਪੀਲਾਂ ਕਰੀ ਜਾਵਾਂ। ਮੈਂ ਨਹੀਂ ਇਹ ਕੰਮ ਕਰ ਸਕਦਾ, ਝੂਠ ਮੇਰੇ ਕੋਲ ਬੋਲਣੀ ਆਉਂਦਾ। ਇਸ ਤੋਂ ਅਗਰ ਗੁਰੂ ਦੀ ਬੇਅਦਬੀ ਜਿਹੜੀ ਹੋਈ ਹੈ, 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਤੁਸੀਂ ਹੁਣ ਫਲੈਸ਼ ਹੋ ਕੇ ਸਾਹਮਣੇ ਆ ਰਹੇ ਗੁਰੂ ਦੀ ਸੇਵਾ 'ਚ ਸਿੱਖ ਕੌਮ ਵਾਸਤੇ, ਤੁਸੀਂ ਕੀ ਐਫਰਟਸ ਕਰੋਗੇ? ਦੇਖੋ, ਅਸੀਂ ਤੇ ਇਹ ਕਿਹਾ ਵਾ ਵੀ ਬੇਅਦਬੀ ਜਿੱਥੇ ਹੁੰਦੀ ਹੈ ਸਿੱਖਾਂ ਨੂੰ ਪਹੁੰਚ ਕੇ ਆਪ ਹੱਕ ਲੈਣਾ ਪੈਣਾ। ਕਿਸੇ ਦੇ ਉੱਤੇ ਓਟ ਨਹੀਂ ਰੱਖਣ ਦੀ ਲੋੜ, ਨਾ ਪ੍ਰਸ਼ਾਸਨ ਤੇ ਨਾ। 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਇਹਦੇ ਵਾਸਤੇ ਕੀ ਐਫਰਟਸ ਹੈ ਤੁਹਾਡੇ? ਉਹੀ ਦੱਸ ਰਹੇ ਆ ਬਾਰ-ਬਾਰ ਵੀ ਇੱਥੇ ਆਏ ਆ, ਸਟੇਜ ਤੋਂ ਦੱਸਾਂਗੇ ਕੀ ਹੈ। ਇਸ ਤੋਂ ਬਾਅਦ ਤੁਹਾਡਾ ਕੀ ਸੰਘਰਸ਼ ਹੋਊਗਾ? ਸਟੇਜ ਤੋਂ ਦੱਸ ਦਿਆਂਗੇ ਸਰ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰ ਆ ਜਿਹੜੀ ਭਾਈ ਅਮਰਤਪਾਲ ਸਿੰਘ ਜਾਂਦੇ ਨਜ਼ਰ ਆ ਰਹੇ ਨੇ। ਤਾਂ ਇਸ ਦੇ ਵਿੱਚ ਅਮਰਤਪਾਲ ਸਿੰਘ ਨੂੰ ਪੁੱਛਿਆ ਗਿਆ ਕਿ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਪਰ ਅਮਰਤਪਾਲ ਸਿੰਘ ਦਾ ਕਹਿਣਾ ਸੀ ਕਿ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਜੇਕਰ ਸਾਡੇ ਪਿਓ ਦੀ ਪੱਗ ਆ ਜਿਹੜੀ ਉਹ ਗਲੀਆਂ ਦੇ ਵਿੱਚ ਨਾ ਰੋਲੀ ਗਈ ਹੋਵੇ। ਤਾਂ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਕਿ ਪਿਛਲੇ 7 ਸਾਲਾਂ ਤੋਂ ਬਹਿਮਲ ਕਲਾਂ ਦੀ ਧਰਤੀ ਤੇ ਜਿਹੜਾ ਮੋਰਚਾ ਲਗਾਇਆ ਗਿਆ ਉਸ ਦਾ ਇਨਸਾਫ ਜੇਕਰ ਦੇ ਦਿੱਤਾ ਜਾਂਦਾ। ਤਾਂ ਇਸ ਵਕਤ ਦੀ ਜਿਹੜੀ ਇਹ ਗੱਲਬਾਤ ਅਸੀਂ ਤੁਹਾਡੇ ਨਾਲ ਸਾਂਝੀ ਕਰੀ ਆ। ਭਾਈ ਸਾਹਿਬ ਭਾਈ ਅਮਰਤਪਾਲ ਸਿੰਘ ਬਹਿਮਲ ਕਲਾਂ ਦੀ ਧਰਤੀ ਤੇ ਪਹੁੰਚਿਆ, ਤਾਂ ਉਹਨਾਂ ਦੇ ਨਾਲ ਜਦੋਂ ਮੁਲਾਕਾਤ ਹੋਈ ਤਾਂ ਭਾਈ ਸਾਹਿਬ ਭਾਈ ਅਮਰਤਪਾਲ ਸਿੰਘ ਨੇ ਪੰਜਾਬ ਦੀ ਨੌਜਵਾਨੀ ਨੂੰ ਫੇਰ ਪੰਜਾਬ ਵੱਲ ਮੁੜਨ ਦੇ ਲਈ ਕਿਹਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅੱਜ ਪੂਰੇ ਦਿਨ ਦੇ ਲਈ ਬਹਿਮਲ ਕਲਾਂ ਦੀ ਧਰਤੀ ਤੋਂ ਦਿਖਾਉਂਦੇ ਰਵਾਂਗੇ।
ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ ਜਾਂ ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ, ਹੁਣ ਅਸੀਂ ਕਰਨ ਲੱਗੇ ਆ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ। ਇਸ ਵਕਤ ਦੀ ਤਸਵੀਰ ਆ ਜਿਹੜੀ ਇੰਡੋਜ਼ ਟੀਵੀ ਤੋਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਭਾਈ ਅਮਰਤਪਾਲ ਸਿੰਘ ਪਹੁੰਚੇ ਨੇ, ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੇ ਜਿਹੜੀਆਂ ਇਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਤਸਵੀਰ ਦੇ ਵਿੱਚ ਬਹਿਮਲ ਕਲਾਂ ਦੀ ਧਰਤੀ ਤੇ ਅੱਜ ਜਿਹੜਾ ਕਿ ਇਨਸਾਫ ਦੇ ਮੋਰਚੇ ਦੇ ਲਈ, ਬੇਅਦਬੀ ਦੇ ਇਨਸਾਫ ਦੇ ਮੋਰਚੇ ਦੇ ਲਈ ਜਿਹੜੀ ਗੱਲ ਹੋਣੀ ਆ, ਤਾਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਭਾਈ ਸਾਹਿਬ, ਭਾਈ ਅਮਰਤਪਾਲ ਸਿੰਘ ਦੇ ਨਾਲ। ਇੱਥੇ ਸਮਾਗਮ ਸੀ ਗੁਰਦੁਆਰਾ ਟਿੱਬੀ ਸਾਹਿਬ ਵਿਖੇ, ਉੱਥੇ ਅਰਦਾਸ ਬੇਨਤੀ ਹੋਈ ਹੈ, ਇੱਥੇ ਹਾਜ਼ਰੀ ਭਰ ਰਹੇ ਹਾਂ। ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਉਹਨਾਂ ਦਾ ਅਸੀਂ ਕੋਈ ਇਨਸਾਫ ਨਹੀਂ ਮੰਗਦੇ, ਕਿਉਂਕਿ ਸ਼ਹੀਦਾਂ ਦਾ ਇਨਸਾਫ ਨਹੀਂ ਮੰਗੀਦਾ। ਉਹਨਾਂ ਨੇ ਆਪਣੀ ਜਾਨ ਗੁਰੂ ਦੇ ਲੇਖੇ ਲਾਈ ਹੈ। ਜਿਵੇਂ ਉਹਨਾਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਪ੍ਰੇਮ ਕੀਤਾ, ਹਰ ਇੱਕ ਸਿੱਖ ਨੂੰ ਇਹ ਅਪੀਲ ਹੈ ਕਿ ਉਹ ਗੁਰੂ ਨੂੰ ਇੰਨਾ ਪ੍ਰੇਮ ਕਰਨ ਵੀ ਜਦੋਂ ਗੁਰੂ ਦੇ ਉੱਤੇ ਕੋਈ ਉਂਗਲ ਚੁੱਕਦਾ ਉਸ ਮੌਕੇ ਦੇ ਉੱਤੇ ਫਿਰ ਤੁਸੀਂ ਨਹੀਂ ਵੇਖਣਾ ਵੀ ਕੌਣ ਹੈ ਕੌਣ ਨਹੀਂ ਹੈਗਾ। ਉਸ ਮੌਕੇ ਤੇ ਇਨਸਾਫ ਹੱਕ ਖਾਲਸੇ ਨੇ ਆਪ ਲੈਣਾ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ ਜਾਂ ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ ਸਿੰਘ ਸਾਹਿਬ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ, ਹੁਣ ਅਸੀਂ ਕਰਨ ਲੱਗੇ ਆ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ ਕੁੰਵਰ ਵਿਜੇ ਪ੍ਰਤਾਪ ਅੰਦਰ ਬੈਠੇ ਹੋਏ ਆ, ਕੋਈ ਸਵਾਲ ਨਹੀਂ ਕਰੋਗੇ? ਨਹੀਂ, ਦੇਖੋ ਆਪਾਂ ਕਿਸੇ ਪ੍ਰਸ਼ਾਸਨ ਦੇ ਬੰਦੇ ਨਾਲ ਸਾਡਾ ਕੋਈ ਸਵਾਲ ਨਹੀਂ ਹੈਗਾ। ਅਸੀਂ ਤਾਂ ਸਿੱਧੀ ਗੱਲ ਹੈ, ਸਿੱਖਾਂ ਨੂੰ ਇਹ ਕਹਿੰਦੇ ਆ ਵੀ ਮੋਰਚਿਆਂ 'ਚ ਕੁਝ ਨਿਕਲੇ ਨਾ ਨਿਕਲੇ, ਕੌਮ ਲਾਮਬੰਦ ਹੋਵੇ, ਆਪਣੇ ਹੱਕ ਆਪ ਲੈਣੇ ਸਿੱਖੀ। ਇੱਕ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਕਿਉਂਕਿ ਮੈਨੂੰ ਇਦਾਂ ਲੱਗਦਾ ਹੈਗਾ, ਜਾਂ ਮੈਨੂੰ ਕੀ ਬਾਕੀ ਸਾਰੇ ਪੱਤਰਕਾਰਾਂ ਨੂੰ ਵੀ ਇਹ ਲੱਗਦਾ ਹੈਗਾ ਕਿ ਤੁਹਾਡੇ ਨਾਂ ਦੇ ਉੱਤੇ 2 ਧਿਰਾਂ ਬਣ ਗਈਆਂ ਨੇ, ਵੰਡੇ ਗਏ ਨੇ ਲੋਕ। ਨਹੀਂ, ਮੈਂ ਸ਼ਾਂਤੀ ਦੀ ਅਪੀਲ ਤਾਂ ਕਰਾਂ ਜੇ ਮਹਾਰਾਜ ਦੀ ਬੇਅਦਬੀ ਨਾ ਹੋਈ ਹੋਵੇ, ਜੇ ਸਾਡੇ ਨੌਜਵਾਨ ਨਾ ਮਰਨ, ਮੈਂ ਸੱਚ ਬੋਲਣੋਂ ਹਟ ਜਾਵਾਂ। ਜੇ ਤੁਸੀਂ ਚਾਹੁੰਦੇ ਜੇ ਮੈਂ ਸੱਚ ਨਾ ਬੋਲਾਂ ਤੇ ਸ਼ਾਂਤੀ ਦੀ ਅਪੀਲ ਤੇ ਉੱਥੇ ਹੋ ਸਕਦੀ ਹੈ। ਤੇ ਜਿੱਥੇ ਸ਼ਾਂਤੀ ਹੋਵੇ ਨਾ, ਉੱਥੇ ਮੈਂ ਵੀ ਸ਼ਾਂਤੀ ਦੀਆਂ ਅਪੀਲਾਂ ਕਰੀ ਜਾਵਾਂ। ਮੈਂ ਨਹੀਂ ਇਹ ਕੰਮ ਕਰ ਸਕਦਾ, ਝੂਠ ਮੇਰੇ ਕੋਲ ਬੋਲਣ ਨਹੀਂ ਆਉਂਦਾ। ਇਸ ਤੋਂ ਅਗਰ ਗੁਰੂ ਦੀ ਬੇਅਦਬੀ ਜਿਹੜੀ ਹੋਈ ਹੈ, 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਤੁਸੀਂ ਹੁਣ ਫਲੈਸ਼ ਹੋ ਕੇ ਸਾਹਮਣੇ ਆ ਰਹੇ ਗੁਰੂ ਦੀ ਸੇਵਾ 'ਚ ਸਿੱਖ ਕੌਮ ਵਾਸਤੇ, ਤੁਸੀਂ ਕੀ ਐਫਰਟਸ ਕਰੋਗੇ? ਦੇਖੋ, ਅਸੀਂ ਤੇ ਇਹ ਕਿਹਾ ਵਾ ਵੀ ਬੇਅਦਬੀ ਜਿੱਥੇ ਹੁੰਦੀ ਹੈ ਸਿੱਖਾਂ ਨੂੰ ਪਹੁੰਚ ਕੇ ਆਪ ਹੱਕ ਲੈਣਾ ਪੈਣਾ ਹੈ। ਕਿਸੇ ਦੇ ਉੱਤੇ ਓਟ ਨਹੀਂ ਰੱਖਣ ਦੀ ਲੋੜ, ਨਾ ਪ੍ਰਸ਼ਾਸਨ ਤੇ ਨਾ ਕਿਸੇ। 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਇਹਦੇ ਵਾਸਤੇ ਕੀ ਐਫਰਟਸ ਹੈ ਤੁਹਾਡੇ? ਉਹੀ ਦੱਸ ਰਹੇ ਆ ਬਾਰ-ਬਾਰ ਵੀ ਇੱਥੇ ਆਏ ਆ, ਸਟੇਜ ਤੋਂ ਦੱਸਾਂਗੇ ਕੀ ਹੈ। ਇਸ ਤੋਂ ਬਾਅਦ ਤੁਹਾਡਾ ਕੀ ਸੰਘਰਸ਼ ਹੋਊਗਾ? ਸਟੇਜ ਤੋਂ ਦੱਸ ਦਿਆਂਗੇ ਸਰ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰ ਆ ਜਿਹੜੀ ਭਾਈ ਅਮਰਤਪਾਲ ਸਿੰਘ ਜਾਂਦੇ ਨਜ਼ਰ ਆ ਰਹੇ ਨੇ। ਤਾਂ ਇਸ ਦੇ ਵਿੱਚ ਅਮਰਤਪਾਲ ਸਿੰਘ ਨੂੰ ਪੁੱਛਿਆ ਗਿਆ ਕਿ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਪਰ ਅਮਰਤਪਾਲ ਸਿੰਘ ਦਾ ਕਹਿਣਾ ਸੀ ਕਿ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਜੇਕਰ ਸਾਡੇ ਪਿਓ ਦੀ ਪੱਗ ਆ ਜਿਹੜੀ ਉਹ ਗਲੀਆਂ ਦੇ ਵਿੱਚ ਨਾ ਰੋਲੀ ਗਈ ਹੋਵੇ। ਤਾਂ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਕਿ ਪਿਛਲੇ 7 ਸਾਲਾਂ ਤੋਂ ਬਹਿਮਲ ਕਲਾਂ ਦੀ ਧਰਤੀ ਤੇ ਜਿਹੜਾ ਮੋਰਚਾ ਲਗਾਇਆ ਗਿਆ ਉਸ ਦਾ ਇਨਸਾਫ ਜੇਕਰ ਦੇ ਦਿੱਤਾ ਜਾਂਦਾ। ਤਾਂ ਇਸ ਵਕਤ ਦੀ ਜਿਹੜੀ ਇਹ ਗੱਲਬਾਤ ਅਸੀਂ ਤੁਹਾਡੇ ਨਾਲ ਸਾਂਝੀ ਕਰੀ ਆ। ਭਾਈ ਸਾਹਿਬ, ਭਾਈ ਅਮਰਤਪਾਲ ਸਿੰਘ ਬਹਿਮਲ ਕਲਾਂ ਦੀ ਧਰਤੀ ਤੇ ਪਹੁੰਚਿਆ, ਤਾਂ ਉਹਨਾਂ ਦੇ ਨਾਲ ਜਦੋਂ ਮੁਲਾਕਾਤ ਹੋਈ ਤਾਂ ਭਾਈ ਸਾਹਿਬ, ਭਾਈ ਅਮਰਤਪਾਲ ਸਿੰਘ ਨੇ ਪੰਜਾਬ ਦੀ ਨੌਜਵਾਨੀ ਨੂੰ ਫੇਰ ਪੰਜਾਬ ਵੱਲ ਮੁੜਨ ਦੇ ਲਈ ਕਿਹਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅੱਜ ਪੂਰੇ ਦਿਨ ਦੇ ਲਈ ਬਹਿਮਲ ਕਲਾਂ ਦੀ ਧਰਤੀ ਤੋਂ ਦਿਖਾਉਂਦੇ ਰਵਾਂਗੇ।
ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ ਜਾਂ ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ ਹੁਣ ਅਸੀਂ ਕਰਨ ਲੱਗੇ ਆ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ। ਇਸ ਵਕਤ ਦੀ ਤਸਵੀਰ ਆ ਜਿਹੜੀ ਇੰਡੋਜ਼ ਟੀਵੀ ਤੋਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਭਾਈ ਅਮਰਤਪਾਲ ਸਿੰਘ ਪਹੁੰਚੇ ਨੇ, ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੇ ਜਿਹੜੀਆਂ ਇਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਤਸਵੀਰ ਦੇ ਵਿੱਚ ਬਹਿਮਲ ਕਲਾਂ ਦੀ ਧਰਤੀ ਤੇ ਅੱਜ ਜਿਹੜਾ ਕਿ ਇਨਸਾਫ ਦੇ ਮੋਰਚੇ ਦੇ ਲਈ, ਬੇਅਦਬੀ ਦੇ ਇਨਸਾਫ ਦੇ ਮੋਰਚੇ ਦੇ ਲਈ ਜਿਹੜੀ ਗੱਲ ਹੋਣੀ ਆ, ਤਾਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਭਾਈ ਸਾਹਿਬ, ਭਾਈ ਅਮਰਤਪਾਲ ਸਿੰਘ ਦੇ ਨਾਲ। ਇੱਥੇ ਸਮਾਗਮ ਸੀ ਗੁਰਦੁਆਰਾ ਟਿੱਬੀ ਸਾਹਿਬ ਵਿਖੇ, ਉੱਥੇ ਅਰਦਾਸ ਬੇਨਤੀ ਹੋਈ ਹੈ, ਤਾਂ ਇੱਥੇ ਹਾਜ਼ਰੀ ਭਰ ਰਹੇ ਹਾਂ। ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਉਹਨਾਂ ਦਾ ਅਸੀਂ ਕੋਈ ਇਨਸਾਫ ਨਹੀਂ ਮੰਗਦੇ, ਕਿਉਂਕਿ ਸ਼ਹੀਦਾਂ ਦਾ ਇਨਸਾਫ ਨਹੀਂ ਮੰਗੀਦਾ। ਉਹਨਾਂ ਨੇ ਆਪਣੀ ਜਾਨ ਗੁਰੂ ਦੇ ਲੇਖੇ ਲਾਈ ਹੈ। ਜਿਵੇਂ ਉਹਨਾਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਪ੍ਰੇਮ ਕੀਤਾ, ਹਰ ਇੱਕ ਸਿੱਖ ਨੂੰ ਇਹ ਅਪੀਲ ਹੈ ਕਿ ਉਹ ਗੁਰੂ ਨੂੰ ਇੰਨਾ ਪ੍ਰੇਮ ਕਰਨ ਵੀ ਜਦੋਂ ਗੁਰੂ ਦੇ ਉੱਤੇ ਕੋਈ ਉਂਗਲ ਚੁੱਕਦਾ ਹੈ ਉਸ ਮੌਕੇ ਦੇ ਉੱਤੇ ਫਿਰ ਤੁਸੀਂ ਨਹੀਂ ਵੇਖਣਾ ਵੀ ਕੌਣ ਹੈ ਕੌਣ ਨਹੀਂ ਹੈਗਾ। ਉਸ ਮੌਕੇ ਤੇ ਇਨਸਾਫ ਹੱਕ ਖਾਲਸੇ ਨੇ ਆਪ ਲੈਣਾ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ ਜਾਂ ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ ਸਿੰਘ ਸਾਹਿਬ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ ਹੁਣ ਅਸੀਂ ਕਰਨ ਲੱਗੇ ਆ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ ਕੁੰਵਰ ਵਿਜੇ ਪ੍ਰਤਾਪ ਅੰਦਰ ਬੈਠੇ ਹੋਏ ਆ, ਕੋਈ ਸਵਾਲ ਨਹੀਂ ਕਰੋਗੇ? ਨਹੀਂ, ਦੇਖੋ ਆਪਾਂ ਕਿਸੇ ਪ੍ਰਸ਼ਾਸਨ ਦੇ ਬੰਦੇ ਨਾਲ ਸਾਡਾ ਕੋਈ ਸਵਾਲ ਨਹੀਂ ਹੈਗਾ। ਅਸੀਂ ਤਾਂ ਸਿੱਧੀ ਗੱਲ ਹੈ ਸਿੱਖਾਂ ਨੂੰ ਇਹ ਕਹਿੰਦੇ ਆ ਵੀ ਮੋਰਚਿਆਂ 'ਚ ਕੁਝ ਨਿਕਲੇ ਨਾ ਨਿਕਲੇ, ਕੌਮ ਲਾਮਬੰਦ ਹੋਵੇ, ਆਪਣੇ ਹੱਕ ਆਪ ਲੈਣੇ ਸਿੱਖੀ। ਇੱਕ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਕਿਉਂਕਿ ਮੈਨੂੰ ਇਦਾਂ ਲੱਗਦਾ ਹੈਗਾ, ਜਾਂ ਮੈਨੂੰ ਕੀ ਬਾਕੀ ਸਾਰੇ ਪੱਤਰਕਾਰਾਂ ਨੂੰ ਵੀ ਇਹ ਲੱਗਦਾ ਹੈਗਾ ਕਿ ਤੁਹਾਡੇ ਨਾਂ ਦੇ ਉੱਤੇ 2 ਧਿਰਾਂ ਬਣ ਗਈਆਂ ਨੇ, ਵੰਡੇ ਗਏ ਨੇ। ਨਹੀਂ, ਮੈਂ ਸ਼ਾਂਤੀ ਦੀ ਅਪੀਲ ਤਾਂ ਕਰਾਂ ਜੇ ਮਹਾਰਾਜ ਦੀ ਬੇਅਦਬੀ ਨਾ ਹੋਈ ਹੋਵੇ, ਜੇ ਸਾਡੇ ਨੌਜਵਾਨ ਨਾ ਮਰਨ, ਮੈਂ ਸੱਚ ਬੋਲਣੋਂ ਹਟ ਜਾਵਾਂ। ਜੇ ਤੁਸੀਂ ਚਾਹੁੰਦੇ ਜੇ ਮੈਂ ਸੱਚ ਨਾ ਬੋਲਾਂ ਤੇ ਸ਼ਾਂਤੀ ਦੀ ਅਪੀਲ ਤੇ ਉੱਥੇ ਹੋ ਸਕਦੀ ਹੈ। ਤੇ ਜਿੱਥੇ ਸ਼ਾਂਤੀ ਹੋਵੇ ਨਾ ਉੱਥੇ ਮੈਂ ਸ਼ਾਂਤੀ ਦੀਆਂ ਅਪੀਲਾਂ ਕਰੀ ਜਾਵਾਂ। ਮੈਂ ਨਹੀਂ ਇਹ ਕੰਮ ਕਰ ਸਕਦਾ, ਝੂਠ ਮੇਰੇ ਕੋਲ ਬੋਲਣ ਨਹੀਂ ਆਉਂਦਾ। ਇਸ ਤੋਂ ਅਗਲਾ ਗੁਰੂ ਦੀ ਬੇਅਦਬੀ ਜਿਹੜੀ ਹੋਈ ਹੈ, 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ। ਤੁਸੀਂ ਹੁਣ ਫਲੈਸ਼ ਹੋ ਕੇ ਸਾਹਮਣੇ ਆ ਰਹੇ ਗੁਰੂ ਦੀ ਸੇਵਾ 'ਚ ਸਿੱਖ ਕੌਮ ਵਾਸਤੇ, ਤੁਸੀਂ ਕੀ ਐਫਰਟਸ ਕਰੋਗੇ? ਦੇਖੋ, ਅਸੀਂ ਤੇ ਇਹ ਕਿਹਾ ਵਾ ਵੀ ਬੇਅਦਬੀ ਜਿੱਥੇ ਹੁੰਦੀ ਹੈ ਸਿੱਖਾਂ ਨੂੰ ਪਹੁੰਚ ਕੇ ਆਪ ਹੱਕ ਲੈਣਾ ਪੈਣਾ ਹੈ। ਕਿਸੇ ਦੇ ਉੱਤੇ ਓਟ ਨਹੀਂ ਰੱਖਣ ਦੀ ਲੋੜ, ਨਾ ਪ੍ਰਸ਼ਾਸਨ ਤੇ ਨਾ ਕਿਸੇ। 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਇਹਦੇ ਵਾਸਤੇ ਕੀ ਐਫਰਟਸ ਹੈ ਤੁਹਾਡੇ? ਉਹੀ ਦੱਸ ਰਹੇ ਆ ਬਾਰ-ਬਾਰ ਵੀ ਇੱਥੇ ਆਏ ਆ, ਸਟੇਜ ਤੋਂ ਦੱਸਾਂਗੇ ਕੀ ਹੈ। ਇਸ ਤੋਂ ਬਾਅਦ ਤੁਹਾਡਾ ਕੀ ਸੰਘਰਸ਼ ਹੋਊਗਾ? ਸਟੇਜ ਤੋਂ ਦੱਸ ਦਿਆਂਗੇ ਸਰ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰ ਆ ਜਿਹੜੀ ਭਾਈ ਅਮਰਤਪਾਲ ਸਿੰਘ ਜਾਂਦੇ ਨਜ਼ਰ ਆ ਰਹੇ ਨੇ। ਤਾਂ ਇਸ ਦੇ ਵਿੱਚ ਅਮਰਤਪਾਲ ਸਿੰਘ ਨੂੰ ਪੁੱਛਿਆ ਗਿਆ ਕਿ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਪਰ ਅਮਰਤਪਾਲ ਸਿੰਘ ਦਾ ਕਹਿਣਾ ਸੀ ਕਿ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਜੇਕਰ ਸਾਡੇ ਪਿਓ ਦੀ ਪੱਗ ਆ ਜਿਹੜੀ ਉਹ ਗਲੀਆਂ ਦੇ ਵਿੱਚ ਨਾ ਰੋਲੀ ਗਈ ਹੋਵੇ। ਤਾਂ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਕਿ ਪਿਛਲੇ 7 ਸਾਲਾਂ ਤੋਂ ਬਹਿਮਲ ਕਲਾਂ ਦੀ ਧਰਤੀ ਤੇ ਜਿਹੜਾ ਮੋਰਚਾ ਲਗਾਇਆ ਗਿਆ ਉਸ ਦਾ ਇਨਸਾਫ ਜੇਕਰ ਦੇ ਦਿੱਤਾ ਜਾਂਦਾ। ਤਾਂ ਇਸ ਵਕਤ ਦੀ ਜਿਹੜੀ ਇਹ ਗੱਲਬਾਤ ਅਸੀਂ ਤੁਹਾਡੇ ਨਾਲ ਸਾਂਝੀ ਕਰੀ ਆ। ਭਾਈ ਅਮਰਤਪਾਲ ਸਿੰਘ ਬਹਿਮਲ ਕਲਾਂ ਦੀ ਧਰਤੀ ਤੇ ਪਹੁੰਚਿਆ, ਤਾਂ ਉਹਨਾਂ ਦੇ ਨਾਲ ਜਦੋਂ ਮੁਲਾਕਾਤ ਹੋਈ ਤਾਂ ਭਾਈ ਅਮਰਤਪਾਲ ਸਿੰਘ ਨੇ ਪੰਜਾਬ ਦੀ ਨੌਜਵਾਨੀ ਨੂੰ ਫੇਰ ਪੰਜਾਬ ਵੱਲ ਮੁੜਨ ਦੇ ਲਈ ਕਿਹਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅੱਜ ਪੂਰੇ ਦਿਨ ਦੇ ਲਈ ਬਹਿਮਲ ਕਲਾਂ ਦੀ ਧਰਤੀ ਤੋਂ ਦਿਖਾਉਂਦੇ ਰਵਾਂਗੇ।
ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ ਜਾਂ ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ ਹੁਣ ਅਸੀਂ ਕਰਨ ਲੱਗੇ ਆ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ। ਇਸ ਵਕਤ ਦੀ ਤਸਵੀਰ ਆ ਜਿਹੜੀ ਇੰਡੋਜ਼ ਟੀਵੀ ਤੋਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਭਾਈ ਅਮਰਤਪਾਲ ਸਿੰਘ ਪਹੁੰਚੇ ਨੇ, ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੇ ਜਿਹੜੀਆਂ ਇਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਤਸਵੀਰ ਦੇ ਵਿੱਚ ਬਹਿਮਲ ਕਲਾਂ ਦੀ ਧਰਤੀ ਤੇ ਅੱਜ ਜਿਹੜਾ ਕਿ ਇਨਸਾਫ ਦੇ ਮੋਰਚੇ ਦੇ ਲਈ, ਬੇਅਦਬੀ ਦੇ ਇਨਸਾਫ ਦੇ ਮੋਰਚੇ ਦੇ ਲਈ ਜਿਹੜੀ ਗੱਲ ਹੋਣੀ ਆ, ਤਾਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਭਾਈ ਸਾਹਿਬ, ਭਾਈ ਅਮਰਤਪਾਲ ਸਿੰਘ ਦੇ ਨਾਲ। ਇੱਥੇ ਸਮਾਗਮ ਸੀ ਗੁਰਦੁਆਰਾ ਟਿੱਬੀ ਸਾਹਿਬ ਵਿਖੇ, ਉੱਥੇ ਅਰਦਾਸ ਬੇਨਤੀ ਹੋਈ ਹੈ, ਤਾਂ ਇੱਥੇ ਹਾਜ਼ਰੀ ਭਰ ਰਹੇ ਹਾਂ। ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਉਹਨਾਂ ਦਾ ਅਸੀਂ ਕੋਈ ਇਨਸਾਫ ਨਹੀਂ ਮੰਗਦੇ, ਕਿਉਂਕਿ ਸ਼ਹੀਦਾਂ ਦਾ ਇਨਸਾਫ ਨਹੀਂ ਮੰਗੀਦਾ। ਉਹਨਾਂ ਨੇ ਆਪਣੀ ਜਾਨ ਗੁਰੂ ਦੇ ਲੇਖੇ ਲਾਈ ਹੈ। ਜਿਵੇਂ ਉਹਨਾਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਪ੍ਰੇਮ ਕੀਤਾ, ਹਰ ਇੱਕ ਸਿੱਖ ਨੂੰ ਇਹ ਅਪੀਲ ਹੈ ਕਿ ਉਹ ਗੁਰੂ ਨੂੰ ਇੰਨਾ ਪ੍ਰੇਮ ਕਰਨ ਵੀ ਜਦੋਂ ਗੁਰੂ ਦੇ ਉੱਤੇ ਕੋਈ ਉਂਗਲ ਚੁੱਕਦਾ ਹੈ ਉਸ ਮੌਕੇ ਦੇ ਉੱਤੇ ਫਿਰ ਤੁਸੀਂ ਨਹੀਂ ਵੇਖਣਾ ਵੀ ਕੌਣ ਹੈ ਕੌਣ ਨਹੀਂ ਹੈਗਾ। ਉਸ ਮੌਕੇ ਤੇ ਇਨਸਾਫ ਹੱਕ ਖਾਲਸੇ ਨੇ ਆਪ ਲੈਣਾ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ ਜਾਂ ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ ਸਿੰਘ ਸਾਹਿਬ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ ਹੁਣ ਅਸੀਂ ਕਰਨ ਲੱਗੇ ਆ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ ਕੁੰਵਰ ਵਿਜੇ ਪ੍ਰਤਾਪ ਅੰਦਰ ਬੈਠੇ ਹੋਏ ਆ, ਕੋਈ ਸਵਾਲ ਨਹੀਂ ਕਰੋਗੇ? ਨਹੀਂ, ਦੇਖੋ ਆਪਾਂ ਕਿਸੇ ਪ੍ਰਸ਼ਾਸਨ ਦੇ ਬੰਦੇ ਨਾਲ ਸਾਡਾ ਕੋਈ ਸਵਾਲ ਨਹੀਂ ਹੈਗਾ। ਅਸੀਂ ਤਾਂ ਸਿੱਧੀ ਗੱਲ ਹੈ, ਸਿੱਖਾਂ ਨੂੰ ਇਹ ਕਹਿੰਦੇ ਆ ਵੀ ਮੋਰਚਿਆਂ 'ਚ ਕੁਝ ਨਿਕਲੇ ਨਾ ਨਿਕਲੇ, ਕੌਮ ਲਾਮਬੰਦ ਹੋਵੇ, ਆਪਣੇ ਹੱਕ ਆਪ ਲੈਣੇ ਸਿੱਖੀ। ਇੱਕ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਕਿਉਂਕਿ ਮੈਨੂੰ ਇਦਾਂ ਲੱਗਦਾ ਹੈਗਾ, ਜਾਂ ਮੈਨੂੰ ਕੀ ਬਾਕੀ ਸਾਰੇ ਪੱਤਰਕਾਰਾਂ ਨੂੰ ਵੀ ਇਹ ਲੱਗਦਾ ਹੈਗਾ ਕਿ ਤੁਹਾਡੇ ਨਾਂ ਦੇ ਉੱਤੇ 2 ਧਿਰਾਂ ਬਣ ਗਈਆਂ ਨੇ, ਵੰਡੇ ਗਏ ਨੇ ਲੋਕ। ਨਹੀਂ, ਮੈਂ ਸ਼ਾਂਤੀ ਦੀ ਅਪੀਲ ਤਾਂ ਕਰਾਂ ਜੇ ਮਹਾਰਾਜ ਦੀ ਬੇਅਦਬੀ ਨਾ ਹੋਈ ਹੋਵੇ, ਜੇ ਸਾਡੇ ਨੌਜਵਾਨ ਨਾ ਮਰਨ, ਮੈਂ ਸੱਚ ਬੋਲਣੋਂ ਹਟ ਜਾਵਾਂ। ਜੇ ਤੁਸੀਂ ਚਾਹੁੰਦੇ ਜੇ ਮੈਂ ਸੱਚ ਨਾ ਬੋਲਾਂ ਤੇ ਸ਼ਾਂਤੀ ਦੀ ਅਪੀਲ ਤੇ ਉੱਥੇ ਹੋ ਸਕਦੀ ਹੈ। ਤੇ ਜਿੱਥੇ ਸ਼ਾਂਤੀ ਹੋਵੇ ਨਾ ਉੱਥੇ ਮੈਂ ਵੀ ਸ਼ਾਂਤੀ ਦੀਆਂ ਅਪੀਲਾਂ ਕਰੀ ਜਾਵਾਂ। ਮੈਂ ਨਹੀਂ ਇਹ ਕੰਮ ਕਰ ਸਕਦਾ, ਝੂਠ ਮੇਰੇ ਕੋਲ ਬੋਲਣੀ ਆਉਂਦਾ। ਇਸ ਤੋਂ ਅਗਲਾ ਗੁਰੂ ਦੀ ਬੇਅਦਬੀ ਜਿਹੜੀ ਹੋਈ ਹੈ, 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ। ਤੁਸੀਂ ਹੁਣ ਫਲੈਸ਼ ਹੋ ਕੇ ਸਾਹਮਣੇ ਆ ਰਹੇ ਗੁਰੂ ਦੀ ਸੇਵਾ 'ਚ ਸਿੱਖ ਕੌਮ ਵਾਸਤੇ, ਤੁਸੀਂ ਕੀ ਐਫਰਟਸ ਕਰੋਗੇ? ਦੇਖੋ, ਅਸੀਂ ਤੇ ਇਹ ਕਿਹਾ ਵਾ ਵੀ ਬੇਅਦਬੀ ਜਿੱਥੇ ਹੁੰਦੀ ਹੈ ਸਿੱਖਾਂ ਨੂੰ ਪਹੁੰਚ ਕੇ ਆਪ ਹੱਕ ਲੈਣਾ ਪੈਣਾ। ਕਿਸੇ ਦੇ ਉੱਤੇ ਓਟ ਨਹੀਂ ਰੱਖਣ ਦੀ ਲੋੜ, ਨਾ ਪ੍ਰਸ਼ਾਸਨ ਤੇ ਨਾ ਕਿਸੇ। 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਇਹਦੇ ਵਾਸਤੇ ਕੀ ਐਫਰਟਸ ਹੈ ਤੁਹਾਡੇ? ਉਹੀ ਦੱਸ ਰਹੇ ਆ ਬਾਰ-ਬਾਰ ਵੀ ਇੱਥੇ ਆਏ ਆ, ਸਟੇਜ ਤੋਂ ਦੱਸਾਂਗੇ ਕੀ ਹੈ। ਇਸ ਤੋਂ ਬਾਅਦ ਤੁਹਾਡਾ ਕੀ ਸੰਘਰਸ਼ ਹੋਊਗਾ? ਸਟੇਜ ਤੋਂ ਦੱਸ ਦਿਆਂਗੇ ਸਰ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰ ਆ ਜਿਹੜੀ ਭਾਈ ਅਮਰਤਪਾਲ ਸਿੰਘ ਜਾਂਦੇ ਨਜ਼ਰ ਆ ਰਹੇ ਨੇ। ਤਾਂ ਇਸ ਦੇ ਵਿੱਚ ਅਮਰਤਪਾਲ ਸਿੰਘ ਨੂੰ ਪੁੱਛਿਆ ਗਿਆ ਕਿ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਪਰ ਅਮਰਤਪਾਲ ਸਿੰਘ ਦਾ ਕਹਿਣਾ ਸੀ ਕਿ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਜੇਕਰ ਸਾਡੇ ਪਿਓ ਦੀ ਪੱਗ ਆ ਜਿਹੜੀ ਉਹ ਗਲੀਆਂ ਦੇ ਵਿੱਚ ਨਾ ਰੋਲੀ ਗਈ ਹੋਵੇ। ਤਾਂ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਕਿ ਪਿਛਲੇ 7 ਸਾਲਾਂ ਤੋਂ ਬਹਿਮਲ ਕਲਾਂ ਦੀ ਧਰਤੀ ਤੇ ਜਿਹੜਾ ਮੋਰਚਾ ਲਗਾਇਆ ਗਿਆ ਉਸ ਦਾ ਇਨਸਾਫ ਜੇਕਰ ਦੇ ਦਿੱਤਾ ਜਾਂਦਾ। ਤਾਂ ਇਸ ਵਕਤ ਦੀ ਜਿਹੜੀ ਇਹ ਗੱਲਬਾਤ ਅਸੀਂ ਤੁਹਾਡੇ ਨਾਲ ਸਾਂਝੀ ਕਰੀ ਆ। ਭਾਈ ਅਮਰਤਪਾਲ ਸਿੰਘ ਬਹਿਮਲ ਕਲਾਂ ਦੀ ਧਰਤੀ ਤੇ ਪਹੁੰਚਿਆ, ਤਾਂ ਉਹਨਾਂ ਦੇ ਨਾਲ ਜਦੋਂ ਮੁਲਾਕਾਤ ਹੋਈ ਤਾਂ ਭਾਈ ਅਮਰਤਪਾਲ ਸਿੰਘ ਨੇ ਪੰਜਾਬ ਦੀ ਨੌਜਵਾਨੀ ਨੂੰ ਫੇਰ ਪੰਜਾਬ ਵੱਲ ਮੁੜਨ ਦੇ ਲਈ ਕਿਹਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅੱਜ ਪੂਰੇ ਦਿਨ ਦੇ ਲਈ ਬਹਿਮਲ ਕਲਾਂ ਦੀ ਧਰਤੀ ਤੋਂ ਦਿਖਾਉਂਦੇ ਰਵਾਂਗੇ।
ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ ਜਾਂ ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ, ਹੁਣ ਅਸੀਂ ਕਰਨ ਲੱਗੇ ਆ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ। ਇਸ ਵਕਤ ਦੀ ਤਸਵੀਰ ਆ ਜਿਹੜੀ ਇੰਡੋਜ਼ ਟੀਵੀ ਤੋਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਭਾਈ ਅਮਰਤਪਾਲ ਸਿੰਘ ਪਹੁੰਚੇ ਨੇ, ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੇ ਜਿਹੜੀਆਂ ਇਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਤਸਵੀਰ ਦੇ ਵਿੱਚ ਬਹਿਮਲ ਕਲਾਂ ਦੀ ਧਰਤੀ ਤੇ ਅੱਜ ਜਿਹੜਾ ਕਿ ਇਨਸਾਫ ਦੇ ਮੋਰਚੇ ਦੇ ਲਈ, ਬੇਅਦਬੀ ਦੇ ਇਨਸਾਫ ਦੇ ਮੋਰਚੇ ਦੇ ਲਈ ਜਿਹੜੀ ਗੱਲ ਹੋਣੀ ਆ, ਤਾਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਭਾਈ ਸਾਹਿਬ, ਭਾਈ ਅਮਰਤਪਾਲ ਸਿੰਘ ਦੇ ਨਾਲ। ਇੱਥੇ ਸਮਾਗਮ ਸੀ ਗੁਰਦੁਆਰਾ ਟਿੱਬੀ ਸਾਹਿਬ ਵਿਖੇ, ਉੱਥੇ ਅਰਦਾਸ ਬੇਨਤੀ ਹੋਈ ਹੈ, ਤਾਂ ਇੱਥੇ ਹਾਜ਼ਰੀ ਭਰ ਰਹੇ ਹਾਂ। ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਉਹਨਾਂ ਦਾ ਅਸੀਂ ਕੋਈ ਇਨਸਾਫ ਨਹੀਂ ਮੰਗਦੇ, ਕਿਉਂਕਿ ਸ਼ਹੀਦਾਂ ਦਾ ਇਨਸਾਫ ਨਹੀਂ ਮੰਗੀਦਾ। ਉਹਨਾਂ ਨੇ ਆਪਣੀ ਜਾਨ ਗੁਰੂ ਦੇ ਲੇਖੇ ਲਾਈ ਹੈ। ਜਿਵੇਂ ਉਹਨਾਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਪ੍ਰੇਮ ਕੀਤਾ, ਹਰ ਇੱਕ ਸਿੱਖ ਨੂੰ ਇਹ ਅਪੀਲ ਹੈ ਕਿ ਉਹ ਗੁਰੂ ਨੂੰ ਇੰਨਾ ਪ੍ਰੇਮ ਕਰਨ ਵੀ ਜਦੋਂ ਗੁਰੂ ਦੇ ਉੱਤੇ ਕੋਈ ਉਂਗਲ ਚੁੱਕਦਾ ਹੈ ਉਸ ਮੌਕੇ ਦੇ ਉੱਤੇ ਫਿਰ ਤੁਸੀਂ ਨਹੀਂ ਵੇਖਣਾ ਵੀ ਕੌਣ ਹੈ ਕੌਣ ਨਹੀਂ ਹੈਗਾ। ਉਸ ਮੌਕੇ ਤੇ ਇਨਸਾਫ ਹੱਕ ਖਾਲਸੇ ਨੇ ਆਪ ਲੈਣਾ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ ਜਾਂ ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ ਸਿੰਘ ਸਾਹਿਬ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ, ਹੁਣ ਅਸੀਂ ਕਰਨ ਲੱਗੇ ਆ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ ਕੁੰਵਰ ਵਿਜੇ ਪ੍ਰਤਾਪ ਅੰਦਰ ਬੈਠੇ ਹੋਏ ਆ, ਕੋਈ ਸਵਾਲ ਨਹੀਂ ਕਰੋਗੇ? ਨਹੀਂ, ਦੇਖੋ ਆਪਾਂ ਕਿਸੇ ਪ੍ਰਸ਼ਾਸਨ ਦੇ ਬੰਦੇ ਨਾਲ ਸਾਡਾ ਕੋਈ ਸਵਾਲ ਨਹੀਂ ਹੈਗਾ। ਅਸੀਂ ਤਾਂ ਸਿੱਧੀ ਗੱਲ ਹੈ, ਸਿੱਖਾਂ ਨੂੰ ਇਹ ਕਹਿੰਦੇ ਆ ਵੀ ਮੋਰਚਿਆਂ 'ਚ ਕੁਝ ਨਿਕਲੇ ਨਾ ਨਿਕਲੇ, ਕੌਮ ਲਾਮਬੰਦ ਹੋਵੇ, ਆਪਣੇ ਹੱਕ ਆਪ ਲੈਣੇ ਸਿੱਖੀ। ਇੱਕ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਕਿਉਂਕਿ ਮੈਨੂੰ ਇਦਾਂ ਲੱਗਦਾ ਹੈਗਾ, ਜਾਂ ਮੈਨੂੰ ਕੀ ਬਾਕੀ ਸਾਰੇ ਪੱਤਰਕਾਰਾਂ ਨੂੰ ਵੀ ਇਹ ਲੱਗਦਾ ਹੈਗਾ ਕਿ ਤੁਹਾਡੇ ਨਾਂ ਦੇ ਉੱਤੇ 2 ਧਿਰਾਂ ਬਣ ਗਈਆਂ ਨੇ, ਵੰਡੇ ਗਏ ਨੇ ਲੋਕ। ਨਹੀਂ, ਮੈਂ ਸ਼ਾਂਤੀ ਦੀ ਅਪੀਲ ਤਾਂ ਕਰਾਂ ਜੇ ਮਹਾਰਾਜ ਦੀ ਬੇਅਦਬੀ ਨਾ ਹੋਈ ਹੋਵੇ, ਜੇ ਸਾਡੇ ਨੌਜਵਾਨ ਨਾ ਮਰਨ, ਮੈਂ ਸੱਚ ਬੋਲਣੋਂ ਹਟ ਜਾਵਾਂ। ਜੇ ਤੁਸੀਂ ਚਾਹੁੰਦੇ ਜੇ ਮੈਂ ਸੱਚ ਨਾ ਬੋਲਾਂ ਤੇ ਸ਼ਾਂਤੀ ਦੀ ਅਪੀਲ ਤੇ ਉੱਥੇ ਹੋ ਸਕਦੀ ਹੈ। ਤੇ ਜਿੱਥੇ ਸ਼ਾਂਤੀ ਹੋਵੇ ਨਾ, ਉੱਥੇ ਮੈਂ ਵੀ ਸ਼ਾਂਤੀ ਦੀਆਂ ਅਪੀਲਾਂ ਕਰੀ ਜਾਵਾਂ। ਮੈਂ ਨਹੀਂ ਇਹ ਕੰਮ ਕਰ ਸਕਦਾ, ਝੂਠ ਮੇਰੇ ਕੋਲ ਬੋਲਣੀ ਆਉਂਦਾ। ਇਸ ਤੋਂ ਅਗਰ ਗੁਰੂ ਦੀ ਬੇਅਦਬੀ ਜਿਹੜੀ ਹੋਈ ਹੈ, 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਤੁਸੀਂ ਹੁਣ ਫਲੈਸ਼ ਹੋ ਕੇ ਸਾਹਮਣੇ ਆ ਰਹੇ ਗੁਰੂ ਦੀ ਸੇਵਾ 'ਚ ਸਿੱਖ ਕੌਮ ਵਾਸਤੇ, ਤੁਸੀਂ ਕੀ ਐਫਰਟਸ ਕਰੋਗੇ? ਦੇਖੋ, ਅਸੀਂ ਤੇ ਇਹ ਕਿਹਾ ਵਾ ਵੀ ਬੇਅਦਬੀ ਜਿੱਥੇ ਹੁੰਦੀ ਹੈ ਸਿੱਖਾਂ ਨੂੰ ਪਹੁੰਚ ਕੇ ਆਪ ਹੱਕ ਲੈਣਾ ਪੈਣਾ। ਕਿਸੇ ਦੇ ਉੱਤੇ ਓਟ ਨਹੀਂ ਰੱਖਣ ਦੀ ਲੋੜ, ਨਾ ਪ੍ਰਸ਼ਾਸਨ ਤੇ ਨਾ ਕਿਸੇ। 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਇਹਦੇ ਵਾਸਤੇ ਕੀ ਐਫਰਟਸ ਹੈ ਤੁਹਾਡੇ? ਉਹੀ ਦੱਸ ਰਹੇ ਆ ਬਾਰ-ਬਾਰ ਵੀ ਇੱਥੇ ਆਏ ਆ, ਸਟੇਜ ਤੋਂ ਦੱਸਾਂਗੇ ਕੀ ਹੈ। ਇਸ ਤੋਂ ਬਾਅਦ ਤੁਹਾਡਾ ਕੀ ਸੰਘਰਸ਼ ਹੋਊਗਾ? ਸਟੇਜ ਤੋਂ ਦੱਸ ਦਿਆਂਗੇ ਸਰ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰ ਆ ਜਿਹੜੀ ਭਾਈ ਅਮਰਤਪਾਲ ਸਿੰਘ ਜਾਂਦੇ ਨਜ਼ਰ ਆ ਰਹੇ ਨੇ। ਤਾਂ ਇਸ ਦੇ ਵਿੱਚ ਅਮਰਤਪਾਲ ਸਿੰਘ ਨੂੰ ਪੁੱਛਿਆ ਗਿਆ ਕਿ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਪਰ ਅਮਰਤਪਾਲ ਸਿੰਘ ਦਾ ਕਹਿਣਾ ਸੀ ਕਿ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਜੇਕਰ ਸਾਡੇ ਪਿਓ ਦੀ ਪੱਗ ਆ ਜਿਹੜੀ ਉਹ ਗਲੀਆਂ ਦੇ ਵਿੱਚ ਨਾ ਰੋਲੀ ਗਈ ਹੋਵੇ। ਤਾਂ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਕਿ ਪਿਛਲੇ 7 ਸਾਲਾਂ ਤੋਂ ਬਹਿਮਲ ਕਲਾਂ ਦੀ ਧਰਤੀ ਤੇ ਜਿਹੜਾ ਮੋਰਚਾ ਲਗਾਇਆ ਗਿਆ ਉਸ ਦਾ ਇਨਸਾਫ ਜੇਕਰ ਦੇ ਦਿੱਤਾ ਜਾਂਦਾ। ਤਾਂ ਇਸ ਵਕਤ ਦੀ ਜਿਹੜੀ ਇਹ ਗੱਲਬਾਤ ਅਸੀਂ ਤੁਹਾਡੇ ਨਾਲ ਸਾਂਝੀ ਕਰੀ ਆ। ਭਾਈ ਅਮਰਤਪਾਲ ਸਿੰਘ ਬਹਿਮਲ ਕਲਾਂ ਦੀ ਧਰਤੀ ਤੇ ਪਹੁੰਚਿਆ, ਤਾਂ ਉਹਨਾਂ ਦੇ ਨਾਲ ਜਦੋਂ ਮੁਲਾਕਾਤ ਹੋਈ ਤਾਂ ਭਾਈ ਅਮਰਤਪਾਲ ਸਿੰਘ ਨੇ ਪੰਜਾਬ ਦੀ ਨੌਜਵਾਨੀ ਨੂੰ ਫੇਰ ਪੰਜਾਬ ਵੱਲ ਮੁੜਨ ਦੇ ਲਈ ਕਿਹਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅੱਜ ਪੂਰੇ ਦਿਨ ਦੇ ਲਈ ਬਹਿਮਲ ਕਲਾਂ ਦੀ ਧਰਤੀ ਤੋਂ ਦਿਖਾਉਂਦੇ ਰਵਾਂਗੇ।
ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਅਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ ਜਾਂ ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ, ਹੁਣ ਅਸੀਂ ਕਰਨ ਲੱਗੇ ਆ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ। ਇਸ ਵਕਤ ਦੀ ਤਸਵੀਰ ਆ ਜਿਹੜੀ ਇੰਡੋਜ਼ ਟੀਵੀ ਤੋਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਭਾਈ ਅਮਰਤਪਾਲ ਸਿੰਘ ਪਹੁੰਚੇ ਨੇ, ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੇ ਜਿਹੜੀਆਂ ਇਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਤਸਵੀਰ ਦੇ ਵਿੱਚ ਬਹਿਮਲ ਕਲਾਂ ਦੀ ਧਰਤੀ ਤੇ ਅੱਜ ਜਿਹੜਾ ਕਿ ਇਨਸਾਫ ਦੇ ਮੋਰਚੇ ਦੇ ਲਈ, ਬੇਅਦਬੀ ਦੇ ਇਨਸਾਫ ਦੇ ਮੋਰਚੇ ਦੇ ਲਈ ਜਿਹੜੀ ਗੱਲ ਹੋਣੀ ਆ, ਤਾਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਭਾਈ ਸਾਹਿਬ, ਭਾਈ ਅਮਰਤਪਾਲ ਸਿੰਘ ਦੇ ਨਾਲ। ਇੱਥੇ ਸਮਾਗਮ ਸੀ ਗੁਰਦੁਆਰਾ ਟਿੱਬੀ ਸਾਹਿਬ ਵਿਖੇ, ਉੱਥੇ ਅਰਦਾਸ ਬੇਨਤੀ ਹੋਈ ਹੈ, ਤਾਂ ਇੱਥੇ ਹਾਜ਼ਰੀ ਭਰ ਰਹੇ ਹਾਂ। ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਅਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਉਹਨਾਂ ਦਾ ਅਸੀਂ ਕੋਈ ਇਨਸਾਫ ਨਹੀਂ ਮੰਗਦੇ, ਕਿਉਂਕਿ ਸ਼ਹੀਦਾਂ ਦਾ ਇਨਸਾਫ ਨਹੀਂ ਮੰਗੀਦਾ। ਉਹਨਾਂ ਨੇ ਆਪਣੀ ਜਾਨ ਗੁਰੂ ਦੇ ਲੇਖੇ ਲਾਈ ਹੈ। ਜਿਵੇਂ ਉਹਨਾਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਪ੍ਰੇਮ ਕੀਤਾ, ਹਰ ਇੱਕ ਸਿੱਖ ਨੂੰ ਇਹ ਅਪੀਲ ਹੈ ਕਿ ਉਹ ਗੁਰੂ ਨੂੰ ਇੰਨਾ ਪ੍ਰੇਮ ਕਰਨ ਵੀ ਜਦੋਂ ਗੁਰੂ ਦੇ ਉੱਤੇ ਕੋਈ ਉਂਗਲ ਚੁੱਕਦਾ ਹੈ ਉਸ ਮੌਕੇ ਦੇ ਉੱਤੇ ਫਿਰ ਤੁਸੀਂ ਨਹੀਂ ਵੇਖਣਾ ਵੀ ਕੌਣ ਹੈ ਕੌਣ ਨਹੀਂ ਹੈਗਾ। ਉਸ ਮੌਕੇ ਤੇ ਇਨਸਾਫ ਹੱਕ ਖਾਲਸੇ ਨੇ ਆਪ ਲੈਣਾ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ ਜਾਂ ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ ਸਿੰਘ ਸਾਹਿਬ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ, ਹੁਣ ਅਸੀਂ ਕਰਨ ਲੱਗੇ ਆ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ ਕੁੰਵਰ ਵਿਜੇ ਪ੍ਰਤਾਪ ਅੰਦਰ ਬੈਠੇ ਹੋਏ ਆ, ਕੋਈ ਸਵਾਲ ਨਹੀਂ ਕਰੋਗੇ? ਨਹੀਂ, ਦੇਖੋ ਆਪਾਂ ਕਿਸੇ ਪ੍ਰਸ਼ਾਸਨ ਦੇ ਬੰਦੇ ਨਾਲ ਸਾਡਾ ਕੋਈ ਸਵਾਲ ਨਹੀਂ ਹੈਗਾ। ਅਸੀਂ ਤਾਂ ਸਿੱਧੀ ਗੱਲ ਹੈ, ਸਿੱਖਾਂ ਨੂੰ ਇਹ ਕਹਿੰਦੇ ਆ ਵੀ ਮੋਰਚਿਆਂ 'ਚ ਕੁਝ ਨਿਕਲੇ ਨਾ ਨਿਕਲੇ, ਕੌਮ ਲਾਮਬੰਦ ਹੋਵੇ, ਆਪਣੇ ਹੱਕ ਆਪ ਲੈਣੇ ਸਿੱਖੀ। ਇੱਕ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਕਿਉਂਕਿ ਮੈਨੂੰ ਇਦਾਂ ਲੱਗਦਾ ਹੈਗਾ, ਜਾਂ ਮੈਨੂੰ ਕੀ ਬਾਕੀ ਸਾਰੇ ਪੱਤਰਕਾਰਾਂ ਨੂੰ ਵੀ ਇਹ ਲੱਗਦਾ ਹੈਗਾ ਕਿ ਤੁਹਾਡੇ ਨਾਂ ਦੇ ਉੱਤੇ 2 ਧਿਰਾਂ ਬਣ ਗਈਆਂ ਨੇ, ਵੰਡੇ ਗਏ ਨੇ ਲੋਕ। ਨਹੀਂ, ਮੈਂ ਸ਼ਾਂਤੀ ਦੀ ਅਪੀਲ ਤਾਂ ਕਰਾਂ ਜੇ ਮਹਾਰਾਜ ਦੀ ਬੇਅਦਬੀ ਨਾ ਹੋਈ ਹੋਵੇ, ਜੇ ਸਾਡੇ ਨੌਜਵਾਨ ਨਾ ਮਰਨ, ਮੈਂ ਸੱਚ ਬੋਲਣੋਂ ਹਟ ਜਾਵਾਂ। ਜੇ ਤੁਸੀਂ ਚਾਹੁੰਦੇ ਜੇ ਮੈਂ ਸੱਚ ਨਾ ਬੋਲਾਂ ਤੇ ਸ਼ਾਂਤੀ ਦੀ ਅਪੀਲ ਤੇ ਉੱਥੇ ਹੋ ਸਕਦੀ ਹੈ। ਤੇ ਜਿੱਥੇ ਸ਼ਾਂਤੀ ਹੋਵੇ ਨਾ, ਉੱਥੇ ਮੈਂ ਵੀ ਸ਼ਾਂਤੀ ਦੀਆਂ ਅਪੀਲਾਂ ਕਰੀ ਜਾਵਾਂ। ਮੈਂ ਨਹੀਂ ਇਹ ਕੰਮ ਕਰ ਸਕਦਾ, ਝੂਠ ਮੇਰੇ ਕੋਲ ਬੋਲਣੀ ਆਉਂਦਾ। ਇਸ ਤੋਂ ਅਗਰ ਗੁਰੂ ਦੀ ਬੇਅਦਬੀ ਜਿਹੜੀ ਹੋਈ ਹੈ, 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਤੁਸੀਂ ਹੁਣ ਫਲੈਸ਼ ਹੋ ਕੇ ਸਾਹਮਣੇ ਆ ਰਹੇ ਗੁਰੂ ਦੀ ਸੇਵਾ 'ਚ ਸਿੱਖ ਕੌਮ ਵਾਸਤੇ, ਤੁਸੀਂ ਕੀ ਐਫਰਟਸ ਕਰੋਗੇ? ਦੇਖੋ, ਅਸੀਂ ਤੇ ਇਹ ਕਿਹਾ ਵਾ ਵੀ ਬੇਅਦਬੀ ਜਿੱਥੇ ਹੁੰਦੀ ਹੈ ਸਿੱਖਾਂ ਨੂੰ ਪਹੁੰਚ ਕੇ ਆਪ ਹੱਕ ਲੈਣਾ ਪੈਣਾ। ਕਿਸੇ ਦੇ ਉੱਤੇ ਓਟ ਨਹੀਂ ਰੱਖਣ ਦੀ ਲੋੜ, ਨਾ ਪ੍ਰਸ਼ਾਸਨ ਤੇ ਨਾ ਕਿਸੇ। 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਇਹਦੇ ਵਾਸਤੇ ਕੀ ਐਫਰਟਸ ਹੈ ਤੁਹਾਡੇ? ਉਹੀ ਦੱਸ ਰਹੇ ਆ ਬਾਰ-ਬਾਰ ਵੀ ਇੱਥੇ ਆਏ ਆ, ਸਟੇਜ ਤੋਂ ਦੱਸਾਂਗੇ ਕੀ ਹੈ। ਇਸ ਤੋਂ ਬਾਅਦ ਤੁਹਾਡਾ ਕੀ ਸੰਘਰਸ਼ ਹੋਊਗਾ? ਸਟੇਜ ਤੋਂ ਦੱਸ ਦਿਆਂਗੇ ਸਰ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰ ਆ ਜਿਹੜੀ ਭਾਈ ਅਮਰਤਪਾਲ ਸਿੰਘ ਜਾਂਦੇ ਨਜ਼ਰ ਆ ਰਹੇ ਨੇ। ਤਾਂ ਇਸ ਦੇ ਵਿੱਚ ਅਮਰਤਪਾਲ ਸਿੰਘ ਨੂੰ ਪੁੱਛਿਆ ਗਿਆ ਕਿ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਪਰ ਅਮਰਤਪਾਲ ਸਿੰਘ ਦਾ ਕਹਿਣਾ ਸੀ ਕਿ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਜੇਕਰ ਸਾਡੇ ਪਿਓ ਦੀ ਪੱਗ ਆ ਜਿਹੜੀ ਉਹ ਗਲੀਆਂ ਦੇ ਵਿੱਚ ਨਾ ਰੋਲੀ ਗਈ ਹੋਵੇ। ਤਾਂ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਕਿ ਪਿਛਲੇ 7 ਸਾਲਾਂ ਤੋਂ ਬਹਿਮਲ ਕਲਾਂ ਦੀ ਧਰਤੀ ਤੇ ਜਿਹੜਾ ਮੋਰਚਾ ਲਗਾਇਆ ਗਿਆ ਉਸ ਦਾ ਇਨਸਾਫ ਜੇਕਰ ਦੇ ਦਿੱਤਾ ਜਾਂਦਾ। ਤਾਂ ਇਸ ਵਕਤ ਦੀ ਜਿਹੜੀ ਇਹ ਗੱਲਬਾਤ ਅਸੀਂ ਤੁਹਾਡੇ ਨਾਲ ਸਾਂਝੀ ਕਰੀ ਆ। ਭਾਈ ਸਾਹਿਬ ਭਾਈ ਅਮਰਤਪਾਲ ਸਿੰਘ ਬਹਿਮਲ ਕਲਾਂ ਦੀ ਧਰਤੀ ਤੇ ਪਹੁੰਚਿਆ, ਤਾਂ ਉਹਨਾਂ ਦੇ ਨਾਲ ਜਦੋਂ ਮੁਲਾਕਾਤ ਹੋਈ ਤਾਂ ਭਾਈ ਸਾਹਿਬ ਭਾਈ ਅਮਰਤਪਾਲ ਸਿੰਘ ਨੇ ਪੰਜਾਬ ਦੀ ਨੌਜਵਾਨੀ ਨੂੰ ਫੇਰ ਪੰਜਾਬ ਵੱਲ ਮੁੜਨ ਦੇ ਲਈ ਕਿਹਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅੱਜ ਪੂਰੇ ਦਿਨ ਦੇ ਲਈ ਬਹਿਮਲ ਕਲਾਂ ਦੀ ਧਰਤੀ ਤੋਂ ਦਿਖਾਉਂਦੇ ਰਵਾਂਗੇ।
ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ ਜਾਂ ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ, ਹੁਣ ਅਸੀਂ ਕਰਨ ਲੱਗੇ ਆ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ। ਇਸ ਵਕਤ ਦੀ ਤਸਵੀਰ ਆ ਜਿਹੜੀ ਇੰਡੋਜ਼ ਟੀਵੀ ਤੋਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਭਾਈ ਅਮਰਤਪਾਲ ਸਿੰਘ ਪਹੁੰਚੇ ਨੇ, ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੇ ਜਿਹੜੀਆਂ ਇਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਤਸਵੀਰ ਦੇ ਵਿੱਚ ਬਹਿਮਲ ਕਲਾਂ ਦੀ ਧਰਤੀ ਤੇ ਅੱਜ ਜਿਹੜਾ ਕਿ ਇਨਸਾਫ ਦੇ ਮੋਰਚੇ ਦੇ ਲਈ, ਬੇਅਦਬੀ ਦੇ ਇਨਸਾਫ ਦੇ ਮੋਰਚੇ ਦੇ ਲਈ ਜਿਹੜੀ ਗੱਲ ਹੋਣੀ ਆ, ਤਾਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਭਾਈ ਸਾਹਿਬ, ਭਾਈ ਅਮਰਤਪਾਲ ਸਿੰਘ ਦੇ ਨਾਲ। ਇੱਥੇ ਸਮਾਗਮ ਸੀ ਗੁਰਦੁਆਰਾ ਟਿੱਬੀ ਸਾਹਿਬ ਵਿਖੇ, ਉੱਥੇ ਅਰਦਾਸ ਬੇਨਤੀ ਹੋਈ ਹੈ, ਤਾਂ ਇੱਥੇ ਹਾਜ਼ਰੀ ਭਰ ਰਹੇ ਹਾਂ। ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਉਹਨਾਂ ਦਾ ਅਸੀਂ ਕੋਈ ਇਨਸਾਫ ਨਹੀਂ ਮੰਗਦੇ, ਕਿਉਂਕਿ ਸ਼ਹੀਦਾਂ ਦਾ ਇਨਸਾਫ ਨਹੀਂ ਮੰਗੀਦਾ। ਉਹਨਾਂ ਨੇ ਆਪਣੀ ਜਾਨ ਗੁਰੂ ਦੇ ਲੇਖੇ ਲਾਈ ਹੈ। ਜਿਵੇਂ ਉਹਨਾਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਪ੍ਰੇਮ ਕੀਤਾ, ਹਰ ਇੱਕ ਸਿੱਖ ਨੂੰ ਇਹ ਅਪੀਲ ਹੈ ਕਿ ਉਹ ਗੁਰੂ ਨੂੰ ਇੰਨਾ ਪ੍ਰੇਮ ਕਰਨ ਵੀ ਜਦੋਂ ਗੁਰੂ ਦੇ ਉੱਤੇ ਕੋਈ ਉਂਗਲ ਚੁੱਕਦਾ ਉਸ ਮੌਕੇ ਦੇ ਉੱਤੇ ਫਿਰ ਤੁਸੀਂ ਨਹੀਂ ਵੇਖਣਾ ਵੀ ਕੌਣ ਹੈ ਕੌਣ ਨਹੀਂ ਹੈਗਾ। ਉਸ ਮੌਕੇ ਤੇ ਇਨਸਾਫ ਹੱਕ ਖਾਲਸੇ ਨੇ ਆਪ ਲੈਣਾ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ ਜਾਂ ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ ਸਿੰਘ ਸਾਹਿਬ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ, ਹੁਣ ਅਸੀਂ ਕਰਨ ਲੱਗੇ ਆ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ ਕੁੰਵਰ ਵਿਜੇ ਪ੍ਰਤਾਪ ਅੰਦਰ ਬੈਠੇ ਹੋਏ ਆ, ਕੋਈ ਸਵਾਲ ਨਹੀਂ ਕਰੋਗੇ? ਨਹੀਂ, ਦੇਖੋ ਆਪਾਂ ਕਿਸੇ ਪ੍ਰਸ਼ਾਸਨ ਦੇ ਬੰਦੇ ਨਾਲ ਸਾਡਾ ਕੋਈ ਸਵਾਲ ਨਹੀਂ ਹੈਗਾ। ਅਸੀਂ ਤਾਂ ਸਿੱਧੀ ਗੱਲ ਹੈ, ਸਿੱਖਾਂ ਨੂੰ ਇਹ ਕਹਿੰਦੇ ਆ ਵੀ ਮੋਰਚਿਆਂ 'ਚ ਕੁਝ ਨਿਕਲੇ ਨਾ ਨਿਕਲੇ, ਕੌਮ ਲਾਮਬੰਦ ਹੋਵੇ, ਆਪਣੇ ਹੱਕ ਆਪ ਲੈਣੇ ਸਿੱਖੀ। ਇੱਕ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਕਿਉਂਕਿ ਮੈਨੂੰ ਇਦਾਂ ਲੱਗਦਾ ਹੈਗਾ, ਜਾਂ ਮੈਨੂੰ ਕੀ ਬਾਕੀ ਸਾਰੇ ਪੱਤਰਕਾਰਾਂ ਨੂੰ ਵੀ ਇਹ ਲੱਗਦਾ ਹੈਗਾ ਕਿ ਤੁਹਾਡੇ ਨਾਂ ਦੇ ਉੱਤੇ 2 ਧਿਰਾਂ ਬਣ ਗਈਆਂ ਨੇ, ਵੰਡੇ ਗਏ ਨੇ ਲੋਕ। ਨਹੀਂ, ਮੈਂ ਸ਼ਾਂਤੀ ਦੀ ਅਪੀਲ ਤਾਂ ਕਰਾਂ ਜੇ ਮਹਾਰਾਜ ਦੀ ਬੇਅਦਬੀ ਨਾ ਹੋਈ ਹੋਵੇ, ਜੇ ਸਾਡੇ ਨੌਜਵਾਨ ਨਾ ਮਰਨ, ਮੈਂ ਸੱਚ ਬੋਲਣੋਂ ਹਟ ਜਾਵਾਂ। ਜੇ ਤੁਸੀਂ ਚਾਹੁੰਦੇ ਜੇ ਮੈਂ ਸੱਚ ਨਾ ਬੋਲਾਂ ਤੇ ਸ਼ਾਂਤੀ ਦੀ ਅਪੀਲ ਤੇ ਉੱਥੇ ਹੋ ਸਕਦੀ ਹੈ। ਤੇ ਜਿੱਥੇ ਸ਼ਾਂਤੀ ਹੋਵੇ ਨਾ, ਉੱਥੇ ਮੈਂ ਵੀ ਸ਼ਾਂਤੀ ਦੀਆਂ ਅਪੀਲਾਂ ਕਰੀ ਜਾਵਾਂ। ਮੈਂ ਨਹੀਂ ਇਹ ਕੰਮ ਕਰ ਸਕਦਾ, ਝੂਠ ਮੇਰੇ ਕੋਲ ਬੋਲਣਾ ਨਹੀਂ ਆਉਂਦਾ। ਇਸ ਤੋਂ ਅਗਰ ਗੁਰੂ ਦੀ ਬੇਅਦਬੀ ਜਿਹੜੀ ਹੋਈ ਹੈ, 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਤੁਸੀਂ ਹੁਣ ਫਲੈਸ਼ ਹੋ ਕੇ ਸਾਹਮਣੇ ਆ ਰਹੇ ਗੁਰੂ ਦੀ ਸੇਵਾ 'ਚ ਸਿੱਖ ਕੌਮ ਵਾਸਤੇ, ਤੁਸੀਂ ਕੀ ਐਫਰਟਸ ਕਰੋਗੇ? ਦੇਖੋ, ਅਸੀਂ ਤੇ ਇਹ ਕਿਹਾ ਵਾ ਵੀ ਬੇਅਦਬੀ ਜਿੱਥੇ ਹੁੰਦੀ ਹੈ ਸਿੱਖਾਂ ਨੂੰ ਪਹੁੰਚ ਕੇ ਆਪ ਹੱਕ ਲੈਣਾ ਪੈਣਾ। ਕਿਸੇ ਦੇ ਉੱਤੇ ਓਟ ਨਹੀਂ ਰੱਖਣ ਦੀ ਲੋੜ, ਨਾ ਪ੍ਰਸ਼ਾਸਨ ਤੇ ਨਾ ਕਿਸੇ। 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਇਹਦੇ ਵਾਸਤੇ ਕੀ ਐਫਰਟਸ ਹੈ ਤੁਹਾਡੇ? ਉਹੀ ਦੱਸ ਰਹੇ ਆ ਬਾਰ-ਬਾਰ ਵੀ ਇੱਥੇ ਆਏ ਆ, ਸਟੇਜ ਤੋਂ ਦੱਸਾਂਗੇ ਕੀ ਹੈ। ਇਸ ਤੋਂ ਬਾਅਦ ਤੁਹਾਡਾ ਕੀ ਸੰਘਰਸ਼ ਹੋਊਗਾ? ਸਟੇਜ ਤੋਂ ਦੱਸ ਦਿਆਂਗੇ ਸਰ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰ ਆ ਜਿਹੜੀ ਭਾਈ ਅਮਰਤਪਾਲ ਸਿੰਘ ਜਾਂਦੇ ਨਜ਼ਰ ਆ ਰਹੇ ਨੇ। ਤਾਂ ਇਸ ਦੇ ਵਿੱਚ ਅਮਰਤਪਾਲ ਸਿੰਘ ਨੂੰ ਪੁੱਛਿਆ ਗਿਆ ਕਿ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਪਰ ਅਮਰਤਪਾਲ ਸਿੰਘ ਦਾ ਕਹਿਣਾ ਸੀ ਕਿ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਜੇਕਰ ਸਾਡੇ ਪਿਓ ਦੀ ਪੱਗ ਆ ਜਿਹੜੀ ਉਹ ਗਲੀਆਂ ਦੇ ਵਿੱਚ ਨਾ ਰੋਲੀ ਗਈ ਹੋਵੇ। ਤਾਂ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਕਿ ਪਿਛਲੇ 7 ਸਾਲਾਂ ਤੋਂ ਬਹਿਮਲ ਕਲਾਂ ਦੀ ਧਰਤੀ ਤੇ ਜਿਹੜਾ ਮੋਰਚਾ ਲਗਾਇਆ ਗਿਆ ਉਸ ਦਾ ਇਨਸਾਫ ਜੇਕਰ ਦੇ ਦਿੱਤਾ ਜਾਂਦਾ। ਤਾਂ ਇਸ ਵਕਤ ਦੀ ਜਿਹੜੀ ਇਹ ਗੱਲਬਾਤ ਅਸੀਂ ਤੁਹਾਡੇ ਨਾਲ ਸਾਂਝੀ ਕਰੀ ਆ। ਭਾਈ ਸਾਹਿਬ, ਭਾਈ ਅਮਰਤਪਾਲ ਸਿੰਘ ਬਹਿਮਲ ਕਲਾਂ ਦੀ ਧਰਤੀ ਤੇ ਪਹੁੰਚਿਆ, ਤਾਂ ਉਹਨਾਂ ਦੇ ਨਾਲ ਜਦੋਂ ਮੁਲਾਕਾਤ ਹੋਈ ਤਾਂ ਭਾਈ ਸਾਹਿਬ, ਭਾਈ ਅਮਰਤਪਾਲ ਸਿੰਘ ਨੇ ਪੰਜਾਬ ਦੀ ਨੌਜਵਾਨੀ ਨੂੰ ਫੇਰ ਪੰਜਾਬ ਵੱਲ ਮੁੜਨ ਦੇ ਲਈ ਕਿਹਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅੱਜ ਪੂਰੇ ਦਿਨ ਦੇ ਲਈ ਬਹਿਮਲ ਕਲਾਂ ਦੀ ਧਰਤੀ ਤੋਂ ਦਿਖਾਉਂਦੇ ਰਵਾਂਗੇ।
ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ, ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਉਹ ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਹੈ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ ਹੁਣ ਅਸੀਂ ਕਰਨ ਲੱਗੇ ਹਾਂ ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ। ਇਸ ਵਕਤ ਦੀ ਤਸਵੀਰ ਆ ਜਿਹੜੀ ਇੰਡੋਜ਼ ਟੀਵੀ ਤੋਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਭਾਈ ਅੰਮ੍ਰਿਤਪਾਲ ਸਿੰਘ ਪਹੁੰਚੇ ਨੇ, ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੇ ਜਿਹੜੀਆਂ ਇਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਤਸਵੀਰ ਦੇ ਵਿੱਚ ਬਹਿਮਲ ਕਲਾਂ ਦੀ ਧਰਤੀ ਤੇ ਅੱਜ ਜਿਹੜਾ ਕਿ ਇਨਸਾਫ ਦੇ ਮੋਰਚੇ ਦੇ ਲਈ, ਬੇਅਦਬੀ ਦੇ ਇਨਸਾਫ ਦੇ ਮੋਰਚੇ ਦੇ ਲਈ ਜਿਹੜੀ ਗੱਲ ਹੋਣੀ ਆ, ਤਾਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਭਾਈ ਸਾਹਿਬ, ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ। ਇੱਥੇ ਸਮਾਗਮ ਸੀ ਗੁਰਦੁਆਰਾ ਟਿੱਬੀ ਸਾਹਿਬ ਵਿਖੇ, ਉੱਥੇ ਅਰਦਾਸ ਬੇਨਤੀ ਹੋਈ ਹੈ, ਤਾਂ ਇੱਥੇ ਹਾਜ਼ਰੀ ਭਰ ਰਹੇ ਹਾਂ। ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਉਹਨਾਂ ਦਾ ਅਸੀਂ ਕੋਈ ਇਨਸਾਫ ਨਹੀਂ ਮੰਗਦੇ, ਕਿਉਂਕਿ ਸ਼ਹੀਦਾਂ ਦਾ ਇਨਸਾਫ ਨਹੀਂ ਮੰਗੀਦਾ। ਉਹਨਾਂ ਨੇ ਆਪਣੀ ਜਾਨ ਗੁਰੂ ਦੇ ਲੇਖੇ ਲਾਈ ਹੈ। ਜਿਵੇਂ ਉਹਨਾਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਪ੍ਰੇਮ ਕੀਤਾ, ਹਰ ਇੱਕ ਸਿੱਖ ਨੂੰ ਇਹ ਅਪੀਲ ਹੈ ਕਿ ਉਹ ਗੁਰੂ ਨੂੰ ਇੰਨਾ ਪ੍ਰੇਮ ਕਰਨ ਵੀ ਜਦੋਂ ਗੁਰੂ ਦੇ ਉੱਤੇ ਕੋਈ ਉਂਗਲ ਚੁੱਕਦਾ ਉਸ ਮੌਕੇ ਦੇ ਉੱਤੇ ਫਿਰ ਤੁਸੀਂ ਨਹੀਂ ਵੇਖਣਾ ਵੀ ਕੌਣ ਹੈ ਕੌਣ ਨਹੀਂ ਹੈਗਾ। ਉਸ ਮੌਕੇ ਤੇ ਇਨਸਾਫ ਹੱਕ ਖਾਲਸੇ ਨੇ ਆਪ ਲੈਣਾ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ, ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ ਸਿੰਘ ਸਾਹਿਬ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਉਹ ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਹੈ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ ਹੁਣ ਅਸੀਂ ਕਰਨ ਲੱਗੇ ਹਾਂ ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ ਕੇ। ਕੁੰਵਰ ਵਿਜੇ ਪ੍ਰਤਾਪ ਅੰਦਰ ਬੈਠੇ ਹੋਏ ਆ, ਕੋਈ ਸਵਾਲ ਨਹੀਂ ਕਰੋਗੇ? ਨਹੀਂ, ਦੇਖੋ ਆਪਾਂ ਕਿਸੇ ਪ੍ਰਸ਼ਾਸਨ ਦੇ ਬੰਦੇ ਨਾਲ ਸਾਡਾ ਕੋਈ ਸਵਾਲ ਨਹੀਂ ਹੈਗਾ। ਅਸੀਂ ਤਾਂ ਸਿੱਧੀ ਗੱਲ ਹੈ ਸਿੱਖਾਂ ਨੂੰ ਇਹ ਕਹਿੰਦੇ ਆ ਵੀ ਮੋਰਚਿਆਂ 'ਚ ਕੁਝ ਨਿਕਲੇ ਨਾ ਨਿਕਲੇ, ਕੌਮ ਲਾਮਬੰਦ ਹੋਵੇ, ਆਪਣੇ ਹੱਕ ਆਪ ਲੈਣੇ ਸਿੱਖੀ। ਇੱਕ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਕਿਉਂਕਿ ਮੈਨੂੰ ਇਦਾਂ ਲੱਗਦਾ ਹੈਗਾ ਜਾਂ ਮੈਨੂੰ ਕੀ ਬਾਕੀ ਸਾਰੇ ਪੱਤਰਕਾਰਾਂ ਨੂੰ ਇਹ ਲੱਗਦਾ ਹੈਗਾ ਕਿ ਤੁਹਾਡੇ ਨਾਂ ਦੇ ਉੱਤੇ 2 ਧਿਰਾਂ ਬਣ ਗਈਆਂ ਨੇ, ਵੰਡੇ ਗਏ ਨੇ। ਨਹੀਂ, ਮੈਂ ਸ਼ਾਂਤੀ ਦੀ ਅਪੀਲ ਤਾਂ ਕਰਾਂ ਜੇ ਮਹਾਰਾਜ ਦੀ ਬੇਅਦਬੀ ਨਾ ਹੋਈ ਹੋਵੇ, ਜੇ ਸਾਡੇ ਨੌਜਵਾਨ ਨਾ ਮਰਨ, ਮੈਂ ਸੱਚ ਬੋਲਣੋਂ ਹਟ ਜਾਵਾਂ। ਜੇ ਤੁਸੀਂ ਚਾਹੁੰਦੇ ਜੇ ਮੈਂ ਸੱਚ ਨਾ ਬੋਲਾਂ ਤੇ ਸ਼ਾਂਤੀ ਦੀ ਅਪੀਲ ਤੇ ਉੱਥੇ ਹੋ ਸਕਦੀ ਹੈ। ਤੇ ਜਿੱਥੇ ਸ਼ਾਂਤੀ ਹੋਵੇ ਨਾ ਉੱਥੇ ਮੈਂ ਵੀ ਸ਼ਾਂਤੀ ਦੀਆਂ ਅਪੀਲਾਂ ਕਰੀ ਜਾਵਾਂ। ਮੈਂ ਨਹੀਂ ਇਹ ਕੰਮ ਕਰ ਸਕਦਾ, ਝੂਠ ਮੇਰੇ ਕੋਲ ਬੋਲਣ ਨਹੀਂ ਆਉਂਦਾ। ਇਸ ਤੋਂ ਅਗਰ ਗੁਰੂ ਦੀ ਬੇਅਦਬੀ ਜਿਹੜੀ ਹੋਈ ਹੈ 7 ਸਾਲ ਹੋ ਗਏ, ਇਨਸਾਫ ਨਹੀਂ ਮਿਲਿਆ, ਤੁਸੀਂ ਹੁਣ ਫਲੈਸ਼ ਹੋ ਕੇ ਸਾਹਮਣੇ ਆ ਰਹੇ ਗੁਰੂ ਦੀ ਸੇਵਾ ਸਿੱਖ ਕੌਮ ਵਾਸਤੇ, ਤੁਸੀਂ ਕੀ ਐਫਰਟਸ ਕਰੋਗੇ? ਦੇਖੋ, ਅਸੀਂ ਤੇ ਇਹ ਕਿਹਾ ਵਾ ਵੀ ਬੇਅਦਬੀ ਜਿੱਥੇ ਹੁੰਦੀ ਹੈ ਸਿੱਖਾਂ ਨੂੰ ਪਹੁੰਚ ਕੇ ਆਪ ਹੱਕ ਲੈਣਾ ਪੈਣਾ ਹੈ। ਕਿਸੇ ਦੇ ਉੱਤੇ ਓਟ ਨਹੀਂ ਰੱਖਣ ਦੀ ਲੋੜ, ਨਾ ਪ੍ਰਸ਼ਾਸਨ ਤੇ ਨਾ ਕਿਸੇ। 7 ਸਾਲ ਹੋ ਗਏ, ਇਨਸਾਫ ਨਹੀਂ ਮਿਲਿਆ, ਇਹਦੇ ਵਾਸਤੇ ਕੀ ਐਫਰਟਸ ਹੈ ਤੁਹਾਡੇ? ਉਹੀ ਦੱਸ ਰਹੇ ਹਾਂ ਬਾਰ-ਬਾਰ ਵੀ ਇੱਥੇ ਆਏ ਆ, ਸਟੇਜ ਤੋਂ ਦੱਸਾਂਗੇ ਕੀ ਹੈ। ਇਸ ਤੋਂ ਬਾਅਦ ਤੁਹਾਡਾ ਕੀ ਸੰਘਰਸ਼ ਹੋਊਗਾ? ਸਟੇਜ ਤੋਂ ਦੱਸ ਦਿਆਂਗੇ ਸਰ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰ ਆ ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਜਾਂਦੇ ਨਜ਼ਰ ਆ ਰਹੇ ਨੇ। ਤਾਂ ਇਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਨੂੰ ਪੁੱਛਿਆ ਗਿਆ ਕਿ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਪਰ ਅੰਮ੍ਰਿਤਪਾਲ ਸਿੰਘ ਦਾ ਕਹਿਣਾ ਸੀ ਕਿ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਜੇਕਰ ਸਾਡੇ ਪਿਓ ਦੀ ਪੱਗ ਆ ਜਿਹੜੀ ਉਹ ਗਲੀਆਂ ਦੇ ਵਿੱਚ ਨਾ ਰੋਲੀ ਗਈ ਹੋਵੇ। ਤਾਂ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਕਿ ਪਿਛਲੇ 7 ਸਾਲਾਂ ਤੋਂ ਬਹਿਮਲ ਕਲਾਂ ਦੀ ਧਰਤੀ ਤੇ ਜਿਹੜਾ ਮੋਰਚਾ ਲਗਾਇਆ ਗਿਆ ਉਸ ਦਾ ਇਨਸਾਫ ਜੇਕਰ ਦੇ ਦਿੱਤਾ ਜਾਂਦਾ। ਤਾਂ ਇਸ ਵਕਤ ਦੀ ਜਿਹੜੀ ਇਹ ਗੱਲਬਾਤ ਅਸੀਂ ਤੁਹਾਡੇ ਨਾਲ ਸਾਂਝੀ ਕਰੀ ਆ। ਭਾਈ ਅੰਮ੍ਰਿਤਪਾਲ ਸਿੰਘ ਬਹਿਮਲ ਕਲਾਂ ਦੀ ਧਰਤੀ ਤੇ ਪਹੁੰਚਿਆ ਤਾਂ ਉਹਨਾਂ ਦੇ ਨਾਲ ਜਦੋਂ ਮੁਲਾਕਾਤ ਹੋਈ ਤਾਂ ਭਾਈ ਅੰਮ੍ਰਿਤਪਾਲ ਸਿੰਘ ਨੇ ਪੰਜਾਬ ਦੀ ਨੌਜਵਾਨੀ ਨੂੰ ਫੇਰ ਪੰਜਾਬ ਵੱਲ ਮੁੜਨ ਦੇ ਲਈ ਕਿਹਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅੱਜ ਪੂਰੇ ਦਿਨ ਦੇ ਲਈ ਬਹਿਮਲ ਕਲਾਂ ਦੀ ਧਰਤੀ ਤੋਂ ਦਿਖਾਉਂਦੇ ਰਵਾਂਗੇ।
ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ, ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਉਹ ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਹੈ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ ਹੁਣ ਅਸੀਂ ਕਰਨ ਲੱਗੇ ਹਾਂ ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ। ਇਸ ਵਕਤ ਦੀ ਤਸਵੀਰ ਆ ਜਿਹੜੀ ਇੰਡੋਜ਼ ਟੀਵੀ ਤੋਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਭਾਈ ਅੰਮ੍ਰਿਤਪਾਲ ਸਿੰਘ ਪਹੁੰਚੇ ਨੇ, ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੇ ਜਿਹੜੀਆਂ ਇਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਤਸਵੀਰ ਦੇ ਵਿੱਚ ਬਹਿਮਲ ਕਲਾਂ ਦੀ ਧਰਤੀ ਤੇ ਅੱਜ ਜਿਹੜਾ ਕਿ ਇਨਸਾਫ ਦੇ ਮੋਰਚੇ ਦੇ ਲਈ, ਬੇਅਦਬੀ ਦੇ ਇਨਸਾਫ ਦੇ ਮੋਰਚੇ ਦੇ ਲਈ ਜਿਹੜੀ ਗੱਲ ਹੋਣੀ ਆ, ਤਾਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਭਾਈ ਸਾਹਿਬ, ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ। ਇੱਥੇ ਸਮਾਗਮ ਸੀ ਗੁਰਦੁਆਰਾ ਟਿੱਬੀ ਸਾਹਿਬ ਵਿਖੇ, ਉੱਥੇ ਅਰਦਾਸ ਬੇਨਤੀ ਹੋਈ ਹੈ, ਤਾਂ ਇੱਥੇ ਹਾਜ਼ਰੀ ਭਰ ਰਹੇ ਹਾਂ। ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਉਹਨਾਂ ਦਾ ਅਸੀਂ ਕੋਈ ਇਨਸਾਫ ਨਹੀਂ ਮੰਗਦੇ, ਕਿਉਂਕਿ ਸ਼ਹੀਦਾਂ ਦਾ ਇਨਸਾਫ ਨਹੀਂ ਮੰਗੀਦਾ। ਉਹਨਾਂ ਨੇ ਆਪਣੀ ਜਾਨ ਗੁਰੂ ਦੇ ਲੇਖੇ ਲਾਈ ਹੈ। ਜਿਵੇਂ ਉਹਨਾਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਪ੍ਰੇਮ ਕੀਤਾ, ਹਰ ਇੱਕ ਸਿੱਖ ਨੂੰ ਇਹ ਅਪੀਲ ਹੈ ਕਿ ਉਹ ਗੁਰੂ ਨੂੰ ਇੰਨਾ ਪ੍ਰੇਮ ਕਰਨ ਵੀ ਜਦੋਂ ਗੁਰੂ ਦੇ ਉੱਤੇ ਕੋਈ ਉਂਗਲ ਚੁੱਕਦਾ ਉਸ ਮੌਕੇ ਦੇ ਉੱਤੇ ਫਿਰ ਤੁਸੀਂ ਨਹੀਂ ਵੇਖਣਾ ਵੀ ਕੌਣ ਹੈ ਕੌਣ ਨਹੀਂ ਹੈਗਾ। ਉਸ ਮੌਕੇ ਤੇ ਇਨਸਾਫ ਹੱਕ ਖਾਲਸੇ ਨੇ ਆਪ ਲੈਣਾ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ, ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ ਸਿੰਘ ਸਾਹਿਬ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਉਹ ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਹੈ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ ਹੁਣ ਅਸੀਂ ਕਰਨ ਲੱਗੇ ਹਾਂ ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ ਕੇ। ਕੁੰਵਰ ਵਿਜੇ ਪ੍ਰਤਾਪ ਅੰਦਰ ਬੈਠੇ ਹੋਏ ਆ, ਕੋਈ ਸਵਾਲ ਨਹੀਂ ਕਰੋਗੇ? ਨਹੀਂ, ਦੇਖੋ ਆਪਾਂ ਕਿਸੇ ਪ੍ਰਸ਼ਾਸਨ ਦੇ ਬੰਦੇ ਨਾਲ ਸਾਡਾ ਕੋਈ ਸਵਾਲ ਨਹੀਂ ਹੈਗਾ। ਅਸੀਂ ਤਾਂ ਸਿੱਧੀ ਗੱਲ ਹੈ ਸਿੱਖਾਂ ਨੂੰ ਇਹ ਕਹਿੰਦੇ ਆ ਵੀ ਮੋਰਚਿਆਂ 'ਚ ਕੁਝ ਨਿਕਲੇ ਨਾ ਨਿਕਲੇ, ਕੌਮ ਲਾਮਬੰਦ ਹੋਵੇ, ਆਪਣੇ ਹੱਕ ਆਪ ਲੈਣੇ ਸਿੱਖੀ। ਇੱਕ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਕਿਉਂਕਿ ਮੈਨੂੰ ਇਦਾਂ ਲੱਗਦਾ ਹੈਗਾ ਜਾਂ ਮੈਨੂੰ ਕੀ ਬਾਕੀ ਸਾਰੇ ਪੱਤਰਕਾਰਾਂ ਨੂੰ ਇਹ ਲੱਗਦਾ ਹੈਗਾ ਕਿ ਤੁਹਾਡੇ ਨਾਂ ਦੇ ਉੱਤੇ 2 ਧਿਰਾਂ ਬਣ ਗਈਆਂ ਨੇ, ਵੰਡੇ ਗਏ ਨੇ ਲੋਕ। ਨਹੀਂ, ਮੈਂ ਸ਼ਾਂਤੀ ਦੀ ਅਪੀਲ ਤਾਂ ਕਰਾਂ ਜੇ ਮਹਾਰਾਜ ਦੀ ਬੇਅਦਬੀ ਨਾ ਹੋਈ ਹੋਵੇ, ਜੇ ਸਾਡੇ ਨੌਜਵਾਨ ਨਾ ਮਰਨ, ਮੈਂ ਸੱਚ ਬੋਲਣੋਂ ਹਟ ਜਾਵਾਂ। ਜੇ ਤੁਸੀਂ ਚਾਹੁੰਦੇ ਜੇ ਮੈਂ ਸੱਚ ਨਾ ਬੋਲਾਂ ਤੇ ਸ਼ਾਂਤੀ ਦੀ ਅਪੀਲ ਤੇ ਉੱਥੇ ਹੋ ਸਕਦੀ ਹੈ। ਤੇ ਜਿੱਥੇ ਸ਼ਾਂਤੀ ਹੋਵੇ ਨਾ ਉੱਥੇ ਮੈਂ ਵੀ ਸ਼ਾਂਤੀ ਦੀਆਂ ਅਪੀਲਾਂ ਕਰੀ ਜਾਵਾਂ। ਮੈਂ ਨਹੀਂ ਇਹ ਕੰਮ ਕਰ ਸਕਦਾ, ਝੂਠ ਮੇਰੇ ਕੋਲ ਬੋਲਣ ਨਹੀਂ ਆਉਂਦਾ। ਇਸ ਤੋਂ ਅਗਰ ਗੁਰੂ ਦੀ ਬੇਅਦਬੀ ਜਿਹੜੀ ਹੋਈ ਹੈ 7 ਸਾਲ ਹੋ ਗਏ, ਇਨਸਾਫ ਨਹੀਂ ਮਿਲਿਆ, ਤੁਸੀਂ ਹੁਣ ਫਲੈਸ਼ ਹੋ ਕੇ ਸਾਹਮਣੇ ਆ ਰਹੇ ਗੁਰੂ ਦੀ ਸੇਵਾ 'ਚ ਸਿੱਖ ਕੌਮ ਵਾਸਤੇ, ਤੁਸੀਂ ਕੀ ਐਫਰਟਸ ਕਰੋਗੇ? ਦੇਖੋ, ਅਸੀਂ ਤੇ ਇਹ ਕਿਹਾ ਵਾ ਵੀ ਬੇਅਦਬੀ ਜਿੱਥੇ ਹੁੰਦੀ ਹੈ ਸਿੱਖਾਂ ਨੂੰ ਪਹੁੰਚ ਕੇ ਆਪ ਹੱਕ ਲੈਣਾ ਪੈਣਾ ਹੈ। ਕਿਸੇ ਦੇ ਉੱਤੇ ਓਟ ਨਹੀਂ ਰੱਖਣ ਦੀ ਲੋੜ, ਨਾ ਪ੍ਰਸ਼ਾਸਨ ਤੇ ਨਾ ਕਿਸੇ। 7 ਸਾਲ ਹੋ ਗਏ, ਇਨਸਾਫ ਨਹੀਂ ਮਿਲਿਆ, ਇਹਦੇ ਵਾਸਤੇ ਕੀ ਐਫਰਟਸ ਹੈ ਤੁਹਾਡੇ? ਉਹੀ ਦੱਸ ਰਹੇ ਹਾਂ ਬਾਰ-ਬਾਰ ਵੀ ਇੱਥੇ ਆਏ ਆ, ਸਟੇਜ ਤੋਂ ਦੱਸਾਂਗੇ ਕੀ ਹੈ। ਇਸ ਤੋਂ ਬਾਅਦ ਤੁਹਾਡਾ ਕੀ ਸੰਘਰਸ਼ ਹੋਊਗਾ? ਸਟੇਜ ਤੋਂ ਦੱਸ ਦਿਆਂਗੇ ਸਰ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰ ਆ ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਜਾਂਦੇ ਨਜ਼ਰ ਆ ਰਹੇ ਨੇ। ਤਾਂ ਇਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਨੂੰ ਪੁੱਛਿਆ ਗਿਆ ਕਿ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਪਰ ਅੰਮ੍ਰਿਤਪਾਲ ਸਿੰਘ ਦਾ ਕਹਿਣਾ ਸੀ ਕਿ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਜੇਕਰ ਸਾਡੇ ਪਿਓ ਦੀ ਪੱਗ ਆ ਜਿਹੜੀ ਉਹ ਗਲੀਆਂ ਦੇ ਵਿੱਚ ਨਾ ਰੋਲੀ ਗਈ ਹੋਵੇ। ਤਾਂ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਕਿ ਪਿਛਲੇ 7 ਸਾਲਾਂ ਤੋਂ ਬਹਿਮਲ ਕਲਾਂ ਦੀ ਧਰਤੀ ਤੇ ਜਿਹੜਾ ਮੋਰਚਾ ਲਗਾਇਆ ਗਿਆ ਉਸ ਦਾ ਇਨਸਾਫ ਜੇਕਰ ਦੇ ਦਿੱਤਾ ਜਾਂਦਾ। ਤਾਂ ਇਸ ਵਕਤ ਦੀ ਜਿਹੜੀ ਇਹ ਗੱਲਬਾਤ ਅਸੀਂ ਤੁਹਾਡੇ ਨਾਲ ਸਾਂਝੀ ਕਰੀ ਆ। ਭਾਈ ਅੰਮ੍ਰਿਤਪਾਲ ਸਿੰਘ ਬਹਿਮਲ ਕਲਾਂ ਦੀ ਧਰਤੀ ਤੇ ਪਹੁੰਚਿਆ ਤਾਂ ਉਹਨਾਂ ਦੇ ਨਾਲ ਜਦੋਂ ਮੁਲਾਕਾਤ ਹੋਈ ਤਾਂ ਭਾਈ ਅੰਮ੍ਰਿਤਪਾਲ ਸਿੰਘ ਨੇ ਪੰਜਾਬ ਦੀ ਨੌਜਵਾਨੀ ਨੂੰ ਫੇਰ ਪੰਜਾਬ ਵੱਲ ਮੁੜਨ ਦੇ ਲਈ ਕਿਹਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅੱਜ ਪੂਰੇ ਦਿਨ ਦੇ ਲਈ ਬਹਿਮਲ ਕਲਾਂ ਦੀ ਧਰਤੀ ਤੋਂ ਦਿਖਾਉਂਦੇ ਰਵਾਂਗੇ।
ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ, ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਉਹ ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਹੈ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ ਹੁਣ ਅਸੀਂ ਕਰਨ ਲੱਗੇ ਹਾਂ ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ। ਇਸ ਵਕਤ ਦੀ ਤਸਵੀਰ ਆ ਜਿਹੜੀ ਇੰਡੋਜ਼ ਟੀਵੀ ਤੋਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਭਾਈ ਅੰਮ੍ਰਿਤਪਾਲ ਸਿੰਘ ਪਹੁੰਚੇ ਨੇ, ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੇ ਜਿਹੜੀਆਂ ਇਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਤਸਵੀਰ ਦੇ ਵਿੱਚ ਬਹਿਮਲ ਕਲਾਂ ਦੀ ਧਰਤੀ ਤੇ ਅੱਜ ਜਿਹੜਾ ਕਿ ਇਨਸਾਫ ਦੇ ਮੋਰਚੇ ਦੇ ਲਈ, ਬੇਅਦਬੀ ਦੇ ਇਨਸਾਫ ਦੇ ਮੋਰਚੇ ਦੇ ਲਈ ਜਿਹੜੀ ਗੱਲ ਹੋਣੀ ਆ, ਤਾਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਭਾਈ ਸਾਹਿਬ, ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ। ਇੱਥੇ ਸਮਾਗਮ ਸੀ ਗੁਰਦੁਆਰਾ ਟਿੱਬੀ ਸਾਹਿਬ ਵਿਖੇ, ਉੱਥੇ ਅਰਦਾਸ ਬੇਨਤੀ ਹੋਈ ਹੈ, ਤਾਂ ਇੱਥੇ ਹਾਜ਼ਰੀ ਭਰ ਰਹੇ ਹਾਂ। ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਉਹਨਾਂ ਦਾ ਅਸੀਂ ਕੋਈ ਇਨਸਾਫ ਨਹੀਂ ਮੰਗਦੇ, ਕਿਉਂਕਿ ਸ਼ਹੀਦਾਂ ਦਾ ਇਨਸਾਫ ਨਹੀਂ ਮੰਗੀਦਾ। ਉਹਨਾਂ ਨੇ ਆਪਣੀ ਜਾਨ ਗੁਰੂ ਦੇ ਲੇਖੇ ਲਾਈ ਹੈ। ਜਿਵੇਂ ਉਹਨਾਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਪ੍ਰੇਮ ਕੀਤਾ, ਹਰ ਇੱਕ ਸਿੱਖ ਨੂੰ ਇਹ ਅਪੀਲ ਹੈ ਕਿ ਉਹ ਗੁਰੂ ਨੂੰ ਇੰਨਾ ਪ੍ਰੇਮ ਕਰਨ ਕਿ ਜਦੋਂ ਗੁਰੂ ਦੇ ਉੱਤੇ ਕੋਈ ਉਂਗਲ ਚੁੱਕਦਾ ਉਸ ਮੌਕੇ ਦੇ ਉੱਤੇ ਫਿਰ ਤੁਸੀਂ ਨਹੀਂ ਵੇਖਣਾ ਵੀ ਕੌਣ ਹੈ ਕੌਣ ਨਹੀਂ ਹੈਗਾ। ਉਸ ਮੌਕੇ ਤੇ ਇਨਸਾਫ ਹੱਕ ਖਾਲਸੇ ਨੇ ਆਪ ਲੈਣਾ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ, ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ ਸਿੰਘ ਸਾਹਿਬ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਉਹ ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਹੈ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ ਹੁਣ ਅਸੀਂ ਕਰਨ ਲੱਗੇ ਹਾਂ ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ ਕੇ। ਕੁੰਵਰ ਵਿਜੇ ਪ੍ਰਤਾਪ ਅੰਦਰ ਬੈਠੇ ਹੋਏ ਆ, ਕੋਈ ਸਵਾਲ ਨਹੀਂ ਕਰੋਗੇ? ਨਹੀਂ, ਦੇਖੋ ਆਪਾਂ ਕਿਸੇ ਪ੍ਰਸ਼ਾਸਨ ਦੇ ਬੰਦੇ ਨਾਲ ਸਾਡਾ ਕੋਈ ਸਵਾਲ ਨਹੀਂ ਹੈਗਾ। ਅਸੀਂ ਤਾਂ ਸਿੱਧੀ ਗੱਲ ਹੈ ਸਿੱਖਾਂ ਨੂੰ ਇਹ ਕਹਿੰਦੇ ਆ ਵੀ ਮੋਰਚਿਆਂ 'ਚ ਕੁਝ ਨਿਕਲੇ ਨਾ ਨਿਕਲੇ, ਕੌਮ ਲਾਮਬੰਦ ਹੋਵੇ, ਆਪਣੇ ਹੱਕ ਆਪ ਲੈਣੇ ਸਿੱਖੀ। ਇੱਕ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਕਿਉਂਕਿ ਮੈਨੂੰ ਇਦਾਂ ਲੱਗਦਾ ਹੈਗਾ ਜਾਂ ਮੈਨੂੰ ਕੀ ਬਾਕੀ ਸਾਰੇ ਪੱਤਰਕਾਰਾਂ ਨੂੰ ਇਹ ਲੱਗਦਾ ਹੈਗਾ ਕਿ ਤੁਹਾਡੇ ਨਾਂ ਦੇ ਉੱਤੇ 2 ਧਿਰਾਂ ਬਣ ਗਈਆਂ ਨੇ, ਵੰਡੇ ਗਏ ਨੇ ਲੋਕ। ਨਹੀਂ, ਮੈਂ ਸ਼ਾਂਤੀ ਦੀ ਅਪੀਲ ਤਾਂ ਕਰਾਂ ਜੇ ਮਹਾਰਾਜ ਦੀ ਬੇਅਦਬੀ ਨਾ ਹੋਈ ਹੋਵੇ, ਜੇ ਸਾਡੇ ਨੌਜਵਾਨ ਨਾ ਮਰਨ, ਮੈਂ ਸੱਚ ਬੋਲਣੋਂ ਹਟ ਜਾਵਾਂ। ਜੇ ਤੁਸੀਂ ਚਾਹੁੰਦੇ ਜੇ ਮੈਂ ਸੱਚ ਨਾ ਬੋਲਾਂ ਤੇ ਸ਼ਾਂਤੀ ਦੀ ਅਪੀਲ ਤੇ ਉੱਥੇ ਹੋ ਸਕਦੀ ਹੈ ਤੇ ਜਿੱਥੇ ਸ਼ਾਂਤੀ ਹੋਵੇ ਨਾ ਉੱਥੇ ਮੈਂ ਵੀ ਸ਼ਾਂਤੀ ਦੀਆਂ ਅਪੀਲਾਂ ਕਰੀ ਜਾਵਾਂ। ਮੈਂ ਨਹੀਂ ਇਹ ਕੰਮ ਕਰ ਸਕਦਾ, ਝੂਠ ਮੇਰੇ ਕੋਲ ਬੋਲਣ ਨਹੀਂ ਆਉਂਦਾ। ਇਸ ਤੋਂ ਅਗਰ ਗੁਰੂ ਦੀ ਬੇਅਦਬੀ ਜਿਹੜੀ ਹੋਈ ਹੈ 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਤੁਸੀਂ ਹੁਣ ਫਲੈਸ਼ ਹੋ ਕੇ ਸਾਹਮਣੇ ਆ ਰਹੇ ਗੁਰੂ ਦੀ ਸੇਵਾ 'ਚ ਸਿੱਖ ਕੌਮ ਵਾਸਤੇ, ਤੁਸੀਂ ਕੀ ਐਫਰਟਸ ਕਰੋਗੇ? ਦੇਖੋ, ਅਸੀਂ ਤੇ ਇਹ ਕਿਹਾ ਵਾ ਵੀ ਬੇਅਦਬੀ ਜਿੱਥੇ ਹੁੰਦੀ ਹੈ ਸਿੱਖਾਂ ਨੂੰ ਪਹੁੰਚ ਕੇ ਆਪ ਹੱਕ ਲੈਣਾ ਪੈਣਾ ਹੈ। ਕਿਸੇ ਦੇ ਉੱਤੇ ਓਟ ਨਹੀਂ ਰੱਖਣ ਦੀ ਲੋੜ, ਨਾ ਪ੍ਰਸ਼ਾਸਨ ਤੇ ਨਾ 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਇਹਦੇ ਵਾਸਤੇ ਕੀ ਐਫਰਟਸ ਹੈ ਤੁਹਾਡੇ? ਉਹੀ ਦੱਸ ਰਹੇ ਹਾਂ ਬਾਰ-ਬਾਰ ਵੀ ਇੱਥੇ ਆਏ ਆ, ਸਟੇਜ ਤੋਂ ਦੱਸਾਂਗੇ ਕੀ ਹੈ। ਇਸ ਤੋਂ ਬਾਅਦ ਤੁਹਾਡਾ ਕੀ ਸੰਘਰਸ਼ ਹੋਊਗਾ? ਸਟੇਜ ਤੋਂ ਦੱਸ ਦਿਆਂਗੇ ਸਰ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰ ਆ ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਜਾਂਦੇ ਨਜ਼ਰ ਆ ਰਹੇ ਨੇ। ਤਾਂ ਇਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਨੂੰ ਪੁੱਛਿਆ ਗਿਆ ਕਿ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਪਰ ਅੰਮ੍ਰਿਤਪਾਲ ਸਿੰਘ ਦਾ ਕਹਿਣਾ ਸੀ ਕਿ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਜੇਕਰ ਸਾਡੇ ਪਿਓ ਦੀ ਪੱਗ ਆ ਜਿਹੜੀ ਉਹ ਗਲੀਆਂ ਦੇ ਵਿੱਚ ਨਾ ਰੋਲੀ ਗਈ ਹੋਵੇ। ਤਾਂ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਕਿ ਪਿਛਲੇ 7 ਸਾਲਾਂ ਤੋਂ ਬਹਿਮਲ ਕਲਾਂ ਦੀ ਧਰਤੀ ਤੇ ਜਿਹੜਾ ਮੋਰਚਾ ਲਗਾਇਆ ਗਿਆ ਉਸ ਦਾ ਇਨਸਾਫ ਜੇਕਰ ਦੇ ਦਿੱਤਾ ਜਾਂਦਾ। ਤਾਂ ਇਸ ਵਕਤ ਦੀ ਜਿਹੜੀ ਇਹ ਗੱਲਬਾਤ ਅਸੀਂ ਤੁਹਾਡੇ ਨਾਲ ਸਾਂਝੀ ਕਰੀ ਆ। ਭਾਈ ਅੰਮ੍ਰਿਤਪਾਲ ਸਿੰਘ ਬਹਿਮਲ ਕਲਾਂ ਦੀ ਧਰਤੀ ਤੇ ਪਹੁੰਚਿਆ ਤਾਂ ਉਹਨਾਂ ਦੇ ਨਾਲ ਜਦੋਂ ਮੁਲਾਕਾਤ ਹੋਈ ਤਾਂ ਭਾਈ ਅੰਮ੍ਰਿਤਪਾਲ ਸਿੰਘ ਨੇ ਪੰਜਾਬ ਦੀ ਨੌਜਵਾਨੀ ਨੂੰ ਫੇਰ ਪੰਜਾਬ ਵੱਲ ਮੁੜਨ ਦੇ ਲਈ ਕਿਹਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅੱਜ ਪੂਰੇ ਦਿਨ ਦੇ ਲਈ ਬਹਿਮਲ ਕਲਾਂ ਦੀ ਧਰਤੀ ਤੋਂ ਦਿਖਾਉਂਦੇ ਰਵਾਂਗੇ।
ਇਨਸਾਫ ਤੇ ਚਲੋ ਹੁਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹੁਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹੁਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ, ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਉਹ ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਹੈ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ ਹੁਣ ਅਸੀਂ ਕਰਨ ਲੱਗੇ ਹਾਂ ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹੁਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ। ਇਸ ਵਕਤ ਦੀ ਤਸਵੀਰ ਆ ਜਿਹੜੀ ਇੰਡੋਜ਼ ਟੀਵੀ ਤੋਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਭਾਈ ਅੰਮ੍ਰਿਤਪਾਲ ਸਿੰਘ ਪਹੁੰਚੇ ਨੇ, ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੇ ਜਿਹੜੀਆਂ ਇਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਤਸਵੀਰ ਦੇ ਵਿੱਚ ਬਹਿਮਲ ਕਲਾਂ ਦੀ ਧਰਤੀ ਤੇ ਅੱਜ ਜਿਹੜਾ ਕਿ ਇਨਸਾਫ ਦੇ ਮੋਰਚੇ ਦੇ ਲਈ, ਬੇਅਦਬੀ ਦੇ ਇਨਸਾਫ ਦੇ ਮੋਰਚੇ ਦੇ ਲਈ ਜਿਹੜੀ ਗੱਲ ਹੋਣੀ ਆ, ਤਾਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਭਾਈ ਸਾਹਿਬ, ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ। ਇੱਥੇ ਸਮਾਗਮ ਸੀ ਗੁਰਦੁਆਰਾ ਟਿੱਬੀ ਸਾਹਿਬ ਵਿਖੇ, ਉੱਥੇ ਅਰਦਾਸ ਬੇਨਤੀ ਹੋਈ ਹੈ, ਤਾਂ ਇੱਥੇ ਹਾਜ਼ਰੀ ਭਰ ਰਹੇ ਹਾਂ। ਇਨਸਾਫ ਤੇ ਚਲੋ ਹੁਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹੁਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹੁਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਉਹਨਾਂ ਦਾ ਅਸੀਂ ਕੋਈ ਇਨਸਾਫ ਨਹੀਂ ਮੰਗਦੇ, ਕਿਉਂਕਿ ਸ਼ਹੀਦਾਂ ਦਾ ਇਨਸਾਫ ਨਹੀਂ ਮੰਗੀਦਾ। ਉਹਨਾਂ ਨੇ ਆਪਣੀ ਜਾਨ ਗੁਰੂ ਦੇ ਲੇਖੇ ਲਾਈ ਹੈ। ਜਿਵੇਂ ਉਹਨਾਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਪ੍ਰੇਮ ਕੀਤਾ, ਹਰ ਇੱਕ ਸਿੱਖ ਨੂੰ ਇਹ ਅਪੀਲ ਹੈ ਕਿ ਉਹ ਗੁਰੂ ਨੂੰ ਇੰਨਾ ਪ੍ਰੇਮ ਕਰਨ ਕਿ ਜਦੋਂ ਗੁਰੂ ਦੇ ਉੱਤੇ ਕੋਈ ਉਂਗਲ ਚੁੱਕਦਾ ਉਸ ਮੌਕੇ ਦੇ ਉੱਤੇ ਫਿਰ ਤੁਸੀਂ ਨਹੀਂ ਵੇਖਣਾ ਵੀ ਕੌਣ ਹੈ ਕੌਣ ਨਹੀਂ ਹੈਗਾ। ਉਸ ਮੌਕੇ ਤੇ ਇਨਸਾਫ ਹੱਕ ਖਾਲਸੇ ਨੇ ਆਪ ਲੈਣਾ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ, ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ ਸਿੰਘ ਸਾਹਿਬ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਉਹ ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਹੈ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ ਹੁਣ ਅਸੀਂ ਕਰਨ ਲੱਗੇ ਹਾਂ ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹੁਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ ਕੇ। ਕੁੰਵਰ ਵਿਜੇ ਪ੍ਰਤਾਪ ਅੰਦਰ ਬੈਠੇ ਹੋਏ ਆ, ਕੋਈ ਸਵਾਲ ਨਹੀਂ ਕਰੋਗੇ? ਨਹੀਂ, ਦੇਖੋ ਆਪਾਂ ਕਿਸੇ ਪ੍ਰਸ਼ਾਸਨ ਦੇ ਬੰਦੇ ਨਾਲ ਸਾਡਾ ਕੋਈ ਸਵਾਲ ਨਹੀਂ ਹੈਗਾ। ਅਸੀਂ ਤਾਂ ਸਿੱਧੀ ਗੱਲ ਹੈ ਸਿੱਖਾਂ ਨੂੰ ਇਹ ਕਹਿੰਦੇ ਆ ਵੀ ਮੋਰਚਿਆਂ 'ਚ ਕੁਝ ਨਿਕਲੇ ਨਾ ਨਿਕਲੇ, ਕੌਮ ਲਾਮਬੰਦ ਹੋਵੇ, ਆਪਣੇ ਹੱਕ ਆਪ ਲੈਣੇ ਸਿੱਖੀ। ਇੱਕ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਕਿਉਂਕਿ ਮੈਨੂੰ ਇਦਾਂ ਲੱਗਦਾ ਹੈਗਾ ਜਾਂ ਮੈਨੂੰ ਕੀ ਬਾਕੀ ਸਾਰੇ ਪੱਤਰਕਾਰਾਂ ਨੂੰ ਇਹ ਲੱਗਦਾ ਹੈਗਾ ਕਿ ਤੁਹਾਡੇ ਨਾਂ ਦੇ ਉੱਤੇ 2 ਧਿਰਾਂ ਬਣ ਗਈਆਂ ਨੇ, ਵੰਡੇ ਗਏ ਨੇ ਲੋਕ। ਨਹੀਂ, ਮੈਂ ਸ਼ਾਂਤੀ ਦੀ ਅਪੀਲ ਤਾਂ ਕਰਾਂ ਜੇ ਮਹਾਰਾਜ ਦੀ ਬੇਅਦਬੀ ਨਾ ਹੋਈ ਹੋਵੇ, ਜੇ ਸਾਡੇ ਨੌਜਵਾਨ ਨਾ ਮਰਨ, ਮੈਂ ਸੱਚ ਬੋਲਣੋਂ ਹਟ ਜਾਵਾਂ। ਜੇ ਤੁਸੀਂ ਚਾਹੁੰਦੇ ਜੇ ਮੈਂ ਸੱਚ ਨਾ ਬੋਲਾਂ ਤੇ ਸ਼ਾਂਤੀ ਦੀ ਅਪੀਲ ਤੇ ਉੱਥੇ ਹੋ ਸਕਦੀ ਹੈ ਤੇ ਜਿੱਥੇ ਸ਼ਾਂਤੀ ਹੋਵੇ ਨਾ ਉੱਥੇ ਮੈਂ ਵੀ ਸ਼ਾਂਤੀ ਦੀਆਂ ਅਪੀਲਾਂ ਕਰੀ ਜਾਵਾਂ। ਮੈਂ ਨਹੀਂ ਇਹ ਕੰਮ ਕਰ ਸਕਦਾ, ਝੂਠ ਮੇਰੇ ਕੋਲ ਬੋਲਣ ਨਹੀਂ ਆਉਂਦਾ। ਇਸ ਤੋਂ ਅਗਰ ਗੁਰੂ ਦੀ ਬੇਅਦਬੀ ਜਿਹੜੀ ਹੋਈ ਹੈ 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਤੁਸੀਂ ਹੁਣ ਫਲੈਸ਼ ਹੋ ਕੇ ਸਾਹਮਣੇ ਆ ਰਹੇ ਗੁਰੂ ਦੀ ਸੇਵਾ ਸਿੱਖ ਕੌਮ ਵਾਸਤੇ, ਤੁਸੀਂ ਕੀ ਐਫਰਟਸ ਕਰੋਗੇ? ਦੇਖੋ, ਅਸੀਂ ਤੇ ਇਹ ਕਿਹਾ ਵਾ ਵੀ ਬੇਅਦਬੀ ਜਿੱਥੇ ਹੁੰਦੀ ਹੈ ਸਿੱਖਾਂ ਨੂੰ ਪਹੁੰਚ ਕੇ ਆਪ ਹੱਕ ਲੈਣਾ ਪੈਣਾ ਹੈ। ਕਿਸੇ ਦੇ ਉੱਤੇ ਓਟ ਨਹੀਂ ਰੱਖਣ ਦੀ ਲੋੜ, ਨਾ ਪ੍ਰਸ਼ਾਸਨ ਤੇ ਨਾ 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਇਹਦੇ ਵਾਸਤੇ ਕੀ ਐਫਰਟਸ ਹੈ ਤੁਹਾਡੇ? ਉਹੀ ਦੱਸ ਰਹੇ ਹਾਂ ਬਾਰ-ਬਾਰ ਵੀ ਇੱਥੇ ਆਏ ਆ, ਸਟੇਜ ਤੋਂ ਦੱਸਾਂਗੇ ਕੀ ਹੈ। ਇਸ ਤੋਂ ਬਾਅਦ ਤੁਹਾਡਾ ਕੀ ਸੰਘਰਸ਼ ਹੋਊਗਾ? ਸਟੇਜ ਤੋਂ ਦੱਸ ਦਿਆਂਗੇ ਸਰ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰ ਆ ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਜਾਂਦੇ ਨਜ਼ਰ ਆ ਰਹੇ ਨੇ। ਤਾਂ ਇਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਨੂੰ ਪੁੱਛਿਆ ਗਿਆ ਕਿ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਪਰ ਅੰਮ੍ਰਿਤਪਾਲ ਸਿੰਘ ਦਾ ਕਹਿਣਾ ਸੀ ਕਿ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਜੇਕਰ ਸਾਡੇ ਪਿਓ ਦੀ ਪੱਗ ਆ ਜਿਹੜੀ ਉਹ ਗਲੀਆਂ ਦੇ ਵਿੱਚ ਨਾ ਰੋਲੀ ਗਈ ਹੋਵੇ। ਤਾਂ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਕਿ ਪਿਛਲੇ 7 ਸਾਲਾਂ ਤੋਂ ਬਹਿਮਲ ਕਲਾਂ ਦੀ ਧਰਤੀ ਤੇ ਜਿਹੜਾ ਮੋਰਚਾ ਲਗਾਇਆ ਗਿਆ ਉਸ ਦਾ ਇਨਸਾਫ ਜੇਕਰ ਦੇ ਦਿੱਤਾ ਜਾਂਦਾ। ਤਾਂ ਇਸ ਵਕਤ ਦੀ ਜਿਹੜੀ ਇਹ ਗੱਲਬਾਤ ਅਸੀਂ ਤੁਹਾਡੇ ਨਾਲ ਸਾਂਝੀ ਕਰੀ ਆ। ਭਾਈ ਅੰਮ੍ਰਿਤਪਾਲ ਸਿੰਘ ਬਹਿਮਲ ਕਲਾਂ ਦੀ ਧਰਤੀ ਤੇ ਪਹੁੰਚਿਆ ਤਾਂ ਉਹਨਾਂ ਦੇ ਨਾਲ ਜਦੋਂ ਮੁਲਾਕਾਤ ਹੋਈ ਤਾਂ ਭਾਈ ਅੰਮ੍ਰਿਤਪਾਲ ਸਿੰਘ ਨੇ ਪੰਜਾਬ ਦੀ ਨੌਜਵਾਨੀ ਨੂੰ ਫੇਰ ਪੰਜਾਬ ਵੱਲ ਮੁੜਨ ਦੇ ਲਈ ਕਿਹਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅੱਜ ਪੂਰੇ ਦਿਨ ਦੇ ਲਈ ਬਹਿਮਲ ਕਲਾਂ ਦੀ ਧਰਤੀ ਤੋਂ ਦਿਖਾਉਂਦੇ ਰਵਾਂਗੇ।
ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ, ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ, ਉਹ ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਹੈ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ, ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ, ਹੁਣ ਅਸੀਂ ਕਰਨ ਲੱਗੇ ਹਾਂ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ। ਇਸ ਵਕਤ ਦੀ ਤਸਵੀਰ ਆ ਜਿਹੜੀ ਇੰਡੋਜ਼ ਟੀਵੀ ਤੋਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਭਾਈ ਅਮਰਤਪਾਲ ਸਿੰਘ ਪਹੁੰਚੇ ਨੇ, ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੇ ਜਿਹੜੀਆਂ ਇਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਤਸਵੀਰ ਦੇ ਵਿੱਚ ਬਹਿਮਲ ਕਲਾਂ ਦੀ ਧਰਤੀ ਤੇ ਅੱਜ ਜਿਹੜਾ ਕਿ ਇਨਸਾਫ ਦੇ ਮੋਰਚੇ ਦੇ ਲਈ, ਬੇਅਦਬੀ ਦੇ ਇਨਸਾਫ ਦੇ ਮੋਰਚੇ ਦੇ ਲਈ ਜਿਹੜੀ ਗੱਲ ਹੋਣੀ ਆ, ਤਾਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਭਾਈ ਸਾਹਿਬ, ਭਾਈ ਅਮਰਤਪਾਲ ਸਿੰਘ ਦੇ ਨਾਲ। ਇੱਥੇ ਸਮਾਗਮ ਸੀ ਗੁਰਦੁਆਰਾ ਟਿੱਬੀ ਸਾਹਿਬ ਵਿਖੇ, ਉੱਥੇ ਅਰਦਾਸ ਬੇਨਤੀ ਹੋਈ ਹੈ, ਤਾਂ ਇੱਥੇ ਹਾਜ਼ਰੀ ਭਰ ਰਹੇ ਹਾਂ। ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਉਹਨਾਂ ਦਾ ਅਸੀਂ ਕੋਈ ਇਨਸਾਫ ਨਹੀਂ ਮੰਗਦੇ, ਕਿਉਂਕਿ ਸ਼ਹੀਦਾਂ ਦਾ ਇਨਸਾਫ ਨਹੀਂ ਮੰਗੀਦਾ। ਉਹਨਾਂ ਨੇ ਆਪਣੀ ਜਾਨ ਗੁਰੂ ਦੇ ਲੇਖੇ ਲਾਈ ਹੈ। ਜਿਵੇਂ ਉਹਨਾਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਪ੍ਰੇਮ ਕੀਤਾ, ਹਰ ਇੱਕ ਸਿੱਖ ਨੂੰ ਇਹ ਅਪੀਲ ਹੈ ਕਿ ਉਹ ਗੁਰੂ ਨੂੰ ਇੰਨਾ ਪ੍ਰੇਮ ਕਰਨ ਕਿ ਜਦੋਂ ਗੁਰੂ ਦੇ ਉੱਤੇ ਕੋਈ ਉਂਗਲ ਚੁੱਕਦਾ ਹੈ, ਉਸ ਮੌਕੇ ਦੇ ਉੱਤੇ ਫਿਰ ਤੁਸੀਂ ਨਹੀਂ ਵੇਖਣਾ ਵੀ ਕੌਣ ਹੈ ਕੌਣ ਨਹੀਂ ਹੈਗਾ। ਉਸ ਮੌਕੇ ਤੇ ਇਨਸਾਫ ਹੱਕ ਖਾਲਸੇ ਨੇ ਆਪ ਲੈਣਾ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ, ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ ਸਿੰਘ ਸਾਹਿਬ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ, ਉਹ ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਹੈ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ, ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ, ਹੁਣ ਅਸੀਂ ਕਰਨ ਲੱਗੇ ਹਾਂ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ ਕੇ। ਕੁੰਵਰ ਵਿਜੇ ਪ੍ਰਤਾਪ ਅੰਦਰ ਬੈਠੇ ਹੋਏ ਆ, ਕੋਈ ਸਵਾਲ ਨਹੀਂ ਕਰੋਗੇ? ਨਹੀਂ, ਦੇਖੋ ਆਪਾਂ ਕਿਸੇ ਪ੍ਰਸ਼ਾਸਨ ਦੇ ਬੰਦੇ ਨਾਲ ਸਾਡਾ ਕੋਈ ਸਵਾਲ ਨਹੀਂ ਹੈਗਾ। ਅਸੀਂ ਤਾਂ ਸਿੱਧੀ ਗੱਲ ਹੈ, ਸਿੱਖਾਂ ਨੂੰ ਇਹ ਕਹਿੰਦੇ ਆ ਵੀ ਮੋਰਚਿਆਂ 'ਚ ਕੁਝ ਨਿਕਲੇ ਨਾ ਨਿਕਲੇ, ਕੌਮ ਲਾਮਬੰਦ ਹੋਵੇ, ਆਪਣੇ ਹੱਕ ਆਪ ਲੈਣੇ ਸਿੱਖੀ। ਇੱਕ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਕਿਉਂਕਿ ਮੈਨੂੰ ਇਦਾਂ ਲੱਗਦਾ ਹੈਗਾ, ਜਾਂ ਮੈਨੂੰ ਕੀ ਬਾਕੀ ਸਾਰੇ ਪੱਤਰਕਾਰਾਂ ਨੂੰ ਇਹ ਲੱਗਦਾ ਹੈਗਾ ਕਿ ਤੁਹਾਡੇ ਨਾਂ ਦੇ ਉੱਤੇ 2 ਧਿਰਾਂ ਬਣ ਗਈਆਂ ਨੇ, ਵੰਡੇ ਗਏ ਨੇ ਲੋਕ। ਨਹੀਂ, ਮੈਂ ਸ਼ਾਂਤੀ ਦੀ ਅਪੀਲ ਤਾਂ ਕਰਾਂ ਜੇ ਮਹਾਰਾਜ ਦੀ ਬੇਅਦਬੀ ਨਾ ਹੋਈ ਹੋਵੇ, ਜੇ ਸਾਡੇ ਨੌਜਵਾਨ ਨਾ ਮਰਨ, ਮੈਂ ਸੱਚ ਬੋਲਣੋਂ ਹਟ ਜਾਵਾਂ। ਜੇ ਤੁਸੀਂ ਚਾਹੁੰਦੇ ਜੇ ਮੈਂ ਸੱਚ ਨਾ ਬੋਲਾਂ, ਤੇ ਸ਼ਾਂਤੀ ਦੀ ਅਪੀਲ ਤੇ ਉੱਥੇ ਹੋ ਸਕਦੀ ਹੈ ਤੇ ਜਿੱਥੇ ਸ਼ਾਂਤੀ ਹੋਵੇ ਨਾ, ਉੱਥੇ ਮੈਂ ਵੀ ਸ਼ਾਂਤੀ ਦੀਆਂ ਅਪੀਲਾਂ ਕਰੀ ਜਾਵਾਂ। ਮੈਂ ਨਹੀਂ ਇਹ ਕੰਮ ਕਰ ਸਕਦਾ, ਝੂਠ ਮੇਰੇ ਕੋਲ ਬੋਲਣ ਨਹੀਂ ਆਉਂਦਾ। ਇਸ ਤੋਂ ਅਗਰ ਗੁਰੂ ਦੀ ਬੇਅਦਬੀ ਜਿਹੜੀ ਹੋਈ ਹੈ, 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਤੁਸੀਂ ਹੁਣ ਫਲੈਸ਼ ਹੋ ਕੇ ਸਾਹਮਣੇ ਆ ਰਹੇ ਗੁਰੂ ਦੀ ਸੇਵਾ ਸਿੱਖ ਕੌਮ ਵਾਸਤੇ, ਤੁਸੀਂ ਕੀ ਐਫਰਟਸ ਕਰੋਗੇ? ਦੇਖੋ, ਅਸੀਂ ਤੇ ਇਹ ਕਿਹਾ ਵਾ ਵੀ ਬੇਅਦਬੀ ਜਿੱਥੇ ਹੁੰਦੀ ਹੈ, ਸਿੱਖਾਂ ਨੂੰ ਪਹੁੰਚ ਕੇ ਆਪ ਹੱਕ ਲੈਣਾ ਪੈਣਾ ਹੈ। ਕਿਸੇ ਦੇ ਉੱਤੇ ਓਟ ਨਹੀਂ ਰੱਖਣ ਦੀ ਲੋੜ, ਨਾ ਪ੍ਰਸ਼ਾਸਨ ਤੇ ਨਾ 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਇਹਦੇ ਵਾਸਤੇ ਕੀ ਐਫਰਟਸ ਹੈ ਤੁਹਾਡੇ? ਉਹੀ ਦੱਸ ਰਹੇ ਹਾਂ ਬਾਰ-ਬਾਰ ਵੀ ਇੱਥੇ ਆਏ ਆ, ਸਟੇਜ ਤੋਂ ਦੱਸਾਂਗੇ ਕੀ ਹੈ। ਇਸ ਤੋਂ ਬਾਅਦ ਤੁਹਾਡਾ ਕੀ ਸੰਘਰਸ਼ ਹੋਊਗਾ? ਸਟੇਜ ਤੋਂ ਦੱਸ ਦਿਆਂਗੇ ਸਰ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰ ਆ ਜਿਹੜੀ ਭਾਈ ਅਮਰਤਪਾਲ ਸਿੰਘ ਜਾਂਦੇ ਨਜ਼ਰ ਆ ਰਹੇ ਨੇ। ਤਾਂ ਇਸ ਦੇ ਵਿੱਚ ਅਮਰਤਪਾਲ ਸਿੰਘ ਨੂੰ ਪੁੱਛਿਆ ਗਿਆ ਕਿ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਪਰ ਅਮਰਤਪਾਲ ਸਿੰਘ ਦਾ ਕਹਿਣਾ ਸੀ ਕਿ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਜੇਕਰ ਸਾਡੇ ਪਿਓ ਦੀ ਪੱਗ ਆ ਜਿਹੜੀ ਉਹ ਗਲੀਆਂ ਦੇ ਵਿੱਚ ਨਾ ਰੋਲੀ ਗਈ ਹੋਵੇ। ਤਾਂ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਕਿ ਪਿਛਲੇ 7 ਸਾਲਾਂ ਤੋਂ ਬਹਿਮਲ ਕਲਾਂ ਦੀ ਧਰਤੀ ਤੇ ਜਿਹੜਾ ਮੋਰਚਾ ਲਗਾਇਆ ਗਿਆ, ਉਸ ਦਾ ਇਨਸਾਫ ਜੇਕਰ ਦੇ ਦਿੱਤਾ ਜਾਂਦਾ। ਤਾਂ ਇਸ ਵਕਤ ਦੀ ਜਿਹੜੀ ਇਹ ਗੱਲਬਾਤ ਅਸੀਂ ਤੁਹਾਡੇ ਨਾਲ ਸਾਂਝੀ ਕਰੀ ਆ। ਭਾਈ ਅਮਰਤਪਾਲ ਸਿੰਘ ਬਹਿਮਲ ਕਲਾਂ ਦੀ ਧਰਤੀ ਤੇ ਪਹੁੰਚਿਆ, ਤਾਂ ਉਹਨਾਂ ਦੇ ਨਾਲ ਜਦੋਂ ਮੁਲਾਕਾਤ ਹੋਈ ਤਾਂ ਭਾਈ ਅਮਰਤਪਾਲ ਸਿੰਘ ਨੇ ਪੰਜਾਬ ਦੀ ਨੌਜਵਾਨੀ ਨੂੰ ਫੇਰ ਪੰਜਾਬ ਵੱਲ ਮੁੜਨ ਦੇ ਲਈ ਕਿਹਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅੱਜ ਪੂਰੇ ਦਿਨ ਦੇ ਲਈ ਬਹਿਮਲ ਕਲਾਂ ਦੀ ਧਰਤੀ ਤੋਂ ਦਿਖਾਉਂਦੇ ਰਵਾਂਗੇ।
ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ, ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ, ਉਹ ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਹੈ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ, ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ, ਹੁਣ ਅਸੀਂ ਕਰਨ ਲੱਗੇ ਹਾਂ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ। ਇਸ ਵਕਤ ਦੀ ਤਸਵੀਰ ਆ ਜਿਹੜੀ ਇੰਡੋਜ਼ ਟੀਵੀ ਤੋਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਭਾਈ ਅਮਰਤਪਾਲ ਸਿੰਘ ਪਹੁੰਚੇ ਨੇ, ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੇ ਜਿਹੜੀਆਂ ਇਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਤਸਵੀਰ ਦੇ ਵਿੱਚ ਬਹਿਮਲ ਕਲਾਂ ਦੀ ਧਰਤੀ ਤੇ ਅੱਜ ਜਿਹੜਾ ਕਿ ਇਨਸਾਫ ਦੇ ਮੋਰਚੇ ਦੇ ਲਈ, ਬੇਅਦਬੀ ਦੇ ਇਨਸਾਫ ਦੇ ਮੋਰਚੇ ਦੇ ਲਈ ਜਿਹੜੀ ਗੱਲ ਹੋਣੀ ਆ, ਤਾਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਭਾਈ ਸਾਹਿਬ, ਭਾਈ ਅਮਰਤਪਾਲ ਸਿੰਘ ਦੇ ਨਾਲ। ਇੱਥੇ ਸਮਾਗਮ ਸੀ ਗੁਰਦੁਆਰਾ ਟਿੱਬੀ ਸਾਹਿਬ ਵਿਖੇ, ਉੱਥੇ ਅਰਦਾਸ ਬੇਨਤੀ ਹੋਈ ਹੈ, ਤਾਂ ਇੱਥੇ ਹਾਜ਼ਰੀ ਭਰ ਰਹੇ ਹਾਂ। ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਉਹਨਾਂ ਦਾ ਅਸੀਂ ਕੋਈ ਇਨਸਾਫ ਨਹੀਂ ਮੰਗਦੇ, ਕਿਉਂਕਿ ਸ਼ਹੀਦਾਂ ਦਾ ਇਨਸਾਫ ਨਹੀਂ ਮੰਗੀਦਾ। ਉਹਨਾਂ ਨੇ ਆਪਣੀ ਜਾਨ ਗੁਰੂ ਦੇ ਲੇਖੇ ਲਾਈ ਹੈ। ਜਿਵੇਂ ਉਹਨਾਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਪ੍ਰੇਮ ਕੀਤਾ, ਹਰ ਇੱਕ ਸਿੱਖ ਨੂੰ ਇਹ ਅਪੀਲ ਹੈ ਕਿ ਉਹ ਗੁਰੂ ਨੂੰ ਇੰਨਾ ਪ੍ਰੇਮ ਕਰਨ ਕਿ ਜਦੋਂ ਗੁਰੂ ਦੇ ਉੱਤੇ ਕੋਈ ਉਂਗਲ ਚੁੱਕਦਾ ਉਸ ਮੌਕੇ ਦੇ ਉੱਤੇ ਫਿਰ ਤੁਸੀਂ ਨਹੀਂ ਵੇਖਣਾ ਵੀ ਕੌਣ ਹੈ ਕੌਣ ਨਹੀਂ ਹੈਗਾ। ਉਸ ਮੌਕੇ ਤੇ ਇਨਸਾਫ ਹੱਕ ਖਾਲਸੇ ਨੇ ਆਪ ਲੈਣਾ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ, ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ ਸਿੰਘ ਸਾਹਿਬ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ, ਉਹ ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਹੈ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ, ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ, ਹੁਣ ਅਸੀਂ ਕਰਨ ਲੱਗੇ ਹਾਂ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ ਕੇ। ਕੁੰਵਰ ਵਿਜੇ ਪ੍ਰਤਾਪ ਅੰਦਰ ਬੈਠੇ ਹੋਏ ਆ, ਕੋਈ ਸਵਾਲ ਨਹੀਂ ਕਰੋਗੇ? ਨਹੀਂ, ਦੇਖੋ ਆਪਾਂ ਕਿਸੇ ਪ੍ਰਸ਼ਾਸਨ ਦੇ ਬੰਦੇ ਨਾਲ ਸਾਡਾ ਕੋਈ ਸਵਾਲ ਨਹੀਂ ਹੈਗਾ। ਅਸੀਂ ਤਾਂ ਸਿੱਧੀ ਗੱਲ ਹੈ, ਸਿੱਖਾਂ ਨੂੰ ਇਹ ਕਹਿੰਦੇ ਆ ਵੀ ਮੋਰਚਿਆਂ 'ਚ ਕੁਝ ਨਿਕਲੇ ਨਾ ਨਿਕਲੇ, ਕੌਮ ਲਾਮਬੰਦ ਹੋਵੇ, ਆਪਣੇ ਹੱਕ ਆਪ ਲੈਣੇ ਸਿੱਖੀ। ਇੱਕ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਕਿਉਂਕਿ ਮੈਨੂੰ ਇਦਾਂ ਲੱਗਦਾ ਹੈਗਾ, ਜਾਂ ਮੈਨੂੰ ਕੀ ਬਾਕੀ ਸਾਰੇ ਪੱਤਰਕਾਰਾਂ ਨੂੰ ਇਹ ਲੱਗਦਾ ਹੈਗਾ ਕਿ ਤੁਹਾਡੇ ਨਾਂ ਦੇ ਉੱਤੇ 2 ਧਿਰਾਂ ਬਣ ਗਈਆਂ ਨੇ, ਵੰਡੇ ਗਏ ਨੇ ਲੋਕ। ਨਹੀਂ, ਮੈਂ ਸ਼ਾਂਤੀ ਦੀ ਅਪੀਲ ਤਾਂ ਕਰਾਂ ਜੇ ਮਹਾਰਾਜ ਦੀ ਬੇਅਦਬੀ ਨਾ ਹੋਈ ਹੋਵੇ, ਜੇ ਸਾਡੇ ਨੌਜਵਾਨ ਨਾ ਮਰਨ, ਮੈਂ ਸੱਚ ਬੋਲਣੋਂ ਹਟ ਜਾਵਾਂ। ਜੇ ਤੁਸੀਂ ਚਾਹੁੰਦੇ ਜੇ ਮੈਂ ਸੱਚ ਨਾ ਬੋਲਾਂ, ਤੇ ਸ਼ਾਂਤੀ ਦੀ ਅਪੀਲ ਤੇ ਉੱਥੇ ਹੋ ਸਕਦੀ ਹੈ। ਤੇ ਜਿੱਥੇ ਸ਼ਾਂਤੀ ਹੋਵੇ ਨਾ, ਉੱਥੇ ਮੈਂ ਵੀ ਸ਼ਾਂਤੀ ਦੀਆਂ ਅਪੀਲਾਂ ਕਰੀ ਜਾਵਾਂ। ਮੈਂ ਨਹੀਂ ਇਹ ਕੰਮ ਕਰ ਸਕਦਾ, ਝੂਠ ਮੇਰੇ ਕੋਲ ਬੋਲਣ ਨਹੀਂ ਆਉਂਦਾ। ਇਸ ਤੋਂ ਅਗਰ ਗੁਰੂ ਦੀ ਬੇਅਦਬੀ ਜਿਹੜੀ ਹੋਈ ਹੈ, 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਤੁਸੀਂ ਹੁਣ ਫਲੈਸ਼ ਹੋ ਕੇ ਸਾਹਮਣੇ ਆ ਰਹੇ ਗੁਰੂ ਦੀ ਸੇਵਾ ਸਿੱਖ ਕੌਮ ਵਾਸਤੇ, ਤੁਸੀਂ ਕੀ ਐਫਰਟਸ ਕਰੋਗੇ? ਦੇਖੋ, ਅਸੀਂ ਤੇ ਇਹ ਕਿਹਾ ਵਾ ਵੀ ਬੇਅਦਬੀ ਜਿੱਥੇ ਹੁੰਦੀ ਹੈ ਸਿੱਖਾਂ ਨੂੰ ਪਹੁੰਚ ਕੇ ਆਪ ਹੱਕ ਲੈਣਾ ਪੈਣਾ ਹੈ। ਕਿਸੇ ਦੇ ਉੱਤੇ ਓਟ ਨਹੀਂ ਰੱਖਣ ਦੀ ਲੋੜ, ਨਾ ਪ੍ਰਸ਼ਾਸਨ ਤੇ ਨਾ ਕਿਸੇ। 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਇਹਦੇ ਵਾਸਤੇ ਕੀ ਐਫਰਟਸ ਹੈ ਤੁਹਾਡੇ? ਉਹੀ ਦੱਸ ਰਹੇ ਹਾਂ ਬਾਰ-ਬਾਰ ਵੀ ਇੱਥੇ ਆਏ ਆ, ਸਟੇਜ ਤੋਂ ਦੱਸਾਂਗੇ ਕੀ ਹੈ। ਇਸ ਤੋਂ ਬਾਅਦ ਤੁਹਾਡਾ ਕੀ ਸੰਘਰਸ਼ ਹੋਊਗਾ? ਸਟੇਜ ਤੋਂ ਦੱਸ ਦਿਆਂਗੇ ਸਰ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰ ਆ ਜਿਹੜੀ ਭਾਈ ਅਮਰਤਪਾਲ ਸਿੰਘ ਜਾਂਦੇ ਨਜ਼ਰ ਆ ਰਹੇ ਨੇ। ਤਾਂ ਇਸ ਦੇ ਵਿੱਚ ਅਮਰਤਪਾਲ ਸਿੰਘ ਨੂੰ ਪੁੱਛਿਆ ਗਿਆ ਕਿ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਪਰ ਅਮਰਤਪਾਲ ਸਿੰਘ ਦਾ ਕਹਿਣਾ ਸੀ ਕਿ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਜੇਕਰ ਸਾਡੇ ਪਿਓ ਦੀ ਪੱਗ ਆ ਜਿਹੜੀ ਉਹ ਗਲੀਆਂ ਦੇ ਵਿੱਚ ਨਾ ਰੋਲੀ ਗਈ ਹੋਵੇ। ਤਾਂ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਕਿ ਪਿਛਲੇ 7 ਸਾਲਾਂ ਤੋਂ ਬਹਿਮਲ ਕਲਾਂ ਦੀ ਧਰਤੀ ਤੇ ਜਿਹੜਾ ਮੋਰਚਾ ਲਗਾਇਆ ਗਿਆ, ਉਸ ਦਾ ਇਨਸਾਫ ਜੇਕਰ ਦੇ ਦਿੱਤਾ ਜਾਂਦਾ। ਤਾਂ ਇਸ ਵਕਤ ਦੀ ਜਿਹੜੀ ਇਹ ਗੱਲਬਾਤ ਅਸੀਂ ਤੁਹਾਡੇ ਨਾਲ ਸਾਂਝੀ ਕਰੀ ਆ। ਭਾਈ ਅਮਰਤਪਾਲ ਸਿੰਘ ਬਹਿਮਲ ਕਲਾਂ ਦੀ ਧਰਤੀ ਤੇ ਪਹੁੰਚਿਆ, ਤਾਂ ਉਹਨਾਂ ਦੇ ਨਾਲ ਜਦੋਂ ਮੁਲਾਕਾਤ ਹੋਈ ਤਾਂ ਭਾਈ ਅਮਰਤਪਾਲ ਸਿੰਘ ਨੇ ਪੰਜਾਬ ਦੀ ਨੌਜਵਾਨੀ ਨੂੰ ਫੇਰ ਪੰਜਾਬ ਵੱਲ ਮੁੜਨ ਦੇ ਲਈ ਕਿਹਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅੱਜ ਪੂਰੇ ਦਿਨ ਦੇ ਲਈ ਬਹਿਮਲ ਕਲਾਂ ਦੀ ਧਰਤੀ ਤੋਂ ਦਿਖਾਉਂਦੇ ਰਵਾਂਗੇ।
ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ, ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ, ਉਹ ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਹੈ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ, ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ, ਹੁਣ ਅਸੀਂ ਕਰਨ ਲੱਗੇ ਹਾਂ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ। ਇਸ ਵਕਤ ਦੀ ਤਸਵੀਰ ਆ ਜਿਹੜੀ ਇੰਡੋਜ਼ ਟੀਵੀ ਤੋਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਭਾਈ ਅਮਰਤਪਾਲ ਸਿੰਘ ਪਹੁੰਚੇ ਨੇ, ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੇ ਜਿਹੜੀਆਂ ਇਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਤਸਵੀਰ ਦੇ ਵਿੱਚ ਬਹਿਮਲ ਕਲਾਂ ਦੀ ਧਰਤੀ ਤੇ ਅੱਜ ਜਿਹੜਾ ਕਿ ਇਨਸਾਫ ਦੇ ਮੋਰਚੇ ਦੇ ਲਈ, ਬੇਅਦਬੀ ਦੇ ਇਨਸਾਫ ਦੇ ਮੋਰਚੇ ਦੇ ਲਈ ਜਿਹੜੀ ਗੱਲ ਹੋਣੀ ਆ, ਤਾਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਭਾਈ ਸਾਹਿਬ, ਭਾਈ ਅਮਰਤਪਾਲ ਸਿੰਘ ਦੇ ਨਾਲ। ਇੱਥੇ ਸਮਾਗਮ ਸੀ ਗੁਰਦੁਆਰਾ ਟਿੱਬੀ ਸਾਹਿਬ ਵਿਖੇ, ਉੱਥੇ ਅਰਦਾਸ ਬੇਨਤੀ ਹੋਈ ਹੈ, ਤਾਂ ਇੱਥੇ ਹਾਜ਼ਰੀ ਭਰ ਰਹੇ ਹਾਂ। ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਉਹਨਾਂ ਦਾ ਅਸੀਂ ਕੋਈ ਇਨਸਾਫ ਨਹੀਂ ਮੰਗਦੇ, ਕਿਉਂਕਿ ਸ਼ਹੀਦਾਂ ਦਾ ਇਨਸਾਫ ਨਹੀਂ ਮੰਗੀਦਾ। ਉਹਨਾਂ ਨੇ ਆਪਣੀ ਜਾਨ ਗੁਰੂ ਦੇ ਲੇਖੇ ਲਾਈ ਹੈ। ਜਿਵੇਂ ਉਹਨਾਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਪ੍ਰੇਮ ਕੀਤਾ, ਹਰ ਇੱਕ ਸਿੱਖ ਨੂੰ ਇਹ ਅਪੀਲ ਹੈ ਕਿ ਉਹ ਗੁਰੂ ਨੂੰ ਇੰਨਾ ਪ੍ਰੇਮ ਕਰਨ ਕਿ ਜਦੋਂ ਗੁਰੂ ਦੇ ਉੱਤੇ ਕੋਈ ਉਂਗਲ ਚੁੱਕਦਾ ਉਸ ਮੌਕੇ ਦੇ ਉੱਤੇ ਫਿਰ ਤੁਸੀਂ ਨਹੀਂ ਵੇਖਣਾ ਵੀ ਕੌਣ ਹੈ ਕੌਣ ਨਹੀਂ ਹੈਗਾ। ਉਸ ਮੌਕੇ ਤੇ ਇਨਸਾਫ ਹੱਕ ਖਾਲਸੇ ਨੇ ਆਪ ਲੈਣਾ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ, ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ ਸਿੰਘ ਸਾਹਿਬ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ, ਉਹ ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਹੈ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ, ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ, ਹੁਣ ਅਸੀਂ ਕਰਨ ਲੱਗੇ ਹਾਂ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ ਕੇ। ਕੁੰਵਰ ਵਿਜੇ ਪ੍ਰਤਾਪ ਅੰਦਰ ਬੈਠੇ ਹੋਏ ਆ, ਕੋਈ ਸਵਾਲ ਨਹੀਂ ਕਰੋਗੇ? ਨਹੀਂ, ਦੇਖੋ ਆਪਾਂ ਕਿਸੇ ਪ੍ਰਸ਼ਾਸਨ ਦੇ ਬੰਦੇ ਨਾਲ ਸਾਡਾ ਕੋਈ ਸਵਾਲ ਨਹੀਂ ਹੈਗਾ। ਅਸੀਂ ਤਾਂ ਸਿੱਧੀ ਗੱਲ ਹੈ, ਸਿੱਖਾਂ ਨੂੰ ਇਹ ਕਹਿੰਦੇ ਆ ਵੀ ਮੋਰਚਿਆਂ 'ਚ ਕੁਝ ਨਿਕਲੇ ਨਾ ਨਿਕਲੇ, ਕੌਮ ਲਾਮਬੰਦ ਹੋਵੇ, ਆਪਣੇ ਹੱਕ ਆਪ ਲੈਣੇ ਸਿੱਖੀ। ਇੱਕ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਕਿਉਂਕਿ ਮੈਨੂੰ ਇਦਾਂ ਲੱਗਦਾ ਹੈਗਾ, ਜਾਂ ਮੈਨੂੰ ਕੀ ਬਾਕੀ ਸਾਰੇ ਪੱਤਰਕਾਰਾਂ ਨੂੰ ਇਹ ਲੱਗਦਾ ਹੈਗਾ ਕਿ ਤੁਹਾਡੇ ਨਾਂ ਦੇ ਉੱਤੇ 2 ਧਿਰਾਂ ਬਣ ਗਈਆਂ ਨੇ, ਵੰਡੇ ਗਏ ਨੇ ਲੋਕ। ਨਹੀਂ, ਮੈਂ ਸ਼ਾਂਤੀ ਦੀ ਅਪੀਲ ਤਾਂ ਕਰਾਂ ਜੇ ਮਹਾਰਾਜ ਦੀ ਬੇਅਦਬੀ ਨਾ ਹੋਈ ਹੋਵੇ, ਜੇ ਸਾਡੇ ਨੌਜਵਾਨ ਨਾ ਮਰਨ, ਮੈਂ ਸੱਚ ਬੋਲਣੋਂ ਹਟ ਜਾਵਾਂ। ਜੇ ਤੁਸੀਂ ਚਾਹੁੰਦੇ ਜੇ ਮੈਂ ਸੱਚ ਨਾ ਬੋਲਾਂ, ਤੇ ਸ਼ਾਂਤੀ ਦੀ ਅਪੀਲ ਤੇ ਉੱਥੇ ਹੋ ਸਕਦੀ ਹੈ। ਤੇ ਜਿੱਥੇ ਸ਼ਾਂਤੀ ਹੋਵੇ ਨਾ, ਉੱਥੇ ਮੈਂ ਵੀ ਸ਼ਾਂਤੀ ਦੀਆਂ ਅਪੀਲਾਂ ਕਰੀ ਜਾਵਾਂ। ਮੈਂ ਨਹੀਂ ਇਹ ਕੰਮ ਕਰ ਸਕਦਾ, ਝੂਠ ਮੇਰੇ ਕੋਲ ਬੋਲਣ ਨਹੀਂ ਆਉਂਦਾ। ਇਸ ਤੋਂ ਅਗਰ ਗੁਰੂ ਦੀ ਬੇਅਦਬੀ ਜਿਹੜੀ ਹੋਈ ਹੈ, 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਤੁਸੀਂ ਹੁਣ ਫਲੈਸ਼ ਹੋ ਕੇ ਸਾਹਮਣੇ ਆ ਰਹੇ ਗੁਰੂ ਦੀ ਸੇਵਾ ਸਿੱਖ ਕੌਮ ਵਾਸਤੇ, ਤੁਸੀਂ ਕੀ ਐਫਰਟਸ ਕਰੋਗੇ? ਦੇਖੋ, ਅਸੀਂ ਤੇ ਇਹ ਕਿਹਾ ਵਾ ਵੀ ਬੇਅਦਬੀ ਜਿੱਥੇ ਹੁੰਦੀ ਹੈ ਸਿੱਖਾਂ ਨੂੰ ਪਹੁੰਚ ਕੇ ਆਪ ਹੱਕ ਲੈਣਾ ਪੈਣਾ ਹੈ। ਕਿਸੇ ਦੇ ਉੱਤੇ ਓਟ ਨਹੀਂ ਰੱਖਣ ਦੀ ਲੋੜ, ਨਾ ਪ੍ਰਸ਼ਾਸਨ ਤੇ ਨਾ ਕਿਸੇ। 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਇਹਦੇ ਵਾਸਤੇ ਕੀ ਐਫਰਟਸ ਹੈ ਤੁਹਾਡੇ? ਉਹੀ ਦੱਸ ਰਹੇ ਹਾਂ ਬਾਰ-ਬਾਰ ਵੀ ਇੱਥੇ ਆਏ ਆ, ਸਟੇਜ ਤੋਂ ਦੱਸਾਂਗੇ ਕੀ ਹੈ। ਇਸ ਤੋਂ ਬਾਅਦ ਤੁਹਾਡਾ ਕੀ ਸੰਘਰਸ਼ ਹੋਊਗਾ? ਸਟੇਜ ਤੋਂ ਦੱਸ ਦਿਆਂਗੇ ਸਰ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰ ਆ ਜਿਹੜੀ ਭਾਈ ਅਮਰਤਪਾਲ ਸਿੰਘ ਜਾਂਦੇ ਨਜ਼ਰ ਆ ਰਹੇ ਨੇ। ਤਾਂ ਇਸ ਦੇ ਵਿੱਚ ਅਮਰਤਪਾਲ ਸਿੰਘ ਨੂੰ ਪੁੱਛਿਆ ਗਿਆ ਕਿ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਪਰ ਅਮਰਤਪਾਲ ਸਿੰਘ ਦਾ ਕਹਿਣਾ ਸੀ ਕਿ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਜੇਕਰ ਸਾਡੇ ਪਿਓ ਦੀ ਪੱਗ ਆ ਜਿਹੜੀ ਉਹ ਗਲੀਆਂ ਦੇ ਵਿੱਚ ਨਾ ਰੋਲੀ ਗਈ ਹੋਵੇ। ਤਾਂ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਕਿ ਪਿਛਲੇ 7 ਸਾਲਾਂ ਤੋਂ ਬਹਿਮਲ ਕਲਾਂ ਦੀ ਧਰਤੀ ਤੇ ਜਿਹੜਾ ਮੋਰਚਾ ਲਗਾਇਆ ਗਿਆ, ਉਸ ਦਾ ਇਨਸਾਫ ਜੇਕਰ ਦੇ ਦਿੱਤਾ ਜਾਂਦਾ। ਤਾਂ ਇਸ ਵਕਤ ਦੀ ਜਿਹੜੀ ਇਹ ਗੱਲਬਾਤ ਅਸੀਂ ਤੁਹਾਡੇ ਨਾਲ ਸਾਂਝੀ ਕਰੀ ਆ। ਭਾਈ ਅਮਰਤਪਾਲ ਸਿੰਘ ਬਹਿਮਲ ਕਲਾਂ ਦੀ ਧਰਤੀ ਤੇ ਪਹੁੰਚਿਆ, ਤਾਂ ਉਹਨਾਂ ਦੇ ਨਾਲ ਜਦੋਂ ਮੁਲਾਕਾਤ ਹੋਈ ਤਾਂ ਭਾਈ ਅਮਰਤਪਾਲ ਸਿੰਘ ਨੇ ਪੰਜਾਬ ਦੀ ਨੌਜਵਾਨੀ ਨੂੰ ਫੇਰ ਪੰਜਾਬ ਵੱਲ ਮੁੜਨ ਦੇ ਲਈ ਕਿਹਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅੱਜ ਪੂਰੇ ਦਿਨ ਦੇ ਲਈ ਬਹਿਮਲ ਕਲਾਂ ਦੀ ਧਰਤੀ ਤੋਂ ਦਿਖਾਉਂਦੇ ਰਵਾਂਗੇ।
ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ ਜਾਂ ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ, ਉਹ ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ, ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ, ਹੁਣ ਅਸੀਂ ਕਰਨ ਲੱਗੇ ਹਾਂ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ। ਇਸ ਵਕਤ ਦੀ ਤਸਵੀਰ ਆ ਜਿਹੜੀ ਇੰਡੋਜ਼ ਟੀਵੀ ਤੋਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਭਾਈ ਅਮਰਤਪਾਲ ਸਿੰਘ ਪਹੁੰਚੇ ਨੇ, ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੇ ਜਿਹੜੀਆਂ ਇਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਤਸਵੀਰ ਦੇ ਵਿੱਚ ਬਹਿਮਲ ਕਲਾਂ ਦੀ ਧਰਤੀ ਤੇ ਅੱਜ ਜਿਹੜਾ ਕਿ ਇਨਸਾਫ ਦੇ ਮੋਰਚੇ ਦੇ ਲਈ, ਬੇਅਦਬੀ ਦੇ ਇਨਸਾਫ ਦੇ ਮੋਰਚੇ ਦੇ ਲਈ ਜਿਹੜੀ ਗੱਲ ਹੋਣੀ ਆ, ਤਾਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਭਾਈ ਸਾਹਿਬ, ਭਾਈ ਅਮਰਤਪਾਲ ਸਿੰਘ ਦੇ ਨਾਲ। ਇੱਥੇ ਸਮਾਗਮ ਸੀ ਗੁਰਦੁਆਰਾ ਟਿੱਬੀ ਸਾਹਿਬ ਵਿਖੇ, ਉੱਥੇ ਅਰਦਾਸ ਬੇਨਤੀ ਹੋਈ ਹੈ, ਤਾਂ ਇੱਥੇ ਹਾਜ਼ਰੀ ਭਰ ਰਹੇ ਹਾਂ। ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਉਹਨਾਂ ਦਾ ਅਸੀਂ ਕੋਈ ਇਨਸਾਫ ਨਹੀਂ ਮੰਗਦੇ, ਕਿਉਂਕਿ ਸ਼ਹੀਦਾਂ ਦਾ ਇਨਸਾਫ ਨਹੀਂ ਮੰਗੀਦਾ। ਉਹਨਾਂ ਨੇ ਆਪਣੀ ਜਾਨ ਗੁਰੂ ਦੇ ਲੇਖੇ ਲਾਈ ਹੈ। ਜਿਵੇਂ ਉਹਨਾਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਪ੍ਰੇਮ ਕੀਤਾ, ਹਰ ਇੱਕ ਸਿੱਖ ਨੂੰ ਇਹ ਅਪੀਲ ਹੈ ਕਿ ਉਹ ਗੁਰੂ ਨੂੰ ਇੰਨਾ ਪ੍ਰੇਮ ਕਰਨ ਕਿ ਜਦੋਂ ਗੁਰੂ ਦੇ ਉੱਤੇ ਕੋਈ ਉਂਗਲ ਚੁੱਕਦਾ ਉਸ ਮੌਕੇ ਦੇ ਉੱਤੇ ਫਿਰ ਤੁਸੀਂ ਨਹੀਂ ਵੇਖਣਾ ਵੀ ਕੌਣ ਹੈ ਕੌਣ ਨਹੀਂ ਹੈਗਾ। ਉਸ ਮੌਕੇ ਤੇ ਇਨਸਾਫ ਹੱਕ ਖਾਲਸੇ ਨੇ ਆਪ ਲੈਣਾ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ ਜਾਂ ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ ਸਿੰਘ ਸਾਹਿਬ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ, ਉਹ ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ, ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ, ਹੁਣ ਅਸੀਂ ਕਰਨ ਲੱਗੇ ਹਾਂ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ ਕੇ। ਕੁੰਵਰ ਵਿਜੇ ਪ੍ਰਤਾਪ ਅੰਦਰ ਬੈਠੇ ਹੋਏ ਆ, ਕੋਈ ਸਵਾਲ ਨਹੀਂ ਕਰੋਗੇ? ਨਹੀਂ, ਦੇਖੋ ਆਪਾਂ ਕਿਸੇ ਪ੍ਰਸ਼ਾਸਨ ਦੇ ਬੰਦੇ ਨਾਲ ਸਾਡਾ ਕੋਈ ਸਵਾਲ ਨਹੀਂ ਹੈਗਾ। ਅਸੀਂ ਤਾਂ ਸਿੱਧੀ ਗੱਲ ਹੈ, ਸਿੱਖਾਂ ਨੂੰ ਇਹ ਕਹਿੰਦੇ ਆ ਵੀ ਮੋਰਚਿਆਂ 'ਚ ਕੁਝ ਨਿਕਲੇ ਨਾ ਨਿਕਲੇ, ਕੌਮ ਮਲਾਮਬੰਦ ਹੋਵੇ, ਆਪਣੇ ਹੱਕ ਆਪ ਲੈਣੇ ਸਿੱਖੀ। ਇੱਕ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਕਿਉਂਕਿ ਮੈਨੂੰ ਇਦਾਂ ਲੱਗਦਾ ਹੈਗਾ, ਜਾਂ ਮੈਨੂੰ ਕੀ ਬਾਕੀ ਸਾਰੇ ਪੱਤਰਕਾਰਾਂ ਨੂੰ ਇਹ ਲੱਗਦਾ ਹੈਗਾ ਕਿ ਤੁਹਾਡੇ ਨਾਂ ਦੇ ਉੱਤੇ 2 ਧਿਰਾਂ ਬਣ ਗਈਆਂ ਨੇ, ਵੰਡੇ ਗਏ ਨੇ ਲੋਕ। ਨਹੀਂ, ਮੈਂ ਸ਼ਾਂਤੀ ਦੀ ਅਪੀਲ ਤਾਂ ਕਰਾਂ ਜੇ ਮਹਾਰਾਜ ਦੀ ਬੇਅਦਬੀ ਨਾ ਹੋਈ ਹੋਵੇ, ਜੇ ਸਾਡੇ ਨੌਜਵਾਨ ਨਾ ਮਰਨ, ਮੈਂ ਸੱਚ ਬੋਲਣੋਂ ਹਟ ਜਾਵਾਂ। ਜੇ ਤੁਸੀਂ ਚਾਹੁੰਦੇ ਜੇ ਮੈਂ ਸੱਚ ਨਾ ਬੋਲਾਂ, ਤੇ ਸ਼ਾਂਤੀ ਦੀ ਅਪੀਲ ਤੇ ਉੱਥੇ ਹੋ ਸਕਦੀ ਹੈ ਤੇ ਜਿੱਥੇ ਸ਼ਾਂਤੀ ਹੋਵੇ ਨਾ, ਉੱਥੇ ਮੈਂ ਵੀ ਸ਼ਾਂਤੀ ਦੀਆਂ ਅਪੀਲਾਂ ਕਰੀ ਜਾਵਾਂ। ਮੈਂ ਨਹੀਂ ਇਹ ਕੰਮ ਕਰ ਸਕਦਾ, ਝੂਠ ਮੇਰੇ ਕੋਲ ਬੋਲਣ ਨਹੀਂ ਆਉਂਦਾ। ਇਸ ਤੋਂ ਅਗਰ ਗੁਰੂ ਦੀ ਬੇਅਦਬੀ ਜਿਹੜੀ ਹੋਈ ਹੈ, 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਤੁਸੀਂ ਹੁਣ ਫਲੈਸ਼ ਹੋ ਕੇ ਸਾਹਮਣੇ ਆ ਰਹੇ ਗੁਰੂ ਦੀ ਸੇਵਾ ਸਿੱਖ ਕੌਮ ਵਾਸਤੇ, ਤੁਸੀਂ ਕੀ ਐਫਰਟਸ ਕਰੋਗੇ? ਦੇਖੋ, ਅਸੀਂ ਤੇ ਇਹ ਕਿਹਾ ਵਾ ਵੀ ਬੇਅਦਬੀ ਜਿੱਥੇ ਹੁੰਦੀ ਹੈ ਸਿੱਖਾਂ ਨੂੰ ਪਹੁੰਚ ਕੇ ਆਪ ਹੱਕ ਲੈਣਾ ਪੈਣਾ ਹੈ। ਕਿਸੇ ਦੇ ਉੱਤੇ ਓਟ ਨਹੀਂ ਰੱਖਣ ਦੀ ਲੋੜ, ਨਾ ਪ੍ਰਸ਼ਾਸਨ ਤੇ ਨਾ ਕਿਸੇ। 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਇਹਦੇ ਵਾਸਤੇ ਕੀ ਐਫਰਟਸ ਹੈ ਤੁਹਾਡੇ? ਉਹੀ ਦੱਸ ਰਹੇ ਹਾਂ ਬਾਰ-ਬਾਰ ਵੀ ਇੱਥੇ ਆਏ ਆ, ਸਟੇਜ ਤੋਂ ਦੱਸਾਂਗੇ ਕੀ ਹੈ। ਇਸ ਤੋਂ ਬਾਅਦ ਤੁਹਾਡਾ ਕੀ ਸੰਘਰਸ਼ ਹੋਊਗਾ? ਸਟੇਜ ਤੋਂ ਦੱਸ ਦਿਆਂਗੇ ਸਰ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰ ਆ ਜਿਹੜੀ ਭਾਈ ਅਮਰਤਪਾਲ ਸਿੰਘ ਜਾਂਦੇ ਨਜ਼ਰ ਆ ਰਹੇ ਨੇ। ਤਾਂ ਇਸ ਦੇ ਵਿੱਚ ਅਮਰਤਪਾਲ ਸਿੰਘ ਨੂੰ ਪੁੱਛਿਆ ਗਿਆ ਕਿ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਪਰ ਅਮਰਤਪਾਲ ਸਿੰਘ ਦਾ ਕਹਿਣਾ ਸੀ ਕਿ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਜੇਕਰ ਸਾਡੇ ਪਿਓ ਦੀ ਪੱਗ ਆ ਜਿਹੜੀ ਉਹ ਗਲੀਆਂ ਦੇ ਵਿੱਚ ਨਾ ਰੋਲੀ ਗਈ ਹੋਵੇ। ਤਾਂ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਕਿ ਪਿਛਲੇ 7 ਸਾਲਾਂ ਤੋਂ ਬਹਿਮਲ ਕਲਾਂ ਦੀ ਧਰਤੀ ਤੇ ਜਿਹੜਾ ਮੋਰਚਾ ਲਗਾਇਆ ਗਿਆ, ਉਸ ਦਾ ਇਨਸਾਫ ਜੇਕਰ ਦੇ ਦਿੱਤਾ ਜਾਂਦਾ। ਤਾਂ ਇਸ ਵਕਤ ਦੀ ਜਿਹੜੀ ਇਹ ਗੱਲਬਾਤ ਅਸੀਂ ਤੁਹਾਡੇ ਨਾਲ ਸਾਂਝੀ ਕਰੀ ਆ। ਭਾਈ ਅਮਰਤਪਾਲ ਸਿੰਘ ਬਹਿਮਲ ਕਲਾਂ ਦੀ ਧਰਤੀ ਤੇ ਪਹੁੰਚਿਆ, ਤਾਂ ਉਹਨਾਂ ਦੇ ਨਾਲ ਜਦੋਂ ਮੁਲਾਕਾਤ ਹੋਈ ਤਾਂ ਭਾਈ ਅਮਰਤਪਾਲ ਸਿੰਘ ਨੇ ਪੰਜਾਬ ਦੀ ਨੌਜਵਾਨੀ ਨੂੰ ਫੇਰ ਪੰਜਾਬ ਵੱਲ ਮੁੜਨ ਦੇ ਲਈ ਕਿਹਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅੱਜ ਪੂਰੇ ਦਿਨ ਦੇ ਲਈ ਬਹਿਮਲ ਕਲਾਂ ਦੀ ਧਰਤੀ ਤੋਂ ਦਿਖਾਉਂਦੇ ਰਵਾਂਗੇ।
ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਅਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ ਜਾਂ ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ, ਹੁਣ ਅਸੀਂ ਕਰਨ ਲੱਗੇ ਆ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ। ਇਸ ਵਕਤ ਦੀ ਤਸਵੀਰ ਆ ਜਿਹੜੀ ਇੰਡੋਜ਼ ਟੀਵੀ ਤੋਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਭਾਈ ਅਮਰਤਪਾਲ ਸਿੰਘ ਪਹੁੰਚੇ ਨੇ, ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੇ ਜਿਹੜੀਆਂ ਇਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਤਸਵੀਰ ਦੇ ਵਿੱਚ ਬਹਿਮਲ ਕਲਾਂ ਦੀ ਧਰਤੀ ਤੇ ਅੱਜ ਜਿਹੜਾ ਕਿ ਇਨਸਾਫ ਦੇ ਮੋਰਚੇ ਦੇ ਲਈ, ਬੇਅਦਬੀ ਦੇ ਇਨਸਾਫ ਦੇ ਮੋਰਚੇ ਦੇ ਲਈ ਜਿਹੜੀ ਗੱਲ ਹੋਣੀ ਆ, ਤਾਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਭਾਈ ਸਾਹਿਬ, ਭਾਈ ਅਮਰਤਪਾਲ ਸਿੰਘ ਦੇ ਨਾਲ। ਇੱਥੇ ਸਮਾਗਮ ਸੀ ਗੁਰਦੁਆਰਾ ਟਿੱਬੀ ਸਾਹਿਬ ਵਿਖੇ, ਉੱਥੇ ਅਰਦਾਸ ਬੇਨਤੀ ਹੋਈ ਹੈ, ਤਾਂ ਇੱਥੇ ਹਾਜ਼ਰੀ ਭਰ ਰਹੇ ਹਾਂ। ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਅਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਉਹਨਾਂ ਦਾ ਅਸੀਂ ਕੋਈ ਇਨਸਾਫ ਨਹੀਂ ਮੰਗਦੇ, ਕਿਉਂਕਿ ਸ਼ਹੀਦਾਂ ਦਾ ਇਨਸਾਫ ਨਹੀਂ ਮੰਗੀਦਾ। ਉਹਨਾਂ ਨੇ ਆਪਣੀ ਜਾਨ ਗੁਰੂ ਦੇ ਲੇਖੇ ਰਾਈ ਹੈ। ਜਿਵੇਂ ਉਹਨਾਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਪ੍ਰੇਮ ਕੀਤਾ ਹੈ, ਹਰ ਇੱਕ ਸਿੱਖ ਨੂੰ ਇਹ ਅਪੀਲ ਹੈ ਕਿ ਉਹ ਗੁਰੂ ਨੂੰ ਇੰਨਾ ਪ੍ਰੇਮ ਕਰਨ ਵੀ ਜਦੋਂ ਗੁਰੂ ਦੇ ਉੱਤੇ ਕੋਈ ਉਂਗਲ ਚੁੱਕਦਾ ਹੈ ਉਸ ਮੌਕੇ ਦੇ ਉੱਤੇ ਫਿਰ ਤੁਸੀਂ ਨਹੀਂ ਵੇਖਣਾ ਵੀ ਕੌਣ ਹੈ ਕੌਣ ਨਹੀਂ ਹੈਗਾ। ਉਸ ਮੌਕੇ ਤੇ ਇਨਸਾਫ ਹੱਕ ਖਾਲਸੇ ਨੇ ਆਪ ਲੈਣਾ। ਇੱਕ ਇਲਜ਼ਾਮ ਲੱਗਦੇ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ ਜਾਂ ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ ਸਿੰਘ ਸਾਹਿਬ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ, ਹੁਣ ਅਸੀਂ ਕਰਨ ਲੱਗੇ ਆ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ ਕੁੰਵਰ ਵਿਜੇ ਪ੍ਰਤਾਪ ਅੰਦਰ ਬੈਠੇ ਹੋਏ ਆ, ਕੋਈ ਸਵਾਲ ਨਹੀਂ ਕਰੋਗੇ? ਨਹੀਂ, ਦੇਖੋ ਆਪਾਂ ਕਿਸੇ ਪ੍ਰਸ਼ਾਸਨ ਦੇ ਬੰਦੇ ਨਾਲ ਸਾਡਾ ਕੋਈ ਸਵਾਲ ਨਹੀਂ ਹੈਗਾ। ਅਸੀਂ ਤਾਂ ਸਿੱਧੀ ਗੱਲ ਹੈ, ਸਿੱਖਾਂ ਨੂੰ ਇਹ ਕਹਿੰਦੇ ਆ ਵੀ ਮੋਰਚਿਆਂ 'ਚ ਕੁਝ ਨਿਕਲੇ ਨਾ ਨਿਕਲੇ, ਕੌਮ ਮਲਾਮਬੰਦ ਹੋਵੇ, ਆਪਣੇ ਹੱਕ ਆਪ ਲੈਣੇ ਸਿੱਖੀ। ਇੱਕ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਕਿਉਂਕਿ ਮੈਨੂੰ ਇਦਾਂ ਲੱਗਦਾ ਹੈਗਾ, ਜਾਂ ਮੈਨੂੰ ਕੀ ਬਾਕੀ ਸਾਰੇ ਪੱਤਰਕਾਰਾਂ ਨੂੰ ਵੀ ਇਹ ਲੱਗਦਾ ਹੈਗਾ ਕਿ ਤੁਹਾਡੇ ਨਾਂ ਦੇ ਉੱਤੇ 2 ਧਿਰਾਂ ਬਣ ਗਈਆਂ ਨੇ, ਵੰਡੇ ਗਏ ਨੇ। ਨਹੀਂ, ਮੈਂ ਸ਼ਾਂਤੀ ਦੀ ਅਪੀਲ ਤਾਂ ਕਰਾਂ ਜੇ ਮਹਾਰਾਜ ਦੀ ਬੇਅਦਬੀ ਨਾ ਹੋਈ ਹੋਵੇ, ਜੇ ਸਾਡੇ ਨੌਜਵਾਨ ਨਾ ਮਰਨ, ਮੈਂ ਸੱਚ ਬੋਲਣੋਂ ਹਟ ਜਾਵਾਂ। ਜੇ ਤੁਸੀਂ ਚਾਹੁੰਦੇ ਜੇ ਮੈਂ ਸੱਚ ਨਾ ਬੋਲਾਂ ਤੇ ਸ਼ਾਂਤੀ ਦੀ ਅਪੀਲ ਤੇ ਉੱਥੇ ਹੋ ਸਕਦੀ ਹੈ। ਤੇ ਜਿੱਥੇ ਸ਼ਾਂਤੀ ਹੋਵੇ ਨਾ, ਉੱਥੇ ਮੈਂ ਸ਼ਾਂਤੀ ਦੀਆਂ ਅਪੀਲਾਂ ਕਰੀ ਜਾਵਾਂ। ਮੈਂ ਨਹੀਂ ਇਹ ਕੰਮ ਕਰ ਸਕਦਾ, ਝੂਠ ਮੇਰੇ ਕੋਲ ਬੋਲਣ ਨਹੀਂ ਆਉਂਦਾ। ਇਸ ਤੋਂ ਅਗਰ ਗੁਰੂ ਦੀ ਬੇਅਦਬੀ ਜਿਹੜੀ ਹੋਈ ਹੈ, 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਤੁਸੀਂ ਹੁਣ ਫਲੈਸ਼ ਹੋ ਕੇ ਸਾਹਮਣੇ ਆ ਰਹੇ ਗੁਰੂ ਦੀ ਸੇਵਾ 'ਚ ਸਿੱਖ ਕੌਮ ਵਾਸਤੇ, ਤੁਸੀਂ ਕੀ ਐਫਰਟਸ ਕਰੋਗੇ? ਦੇਖੋ, ਅਸੀਂ ਤੇ ਇਹ ਕਿਹਾ ਵਾ ਵੀ ਬੇਅਦਬੀ ਜਿੱਥੇ ਹੁੰਦੀ ਹੈ ਸਿੱਖਾਂ ਨੂੰ ਪਹੁੰਚ ਕੇ ਆਪ ਹੱਕ ਲੈਣਾ ਪੈਣਾ ਹੈ। ਕਿਸੇ ਦੇ ਉੱਤੇ ਓਟ ਨਹੀਂ ਰੱਖਣ ਦੀ ਲੋੜ, ਨਾ ਪ੍ਰਸ਼ਾਸਨ ਤੇ ਨਾ ਕਿਸੇ। 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਇਹਦੇ ਵਾਸਤੇ ਕੀ ਐਫਰਟਸ ਹੈ ਤੁਹਾਡੇ? ਉਹੀ ਦੱਸ ਰਹੇ ਆ ਬਾਰ-ਬਾਰ ਵੀ ਇੱਥੇ ਆਏ ਆ, ਸਟੇਜ ਤੋਂ ਦੱਸਾਂਗੇ ਕੀ ਹੈ। ਇਸ ਤੋਂ ਬਾਅਦ ਤੁਹਾਡਾ ਕੀ ਸੰਘਰਸ਼ ਹੋਊਗਾ? ਸਟੇਜ ਤੋਂ ਦੱਸ ਦਿਆਂਗੇ ਸਰ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰ ਆ ਜਿਹੜੀ ਭਾਈ ਅਮਰਤਪਾਲ ਸਿੰਘ ਜਾਂਦੇ ਨਜ਼ਰ ਆ ਰਹੇ ਨੇ। ਤਾਂ ਇਸ ਦੇ ਵਿੱਚ ਅਮਰਤਪਾਲ ਸਿੰਘ ਨੂੰ ਪੁੱਛਿਆ ਗਿਆ ਕਿ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਪਰ ਅਮਰਤਪਾਲ ਸਿੰਘ ਦਾ ਕਹਿਣਾ ਸੀ ਕਿ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਜੇਕਰ ਸਾਡੇ ਪਿਓ ਦੀ ਪੱਗ ਆ ਜਿਹੜੀ ਉਹ ਗਲੀਆਂ ਦੇ ਵਿੱਚ ਨਾ ਰੋਲੀ ਗਈ ਹੋਵੇ। ਤਾਂ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਕਿ ਪਿਛਲੇ 7 ਸਾਲਾਂ ਤੋਂ ਬਹਿਮਲ ਕਲਾਂ ਦੀ ਧਰਤੀ ਤੇ ਜਿਹੜਾ ਮੋਰਚਾ ਲਗਾਇਆ ਗਿਆ ਉਸ ਦਾ ਇਨਸਾਫ ਜੇਕਰ ਦੇ ਦਿੱਤਾ ਜਾਂਦਾ। ਤਾਂ ਇਸ ਵਕਤ ਦੀ ਜਿਹੜੀ ਇਹ ਗੱਲਬਾਤ ਅਸੀਂ ਤੁਹਾਡੇ ਨਾਲ ਸਾਂਝੀ ਕਰੀ ਆ। ਭਾਈ ਅਮਰਤਪਾਲ ਸਿੰਘ ਬਹਿਮਲ ਕਲਾਂ ਦੀ ਧਰਤੀ ਤੇ ਪਹੁੰਚਿਆ, ਤਾਂ ਉਹਨਾਂ ਦੇ ਨਾਲ ਜਦੋਂ ਮੁਲਾਕਾਤ ਹੋਈ ਤਾਂ ਭਾਈ ਅਮਰਤਪਾਲ ਸਿੰਘ ਨੇ ਪੰਜਾਬ ਦੀ ਨੌਜਵਾਨੀ ਨੂੰ ਫੇਰ ਪੰਜਾਬ ਵੱਲ ਮੁੜਨ ਦੇ ਲਈ ਕਿਹਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅੱਜ ਪੂਰੇ ਦਿਨ ਦੇ ਲਈ ਬਹਿਮਲ ਕਲਾਂ ਦੀ ਧਰਤੀ ਤੋਂ ਦਿਖਾਉਂਦੇ ਰਵਾਂਗੇ।
ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਅਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ ਜਾਂ ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ ਹੁਣ ਅਸੀਂ ਕਰਨ ਲੱਗੇ ਆ ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ। ਇਸ ਵਕਤ ਦੀ ਤਸਵੀਰ ਆ ਜਿਹੜੀ ਇੰਡੋਜ਼ ਟੀਵੀ ਤੋਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਭਾਈ ਅਮਰਤਪਾਲ ਸਿੰਘ ਪਹੁੰਚੇ ਨੇ, ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੇ ਜਿਹੜੀਆਂ ਇਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਤਸਵੀਰ ਦੇ ਵਿੱਚ ਬਹਿਮਲ ਕਲਾਂ ਦੀ ਧਰਤੀ ਤੇ ਅੱਜ ਜਿਹੜਾ ਕਿ ਇਨਸਾਫ ਦੇ ਮੋਰਚੇ ਦੇ ਲਈ, ਬੇਅਦਬੀ ਦੇ ਇਨਸਾਫ ਦੇ ਮੋਰਚੇ ਦੇ ਲਈ ਜਿਹੜੀ ਗੱਲ ਹੋਣੀ ਆ, ਤਾਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਭਾਈ ਸਾਹਿਬ, ਭਾਈ ਅਮਰਤਪਾਲ ਸਿੰਘ ਦੇ ਨਾਲ। ਇੱਥੇ ਸਮਾਗਮ ਸੀ ਗੁਰਦੁਆਰਾ ਟਿੱਬੀ ਸਾਹਿਬ ਵਿਖੇ, ਉੱਥੇ ਅਰਦਾਸ ਬੇਨਤੀ ਹੋਈ ਹੈ, ਤਾਂ ਇੱਥੇ ਹਾਜ਼ਰੀ ਭਰ ਰਹੇ ਹਾਂ। ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਅਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਉਹਨਾਂ ਦਾ ਅਸੀਂ ਕੋਈ ਇਨਸਾਫ ਨਹੀਂ ਮੰਗਦੇ, ਕਿਉਂਕਿ ਸ਼ਹੀਦਾਂ ਦਾ ਇਨਸਾਫ ਨਹੀਂ ਮੰਗੀਦਾ। ਉਹਨਾਂ ਨੇ ਆਪਣੀ ਜਾਨ ਗੁਰੂ ਦੇ ਲੇਖੇ ਲਾਈ ਹੈ। ਜਿਵੇਂ ਉਹਨਾਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਪ੍ਰੇਮ ਕੀਤਾ ਹੈ, ਹਰ ਇੱਕ ਸਿੱਖ ਨੂੰ ਇਹ ਅਪੀਲ ਹੈ ਕਿ ਉਹ ਗੁਰੂ ਨੂੰ ਇੰਨਾ ਪ੍ਰੇਮ ਕਰਨ ਵੀ ਜਦੋਂ ਗੁਰੂ ਦੇ ਉੱਤੇ ਕੋਈ ਉਂਗਲ ਚੁੱਕਦਾ ਹੈ ਉਸ ਮੌਕੇ ਦੇ ਉੱਤੇ ਫਿਰ ਤੁਸੀਂ ਨਹੀਂ ਵੇਖਣਾ ਵੀ ਕੌਣ ਹੈ ਕੌਣ ਨਹੀਂ ਹੈਗਾ। ਉਸ ਮੌਕੇ ਤੇ ਇਨਸਾਫ ਹੱਕ ਖਾਲਸੇ ਨੇ ਆਪ ਲੈਣਾ। ਇੱਕ ਇਲਜ਼ਾਮ ਲੱਗਦੇ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ ਜਾਂ ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ ਸਿੰਘ ਸਾਹਿਬ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ ਹੁਣ ਅਸੀਂ ਕਰਨ ਲੱਗੇ ਆ ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ ਕੁੰਵਰ ਵਿਜੇ ਪ੍ਰਤਾਪ ਅੰਦਰ ਬੈਠੇ ਹੋਏ ਆ, ਕੋਈ ਸਵਾਲ ਨਹੀਂ ਕਰੋਗੇ? ਨਹੀਂ, ਦੇਖੋ ਆਪਾਂ ਕਿਸੇ ਪ੍ਰਸ਼ਾਸਨ ਦੇ ਬੰਦੇ ਨਾਲ ਸਾਡਾ ਕੋਈ ਸਵਾਲ ਨਹੀਂ ਹੈਗਾ। ਅਸੀਂ ਤਾਂ ਸਿੱਧੀ ਗੱਲ ਹੈ ਸਿੱਖਾਂ ਨੂੰ ਇਹ ਕਹਿੰਦੇ ਆ ਵੀ ਮੋਰਚਿਆਂ 'ਚ ਕੁਝ ਨਿਕਲੇ ਨਾ ਨਿਕਲੇ, ਕੌਮ ਮਲਾਮਬੰਦ ਹੋਵੇ, ਆਪਣੇ ਹੱਕ ਆਪ ਲੈਣੇ ਸਿੱਖੀ। ਇੱਕ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਕਿਉਂਕਿ ਮੈਨੂੰ ਇਦਾਂ ਲੱਗਦਾ ਹੈਗਾ ਜਾਂ ਮੈਨੂੰ ਕੀ ਬਾਕੀ ਸਾਰੇ ਪੱਤਰਕਾਰਾਂ ਨੂੰ ਵੀ ਇਹ ਲੱਗਦਾ ਹੈਗਾ ਕਿ ਤੁਹਾਡੇ ਨਾਂ ਦੇ ਉੱਤੇ 2 ਧਿਰਾਂ ਬਣ ਗਈਆਂ ਨੇ, ਵੰਡੇ ਗਏ ਨੇ। ਨਹੀਂ, ਮੈਂ ਸ਼ਾਂਤੀ ਦੀ ਅਪੀਲ ਤਾਂ ਕਰਾਂ ਜੇ ਮਹਾਰਾਜ ਦੀ ਬੇਅਦਬੀ ਨਾ ਹੋਈ ਹੋਵੇ, ਜੇ ਸਾਡੇ ਨੌਜਵਾਨ ਨਾ ਮਰਨ, ਮੈਂ ਸੱਚ ਬੋਲਣੋਂ ਹਟ ਜਾਵਾਂ। ਜੇ ਤੁਸੀਂ ਚਾਹੁੰਦੇ ਜੇ ਮੈਂ ਸੱਚ ਨਾ ਬੋਲਾਂ ਤੇ ਸ਼ਾਂਤੀ ਦੀ ਅਪੀਲ ਤੇ ਉੱਥੇ ਹੋ ਸਕਦੀ ਹੈ। ਤੇ ਜਿੱਥੇ ਸ਼ਾਂਤੀ ਹੋਵੇ ਨਾ ਉੱਥੇ ਮੈਂ ਸ਼ਾਂਤੀ ਦੀਆਂ ਅਪੀਲਾਂ ਕਰੀ ਜਾਵਾਂ। ਮੈਂ ਨਹੀਂ ਇਹ ਕੰਮ ਕਰ ਸਕਦਾ, ਝੂਠ ਮੇਰੇ ਕੋਲ ਬੋਲਣਾ ਨਹੀਂ ਆਉਂਦਾ। ਇਸ ਤੋਂ ਅਗਰ ਗੁਰੂ ਦੀ ਬੇਅਦਬੀ ਜਿਹੜੀ ਹੋਈ ਹੈ 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਤੁਸੀਂ ਹੁਣ ਫਲੈਸ਼ ਹੋ ਕੇ ਸਾਹਮਣੇ ਆ ਰਹੇ ਗੁਰੂ ਦੀ ਸੇਵਾ 'ਚ ਸਿੱਖ ਕੌਮ ਵਾਸਤੇ, ਤੁਸੀਂ ਕੀ ਐਫਰਟਸ ਕਰੋਗੇ? ਦੇਖੋ, ਅਸੀਂ ਤੇ ਇਹ ਕਿਹਾ ਵਾ ਵੀ ਬੇਅਦਬੀ ਜਿੱਥੇ ਹੁੰਦੀ ਹੈ ਸਿੱਖਾਂ ਨੂੰ ਪਹੁੰਚ ਕੇ ਆਪ ਹੱਕ ਲੈਣਾ ਪੈਣਾ ਹੈ। ਕਿਸੇ ਦੇ ਉੱਤੇ ਓਟ ਨਹੀਂ ਰੱਖਣ ਦੀ ਲੋੜ, ਨਾ ਪ੍ਰਸ਼ਾਸਨ ਤੇ ਨਾ ਕਿਸੇ। 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਇਹਦੇ ਵਾਸਤੇ ਕੀ ਐਫਰਟਸ ਹੈ ਤੁਹਾਡੇ? ਉਹੀ ਦੱਸ ਰਹੇ ਹਾਂ ਬਾਰ-ਬਾਰ ਵੀ ਇੱਥੇ ਆਏ ਆ, ਸਟੇਜ ਤੋਂ ਦੱਸਾਂਗੇ ਕੀ ਹੈ। ਇਸ ਤੋਂ ਬਾਅਦ ਤੁਹਾਡਾ ਕੀ ਸੰਘਰਸ਼ ਹੋਊਗਾ? ਸਟੇਜ ਤੋਂ ਦੱਸ ਦਿਆਂਗੇ ਸਰ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰ ਆ ਜਿਹੜੀ ਭਾਈ ਅਮਰਤਪਾਲ ਸਿੰਘ ਜਾਂਦੇ ਨਜ਼ਰ ਆ ਰਹੇ ਨੇ। ਤਾਂ ਇਸ ਦੇ ਵਿੱਚ ਅਮਰਤਪਾਲ ਸਿੰਘ ਨੂੰ ਪੁੱਛਿਆ ਗਿਆ ਕਿ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਪਰ ਅਮਰਤਪਾਲ ਸਿੰਘ ਦਾ ਕਹਿਣਾ ਸੀ ਕਿ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਜੇਕਰ ਸਾਡੇ ਪਿਓ ਦੀ ਪੱਗ ਆ ਜਿਹੜੀ ਉਹ ਗਲੀਆਂ ਦੇ ਵਿੱਚ ਨਾ ਰੋਲੀ ਗਈ ਹੋਵੇ। ਤਾਂ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਕਿ ਪਿਛਲੇ 7 ਸਾਲਾਂ ਤੋਂ ਬਹਿਮਲ ਕਲਾਂ ਦੀ ਧਰਤੀ ਤੇ ਜਿਹੜਾ ਮੋਰਚਾ ਲਗਾਇਆ ਗਿਆ ਉਸ ਦਾ ਇਨਸਾਫ ਜੇਕਰ ਦੇ ਦਿੱਤਾ ਜਾਂਦਾ। ਤਾਂ ਇਸ ਵਕਤ ਦੀ ਜਿਹੜੀ ਇਹ ਗੱਲਬਾਤ ਅਸੀਂ ਤੁਹਾਡੇ ਨਾਲ ਸਾਂਝੀ ਕਰੀ ਆ। ਭਾਈ ਅਮਰਤਪਾਲ ਸਿੰਘ ਬਹਿਮਲ ਕਲਾਂ ਦੀ ਧਰਤੀ ਤੇ ਪਹੁੰਚਿਆ, ਤਾਂ ਉਹਨਾਂ ਦੇ ਨਾਲ ਜਦੋਂ ਮੁਲਾਕਾਤ ਹੋਈ ਤਾਂ ਭਾਈ ਅਮਰਤਪਾਲ ਸਿੰਘ ਨੇ ਪੰਜਾਬ ਦੀ ਨੌਜਵਾਨੀ ਨੂੰ ਫੇਰ ਪੰਜਾਬ ਵੱਲ ਮੁੜਨ ਦੇ ਲਈ ਕਿਹਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅੱਜ ਪੂਰੇ ਦਿਨ ਦੇ ਲਈ ਬਹਿਮਲ ਕਲਾਂ ਦੀ ਧਰਤੀ ਤੋਂ ਦਿਖਾਉਂਦੇ ਰਵਾਂਗੇ।
ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਇੱਕ ਇਲਜ਼ਾਮ ਲੱਗਦੇ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ ਜਾਂ ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ ਹੁਣ ਅਸੀਂ ਕਰਨ ਲੱਗੇ ਆ ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ। ਇਸ ਵਕਤ ਦੀ ਤਸਵੀਰ ਆ ਜਿਹੜੀ ਇੰਡੋਜ਼ ਟੀਵੀ ਤੋਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਭਾਈ ਅਮਰਤਪਾਲ ਸਿੰਘ ਪਹੁੰਚੇ ਨੇ, ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੇ ਜਿਹੜੀਆਂ ਇਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਤਸਵੀਰ ਦੇ ਵਿੱਚ ਬਹਿਮਲ ਕਲਾਂ ਦੀ ਧਰਤੀ ਤੇ ਅੱਜ ਜਿਹੜਾ ਕਿ ਇਨਸਾਫ ਦੇ ਮੋਰਚੇ ਦੇ ਲਈ, ਬੇਅਦਬੀ ਦੇ ਇਨਸਾਫ ਦੇ ਮੋਰਚੇ ਦੇ ਲਈ ਜਿਹੜੀ ਗੱਲ ਹੋਣੀ ਆ, ਤਾਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਭਾਈ ਸਾਹਿਬ, ਭਾਈ ਅਮਰਤਪਾਲ ਸਿੰਘ ਦੇ ਨਾਲ। ਇੱਥੇ ਸਮਾਗਮ ਸੀ ਗੁਰਦੁਆਰਾ ਟਿੱਬੀ ਸਾਹਿਬ ਵਿਖੇ, ਉੱਥੇ ਅਰਦਾਸ ਬੇਨਤੀ ਹੋਈ ਹੈ, ਤਾਂ ਇੱਥੇ ਹਾਜ਼ਰੀ ਭਰ ਰਹੇ ਹਾਂ। ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਉਹਨਾਂ ਦਾ ਅਸੀਂ ਕੋਈ ਇਨਸਾਫ ਨਹੀਂ ਮੰਗਦੇ, ਕਿਉਂਕਿ ਸ਼ਹੀਦਾਂ ਦਾ ਇਨਸਾਫ ਨਹੀਂ ਮੰਗੀਦਾ। ਉਹਨਾਂ ਨੇ ਆਪਣੀ ਜਾਨ ਗੁਰੂ ਦੇ ਲੇਖੇ ਰਾਈ ਹੈ। ਜਿਵੇਂ ਉਹਨਾਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਪ੍ਰੇਮ ਕੀਤਾ, ਹਰ ਇੱਕ ਸਿੱਖ ਨੂੰ ਇਹ ਅਪੀਲ ਹੈ ਕਿ ਉਹ ਗੁਰੂ ਨੂੰ ਇੰਨਾ ਪ੍ਰੇਮ ਕਰਨ ਵੀ ਜਦੋਂ ਗੁਰੂ ਦੇ ਉੱਤੇ ਕੋਈ ਉਂਗਲ ਚੁੱਕਦਾ ਹੈ ਉਸ ਮੌਕੇ ਦੇ ਉੱਤੇ ਫਿਰ ਤੁਸੀਂ ਨਹੀਂ ਵੇਖਣਾ ਵੀ ਕੌਣ ਹੈ ਕੌਣ ਨਹੀਂ ਹੈਗਾ। ਉਸ ਮੌਕੇ ਤੇ ਇਨਸਾਫ ਹੱਕ ਖਾਲਸੇ ਨੇ ਆਪ ਲੈਣਾ। ਇੱਕ ਇਲਜ਼ਾਮ ਲੱਗਦੇ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ ਜਾਂ ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ ਸਿੰਘ ਸਾਹਿਬ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ ਹੁਣ ਅਸੀਂ ਕਰਨ ਲੱਗੇ ਆ ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ ਕੁੰਵਰ ਵਿਜੇ ਪ੍ਰਤਾਪ ਅੰਦਰ ਬੈਠੇ ਹੋਏ ਆ, ਕੋਈ ਸਵਾਲ ਨਹੀਂ ਕਰੋਗੇ? ਨਹੀਂ, ਦੇਖੋ ਆਪਾਂ ਕਿਸੇ ਪ੍ਰਸ਼ਾਸਨ ਦੇ ਬੰਦੇ ਨਾਲ ਸਾਡਾ ਕੋਈ ਸਵਾਲ ਨਹੀਂ ਹੈਗਾ। ਅਸੀਂ ਤਾਂ ਸਿੱਧੀ ਗੱਲ ਹੈ ਸਿੱਖਾਂ ਨੂੰ ਇਹ ਕਹਿੰਦੇ ਆ ਵੀ ਮੋਰਚਿਆਂ 'ਚ ਕੁਝ ਨਿਕਲੇ ਨਾ ਨਿਕਲੇ, ਕੌਮ ਲਾਮਬੰਦ ਹੋਵੇ, ਆਪਣੇ ਹੱਕ ਆਪ ਲੈਣੇ ਸਿੱਖੀ। ਇੱਕ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਕਿਉਂਕਿ ਮੈਨੂੰ ਇਦਾਂ ਲੱਗਦਾ ਹੈਗਾ ਜਾਂ ਮੈਨੂੰ ਕੀ ਬਾਕੀ ਸਾਰੇ ਪੱਤਰਕਾਰਾਂ ਨੂੰ ਵੀ ਇਹ ਲੱਗਦਾ ਹੈਗਾ ਕਿ ਤੁਹਾਡੇ ਨਾਂ ਦੇ ਉੱਤੇ 2 ਧਿਰਾਂ ਬਣ ਗਈਆਂ ਨੇ, ਵੰਡੇ ਗਏ ਨੇ। ਨਹੀਂ, ਮੈਂ ਸ਼ਾਂਤੀ ਦੀ ਅਪੀਲ ਤਾਂ ਕਰਾਂ ਜੇ ਮਹਾਰਾਜ ਦੀ ਬੇਅਦਬੀ ਨਾ ਹੋਈ ਹੋਵੇ, ਜੇ ਸਾਡੇ ਨੌਜਵਾਨ ਨਾ ਮਰਨ, ਮੈਂ ਸੱਚ ਬੋਲਣੋਂ ਹਟ ਜਾਵਾਂ। ਜੇ ਤੁਸੀਂ ਚਾਹੁੰਦੇ ਜੇ ਮੈਂ ਸੱਚ ਨਾ ਬੋਲਾਂ ਤੇ ਸ਼ਾਂਤੀ ਦੀ ਅਪੀਲ ਤੇ ਉੱਥੇ ਹੋ ਸਕਦੀ ਹੈ। ਤੇ ਜਿੱਥੇ ਸ਼ਾਂਤੀ ਹੋਵੇ ਨਾ ਉੱਥੇ ਮੈਂ ਸ਼ਾਂਤੀ ਦੀਆਂ ਅਪੀਲਾਂ ਕਰੀ ਜਾਵਾਂ। ਮੈਂ ਨਹੀਂ ਇਹ ਕੰਮ ਕਰ ਸਕਦਾ, ਝੂਠ ਮੇਰੇ ਕੋਲ ਬੋਲਣਾ ਨਹੀਂ ਆਉਂਦਾ। ਇਸ ਤੋਂ ਅਗਰ ਗੁਰੂ ਦੀ ਬੇਅਦਬੀ ਜਿਹੜੀ ਹੋਈ ਹੈ 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਤੁਸੀਂ ਹੁਣ ਫਲੈਸ਼ ਹੋ ਕੇ ਸਾਹਮਣੇ ਆ ਰਹੇ ਗੁਰੂ ਦੀ ਸੇਵਾ 'ਚ ਸਿੱਖ ਕੌਮ ਵਾਸਤੇ, ਤੁਸੀਂ ਕੀ ਐਫਰਟਸ ਕਰੋਗੇ? ਦੇਖੋ, ਅਸੀਂ ਤੇ ਇਹ ਕਿਹਾ ਵਾ ਵੀ ਬੇਅਦਬੀ ਜਿੱਥੇ ਹੁੰਦੀ ਹੈ ਸਿੱਖਾਂ ਨੂੰ ਪਹੁੰਚ ਕੇ ਆਪ ਹੱਕ ਲੈਣਾ ਪੈਣਾ ਹੈ। ਕਿਸੇ ਦੇ ਉੱਤੇ ਓਟ ਨਹੀਂ ਰੱਖਣ ਦੀ ਲੋੜ, ਨਾ ਪ੍ਰਸ਼ਾਸਨ ਤੇ ਨਾ। 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਇਹਦੇ ਵਾਸਤੇ ਕੀ ਐਫਰਟਸ ਹੈ ਤੁਹਾਡੇ? ਉਹੀ ਦੱਸ ਰਹੇ ਆ ਬਾਰ-ਬਾਰ ਵੀ ਇੱਥੇ ਆਏ ਆ, ਸਟੇਜ ਤੋਂ ਦੱਸਾਂਗੇ ਕੀ ਹੈ। ਇਸ ਤੋਂ ਬਾਅਦ ਤੁਹਾਡਾ ਕੀ ਸੰਘਰਸ਼ ਹੋਊਗਾ? ਸਟੇਜ ਤੋਂ ਦੱਸ ਦਿਆਂਗੇ ਸਰ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰ ਆ ਜਿਹੜੀ ਭਾਈ ਅਮਰਤਪਾਲ ਸਿੰਘ ਜਾਂਦੇ ਨਜ਼ਰ ਆ ਰਹੇ ਨੇ। ਤਾਂ ਇਸ ਦੇ ਵਿੱਚ ਅਮਰਤਪਾਲ ਸਿੰਘ ਨੂੰ ਪੁੱਛਿਆ ਗਿਆ ਕਿ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਪਰ ਅਮਰਤਪਾਲ ਸਿੰਘ ਦਾ ਕਹਿਣਾ ਸੀ ਕਿ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਜੇਕਰ ਸਾਡੇ ਪਿਓ ਦੀ ਪੱਗ ਆ ਜਿਹੜੀ ਉਹ ਗਲੀਆਂ ਦੇ ਵਿੱਚ ਨਾ ਰੋਲੀ ਗਈ ਹੋਵੇ। ਤਾਂ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਕਿ ਪਿਛਲੇ 7 ਸਾਲਾਂ ਤੋਂ ਬਹਿਮਲ ਕਲਾਂ ਦੀ ਧਰਤੀ ਤੇ ਜਿਹੜਾ ਮੋਰਚਾ ਲਗਾਇਆ ਗਿਆ ਉਸ ਦਾ ਇਨਸਾਫ ਜੇਕਰ ਦੇ ਦਿੱਤਾ ਜਾਂਦਾ। ਤਾਂ ਇਸ ਵਕਤ ਦੀ ਜਿਹੜੀ ਇਹ ਗੱਲਬਾਤ ਅਸੀਂ ਤੁਹਾਡੇ ਨਾਲ ਸਾਂਝੀ ਕਰੀ ਆ। ਭਾਈ ਅਮਰਤਪਾਲ ਸਿੰਘ ਬਹਿਮਲ ਕਲਾਂ ਦੀ ਧਰਤੀ ਤੇ ਪਹੁੰਚਿਆ, ਤਾਂ ਉਹਨਾਂ ਦੇ ਨਾਲ ਜਦੋਂ ਮੁਲਾਕਾਤ ਹੋਈ ਤਾਂ ਭਾਈ ਅਮਰਤਪਾਲ ਸਿੰਘ ਨੇ ਪੰਜਾਬ ਦੀ ਨੌਜਵਾਨੀ ਨੂੰ ਫੇਰ ਪੰਜਾਬ ਵੱਲ ਮੁੜਨ ਦੇ ਲਈ ਕਿਹਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅੱਜ ਪੂਰੇ ਦਿਨ ਦੇ ਲਈ ਬਹਿਮਲ ਕਲਾਂ ਦੀ ਧਰਤੀ ਤੋਂ ਦਿਖਾਉਂਦੇ ਰਵਾਂਗੇ।
ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ ਜਾਂ ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ, ਹੁਣ ਅਸੀਂ ਕਰਨ ਲੱਗੇ ਆ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ। ਇਸ ਵਕਤ ਦੀ ਤਸਵੀਰ ਆ ਜਿਹੜੀ ਇੰਡੋਜ਼ ਟੀਵੀ ਤੋਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਭਾਈ ਅਮਰਤਪਾਲ ਸਿੰਘ ਪਹੁੰਚੇ ਨੇ, ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੇ ਜਿਹੜੀਆਂ ਇਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਤਸਵੀਰ ਦੇ ਵਿੱਚ ਬਹਿਮਲ ਕਲਾਂ ਦੀ ਧਰਤੀ ਤੇ ਅੱਜ ਜਿਹੜਾ ਕਿ ਇਨਸਾਫ ਦੇ ਮੋਰਚੇ ਦੇ ਲਈ, ਬੇਅਦਬੀ ਦੇ ਇਨਸਾਫ ਦੇ ਮੋਰਚੇ ਦੇ ਲਈ ਜਿਹੜੀ ਗੱਲ ਹੋਣੀ ਆ, ਤਾਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਭਾਈ ਸਾਹਿਬ, ਭਾਈ ਅਮਰਤਪਾਲ ਸਿੰਘ ਦੇ ਨਾਲ। ਇੱਥੇ ਸਮਾਗਮ ਸੀ ਗੁਰਦੁਆਰਾ ਟਿੱਬੀ ਸਾਹਿਬ ਵਿਖੇ, ਉੱਥੇ ਅਰਦਾਸ ਬੇਨਤੀ ਹੋਈ ਹੈ, ਤਾਂ ਇੱਥੇ ਹਾਜ਼ਰੀ ਭਰ ਰਹੇ ਹਾਂ। ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਉਹਨਾਂ ਦਾ ਅਸੀਂ ਕੋਈ ਇਨਸਾਫ ਨਹੀਂ ਮੰਗਦੇ, ਕਿਉਂਕਿ ਸ਼ਹੀਦਾਂ ਦਾ ਇਨਸਾਫ ਨਹੀਂ ਮੰਗੀਦਾ। ਉਹਨਾਂ ਨੇ ਆਪਣੀ ਜਾਨ ਗੁਰੂ ਦੇ ਲੇਖੇ ਲਾਈ ਹੈ। ਜਿਵੇਂ ਉਹਨਾਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਪ੍ਰੇਮ ਕੀਤਾ ਹੈ, ਹਰ ਇੱਕ ਸਿੱਖ ਨੂੰ ਇਹ ਅਪੀਲ ਹੈ ਕਿ ਉਹ ਗੁਰੂ ਨੂੰ ਇੰਨਾ ਪ੍ਰੇਮ ਕਰਨ ਵੀ ਜਦੋਂ ਗੁਰੂ ਦੇ ਉੱਤੇ ਕੋਈ ਉਂਗਲ ਚੁੱਕਦਾ ਹੈ ਉਸ ਮੌਕੇ ਦੇ ਉੱਤੇ ਫਿਰ ਤੁਸੀਂ ਨਹੀਂ ਵੇਖਣਾ ਵੀ ਕੌਣ ਹੈ ਕੌਣ ਨਹੀਂ ਹੈਗਾ। ਉਸ ਮੌਕੇ ਤੇ ਇਨਸਾਫ ਹੱਕ ਖਾਲਸੇ ਨੇ ਆਪ ਲੈਣਾ। ਇੱਕ ਇਲਜ਼ਾਮ ਲੱਗਦੇ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ ਜਾਂ ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ ਸਿੰਘ ਸਾਹਿਬ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ, ਹੁਣ ਅਸੀਂ ਕਰਨ ਲੱਗੇ ਆ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ ਕੁੰਵਰ ਵਿਜੇ ਪ੍ਰਤਾਪ ਅੰਦਰ ਬੈਠੇ ਹੋਏ ਆ, ਕੋਈ ਸਵਾਲ ਨਹੀਂ ਕਰੋਗੇ? ਨਹੀਂ, ਦੇਖੋ ਆਪਾਂ ਕਿਸੇ ਪ੍ਰਸ਼ਾਸਨ ਦੇ ਬੰਦੇ ਨਾਲ ਸਾਡਾ ਕੋਈ ਸਵਾਲ ਨਹੀਂ ਹੈਗਾ। ਅਸੀਂ ਤਾਂ ਸਿੱਧੀ ਗੱਲ ਹੈ, ਸਿੱਖਾਂ ਨੂੰ ਇਹ ਕਹਿੰਦੇ ਆ ਵੀ ਮੋਰਚਿਆਂ 'ਚ ਕੁਝ ਨਿਕਲੇ ਨਾ ਨਿਕਲੇ, ਕੌਮ ਮਲਾਮਬੰਦ ਹੋਵੇ, ਆਪਣੇ ਹੱਕ ਆਪ ਲੈਣੇ ਸਿੱਖੀ। ਇੱਕ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਕਿਉਂਕਿ ਮੈਨੂੰ ਇਦਾਂ ਲੱਗਦਾ ਹੈਗਾ, ਜਾਂ ਮੈਨੂੰ ਕੀ ਬਾਕੀ ਸਾਰੇ ਪੱਤਰਕਾਰਾਂ ਨੂੰ ਵੀ ਇਹ ਲੱਗਦਾ ਹੈਗਾ ਕਿ ਤੁਹਾਡੇ ਨਾਂ ਦੇ ਉੱਤੇ 2 ਧਿਰਾਂ ਬਣ ਗਈਆਂ ਨੇ, ਵੰਡੇ ਗਏ ਨੇ। ਨਹੀਂ, ਮੈਂ ਸ਼ਾਂਤੀ ਦੀ ਅਪੀਲ ਤਾਂ ਕਰਾਂ ਜੇ ਮਹਾਰਾਜ ਦੀ ਬੇਅਦਬੀ ਨਾ ਹੋਈ ਹੋਵੇ, ਜੇ ਸਾਡੇ ਨੌਜਵਾਨ ਨਾ ਮਰਨ, ਮੈਂ ਸੱਚ ਬੋਲਣੋਂ ਹਟ ਜਾਵਾਂ। ਜੇ ਤੁਸੀਂ ਚਾਹੁੰਦੇ ਜੇ ਮੈਂ ਸੱਚ ਨਾ ਬੋਲਾਂ ਤੇ ਸ਼ਾਂਤੀ ਦੀ ਅਪੀਲ ਤੇ ਉੱਥੇ ਹੋ ਸਕਦੀ ਹੈ। ਤੇ ਜਿੱਥੇ ਸ਼ਾਂਤੀ ਹੋਵੇ ਨਾ, ਉੱਥੇ ਮੈਂ ਸ਼ਾਂਤੀ ਦੀਆਂ ਅਪੀਲਾਂ ਕਰੀ ਜਾਵਾਂ। ਮੈਂ ਨਹੀਂ ਇਹ ਕੰਮ ਕਰ ਸਕਦਾ, ਝੂਠ ਮੇਰੇ ਕੋਲ ਬੋਲਣ ਨਹੀਂ ਆਉਂਦਾ। ਇਸ ਤੋਂ ਅਗਰ ਗੁਰੂ ਦੀ ਬੇਅਦਬੀ ਜਿਹੜੀ ਹੋਈ ਹੈ, 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਤੁਸੀਂ ਹੁਣ ਫਲੈਸ਼ ਹੋ ਕੇ ਸਾਹਮਣੇ ਆ ਰਹੇ ਗੁਰੂ ਦੀ ਸੇਵਾ 'ਚ ਸਿੱਖ ਕੌਮ ਵਾਸਤੇ, ਤੁਸੀਂ ਕੀ ਐਫਰਟਸ ਕਰੋਗੇ? ਦੇਖੋ, ਅਸੀਂ ਤੇ ਇਹ ਕਿਹਾ ਵਾ ਵੀ ਬੇਅਦਬੀ ਜਿੱਥੇ ਹੁੰਦੀ ਹੈ ਸਿੱਖਾਂ ਨੂੰ ਪਹੁੰਚ ਕੇ ਆਪ ਹੱਕ ਲੈਣਾ ਪੈਣਾ ਹੈ। ਕਿਸੇ ਦੇ ਉੱਤੇ ਓਟ ਨਹੀਂ ਰੱਖਣ ਦੀ ਲੋੜ, ਨਾ ਪ੍ਰਸ਼ਾਸਨ ਤੇ ਨਾ ਕਿਸੇ। 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਇਹਦੇ ਵਾਸਤੇ ਕੀ ਐਫਰਟਸ ਹੈ ਤੁਹਾਡੇ? ਉਹੀ ਦੱਸ ਰਹੇ ਹਾਂ ਬਾਰ-ਬਾਰ ਵੀ ਇੱਥੇ ਆਏ ਆ, ਸਟੇਜ ਤੋਂ ਦੱਸਾਂਗੇ ਕੀ ਹੈ। ਇਸ ਤੋਂ ਬਾਅਦ ਤੁਹਾਡਾ ਕੀ ਸੰਘਰਸ਼ ਹੋਊਗਾ? ਸਟੇਜ ਤੋਂ ਦੱਸ ਦਿਆਂਗੇ ਸਰ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰ ਆ ਜਿਹੜੀ ਭਾਈ ਅਮਰਤਪਾਲ ਸਿੰਘ ਜਾਂਦੇ ਨਜ਼ਰ ਆ ਰਹੇ ਨੇ। ਤਾਂ ਇਸ ਦੇ ਵਿੱਚ ਅਮਰਤਪਾਲ ਸਿੰਘ ਨੂੰ ਪੁੱਛਿਆ ਗਿਆ ਕਿ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਪਰ ਅਮਰਤਪਾਲ ਸਿੰਘ ਦਾ ਕਹਿਣਾ ਸੀ ਕਿ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਜੇਕਰ ਸਾਡੇ ਪਿਓ ਦੀ ਪੱਗ ਆ ਜਿਹੜੀ ਉਹ ਗਲੀਆਂ ਦੇ ਵਿੱਚ ਨਾ ਰੋਲੀ ਗਈ ਹੋਵੇ। ਤਾਂ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਕਿ ਪਿਛਲੇ 7 ਸਾਲਾਂ ਤੋਂ ਬਹਿਮਲ ਕਲਾਂ ਦੀ ਧਰਤੀ ਤੇ ਜਿਹੜਾ ਮੋਰਚਾ ਲਗਾਇਆ ਗਿਆ ਉਸ ਦਾ ਇਨਸਾਫ ਜੇਕਰ ਦੇ ਦਿੱਤਾ ਜਾਂਦਾ। ਤਾਂ ਇਸ ਵਕਤ ਦੀ ਜਿਹੜੀ ਇਹ ਗੱਲਬਾਤ ਅਸੀਂ ਤੁਹਾਡੇ ਨਾਲ ਸਾਂਝੀ ਕਰੀ ਆ। ਭਾਈ ਅਮਰਤਪਾਲ ਸਿੰਘ ਬਹਿਮਲ ਕਲਾਂ ਦੀ ਧਰਤੀ ਤੇ ਪਹੁੰਚਿਆ, ਤਾਂ ਉਹਨਾਂ ਦੇ ਨਾਲ ਜਦੋਂ ਮੁਲਾਕਾਤ ਹੋਈ ਤਾਂ ਭਾਈ ਅਮਰਤਪਾਲ ਸਿੰਘ ਨੇ ਪੰਜਾਬ ਦੀ ਨੌਜਵਾਨੀ ਨੂੰ ਫੇਰ ਪੰਜਾਬ ਵੱਲ ਮੁੜਨ ਦੇ ਲਈ ਕਿਹਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅੱਜ ਪੂਰੇ ਦਿਨ ਦੇ ਲਈ ਬਹਿਮਲ ਕਲਾਂ ਦੀ ਧਰਤੀ ਤੋਂ ਦਿਖਾਉਂਦੇ ਰਵਾਂਗੇ।
ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ ਜਾਂ ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ, ਹੁਣ ਅਸੀਂ ਕਰਨ ਲੱਗੇ ਆ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ। ਇਸ ਵਕਤ ਦੀ ਤਸਵੀਰ ਆ ਜਿਹੜੀ ਇੰਡੋਜ਼ ਟੀਵੀ ਤੋਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਭਾਈ ਅਮਰਤਪਾਲ ਸਿੰਘ ਪਹੁੰਚੇ ਨੇ, ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੇ ਜਿਹੜੀਆਂ ਇਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਤਸਵੀਰ ਦੇ ਵਿੱਚ ਬਹਿਮਲ ਕਲਾਂ ਦੀ ਧਰਤੀ ਤੇ ਅੱਜ ਜਿਹੜਾ ਕਿ ਇਨਸਾਫ ਦੇ ਮੋਰਚੇ ਦੇ ਲਈ, ਬੇਅਦਬੀ ਦੇ ਇਨਸਾਫ ਦੇ ਮੋਰਚੇ ਦੇ ਲਈ ਜਿਹੜੀ ਗੱਲ ਹੋਣੀ ਆ, ਤਾਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਭਾਈ ਸਾਹਿਬ, ਭਾਈ ਅਮਰਤਪਾਲ ਸਿੰਘ ਦੇ ਨਾਲ। ਇੱਥੇ ਸਮਾਗਮ ਸੀ ਗੁਰਦੁਆਰਾ ਟਿੱਬੀ ਸਾਹਿਬ ਵਿਖੇ, ਉੱਥੇ ਅਰਦਾਸ ਬੇਨਤੀ ਹੋਈ ਹੈ, ਤਾਂ ਇੱਥੇ ਹਾਜ਼ਰੀ ਭਰ ਰਹੇ ਹਾਂ। ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਉਹਨਾਂ ਦਾ ਅਸੀਂ ਕੋਈ ਇਨਸਾਫ ਨਹੀਂ ਮੰਗਦੇ, ਕਿਉਂਕਿ ਸ਼ਹੀਦਾਂ ਦਾ ਇਨਸਾਫ ਨਹੀਂ ਮੰਗੀਦਾ। ਉਹਨਾਂ ਨੇ ਆਪਣੀ ਜਾਨ ਗੁਰੂ ਦੇ ਲੇਖੇ ਲਾਈ ਹੈ। ਜਿਵੇਂ ਉਹਨਾਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਪ੍ਰੇਮ ਕੀਤਾ, ਹਰ ਇੱਕ ਸਿੱਖ ਨੂੰ ਇਹ ਅਪੀਲ ਹੈ ਕਿ ਉਹ ਗੁਰੂ ਨੂੰ ਇੰਨਾ ਪ੍ਰੇਮ ਕਰਨ ਵੀ ਜਦੋਂ ਗੁਰੂ ਦੇ ਉੱਤੇ ਕੋਈ ਉਂਗਲ ਚੁੱਕਦਾ ਉਸ ਮੌਕੇ ਦੇ ਉੱਤੇ ਫਿਰ ਤੁਸੀਂ ਨਹੀਂ ਵੇਖਣਾ ਵੀ ਕੌਣ ਹੈ ਕੌਣ ਨਹੀਂ ਹੈਗਾ। ਉਸ ਮੌਕੇ ਤੇ ਇਨਸਾਫ ਹੱਕ ਖਾਲਸੇ ਨੇ ਆਪ ਲੈਣਾ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ ਜਾਂ ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ ਸਿੰਘ ਸਾਹਿਬ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ, ਹੁਣ ਅਸੀਂ ਕਰਨ ਲੱਗੇ ਆ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ ਕੁੰਵਰ ਵਿਜੇ ਪ੍ਰਤਾਪ ਅੰਦਰ ਬੈਠੇ ਹੋਏ ਆ, ਕੋਈ ਸਵਾਲ ਨਹੀਂ ਕਰੋਗੇ? ਨਹੀਂ, ਦੇਖੋ ਆਪਾਂ ਕਿਸੇ ਪ੍ਰਸ਼ਾਸਨ ਦੇ ਬੰਦੇ ਨਾਲ ਸਾਡਾ ਕੋਈ ਸਵਾਲ ਨਹੀਂ ਹੈਗਾ। ਅਸੀਂ ਤਾਂ ਸਿੱਧੀ ਗੱਲ ਹੈ, ਸਿੱਖਾਂ ਨੂੰ ਇਹ ਕਹਿੰਦੇ ਆ ਵੀ ਮੋਰਚਿਆਂ 'ਚ ਕੁਝ ਨਿਕਲੇ ਨਾ ਨਿਕਲੇ, ਕੌਮ ਲਾਮਬੰਦ ਹੋਵੇ, ਆਪਣੇ ਹੱਕ ਆਪ ਲੈਣੇ ਸਿੱਖੀ। ਇੱਕ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਕਿਉਂਕਿ ਮੈਨੂੰ ਇਦਾਂ ਲੱਗਦਾ ਹੈਗਾ, ਜਾਂ ਮੈਨੂੰ ਕੀ ਬਾਕੀ ਸਾਰੇ ਪੱਤਰਕਾਰਾਂ ਨੂੰ ਵੀ ਇਹ ਲੱਗਦਾ ਹੈਗਾ ਕਿ ਤੁਹਾਡੇ ਨਾਂ ਦੇ ਉੱਤੇ 2 ਧਿਰਾਂ ਬਣ ਗਈਆਂ ਨੇ, ਵੰਡੇ ਗਏ ਨੇ ਲੋਕ। ਨਹੀਂ, ਮੈਂ ਸ਼ਾਂਤੀ ਦੀ ਅਪੀਲ ਤਾਂ ਕਰਾਂ ਜੇ ਮਹਾਰਾਜ ਦੀ ਬੇਅਦਬੀ ਨਾ ਹੋਈ ਹੋਵੇ, ਜੇ ਸਾਡੇ ਨੌਜਵਾਨ ਨਾ ਮਰਨ, ਮੈਂ ਸੱਚ ਬੋਲਣੋਂ ਹਟ ਜਾਵਾਂ। ਜੇ ਤੁਸੀਂ ਚਾਹੁੰਦੇ ਜੇ ਮੈਂ ਸੱਚ ਨਾ ਬੋਲਾਂ ਤੇ ਸ਼ਾਂਤੀ ਦੀ ਅਪੀਲ ਤੇ ਉੱਥੇ ਹੋ ਸਕਦੀ ਹੈ। ਤੇ ਜਿੱਥੇ ਸ਼ਾਂਤੀ ਹੋਵੇ ਨਾ, ਉੱਥੇ ਮੈਂ ਵੀ ਸ਼ਾਂਤੀ ਦੀਆਂ ਅਪੀਲਾਂ ਕਰੀ ਜਾਵਾਂ। ਮੈਂ ਨਹੀਂ ਇਹ ਕੰਮ ਕਰ ਸਕਦਾ, ਝੂਠ ਮੇਰੇ ਕੋਲ ਬੋਲਣਾ ਨਹੀਂ ਆਉਂਦਾ। ਇਸ ਤੋਂ ਅਗਰ ਗੁਰੂ ਦੀ ਬੇਅਦਬੀ ਜਿਹੜੀ ਹੋਈ ਹੈ, 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਤੁਸੀਂ ਹੁਣ ਫਲੈਸ਼ ਹੋ ਕੇ ਸਾਹਮਣੇ ਆ ਰਹੇ ਗੁਰੂ ਦੀ ਸੇਵਾ 'ਚ ਸਿੱਖ ਕੌਮ ਵਾਸਤੇ, ਤੁਸੀਂ ਕੀ ਐਫਰਟਸ ਕਰੋਗੇ? ਦੇਖੋ, ਅਸੀਂ ਤੇ ਇਹ ਕਿਹਾ ਵਾ ਵੀ ਬੇਅਦਬੀ ਜਿੱਥੇ ਹੁੰਦੀ ਹੈ ਸਿੱਖਾਂ ਨੂੰ ਪਹੁੰਚ ਕੇ ਆਪ ਹੱਕ ਲੈਣਾ ਪੈਣਾ। ਕਿਸੇ ਦੇ ਉੱਤੇ ਓਟ ਨਹੀਂ ਰੱਖਣ ਦੀ ਲੋੜ, ਨਾ ਪ੍ਰਸ਼ਾਸਨ ਤੇ ਨਾ। 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਇਹਦੇ ਵਾਸਤੇ ਕੀ ਐਫਰਟਸ ਹੈ ਤੁਹਾਡੇ? ਉਹੀ ਦੱਸ ਰਹੇ ਆ ਬਾਰ-ਬਾਰ ਵੀ ਇੱਥੇ ਆਏ ਆ, ਸਟੇਜ ਤੋਂ ਦੱਸਾਂਗੇ ਕੀ ਹੈ। ਇਸ ਤੋਂ ਬਾਅਦ ਤੁਹਾਡਾ ਕੀ ਸੰਘਰਸ਼ ਹੋਊਗਾ? ਸਟੇਜ ਤੋਂ ਦੱਸ ਦਿਆਂਗੇ ਸਰ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰ ਆ ਜਿਹੜੀ ਭਾਈ ਅਮਰਤਪਾਲ ਸਿੰਘ ਜਾਂਦੇ ਨਜ਼ਰ ਆ ਰਹੇ ਨੇ। ਤਾਂ ਇਸ ਦੇ ਵਿੱਚ ਅਮਰਤਪਾਲ ਸਿੰਘ ਨੂੰ ਪੁੱਛਿਆ ਗਿਆ ਕਿ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਪਰ ਅਮਰਤਪਾਲ ਸਿੰਘ ਦਾ ਕਹਿਣਾ ਸੀ ਕਿ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਜੇਕਰ ਸਾਡੇ ਪਿਓ ਦੀ ਪੱਗ ਆ ਜਿਹੜੀ ਉਹ ਗਲੀਆਂ ਦੇ ਵਿੱਚ ਨਾ ਰੋਲੀ ਗਈ ਹੋਵੇ। ਤਾਂ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਕਿ ਪਿਛਲੇ 7 ਸਾਲਾਂ ਤੋਂ ਬਹਿਮਲ ਕਲਾਂ ਦੀ ਧਰਤੀ ਤੇ ਜਿਹੜਾ ਮੋਰਚਾ ਲਗਾਇਆ ਗਿਆ ਉਸ ਦਾ ਇਨਸਾਫ ਜੇਕਰ ਦੇ ਦਿੱਤਾ ਜਾਂਦਾ। ਤਾਂ ਇਸ ਵਕਤ ਦੀ ਜਿਹੜੀ ਇਹ ਗੱਲਬਾਤ ਅਸੀਂ ਤੁਹਾਡੇ ਨਾਲ ਸਾਂਝੀ ਕਰੀ ਆ। ਭਾਈ ਸਾਹਿਬ, ਭਾਈ ਅਮਰਤਪਾਲ ਸਿੰਘ ਬਹਿਮਲ ਕਲਾਂ ਦੀ ਧਰਤੀ ਤੇ ਪਹੁੰਚਿਆ, ਤਾਂ ਉਹਨਾਂ ਦੇ ਨਾਲ ਜਦੋਂ ਮੁਲਾਕਾਤ ਹੋਈ ਤਾਂ ਭਾਈ ਸਾਹਿਬ, ਭਾਈ ਅਮਰਤਪਾਲ ਸਿੰਘ ਨੇ ਪੰਜਾਬ ਦੀ ਨੌਜਵਾਨੀ ਨੂੰ ਫੇਰ ਪੰਜਾਬ ਵੱਲ ਮੁੜਨ ਦੇ ਲਈ ਕਿਹਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅੱਜ ਪੂਰੇ ਦਿਨ ਦੇ ਲਈ ਬਹਿਮਲ ਕਲਾਂ ਦੀ ਧਰਤੀ ਤੋਂ ਦਿਖਾਉਂਦੇ ਰਵਾਂਗੇ।
ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ ਜਾਂ ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ, ਹੁਣ ਅਸੀਂ ਕਰਨ ਲੱਗੇ ਆ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ। ਇਸ ਵਕਤ ਦੀ ਤਸਵੀਰ ਆ ਜਿਹੜੀ ਇੰਡੋਜ਼ ਟੀਵੀ ਤੋਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਭਾਈ ਅਮਰਤਪਾਲ ਸਿੰਘ ਪਹੁੰਚੇ ਨੇ, ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੇ ਜਿਹੜੀਆਂ ਇਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਤਸਵੀਰ ਦੇ ਵਿੱਚ ਬਹਿਮਲ ਕਲਾਂ ਦੀ ਧਰਤੀ ਤੇ ਅੱਜ ਜਿਹੜਾ ਕਿ ਇਨਸਾਫ ਦੇ ਮੋਰਚੇ ਦੇ ਲਈ, ਬੇਅਦਬੀ ਦੇ ਇਨਸਾਫ ਦੇ ਮੋਰਚੇ ਦੇ ਲਈ ਜਿਹੜੀ ਗੱਲ ਹੋਣੀ ਆ, ਤਾਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਭਾਈ ਸਾਹਿਬ, ਭਾਈ ਅਮਰਤਪਾਲ ਸਿੰਘ ਦੇ ਨਾਲ। ਇੱਥੇ ਸਮਾਗਮ ਸੀ ਗੁਰਦੁਆਰਾ ਟਿੱਬੀ ਸਾਹਿਬ ਵਿਖੇ, ਉੱਥੇ ਅਰਦਾਸ ਬੇਨਤੀ ਹੋਈ ਹੈ, ਤਾਂ ਇੱਥੇ ਹਾਜ਼ਰੀ ਭਰ ਰਹੇ ਹਾਂ। ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਉਹਨਾਂ ਦਾ ਅਸੀਂ ਕੋਈ ਇਨਸਾਫ ਨਹੀਂ ਮੰਗਦੇ, ਕਿਉਂਕਿ ਸ਼ਹੀਦਾਂ ਦਾ ਇਨਸਾਫ ਨਹੀਂ ਮੰਗੀਦਾ। ਉਹਨਾਂ ਨੇ ਆਪਣੀ ਜਾਨ ਗੁਰੂ ਦੇ ਲੇਖੇ ਲਾਈ ਹੈ। ਜਿਵੇਂ ਉਹਨਾਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਪ੍ਰੇਮ ਕੀਤਾ, ਹਰ ਇੱਕ ਸਿੱਖ ਨੂੰ ਇਹ ਅਪੀਲ ਹੈ ਕਿ ਉਹ ਗੁਰੂ ਨੂੰ ਇੰਨਾ ਪ੍ਰੇਮ ਕਰਨ ਵੀ ਜਦੋਂ ਗੁਰੂ ਦੇ ਉੱਤੇ ਕੋਈ ਉਂਗਲ ਚੁੱਕਦਾ ਉਸ ਮੌਕੇ ਦੇ ਉੱਤੇ ਫਿਰ ਤੁਸੀਂ ਨਹੀਂ ਵੇਖਣਾ ਵੀ ਕੌਣ ਹੈ ਕੌਣ ਨਹੀਂ ਹੈਗਾ। ਉਸ ਮੌਕੇ ਤੇ ਇਨਸਾਫ ਹੱਕ ਖਾਲਸੇ ਨੇ ਆਪ ਲੈਣਾ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ ਜਾਂ ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ ਸਿੰਘ ਸਾਹਿਬ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ, ਹੁਣ ਅਸੀਂ ਕਰਨ ਲੱਗੇ ਆ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ ਕੁੰਵਰ ਵਿਜੇ ਪ੍ਰਤਾਪ ਅੰਦਰ ਬੈਠੇ ਹੋਏ ਆ, ਕੋਈ ਸਵਾਲ ਨਹੀਂ ਕਰੋਗੇ? ਨਹੀਂ, ਦੇਖੋ ਆਪਾਂ ਕਿਸੇ ਪ੍ਰਸ਼ਾਸਨ ਦੇ ਬੰਦੇ ਨਾਲ ਸਾਡਾ ਕੋਈ ਸਵਾਲ ਨਹੀਂ ਹੈਗਾ। ਅਸੀਂ ਤਾਂ ਸਿੱਧੀ ਗੱਲ ਹੈ, ਸਿੱਖਾਂ ਨੂੰ ਇਹ ਕਹਿੰਦੇ ਆ ਵੀ ਮੋਰਚਿਆਂ 'ਚ ਕੁਝ ਨਿਕਲੇ ਨਾ ਨਿਕਲੇ, ਕੌਮ ਲਾਮਬੰਦ ਹੋਵੇ, ਆਪਣੇ ਹੱਕ ਆਪ ਲੈਣੇ ਸਿੱਖੀ। ਇੱਕ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਕਿਉਂਕਿ ਮੈਨੂੰ ਇਦਾਂ ਲੱਗਦਾ ਹੈਗਾ, ਜਾਂ ਮੈਨੂੰ ਕੀ ਬਾਕੀ ਸਾਰੇ ਪੱਤਰਕਾਰਾਂ ਨੂੰ ਵੀ ਇਹ ਲੱਗਦਾ ਹੈਗਾ ਕਿ ਤੁਹਾਡੇ ਨਾਂ ਦੇ ਉੱਤੇ 2 ਧਿਰਾਂ ਬਣ ਗਈਆਂ ਨੇ, ਵੰਡੇ ਗਏ ਨੇ। ਨਹੀਂ, ਮੈਂ ਸ਼ਾਂਤੀ ਦੀ ਅਪੀਲ ਤਾਂ ਕਰਾਂ ਜੇ ਮਹਾਰਾਜ ਦੀ ਬੇਅਦਬੀ ਨਾ ਹੋਈ ਹੋਵੇ, ਜੇ ਸਾਡੇ ਨੌਜਵਾਨ ਨਾ ਮਰਨ, ਮੈਂ ਸੱਚ ਬੋਲਣੋਂ ਹਟ ਜਾਵਾਂ। ਜੇ ਤੁਸੀਂ ਚਾਹੁੰਦੇ ਜੇ ਮੈਂ ਸੱਚ ਨਾ ਬੋਲਾਂ ਤੇ ਸ਼ਾਂਤੀ ਦੀ ਅਪੀਲ ਤੇ ਉੱਥੇ ਹੋ ਸਕਦੀ ਹੈ। ਤੇ ਜਿੱਥੇ ਸ਼ਾਂਤੀ ਹੋਵੇ ਨਾ, ਉੱਥੇ ਮੈਂ ਸ਼ਾਂਤੀ ਦੀਆਂ ਅਪੀਲਾਂ ਕਰੀ ਜਾਵਾਂ। ਮੈਂ ਨਹੀਂ ਇਹ ਕੰਮ ਕਰ ਸਕਦਾ, ਝੂਠ ਮੇਰੇ ਕੋਲ ਬੋਲਣੀ ਆਉਂਦਾ। ਇਸ ਤੋਂ ਅਗਰ ਗੁਰੂ ਦੀ ਬੇਅਦਬੀ ਜਿਹੜੀ ਹੋਈ ਹੈ, 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਤੁਸੀਂ ਹੁਣ ਫਲੈਸ਼ ਹੋ ਕੇ ਸਾਹਮਣੇ ਆ ਰਹੇ ਗੁਰੂ ਦੀ ਸੇਵਾ 'ਚ ਸਿੱਖ ਕੌਮ ਵਾਸਤੇ, ਤੁਸੀਂ ਕੀ ਐਫਰਟਸ ਕਰੋਗੇ? ਦੇਖੋ, ਅਸੀਂ ਤੇ ਇਹ ਕਿਹਾ ਵਾ ਵੀ ਬੇਅਦਬੀ ਜਿੱਥੇ ਹੁੰਦੀ ਹੈ ਸਿੱਖਾਂ ਨੂੰ ਪਹੁੰਚ ਕੇ ਆਪ ਹੱਕ ਲੈਣਾ ਪੈਣਾ। ਕਿਸੇ ਦੇ ਉੱਤੇ ਓਟ ਨਹੀਂ ਰੱਖਣ ਦੀ ਲੋੜ, ਨਾ ਪ੍ਰਸ਼ਾਸਨ ਤੇ ਨਾ। 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਇਹਦੇ ਵਾਸਤੇ ਕੀ ਐਫਰਟਸ ਹੈ ਤੁਹਾਡੇ? ਉਹੀ ਦੱਸ ਰਹੇ ਆ ਬਾਰ-ਬਾਰ ਵੀ ਇੱਥੇ ਆਏ ਆ, ਸਟੇਜ ਤੋਂ ਦੱਸਾਂਗੇ ਕੀ ਹੈ। ਇਸ ਤੋਂ ਬਾਅਦ ਤੁਹਾਡਾ ਕੀ ਸੰਘਰਸ਼ ਹੋਊਗਾ? ਸਟੇਜ ਤੋਂ ਦੱਸ ਦਿਆਂਗੇ ਸਰ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰ ਆ ਜਿਹੜੀ ਭਾਈ ਅਮਰਤਪਾਲ ਸਿੰਘ ਜਾਂਦੇ ਨਜ਼ਰ ਆ ਰਹੇ ਨੇ। ਤਾਂ ਇਸ ਦੇ ਵਿੱਚ ਅਮਰਤਪਾਲ ਸਿੰਘ ਨੂੰ ਪੁੱਛਿਆ ਗਿਆ ਕਿ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਪਰ ਅਮਰਤਪਾਲ ਸਿੰਘ ਦਾ ਕਹਿਣਾ ਸੀ ਕਿ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਜੇਕਰ ਸਾਡੇ ਪਿਓ ਦੀ ਪੱਗ ਆ ਜਿਹੜੀ ਉਹ ਗਲੀਆਂ ਦੇ ਵਿੱਚ ਨਾ ਰੋਲੀ ਗਈ ਹੋਵੇ। ਤਾਂ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਕਿ ਪਿਛਲੇ 7 ਸਾਲਾਂ ਤੋਂ ਬਹਿਮਲ ਕਲਾਂ ਦੀ ਧਰਤੀ ਤੇ ਜਿਹੜਾ ਮੋਰਚਾ ਲਗਾਇਆ ਗਿਆ ਉਸ ਦਾ ਇਨਸਾਫ ਜੇਕਰ ਦੇ ਦਿੱਤਾ ਜਾਂਦਾ। ਤਾਂ ਇਸ ਵਕਤ ਦੀ ਜਿਹੜੀ ਇਹ ਗੱਲਬਾਤ ਅਸੀਂ ਤੁਹਾਡੇ ਨਾਲ ਸਾਂਝੀ ਕਰੀ ਆ। ਭਾਈ ਅਮਰਤਪਾਲ ਸਿੰਘ ਬਹਿਮਲ ਕਲਾਂ ਦੀ ਧਰਤੀ ਤੇ ਪਹੁੰਚਿਆ, ਤਾਂ ਉਹਨਾਂ ਦੇ ਨਾਲ ਜਦੋਂ ਮੁਲਾਕਾਤ ਹੋਈ ਤਾਂ ਭਾਈ ਅਮਰਤਪਾਲ ਸਿੰਘ ਨੇ ਪੰਜਾਬ ਦੀ ਨੌਜਵਾਨੀ ਨੂੰ ਫੇਰ ਪੰਜਾਬ ਵੱਲ ਮੁੜਨ ਦੇ ਲਈ ਕਿਹਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅੱਜ ਪੂਰੇ ਦਿਨ ਦੇ ਲਈ ਬਹਿਮਲ ਕਲਾਂ ਦੀ ਧਰਤੀ ਤੋਂ ਦਿਖਾਉਂਦੇ ਰਵਾਂਗੇ।
ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ ਜਾਂ ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ, ਹੁਣ ਅਸੀਂ ਕਰਨ ਲੱਗੇ ਆ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ। ਇਸ ਵਕਤ ਦੀ ਤਸਵੀਰ ਆ ਜਿਹੜੀ ਇੰਡੋਜ਼ ਟੀਵੀ ਤੋਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਭਾਈ ਅਮਰਤਪਾਲ ਸਿੰਘ ਪਹੁੰਚੇ ਨੇ, ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੇ ਜਿਹੜੀਆਂ ਇਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਤਸਵੀਰ ਦੇ ਵਿੱਚ ਬਹਿਮਲ ਕਲਾਂ ਦੀ ਧਰਤੀ ਤੇ ਅੱਜ ਜਿਹੜਾ ਕਿ ਇਨਸਾਫ ਦੇ ਮੋਰਚੇ ਦੇ ਲਈ, ਬੇਅਦਬੀ ਦੇ ਇਨਸਾਫ ਦੇ ਮੋਰਚੇ ਦੇ ਲਈ ਜਿਹੜੀ ਗੱਲ ਹੋਣੀ ਆ, ਤਾਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਭਾਈ ਸਾਹਿਬ, ਭਾਈ ਅਮਰਤਪਾਲ ਸਿੰਘ ਦੇ ਨਾਲ। ਇੱਥੇ ਸਮਾਗਮ ਸੀ ਗੁਰਦੁਆਰਾ ਟਿੱਬੀ ਸਾਹਿਬ ਵਿਖੇ, ਉੱਥੇ ਅਰਦਾਸ ਬੇਨਤੀ ਹੋਈ ਹੈ, ਤਾਂ ਇੱਥੇ ਹਾਜ਼ਰੀ ਭਰ ਰਹੇ ਹਾਂ। ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਉਹਨਾਂ ਦਾ ਅਸੀਂ ਕੋਈ ਇਨਸਾਫ ਨਹੀਂ ਮੰਗਦੇ, ਕਿਉਂਕਿ ਸ਼ਹੀਦਾਂ ਦਾ ਇਨਸਾਫ ਨਹੀਂ ਮੰਗੀਦਾ। ਉਹਨਾਂ ਨੇ ਆਪਣੀ ਜਾਨ ਗੁਰੂ ਦੇ ਲੇਖੇ ਲਾਈ ਹੈ। ਜਿਵੇਂ ਉਹਨਾਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਪ੍ਰੇਮ ਕੀਤਾ, ਹਰ ਇੱਕ ਸਿੱਖ ਨੂੰ ਇਹ ਅਪੀਲ ਹੈ ਕਿ ਉਹ ਗੁਰੂ ਨੂੰ ਇੰਨਾ ਪ੍ਰੇਮ ਕਰਨ ਵੀ ਜਦੋਂ ਗੁਰੂ ਦੇ ਉੱਤੇ ਕੋਈ ਉਂਗਲ ਚੁੱਕਦਾ ਉਸ ਮੌਕੇ ਦੇ ਉੱਤੇ ਫਿਰ ਤੁਸੀਂ ਨਹੀਂ ਵੇਖਣਾ ਵੀ ਕੌਣ ਹੈ ਕੌਣ ਨਹੀਂ ਹੈਗਾ। ਉਸ ਮੌਕੇ ਤੇ ਇਨਸਾਫ ਹੱਕ ਖਾਲਸੇ ਨੇ ਆਪ ਲੈਣਾ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ ਜਾਂ ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ ਸਿੰਘ ਸਾਹਿਬ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ, ਹੁਣ ਅਸੀਂ ਕਰਨ ਲੱਗੇ ਆ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ ਕੁੰਵਰ ਵਿਜੇ ਪ੍ਰਤਾਪ ਅੰਦਰ ਬੈਠੇ ਹੋਏ ਆ, ਕੋਈ ਸਵਾਲ ਨਹੀਂ ਕਰੋਗੇ? ਨਹੀਂ, ਦੇਖੋ ਆਪਾਂ ਕਿਸੇ ਪ੍ਰਸ਼ਾਸਨ ਦੇ ਬੰਦੇ ਨਾਲ ਸਾਡਾ ਕੋਈ ਸਵਾਲ ਨਹੀਂ ਹੈਗਾ। ਅਸੀਂ ਤਾਂ ਸਿੱਧੀ ਗੱਲ ਹੈ, ਸਿੱਖਾਂ ਨੂੰ ਇਹ ਕਹਿੰਦੇ ਆ ਵੀ ਮੋਰਚਿਆਂ 'ਚ ਕੁਝ ਨਿਕਲੇ ਨਾ ਨਿਕਲੇ, ਕੌਮ ਲਾਮਬੰਦ ਹੋਵੇ, ਆਪਣੇ ਹੱਕ ਆਪ ਲੈਣੇ ਸਿੱਖੀ। ਇੱਕ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਕਿਉਂਕਿ ਮੈਨੂੰ ਇਦਾਂ ਲੱਗਦਾ ਹੈਗਾ, ਜਾਂ ਮੈਨੂੰ ਕੀ ਬਾਕੀ ਸਾਰੇ ਪੱਤਰਕਾਰਾਂ ਨੂੰ ਵੀ ਇਹ ਲੱਗਦਾ ਹੈਗਾ ਕਿ ਤੁਹਾਡੇ ਨਾਂ ਦੇ ਉੱਤੇ 2 ਧਿਰਾਂ ਬਣ ਗਈਆਂ ਨੇ, ਵੰਡੇ ਗਏ ਨੇ ਲੋਕ। ਨਹੀਂ, ਮੈਂ ਸ਼ਾਂਤੀ ਦੀ ਅਪੀਲ ਤਾਂ ਕਰਾਂ ਜੇ ਮਹਾਰਾਜ ਦੀ ਬੇਅਦਬੀ ਨਾ ਹੋਈ ਹੋਵੇ, ਜੇ ਸਾਡੇ ਨੌਜਵਾਨ ਨਾ ਮਰਨ, ਮੈਂ ਸੱਚ ਬੋਲਣੋਂ ਹਟ ਜਾਵਾਂ। ਜੇ ਤੁਸੀਂ ਚਾਹੁੰਦੇ ਜੇ ਮੈਂ ਸੱਚ ਨਾ ਬੋਲਾਂ ਤੇ ਸ਼ਾਂਤੀ ਦੀ ਅਪੀਲ ਤੇ ਉੱਥੇ ਹੋ ਸਕਦੀ ਹੈ। ਤੇ ਜਿੱਥੇ ਸ਼ਾਂਤੀ ਹੋਵੇ ਨਾ, ਉੱਥੇ ਮੈਂ ਵੀ ਸ਼ਾਂਤੀ ਦੀਆਂ ਅਪੀਲਾਂ ਕਰੀ ਜਾਵਾਂ। ਮੈਂ ਨਹੀਂ ਇਹ ਕੰਮ ਕਰ ਸਕਦਾ, ਝੂਠ ਮੇਰੇ ਕੋਲ ਬੋਲਣ ਨਹੀਂ ਆਉਂਦਾ। ਇਸ ਤੋਂ ਅਗਰ ਗੁਰੂ ਦੀ ਬੇਅਦਬੀ ਜਿਹੜੀ ਹੋਈ ਹੈ, 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਤੁਸੀਂ ਹੁਣ ਫਲੈਸ਼ ਹੋ ਕੇ ਸਾਹਮਣੇ ਆ ਰਹੇ ਗੁਰੂ ਦੀ ਸੇਵਾ 'ਚ ਸਿੱਖ ਕੌਮ ਵਾਸਤੇ, ਤੁਸੀਂ ਕੀ ਐਫਰਟਸ ਕਰੋਗੇ? ਦੇਖੋ, ਅਸੀਂ ਤੇ ਇਹ ਕਿਹਾ ਵਾ ਵੀ ਬੇਅਦਬੀ ਜਿੱਥੇ ਹੁੰਦੀ ਹੈ ਸਿੱਖਾਂ ਨੂੰ ਪਹੁੰਚ ਕੇ ਆਪ ਹੱਕ ਲੈਣਾ ਪੈਣਾ। ਕਿਸੇ ਦੇ ਉੱਤੇ ਓਟ ਨਹੀਂ ਰੱਖਣ ਦੀ ਲੋੜ, ਨਾ ਪ੍ਰਸ਼ਾਸਨ ਤੇ ਨਾ। 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਇਹਦੇ ਵਾਸਤੇ ਕੀ ਐਫਰਟਸ ਹੈ ਤੁਹਾਡੇ? ਉਹੀ ਦੱਸ ਰਹੇ ਆ ਬਾਰ-ਬਾਰ ਵੀ ਇੱਥੇ ਆਏ ਆ, ਸਟੇਜ ਤੋਂ ਦੱਸਾਂਗੇ ਕੀ ਹੈ। ਇਸ ਤੋਂ ਬਾਅਦ ਤੁਹਾਡਾ ਕੀ ਸੰਘਰਸ਼ ਹੋਊਗਾ? ਸਟੇਜ ਤੋਂ ਦੱਸ ਦਿਆਂਗੇ ਸਰ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰ ਆ ਜਿਹੜੀ ਭਾਈ ਅਮਰਤਪਾਲ ਸਿੰਘ ਜਾਂਦੇ ਨਜ਼ਰ ਆ ਰਹੇ ਨੇ। ਤਾਂ ਇਸ ਦੇ ਵਿੱਚ ਅਮਰਤਪਾਲ ਸਿੰਘ ਨੂੰ ਪੁੱਛਿਆ ਗਿਆ ਕਿ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਪਰ ਅਮਰਤਪਾਲ ਸਿੰਘ ਦਾ ਕਹਿਣਾ ਸੀ ਕਿ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਜੇਕਰ ਸਾਡੇ ਪਿਓ ਦੀ ਪੱਗ ਆ ਜਿਹੜੀ ਉਹ ਗਲੀਆਂ ਦੇ ਵਿੱਚ ਨਾ ਰੋਲੀ ਗਈ ਹੋਵੇ। ਤਾਂ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਕਿ ਪਿਛਲੇ 7 ਸਾਲਾਂ ਤੋਂ ਬਹਿਮਲ ਕਲਾਂ ਦੀ ਧਰਤੀ ਤੇ ਜਿਹੜਾ ਮੋਰਚਾ ਲਗਾਇਆ ਗਿਆ ਉਸ ਦਾ ਇਨਸਾਫ ਜੇਕਰ ਦੇ ਦਿੱਤਾ ਜਾਂਦਾ। ਤਾਂ ਇਸ ਵਕਤ ਦੀ ਜਿਹੜੀ ਇਹ ਗੱਲਬਾਤ ਅਸੀਂ ਤੁਹਾਡੇ ਨਾਲ ਸਾਂਝੀ ਕਰੀ ਆ। ਭਾਈ ਅਮਰਤਪਾਲ ਸਿੰਘ ਬਹਿਮਲ ਕਲਾਂ ਦੀ ਧਰਤੀ ਤੇ ਪਹੁੰਚਿਆ, ਤਾਂ ਉਹਨਾਂ ਦੇ ਨਾਲ ਜਦੋਂ ਮੁਲਾਕਾਤ ਹੋਈ ਤਾਂ ਭਾਈ ਅਮਰਤਪਾਲ ਸਿੰਘ ਨੇ ਪੰਜਾਬ ਦੀ ਨੌਜਵਾਨੀ ਨੂੰ ਫੇਰ ਪੰਜਾਬ ਵੱਲ ਮੁੜਨ ਦੇ ਲਈ ਕਿਹਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅੱਜ ਪੂਰੇ ਦਿਨ ਦੇ ਲਈ ਬਹਿਮਲ ਕਲਾਂ ਦੀ ਧਰਤੀ ਤੋਂ ਦਿਖਾਉਂਦੇ ਰਵਾਂਗੇ।
ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ ਜਾਂ ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ ਹੁਣ ਅਸੀਂ ਕਰਨ ਲੱਗੇ ਆ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ। ਇਸ ਵਕਤ ਦੀ ਤਸਵੀਰ ਆ ਜਿਹੜੀ ਇੰਡੋਜ਼ ਟੀਵੀ ਤੋਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਭਾਈ ਅਮਰਤਪਾਲ ਸਿੰਘ ਪਹੁੰਚੇ ਨੇ, ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੇ ਜਿਹੜੀਆਂ ਇਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਤਸਵੀਰ ਦੇ ਵਿੱਚ ਬਹਿਮਲ ਕਲਾਂ ਦੀ ਧਰਤੀ ਤੇ ਅੱਜ ਜਿਹੜਾ ਕਿ ਇਨਸਾਫ ਦੇ ਮੋਰਚੇ ਦੇ ਲਈ, ਬੇਅਦਬੀ ਦੇ ਇਨਸਾਫ ਦੇ ਮੋਰਚੇ ਦੇ ਲਈ ਜਿਹੜੀ ਗੱਲ ਹੋਣੀ ਆ, ਤਾਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਭਾਈ ਸਾਹਿਬ, ਭਾਈ ਅਮਰਤਪਾਲ ਸਿੰਘ ਦੇ ਨਾਲ। ਇੱਥੇ ਸਮਾਗਮ ਸੀ ਗੁਰਦੁਆਰਾ ਟਿੱਬੀ ਸਾਹਿਬ ਵਿਖੇ, ਉੱਥੇ ਅਰਦਾਸ ਬੇਨਤੀ ਹੋਈ ਹੈ, ਤਾਂ ਇੱਥੇ ਹਾਜ਼ਰੀ ਭਰ ਰਹੇ ਹਾਂ। ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਉਹਨਾਂ ਦਾ ਅਸੀਂ ਕੋਈ ਇਨਸਾਫ ਨਹੀਂ ਮੰਗਦੇ, ਕਿਉਂਕਿ ਸ਼ਹੀਦਾਂ ਦਾ ਇਨਸਾਫ ਨਹੀਂ ਮੰਗੀਦਾ। ਉਹਨਾਂ ਨੇ ਆਪਣੀ ਜਾਨ ਗੁਰੂ ਦੇ ਲੇਖੇ ਲਾਈ ਹੈ। ਜਿਵੇਂ ਉਹਨਾਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਪ੍ਰੇਮ ਕੀਤਾ, ਹਰ ਇੱਕ ਸਿੱਖ ਨੂੰ ਇਹ ਅਪੀਲ ਹੈ ਕਿ ਉਹ ਗੁਰੂ ਨੂੰ ਇੰਨਾ ਪ੍ਰੇਮ ਕਰਨ ਵੀ ਜਦੋਂ ਗੁਰੂ ਦੇ ਉੱਤੇ ਕੋਈ ਉਂਗਲ ਚੁੱਕਦਾ ਹੈ ਉਸ ਮੌਕੇ ਦੇ ਉੱਤੇ ਫਿਰ ਤੁਸੀਂ ਨਹੀਂ ਵੇਖਣਾ ਵੀ ਕੌਣ ਹੈ ਕੌਣ ਨਹੀਂ ਹੈਗਾ। ਉਸ ਮੌਕੇ ਤੇ ਇਨਸਾਫ ਹੱਕ ਖਾਲਸੇ ਨੇ ਆਪ ਲੈਣਾ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ ਜਾਂ ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ ਸਿੰਘ ਸਾਹਿਬ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ ਹੁਣ ਅਸੀਂ ਕਰਨ ਲੱਗੇ ਆ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ ਕੁੰਵਰ ਵਿਜੇ ਪ੍ਰਤਾਪ ਅੰਦਰ ਬੈਠੇ ਹੋਏ ਆ, ਕੋਈ ਸਵਾਲ ਨਹੀਂ ਕਰੋਗੇ? ਨਹੀਂ, ਦੇਖੋ ਆਪਾਂ ਕਿਸੇ ਪ੍ਰਸ਼ਾਸਨ ਦੇ ਬੰਦੇ ਨਾਲ ਸਾਡਾ ਕੋਈ ਸਵਾਲ ਨਹੀਂ ਹੈਗਾ। ਅਸੀਂ ਤਾਂ ਸਿੱਧੀ ਗੱਲ ਹੈ ਸਿੱਖਾਂ ਨੂੰ ਇਹ ਕਹਿੰਦੇ ਆ ਵੀ ਮੋਰਚਿਆਂ 'ਚ ਕੁਝ ਨਿਕਲੇ ਨਾ ਨਿਕਲੇ, ਕੌਮ ਲਾਮਬੰਦ ਹੋਵੇ, ਆਪਣੇ ਹੱਕ ਆਪ ਲੈਣੇ ਸਿੱਖੀ। ਇੱਕ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਕਿਉਂਕਿ ਮੈਨੂੰ ਇਦਾਂ ਲੱਗਦਾ ਹੈਗਾ, ਜਾਂ ਮੈਨੂੰ ਕੀ ਬਾਕੀ ਸਾਰੇ ਪੱਤਰਕਾਰਾਂ ਨੂੰ ਵੀ ਇਹ ਲੱਗਦਾ ਹੈਗਾ ਕਿ ਤੁਹਾਡੇ ਨਾਂ ਦੇ ਉੱਤੇ 2 ਧਿਰਾਂ ਬਣ ਗਈਆਂ ਨੇ, ਵੰਡੇ ਗਏ ਨੇ। ਨਹੀਂ, ਮੈਂ ਸ਼ਾਂਤੀ ਦੀ ਅਪੀਲ ਤਾਂ ਕਰਾਂ ਜੇ ਮਹਾਰਾਜ ਦੀ ਬੇਅਦਬੀ ਨਾ ਹੋਈ ਹੋਵੇ, ਜੇ ਸਾਡੇ ਨੌਜਵਾਨ ਨਾ ਮਰਨ, ਮੈਂ ਸੱਚ ਬੋਲਣੋਂ ਹਟ ਜਾਵਾਂ। ਜੇ ਤੁਸੀਂ ਚਾਹੁੰਦੇ ਜੇ ਮੈਂ ਸੱਚ ਨਾ ਬੋਲਾਂ ਤੇ ਸ਼ਾਂਤੀ ਦੀ ਅਪੀਲ ਤੇ ਉੱਥੇ ਹੋ ਸਕਦੀ ਹੈ। ਤੇ ਜਿੱਥੇ ਸ਼ਾਂਤੀ ਹੋਵੇ ਨਾ ਉੱਥੇ ਮੈਂ ਸ਼ਾਂਤੀ ਦੀਆਂ ਅਪੀਲਾਂ ਕਰੀ ਜਾਵਾਂ। ਮੈਂ ਨਹੀਂ ਇਹ ਕੰਮ ਕਰ ਸਕਦਾ, ਝੂਠ ਮੇਰੇ ਕੋਲ ਬੋਲਣ ਨਹੀਂ ਆਉਂਦਾ। ਇਸ ਤੋਂ ਅਗਲਾ ਗੁਰੂ ਦੀ ਬੇਅਦਬੀ ਜਿਹੜੀ ਹੋਈ ਹੈ, 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ। ਤੁਸੀਂ ਹੁਣ ਫਲੈਸ਼ ਹੋ ਕੇ ਸਾਹਮਣੇ ਆ ਰਹੇ ਗੁਰੂ ਦੀ ਸੇਵਾ 'ਚ ਸਿੱਖ ਕੌਮ ਵਾਸਤੇ, ਤੁਸੀਂ ਕੀ ਐਫਰਟਸ ਕਰੋਗੇ? ਦੇਖੋ, ਅਸੀਂ ਤੇ ਇਹ ਕਿਹਾ ਵਾ ਵੀ ਬੇਅਦਬੀ ਜਿੱਥੇ ਹੁੰਦੀ ਹੈ ਸਿੱਖਾਂ ਨੂੰ ਪਹੁੰਚ ਕੇ ਆਪ ਹੱਕ ਲੈਣਾ ਪੈਣਾ। ਕਿਸੇ ਦੇ ਉੱਤੇ ਓਟ ਨਹੀਂ ਰੱਖਣ ਦੀ ਲੋੜ, ਨਾ ਪ੍ਰਸ਼ਾਸਨ ਤੇ ਨਾ ਕਿਸੇ। 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਇਹਦੇ ਵਾਸਤੇ ਕੀ ਐਫਰਟਸ ਹੈ ਤੁਹਾਡੇ? ਉਹੀ ਦੱਸ ਰਹੇ ਆ ਬਾਰ-ਬਾਰ ਵੀ ਇੱਥੇ ਆਏ ਆ, ਸਟੇਜ ਤੋਂ ਦੱਸਾਂਗੇ ਕੀ ਹੈ। ਇਸ ਤੋਂ ਬਾਅਦ ਤੁਹਾਡਾ ਕੀ ਸੰਘਰਸ਼ ਹੋਊਗਾ? ਸਟੇਜ ਤੋਂ ਦੱਸ ਦਿਆਂਗੇ ਸਰ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰ ਆ ਜਿਹੜੀ ਭਾਈ ਅਮਰਤਪਾਲ ਸਿੰਘ ਜਾਂਦੇ ਨਜ਼ਰ ਆ ਰਹੇ ਨੇ। ਤਾਂ ਇਸ ਦੇ ਵਿੱਚ ਅਮਰਤਪਾਲ ਸਿੰਘ ਨੂੰ ਪੁੱਛਿਆ ਗਿਆ ਕਿ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਪਰ ਅਮਰਤਪਾਲ ਸਿੰਘ ਦਾ ਕਹਿਣਾ ਸੀ ਕਿ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਜੇਕਰ ਸਾਡੇ ਪਿਓ ਦੀ ਪੱਗ ਆ ਜਿਹੜੀ ਉਹ ਗਲੀਆਂ ਦੇ ਵਿੱਚ ਨਾ ਰੋਲੀ ਗਈ ਹੋਵੇ। ਤਾਂ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਕਿ ਪਿਛਲੇ 7 ਸਾਲਾਂ ਤੋਂ ਬਹਿਮਲ ਕਲਾਂ ਦੀ ਧਰਤੀ ਤੇ ਜਿਹੜਾ ਮੋਰਚਾ ਲਗਾਇਆ ਗਿਆ ਉਸ ਦਾ ਇਨਸਾਫ ਜੇਕਰ ਦੇ ਦਿੱਤਾ ਜਾਂਦਾ। ਤਾਂ ਇਸ ਵਕਤ ਦੀ ਜਿਹੜੀ ਇਹ ਗੱਲਬਾਤ ਅਸੀਂ ਤੁਹਾਡੇ ਨਾਲ ਸਾਂਝੀ ਕਰੀ ਆ। ਭਾਈ ਅਮਰਤਪਾਲ ਸਿੰਘ ਬਹਿਮਲ ਕਲਾਂ ਦੀ ਧਰਤੀ ਤੇ ਪਹੁੰਚਿਆ, ਤਾਂ ਉਹਨਾਂ ਦੇ ਨਾਲ ਜਦੋਂ ਮੁਲਾਕਾਤ ਹੋਈ ਤਾਂ ਭਾਈ ਅਮਰਤਪਾਲ ਸਿੰਘ ਨੇ ਪੰਜਾਬ ਦੀ ਨੌਜਵਾਨੀ ਨੂੰ ਫੇਰ ਪੰਜਾਬ ਵੱਲ ਮੁੜਨ ਦੇ ਲਈ ਕਿਹਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅੱਜ ਪੂਰੇ ਦਿਨ ਦੇ ਲਈ ਬਹਿਮਲ ਕਲਾਂ ਦੀ ਧਰਤੀ ਤੋਂ ਦਿਖਾਉਂਦੇ ਰਵਾਂਗੇ।
ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ ਜਾਂ ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ ਹੁਣ ਅਸੀਂ ਕਰਨ ਲੱਗੇ ਆ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ। ਇਸ ਵਕਤ ਦੀ ਤਸਵੀਰ ਆ ਜਿਹੜੀ ਇੰਡੋਜ਼ ਟੀਵੀ ਤੋਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਭਾਈ ਅਮਰਤਪਾਲ ਸਿੰਘ ਪਹੁੰਚੇ ਨੇ, ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੇ ਜਿਹੜੀਆਂ ਇਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਤਸਵੀਰ ਦੇ ਵਿੱਚ ਬਹਿਮਲ ਕਲਾਂ ਦੀ ਧਰਤੀ ਤੇ ਅੱਜ ਜਿਹੜਾ ਕਿ ਇਨਸਾਫ ਦੇ ਮੋਰਚੇ ਦੇ ਲਈ, ਬੇਅਦਬੀ ਦੇ ਇਨਸਾਫ ਦੇ ਮੋਰਚੇ ਦੇ ਲਈ ਜਿਹੜੀ ਗੱਲ ਹੋਣੀ ਆ, ਤਾਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਭਾਈ ਸਾਹਿਬ, ਭਾਈ ਅਮਰਤਪਾਲ ਸਿੰਘ ਦੇ ਨਾਲ। ਇੱਥੇ ਸਮਾਗਮ ਸੀ ਗੁਰਦੁਆਰਾ ਟਿੱਬੀ ਸਾਹਿਬ ਵਿਖੇ, ਉੱਥੇ ਅਰਦਾਸ ਬੇਨਤੀ ਹੋਈ ਹੈ, ਤਾਂ ਇੱਥੇ ਹਾਜ਼ਰੀ ਭਰ ਰਹੇ ਹਾਂ। ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਉਹਨਾਂ ਦਾ ਅਸੀਂ ਕੋਈ ਇਨਸਾਫ ਨਹੀਂ ਮੰਗਦੇ, ਕਿਉਂਕਿ ਸ਼ਹੀਦਾਂ ਦਾ ਇਨਸਾਫ ਨਹੀਂ ਮੰਗੀਦਾ। ਉਹਨਾਂ ਨੇ ਆਪਣੀ ਜਾਨ ਗੁਰੂ ਦੇ ਲੇਖੇ ਲਾਈ ਹੈ। ਜਿਵੇਂ ਉਹਨਾਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਪ੍ਰੇਮ ਕੀਤਾ, ਹਰ ਇੱਕ ਸਿੱਖ ਨੂੰ ਇਹ ਅਪੀਲ ਹੈ ਕਿ ਉਹ ਗੁਰੂ ਨੂੰ ਇੰਨਾ ਪ੍ਰੇਮ ਕਰਨ ਵੀ ਜਦੋਂ ਗੁਰੂ ਦੇ ਉੱਤੇ ਕੋਈ ਉਂਗਲ ਚੁੱਕਦਾ ਹੈ ਉਸ ਮੌਕੇ ਦੇ ਉੱਤੇ ਫਿਰ ਤੁਸੀਂ ਨਹੀਂ ਵੇਖਣਾ ਵੀ ਕੌਣ ਹੈ ਕੌਣ ਨਹੀਂ ਹੈਗਾ। ਉਸ ਮੌਕੇ ਤੇ ਇਨਸਾਫ ਹੱਕ ਖਾਲਸੇ ਨੇ ਆਪ ਲੈਣਾ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ ਜਾਂ ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ ਸਿੰਘ ਸਾਹਿਬ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ ਹੁਣ ਅਸੀਂ ਕਰਨ ਲੱਗੇ ਆ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ ਕੁੰਵਰ ਵਿਜੇ ਪ੍ਰਤਾਪ ਅੰਦਰ ਬੈਠੇ ਹੋਏ ਆ, ਕੋਈ ਸਵਾਲ ਨਹੀਂ ਕਰੋਗੇ? ਨਹੀਂ, ਦੇਖੋ ਆਪਾਂ ਕਿਸੇ ਪ੍ਰਸ਼ਾਸਨ ਦੇ ਬੰਦੇ ਨਾਲ ਸਾਡਾ ਕੋਈ ਸਵਾਲ ਨਹੀਂ ਹੈਗਾ। ਅਸੀਂ ਤਾਂ ਸਿੱਧੀ ਗੱਲ ਹੈ ਸਿੱਖਾਂ ਨੂੰ ਇਹ ਕਹਿੰਦੇ ਆ ਵੀ ਮੋਰਚਿਆਂ 'ਚ ਕੁਝ ਨਿਕਲੇ ਨਾ ਨਿਕਲੇ, ਕੌਮ ਲਾਮਬੰਦ ਹੋਵੇ, ਆਪਣੇ ਹੱਕ ਆਪ ਲੈਣੇ ਸਿੱਖੀ। ਇੱਕ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਕਿਉਂਕਿ ਮੈਨੂੰ ਇਦਾਂ ਲੱਗਦਾ ਹੈਗਾ, ਜਾਂ ਮੈਨੂੰ ਕੀ ਬਾਕੀ ਸਾਰੇ ਪੱਤਰਕਾਰਾਂ ਨੂੰ ਵੀ ਇਹ ਲੱਗਦਾ ਹੈਗਾ ਕਿ ਤੁਹਾਡੇ ਨਾਂ ਦੇ ਉੱਤੇ 2 ਧਿਰਾਂ ਬਣ ਗਈਆਂ ਨੇ, ਵੰਡੇ ਗਏ ਨੇ ਲੋਕ। ਨਹੀਂ, ਮੈਂ ਸ਼ਾਂਤੀ ਦੀ ਅਪੀਲ ਤਾਂ ਕਰਾਂ ਜੇ ਮਹਾਰਾਜ ਦੀ ਬੇਅਦਬੀ ਨਾ ਹੋਈ ਹੋਵੇ, ਜੇ ਸਾਡੇ ਨੌਜਵਾਨ ਨਾ ਮਰਨ, ਮੈਂ ਸੱਚ ਬੋਲਣੋਂ ਹਟ ਜਾਵਾਂ। ਜੇ ਤੁਸੀਂ ਚਾਹੁੰਦੇ ਜੇ ਮੈਂ ਸੱਚ ਨਾ ਬੋਲਾਂ ਤੇ ਸ਼ਾਂਤੀ ਦੀ ਅਪੀਲ ਤੇ ਉੱਥੇ ਹੋ ਸਕਦੀ ਹੈ। ਤੇ ਜਿੱਥੇ ਸ਼ਾਂਤੀ ਹੋਵੇ ਨਾ ਉੱਥੇ ਮੈਂ ਵੀ ਸ਼ਾਂਤੀ ਦੀਆਂ ਅਪੀਲਾਂ ਕਰੀ ਜਾਵਾਂ। ਮੈਂ ਨਹੀਂ ਇਹ ਕੰਮ ਕਰ ਸਕਦਾ, ਝੂਠ ਮੇਰੇ ਕੋਲ ਬੋਲਣ ਨਹੀਂ ਆਉਂਦਾ। ਇਸ ਤੋਂ ਅਗਲਾ ਗੁਰੂ ਦੀ ਬੇਅਦਬੀ ਜਿਹੜੀ ਹੋਈ ਹੈ, 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ। ਤੁਸੀਂ ਹੁਣ ਫਲੈਸ਼ ਹੋ ਕੇ ਸਾਹਮਣੇ ਆ ਰਹੇ ਗੁਰੂ ਦੀ ਸੇਵਾ 'ਚ ਸਿੱਖ ਕੌਮ ਵਾਸਤੇ, ਤੁਸੀਂ ਕੀ ਐਫਰਟਸ ਕਰੋਗੇ? ਦੇਖੋ, ਅਸੀਂ ਤੇ ਇਹ ਕਿਹਾ ਵਾ ਵੀ ਬੇਅਦਬੀ ਜਿੱਥੇ ਹੁੰਦੀ ਹੈ ਸਿੱਖਾਂ ਨੂੰ ਪਹੁੰਚ ਕੇ ਆਪ ਹੱਕ ਲੈਣਾ ਪੈਣਾ। ਕਿਸੇ ਦੇ ਉੱਤੇ ਓਟ ਨਹੀਂ ਰੱਖਣ ਦੀ ਲੋੜ, ਨਾ ਪ੍ਰਸ਼ਾਸਨ ਤੇ ਨਾ ਕਿਸੇ। 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਇਹਦੇ ਵਾਸਤੇ ਕੀ ਐਫਰਟਸ ਹੈ ਤੁਹਾਡੇ? ਉਹੀ ਦੱਸ ਰਹੇ ਆ ਬਾਰ-ਬਾਰ ਵੀ ਇੱਥੇ ਆਏ ਆ, ਸਟੇਜ ਤੋਂ ਦੱਸਾਂਗੇ ਕੀ ਹੈ। ਇਸ ਤੋਂ ਬਾਅਦ ਤੁਹਾਡਾ ਕੀ ਸੰਘਰਸ਼ ਹੋਊਗਾ? ਸਟੇਜ ਤੋਂ ਦੱਸ ਦਿਆਂਗੇ ਸਰ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰ ਆ ਜਿਹੜੀ ਭਾਈ ਅਮਰਤਪਾਲ ਸਿੰਘ ਜਾਂਦੇ ਨਜ਼ਰ ਆ ਰਹੇ ਨੇ। ਤਾਂ ਇਸ ਦੇ ਵਿੱਚ ਅਮਰਤਪਾਲ ਸਿੰਘ ਨੂੰ ਪੁੱਛਿਆ ਗਿਆ ਕਿ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਪਰ ਅਮਰਤਪਾਲ ਸਿੰਘ ਦਾ ਕਹਿਣਾ ਸੀ ਕਿ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਜੇਕਰ ਸਾਡੇ ਪਿਓ ਦੀ ਪੱਗ ਆ ਜਿਹੜੀ ਉਹ ਗਲੀਆਂ ਦੇ ਵਿੱਚ ਨਾ ਰੋਲੀ ਗਈ ਹੋਵੇ। ਤਾਂ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਕਿ ਪਿਛਲੇ 7 ਸਾਲਾਂ ਤੋਂ ਬਹਿਮਲ ਕਲਾਂ ਦੀ ਧਰਤੀ ਤੇ ਜਿਹੜਾ ਮੋਰਚਾ ਲਗਾਇਆ ਗਿਆ ਉਸ ਦਾ ਇਨਸਾਫ ਜੇਕਰ ਦੇ ਦਿੱਤਾ ਜਾਂਦਾ। ਤਾਂ ਇਸ ਵਕਤ ਦੀ ਜਿਹੜੀ ਇਹ ਗੱਲਬਾਤ ਅਸੀਂ ਤੁਹਾਡੇ ਨਾਲ ਸਾਂਝੀ ਕਰੀ ਆ। ਭਾਈ ਸਾਹਿਬ ਭਾਈ ਅਮਰਤਪਾਲ ਸਿੰਘ ਬਹਿਮਲ ਕਲਾਂ ਦੀ ਧਰਤੀ ਤੇ ਪਹੁੰਚਿਆ, ਤਾਂ ਉਹਨਾਂ ਦੇ ਨਾਲ ਜਦੋਂ ਮੁਲਾਕਾਤ ਹੋਈ ਤਾਂ ਭਾਈ ਸਾਹਿਬ ਭਾਈ ਅਮਰਤਪਾਲ ਸਿੰਘ ਨੇ ਪੰਜਾਬ ਦੀ ਨੌਜਵਾਨੀ ਨੂੰ ਫੇਰ ਪੰਜਾਬ ਵੱਲ ਮੁੜਨ ਦੇ ਲਈ ਕਿਹਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅੱਜ ਪੂਰੇ ਦਿਨ ਦੇ ਲਈ ਬਹਿਮਲ ਕਲਾਂ ਦੀ ਧਰਤੀ ਤੋਂ ਦਿਖਾਉਂਦੇ ਰਵਾਂਗੇ।
ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ ਜਾਂ ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ ਹੁਣ ਅਸੀਂ ਕਰਨ ਲੱਗੇ ਆ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ। ਇਸ ਵਕਤ ਦੀ ਤਸਵੀਰ ਆ ਜਿਹੜੀ ਇੰਡੋਜ਼ ਟੀਵੀ ਤੋਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਭਾਈ ਅਮਰਤਪਾਲ ਸਿੰਘ ਪਹੁੰਚੇ ਨੇ, ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੇ ਜਿਹੜੀਆਂ ਇਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਤਸਵੀਰ ਦੇ ਵਿੱਚ ਬਹਿਮਲ ਕਲਾਂ ਦੀ ਧਰਤੀ ਤੇ ਅੱਜ ਜਿਹੜਾ ਕਿ ਇਨਸਾਫ ਦੇ ਮੋਰਚੇ ਦੇ ਲਈ, ਬੇਅਦਬੀ ਦੇ ਇਨਸਾਫ ਦੇ ਮੋਰਚੇ ਦੇ ਲਈ ਜਿਹੜੀ ਗੱਲ ਹੋਣੀ ਆ, ਤਾਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਭਾਈ ਸਾਹਿਬ, ਭਾਈ ਅਮਰਤਪਾਲ ਸਿੰਘ ਦੇ ਨਾਲ। ਇੱਥੇ ਸਮਾਗਮ ਸੀ ਗੁਰਦੁਆਰਾ ਟਿੱਬੀ ਸਾਹਿਬ ਵਿਖੇ, ਉੱਥੇ ਅਰਦਾਸ ਬੇਨਤੀ ਹੋਈ ਹੈ, ਤਾਂ ਇੱਥੇ ਹਾਜ਼ਰੀ ਭਰ ਰਹੇ ਹਾਂ। ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਉਹਨਾਂ ਦਾ ਅਸੀਂ ਕੋਈ ਇਨਸਾਫ ਨਹੀਂ ਮੰਗਦੇ, ਕਿਉਂਕਿ ਸ਼ਹੀਦਾਂ ਦਾ ਇਨਸਾਫ ਨਹੀਂ ਮੰਗੀਦਾ। ਉਹਨਾਂ ਨੇ ਆਪਣੀ ਜਾਨ ਗੁਰੂ ਦੇ ਲੇਖੇ ਲਾਈ ਹੈ। ਜਿਵੇਂ ਉਹਨਾਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਪ੍ਰੇਮ ਕੀਤਾ, ਹਰ ਇੱਕ ਸਿੱਖ ਨੂੰ ਇਹ ਅਪੀਲ ਹੈ ਕਿ ਉਹ ਗੁਰੂ ਨੂੰ ਇੰਨਾ ਪ੍ਰੇਮ ਕਰਨ ਵੀ ਜਦੋਂ ਗੁਰੂ ਦੇ ਉੱਤੇ ਕੋਈ ਉਂਗਲ ਚੁੱਕਦਾ ਹੈ ਉਸ ਮੌਕੇ ਦੇ ਉੱਤੇ ਫਿਰ ਤੁਸੀਂ ਨਹੀਂ ਵੇਖਣਾ ਵੀ ਕੌਣ ਹੈ ਕੌਣ ਨਹੀਂ ਹੈਗਾ। ਉਸ ਮੌਕੇ ਤੇ ਇਨਸਾਫ ਹੱਕ ਖਾਲਸੇ ਨੇ ਆਪ ਲੈਣਾ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ ਜਾਂ ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ ਸਿੰਘ ਸਾਹਿਬ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ ਹੁਣ ਅਸੀਂ ਕਰਨ ਲੱਗੇ ਆ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ ਕੁੰਵਰ ਵਿਜੇ ਪ੍ਰਤਾਪ ਅੰਦਰ ਬੈਠੇ ਹੋਏ ਆ, ਕੋਈ ਸਵਾਲ ਨਹੀਂ ਕਰੋਗੇ? ਨਹੀਂ, ਦੇਖੋ ਆਪਾਂ ਕਿਸੇ ਪ੍ਰਸ਼ਾਸਨ ਦੇ ਬੰਦੇ ਨਾਲ ਸਾਡਾ ਕੋਈ ਸਵਾਲ ਨਹੀਂ ਹੈਗਾ। ਅਸੀਂ ਤਾਂ ਸਿੱਧੀ ਗੱਲ ਹੈ ਸਿੱਖਾਂ ਨੂੰ ਇਹ ਕਹਿੰਦੇ ਆ ਵੀ ਮੋਰਚਿਆਂ 'ਚ ਕੁਝ ਨਿਕਲੇ ਨਾ ਨਿਕਲੇ, ਕੌਮ ਲਾਮਬੰਦ ਹੋਵੇ, ਆਪਣੇ ਹੱਕ ਆਪ ਲੈਣੇ ਸਿੱਖੀ। ਇੱਕ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਕਿਉਂਕਿ ਮੈਨੂੰ ਇਦਾਂ ਲੱਗਦਾ ਹੈਗਾ, ਜਾਂ ਮੈਨੂੰ ਕੀ ਬਾਕੀ ਸਾਰੇ ਪੱਤਰਕਾਰਾਂ ਨੂੰ ਵੀ ਇਹ ਲੱਗਦਾ ਹੈਗਾ ਕਿ ਤੁਹਾਡੇ ਨਾਂ ਦੇ ਉੱਤੇ 2 ਧਿਰਾਂ ਬਣ ਗਈਆਂ ਨੇ, ਵੰਡੇ ਗਏ ਨੇ ਲੋਕ। ਨਹੀਂ, ਮੈਂ ਸ਼ਾਂਤੀ ਦੀ ਅਪੀਲ ਤਾਂ ਕਰਾਂ ਜੇ ਮਹਾਰਾਜ ਦੀ ਬੇਅਦਬੀ ਨਾ ਹੋਈ ਹੋਵੇ, ਜੇ ਸਾਡੇ ਨੌਜਵਾਨ ਨਾ ਮਰਨ, ਮੈਂ ਸੱਚ ਬੋਲਣੋਂ ਹਟ ਜਾਵਾਂ। ਜੇ ਤੁਸੀਂ ਚਾਹੁੰਦੇ ਜੇ ਮੈਂ ਸੱਚ ਨਾ ਬੋਲਾਂ ਤੇ ਸ਼ਾਂਤੀ ਦੀ ਅਪੀਲ ਤੇ ਉੱਥੇ ਹੋ ਸਕਦੀ ਹੈ। ਤੇ ਜਿੱਥੇ ਸ਼ਾਂਤੀ ਹੋਵੇ ਨਾ ਉੱਥੇ ਮੈਂ ਸ਼ਾਂਤੀ ਦੀਆਂ ਅਪੀਲਾਂ ਕਰੀ ਜਾਵਾਂ। ਮੈਂ ਨਹੀਂ ਇਹ ਕੰਮ ਕਰ ਸਕਦਾ, ਝੂਠ ਮੇਰੇ ਕੋਲ ਬੋਲਣ ਨਹੀਂ ਆਉਂਦਾ। ਇਸ ਤੋਂ ਅਗਲਾ ਗੁਰੂ ਦੀ ਬੇਅਦਬੀ ਜਿਹੜੀ ਹੋਈ ਹੈ, 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ। ਤੁਸੀਂ ਹੁਣ ਫਲੈਸ਼ ਹੋ ਕੇ ਸਾਹਮਣੇ ਆ ਰਹੇ ਗੁਰੂ ਦੀ ਸੇਵਾ 'ਚ ਸਿੱਖ ਕੌਮ ਵਾਸਤੇ, ਤੁਸੀਂ ਕੀ ਐਫਰਟਸ ਕਰੋਗੇ? ਦੇਖੋ, ਅਸੀਂ ਤੇ ਇਹ ਕਿਹਾ ਵਾ ਵੀ ਬੇਅਦਬੀ ਜਿੱਥੇ ਹੁੰਦੀ ਹੈ ਸਿੱਖਾਂ ਨੂੰ ਪਹੁੰਚ ਕੇ ਆਪ ਹੱਕ ਲੈਣਾ ਪੈਣਾ। ਕਿਸੇ ਦੇ ਉੱਤੇ ਓਟ ਨਹੀਂ ਰੱਖਣ ਦੀ ਲੋੜ, ਨਾ ਪ੍ਰਸ਼ਾਸਨ ਤੇ ਨਾ ਕਿਸੇ। 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਇਹਦੇ ਵਾਸਤੇ ਕੀ ਐਫਰਟਸ ਹੈ ਤੁਹਾਡੇ? ਉਹੀ ਦੱਸ ਰਹੇ ਆ ਬਾਰ-ਬਾਰ ਵੀ ਇੱਥੇ ਆਏ ਆ, ਸਟੇਜ ਤੋਂ ਦੱਸਾਂਗੇ ਕੀ ਹੈ। ਇਸ ਤੋਂ ਬਾਅਦ ਤੁਹਾਡਾ ਕੀ ਸੰਘਰਸ਼ ਹੋਊਗਾ? ਸਟੇਜ ਤੋਂ ਦੱਸ ਦਿਆਂਗੇ ਸਰ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰ ਆ ਜਿਹੜੀ ਭਾਈ ਅਮਰਤਪਾਲ ਸਿੰਘ ਜਾਂਦੇ ਨਜ਼ਰ ਆ ਰਹੇ ਨੇ। ਤਾਂ ਇਸ ਦੇ ਵਿੱਚ ਅਮਰਤਪਾਲ ਸਿੰਘ ਨੂੰ ਪੁੱਛਿਆ ਗਿਆ ਕਿ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਪਰ ਅਮਰਤਪਾਲ ਸਿੰਘ ਦਾ ਕਹਿਣਾ ਸੀ ਕਿ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਜੇਕਰ ਸਾਡੇ ਪਿਓ ਦੀ ਪੱਗ ਆ ਜਿਹੜੀ ਉਹ ਗਲੀਆਂ ਦੇ ਵਿੱਚ ਨਾ ਰੋਲੀ ਗਈ ਹੋਵੇ। ਤਾਂ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਕਿ ਪਿਛਲੇ 7 ਸਾਲਾਂ ਤੋਂ ਬਹਿਮਲ ਕਲਾਂ ਦੀ ਧਰਤੀ ਤੇ ਜਿਹੜਾ ਮੋਰਚਾ ਲਗਾਇਆ ਗਿਆ ਉਸ ਦਾ ਇਨਸਾਫ ਜੇਕਰ ਦੇ ਦਿੱਤਾ ਜਾਂਦਾ। ਤਾਂ ਇਸ ਵਕਤ ਦੀ ਜਿਹੜੀ ਇਹ ਗੱਲਬਾਤ ਅਸੀਂ ਤੁਹਾਡੇ ਨਾਲ ਸਾਂਝੀ ਕਰੀ ਆ। ਭਾਈ ਸਾਹਿਬ ਭਾਈ ਅਮਰਤਪਾਲ ਸਿੰਘ ਬਹਿਮਲ ਕਲਾਂ ਦੀ ਧਰਤੀ ਤੇ ਪਹੁੰਚਿਆ, ਤਾਂ ਉਹਨਾਂ ਦੇ ਨਾਲ ਜਦੋਂ ਮੁਲਾਕਾਤ ਹੋਈ ਤਾਂ ਭਾਈ ਸਾਹਿਬ ਭਾਈ ਅਮਰਤਪਾਲ ਸਿੰਘ ਨੇ ਪੰਜਾਬ ਦੀ ਨੌਜਵਾਨੀ ਨੂੰ ਫੇਰ ਪੰਜਾਬ ਵੱਲ ਮੁੜਨ ਦੇ ਲਈ ਕਿਹਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅੱਜ ਪੂਰੇ ਦਿਨ ਦੇ ਲਈ ਬਹਿਮਲ ਕਲਾਂ ਦੀ ਧਰਤੀ ਤੋਂ ਦਿਖਾਉਂਦੇ ਰਵਾਂਗੇ।
ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਇੱਕ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ ਜਾਂ ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ। ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ, ਹੁਣ ਅਸੀਂ ਕਰਨ ਲੱਗੇ ਆ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਕਿ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ। ਇਸ ਵਕਤ ਦੀ ਤਸਵੀਰ ਆ ਜਿਹੜੀ ਇੰਡੋਜ਼ ਟੀਵੀ ਤੋਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਭਾਈ ਅਮਰਤਪਾਲ ਸਿੰਘ ਪਹੁੰਚੇ ਨੇ, ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੇ ਜਿਹੜੀਆਂ ਇਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਤਸਵੀਰ ਦੇ ਵਿੱਚ ਬਹਿਮਲ ਕਲਾਂ ਦੀ ਧਰਤੀ ਤੇ ਅੱਜ ਜਿਹੜਾ ਕਿ ਇਨਸਾਫ ਦੇ ਮੋਰਚੇ ਦੇ ਲਈ, ਬੇਅਦਬੀ ਦੇ ਇਨਸਾਫ ਦੇ ਮੋਰਚੇ ਦੇ ਲਈ ਜਿਹੜੀ ਗੱਲ ਹੋਣੀ ਆ, ਤਾਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਭਾਈ ਸਾਹਿਬ, ਭਾਈ ਅਮਰਤਪਾਲ ਸਿੰਘ ਦੇ ਨਾਲ। ਇੱਥੇ ਸਮਾਗਮ ਸੀ ਗੁਰਦੁਆਰਾ ਟਿੱਬੀ ਸਾਹਿਬ ਵਿਖੇ, ਉੱਥੇ ਅਰਦਾਸ ਬੇਨਤੀ ਹੋਈ ਹੈ, ਤਾਂ ਇੱਥੇ ਹਾਜ਼ਰੀ ਭਰ ਰਹੇ ਹਾਂ। ਇਨਸਾਫ ਤੇ ਚਲੋ ਹਕੂਮਤਾਂ ਨੇ ਦੇਣਾ ਨਹੀਂ, ਕਿਉਂਕਿ ਹਕੂਮਤਾਂ ਆਪ ਬੇਦਬੀ ਕਰਾਉਂਦੀਆਂ ਨੇ। ਪਰ ਫਿਰ ਵੀ ਸਿੱਖਾਂ ਨੂੰ ਇਹ ਅਪੀਲ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਕੋਈ ਨਰਾਦਰ ਹੁੰਦਾ ਹੈ ਉੱਥੇ ਕਿਸੇ ਦੀ ਉਡੀਕ ਨਾ ਕਰਿਆ ਕਰੋ, ਆਪ ਪਹੁੰਚ ਕੇ ਆਪ ਇਨਸਾਫ ਕਰਿਆ ਕਰੋ। ਕਿਉਂਕਿ ਹਕੂਮਤਾਂ ਨੂੰ 7 ਸਾਲ ਅੱਜ ਨੌਜਵਾਨਾਂ ਨੂੰ ਜਿਹੜੇ ਸਿੱਖ ਸਾਡੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਹੋ ਗਏ ਆ। ਉਹਨਾਂ ਦਾ ਅਸੀਂ ਕੋਈ ਇਨਸਾਫ ਨਹੀਂ ਮੰਗਦੇ, ਕਿਉਂਕਿ ਸ਼ਹੀਦਾਂ ਦਾ ਇਨਸਾਫ ਨਹੀਂ ਮੰਗੀਦਾ। ਉਹਨਾਂ ਨੇ ਆਪਣੀ ਜਾਨ ਗੁਰੂ ਦੇ ਲੇਖੇ ਲਾਈ ਹੈ। ਜਿਵੇਂ ਉਹਨਾਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਪ੍ਰੇਮ ਕੀਤਾ, ਹਰ ਇੱਕ ਸਿੱਖ ਨੂੰ ਇਹ ਅਪੀਲ ਹੈ ਕਿ ਉਹ ਗੁਰੂ ਨੂੰ ਇੰਨਾ ਪ੍ਰੇਮ ਕਰਨ ਵੀ ਜਦੋਂ ਗੁਰੂ ਦੇ ਉੱਤੇ ਕੋਈ ਉਂਗਲ ਚੁੱਕਦਾ ਹੈ ਉਸ ਮੌਕੇ ਦੇ ਉੱਤੇ ਫਿਰ ਤੁਸੀਂ ਨਹੀਂ ਵੇਖਣਾ ਵੀ ਕੌਣ ਹੈ ਕੌਣ ਨਹੀਂ ਹੈਗਾ। ਉਸ ਮੌਕੇ ਤੇ ਇਨਸਾਫ ਹੱਕ ਖਾਲਸੇ ਨੇ ਆਪ ਲੈਣਾ। ਇੱਕ ਇਲਜ਼ਾਮ ਲੱਗਦੇ ਤੁਹਾਡੇ ਤੇ ਕਿ ਮੂਵਮੈਂਟ ਜਿਹੜੀ ਹੈ ਇੱਕ ਨਵੀਂ ਛਿੜ ਗਈ ਹੈਗੀ ਆ, ਭਾਵੇਂ ਲੱਖਾ ਸਦਾਣਾ ਹੋਵੇ ਜਾਂ ਅੰਮ੍ਰਿਤਪਾਲ ਸਿੰਘ ਹੋਵੇ, ਤੱਤੇ ਬੋਲਦੇ ਨੇ ਤੇ ਉਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਇਹ ਮਰਵਾ ਦੇਣਗੇ। ਇਦਾਂ ਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗਦੇ ਸਿੰਘ ਸਾਹਿਬ। ਜਿਹੜੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ, ਉਹ ਕੌਣ ਮਰਵਾ ਰਿਹਾ? ਜਿਹੜੇ ਨੌਜਵਾਨ ਪਹਿਲਾਂ ਗੋਲੀਆਂ ਨਾਲ ਮਾਰੇ ਨੇ, ਕਿੰਨੇ ਮਾਰੇ ਨੇ? ਮਾਰਨ ਵਾਲੇ ਨੂੰ ਪੁੱਛੋ, ਮਰਾਉਣ ਵਾਲਾ ਕੋਈ ਨਾ ਹੋਵੇ ਉਹਦਾ ਫਰਕ ਨਹੀਂ ਪੈਂਦਾ। ਜੇ ਮਾਰਨ ਵਾਲਾ ਮਾਰਨ ਦੀ ਇੱਛਾ ਰੱਖਦਾ ਤਾਂ ਉਹਨੇ ਬਹਾਨਾ ਲੱਭ ਲੈਣਾ। ਸਾਡੇ ਬੋਲਣ ਨਾਲ ਕਿਸੇ ਨੇ ਨਹੀਂ ਮਾਰਨੇ। ਤੇ ਜਿਹੜੇ ਮਰ ਰਹੇ ਨੇ ਨੌਜਵਾਨ ਉਹਨਾਂ ਨੂੰ ਸਾਂਭ ਲਓ। ਇਹ ਜਿਹੜੇ ਬਿਆਨ ਦਿੰਦੇ ਨੇ ਵੀ ਇੰਨੇ ਨੌਜਵਾਨ ਮਾਰੇ ਗਏ ਆ, ਇਹਨਾਂ ਨੂੰ ਪੁੱਛੋ ਵੀ ਜਦੋਂ ਸਰਕਾਰਾਂ ਤੁਹਾਡੀਆਂ, ਕਾਨੂੰਨ, ਪੁਲਿਸ, ਫੌਜ ਤੁਹਾਡੇ ਕੋਲ ਹੈ ਤੇ ਨਸ਼ਾ ਕਿਹਨੇ ਬੰਦ ਕਰਨਾ? ਅਸੀਂ ਕਰਨਾ। ਤੇ ਜੇ ਤੁਸੀਂ ਨਹੀਂ ਕਰ ਸਕਦੇ, ਹੁਣ ਅਸੀਂ ਕਰਨ ਲੱਗੇ ਆ, ਤੇ ਹੁਣ ਤੁਸੀਂ ਕਿਹਨੂੰ ਵੀ ਤੱਤੇ ਬਿਆਨ ਨਾ ਦਿਓ। ਤੇ ਜਿਹੜੀ ਗੱਲ ਸੱਚੀ ਹੈ ਤੇ ਉਹ ਹਕੂਮਤ ਤੱਤੀ ਲੱਗੀ ਜਾਵੇ, ਅਸੀਂ ਠੇਕਾ ਥੋੜੀ ਲੈ ਕੁੰਵਰ ਵਿਜੇ ਪ੍ਰਤਾਪ ਅੰਦਰ ਬੈਠੇ ਹੋਏ ਆ, ਕੋਈ ਸਵਾਲ ਨਹੀਂ ਕਰੋਗੇ? ਨਹੀਂ, ਦੇਖੋ ਆਪਾਂ ਕਿਸੇ ਪ੍ਰਸ਼ਾਸਨ ਦੇ ਬੰਦੇ ਨਾਲ ਸਾਡਾ ਕੋਈ ਸਵਾਲ ਨਹੀਂ ਹੈਗਾ। ਅਸੀਂ ਤਾਂ ਸਿੱਧੀ ਗੱਲ ਹੈ, ਸਿੱਖਾਂ ਨੂੰ ਇਹ ਕਹਿੰਦੇ ਆ ਵੀ ਮੋਰਚਿਆਂ 'ਚ ਕੁਝ ਨਿਕਲੇ ਨਾ ਨਿਕਲੇ, ਕੌਮ ਮਲਾਮਬੰਦ ਹੋਵੇ, ਆਪਣੇ ਹੱਕ ਆਪ ਲੈਣੇ ਸਿੱਖੀ। ਇੱਕ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਕਿਉਂਕਿ ਮੈਨੂੰ ਇਦਾਂ ਲੱਗਦਾ ਹੈਗਾ, ਜਾਂ ਮੈਨੂੰ ਕੀ ਬਾਕੀ ਸਾਰੇ ਪੱਤਰਕਾਰਾਂ ਨੂੰ ਵੀ ਇਹ ਲੱਗਦਾ ਹੈਗਾ ਕਿ ਤੁਹਾਡੇ ਨਾਂ ਦੇ ਉੱਤੇ 2 ਧਿਰਾਂ ਬਣ ਗਈਆਂ ਨੇ, ਵੰਡੇ ਗਏ ਨੇ। ਨਹੀਂ, ਮੈਂ ਸ਼ਾਂਤੀ ਦੀ ਅਪੀਲ ਤਾਂ ਕਰਾਂ ਜੇ ਮਹਾਰਾਜ ਦੀ ਬੇਅਦਬੀ ਨਾ ਹੋਈ ਹੋਵੇ, ਜੇ ਸਾਡੇ ਨੌਜਵਾਨ ਨਾ ਮਰਨ, ਮੈਂ ਸੱਚ ਬੋਲਣੋਂ ਹਟ ਜਾਵਾਂ। ਜੇ ਤੁਸੀਂ ਚਾਹੁੰਦੇ ਜੇ ਮੈਂ ਸੱਚ ਨਾ ਬੋਲਾਂ ਤੇ ਸ਼ਾਂਤੀ ਦੀ ਅਪੀਲ ਤੇ ਉੱਥੇ ਹੋ ਸਕਦੀ ਹੈ। ਤੇ ਜਿੱਥੇ ਸ਼ਾਂਤੀ ਹੋਵੇ ਨਾ, ਉੱਥੇ ਮੈਂ ਵੀ ਸ਼ਾਂਤੀ ਦੀਆਂ ਅਪੀਲਾਂ ਕਰੀ ਜਾਵਾਂ। ਮੈਂ ਨਹੀਂ ਇਹ ਕੰਮ ਕਰ ਸਕਦਾ, ਝੂਠ ਮੇਰੇ ਕੋਲ ਬੋਲਣਾ ਨਹੀਂ ਆਉਂਦਾ। ਇਸ ਤੋਂ ਅਗਲਾ ਗੁਰੂ ਦੀ ਬੇਅਦਬੀ ਜਿਹੜੀ ਹੋਈ ਹੈ, 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ। ਤੁਸੀਂ ਹੁਣ ਫਲੈਸ਼ ਹੋ ਕੇ ਸਾਹਮਣੇ ਆ ਰਹੇ ਗੁਰੂ ਦੀ ਸੇਵਾ 'ਚ ਸਿੱਖ ਕੌਮ ਵਾਸਤੇ, ਤੁਸੀਂ ਕੀ ਐਫਰਟਸ ਕਰੋਗੇ? ਦੇਖੋ, ਅਸੀਂ ਤੇ ਇਹ ਕਿਹਾ ਵਾ ਵੀ ਬੇਅਦਬੀ ਜਿੱਥੇ ਹੁੰਦੀ ਹੈ ਸਿੱਖਾਂ ਨੂੰ ਪਹੁੰਚ ਕੇ ਆਪ ਹੱਕ ਲੈਣਾ ਪੈਣਾ ਹੈ। ਕਿਸੇ ਦੇ ਉੱਤੇ ਓਟ ਨਹੀਂ ਰੱਖਣ ਦੀ ਲੋੜ, ਨਾ ਪ੍ਰਸ਼ਾਸਨ ਤੇ ਨਾ ਕਿਸੇ। 7 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਇਹਦੇ ਵਾਸਤੇ ਕੀ ਐਫਰਟਸ ਹੈ ਤੁਹਾਡੇ? ਉਹੀ ਦੱਸ ਰਹੇ ਹਾਂ ਬਾਰ-ਬਾਰ ਵੀ ਇੱਥੇ ਆਏ ਆ, ਸਟੇਜ ਤੋਂ ਦੱਸਾਂਗੇ ਕੀ ਹੈ। ਇਸ ਤੋਂ ਬਾਅਦ ਤੁਹਾਡਾ ਕੀ ਸੰਘਰਸ਼ ਹੋਊਗਾ? ਸਟੇਜ ਤੋਂ ਦੱਸ ਦਿਆਂਗੇ ਸਰ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰ ਆ ਜਿਹੜੀ ਭਾਈ ਅਮਰਤਪਾਲ ਸਿੰਘ ਜਾਂਦੇ ਨਜ਼ਰ ਆ ਰਹੇ ਨੇ। ਤਾਂ ਇਸ ਦੇ ਵਿੱਚ ਅਮਰਤਪਾਲ ਸਿੰਘ ਨੂੰ ਪੁੱਛਿਆ ਗਿਆ ਕਿ ਸ਼ਾਂਤੀ ਦੀ ਅਪੀਲ ਜ਼ਰੂਰ ਕਰੋ, ਪਰ ਅਮਰਤਪਾਲ ਸਿੰਘ ਦਾ ਕਹਿਣਾ ਸੀ ਕਿ ਸ਼ਾਂਤੀ ਦੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਜੇਕਰ ਸਾਡੇ ਪਿਓ ਦੀ ਪੱਗ ਆ ਜਿਹੜੀ ਉਹ ਗਲੀਆਂ ਦੇ ਵਿੱਚ